ਪੰਜਾਬ ਦੇ ਹਾਲਾਤ ਆ ਜਿਹੜੇ ਉਹ ਇਹ ਦਿਖਾਏ ਜਾ ਰਹੇ ਨੇ ਕਿ ਕਿਤੇ ਵਿਗੜ ਗਏ ਨੇ ਜਾਂ 84 ਦਾ ਮਾਹੌਲ ਆ ਜਿਹੜਾ ਉਹ ਸਿਰਜਿਆ ਜਾ ਰਿਹਾ। ਅਜਿਹੀਆਂ ਗੱਲਾਂ ਕਿ ਜਿਹੜੀਆਂ ਸਾਹਮਣੇ ਆ ਰਹੀਆਂ ਨੇ। ਇਹਦਾ ਜਿਉਂਦਾ ਜਾਗਦਾ ਸਬੂਤ ਇਹ ਗੱਲ ਆ ਕਿ 1984 ਵਿੱਚ ਜੋ ਕੁਝ ਸਿੱਖਾਂ ਨਾਲ ਦਿੱਲੀ ਦੇ ਵਿੱਚ ਹੋਇਆ, ਸਿੱਖਾਂ ਦਾ ਵਹਿਸ਼ੀਆਂ ਤਰੀਕੇ ਨਾਲ ਕਤਲੇਆਮ ਹੋਇਆ, ਇੱਕ ਫਿਰਕੇ ਦਾ ਕਤਲੇਆਮ ਹੋਇਆ, ਇੱਕ ਧਰਮ ਨੂੰ ਟਾਰਗੇਟ ਬਣਾ ਕੇ ਕਤਲ ਕੀਤਾ ਗਿਆ। ਜੇਲ੍ਹ ਦੇ ਵਿੱਚੋਂ ਇੱਕ ਗੈਂਗਸਟਰ ਦੀ ਇੰਟਰਵਿਊ ਹੋਈ ਹੈ, ਕੋਈ ਕਿੰਤੂ ਪਰੰਤੂ ਨਹੀਂ, ਕੋਈ ਜਾਂਚ ਨਹੀਂ, ਕੋਈ ਉਸ ਪੱਤਰਕਾਰ ਨੂੰ ਨਹੀਂ ਪੁੱਛ ਰਿਹਾ। ਦੂਜੇ ਪਾਸੇ ਪੰਜਾਬ ਦੇ ਉਹ ਪੁੱਤ ਜਿਹੜੇ ਪੰਜਾਬ ਲਈ ਫਿਕਰਮੰਦ ਨੇ ਜਾਂ ਪੰਜਾਬ ਦੀ ਸਹੀ ਤਸਵੀਰ ਸਾਹਮਣੇ ਲੈ ਕੇ ਆਉਂਦੇ ਨੇ ਤਾਂ ਸਰਕਾਰਾਂ ਉਹਨਾਂ 'ਤੇ ਕਾਰਵਾਈ ਕਰਦੀਆਂ, ਚਾਹੇ ਉਹ ਸਾਡੀਆਂ ਧੀਆਂ ਹੀ ਹੋਣ ਪੰਜਾਬ ਦੀਆਂ। ਤੁਸੀਂ ਬਈ ਇੰਟਰਵਿਊ ਦੀ ਗੱਲ ਕਰੀ, ਜੇਲ੍ਹ ਦੇ ਵਿੱਚੋਂ ਇੰਟਰਵਿਊ ਹੋ ਜਾਣਾ, ਲਾਰੈਂਸ ਬਿਸ਼ਨੋਈ ਦੇ ਵੱਲੋਂ ਇੱਕ ਵੱਡੇ ਬਿਆਨ ਦੇ ਦਿੱਤੇ ਜਾਣੀ ਕਿ ਸਲਮਾਨ ਖਾਨ ਸਾਡੇ ਨਿਸ਼ਾਨੇ 'ਤੇ ਜੇਕਰ ਉਹ ਮਾਫੀ ਨਹੀਂ ਮੰਗਦਾ ਤਾਂ ਸਿੱਧੂ ਮੂਸੇਵਾਲੇ ਦੀ ਵੀ ਉਸ ਦੇ ਵੱਲੋਂ ਜ਼ਿੰਮੇਵਾਰੀ ਲਈ ਹੈ। ਇਸ ਨੂੰ ਕਿਵੇਂ ਦੇਖਦੇ ਹੋ ਕਿ ਇੱਕ ਬੰਦਾ ਕਤਲ ਕਰਨ ਦੇ ਬਾਵਜੂਦ ਵੀ ਰਾਸ਼ਟਰਵਾਦੀ ਬਣਿਆ ਬੈਠਾ ਹੈ ਤੇ ਜਿਨ੍ਹਾਂ ਨੇ ਰਾਸ਼ਟਰ ਨੂੰ ਬਚਾਇਆ ਹੈ, ਜਿਨ੍ਹਾਂ ਨੇ ਕੁਰਬਾਨੀਆਂ ਸਭ ਤੋਂ ਵੱਧ ਦਿੱਤੀਆਂ ਇਸ ਰਾਸ਼ਟਰ ਨੂੰ ਬਚਾਉਣ ਲਈ, ਤੇ ਉਹਨਾਂ ਨੂੰ ਬੇਗਾਨਗੀ ਦਾ ਅਹਿਸਾਸ ਕਰਾਇਆ ਜਾ ਰਿਹਾ ਇਸ ਮੁਲਕ 'ਚ। ਜਿਹੜੇ ਕਹਿੰਦੇ ਸੀ ਅਸੀਂ ਪੰਜਾਬ ਦੀ ਜਵਾਨੀ ਨੂੰ ਬਾਹਰਲੇ ਮੁਲਕਾਂ 'ਚੋਂ ਵਾਪਸ ਲੈ ਕੇ ਆਵਾਂਗੇ, ਅਸੀਂ ਨਹੀਂ ਬਾਹਰ ਜਾਣ ਦੇਵਾਂਗੇ, ਉਹ ਰਾਜਨੀਤਿਕ ਲੋਕ ਪੰਜਾਬ ਦੀ ਜਵਾਨੀ ਨੂੰ ਜੇਲ੍ਹਾਂ 'ਚ ਧੱਕ ਰਹੇ। ਹੁਣ ਤੁਸੀਂ ਦਿਖਾਈ ਜਾਂਦੇ ਹੋ ਕਿ ਇੱਕ ਸਿੱਖ ਨੌਜਵਾਨ ਭਗੌੜਾ ਹੋ ਗਿਆ। ਹਾਂ, ਇੱਕ ਧਰਮ ਦਾ ਪ੍ਰਚਾਰ ਕਰਨ ਵਾਲਾ ਭਗੌੜਾ ਤੁਹਾਡੀਆਂ ਨਜ਼ਰਾਂ 'ਚ, ਜੇਲ੍ਹ 'ਚ ਬੈਠਾ ਕਤਲ ਕਰਨ ਵਾਲਾ ਉਹ ਤੁਹਾਡੀਆਂ ਨਜ਼ਰਾਂ 'ਚ ਰਾਸ਼ਟਰਵਾਦੀ। ਨੈਸ਼ਨਲ ਸਿਕਿਉਰਿਟੀ ਐਕਟ ਨੂੰ ਕਿੱਥੇ ਖਤਰਾ ਹੋਇਆ? ਨੈਸ਼ਨਲ ਸਿਕਿਉਰਿਟੀ ਐਕਟ ਲੱਗਣਾ ਚਾਹੀਦਾ। ਉਸ ਪੱਤਰਕਾਰ ਦੇ ਜਿਹੜਾ ਜੇਲ੍ਹ 'ਚ ਬੈਠੇ ਗੈਂਗਸਟਰ ਦੀ ਇੰਟਰਵਿਊ ਕਰ ਰਿਹਾ, ਕੋਈ ਕਾਰਵਾਈ, ਕੋਈ ਪੁੱਛ ਪੜਤਾਲ ਹੋਈ ਆ? ਉਹਨਾਂ ਨੂੰ ਪੁੱਛਿਆ ਵੀ ਨਹੀਂ ਗਿਆ। ਤੇ ਡੀਜੀਪੀ ਪੰਜਾਬ ਸਾਹਿਬ ਨੇ ਇੱਕ ਦਿਨ ਤਸਵੀਰਾਂ ਸਾਂਝੀਆਂ ਕੀਤੀਆਂ, ਜਦੋਂ ਇਹ ਸਵਾਲ ਉੱਠਿਆ, ਮੁੱਦਾ ਉੱਠਿਆ ਕਿ ਤਾਂ ਉਹ ਤਸਵੀਰਾਂ ਆ ਗਈਆਂ ਤੇ ਜਿਹੜੀਆਂ ਟੀ-ਸ਼ਰਟ ਨਾਲ, ਜਿਹੜੇ ਕੱਪੜਿਆਂ ਨਾਲ ਉਹ ਤਸਵੀਰਾਂ ਸੀ, ਉਹਨਾਂ ਤਸਵੀਰਾਂ ਦੇ ਵਿੱਚ ਦੂਜਾ ਐਪੀਸੋਡ ਆ ਗਿਆ ਉਹਦੀ ਇੰਟਰਵਿਊ ਦਾ। ਪੰਜਾਬ ਪੁਲਿਸ ਜਿੱਥੇ ਵੱਡੇ ਵੱਡੇ ਦਾਅਵੇ ਕਰ ਰਹੀ ਆ, ਜਿਵੇਂ ਪਿਛਲੇ ਦਿਨੀ ਆਈਜੀ ਗਿੱਲ ਸਾਹਿਬ ਦੇ ਵੱਲੋਂ ਕਿਹਾ ਗਿਆ ਕਿ ਅਸੀਂ ਪੂਰੀ ਕੋਸ਼ਿਸ਼ ਕਰ ਰਹੇ ਹਾਂ ਕਿ ਪੰਜਾਬ ਦਾ ਮਾਹੌਲ ਆ ਜਿਹੜਾ ਸ਼ਾਂਤ ਰਹੇ, ਤੇ ਭਗਵੰਤ ਮਾਨ ਦੇ ਵੱਲੋਂ ਵੀ, ਪੰਜਾਬ ਦੇ ਮੁੱਖ ਮੰਤਰੀ ਦੇ ਵੱਲੋਂ ਵੀ ਭਾਸ਼ਣ ਦਿੰਦੇ ਹੋਏ ਕਿਹਾ ਗਿਆ ਕਿ ਮੈਂ ਪੰਜਾਬੀਆਂ ਦਾ ਧੰਨਵਾਦ ਕਰਦਾ, ਹਾਲਾਂਕਿ ਉਹ ਭਾਸ਼ਣ ਹਿੰਦੀ ਦੇ ਵਿੱਚ ਸੀਗਾ। ਸ਼ਾਂਤੀ ਭੰਗ ਕਰ ਕੌਣ ਰਿਹਾ ਹੈ? ਘੁੱਗ ਵਸਦਾ ਪੰਜਾਬ ਨੂੰ ਵਸਣ ਦਿਓ। ਸ਼ਾਂਤੀ ਭੰਗ ਕਰਨ ਵਾਲਿਆਂ ਦੀਆਂ ਤੁਸੀਂ ਇੰਟਰਵਿਊ ਕਰਾ ਰਹੇ, ਜਿਨ੍ਹਾਂ ਨੇ ਜਵਾਨ ਪੁੱਤ ਮਾਰਤੇ ਸਾਡੇ, ਉਹ ਇਨਸਾਫ ਮੰਗ ਰਹੇ। 8-9 ਮਹੀਨੇ 11 ਮਹੀਨੇ ਹੋ ਗਏ ਆ, ਤਾਂ ਉਹਨਾਂ ਨੂੰ ਹਜੇ ਤੱਕ ਇਨਸਾਫ ਨਹੀਂ ਦਿੱਤਾ ਤੁਸੀਂ। ਤੇ ਸ਼ਰੇਆਮ ਉਹੀ ਬੰਦੇ ਜਿਨ੍ਹਾਂ ਨੇ ਜ਼ਿੰਮੇਵਾਰੀ ਲਈ ਹੈ ਕਤਲ ਦੀ, ਉਹ ਬੰਦੇ ਸ਼ਰੇਆਮ ਗਾਂ ਹੋਰ ਧਮਕੀਆਂ ਦੇ ਰਹੇ ਆ। ਸੋ ਪੰਜਾਬੀਅਤ ਨੂੰ ਪਿਆਰ ਕਰਨ ਵਾਲੇ ਸਾਰੇ ਦਰਸ਼ਕਾਂ ਦਾ ਮੈਂ ਹਰਜਿੰਦਰ ਸਿੰਘ ਢਿੱਲੋਂ ਨਿੱਘਾ ਸਵਾਗਤ ਕਰਦਾ। ਜੇਕਰ ਅਸੀਂ ਗੱਲ ਕਰੀਏ ਪੰਜਾਬ ਦੀ, ਤਾਂ ਪੰਜਾਬ ਦੇ ਹਾਲਾਤ ਪਿਛਲੇ ਦਿਨਾਂ ਤੋਂ ਮੀਡੀਆ ਦੇ ਵੱਡੇ ਅਦਾਰੇ, ਸਿਆਸੀ ਰਾਜਨੀਤਿਕ ਲੀਡਰ ਤੇ ਮੌਜੂਦਾ ਸਰਕਾਰ ਬੜਾ ਕੁਛ ਦਿਖਾਉਂਦੀ ਨਜ਼ਰ ਆ ਰਹੀ ਆ ਪੰਜਾਬ ਦੇ ਹਾਲਾਤਾਂ ਦੇ ਬਾਰੇ। ਹਰ ਇੱਕ ਪਾਸੇ ਚਰਚਾ ਇੱਕੋ ਆ ਕਿ ਅੰਮ੍ਰਿਤਪਾਲ ਸਿੰਘ ਫਰਾਰ ਆ, ਅੰਮ੍ਰਿਤਪਾਲ ਸਿੰਘ ਨਜ਼ਰ ਨਹੀਂ ਆ ਰਿਹਾ। ਪਰ ਉੱਥੇ ਹੀ ਚੱਲਦਿਆਂ ਜੇਕਰ ਅਸੀਂ ਗੱਲ ਕਰੀਏ 2015 ਦੇ ਵਿੱਚ ਸ਼੍ਰੀ ਗੁਰੂ ਗ੍ਰੰਥ ਸਾਹਿਬ ਦੀ ਹੋਈ ਬੇਅਦਬੀ ਤੇ ਕੋਟਕਪੂਰਾ ਦੇ ਵਿੱਚ ਚੱਲੀਆਂ ਗੋਲੀਆਂ ਨੂੰ ਲੈ ਕੇ ਕੱਲ੍ਹ ਫਰੀਦਕੋਟ ਅਦਾਲਤ ਦੇ ਮੂਹਰੇ ਇੱਕ ਵੱਡਾ ਇਕੱਠ ਨਜ਼ਰ ਆਇਆ। ਉਹ ਇਕੱਠ ਆਖਰ ਸਾਬਤ ਕੀ ਕਰਨਾ ਚਾਹੁੰਦਾ ਸੀ, ਉਸ ਨੂੰ ਲੈ ਕੇ ਵੀ ਅਸੀਂ ਵਿਚਾਰ ਚਰਚਾ ਕਰਾਂਗੇ। ਤੇ ਇਸ ਦੇ ਨਾਲ ਹੀ ਰਾਹੁਲ ਗਾਂਧੀ ਨੂੰ 2 ਸਾਲ ਦੀ ਸਜ਼ਾ ਹੋ ਜਾਂਦੀ ਆ ਤੇ 30 ਦਿਨ ਦੀ ਜ਼ਮਾਨਤ ਮਿਲ ਜਾਂਦੀ ਆ, ਇਸ ਤੇ ਵੀ ਵਿਚਾਰ ਚਰਚਾ ਕਰਾਂਗੇ। ਤੇ ਇਸ ਦੇ ਨਾਲ ਹੀ ਜੇਕਰ ਅਸੀਂ ਗੱਲ ਕਰੀਏ ਤਾਂ ਸੁਖਪਾਲ ਸਿੰਘ ਖਹਿਰਾ ਦੀ ਵੀ ਜਿਹੜੀ ਕਿ ਸ਼ਿਕਾਇਤ ਕਰ ਦਿੱਤੀ ਜਾਂਦੀ ਹੈ। ਤਾਂ ਸਾਡੇ ਨਾਲ ਇਹਨਾਂ ਤਮਾਮ ਮੁੱਦਿਆਂ ਤੇ ਗੱਲ ਕਰਨ ਦੇ ਲਈ ਬਾਈ ਕਮਲਜੀਤ ਸਿੰਘ ਬਰਾੜ ਮੌਜੂਦ ਨੇ, ਤਾਂ ਅਸੀਂ ਇਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ। ਬਾਈ ਬਹੁਤ ਬਹੁਤ ਸਵਾਗਤ ਆ। ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਈ ਜਿਵੇਂ ਚਰਚਾ ਆਪਾਂ ਸ਼ੁਰੂ ਕਿੱਥੋਂ ਕਰੀਏ ਇਹੀ ਨਹੀਂ ਪਤਾ ਲੱਗ ਰਿਹਾ ਕਿ ਪੰਜਾਬ ਦੇ ਹਾਲਾਤ ਆ ਜਿਹੜੇ ਉਹ ਇਹ ਦਿਖਾਏ ਜਾ ਰਹੇ ਨੇ ਕਿ ਕਿਤੇ ਵਿਗੜ ਗਏ ਨੇ ਜਾਂ 84 ਦਾ ਮਾਹੌਲ ਆ ਜਿਹੜਾ ਉਹ ਸਿਰਜਿਆ ਜਾ ਰਿਹਾ। ਅਜਿਹੀਆਂ ਗੱਲਾਂ ਕਿ ਜਿਹੜੀਆਂ ਸਾਹਮਣੇ ਆ ਰਹੀਆਂ ਨੇ। ਰਾਜਨੀਤਿਕ ਗੰਧਲੇਪਣ ਦੀ ਨਿਸ਼ਾਨੀ ਆ। ਗੰਦੀ ਮਾਨਸਿਕਤਾ ਵਾਲੇ ਲੋਕ ਸਾਡੀ ਮੁਲਕ ਦੀ ਸੱਤਾ ਤੇ ਸਾਡੇ ਸੂਬੇ ਦੀ ਸੱਤਾ ਤੇ ਕਾਬਜ ਨੇ ਜੀ, ਤੇ ਉਹ ਸਾਡੀ ਭਾਈਚਾਰਕ ਸਾਂਝ ਤੋੜ ਰਹੇ ਆ। ਦਿਖਾਇਆ ਇਹ ਜਾ ਰਿਹਾ ਕਿ ਖੌਰੇ ਕੁਛ ਵਿਅਕਤੀ ਤੋੜ ਰਹੇ ਆ। ਭਾਈਚਾਰਕ ਸਾਂਝ ਸਾਡੀ ਟੁੱਟਣੀ ਨਹੀਂ, ਕਦੇ ਨਾ ਟੁੱਟੀ ਆ। ਕਿਉਂਕਿ ਇਹਦਾ ਜਿਉਂਦਾ ਜਾਗਦਾ ਸਬੂਤ ਇਹ ਗੱਲ ਆ ਕਿ 1984 ਵਿੱਚ ਜੋ ਕੁਛ ਸਿੱਖਾਂ ਨਾਲ ਦਿੱਲੀ ਦੇ ਵਿੱਚ ਹੋਇਆ, ਸਿੱਖਾਂ ਦਾ ਵਹਿਸ਼ੀਆਂ ਤਰੀਕੇ ਨਾਲ ਕਤਲੇਆਮ ਹੋਇਆ, ਇੱਕ ਫਿਰਕੇ ਦਾ ਕਤਲੇਆਮ ਹੋਇਆ, ਇੱਕ ਧਰਮ ਨੂੰ ਟਾਰਗੇਟ ਬਣਾ ਕੇ ਕਤਲ ਕੀਤਾ ਗਿਆ। ਉਹਦੇ ਬਾਵਜੂਦ ਵੀ ਪੰਜਾਬ ਦੇ ਵਿੱਚ, ਮੈਂ ਵੀ ਇੱਕ ਪਿੰਡ 'ਚ ਰਹਿੰਦਾ ਹੈ, ਮੇਰੇ ਪਿੰਡ ਦੇ ਵਿੱਚ 25-30 ਪਰਿਵਾਰ ਸਾਡੇ ਹਿੰਦੂ ਭਰਾ ਰਹਿੰਦੇ ਆ। ਕਿਸੇ ਪਿੰਡ ਦੇ ਵਿੱਚ ਜਾਂ ਕਿਸੇ ਪੰਜਾਬ ਦੇ ਕਿਸੇ ਕੋਨੇ ਦੇ ਵਿੱਚ ਵੀ ਕਿਸੇ ਹਿੰਦੂ ਭਰਾ ਨੂੰ ਖਤਰਾ ਮਹਿਸੂਸ ਨਹੀਂ ਹੋਇਆ ਜੀ, ਕਿਉਂਕਿ ਸਾਨੂੰ ਸਾਡੇ ਗੁਰੂ ਨੇ
ਅਸੀਂ ਰੋਜ਼ ਅਰਦਾਸ ਕਰਦੇ ਹਾਂ, ਸਰਬੱਤ ਦੇ ਭਲੇ ਦਾ ਸੰਕਲਪ ਦਿੱਤਾ ਹੋਇਆ ਹੈ। ਉਹ ਰਾਜਨੀਤਿਕ ਗੰਧਲੇਪਣ ਦੀ ਨਿਸ਼ਾਨੀ ਆ ਕਿ ਅੱਜ ਮੇਰੇ ਖਿਆਲ 'ਚ 10 ਦਿਨ ਹੋ ਗਏ ਆ, ਜੇਲ੍ਹ ਦੇ ਵਿੱਚੋਂ ਇੱਕ ਗੈਂਗਸਟਰ ਦੀ ਇੰਟਰਵਿਊ ਹੋਈ ਆ ਜੀ। ਕੋਈ ਕਿੰਤੂ ਪਰੰਤੂ ਨਹੀਂ, ਕੋਈ ਜਾਂਚ ਨਹੀਂ, ਕੋਈ ਉਸ ਪੱਤਰਕਾਰ ਨੂੰ ਨਹੀਂ ਪੁੱਛ ਰਿਹਾ। ਦੂਜੇ ਪਾਸੇ ਪੰਜਾਬ ਦੇ ਉਹ ਪੁੱਤ ਜਿਹੜੇ ਪੰਜਾਬ ਲਈ ਫਿਕਰਮੰਦ ਨੇ ਜਾਂ ਪੰਜਾਬ ਦੀ ਸਹੀ ਤਸਵੀਰ ਸਾਹਮਣੇ ਲੈ ਕੇ ਆਉਂਦੇ ਨੇ, ਤਾਂ ਸਰਕਾਰਾਂ ਉਹਨਾਂ 'ਤੇ ਕਾਰਵਾਈ ਕਰਦੀਆਂ, ਚਾਹੇ ਉਹ ਸਾਡੀਆਂ ਧੀਆਂ ਹੀ ਹੋਣ ਪੰਜਾਬ ਦੀਆਂ ਤੇ ਚਾਹੇ ਸਾਡੇ ਪੰਜਾਬ ਦੇ ਪੁੱਤ ਹੋਣ। ਉਹਨਾਂ ਨੂੰ ਡਰਾਇਆ ਧਮਕਾਇਆ ਜਾ ਰਿਹਾ, ਉਹਨਾਂ ਦੇ ਪੇਜ ਬੰਦ ਕੀਤੇ ਜਾ ਰਹੇ ਆ ਜਿਹੜੇ ਗੈਰਤਮੰਦ ਨੇ, ਤੇ ਜਿਹੜੇ ਬੇਗੈਰਤ ਨੇ ਉਹ ਸ਼ਰੇਆਮ ਉਹਨਾਂ ਦੇ ਕੰਟੈਂਟ ਚੱਲ ਰਹੇ ਆ। ਉਹ ਸਾਡੇ ਉਹਨਾਂ ਨੌਜਵਾਨਾਂ ਦੀ ਕਿਰਦਾਰਕੁਸ਼ੀ ਕਰਨ ਲੱਗੇ ਹੋਏ, ਸਾਡੇ ਹੀ ਪੰਜਾਬ ਦੇ ਪੁੱਤ ਹੋ ਕੇ, ਕਿਉਂਕਿ ਸ਼ੁਰੂ ਤੋਂ ਹੁੰਦਾ ਹੀ ਆਇਆ ਹੈ। ਤੁਸੀਂ ਬਈ ਇੰਟਰਵਿਊ ਦੀ ਗੱਲ ਕਰੀ, ਜੇਲ੍ਹ ਦੇ ਵਿੱਚੋਂ ਇੰਟਰਵਿਊ ਹੋ ਜਾਣਾ, ਲਾਰੈਂਸ ਬਿਸ਼ਨੋਈ ਦੇ ਵੱਲੋਂ ਇੱਕ ਵੱਡੇ ਬਿਆਨ ਦੇ ਦਿੱਤੇ ਜਾਣੇ ਕਿ ਸਲਮਾਨ ਖਾਨ ਸਾਡੇ ਨਿਸ਼ਾਨੇ 'ਤੇ, ਜੇਕਰ ਉਹ ਮਾਫੀ ਨਹੀਂ ਮੰਗਦਾ ਤਾਂ ਸਿੱਧੂ ਮੂਸੇਵਾਲੇ ਦੀ ਵੀ ਉਸ ਦੇ ਵੱਲੋਂ ਜ਼ਿੰਮੇਵਾਰੀ ਲਈ ਗਈ ਆ। ਇਸ ਨੂੰ ਕਿਵੇਂ ਦੇਖਦੇ ਹੋ? ਹੁਣ ਸਮਝਣ ਵਾਲੀ ਗੱਲ ਤਾਂ ਇਹੀ ਹੈ ਨਾ ਕਿ ਇੱਕ ਬੰਦਾ ਕਤਲ ਕਰਨ ਦੇ ਬਾਵਜੂਦ ਵੀ ਰਾਸ਼ਟਰਵਾਦੀ ਬਣਿਆ ਬੈਠਾ ਹੈ। ਉਹ ਕਹਿ ਰਿਹਾ ਕਿ ਮੈਂ ਰਾਸ਼ਟਰਵਾਦੀ, ਰਾਸ਼ਟਰ ਦਾ ਪ੍ਰੇਮੀ ਆ ਤੇ ਮੈਂ ਰਾਸ਼ਟਰਵਾਦੀ ਹਾਂ ਸੱਚਾ, ਤੇ ਜਿਨ੍ਹਾਂ ਨੇ ਰਾਸ਼ਟਰ ਨੂੰ ਬਚਾਇਆ ਹੈ, ਜਿਨ੍ਹਾਂ ਨੇ ਕੁਰਬਾਨੀਆਂ ਸਭ ਤੋਂ ਵੱਧ ਦਿੱਤੀਆਂ ਇਸ ਰਾਸ਼ਟਰ ਨੂੰ ਬਚਾਉਣ ਲਈ, ਤੇ ਉਹਨਾਂ ਨੂੰ ਬੇਗਾਨਗੀ ਦਾ ਅਹਿਸਾਸ ਕਰਾਇਆ ਜਾ ਰਿਹਾ ਇਸ ਮੁਲਕ 'ਚ। ਸੋ ਮੁਲਕ ਨੂੰ ਆਜ਼ਾਦ ਕਰਾਉਣ ਵਾਲੇ ਲੋਕਾਂ ਨੂੰ ਗੁਲਾਮੀ ਦਾ ਅਹਿਸਾਸ ਕਰਾਇਆ ਜਾ ਰਿਹਾ। ਇਹ ਸਮਝਣ ਵਾਲੀ ਗੱਲ ਹੈ, ਨਹੀਂ ਸੀ ਹੋਣਾ ਚਾਹੀਦਾ। ਪਹਿਲਾਂ ਵੀ ਕਈ ਮੁੱਖ ਮੰਤਰੀ ਆਏ ਆ, ਬਣੇ ਇਸ ਤਰ੍ਹਾਂ, ਤੇ ਭਗਵੰਤ ਮਾਨ ਵੀ ਉਸੇ ਰਸਤੇ 'ਤੇ ਤੁਰ ਪਿਆ। ਦੁੱਖ ਉਦੋਂ ਹੁੰਦਾ ਹੈ ਦਰਖਤ ਵੱਢੇ ਜਾਣ ਨੂੰ, ਦਰਖਤ ਨੂੰ ਦੁੱਖ ਨਹੀਂ ਹੁੰਦਾ ਕਿ ਵੱਢਿਆ ਤਾਂ ਜਾਣਾ ਹੀ ਆ, ਪਰ ਦੁੱਖ ਉਦੋਂ ਹੁੰਦਾ ਹੈ ਜਦੋਂ ਉਹ ਕੁਹਾੜੇ ਦੇ ਵਿੱਚ ਦਸਤਾ ਆਪਦੀ ਲੱਕੜ ਦਾ ਬਣਿਆ ਹੋਇਆ ਦੇਖਦਾ ਨਾ, ਤਾਂ ਤਕਲੀਫ ਉਦੋਂ ਹੁੰਦੀ ਹੈ। ਤਕਲੀਫ ਦੇ ਆ ਜਿਹੜੇ ਕਹਿੰਦੇ ਸੀ ਅਸੀਂ ਪੰਜਾਬ ਦੀ ਜਵਾਨੀ ਨੂੰ ਬਾਹਰਲੇ ਮੁਲਕਾਂ 'ਚੋਂ ਵਾਪਸ ਲੈ ਕੇ ਆਵਾਂਗੇ, ਅਸੀਂ ਨਹੀਂ ਬਾਹਰ ਜਾਣ ਦੇਵਾਂਗੇ, ਉਹ ਰਾਜਨੀਤਿਕ ਲੋਕ ਪੰਜਾਬ ਦੀ ਜਵਾਨੀ ਨੂੰ ਜੇਲ੍ਹਾਂ 'ਚ ਧੱਕ ਰਹੇ ਆ। ਕੀ ਸਬਕ ਸਿਖਾਉਣ ਦੀ ਕੋਸ਼ਿਸ਼ ਕਰ ਰਹੇ ਹੋ ਸਾਨੂੰ? ਕੀ ਕਹਿਣਾ ਚਾਹੁੰਦੇ ਹੋ ਤੁਸੀਂ ਕਿ ਅਸੀਂ ਆਵਾਜ਼ ਨਹੀਂ ਬੁਲੰਦ ਕਰ ਸਕਦੇ, ਸੱਚ ਨਹੀਂ ਬੋਲ ਸਕਦੇ? ਕੀ ਗੁਨਾਹ ਹੈ ਸਾਡੇ ਨੌਜਵਾਨਾਂ ਦਾ? ਕਿਸੇ ਨੂੰ ਅੰਮ੍ਰਿਤ ਛਕਾ ਦੇਣਾ ਇਹ ਗੁਨਾਹ ਹੈ? ਇਸ ਗੁਨਾਹ ਦੀ ਸਜ਼ਾ ਦਿੱਤੀ ਜਾ ਰਹੀ ਹੈ। ਜਿਹੜੀ ਕਾਰਵਾਈ ਕਰਨੀ ਬਣਦੀ ਆ, ਜਿਹੜੇ ਪਰਚੇ ਹੋਏ ਆ, 307 ਹੋਈ ਹੈ, ਚਲੋ 307 ਲੱਗੀ ਹੈ। ਵੈਸੇ ਤਾਂ 307 ਦਾ ਮਤਲਬ ਇਰਾਦਾ ਕਤਲ ਹੁੰਦਾ ਹੈ। ਕਿਹਦੇ ਕਤਲ ਕਰਨ ਦਾ ਇਰਾਦਾ ਸੀਗਾ ਇਹਨਾਂ ਦਾ? ਕਿਸੇ ਨੂੰ ਕਤਲ ਕੀਤਾ ਗਿਆ, ਕਿਸੇ ਨੂੰ ਧਮਕੀ ਦਿੱਤੀ ਗਈ, ਕਿਸੇ ਨੂੰ ਡਰਾਇਆ ਗਿਆ। ਜੇ ਤੁਸੀਂ ਕਿਸੇ ਹੱਕ ਮੰਗਦੇ ਨੂੰ ਵੀ ਇੱਕ ਅਪਰਾਧੀ ਬਣਾ ਕੇ ਪੇਸ਼ ਕਰਦੇ ਹੋ, ਕਿਰਦਾਰਕੁਸ਼ੀ, ਸਿੱਖਾਂ ਦੀ ਕਿਰਦਾਰਕੁਸ਼ੀ ਨਹੀਂ ਕਰ ਸਕਦੇ ਤੁਸੀਂ, ਜਿੰਨੀਆਂ ਮਰਜ਼ੀ ਕੋਸ਼ਿਸ਼ਾਂ ਕਰ ਲਓ। ਬਾਬਾ ਬੰਦਾ ਸਿੰਘ ਬਹਾਦਰ ਦੇ ਪੁੱਤਰਾਂ ਸੀ, ਬਾਬਾ ਦੀਪ ਸਿੰਘ ਦੇ ਪੁੱਤਰਾਂ ਸੀ, ਜਰਨੈਲ ਹਰੀ ਸਿੰਘ ਨਲੂਏ ਦੇ ਵਾਰਸਾਂ ਸੀ। ਸਾਡੀ ਕਿਰਦਾਰਕੁਸ਼ੀ ਕਿਵੇਂ ਕਰ ਲਓਗੇ? ਸਾਡੇ ਤਾਂ ਪੁਰਖਿਆਂ ਦਾ ਕਿਰਦਾਰ ਹੀ ਬਹੁਤ ਉੱਚਾ ਤੇ ਸੁੱਚਾ ਹੈ। ਹੁਣ ਤੁਸੀਂ ਦਿਖਾਈ ਜਾਂਦੇ ਹੋ ਕਿ ਇੱਕ ਸਿੱਖ ਨੌਜਵਾਨ ਭਗੌੜਾ ਹੋ ਗਿਆ। ਹਾਂ, ਇੱਕ ਧਰਮ ਦਾ ਪ੍ਰਚਾਰ ਕਰਨ ਵਾਲਾ ਭਗੌੜਾ ਤੁਹਾਡੀਆਂ ਨਜ਼ਰਾਂ 'ਚ, ਜੇਲ੍ਹ 'ਚ ਬੈਠਾ ਕਤਲ ਕਰਨ ਵਾਲਾ ਉਹ ਤੁਹਾਡੀਆਂ ਨਜ਼ਰਾਂ 'ਚ ਰਾਸ਼ਟਰਵਾਦੀ ਆ। ਦੋਹਰੇ ਮਾਪਦੰਡ ਕਾਹਤੋਂ ਆ? ਸਾਰਿਆਂ ਲਈ ਕਾਨੂੰਨ ਸਾਰਿਆਂ ਲਈ ਬਰਾਬਰ ਹੋਣਾ ਚਾਹੀਦਾ। ਅਸੀਂ ਤਾਂ ਬੰਦੀ ਸਿੰਘਾਂ ਦੀ ਰਿਹਾਈ ਲਈ ਲੜ ਰਹੇ ਹਾਂ, ਤੁਸੀਂ ਸਾਡੇ ਹੋਰ ਹੀ ਨੌਜਵਾਨ ਬੰਦੀ ਬਣਾ ਲਏ। ਇਹਦਾ ਮਤਲਬ ਸਾਡੀ ਕੌਮ ਨੂੰ ਇਸੇ ਕੰਮ ਲਈ ਬਿਠਾਇਆ ਹੋਇਆ। ਜੇ ਸਾਡੀ ਕੌਮ ਦੇ ਹਿੱਸੇ ਕੀ ਆਇਆ ਹੈ? ਲੰਗਰ ਲਾਉਣਾ, ਕੁਰਬਾਨੀਆਂ ਦੇਣੀਆਂ, ਮੁਲਕ ਲਈ ਲੜਨਾ। ਕੀ ਸਾਰਾ ਕੁਝ ਅਸੀਂ ਉਹ ਕਰਨਾ ਇਹ? ਫਿਰ ਜੇ ਅਸੀਂ ਮੁਲਕ ਲਈ ਲੜਦੇ ਹਾਂ ਤੇ ਆਪਦੇ ਵੱਖਰੇ ਮੁਲਕ ਦੀ ਮੰਗ ਕਰਨ ਵਾਲਿਆਂ ਨੂੰ ਤੁਸੀਂ ਜੇਲ੍ਹਾਂ 'ਚ ਸਿੱਟੀ ਜਾਂਦੇ ਹੋ। ਕੀ NSA ਦਾ ਮਤਲਬ ਬਣਿਆ? ਨੈਸ਼ਨਲ ਸਿਕਿਉਰਿਟੀ ਐਕਟ ਨੂੰ ਕਿੱਥੇ ਖਤਰਾ ਹੋਇਆ? ਨੈਸ਼ਨਲ ਸਿਕਿਉਰਿਟੀ ਐਕਟ ਲੱਗਣਾ ਚਾਹੀਦਾ ਉਸ ਪੱਤਰਕਾਰ 'ਤੇ ਜਿਹੜਾ ਜੇਲ੍ਹ 'ਚ ਬੈਠੇ ਗੈਂਗਸਟਰ ਦੀ ਇੰਟਰਵਿਊ ਕਰ ਰਿਹਾ। ਕੋਈ ਕਾਰਵਾਈ, ਕੋਈ ਪੁੱਛ ਪੜਤਾਲ ਹੋਈ ਆ? ਉਹਨਾਂ ਨੂੰ ਪੁੱਛਿਆ ਵੀ ਨਹੀਂ ਗਿਆ। ਤੇ ਉਸ ਗੈਂਗਸਟਰ 'ਤੇ ਹੋਣਾ ਚਾਹੀਦਾ ਵੀ ਕਾਕਾ ਤੇਰੇ ਕੋਲ ਫੋਨ ਕਿੱਥੋਂ ਆਇਆ, ਤੇਰੇ ਫੋਨ ਦਾ ਇੰਟਰਨੈਟ ਕਿਵੇਂ ਚੱਲ ਰਿਹਾ, ਐਸੀ ਕੁਆਲਿਟੀ ਕਿਵੇਂ ਹੈ ਤੇਰੇ ਫੋਨ ਦੇ ਨੈੱਟ ਦੀ, ਇੰਨੀ ਵਧੀਆ ਹਾਈ ਕੁਆਲਿਟੀ ਕਿਵੇਂ ਹੈ ਜਿਹੜੀ ਤੇਰੀ ਤਸਵੀਰ ਸਾਫ਼ ਆ ਰਹੀ ਹੈ। ਤੇ DGP ਪੰਜਾਬ ਸਾਹਿਬ ਨੇ ਇੱਕ ਦਿਨ ਤਸਵੀਰਾਂ ਸਾਂਝੀਆਂ ਕੀਤੀਆਂ ਜਦੋਂ ਇਹ ਸਵਾਲ ਉੱਠਿਆ, ਮੁੱਦਾ ਉੱਠਿਆ ਕਿ ਤੁਸੀਂ ਸਾਡੇ 'ਤੇ ਇਲਜ਼ਾਮ ਲਾ ਰਹੇ ਹੋ ਪੰਜਾਬ ਵਾਲਿਆਂ 'ਤੇ, ਇਹ ਤਾਂ ਰਾਜਸਥਾਨ ਦੀ ਇੰਟਰਵਿਊ ਆ, ਤਾਂ ਉਹ ਤਸਵੀਰਾਂ ਆ ਗਈਆਂ। ਤੇ ਜਿਹੜੀਆਂ ਟੀ-ਸ਼ਰਟ ਨਾਲ, ਜਿਹੜੇ ਕੱਪੜਿਆਂ ਨਾਲ ਉਹ ਤਸਵੀਰਾਂ ਸੀ, ਉਹਨਾਂ ਤਸਵੀਰਾਂ ਦੇ ਵਿੱਚ ਦੂਜਾ ਐਪੀਸੋਡ ਆ ਗਿਆ ਉਹਦੀ ਇੰਟਰਵਿਊ ਦਾ। ਫਿਰ ਜਵਾਬ ਨਹੀਂ। ਇਹਦਾ ਕੀ ਮੰਨਦੇ ਹੋ? ਪੰਜਾਬ ਪੁਲਿਸ ਜਿੱਥੇ ਵੱਡੇ ਵੱਡੇ ਦਾਅਵੇ ਕਰ ਰਹੀ ਆ, ਜਿਵੇਂ ਪਿਛਲੇ ਦਿਨ IG ਗਿੱਲ ਸਾਹਿਬ ਦੇ ਵੱਲੋਂ ਕਿਹਾ ਗਿਆ ਕਿ ਅਸੀਂ ਪੂਰੀ ਕੋਸ਼ਿਸ਼ ਕਰ ਰਹੇ ਹਾਂ ਕਿ ਪੰਜਾਬ ਦਾ ਮਾਹੌਲ ਆ ਜਿਹੜਾ ਸ਼ਾਂਤ ਰਹੇ, ਤੇ ਭਗਵੰਤ ਮਾਨ ਦੇ ਵੱਲੋਂ ਵੀ, ਪੰਜਾਬ ਦੇ ਮੁੱਖ ਮੰਤਰੀ ਦੇ ਵੱਲੋਂ ਵੀ ਭਾਸ਼ਣ ਦਿੰਦੇ ਹੋਏ ਕਿਹਾ ਗਿਆ ਕਿ ਮੈਂ ਪੰਜਾਬੀਆਂ ਦਾ ਧੰਨਵਾਦ ਕਰਦਾ, ਹਾਲਾਂਕਿ ਉਹ ਭਾਸ਼ਣ ਹਿੰਦੀ ਦੇ ਵਿੱਚ ਸੀਗਾ। ਦੇਖੋ, ਭਗਵੰਤ ਮਾਨ ਕਹਿ ਰਿਹਾ ਕਿ ਅਸੀਂ ਸ਼ਾਂਤੀ ਨਹੀਂ ਭੰਗ ਹੋਣ ਦਿਆਂਗੇ। ਸ਼ਾਂਤੀ ਭੰਗ ਕਰ ਕੌਣ ਰਿਹਾ ਹੈ? ਘੁੱਗ ਵਸਦਾ ਪੰਜਾਬ ਉਹਨੂੰ ਵਸਣ ਦਿਓ। ਸ਼ਾਂਤੀ ਭੰਗ ਕਰਨ ਵਾਲਿਆਂ ਦੀਆਂ ਤੁਸੀਂ ਇੰਟਰਵਿਊ ਕਰਾ ਰਹੇ, ਜਿਨ੍ਹਾਂ ਨੇ ਜਵਾਨ ਪੁੱਤ ਮਾਰਤੇ ਸਾਡੇ, ਜਿਨ੍ਹਾਂ ਨੇ 6-6 ਫੁੱਟੇ ਗੱਭਰੂ, ਜਿਨ੍ਹਾਂ ਨੇ ਲਾਸ਼ ਬਣਾਤੇ, ਉਹਨਾਂ ਦੇ ਮਾਪੇ ਜਿਉਂਦੇ ਲਾਸ਼ ਬਣੇ ਬੈਠੇ ਆ। ਉਹ ਇਨਸਾਫ ਮੰਗ ਰਹੇ ਆ, 9 ਮਹੀਨੇ 11 ਮਹੀਨੇ ਹੋ ਗਏ ਆ, ਤਾਂ ਉਹਨਾਂ ਨੂੰ ਹਜੇ ਤੱਕ ਇਨਸਾਫ ਨਹੀਂ ਦਿੱਤਾ ਤੁਸੀਂ। ਤੇ ਸ਼ਰੇਆਮ ਉਹੀ ਬੰਦੇ ਜਿਨ੍ਹਾਂ ਨੇ ਜ਼ਿੰਮੇਵਾਰੀ ਲਈ ਹੈ ਕਤਲ ਦੀ, ਉਹ ਬੰਦੇ ਸ਼ਰੇਆਮ ਫਿਰ ਗਾਂ ਹੋਰ ਧਮਕੀਆਂ ਦੇ ਰਹੇ ਆ ਕਿ ਅਸੀਂ ਫਲਾਣੇ ਨੂੰ ਵੀ ਕਤਲ ਕਰਾਂਗੇ। ਸ਼ਾਂਤੀ ਭੰਗ ਇਹ ਲੋਕ ਕਰ ਰਹੇ ਆ ਜਾਂ ਸ਼ਾਂਤੀ ਭੰਗ ਅੰਮ੍ਰਿਤ ਛਕਾਉਣ ਨਾਲ ਹੁੰਦੀ ਹੈ? ਇੱਕ ਮੈਂ ਗੱਲ
ਮੈਂ ਇੱਕ ਇੰਟਰਵਿਊ ਦੇਖੀ ਸੀ, ਇੱਕ ਨੌਜਵਾਨ, ਉਹ ਵਿਚਾਰਾ ਭੋਲਾ ਜਿਹਾ ਨੌਜਵਾਨ ਜਿਹਨੂੰ ਪ੍ਰਧਾਨ ਮੰਤਰੀ ਕਹਿੰਦੇ ਆ, ਹਾਸਾ ਮਜ਼ਾਕ ਕਰਕੇ ਵਿਚਾਰਾ ਲੋਕਾਂ ਦਾ ਮਨੋਰੰਜਨ ਕਰਕੇ ਉਹ ਆਪਦਾ ਰੋਜੀ ਰੋਟੀ ਚਲਾ ਰਿਹਾ ਸੀ। ਉਹਦੀ ਮਾਤਾ ਦੀ ਇੱਕ ਇੰਟਰਵਿਊ ਗੌਰ ਮੰਗਦੀ ਆ, ਧਿਆਨ ਮੰਗਦੀ ਆ ਕਿ ਉਹਦੀ ਮਾਂ ਦੀ ਇੱਕ ਇੰਟਰਵਿਊ ਆ ਰਹੀ ਆ। ਉਹ ਮਾਂ ਕਹਿ ਰਹੀ ਆ ਕਿ ਮੇਰੇ 2 ਪੁੱਤ ਨੇ, ਦੂਜਾ ਪੁੱਤ ਮੇਰਾ ਨਸ਼ੇ 'ਚ ਗਲਤਾਨ ਰਹਿੰਦਾ, ਬਹੁਤ ਨਸ਼ਾ ਕਰਦਾ ਹੈ, ਫੁੱਲ ਰੱਜ ਕੇ ਨਸ਼ਾ ਕਰਦਾ। ਉਹਦੀ ਮਾਂ ਦੀ ਵਰਡਿੰਗ ਹੈ ਇਹ ਕਿ ਉਹ ਇਹਦੇ ਪ੍ਰਧਾਨ ਮੰਤਰੀ ਦਾ ਘਰ ਵੀ ਭੰਨ ਤੋੜ ਵੀ ਕਰ ਗਿਆ, ਉਹਦੀ ਵੀਡੀਓ ਵੀ ਆਈ ਸੀ, ਕੁੱਟਮਾਰ ਵੀ ਕਰਦਾ, ਅੱਜ ਵੀ ਇਹਦੇ ਨਾਲ ਲੜਦਾ ਝਗੜਦਾ ਹੈ। ਉਹਦੇ ਘਰੇ ਅੱਜ ਤੱਕ ਪੁਲਿਸ ਨਹੀਂ ਆਈ, ਪੁਲਿਸ ਨਹੀਂ ਆਉਂਦੀ ਉਹਦੇ, ਕਿਉਂਕਿ ਉਹ ਨਸ਼ਾ ਕਰਦਾ, ਹੋ ਸਕਦਾ ਵੇਚਦਾ ਵੀ ਹੋਵੇ। ਪਰ ਜਿਹੜਾ ਉਹਦਾ ਭਰਾ ਹੈ, ਜਿਸ ਦਿਨ ਦਾ ਉਹ ਕਹਿੰਦੀ ਮੇਰੇ ਪੁੱਤ ਨੇ ਅੰਮ੍ਰਿਤ ਛਕ ਲਿਆ, ਉਹਨੇ ਆਪਦੀ ਪਤਨੀ ਨੂੰ ਅੰਮ੍ਰਿਤ ਛਕਾਤਾ, ਉਹਨੇ ਆਪਦੇ ਬੱਚਿਆਂ ਨੂੰ ਅੰਮ੍ਰਿਤ ਛਕਾਤਾ, ਉਸ ਦਿਨ ਤੋਂ ਬਾਅਦ ਪੁਲਿਸ ਦੇ ਗੇੜੇ ਨਿਰੰਤਰ ਸਾਡੇ ਘਰੇ ਜਾਰੀ ਆ। ਕਿੱਧਰ ਨੂੰ ਜਾਂਦੀ ਗੱਲ ਇਹ? ਫਿਰ ਸਰਕਾਰ ਕਿਹਦੀ ਆ ਪੰਜਾਬ 'ਚ? RSS ਦੀ ਸਰਕਾਰ ਕੰਮ ਕਰ ਰਹੀ ਹੈ ਪੰਜਾਬ 'ਚ। ਇਹਦਾ ਮਤਲਬ ਤਾਂ ਇਹੀ ਸਮਝੀਏ ਅਸੀਂ। ਸੋ ਸਿੱਖ ਕਦੇ ਵੀ ਸ਼ਾਂਤੀ ਭੰਗ ਹੋਣ ਦਾ ਸੁਨੇਹਾ ਨਹੀਂ ਦਿੰਦਾ। ਸਾਡੇ ਗੁਰੂ ਨੇ ਸਾਨੂੰ ਸਰਬੱਤ ਦੇ ਭਲੇ ਤੇ ਚੱਲਣ ਦਾ ਉਦੇਸ਼ ਦਿੱਤਾ। ਅਸੀਂ ਮਨੁੱਖੀ ਅਧਿਕਾਰਾਂ ਦੇ, ਸਿੱਖ ਸਭ ਤੋਂ ਵੱਧ ਹਾਮੀ ਆ ਮਨੁੱਖੀ ਅਧਿਕਾਰਾਂ ਦੇ, ਕਿਉਂਕਿ ਸਿੱਖਾਂ ਨੇ ਜ਼ੁਲਮ ਦੇ ਸਤਾਏ ਹੋਏ, ਡਰੇ ਹੋਏ, ਸਹਿਮੇ ਹੋਏ ਲੋਕਾਂ ਦੀ ਖਾਤਰ ਸਾਡੇ ਗੁਰੂ ਨੇ ਆਪਦੇ ਸੀਸ ਦਾ ਬਲੀਦਾਨ ਦਿੱਤਾ ਹੈ ਜੀ। ਤੇ ਸਾਡੇ ਗੁਰੂ ਸਾਹਿਬ ਨੇ ਆਪਦੇ 4 ਪੁੱਤ ਵਾਰ ਕੇ ਸਾਡੇ ਤੋਂ, ਕੌਮ ਦੇ ਉੱਤੋਂ, ਦੇਸ਼ ਦੇ ਉੱਤੋਂ 4 ਪੁੱਤ ਵਾਰ ਕੇ ਵੀ ਸਾਨੂੰ ਅਰਦਾਸ ਵਿੱਚ ਵਿਸਾਹ ਦਾਨ ਦਾ, ਭਰੋਸਾ ਦਾਨ ਦਾ, ਧੋਖੇ ਖਾ ਕੇ ਛਲ ਫਰੇਬ ਕੀਤਾ ਸਾਡੇ ਗੁਰੂ ਸਾਹਿਬਾਨਾਂ ਨਾਲ ਵੀ, ਜਿਹਨਾਂ ਲੋਕਾਂ ਨੇ, ਪਹਾੜੀ ਰਾਜਿਆਂ ਨੇ, ਡੋਗਰਿਆਂ ਨੇ। ਤਾਂ ਅਸੀਂ ਉਹਦੇ ਬਾਵਜੂਦ ਵੀ ਵਿਸਾਹ ਦਾਨ ਦਾ, ਭਰੋਸਾ ਦਾਨ ਦੀ ਰੋਜ਼ ਅਰਦਾਸ ਕਰਦੇ ਹਾਂ। ਤੇ ਸਾਨੂੰ ਕੀ ਸਿਖਾਉਣ ਦੀ, ਸਮਝਾਉਣ ਦੀ ਕੋਸ਼ਿਸ਼ ਕਰ ਰਹੀ ਹੈ ਸਰਕਾਰ। ਅਜਿਹਾ ਕਿਉਂ ਹੋਇਆ? NSA ਜੋ ਆਪਾਂ ਵਰਗੇ ਕਾਨੂੰਨ ਲਾਗੂ ਹੋ ਗਏ, ਜੇਕਰ ਖਹਿਰਾ ਸਾਹਿਬ ਨੇ ਆਵਾਜ਼ ਚੁੱਕੀ ਤਾਂ ਉਹਦੀ ਹਾਈ ਕਮਿਸ਼ਨ ਦੇ ਵਿੱਚ ਸ਼ਿਕਾਇਤ ਹੋ ਗਈ। ਮਾਨਸਿਕਤਾ ਦੇਖੋ ਕਿਹੋ ਜਿਹੀ ਆ ਕਿ ਆਪ ਤਾਂ ਕੋਈ ਬੋਲ ਨਹੀਂ ਰਿਹਾ ਉਹਨਾਂ ਮਜ਼ਲੂਮਾਂ ਦੀ ਖਾਤਰ ਜਿਨ੍ਹਾਂ ਨੂੰ ਜੇਲ੍ਹਾਂ 'ਚ ਡੱਕਿਆ ਜਾ ਰਿਹਾ, ਤੇ ਜੇ ਕੋਈ ਬੋਲਦਾ ਹੈ ਤਾਂ ਉਹਦੇ ਖਿਲਾਫ ਇਹ ਨਫ਼ਰਤ ਜੱਗ ਜ਼ਾਹਰ ਹੁੰਦੀ ਹੈ ਰਾਜੇ ਵੜਿੰਗ ਹੋਰਾਂ ਦੀ। ਰਾਜੇ ਵੜਿੰਗ ਦੀ ਨਫ਼ਰਤ ਆ ਕਿ ਪਹਿਲਾਂ ਮੇਰੇ ਨਾਲ ਉਹਨੇ ਮੇਰੇ ਤੇ ਕਾਰਵਾਈ ਕੀਤੀ। ਮਨ ਚਲੋ ਇਹਨਾਂ ਚੀਜ਼ਾਂ ਦੀ ਆਪਾਂ ਨੂੰ ਕੋਈ ਪਰਵਾਹ ਨਹੀਂ, ਆਪਾਂ ਇਹਨਾਂ ਨੂੰ ਕੀ ਸਮਝਦੇ ਹਾਂ। ਜਿਨ੍ਹਾਂ ਦੀ ਪ੍ਰਵਿਰਤੀ ਮਾੜੀ, ਜਿਨ੍ਹਾਂ ਦੀ ਸੋਚ ਹੀ ਮਾੜੀ ਹੈ, ਉਹ ਬੰਦਾ ਕਿੱਥੇ ਅੱਗੇ ਵਧੂਗਾ। ਜੇ ਸੁਖਪਾਲ ਸਿੰਘ ਖਹਿਰਾ ਪਹਿਲਾਂ ਵੀ ਉਹਨੇ ਜੋ ਆਪਾਂ ਵਰਗੇ ਕੇਸਾਂ ਦੀ ਪੈਰਵਾਈ ਕੀਤੀ ਹੈ ਸਾਡੇ ਨੌਜਵਾਨਾਂ ਦੀ, ਜੇ ਅੱਜ ਉਹ ਸਿੱਖ ਨੌਜਵਾਨੀ ਦੇ ਹੱਕਾਂ ਦੀ ਖਾਤਰ ਬੋਲ ਰਿਹਾ 4 ਸ਼ਬਦ, ਤੁਹਾਡੇ ਕੋਲ ਤਾਂ ਸਰਦੇ ਨਹੀਂ, ਤੇ ਤੁਸੀਂ ਕਿਸੇ ਇੱਕ ਕਮਿਊਨਿਟੀ ਨੂੰ ਖੁਸ਼ ਕਰਨਾ ਚਾਹੁੰਦੇ ਹੋ। ਇੱਥੇ ਨਹੀਂ ਹੋਣਾ, ਪੰਜਾਬ 'ਚ ਇਸ ਤਰ੍ਹਾਂ ਨਹੀਂ ਹੋਣਾ। ਪੰਜਾਬ ਦੇ ਵਿੱਚ ਜਿਹੜਾ ਕੁਛ ਅੰਮ੍ਰਿਤਪਾਲ ਸਿੰਘ ਤੇ ਉਹਦੇ ਸਾਥੀਆਂ ਨਾਲ ਹੋਇਆ, ਇਹ ਸੋਚਦੇ ਹੋਣਗੇ ਕਿ ਖੌਰੇ ਪੰਜਾਬ ਦੇ ਹਿੰਦੂ ਇਸ ਗੱਲ ਤੋਂ ਖੁਸ਼ ਹੋਣਗੇ। ਨਹੀਂ, ਇਹ ਹਿੰਦੂ ਸਿੱਖ ਭਾਈਚਾਰਾ ਜਿਹੜਾ ਪੰਜਾਬ ਦਾ ਹੈ ਨਾ, ਇਹਨੂੰ ਤੋੜ ਨਹੀਂ ਸਕਦੇ ਤੁਸੀਂ। ਪੰਜਾਬ ਦੇ ਹਿੰਦੂ ਵੀ ਉਨੇ ਹੀ ਦੁਖੀ ਇਸ ਗੱਲ ਤੋਂ ਕਿ ਕਿਉਂ ਇੱਕ ਬੱਚੇ ਨੂੰ, ਇੱਕ ਨੌਜਵਾਨ ਨੂੰ ਜਿਹੜਾ ਅੰਮ੍ਰਿਤ ਛਕਾਉਣ ਲੱਗਿਆ ਹੋਇਆ ਸੀ, ਨਸ਼ੇ ਤੋਂ ਜਵਾਨੀ ਨੂੰ ਕੱਢ ਰਿਹਾ ਸੀ ਬਾਹਰ, ਕਿਉਂ ਉਹਦੀ ਕਿਰਦਾਰਕੁਸ਼ੀ ਕੀਤੀ ਜਾ ਰਹੀ ਹੈ, ਕਿਉਂ ਉਹਦੇ 'ਤੇ ਕਾਰਵਾਈ ਕੀਤੀ ਜਾ ਰਹੀ ਹੈ। ਕਿੰਨੇ ਨੌਜਵਾਨ ਸਾਡੇ ਜੇਲ੍ਹਾਂ ਸਿੱਟ ਤੇ, ਕੀ ਕਸੂਰ ਸੀ ਉਹਨਾਂ ਦਾ? ਕੋਈ ਅੱਜ ਤੱਕ ਇਹੋ ਜਿਹੀ ਗੱਲ ਸਾਹਮਣੇ ਆਈ ਆ? ਕਸੂਰਵਾਰ ਲੋਕ ਤਾਂ ਦੰਦ ਲਾਉਂਦੇ ਫਿਰਦੇ ਆ, ਚਿੱਟਾ ਜਿਹੜਾ ਪਹਿਲਾਂ ਨਾਲੋਂ ਵੱਧ ਗਿਆ, ਪੁੱਤ ਮਾਰਨ ਵਾਲੇ ਲੋਕ ਤਾਂ ਸ਼ਰੇਆਮ ਘੁੰਮ ਰਹੇ ਆ, ਉਹਨਾਂ ਨੂੰ ਕਿਉਂ ਨਹੀਂ ਫੜਿਆ ਜਾਂਦਾ? ਕੀ ਤੁਸੀਂ ਸਾਬਤ ਕਰਨਾ ਚਾਹੁੰਦੇ ਹੋ 40-50 ਹਜ਼ਾਰ ਦੀ ਮਿਲਟਰੀ ਕਾਹਦੇ ਲਈ ਬੁਲਾਈ ਆ? ਭਗਵੰਤ ਮਾਨ ਦਿੱਲੀ ਗਿਆ, ਅਮਿਤ ਸ਼ਾਹ ਨੂੰ ਕਿਹਾ ਵੀ ਲਿਆਓ G20 ਦੇ ਬਹਾਨੇ ਮਿਲਟਰੀ। ਜੇ ਉਹਦੇ ਤੇ 307 ਦਾ ਪਰਚਾ ਯਾਰ, ਉਹ ਘਰੇ ਰਹਿੰਦਾ ਹੈ, ਜਾਓ ਘਰੇ ਉਹਨੂੰ ਫੜ ਲਓ, ਕੌਣ ਰੋਕਦਾ? 2 ਗੱਡੀਆਂ ਲੈ ਜਾਓ, 4 ਲੈ ਜਾਓ, 10 ਲੈ ਜਾਓ ਪੁਲਿਸ। ਉਹਦਾ ਬਾਪ ਕਹਿ ਰਿਹਾ ਖੁਦ ਭਾਈ ਅਮਰਪਾਲ ਸਿੰਘ ਦਾ ਕਿ ਜੇ ਮੇਰੇ ਬੱਚੇ ਤੇ ਕੋਈ ਕਾਰਵਾਈ ਕਰਨੀ ਸੀ, ਸਵੇਰੇ 8-8:30 ਘਰੋਂ ਨਿਕਲਦਾ, ਜਦੋਂ ਮਰਜ਼ੀ ਫੜ ਸਕਦੇ ਆ। ਕਿਉਂ ਖਾਸ ਦਿਨ ਚੁਣਿਆ ਗਿਆ? ਕਿਉਂ ਇਸ ਤਰ੍ਹਾਂ ਦਾ ਆਪਰੇਸ਼ਨ ਦਿਖਾਉਣ ਦੀ ਕੋਸ਼ਿਸ਼ ਕੀਤੀ ਗਈ ਜਿਵੇਂ ਬਹੁਤ ਵੱਡਾ ਅਸੀਂ ਇੱਕ ਅੱਤਵਾਦੀ ਫੜਨਾ ਹੈ, ਬਹੁਤ ਵੱਡਾ ਦੇਸ਼ ਧਰੋਹੀ ਫੜਨਾ ਹੈ? ਸੋ ਇਹ ਸਮਝਣ ਦੀ ਲੋੜ ਹੈ ਕਿ ਇਹ ਸਿਰਫ ਸਿਆਸੀ ਲੋਕ ਸਿਰਫ ਵੋਟਾਂ ਵਾਸਤੇ ਸਿੱਖਾਂ ਦੀ ਕਿਰਦਾਰਕੁਸ਼ੀ ਔਰ ਸਿੱਖਾਂ ਦੇ ਘਰੇ ਜੰਮ ਕੇ, ਤੁਸੀਂ ਇੱਕ ਗੱਲ ਸਮਝੋ, ਐਡੇ ਸਰਾਪੇ ਹੋਏ ਲੋਕ ਨੇ ਇਹ। ਭਗਵੰਤ ਮਾਨ ਸਿੰਘ ਨਹੀਂ ਲੱਗਦਾ, ਰਾਜਾ ਵੜਿੰਗ ਸਿੰਘ ਨਹੀਂ ਲੱਗਦਾ, ਰਵਨੀਤ ਬਿੱਟੂ ਸਿੰਘ ਨਹੀਂ ਲੱਗਦਾ, ਵਿਕਰਮ ਮਜੀਠੀਆ ਸਿੰਘ ਨਹੀਂ ਲੱਗਦਾ। ਸਿੱਖਾਂ ਦੇ ਘਰੇ ਪੈਦਾ ਹੋ ਕੇ ਇਹਨਾਂ ਦੇ ਨਾਂ ਨਾਲ ਸਿੰਘ ਨਹੀਂ ਲੱਗਦਾ। ਇਹ ਕਿੱਡੇ ਸਰਾਪੇ ਹੋਏ ਲੋਕ ਨੇ। ਤੇ ਇਹਨਾਂ ਨੂੰ ਕਿਉਂਕਿ ਸਿੰਘ ਲਫ਼ਜ਼ ਦੀ, ਸਿੰਘ ਸ਼ਬਦ ਦੀ ਪਰਿਭਾਸ਼ਾ ਹੀ ਬੜੀ ਵੱਡੀ ਹੈ, ਬੜੀ ਵੱਡੀ ਮਹਾਨਤਾ ਹੈ, ਤੇ ਇਹ ਵਾਂਝੇ ਨੇ ਉਸ ਚੀਜ਼ ਤੋਂ ਲੋਕ ਜੀ। ਇਹ ਆਪਣੇ ਨਾਮ ਨਾਲ ਸਿੰਘ ਨਹੀਂ ਲਾਉਂਦੇ। ਕੁਦਰਤ ਦਾ ਵਰਤਾਰਾ ਦੇਖੋ ਕਿ ਇਹ ਸਰਾਪੇ ਹੋਏ ਲੋਕ ਨੇ ਕੁਦਰਤ ਵੱਲੋਂ। ਔਰ ਦੇਖੋ ਰਾਜਨੀਤਿਕ ਲੋਕਾਂ ਨੂੰ ਜਿਹੜੇ ਅੱਜ ਪੰਜਾਬ ਦੇ ਉੱਤੇ, ਪੰਜਾਬ ਦੀ ਜਵਾਨੀ ਦੇ ਉੱਤੇ ਇਹ ਜ਼ੁਲਮ ਕਰ ਰਹੇ ਆ, ਮੈਂ ਉਹਨਾਂ ਨੂੰ ਕਹਿਣਾ ਕਿ ਆਟਾ, ਦਾਲ, ਬਿਜਲੀ ਅਸੀਂ ਖਰੀਦ ਲਾਂਗੇ। ਉਹ ਹੱਥ ਬੰਨੇ ਤੁਹਾਡੇ ਮੂਹਰੇ, ਇਹ ਮਾਵਾਂ ਦੇ ਹੀਰੇ ਪੁੱਤ ਨਹੀਂ ਲੱਭਣੇ, ਇਹਨਾਂ ਨੂੰ ਨਹੀਂ ਲੱਭ ਸਕਦੇ ਅਸੀਂ। ਤੇ ਪਰ ਮੈਂ ਲੋਕਾਂ ਨੂੰ ਬੇਨਤੀ ਕਰਦਾ ਕਿ ਲੋਕ, ਰਾਜਨੀਤਿਕ ਲੋਕਾਂ ਨੂੰ ਸਜ਼ਾ ਦੇਣੀ ਸਿੱਖਣ, ਕਿਵੇਂ ਦੇਣੀ ਆ। ਸਮਾਂ ਆਊਗਾ ਮੂਹਰੇ, ਇਹ ਗੱਲਾਂ ਦੀਆਂ ਗੰਢਾਂ ਬੰਨ੍ਹ ਲਓ ਆਪਦੇ ਮਨ ਦੇ ਵਿੱਚ ਕਿ ਸਾਡੇ ਪੁੱਤਰਾਂ ਨਾਲ, ਸਾਡੇ ਬੱਚਿਆਂ ਨਾਲ ਆ ਕੁਛ ਹੋਇਆ ਸੀ,
ਤੇ ਅਸੀਂ ਆਉਣ ਵਾਲੇ ਸਮੇਂ ਦੇ ਵਿੱਚ ਜਦੋਂ ਵੋਟਾਂ ਆਉਣੀਆਂ, ਚਾਹੇ ਉਹ ਜਲੰਧਰ ਦੀ ਚੋਣ ਹੋਵੇ, ਚਾਹੇ ਉਸ ਤੋਂ ਬਾਅਦ 2024 ਦੀ ਚੋਣ ਆ ਤੇ 2027 ਦੀ ਚੋਣ ਆ, ਇਹ ਪੱਲੇ ਬੰਨ ਲਓ ਕੌਣ ਤੁਹਾਡੇ ਹੱਕ 'ਚ ਖੜਾ ਸੀ ਤੇ ਕੌਣ ਤੁਹਾਡੇ ਵਿਰੋਧ 'ਚ ਖੜਾ ਸੀ, ਕਿਹੜਾ ਤੁਹਾਡੇ ਹੱਕ 'ਚ ਭੁਗਤਿਆ ਤੇ ਕਿਹੜਾ ਸੈਂਟਰ ਦੇ ਸਟੇਟ ਦੇ ਹੱਕ 'ਚ ਭੁਗਤਿਆ। ਇਹ ਰਾਜਨੀਤਿਕ ਲੋਕਾਂ ਨੂੰ ਸਬਕ ਸਿਖਾਉਣਾ ਬਹੁਤ ਜ਼ਰੂਰੀ ਆ। ਇੱਕ ਚੀਜ਼ ਨੋਟ ਕਰੋ, ਕਦੇ ਵੀ ਨਹੀਂ ਆਏ ਹੋਇਆ ਕਿ ਕੋਈ ਸਿਆਸੀ ਜਮਾਤ ਸੱਤਾ 'ਚ ਆਈ ਹੋਵੇ ਤੇ ਉਹਨੂੰ ਵੋਟਾਂ ਪਾਉਣ ਵਾਲੇ ਲੋਕ ਵੀਡੀਓ ਬਣਾ ਕੇ ਚੈਨਲਾਂ ਤੇ ਸੋਸ਼ਲ ਮੀਡੀਆ ਤੇ ਪੋਸਟ ਕਰਨ ਕਿ ਅਸੀਂ ਬਹੁਤ ਪਛਤਾ ਰਹੇ ਹਾਂ ਜੀ ਆਮ ਆਦਮੀ ਪਾਰਟੀ ਨੂੰ ਵੋਟਾਂ ਪਾ ਕੇ। ਪਹਿਲੀ ਵਾਰ ਹੋਇਆ ਹੈ। ਵੋਟਾਂ ਪਾਉਣ ਵਾਲੇ ਲੋਕ, ਬਾਹਰਲੇ ਮੁਲਕਾਂ 'ਚ ਬੈਠੇ ਲੋਕ, ਨੌਜਵਾਨਾਂ ਦੀਆਂ ਮੈਨੂੰ ਵੀਡੀਓ ਆਉਂਦੀਆਂ ਕਿ ਯਾਰ ਅਸੀਂ ਤਾਂ ਆਪਣੇ ਮਾਪਿਆਂ ਨੂੰ, ਆਪਣੇ ਭੈਣ ਭਾਈਆਂ ਨੂੰ, ਆਪਣੇ ਦੋਸਤਾਂ ਮਿੱਤਰਾਂ ਨੂੰ, ਆਪਦੇ ਪਿੰਡ ਵਾਲਿਆਂ ਨੂੰ ਬਹੁਤ ਬੇਨਤੀਆਂ ਕੀਤੀਆਂ ਕਿ ਵੋਟ ਆਮ ਆਦਮੀ ਪਾਰਟੀ ਨੂੰ ਪਾਉਣੀ ਹੈ, ਪਰ ਅਸੀਂ ਅੱਜ ਬਹੁਤ ਵੱਡੀ ਭੁੱਲ ਕਰ ਚੁੱਕੇ ਹਾਂ। ਅਸੀਂ ਬਹੁਤ ਪਛਤਾਵਾ ਸਾਨੂੰ ਇਸ ਗੱਲ ਦਾ। ਸਾਨੂੰ ਪੰਜਾਬੀਓ ਮਾफ़ ਕਰਿਓ ਵੀ ਅਸੀਂ ਤੁਹਾਡੇ ਪੈਰਾਂ ਦੇ ਵਿੱਚ ਕੁਹਾੜਾ ਮਾਰਿਆ, ਅਸੀਂ ਦੋਸ਼ੀ ਹਾਂ। ਕਦੇ ਹੋਇਆ ਇਸ ਤਰ੍ਹਾਂ ਦਾ ਮਾਹੌਲ? ਇਹਨੂੰ ਬਦਲਾਅ ਕਹਿੰਦੇ ਆ। ਇਹ ਬਦਲਾਅ ਆਇਆ ਹੈ ਕਿ ਲੋਕਾਂ ਨੇ 11 ਮਹੀਨਿਆਂ ਦੇ ਵਿੱਚ, 12 ਮਹੀਨਿਆਂ ਦੇ ਵਿੱਚ ਲੋਕ ਅੱਕ ਚੁੱਕੇ ਆ। ਲੋਕ ਇਹਨਾਂ ਦਾ ਚਿਹਰਾ ਸਾਹਮਣੇ ਆ ਚੁੱਕਿਆ। ਇਹਨਾਂ ਦਾ ਨਫ਼ਰਤ ਵੰਡੀ ਜਾ ਰਹੀ ਆ ਪੰਜਾਬ ਦੇ ਵਿੱਚ। ਨਾ ਨਫ਼ਰਤ ਵੰਡੋ ਭਗਵੰਤ ਮਾਨ ਜੀ। ਤੁਸੀਂ ਪੰਜਾਬੀਆਂ ਨੂੰ ਸੁਨੇਹਾ ਦੇਣਾ ਸੀ, ਨੈੱਟ ਬੰਦ ਕਰਕੇ ਤੁਸੀਂ ਕੀ ਸੁਨੇਹਾ ਦੇ ਰਹੇ ਹੋ ਹਿੰਦੀ 'ਚ ਸਾਨੂੰ? ਤੁਸੀਂ ਮਾਸੀ ਨਾਲ ਮੋਹ ਕਰ ਰਹੇ ਹੋ, ਮਾਂ ਨੂੰ ਛੱਡ ਕੇ। ਤੁਸੀਂ ਸੁਨੇਹਾ ਦੇ ਰਹੇ ਹੋ ਹਿੰਦੀ ਦੇ ਵਿੱਚ, ਉਪਦੇਸ਼ ਦੇ ਰਹੇ ਹੋ, ਜਦ ਕਿ ਤੁਸੀਂ ਸਰਕੂਲਰ ਕੱਢਿਆ, ਤੁਸੀਂ ਰੌਲਾ ਪਾਉਂਦੇ ਹੋ ਕਿ ਦੁਕਾਨਾਂ ਦੇ ਨਾਂ, ਸੜਕਾਂ ਦੇ ਉੱਤੇ ਜਿਹੜੀ ਪੰਜਾਬੀ ਲਿਖੀ ਜਾਵੇ, ਤੇ ਤੁਸੀਂ ਹਿੰਦੀ ਦੇ ਵਿੱਚ ਕਿਹਨੂੰ ਭਾਸ਼ਣ ਸੁਣਾਉਣਾ ਚਾਹੁੰਦੇ ਸੀ? ਦੂਜੇ ਸੂਬਿਆਂ ਦੇ ਵਿੱਚ ਲਾਹਾ ਖੱਟਣ ਦੀ ਕੋਸ਼ਿਸ਼ ਕਰ ਰਹੇ ਹੋ ਆਉਣ ਵਾਲੇ ਸਮੇਂ 'ਚ ਚੋਣਾਂ ਦਾ, ਰਾਸ਼ਟਰਵਾਦ ਦਾ ਸੁਨੇਹਾ ਦੇ ਕੇ। ਤੁਸੀਂ ਕਿਹੜੇ ਪਾਸਿਓਂ ਰਾਸ਼ਟਰਵਾਦੀ ਹੋ? ਤੁਸੀਂ ਭਰਾਵਾਂ ਦੀ ਜੰਗ ਕਰਵਾਉਣੀ ਚਾਹੁੰਦੇ ਹੋ ਪੰਜਾਬ 'ਚ। ਪਰ ਪੰਜਾਬ ਦੇ ਲੋਕ ਚੰਗੇ ਆ, ਗੁਰਾਂ ਦੇ ਨਾਂ ਤੇ ਵਸਦਾ ਪੰਜਾਬ ਆ। ਇਸ ਕਰਕੇ ਪੰਜਾਬ 'ਚ ਭਾਈਚਾਰਕ ਸਾਂਝ ਨੂੰ ਬਿਲਕੁਲ ਵੀ ਖਤਰਾ ਨਹੀਂ। ਹਾਂ, ਖਤਰਾ ਹੋ ਸਕਦਾ ਲੀਡਰਾਂ ਦੀਆਂ ਕੁਰਸੀਆਂ ਨੂੰ ਹੋ ਸਕਦਾ, ਜਿਨ੍ਹਾਂ ਕੁਰਸੀਆਂ ਨੂੰ ਬਚਾਉਣ ਦੀ ਖਾਤਰ ਇਹੋ ਜਿਹੇ ਵਰਤਾਂਤ ਸਿਰਜੇ ਜਾ ਰਹੇ। ਪਿਛਲੇ ਦਿਨੀ ਜਿਵੇਂ ਆਪਾਂ ਗੱਲ ਕਰੀਏ ਭਗਤ ਸਿੰਘ ਦਾ ਸ਼ਹੀਦੀ ਦਿਹਾੜਾ ਲੰਘਦਾ ਤਾਂ ਭਗਵੰਤ ਮਾਨ ਦਾ ਇੱਕ ਟਵੀਟ ਵੀ ਆਉਂਦਾ, ਖਬਰਾਂ ਦੇ ਵਿੱਚ ਵੀ ਕਾਫੀ ਦੇਖਣ ਨੂੰ ਮਿਲਦੇ ਨੇ ਕਿ ਭਗਵੰਤ ਮਾਨ ਉੱਥੇ ਜਾਂਦੇ ਨੇ ਤੇ ਉੱਥੇ ਬੋਲਦੇ ਨਜ਼ਰ ਆਉਂਦੇ ਨੇ ਕਿ 22-23 ਸਾਲ ਦੀ ਉਮਰ ਦੇ ਜਿਹੜੇ ਸੀਗੇ ਰਾਜਗੁਰੂ ਸੁਖਦੇਵ ਤੇ ਭਗਤ ਸਿੰਘ ਹੋਰਿਆਂ ਨੂੰ ਫਾਂਸੀ ਤੇ ਦੇ ਦਿੱਤਾ ਗਿਆ ਸੀ ਸਮੇਂ ਦੀ ਹੁਕੂਮਤ ਨੇ। ਉਸ ਬਾਰੇ ਕੀ ਕਹੋਗੇ? ਦੇਖ, ਤੁਸੀਂ ਕੀ ਕਰ ਰਹੇ ਹੋ? ਤੁਸੀਂ ਦੂਜੀਆਂ ਹੁਕੂਮਤਾਂ ਤਾਂ ਲਾਹਣਤਾਂ ਪਾ ਰਹੇ ਹੋ ਤੇ ਤੁਸੀਂ ਕੀ ਕਰ ਰਹੇ ਹੋ ਪੰਜਾਬ ਦੀ ਜਵਾਨੀ ਨਾਲ? ਜੇ ਤੁਹਾਨੂੰ ਇਸ ਗੱਲ ਦੀ ਚਿੰਤਾ ਹੈ ਕਿ ਪੰਜਾਬ ਦੀ ਜਵਾਨੀ ਨਾਲ ਇਹ ਕਿਉਂ ਹੋਇਆ, ਤੇ ਪਰ ਤੁਸੀਂ ਹੁਣ ਪੰਜਾਬ ਦੀ ਜਵਾਨੀ ਲਈ ਕਿਹੋ ਜਿਹਾ ਮਾਹੌਲ ਸਿਰਜ ਰਹੇ ਹੋ? ਤੁਸੀਂ ਲੋਕ ਕਹਿੰਦੇ ਸੀ ਨਾ ਕਿ ਅਸੀਂ ਨੌਕਰੀਆਂ ਦੇਵਾਂਗੇ, ਤੁਸੀਂ ਝੂਠੇ ਪਰਚੇ ਲੱਡੂਆਂ ਵਾਂਗੂ ਵੰਡ ਰਹੇ ਹੋ। NSA ਦਾ ਮਤਲਬ ਕੀ ਹੋਇਆ? ਉਹ ਜਿਹੜਾ ਵਿਚਾਰਾ ਭੋਲਾ ਭਾਲਾ ਜਿਹਾ ਹੈਗਾ ਪ੍ਰਧਾਨ ਮੰਤਰੀ, ਸ਼ਰੀਫ ਆਦਮੀ ਆ ਵਿਚਾਰਾ, ਹਾਸੇ ਮਜ਼ਾਕ ਦਾ ਪਾਤਰ ਆ, ਕਿਹੜੀ ਉਹਨੇ ਨੈਸ਼ਨਲ ਸਿਕਿਉਰਿਟੀ ਐਕਟ ਭੰਗ ਕਰਤਾ ਬਈ? ਕੀ ਗੁਨਾਹ ਕਰਤਾ ਉਹਨੇ? ਸਰਕਾਰ ਦੀਆਂ ਮਨਸ਼ਾਵਾਂ ਜਗਜ਼ਾਰ ਨਹੀਂ ਹੁੰਦੀਆਂ। ਔਰ ਸਰਕਾਰ ਦਾ ਹੱਥ ਫੋਕਾ ਬਣਿਆ ਹੈ ਮੀਡੀਆ, ਵਿਕਾਊ ਮੀਡੀਆ। ਉਹ ਪੰਜਾਬ ਦੇ ਵੀ ਮੀਡੀਆ ਵਾਲੇ ਹੈਗੇ ਆ, ਪੰਜਾਬ ਦੇ ਹੀ ਪੁੱਤ ਕਹਾਉਂਦੇ ਆ, ਸਾਡੇ ਪੰਜਾਬੀ ਭਰਾ ਏ। ਉਹ ਦਸਤੇ ਬਣੇ ਹੋਏ ਆ ਉਸ ਕੁਹਾੜੇ ਦੇ, ਜਿਹੜਾ ਕੁਹਾੜਾ ਪੰਜਾਬੀਆਂ ਦੇ ਗਿੱਟੇ ਵੱਢ ਰਿਹਾ ਹੈ। ਸੋ ਪੰਜਾਬ ਦੀ ਜਵਾਨੀ ਨੂੰ ਬਚਾਉਣ ਦਾ ਸੰਕਲਪ ਲੈ ਕੇ ਸੱਤਾ 'ਚ ਆਉਣ ਵਾਲੇ ਪੰਜਾਬ ਦੀ ਜਵਾਨੀ ਦੇ ਕਾਤਲ ਬਣਨ ਦੇ ਰਾਹ ਤੁਰੇ ਪਏ ਆ ਜੀ। ਜੇਕਰ ਗੱਲ ਕਰੀਏ, ਪਿਛਲੇ ਦਿਨੀ ਫਰੀਦਕੋਟ ਦੇ ਵਿੱਚ ਕਾਫੀ ਇਕੱਠ ਹੁੰਦਾ ਨਜ਼ਰ ਆਉਂਦਾ ਹੈਗਾ ਕਿ ਬਹਿਮਲ ਕੋਟਕਪੂਰਾ ਗੋਲੀਕਾਂਡ ਦੇ ਜਿਹੜੇ ਦੋਸ਼ੀ ਨਾਮਜ਼ਦ ਹੋਏ ਨੇ ਪ੍ਰਕਾਸ਼ ਸਿੰਘ ਬਾਦਲ ਤੇ ਸੁਖਬੀਰ ਸਿੰਘ ਬਾਦਲ, ਉਸ ਤੋਂ ਬਾਅਦ ਉਮਰਾ ਨੰਗਲ, ਜਿਹੜੇ ਉਸ ਵਕਤ ਦੇ ਆਫੀਸਰ ਸੀ, ਉਹਨਾਂ ਨੂੰ ਵੀ ਉਸ ਦੇ ਵਿੱਚ ਨਾਮਜ਼ਦ ਕੀਤਾ ਗਿਆ ਸੀ, ਪਰ ਉਹਨਾਂ ਨੂੰ ਅਗਾਊਂ ਜ਼ਮਾਨਤ ਮਿਲ ਜਾਂਦੀ ਹੈ। ਇੱਕ ਵੱਡਾ ਇਕੱਠ ਨਜ਼ਰ ਆਉਂਦਾ, ਉਸ ਬਾਰੇ ਕੀ? ਕਿੰਨੀ ਮੰਦਭਾਗੀ ਗੱਲ ਹੈ ਕਿ ਪੰਜਾਬ ਨੂੰ ਲਾਂਬੂ ਲਾਉਣ ਦੀਆਂ ਕੋਸ਼ਿਸ਼ਾਂ ਹੋਈ ਜਾਂਦੀਆਂ ਸਰਕਾਰਾਂ ਵੱਲੋਂ, ਤੇ ਉਹ ਪੰਥਕ ਧਿਰਕ ਹੁੰਦੀ ਹੋਈ ਜਮਾਤ ਜਿਹਨੇ ਹੁਣ ਤੱਕ ਵੋਟਾਂ ਹੀ ਪੰਥ ਦੇ ਨਾਂ 'ਤੇ ਮੰਗੀਆਂ ਨੇ ਤੇ ਆਪੂ ਬਣਿਆ ਹੋਇਆ ਫਖਰੇ ਕੌਮ। ਉਹ ਭਾਈ ਤੁਸੀਂ ਕੋਈ ਜੰਗ ਨਹੀਂ ਜਿੱਤੀ, ਜਿਹੜਾ ਤੁਸੀਂ ਆਏ ਹੱਥ ਖੜੇ ਕਰ ਰਹੇ ਹੋ, ਜਿਹੜਾ ਤੁਸੀਂ ਲੋਕਾਂ ਨੂੰ ਨਾਅਰੇ ਲਾ ਰਹੇ ਹੋ, ਤੁਸੀਂ ਕੋਈ ਜੰਗ ਥੋੜ੍ਹੀ ਜਿੱਤੀ ਆ। ਤੁਹਾਨੂੰ ਜ਼ਮਾਨਤ ਹੀ ਮਿਲੀ ਆ ਅਦਾਲਤਾਂ ਦੇ ਵਿੱਚੋਂ, ਤੁਸੀਂ ਬਰੀ ਤਾਂ ਨਹੀਂ ਹੋਏ। ਤੁਹਾਡੇ 'ਤੇ ਦੋਸ਼ ਕਾਹਦੇ ਆ? ਤੁਸੀਂ ਸਿੱਖ ਨੌਜਵਾਨਾਂ ਦੇ ਕਾਤਲ ਹੋ, ਤੁਸੀਂ ਬਾਈਬਲ ਕੋਲ ਗੋਲੀਕਾਂਡ ਦੇ ਦੋਸ਼ੀ ਹੋ, ਤੁਸੀਂ ਗੁਰੂ ਸਾਹਿਬ ਦੀ ਬੇਅਦਬੀ ਦੇ ਦੋਸ਼ੀਆਂ ਦੀ ਪੁਸ਼ਤ ਪਨਾਹੀ ਕਰਨ ਵਾਲੇ ਹੋ, ਬੇਅਦਬੀ ਕਰਵਾਉਣ ਵਾਲੇ ਹੋ। ਤੁਹਾਨੂੰ ਸ਼ਰਮ ਨਹੀਂ ਆਉਂਦੀ? ਤੁਸੀਂ ਸੜਕਾਂ ਦੇ ਉੱਤੇ ਕਿਵੇਂ ਗੰਦ ਲਾਉਂਦੇ ਫਿਰਦੇ ਹੋ? ਔਰ ਜਿਨ੍ਹਾਂ ਦੀ ਖਾਤਰ, ਜਿਹੜੇ ਪੰਜਾਬ ਦੇ ਪੁੱਤ, ਪੰਜਾਬ ਦੀ ਸਿੱਖ ਜਵਾਨੀ ਜਿਹੜੀ ਜੇਲ੍ਹਾਂ 'ਚ ਧੱਕੀ ਜਾ ਰਹੀ ਹੈ, ਉਹਨਾਂ ਦੀ ਖਾਤਰ ਤੁਸੀਂ 2 ਲਫ਼ਜ਼ ਬੋਲਣ ਦੀ ਬਜਾਏ ਤੁਸੀਂ ਆਪ ਦਾ ਇਕੱਠ ਕਰਕੇ ਆਪਦੀ ਸ਼ਕਤੀ ਪ੍ਰਦਰਸ਼ਨ ਕਰ ਰਹੇ ਹੋ। ਔਰ ਦੇਸ਼ ਤੁਹਾਡੇ ਦੇ ਕਾਹਦੇ ਲੱਗੇ ਹੋਏ ਆ? ਗੁਰੂ ਸਾਹਿਬ ਦੀ ਬੇਅਦਬੀ ਕਰਵਾਉਣ ਦੇ, ਦੋਸ਼ੀਆਂ ਦੀ ਪੁਸ਼ਤ ਪਨਾਹੀ ਕਰਨ ਦੇ, ਨਸ਼ਾ ਵੇਚਣ ਦੇ। ਕੀ ਸਿੱਖਾਂ ਦਾ ਇਖਲਾਕ ਇਹੋ ਜਿਹਾ ਸੀ? ਔਰ ਸਿੱਖਾਂ ਦਾ ਕਿਰਦਾਰ ਕਿਸੇ ਜਿੰਨੀ ਬਾਦਲਾਂ ਨੇ ਕੀਤੀ ਹੈ ਨਾ, ਜਿੰਨਾ ਸਿੱਖਾਂ ਦਾ ਕਿਰਦਾਰ ਥੱਲੇ ਸਿੱਟਿਆ ਹੈ ਇਹਨਾਂ ਨੇ ਤੇ ਇਹਦੇ ਰਿਸ਼ਤੇਦਾਰਾਂ ਨੇ, ਮੈਨੂੰ ਨਹੀਂ ਲੱਗਦਾ ਕਿਸੇ ਹੋਰ ਨੇ ਸਿੱਟਿਆ ਹੋਊਗਾ। ਸੋ ਇਹ ਬਹੁਤ ਮੰਦਭਾਗਾ ਹੈ। ਇਹ ਵੀ ਮੰਦਭਾਗਾ ਹੈ, ਸ਼੍ਰੋਮਣੀ ਕਮੇਟੀ ਦੀ ਚੁੱਪ ਮੰਦਭਾਗੀ ਆ, ਅਕਾਲ ਤਖਤ ਸਾਹਿਬ ਦੇ ਜਥੇਦਾਰ ਦੀ ਚੁੱਪ ਮੰਦਭਾਗੀ ਹੈ, ਜਿਨ੍ਹਾਂ ਦੀ ਜ਼ਿੰਮੇਵਾਰੀ ਬਣਦੀ ਹੈ ਪੰਜਾਬ ਦੀ ਜਵਾਨੀ ਦਾ ਜਿੰਮਾ ਚੱਕਣ ਦੀ। ਇੱਕ ਸਲਾਹਯੋਗ ਫੈਸਲਾ ਹੈ ਹਜੂਰੀ ਰਾਗੀ ਸਾਹਿਬਾਨਾਂ ਦਾ,
ਉਹਨਾਂ ਨੇ ਇਕੱਠੇ ਹੋ ਕੇ ਕਿਹਾ ਕਿ ਅਸੀਂ ਆਉਣ ਵਾਲਾ ਫੈਸਲਾ ਤੁਹਾਨੂੰ ਸੁਣਾਵਾਂਗੇ, ਅਸੀਂ ਪ੍ਰੋਗਰਾਮ ਉਲੀਕਾਂਗੇ। ਜੋ ਜਿਹੜੇ ਗੁਰੂ ਸਾਹਿਬ ਦੀ ਹਜ਼ੂਰੀ ਦੇ ਵਿੱਚ ਤਾਬੇ ਦੇ ਵਿੱਚ ਗੁਰੂ ਘਰ ਦੇ ਕੀਰਤਨੀਏ ਨੇ, ਉਹਨਾਂ ਸਾਰਿਆਂ ਨੇ ਰਲ ਕੇ ਕਿਹਾ ਕਿ ਅਸੀਂ ਇਸ ਸਰਕਾਰ ਦੇ ਵਰਤਾਰੇ ਦੇ ਖਿਲਾਫ ਹਾਂ ਤੇ ਅਸੀਂ ਅੰਮ੍ਰਿਤਪਾਲ ਸਿੰਘ ਤੇ ਉਹਦੇ ਸਾਥੀਆਂ ਨੂੰ ਛੁਡਾਉਣ ਲਈ ਅਸੀਂ ਸੰਘਰਸ਼ ਵਿੱਢਾਂਗੇ। ਉਹ ਵੀ ਉਸ ਦਰਬਾਰ ਦੇ ਵਿੱਚ ਬੈਠਦੇ ਆ ਤੇ ਜਥੇਦਾਰ ਸਾਹਿਬ ਵੀ ਉੱਥੇ ਬੈਠਦੇ ਆ ਤੇ ਸ਼੍ਰੋਮਣੀ ਕਮੇਟੀ ਦੇ ਕਿੰਨੇ ਮੈਂਬਰ ਨੇ, ਸੈਂਕੜੇ, ਉਹ ਤਨਖਾਹਾਂ ਭੱਤੇ ਸਰਕਾਰ ਤੋਂ ਲੈ ਰਿਹਾ ਕਿ ਅਸੀਂ ਸਿੱਖਾਂ ਦੇ ਨੁਮਾਇੰਦੇ ਹਾਂ। ਪਰ ਸਿੱਖਾਂ ਦੀ ਗੱਲ ਕਰਨੀ ਹੁੰਦੀ ਹੈ, ਸਿੱਖਾਂ ਲਈ ਬੋਲਣਾ ਹੁੰਦਾ, ਅੱਜ ਕੋਈ ਨਜ਼ਰ ਨਹੀਂ ਆ ਰਿਹਾ। ਅੱਜ ਮਨਜਿੰਦਰ ਸਿੰਘ ਸਿਰਸਾ ਨਹੀਂ ਬੋਲਦਾ ਨਜ਼ਰ ਆ ਰਿਹਾ। ਅੱਜ ਕੋਈ ਹੋਰ ਸਿੱਖਾਂ ਦਾ ਵੱਡਾ ਆਗੂ ਜਿਹੜਾ ਭਾਜਪਾ 'ਚ ਗਏ ਨੇ, 4-5 ਹੁਣ ਮੰਤਰੀ ਰਲੇ ਸੀ ਕਾਂਗਰਸ ਦੇ, ਕੋਈ ਨਹੀਂ, ਸਭ ਆਪੋ ਆਪਣਾ ਮਾਸ ਬਚਾਉਣ ਲੱਗੇ ਹੋਏ ਆ। ਕਿਤੇ ਨਹੀਂ ਯਾਰ ਮੌਤ ਪੈਂਦੀ ਤੁਹਾਨੂੰ, ਜੀਵਨ ਇੱਕ ਵਾਰ ਮਿਲਿਆ, ਇਹ ਦਾਅ 'ਤੇ ਲੱਗਦਾ ਤਾਂ ਲੱਗ ਜਾਣ ਦਿਓ, ਕੋਈ ਫਰਕ ਨਹੀਂ ਪੈਂਦਾ। ਪਰ ਅਸੀਂ ਆਪਦੇ ਪੰਜਾਬ ਦੇ ਪੁੱਤਾਂ ਨੂੰ ਐਂ ਮਰਨ ਲਈ ਕਿਵੇਂ ਛੱਡ ਦਈਏ? ਅਕਾਲੀ ਦਲ ਦੇ ਵਿੱਚ ਵੱਲੋਂ ਪ੍ਰੈਸ ਕਾਨਫਰੰਸ ਕੀਤੀ ਜਾਂਦੀ ਹੈ, ਉਸ ਦੇ ਵਿੱਚ ਬਕਾਇਦਾ ਕਿਹਾ ਜਾਂਦਾ ਕਿ ਸਾਡੇ ਜਿਹੜੇ ਲੀਗਲ ਤੌਰ ਤੇ ਅਸੀਂ ਅਗਵਾਈ ਕਰਾਂਗੇ, ਫ੍ਰੀ ਦੇ ਵਿੱਚ ਜਿਹੜਾ ਕਿ ਕੰਮ ਕਰਾਂਗੇ, ਸਾਡੇ ਵਕੀਲ ਨੇ ਜਿਹੜੇ ਉਹ ਇਸ ਦੀ ਅਗਵਾਈ ਕਰਨ ਦੇ ਲਈ ਤਿਆਰ ਨੇ। ਚਲੋ ਇਹ ਵੀ ਸਮਝੋ ਗੱਲ ਨੂੰ। ਜਸਪਾਲ ਸਿੰਘ ਮੰਝਪੁਰ ਨੇ ਇੱਕ ਲਿਸਟ ਜਾਰੀ ਕੀਤੀ ਆ ਕਿ ਆਹ ਪੰਜਾਬ ਦੇ ਜਿਹੜੇ ਪੁੱਤ ਆ ਜਿਨ੍ਹਾਂ ਨੂੰ ਜੇਲ੍ਹਾਂ 'ਚ ਧੱਕਿਆ ਗਿਆ, ਜਿਨ੍ਹਾਂ ਦੀ ਗ੍ਰਿਫਤਾਰੀ ਹੋਈ ਆ। ਜਸਪਾਲ ਸਿੰਘ ਮੰਝਪੁਰ ਨੂੰ ਫੜ ਕੇ ਜੇਲ੍ਹ ਲੈ ਗਏ, ਤੁਹਾਨੂੰ ਪਤਾ ਹੋਣਾ। ਉਹਨੂੰ ਫੜ ਕੇ ਉਹਨੂੰ ਥਾਣੇ ਲੈ ਕੇ ਗਏ, ਪੁਲਿਸ ਉਹਦੇ 'ਤੇ ਪਰਚਾ ਦਰਜ ਹੋਇਆ। ਜਿਹੜੇ ਇਹਨਾਂ ਨੇ ਲੀਗਲ ਐਡਵਾਈਜ਼ਰ ਸ਼ੋਅ ਕੀਤੇ ਆ, ਉਹਨਾਂ ਨੂੰ ਕਿਉਂ ਨਹੀਂ ਕਿਸੇ ਨੇ ਪੁੱਛਿਆ? ਉਹਨਾਂ 'ਤੇ ਕਿਉਂ ਨਹੀਂ ਕਾਰਵਾਈ? ਉਹਨਾਂ ਨੂੰ ਕਿਉਂ ਨਹੀਂ ਪੁੱਛ ਕੇ ਚੋਰੀ? ਉਹ ਪਤਾ ਇਹਨਾਂ ਨੂੰ ਕਿਹਨੇ ਆਉਣਾ, ਇਹਨਾਂ ਕੋਲੇ ਹਾਰੇ ਹੰਭੇ ਹੋਏ ਲੋਕ ਆ, ਇਹਨਾਂ ਨੂੰ ਕਿਹਨੇ ਪੁੱਛਣਾ ਹੈ? ਉਹ ਜਿਹੜਾ ਬੰਦਾ ਪੈਰਵਾਈ ਕਰ ਰਿਹਾ, ਸਿਰਫ ਲਿਸਟ ਜਾਰੀ ਕਰਨਾ ਗੁਨਾਹ ਹੋ ਗਿਆ? ਸਿੱਖ ਨੌਜਵਾਨਾਂ ਦੀ ਜਾਣਕਾਰੀ ਦੇਣਾ ਗੁਨਾਹ ਹੋ ਗਿਆ? ਇਹ ਕਿਹੜਾ ਗੁਨਾਹ ਬਈ? ਅਸੀਂ ਇਹ ਵੀ ਨਹੀਂ ਕਰ ਸਕਦੇ? ਪੰਜਾਬ ਦੀਆਂ ਧੀਆਂ ਜਿਹੜੀਆਂ ਪ੍ਰਚਾਰ ਕਰਦੀਆਂ ਨੇ, ਜਿਹੜੀ ਪੱਤਰਕਾਰਤਾ ਦੇ ਖੇਤਰ 'ਚ ਨੇ, ਉਹਨਾਂ ਦੇ ਘਰਾਂ 'ਚ ਰੇਡਾਂ ਪੈ ਰਹੀਆਂ ਨੇ, ਲੇਡੀਜ਼ ਪੁਲਿਸ ਜਾ ਰਹੀ ਹੈ। ਕਿੱਧਰ ਨੂੰ ਗਈ ਹੈ ਇਹ ਪੰਜਾਬ ਦੀ ਗੱਲਬਾਤ? ਕਿੱਥੇ ਚਲਾ ਗਿਆ ਭਗਵੰਤ ਮਾਨ? ਤੇਰੇ ਉਹ ਸ਼ਬਦ ਜਿਹੜੇ ਪੰਜਾਬ ਨੂੰ ਬਚਾਉਣ ਲਈ ਕਹਿੰਦਾ ਹੁੰਦਾ ਸੀ, ਐਡੀ ਬੁਰੀ ਤਰ੍ਹਾਂ ਤੂੰ ਗੋਡੇ ਟੇਕ ਜਾਏਗਾ ਕੇਂਦਰ ਦੇ ਮੂਹਰੇ ਤੇ RSS ਦੇ ਮੂਹਰੇ, ਸੋਚਿਆ ਨਹੀਂ ਸੀ। ਜੀ ਬਿਲਕੁਲ। ਪੰਜਾਬ ਦੇ ਲੋਕਾਂ ਨੂੰ ਖਾਸ ਤੌਰ ਤੇ ਪੰਜਾਬੀਆਂ ਨੂੰ ਆਪਣੇ ਸਿਆਸੀ ਵਾਰਸ ਲੱਭਣੇ ਪੈਣੇ ਆ, ਚੁਣਨੇ ਪੈਣੇ ਆ, ਜਿਹੜੇ ਕੇਂਦਰ ਨਾਲ ਹਿੱਕ ਡਾਹ ਕੇ ਲੜਨ, ਜਿਹੜੇ ਅੱਖਾਂ 'ਚ ਅੱਖਾਂ ਪਾ ਕੇ ਗੱਲ ਕਰਨ ਕੇਂਦਰ ਦੀਆਂ 'ਚ, ਨਾ ਕਿ ਉਹ ਲੋਕ ਅੱਗੇ ਲਿਆਉਣੇ ਚਾਹੀਦੇ ਕਰਪਟ ਤੇ ਚੋਰ ਆ। ਜਿਹੜੇ ਚੋਰ ਤੇ ਕਰਪਸ਼ਨ ਕਰਨ ਵਾਲੇ ਲੋਕ ਹੋਣਗੇ, ਉਹ ਕਿੱਥੋਂ ਕੇਂਦਰ ਮੂਹਰੇ ਅੱਖ ਚੱਕ ਸਕਣਗੇ? ਬਰਾੜ ਸਾਹਿਬ, ਜਿਹੜੇ ਪੰਜਾਬ ਦੀ ਗੱਲ ਕਰਨ ਵਾਲੇ ਲੀਡਰ ਨੇ, ਉਹਨਾਂ ਨੇ ਆਪਦੀਆਂ ਪਾਰਟੀਆਂ ਬਣਾ ਕੇ ਦੇਖਣੀਆਂ। ਖਾਸ ਕਰਕੇ ਅਸੀਂ ਸੁਖਪਾਲ ਸਿੰਘ ਖਹਿਰਾ ਦੀ ਗੱਲ ਕਰਦੇ ਹਾਂ, ਉਹਨਾਂ ਨੇ ਆਪਦੀ ਪਾਰਟੀ ਬਣਾਈ ਪਰ ਉਹਦਾ ਸਾਥ ਨਹੀਂ ਦਿੱਤਾ ਕਿਸੇ ਨੇ। ਸਮਾਂ ਬਦਲ ਗਿਆ, ਕਿਉਂਕਿ ਲੋਕਾਂ ਨੂੰ ਉਮੀਦ ਸੀ ਕਿ ਤੀਜੀ ਧਿਰ ਆ ਗਈ ਆ ਤੇ ਖਰੇ ਇਹ ਸਾਡਾ ਕੁਝ ਸਵਾਰੂਗੀ। ਕਿਉਂਕਿ ਦਿੱਲੀ ਦੇ ਵਿੱਚ ਜਿਹੜਾ ਇਹਨਾਂ ਨੇ ਸਰਕਾਰ ਬਣਾਉਣ ਤੋਂ ਬਾਅਦ ਹੁਣ ਪੰਜਾਬ ਦੇ ਲੋਕਾਂ ਨੂੰ ਅਸਲ ਹੁਣ ਸਮਝ ਆਈ। ਅਸੀਂ ਤਾਂ ਸ਼ੁਰੂ ਤੋਂ ਕਹਿੰਦੇ ਸੀ ਕਿ ਇਸ਼ਤਿਹਾਰਾਂ ਦੀ ਸਰਕਾਰ ਹੈ, ਕਰਦੇ ਕੁਝ ਨਹੀਂ, ਸਿਰਫ ਤੇ ਸਿਰਫ ਇਸ਼ਤਿਹਾਰ ਦਿੰਦੇ ਆ। ਹੁਣ ਆਪਾਂ ਨੂੰ ਪਤਾ ਲੱਗ ਗਿਆ ਪੰਜਾਬੀਆਂ ਨੂੰ ਕਿ ਪੰਜਾਬ 'ਚ ਕਿਹੜਾ ਵਿਕਾਸ ਹੋਇਆ ਹੈ, ਇਸ਼ਤਿਹਾਰਬਾਜ਼ੀ ਰਾਹੀਂ ਜਿਹੜਾ ਦੂਜਿਆਂ ਸੂਬਿਆਂ 'ਚ ਦਿਖਾਉਣ ਦਾ ਯਤਨ ਕੀਤਾ ਜਾ ਰਿਹਾ। ਸੋ ਆਊਗੀ ਸਿਆਸੀ ਧਿਰ, ਚੰਗੇ ਲੋਕਾਂ ਦੀ ਇੱਕ ਧਿਰ ਬਣੂਗੀ, ਖੇਤਰੀ ਪਾਰਟੀ ਬਣੂਗੀ, ਜਿਹੜੇ ਲਾਈਕ ਮਾਈਂਡਡ ਲੋਕ ਨੇ, ਹਮ ਖਿਆਲ ਲੋਕ ਨੇ, ਜਿਨ੍ਹਾਂ ਦੇ ਪੰਜਾਬ ਨੂੰ ਬਚਾਉਣ ਵਾਲੇ ਪੁੱਤ ਨੇ, ਉਹ ਕੋਈ ਵੀ ਹੋ ਸਕਦੇ ਨੇ, ਹੋਣਗੇ ਇਕੱਠੇ। ਲੋਕਾਂ ਨੇ ਹੁਣ ਸਿਆਸੀ ਜਮਾਤਾਂ ਤੋਂ ਕਿਨਾਰਾ ਕਰ ਲੈਣਾ ਹੈ, ਕਿਰਦਾਰਾਂ ਨੂੰ ਵੋਟਾਂ ਪਾਉਣਗੇ ਲੋਕ। ਕਿਰਦਾਰਾਂ ਵੱਲ ਵੇਖਣਾ ਚਾਹੀਦਾ ਸਾਨੂੰ। ਜ਼ਰੂਰੀ ਨਹੀਂ ਹੋਵੇ ਕਿ ਕੋਈ ਕਿਸੇ ਸਿਆਸੀ ਜਮਾਤ ਨਾਲ ਜੁੜ ਕੇ ਹੀ ਤੁਹਾਡਾ ਫਾਇਦਾ ਜਾਂ ਤੁਹਾਡੀ ਰਾਖੀ ਕਰ ਸਕਦਾ ਹੈ। ਇੱਕ ਇਕੱਲਾ ਹੋਵੇ ਕੋਈ ਚੁਣਿਆ ਹੋਇਆ। ਆ ਹੁਣ 117 ਦੇ ਵਿੱਚ ਇੱਕ ਬੰਦਾ ਬੋਲਿਆ, ਇੱਕ ਮੈਂ ਵਿਰੋਧੀ ਪਾਰਟੀ ਆ ਬੇਸ਼ੱਕ, ਮਨਪ੍ਰੀਤ ਸਿੰਘ ਯਾਲੀ ਸਾਹਿਬ, ਜੇ ਉਹਦੀ ਸ਼ਲਾਘਾ ਕਰਦੇ ਹਾਂ। ਜ਼ਰੂਰੀ ਨਹੀਂ ਕਿ ਅਸੀਂ ਸਿਆਸੀ ਵਿਰੋਧੀ ਹਾਂ ਤੇ ਅਸੀਂ ਹਮੇਸ਼ਾ ਵਿਰੋਧ ਹੀ ਕਰਨਾ ਹੈ। ਉਸ ਆਪਦੇ ਵੱਡੇ ਭਰਾ ਦੀ ਮੈਂ ਸ਼ਲਾਘਾ ਕਰਦਾ ਕਿ ਉਹਨੇ ਵੀ ਸਿਆਸਤ ਦੇ ਸੌੜੇ ਹਿੱਤਾਂ ਤੋਂ ਉੱਪਰ ਉੱਠ ਕੇ ਇਹ ਨੌਜਵਾਨਾਂ ਦੀ ਹਮਾਇਤ ਕੀਤੀ। ਸੋ ਇਹ ਇਸ ਤਰ੍ਹਾਂ ਹੋਣਾ ਚਾਹੀਦਾ ਕਿ ਸਿਆਸੀ ਜਮਾਤਾਂ ਦੇ ਜਿਹੜੇ ਭਾਸ਼ਣ ਦਿੱਤੇ ਹੋਏ ਆ, ਸਕ੍ਰਿਪਟਾਂ ਦਿੱਤੀਆਂ ਹੋਈਆਂ, ਜਿਵੇਂ ਰਾਜੇ ਵੜਿੰਗ, ਰਵਨੀਤ ਬਿੱਟੂ ਹੋਣੀ ਪੜ੍ਹਦੇ RSS ਦੀਆਂ ਸਕ੍ਰਿਪਟਾਂ, BJP ਦੀਆਂ, ਸੋ ਉਸ ਤਰ੍ਹਾਂ ਨਹੀਂ ਹੋਣਾ ਚਾਹੀਦਾ। ਇਹਦੇ 'ਤੇ ਵੀ ਤਾਂ ਦਬਾਅ ਪਾਇਆ ਸੀ ਬਾਦਲਾਂ ਨੇ ਕਿ ਵੀ ਤੂੰ ਅਲੱਗ ਥਲੱਗ ਹੋ ਕੇ ਕਿਉਂ ਚੱਲਦਾ, ਪਰ ਉਹਦੇ ਸਟੈਂਡ ਦੀ ਕਦਰ ਕਰਨੀ ਚਾਹੀਦੀ ਹੈ। ਚਾਹੇ ਕਿਸੇ ਜਮਾਤ 'ਚ ਹੋਵੇ, ਕੋਈ ਜਿਹੜਾ ਚੰਗਾ ਕੰਮ ਕਰਦਾ ਸਿਆਸੀ ਆਗੂ, ਉਹ ਕਿਸੇ ਵੀ ਜਮਾਤ 'ਚ ਹੋ ਸਕਦਾ, ਉਹਦੀ ਸ਼ਲਾਘਾ ਕਰਨੀ ਬਣਦੀ ਹੈ। ਸੋ ਇਸ ਤਰ੍ਹਾਂ 117 ਦੇ ਦੋ ਉੱਪਰ 115 ਦੇ ਮੂੰਹ ਤੋਂ ਸੱਪ ਹੀ ਸੁੰਘ ਗਿਆ। ਕਿਉਂ ਨਹੀਂ ਬੋਲਦੇ? ਉਹ ਬੋਲਣਾ ਚਾਹੀਦਾ, ਉਹਨਾਂ ਨੂੰ ਗੱਲ ਕਰਨੀ ਚਾਹੀਦੀ ਹੈ। ਆਉਣ ਵਾਲੇ ਸਮੇਂ ਦੇ ਵਿੱਚ ਉਹ ਗੱਲ ਹੋਊਗੀ ਜਿਹੜਾ ਸ਼ੇਰ ਭਗਵੰਤ ਮਾਨ ਬੋਲਦੇ ਹੁੰਦੇ ਸੀ ਕਿ ਪਿੱਪਲ ਦੇ ਪੱਤਿਆਂ ਵੇ ਕਾਹਦੀ ਖੜ ਲਾਈਏ, ਝੜ ਗਏ ਪੁਰਾਣੇ ਰੁੱਤ ਨਵਿਆਂ ਦੇ, ਨਵੇਂ ਆਉਣਗੇ। ਪੁਰਾਣੇ ਤਾਂ ਝੜਦੇ ਹੀ ਰਹਿੰਦੇ ਆ ਨਾ। ਜੇ ਪੱਤੇ ਝੜਨ ਦੀ ਗੱਲ ਹੋਈ ਆ, ਚਲੇ ਤਾਂ ਸਭ ਨੇ ਜਾਣਾ। ਸਮਝਣ ਵਾਲੀ ਗੱਲ ਤਾਂ ਰਜਿੰਦਰ ਸਿੰਘ ਇਹੀ ਆ ਕਿ ਚਲੇ ਸਭ ਨੇ ਜਾਣਾ ਹੈ। ਜੀਵਨ ਇੱਕ ਵਾਰ ਮਿਲਿਆ ਹੈ, ਉਸ ਜੀਵਨ ਦੇ ਵਿੱਚ ਤੁਸੀਂ ਕਰਕੇ ਕੀ ਜਾਂਦੇ ਹੋ, ਜਿਉਂ ਕੇ ਕਿਵੇਂ ਜਾਂਦੇ ਹੋ ਉਸ ਜੀਵਨ ਨੂੰ, ਉਹ ਮਾਇਨੇ ਰੱਖਦਾ ਹੈ। ਤੁਸੀਂ ਕਿਹੜੇ ਅਹੁਦਿਆਂ 'ਤੇ ਬੈਠ ਕੇ ਜਾਂਦੇ ਹੋ, ਇਹ ਚੀਜ਼ਾਂ ਮਾਇਨੇ ਨਹੀਂ ਰੱਖਦੀਆਂ। 5 ਵਾਰ ਦਾ ਬਣਿਆ ਹੋਇਆ ਮੁੱਖ ਮੰਤਰੀ ਲੋਕਾਂ ਦੇ ਨੱਕੋਂ ਮੂੰਹੋਂ ਲੈ ਗਿਆ ਨਾ, ਅਦਾਲਤਾਂ ਦੇ ਵਿੱਚ ਤਰੀਕਾਂ ਭੁਗਤਦਾ ਫਿਰਦਾ, ਉਹਦੇ ਤਾਂ ਮਾਇਨੇ ਨਹੀਂ ਰੱਖਦੇ। ਫਿਰ ਉਹ ਰੌਲਾ ਤਾਂ ਕਿਰਦਾਰ ਦਾ ਆ ਗਿਆ ਨਾ।
ਤੁਸੀਂ ਜੀਵਨ ਨੂੰ ਜਿਉਂ ਕੇ ਕਿਸ ਢੰਗ ਨਾਲ ਜਾਂਦੇ ਹੋ, ਉਹ ਚੀਜ਼ ਮਾਇਨੇ ਰੱਖਦਾ ਹੈ, ਉਹ ਚੀਜ਼ ਮਾਇਨੇ ਰੱਖਦੀ ਹੈ। ਸੋ ਇੱਕ ਮਿੱਤਤਾ ਸਭ ਨੂੰ ਇਕੱਠੇ ਹੋਣ ਦੀ ਲੋੜ, ਇੱਕ ਪਲੇਟਫਾਰਮ ਤੇ ਸਭ ਨੂੰ ਪੰਜਾਬੀਆਂ ਨੂੰ, ਮੈਂ ਇਕੱਲੇ ਸਿੱਖਾਂ ਦੀ ਗੱਲ ਨਾ ਕਰਾਂ, ਇਕੱਲੇ ਸਿੱਖਾਂ ਦੀ ਗੱਲ ਨਹੀਂ ਹੈਗੀ, ਇਹ ਸਮੁੱਚੇ ਪੰਜਾਬ ਦੀ ਗੱਲ ਹੈ, ਸਮੁੱਚੇ ਪੰਜਾਬੀ ਭਾਈਚਾਰੇ ਦੀ ਗੱਲ ਹੈ। ਹਮਲਾ ਜੇ ਸਿੱਖਾਂ ਤੇ ਹੋ ਰਿਹਾ, ਟਾਰਗੇਟ ਜੇ ਸਿੱਖਾਂ ਨੂੰ ਕੀਤਾ ਜਾ ਰਿਹਾ, ਤਾਂ ਪੰਜਾਬ ਦੇ ਹਿੰਦੂ ਵੀ ਨਾਲ ਖੜੇ ਆ, ਕੋਈ ਵੱਖ ਨਹੀਂ ਹੈਗੇ ਹਿੰਦੂ, ਜੇ ਤੁਸੀਂ ਸੋਚੋ। ਪਰ ਇਹ ਸਿਆਸਤਦਾਨ ਇਹ ਦਿਖਾ ਕੇ ਕਿ ਹਿੰਦੂਆਂ ਨੂੰ ਖਤਰਾ ਹੈ ਪੰਜਾਬ 'ਚ ਜਾਂ ਮੁਲਕ ਦੇ ਵਿੱਚ, ਇਹ ਵੋਟਾਂ ਫੁੰਡਣੀਆਂ ਚਾਹੁੰਦੇ ਆ। ਹੋਰ ਥਾਵਾਂ ਤੇ ਤੁਹਾਡਾ ਇਹ ਦਾਅ ਤੇ ਹਥਿਆਰ ਚੱਲ ਜੂ, ਪੰਜਾਬ 'ਚ ਨਹੀਂ ਚੱਲਣਾ। ਪੰਜਾਬ ਦੇ ਲੋਕ ਅਵੇਅਰ ਨੇ। ਬਿਲਕੁਲ, ਤਾਂ ਪੰਜਾਬ ਦੀ ਹੀ ਗੱਲ ਹੋ ਰਹੀ ਆ, ਤਾਂ ਇਸ ਦੇ ਨਾਲ ਹੀ ਇੱਕ ਖਬਰ ਬੜੀ ਵੱਡੀ ਸੁਰਖੀਆਂ ਬਣੀ ਨਜ਼ਰ ਆਈ ਕਿ ਰਾਹੁਲ ਗਾਂਧੀ ਨੂੰ 2 ਸਾਲ ਦੀ ਸਜ਼ਾ ਸੁਣਾ ਦਿੱਤੀ ਗਈ ਤੇ 30 ਦਿਨ ਦੀ ਜ਼ਮਾਨਤ ਮਿਲ ਗਈ, ਕਿਉਂਕਿ ਸਾਬਕਾ ਕਾਂਗਰਸੀ ਕਹਾਂਗੇ ਅਸੀਂ, ਕਾਂਗਰਸ ਦੇ ਨਾਲ ਜੁੜੇ ਹੋਏ ਰਹੇ ਨੇ ਕਮਲਜੀਤ ਬਰਾੜ, ਤਾਂ ਇਹਦੇ ਤੇ ਵੀ ਥੋੜ੍ਹਾ ਜਿਹਾ ਸਪਸ਼ਟੀਕਰਨ ਲੈ ਲਈਏ। ਭਾਰਤ ਜੋੜੋ ਯਾਤਰਾ ਪੰਜਾਬ ਵਿੱਚੋਂ ਦੀ ਹੋ ਕੇ ਵੀ ਗੁਜ਼ਰੀ ਆ। ਰਾਹੁਲ ਗਾਂਧੀ ਹੋਰਾਂ ਨੂੰ ਵੀ ਕਾਫੀ ਜਿਹੜੀ ਕਿ ਇੱਕ ਸਾਹਮਣਾ ਕਰਨਾ ਪੈ ਰਿਹਾ, 2 ਸਾਲ ਦੀ ਸਜ਼ਾ ਸੁਣਾ ਦਿੱਤੀ ਗਈ, ਪਰ ਰਾਹੁਲ ਗਾਂਧੀ ਜੀ ਹੋਰੇ ਕਹਿੰਦੇ ਕਿ ਅਸੀਂ ਸੱਚ ਬੋਲਿਆ ਤੇ ਸੱਚ ਹੀ ਬੋਲਾਂਗੇ। ਚਲੋ ਵੈਸੇ ਮੈਂ ਉਸ ਜਮਾਤ ਦਾ ਹਿੱਸਾ ਨਹੀਂ ਅੱਜ ਕੱਲ੍ਹ, ਪਰ ਇੱਕ ਇਹ ਗੱਲ ਮੈਨੂੰ ਉਹਦੀ ਚੰਗੀ ਲੱਗੀ ਕਿ ਇਹ ਕਹਿੰਦੇ ਸੀ ਮਾफ़ੀ ਮੰਗ ਲਵੇ, ਉਹ ਕਹਿੰਦਾ ਮੈਂ ਮਾफ़ੀ ਮੰਗ ਜਾਵਾਂ, ਮੈਂ ਸਾਵਰਕਰ ਨਹੀਂ, ਜਿਹਦੀਆਂ ਇਹ ਉਦਾਹਰਨਾਂ ਦਿੰਦੇ ਆ ਨਾ ਕਿ ਵੀਰ ਸਾਵਰਕਰ ਆ, ਬਹੁਤ ਮਹਾਨ ਸੀ, ਜਿਹਨੇ ਅੰਗਰੇਜ਼ਾਂ ਤੋਂ ਮਾਫੀਆਂ ਮੰਗੀਆਂ ਸੀ, ਜਿਹੜਾ ਅੰਗਰੇਜ਼ਾਂ ਦਾ ਵਾਅਦਾ ਮੁਆਫ ਗਵਾਹ ਬਣਿਆ ਸੀ। ਸਾਡੇ ਵਾਸਤੇ ਤਾਂ ਕਾਲੇ ਪਾਣੀ ਦੀਆਂ ਜੇਲ੍ਹਾਂ ਸੀ ਸਿੱਖਾਂ ਵਾਸਤੇ, ਤੇ ਉੱਥੋਂ ਬੈਠਾ ਚਿੱਠੀਆਂ ਕੌਣ ਲਿਖ ਰਿਹਾ ਸੀ, ਜਿਹਨੂੰ ਇਹ RSS ਵਾਲੇ ਆਪ ਦਾ ਸਭ ਤੋਂ ਵੱਡਾ ਆਗੂ ਮੰਨਦੇ ਆ, ਸਾਵਰਕਰ। ਅੱਛਾ, ਹੁਣ ਮੋਹਨ ਭਾਗਵਤ ਵਰਗਿਆਂ ਨੇ ਗੱਲ ਕੀਤੀ ਆ ਭਗਵੇਂ ਕਰਨ ਦੀ, ਉਹਨਾਂ ਨੇ ਹਿੰਦੂ ਰਾਸ਼ਟਰ ਦੀ ਗੱਲ ਕੀਤੀ ਆ, ਹੋਈ ਕੋਈ ਕਾਰਵਾਈ? ਲੱਗਿਆ ਜੋ ਆਪਾਂ ਕਿਸੇ ਤੇ? ਅਮਿਤ ਸ਼ਾਹ ਗੱਲ ਕਰਦਾ ਹੈ, ਉਹਦੇ ਤੇ ਲੱਗਿਆ ਜੋ ਆਪਾਂ? ਹੋਈ ਕੋਈ ਕਾਰਵਾਈ? ਇਹ ਜੋ ਆਪਾਂ ਜਾਂ NSA, ਇਹ ਪੰਜਾਬ ਦੇ ਲੋਕਾਂ ਵਾਸਤੇ ਬਣਿਆ ਹੋਇਆ, ਪੰਜਾਬੀ ਪੁੱਤਾਂ ਵਾਸਤੇ ਬਣਿਆ ਹੋਇਆ ਨਾ। ਸੋ ਉਹ ਚੰਗੀ ਗੱਲ ਹੈ ਜੇ ਰਾਹੁਲ ਗਾਂਧੀ ਨੇ ਇਹਦਾ ਸਾਹਮਣਾ ਕਰਨ ਦੀ ਕੋਸ਼ਿਸ਼ ਕੀਤੀ, ਔਰ ਉਹਨੇ ਝੂਠ ਵੀ ਕੀ ਕਿਹਾ। ਜੇ ਤੁਸੀਂ 10-10, 20-20 ਹਜ਼ਾਰ ਕਰੋੜ ਰੁਪਈਆ ਬਾਨੀਆਂ ਅਡਾਨੀਆਂ ਦਾ ਮਾਫ ਕਰਤਾ, ਤੇ ਉਹ ਹੁਣ ਮੁਲਕ ਨੂੰ ਸਾਰਾ ਕੁਝ ਉਹਨਾਂ ਦੇ ਹੱਥ ਵਿੱਚ ਤੁਸੀਂ ਵੇਚ ਰਹੇ ਹੋ, ਤਾਂ ਉਹਨੇ ਇਹੀ ਕਿਹਾ ਸੀ ਕਿ ਚੌਕੀਦਾਰ ਚੋਰ ਆ। ਕਹਿੰਦੇ ਤਾਂ ਹੈਗੇ ਨੇ ਵੀ ਚੋਰਾਂ ਦਾ ਤੇ ਕੰਮ ਹੀ ਲੁੱਟਣਾ ਖੋਹਣਾ ਹੈ, ਲੁੱਟ ਲੈਣ ਪਹਿਰੇਦਾਰ, ਤੇ ਜਿਉਂ ਕਿ ਕੀ ਕਰਨਾ, ਫਿਰ ਕਿਵੇਂ ਬਚਾਂਗੇ ਜਦੋਂ ਪਹਿਰੇਦਾਰ ਦੇਸ਼ ਨੂੰ ਲੁੱਟਣ ਲੱਗ ਗਏ। ਸੋ ਉਹਨਾਂ ਨੇ ਨਾਅਰਾ ਦਿੱਤਾ ਸੀ ਰਾਹੁਲ ਗਾਂਧੀ ਨੇ ਕਿ ਵੀ ਚੌਕੀਦਾਰ ਚੋਰ ਆ, ਤੇ ਉਹ ਨਾਅਰੇ ਦਾ ਕਰਕੇ ਵੀ ਚੋਰ ਕਿਉਂ ਕਿਹਾ ਗਿਆ ਚੌਕੀਦਾਰ ਨੂੰ, ਉਹਦੇ ਕਰਕੇ ਇਹ ਇਹਨਾਂ ਦੇ ਡੈਫਾਮੇਸ਼ਨ ਦਾ ਕੇਸ ਸੀ, ਕਿੰਨੀ ਜਲਦੀ ਉਹ 'ਤੇ ਕਾਰਵਾਈ ਹੋ ਗਈ। ਸਾਡੇ ਬੰਦੀ ਸਿੰਘ ਜੇਲ੍ਹਾਂ 'ਚ ਬੈਠੇ ਆ ਜਿਹੜੇ, ਉਹਨਾਂ ਦੇ ਕੇਸਾਂ ਦੀ ਸੁਣਵਾਈ ਨਹੀਂ, ਆਹ ਨਵੇਂ ਬੰਦੀ ਸਿੰਘ ਬਣਾਉਣ ਦੀ ਕੋਸ਼ਿਸ਼ ਆ। ਉਹਨਾਂ ਦੀਆਂ ਮਾਵਾਂ ਦੀਆਂ ਤਾਂ ਅੱਖਾਂ ਦੀ ਰੌਸ਼ਨੀ ਵੀ ਚਲੀ ਗਈ, ਜਿਹੜੇ ਪਹਿਲਾਂ ਅੰਦਰ ਜੇਲ੍ਹਾਂ 'ਚ ਬੈਠੇ, ਤੇ ਹੁਣ ਨਵਿਆਂ ਨੂੰ ਉੱਥੇ ਬੰਦੀ ਸਿੰਘ ਬਣਾਉਣ ਦੀ ਕੋਸ਼ਿਸ਼ ਹੋ ਰਹੀ ਹੈ। ਇਹ ਸਬਕ ਸਿਖਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਤੁਸੀਂ ਮੁਲਕ ਲਈ ਕਿਉਂ ਲੜੇ ਜੀ, ਕਿਉਂ ਮੂਹਰੇ ਹੋ ਕੇ ਕੁਰਬਾਨੀਆਂ ਦਿੱਤੀਆਂ, ਤੁਹਾਡੇ ਨਾਲ ਤਾਂ ਐਂ ਹੋਣਾ ਚਾਹੀਦਾ ਸੀ। ਇਹ ਸਾਡੇ ਸਿਆਸੀ ਲੋਕਾਂ ਦੀ ਅਗਿਆਨਤਾ ਹੈ। ਸਿੱਖੋ ਸਿਆਸੀ ਵਾਰਸ ਚੁਣੋ, ਪੰਜਾਬੀ ਆਪਦੇ ਸਿਆਸੀ ਵਾਰਸ ਚੁਣੋ, ਆਪਦੇ ਸਿਆਸੀ ਵਾਰਸ ਲੱਭੋ ਪੰਜਾਬ ਦੀ ਮਿੱਟੀ 'ਚ। ਪੰਜਾਬ ਦੀ ਮਿੱਟੀ 'ਚ ਬਹੁਤ ਤੁਹਾਡੇ ਵਾਸਤੇ ਲੜਨ ਵਾਲੇ ਹਿੱਕਾਂ ਢਾਹ ਕੇ ਬੜੇ ਬੈਠੇ ਨੇ। ਸੋ ਸਿਆਸੀ ਵਾਰਸ ਲੱਭਣੇ ਚਾਹੀਦੇ ਆ, ਬੱਚਿਆਂ ਨੂੰ ਐਜੂਕੇਟ ਕਰਨਾ ਚਾਹੀਦਾ, ਬੱਚਿਆਂ ਨੂੰ ਐਜੂਕੇਸ਼ਨ ਦੇਣੀ ਚਾਹੀਦੀ ਆ। ਯਹੂਦੀਆਂ ਦਾ ਪੜ੍ਹੋ ਤੁਸੀਂ ਇਤਿਹਾਸ, ਯਹੂਦੀਆਂ ਤੋਂ ਸਬਕ ਸਿੱਖੋ, ਕਿਵੇਂ 43 ਲੱਖ ਯਹੂਦੀ ਮਾਰ ਕੇ ਉਹਨੇ ਸਾਡੇ ਨਾਲ ਹੋਇਆ। ਅਬਦਾਲੀ ਨੇ 35,000 ਜਦੋਂ ਸਿੱਖ ਮਾਰੇ, ਤਾਂ ਉਹਨਾਂ ਨੂੰ ਇਹ ਕਹਿਤਾ ਸੀ ਕਿ ਹੋ ਸਕਦਾ ਵੀ ਸਿੱਖ ਖਤਮ ਹੀ ਕਰਤੇ ਆ ਮੈਂ। ਤੇ ਪਰ ਦੇਖੋ ਇੱਕ ਚੀਜ਼ ਸਮਝਣ ਵਾਲੀ ਆ, ਬਾਬਾ ਬੰਦਾ ਸਿੰਘ ਬਹਾਦਰ ਦਾ ਜਿਹੜਾ ਰਾਜ ਸੀਗਾ, ਸਿੱਖ ਰਾਜ ਦਾ ਜਿਹੜਾ ਮੁੱਢ ਬੰਨਿਆ ਉਹਨਾਂ ਨੇ, ਉਹ ਸਿਰਫ 6 ਸਾਲ ਦਾ ਰਾਜ ਸੀ, ਬਹੁਤ ਛੋਟਾ ਰਾਜ ਸੀ, 6 ਸਾਲ ਦਾ। ਉਹ ਰਾਜ ਹਾਸਲ ਕਰਨ ਦੇ ਵਿੱਚੋਂ ਇੱਕ ਗੱਲ ਸਾਹਮਣੇ ਆ ਗਈ ਸੀ ਕਿ ਅਸੀਂ ਜਦੋਂ ਮਰਜ਼ੀ ਲੜ ਕੇ ਆਪਦਾ ਰਾਜ ਲੈ ਸਕਦੇ ਹਾਂ, ਸਾਡੇ 'ਚ ਇੰਨੀ ਸਮਰੱਥਾ ਹੈ, ਗੁਰੂ ਸਾਡੇ 'ਤੇ ਇੰਨਾ ਦਿਆਲ ਆ। ਉਸ 6 ਸਾਲ ਦੇ ਛੋਟੇ ਜਿਹੇ ਰਾਜ 'ਚੋਂ 40 ਸਾਲ ਦਾ ਮਹਾਰਾਜਾ ਰਣਜੀਤ ਸਿੰਘ ਦਾ ਰਾਜ ਨਿਕਲਿਆ, ਔਰ ਉਸ ਮਹਾਰਾਜਾ ਰਣਜੀਤ ਸਿੰਘ ਦੇ ਰਾਜ ਦੇ ਵਿੱਚ ਯੂਰਪ ਦੇ 80 ਜਨਰਲ ਵੈਨਤੁਰਾ ਵਰਗੇ ਕਰਿੰਦੇ ਸੀ, ਵਿਦੇਸ਼ੀ ਰਾਜ ਦੇ, ਸਿੱਖ ਰਾਜ ਦੇ ਜਿਹੜੇ ਵਿਦੇਸ਼ੀ ਕਰਿੰਦੇ ਸੀ 80 ਸੀ। ਉਹਨਾਂ ਦੇ ਪਰਿਵਾਰ ਦੇਖੋ, ਉਹਨਾਂ ਦੇ ਬੱਚੇ ਦੇਖੋ, ਕਿਹੜੇ ਵੇਲਿਆਂ ਦੀ ਗੱਲ ਹੈ। ਅੱਜ ਗੱਲਾਂ ਕਰਦੇ ਆ ਨਾ ਭਗਵੰਤ ਮਾਨ ਹੁਣੀ ਵੀ ਗੋਰੇ ਅੰਗਰੇਜ਼ ਸਾਡੇ ਕੰਮ ਕਰਨ ਆਉਣਗੇ, ਉਹ ਤਾਂ ਆ ਚੁੱਕੇ ਆ 18ਵੀਂ ਸਦੀ ਦੇ ਵਿੱਚ, 19ਵੀਂ ਸਦੀ ਦੇ ਵਿੱਚ ਸਾਡੇ ਇੱਥੇ ਕਿੰਨੇ ਆ ਚੁੱਕੇ ਆ ਉਹ। ਸੋ ਉਸ ਰਾਜ ਦੀ ਸੰਕਲਪ, ਉਸ ਰਾਜ ਦੀ ਕਾਮਨਾ, 40 ਵਰੇ ਦਾ ਮਹਾਰਾਜਾ ਰਣਜੀਤ ਸਿੰਘ ਰਾਜ ਕਰ ਗਿਆ, ਤੇ ਉਸ ਤੋਂ ਬਾਅਦ 10 ਵਰੇ ਅੰਗਰੇਜ਼ਾਂ ਨੇ ਜ਼ਰੂਰਤ ਨਹੀਂ ਕੀਤੀ, ਅੰਗਰੇਜ਼ਾਂ ਦੀ ਹਿੰਮਤ ਨਹੀਂ ਪਈ ਵੀ ਲਾਹੌਰ ਦਰਬਾਰ ਤੇ ਆ ਸਕਣ। ਬਾਹਰੋਂ ਬੈਠ ਕੇ ਰਾਜ ਚਲਾਉਂਦੇ ਰਹੇ, ਕਲਕੱਤੇ ਬੈਠ ਕੇ, ਇੰਗਲੈਂਡ ਬੈਠ ਕੇ ਰਾਜ ਕਰਦੇ ਰਹੇ, ਉੱਥੇ ਆਉਣ ਦੀ ਹਿੰਮਤ ਨਹੀਂ ਪਈ। ਇਹ ਕਹਾਵਤ ਬਣ ਗਈ ਸੀ ਕਿ 40 ਸਾਲ ਮਹਾਰਾਜੇ ਨੇ ਰਾਜ ਕੀਤਾ ਤੇ 10 ਸਾਲਾਂ ਦੀ ਮੜੀ ਰਾਜ ਕਰਦੀ ਰਹੀ। ਸੋ 50 ਸਾਲਾ ਰਾਜ ਲੋਚਦੇ ਹਾਂ ਅਸੀਂ। ਅੱਜ ਵੀ ਤਾਂ ਰਾਜੇ ਪੰਜਾਬ ਦੇ ਸਿੱਖ ਹੀ ਬਣਦੇ ਆ। ਇਹ ਵੱਖਰੀ ਗੱਲ ਹੈ ਕਿ ਉਹਨਾਂ ਦੇ ਅੰਦਰ ਉਹ ਭਾਵਨਾ ਨਹੀਂ ਹੈਗੀ ਕਿ ਸਾਰਿਆਂ ਨੂੰ ਨਾਲ ਲੈ ਕੇ ਚੱਲਣ।
ਅੱਜ ਉਹ ਸਿੱਖਾਂ ਤੋਂ ਹੀ ਸਿੱਖਾਂ ਨੂੰ ਖਤਰਾ ਹੋਇਆ ਖੜਾ ਹੈ। ਸਿੱਖਾਂ ਦੇ ਘਰੇ ਜਿਹੜੇ ਮੈਂ 4-5 ਡੋਗਰਿਆਂ ਦੀ ਗੱਲ ਕੀਤੀ ਨਾ, ਗਦਾਰਾਂ ਦੀ, ਆਹ ਚੌਂ ਦਾ ਨਾਂ ਲਿਆ ਮੈਂ, ਉਹ ਚਾਰੇ ਸਿੱਖਾਂ ਦੇ ਘਰੇ ਜਾਣ ਕੇ ਸਿੱਖਾਂ ਦੇ ਵੈਰੀ ਬਣੇ ਬੈਠੇ ਆ। ਔਰ ਉਹ ਮਹਾਰਾਜਾ ਰਣਜੀਤ ਸਿੰਘ ਦੇ ਰਾਜ ਦੇ ਵਿੱਚ ਦੀਵਾਨ ਚੰਦ ਜੀ ਪੰਡਤ ਜੀ ਸੀਗੇ, ਸਾਡੇ ਵਜ਼ੀਰ ਸੀਗੇ। ਫਕੀਰ ਅਜੀਜ਼ੁਦੀਨ ਮੁਸਲਮਾਨ ਸੀ, ਉਹ ਵਜ਼ੀਰ ਸੀ। ਅੱਜ ਵੀ ਤਾਂ ਹਿੰਦੂ ਤੇ ਮੁਸਲਮਾਨ ਵਜ਼ੀਰ ਬਣਦੇ ਇਸ ਰਾਜ ਦੇ ਵਿੱਚ, ਪੰਜਾਬ ਦੇ ਵਿੱਚ। ਪਰ ਗੱਲ ਸਿਰਫ ਇੰਨੀ ਆ ਕਿ ਅੰਦਰ ਭਾਵਨਾ ਨਹੀਂ ਹੈਗੀ ਕਿ ਅਸੀਂ ਰਲ ਕੇ ਚੱਲਣਾ, ਅਸੀਂ ਇਹਨੂੰ ਖੁਸ਼ਹਾਲ ਬਣਾਉਣਾ। ਸਿਰਫ ਲੁੱਟਣ ਦੀ ਭਾਵਨਾ ਹੈ। ਸੋ ਜਦੋਂ ਲੁੱਟਣ ਦੀ ਭਾਵਨਾ ਖਤਮ ਹੋ ਜਾਊਗੀ, ਉਦੋਂ ਪੰਜਾਬ ਤਰੱਕੀ ਵੀ ਕਰੂਗਾ। ਆਖਰ ਦੇ ਵਿੱਚ ਪੁੱਛਾਂਗੇ ਕਿ ਕਮਲਜੀਤ ਸਿੰਘ ਬਰਾੜ ਨੇ ਇੰਨੀ ਬੇਬਾਕੀ ਦੇ ਨਾਲ ਬੋਲਿਆ, ਜੇਕਰ ਇਹ ਇੰਟਰਵਿਊ ਸੁਣ ਕੇ ਕਿਸੇ ਨੇ ਆ ਕੇ ਕਾਰਵਾਈ ਕਰਨ ਦੀ ਕੋਸ਼ਿਸ਼ ਕਰੀ, ਫਿਰ ਕਮਲਜੀਤ ਬਰਾੜ ਕੀ ਕਰੂ? ਪਰਵਾਹ ਨਹੀਂ ਕਿਸੇ ਕੇਰੀ ਬਾਤ ਸੱਚੇ ਨਾ, ਉਸ ਪ੍ਰਮਾਤਮਾ ਤੋਂ ਬਿਨਾਂ ਕਿਸੇ ਦੀ ਪਰਵਾਹ ਨਾ ਕਦੇ ਕੀਤੀ ਹੈ ਤੇ ਨਾ ਕਰਨੀ ਹੈ। ਸੱਚ ਬੋਲਿਆ ਤੇ ਸੱਚ ਬੋਲਦੇ ਰਹਾਂਗੇ, ਬੇਸ਼ੱਕ ਕਿਸੇ ਨੂੰ ਚੁੱਭਦਾ ਰਹੇ। ਇਹ ਗੱਲਾਂ ਮੈਂ ਕੋਈ ਝੂਠੀਆਂ ਗੱਲਾਂ ਨਹੀਂ ਕੀਤੀਆਂ। ਜੋ ਸੱਚ ਆ, ਜੋ ਅਸਲ ਤਸਵੀਰ ਆ ਪੰਜਾਬ ਦੀ, ਮੈਂ ਉਹ ਲਿਆਂਦੀ ਆ ਸਾਹਮਣੇ। ਕੋਈ ਗੱਲ ਨਹੀਂ, ਜੇ ਕੋਈ ਕਾਰਵਾਈ ਵੀ ਹੋਊਗੀ ਤਾਂ ਵੀ ਖਿੜੇ ਮੱਥੇ ਪ੍ਰਵਾਨ ਕਰਾਂਗੇ, ਫਿਰ ਦਿਖਾਵਾਂਗੇ ਸਰਕਾਰ ਨੂੰ। ਜਿਹੜਾ ਕਾਰਵਾਈ ਕਰੂਗਾ ਉਹਨੂੰ ਵੀ ਦੱਸਾਂਗੇ। ਜੇ ਅਸੀਂ ਚੁੱਪ ਬਹਿਣਾ ਜਾਣਦੇ ਹਾਂ, ਅਸੀਂ ਭਿੜਨਾ ਵੀ ਜਾਣਦੇ ਹਾਂ। ਅਸੀਂ ਵੇਖ ਰਹੇ ਹਾਂ ਸਰਕਾਰ ਦੇ ਵਰਤਾਰੇ ਨੂੰ, ਸਰਕਾਰ ਹੋਰ ਕਿੰਨਾ ਕੁ ਗਿਰਦੀ ਆ, ਕਿੱਥੋਂ ਤੱਕ ਡਿੱਗਦੀ ਆ, ਲੈਵਲ ਕਿੰਨਾ ਕੁ ਜਾਂਦਾ ਇਹਨਾਂ ਦਾ ਥੱਲੇ ਤੱਕ। ਸੋ ਦੇਖੋ, ਜਿਹੜਾ ਜਦੋਂ ਕਹਿੰਦੇ ਆ ਵੀ ਸ਼ੇਰ ਦਾ ਜਿਹੜਾ ਇਤਿਹਾਸ ਹੈ ਨਾ, ਉਹ ਬਹੁਤਾਤ ਗਿਣਤੀ ਵਿੱਚ ਸ਼ਿਕਾਰੀ ਲਿਖਦੇ ਆ ਜੀ, ਤੇ ਪਰ ਜਦੋਂ ਸ਼ੇਰ ਆਪ ਦਾ ਇਤਿਹਾਸ ਲਿਖਦਾ ਹੈ ਨਾ, ਉਹ ਕਈ ਪੀੜ੍ਹੀਆਂ ਤੱਕ ਯਾਦ ਰਹਿੰਦਾ ਹੈ। ਸੋ ਇਹੋ ਜਿਹਾ ਇਤਿਹਾਸ ਲਿਖਣਗੇ ਸਿੱਖ ਪੰਜਾਬ ਦਾ, ਲਿਖਦੇ ਆਏ ਆ। ਸਾਡੇ ਕੋਲ ਬੜੀ ਵੱਡੀ ਵਿਰਾਸਤ ਆ ਸਾਡੇ ਪੁਰਖਿਆਂ ਦੀ, ਡਰ ਹੈ ਨਹੀਂ ਕਿਸੇ ਗੱਲ ਦਾ। ਅਸੀਂ ਪੰਜਾਬ ਨੂੰ ਘੁੱਗ ਵਸਦਾ, ਖੁਸ਼ਹਾਲ ਵਸਦਾ ਵੇਖਣਾ ਚਾਹੁੰਦੇ ਹਾਂ। ਉਹਦੇ ਲਈ ਕੋਈ ਕੀਮਤ ਤਾਰਨੀ ਪਵੇ, ਸਾਡੇ ਪੁਰਖੇ ਤਾਰਦੇ ਆਏ ਆ। ਜੇ ਸਾਨੂੰ ਵੀ ਤਾਰਨੀ ਪਈ ਤਾਂ ਖਿੜੇ ਮੱਥੇ ਕਬੂਲ ਕਰਾਂਗੇ, ਕੋਈ ਸ਼ਿਕਵਾ ਨਹੀਂ ਕਰਾਂਗੇ ਕਿਸੇ ਨਾਲ, ਲੜਾਂਗੇ ਭਿੜਾਂਗੇ, ਕੋਈ ਗੱਲ ਨਹੀਂ। ਅਸੀਂ ਜੀ ਬਿਲਕੁਲ। ਤਾਂ ਅਸੀਂ ਬਹੁਤ ਬਹੁਤ ਧੰਨਵਾਦ ਕਰਾਂਗੇ। ਸਾਡੇ ਨਾਲ ਕਮਲਜੀਤ ਸਿੰਘ ਬਰਾੜ ਮੌਜੂਦ ਸਨ। ਤਾਂ ਜਿਹੜੀ ਕਿ ਇੰਟਰਵਿਊ ਹੋਈ ਆ, ਇੱਕ ਵਿਸ਼ੇਸ਼ ਤੇ ਬੇਹੱਦ ਖਾਸ ਆ, ਕਿਉਂਕਿ ਇਸ ਦੇ ਵਿੱਚ ਮੌਜੂਦਾ ਹਾਲਾਤਾਂ ਦੀ ਗੱਲ ਕਰੀ ਗਈ ਆ। ਉਹ ਬੇਸ਼ੱਕ ਸੁਖਪਾਲ ਸਿੰਘ ਖਹਿਰਾ ਦੀ ਸ਼ਿਕਾਇਤ ਦੀ ਗੱਲ ਹੋਵੇ, ਬੇਸ਼ੱਕ ਰਾਹੁਲ ਗਾਂਧੀ ਨੂੰ 2 ਸਾਲ ਸਜ਼ਾ ਕਰਨ ਦੀ ਗੱਲ ਹੋਵੇ, ਤੇ ਬੇਸ਼ੱਕ ਪੰਜਾਬ ਦੇ ਹੋਰ ਜਿਹੜੇ ਬਣ ਰਹੇ ਹਾਲਾਤਾਂ ਦੀ ਗੱਲ ਹੋਵੇ। ਤਾਂ ਤੁਸੀਂ ਜੁੜੇ ਰਹਿਣਾ ਇੰਡੋਜ਼ ਟੀਵੀ ਦੇ ਨਾਲ। ਮੇਰੇ ਸਹਿਯੋਗੀ ਸਾਥੀ ਕੁਲਦੀਪ ਦੇ ਨਾਲ ਮੈਨੂੰ ਹਰਜਿੰਦਰ ਸਿੰਘ ਢਿੱਲੋਂ ਨੂੰ ਦਿਓ ਜੀ ਇਜਾਜ਼ਤ। ਧੰਨਵਾਦ। ਇਹ ਮੰਦਭਾਗੀ ਗੱਲ ਹੈ ਵੀ ਪੰਜਾਬ ਦੀ ਜਵਾਨੀ ਨੂੰ ਜਿੱਥੇ ਰੁਜ਼ਗਾਰ ਦੇਣ ਦੀ ਗੱਲ ਹੋ ਰਹੀ ਸੀ, ਉੱਥੇ ਅੱਜ ਜੇ ਕੋਈ ਮਾਪੇ 20-30 ਲੱਖ ਰੁਪਈਆ ਵਿਆਜ ਤੇ ਫੜ ਕੇ ਜੀ ਆਪਣੇ ਬੱਚਿਆਂ ਨੂੰ ਬਾਹਰ ਭੇਜਣਾ ਚਾਹੁੰਦੇ ਆ, ਤਾਂ ਉਹਨਾਂ ਨੂੰ ਵੀ ਵੀਜ਼ੇ ਰਿਜੈਕਟ ਹੋਣ ਲੱਗ ਗਏ ਆ, ਕਿਉਂਕਿ ਇਸ ਤਰੀਕੇ ਦੇ ਨਾਲ ਪੰਜਾਬੀਆਂ ਦਾ ਅਕਸ ਖਰਾਬ ਹੋ ਰਿਹਾ ਹੈ। ਸੋ ਇਹ ਬਹੁਤ ਜ਼ਿਆਦਾ ਮੰਦਭਾਗੀ ਗੱਲ ਹੈ। ਸਭ ਕੁਝ ਸਿੱਖਣ ਦੀ ਲੋੜ ਹੈ ਇਸ ਗੱਲ ਤੋਂ। ਤੇ ਮੇਰੀ ਇਹ ਬੇਨਤੀ ਆ, ਜਿਹੜੇ ਬਾਹਰਲੇ ਮੁਲਕ 'ਚ ਵੀ ਸਾਡੇ ਭਰਾ, ਸਿੱਖ ਭਰਾ ਪ੍ਰਦਰਸ਼ਨ ਕਰ ਰਹੇ ਆ ਨਾ, ਸਿੱਖੋ ਤੁਸੀਂ ਪੀੜਤ ਹੋ ਯਾਰ, ਤੁਸੀਂ ਪੀੜਤ ਹੋ, ਤੁਸੀਂ ਦਿਖਾਓ ਅਸੀਂ ਪੀੜਤ ਹਾਂ। ਪੀੜਤ ਹੋ ਕੇ ਇਸ ਤਰੀਕੇ ਨਾਲ ਪ੍ਰਦਰਸ਼ਨ ਕਰੋ ਕਿ ਲੋਕ ਤੁਹਾਡੀ ਪੀੜਾ ਨੂੰ ਸਮਝਣ, ਤੁਹਾਡੇ ਦਰਦ ਨੂੰ ਸਮਝਣ। ਤੁਹਾਡੇ ਦਰਦ ਨੂੰ ਜੇ ਸਮਝਣਗੇ ਤਾਂ ਫਿਰ ਉਹਦੀ ਦਵਾਈ ਮਿਲੂਗੀ। ਭਗਤ ਸਿੰਘ ਬੰਬ ਸੁੱਟਣ ਦਾ ਨਾਂ ਭਗਤ ਸਿੰਘ ਨਹੀਂ, ਬੰਬ ਸੁੱਟ ਕੇ ਉੱਥੇ ਖੜੇ ਰਹਿਣ ਦਾ ਨਾਂ ਭਗਤ ਸਿੰਘ ਹੈ। ਬਸੰਤੀ ਪੱਗ ਬੰਨ੍ਹ ਲੈਣਾ ਭਗਤ ਸਿੰਘ ਨਹੀਂ, ਦਿਲ ਦਾ ਬਸੰਤੀ ਹੋ ਜਾਣਾ ਭਗਤ ਸਿੰਘ ਆ। ਸੋ ਜੇ ਜਿਨ੍ਹਾਂ ਲੋਕਾਂ ਨੇ ਇਹ ਸਰਕਾਰ ਭਗਤ ਸਿੰਘ ਦਾ ਨਾਮ ਲੈ ਕੇ ਬਣਾਈ ਹੈ, ਤਾਂ ਮਤਲਬ ਇਹ ਥੋੜ੍ਹੀ ਆ ਵੀ ਉਹ ਭਗਤ ਸਿੰਘ ਹੋ ਗਏ ਜਾਂ ਉਹਦੇ ਦਿਖਾਏ ਰਸਤੇ 'ਤੇ ਚੱਲਣਗੇ। ਇਹ ਸਰਕਾਰ ਨੇ ਜਵਾਨੀ ਨੂੰ ਭਰਮਾਉਣ ਵਾਸਤੇ ਕਹਿ ਸਕਦੇ ਹਾਂ ਨਾਅਰਾ ਵਰਤਿਆ, ਭਗਤ ਸਿੰਘ ਦਾ ਨਾਮ ਲਿਆ ਜੀ, ਤੇ ਸ਼ਹੀਦ ਭਗਤ ਸਿੰਘ ਦੇ ਪਿੰਡ ਤੋਂ ਸਹੁੰ ਚੁੱਕ ਸਮਾਗਮ ਕੀਤਾ। ਤੇ ਕੱਲ ਸ਼ਹੀਦ ਭਗਤ ਸਿੰਘ ਦਾ ਸ਼ਹੀਦੀ ਦਿਹਾੜਾ ਲੰਘ ਕੇ ਗਿਆ। ਸ਼ਹੀਦ ਭਗਤ ਸਿੰਘ, ਸ਼ਹੀਦ ਰਾਜਗੁਰੂ, ਸ਼ਹੀਦ ਸੁਖਦੇਵ ਦਾ, ਤੇ ਕਿੱਥੇ ਕਿਉਂ ਨਹੀਂ ਗਈ ਉੱਥੇ ਸਰਕਾਰ? ਭਗਵੰਤ ਮਾਨ ਕਿਉਂ ਨਹੀਂ ਉੱਥੇ ਗਿਆ? ਕਿਉਂਕਿ ਮਕਸਦ ਪੂਰਾ ਹੋ ਗਿਆ। ਉਹਦਾ ਨਾਂ ਲੈ ਕੇ ਪੰਜਾਬ ਦੀ ਜਵਾਨੀ ਨੂੰ ਪਿੱਛੇ ਲਾਉਣਾ ਸੀ ਤੇ ਪੰਜਾਬ ਦੀ ਜਵਾਨੀ ਦਾ ਘਾਣ ਕਰਨਾ ਸ਼ੁਰੂ ਕਰਤਾ। ਕਿੱਥੇ ਪੰਜਾਬ ਦੀ ਜਵਾਨੀ ਨੂੰ ਬਚਾਉਣਾ ਸੀ। ਔਰ ਬੰਬ ਨਾਲ ਕਿਸੇ ਨੂੰ ਮਾਰ ਦੇਣਾ ਭਗਤ ਸਿੰਘ ਥੋੜ੍ਹੀ ਹੁੰਦਾ, ਵਿਚਾਰਾਂ ਨਾਲ ਵਾਰ ਕਰਨਾ ਭਗਤ ਸਿੰਘ ਹੁੰਦਾ ਜੀ ਬਿਲਕੁਲ। ਸੋ ਇਹ ਤਾਂ ਸਾਡੇ ਨੌਜਵਾਨਾਂ ਦੇ ਉੱਤੇ ਐਸੇ ਬੰਬ ਸਿੱਟ ਰਹੇ ਆ, ਇਹੋ ਜਿਹਾ ਉਹਨਾਂ ਦੀ ਕਿਰਦਾਰ ਕੁਸ਼ੀ ਹੋ ਰਹੀ ਹੈ ਕਿ ਦੂਜਿਆਂ ਮੁਲਕਾਂ ਦੇ ਵਿੱਚ ਵੀ ਦੇਖੋ। ਖਾਸ ਤੌਰ 'ਤੇ ਗੱਲ ਕਿ ਸਾਡੇ ਜਿਹੜੇ ਪੁੱਤ ਮੀਡੀਆ ਵਾਲੇ ਆ, ਜਿਹਨਾਂ ਨੂੰ ਅਸੀਂ ਆਪਦੇ ਪੰਜਾਬ ਦੇ ਪੁੱਤ ਕਹਿੰਦੇ ਸੀ, ਜਿੱਥੇ ਪੰਜਾਬ ਦਾ ਮੀਡੀਆ ਗਿਣਤੀ ਦੇ ਬੰਦਿਆਂ ਨੂੰ ਛੱਡ ਕੇ, ਹੁਣ ਤੁਸੀਂ ਆਪ ਹੀ ਹਿਸਾਬ ਲਾ ਲਓ ਕਿ ਕਿੰਨਾਂ ਦੇ ਅਕਾਊਂਟ ਚੱਲਦੇ ਆ, ਕਿੰਨਾਂ ਦੇ ਘਰਾਂ 'ਚ ਰੇਡਾਂ ਪੈ ਰਹੀਆਂ। ਕਿਉਂ ਪੈ ਰਹੀਆਂ? ਕਿਉਂਕਿ ਉਹ ਗੱਲ ਵੀ ਨਹੀਂ ਕਰ ਸਕਦੇ। ਬਿਲਕੁਲ ਰਾਈਟ, ਜਿਹੜਾ ਸਾਡਾ ਰਾਈਟ ਆਫ ਸਪੀਕ ਜਿਹਨੂੰ ਕਹਿੰਦੇ ਆ ਅਸੀਂ ਬੋਲਣ ਦਾ ਅਧਿਕਾਰ ਆ ਸਾਡਾ, ਉਹਦੇ 'ਤੇ ਡਾਕਾ ਪੈ ਰਿਹਾ ਹੈ। ਸਾਡੇ ਅਧਿਕਾਰਾਂ ਨੂੰ ਹਰ ਇੱਕ ਤਰ੍ਹਾਂ ਦੇ ਅਧਿਕਾਰ, ਜੇ ਅਸੀਂ ਪਹਿਲਾਂ ਗੱਲ ਕੀਤੀ ਕੁਦਰਤੀ ਸਾਧਨਾਂ ਦੇ ਉੱਤੇ, ਕੁਦਰਤੀ ਸਰੋਤਾਂ ਦੇ ਡਾਕੇ ਵੱਜ ਰਹੇ ਆ, ਚਾਹੇ ਪਾਣੀ ਆ, ਆਬੋ ਹਵਾ ਹੈ, ਤੇ ਜਿਹੜੇ ਸਾਡੇ ਆਹ ਬੋਲਣ ਦੇ ਅਧਿਕਾਰ ਉਹ ਵੀ ਤਾਂ ਖੋਹੇ ਜਾ ਰਹੇ ਆ ਨਾ। ਬਿਲਕੁਲ। ਇੱਕ ਕਿਹਦਾ ਸੰਕਲਪ ਆ, ਕਿਹਦੀ ਸਰਕਾਰ ਆ ਇਹ? ਕਿਹੋ ਜਿਹੇ ਲੋਕ ਸੀ ਜਿਹੜੇ ਬੋਲਣ ਨਹੀਂ ਦਿੰਦੇ ਸੀਗੇ? ਅੰਗਰੇਜ਼ ਸੀ ਨਾ। ਤਾਂ
ਉਹਨਾਂ ਨੇ ਉਸ ਵੇਲੇ ਉਹ ਆਪਦਾ ਹਥਿਆਰ ਚਲਾਇਆ ਤੇ ਹੁਣ ਇਹ RSS ਦੀ ਪੰਜਾਬ ਵਾਲੀ ਸਰਕਾਰ B ਟੀਮ RSS ਦੀ ਉਹ ਸਾਨੂੰ ਬੋਲਣ ਤੋਂ ਰੋਕ ਰਹੀ ਹੈ। ਸੋ ਇਹ ਵੀ ਸਮਝਣਾ ਪਊਗਾ ਇਹਨਾਂ ਸਰਕਾਰਾਂ ਨੂੰ ਕਿ ਅਬਦਾਲੀਆਂ ਨੂੰ ਭਜਾਉਣ ਵਾਲੇ ਅਸੀਂ ਹਾਂ, ਬਿਲਕੁਲ ਅੰਗਰੇਜ਼ਾਂ ਨੂੰ ਭਜਾਉਣ ਵਾਲੇ ਅਸੀਂ ਹਾਂ। ਸਾਡੇ ਨਾਲ ਇਹੋ ਜਿਹਾ ਵਤੀਰਾ ਠੀਕ ਨਹੀਂ। ਤੁਸੀਂ ਤਾਂ ਅੰਗਰੇਜ਼ਾਂ ਤੋਂ ਤੇ ਅਬਦਾਲੀਆਂ ਤੋਂ ਬਹੁਤ ਕਮਜ਼ੋਰ ਹੋ, ਤੁਹਾਡੀਆਂ ਤਾਂ ਜੜ੍ਹਾਂ ਧਰਤੀ ਦੇ ਉੱਪਰ ਹੀ ਪਈਆਂ ਨੇ ਜੀ। ਤੁਹਾਨੂੰ ਭਜਾਉਣ ਨੂੰ ਤਾਂ ਬਹੁਤਾ ਟਾਈਮ ਨਹੀਂ ਲੱਗਣਾ ਪੰਜਾਬੀਆਂ ਨੂੰ। ਬਸ ਗੱਲ ਇੱਕ ਮੁੱਠਤਾ ਦੀ ਹੈ, ਪੰਜਾਬੀ ਸਮੇਂ ਦਾ ਇੰਤਜ਼ਾਰ ਕਰ ਰਹੇ ਆ। ਬਹੁਤ ਸਮਝਦਾਰ ਨੇ ਸਾਡੇ ਪੰਜਾਬ ਦੇ ਲੋਕ, ਸ਼ਾਂਤਮਈ ਤਰੀਕੇ ਦੇ ਨਾਲ, ਸ਼ਾਂਤਮਈ ਢੰਗ ਦੇ ਨਾਲ। ਹੁਣ ਤੁਸੀਂ ਇੱਕ ਚੀਜ਼ ਨੋਟ ਕੀਤੀ ਹੈ ਕਿ 2015 'ਚ ਜੋ ਬਾਈਬਲ ਕਲਾਂ ਦੇ ਵਿੱਚ ਵਾਪਰਿਆ ਸੀ ਉਹਦਾ ਰਾਗ ਅਲਾਪਦਾ ਸੀ ਭਗਵੰਤ ਮਾਨ, ਹਮੇਸ਼ਾ ਉਹਦਾ ਰਾਗ ਅਲਾਪਦਾ ਸੀ। ਤੇ ਹੁਣ ਹਰੀਕੇ ਹੈੱਡ ਤੇ ਕੀ ਹੋਇਆ ਹੈ? ਪੁਲ ਦੇ ਉੱਤੇ ਵੀ ਤਾਂ ਸ਼ਾਂਤਮਈ ਨਾਮ ਜਪਦੀਆਂ ਸੰਗਤਾਂ ਧਰਨਾ ਦੇ ਰਹੀਆਂ ਸੀ, ਉਹ ਕਿਵੇਂ ਚੁਕਾਇਆ ਗਿਆ? ਉੱਥੇ ਦੀ ਗੱਲ ਹੁੰਦੀ ਹੈ, ਜੇ ਕੋਟਕਪੂਰਾ ਚੌਂਕ ਦੀ ਗੱਲ ਹੁੰਦੀ ਆ ਵੀ ਸ਼ਾਂਤਮਈ ਧਰਨਾ ਦੇ ਰਹੀਆਂ, ਗੁਰਬਾਣੀ ਪੜ੍ਹ ਰਹੀਆਂ, ਨਾਮ ਜਪ ਰਹੀਆਂ ਸੰਗਤਾਂ ਤੇ ਬਾਦਲਾਂ ਨੇ ਹਮਲਾ ਕਰਵਾਇਆ, ਤੇ ਹੁਣ ਕਿਉਂ ਨਹੀਂ ਕਾਰਵਾਈ ਹੋ ਰਹੀ? ਇਹਦੀ ਗੱਲ ਭਗਵੰਤ ਮਾਨ ਉੱਚੀ ਉੱਚੀ ਬੋਲਦਾ ਸੀ, ਜਾਂ ਉਹਦੇ ਕਰਿੰਦੇ ਜਿਹੜੇ ਨਾਲ ਦੇ MLA ਮੰਤਰੀ ਬੋਲਦੇ ਸੀ ਕਿ ਕਾਰਵਾਈ ਹੋਣੀ ਚਾਹੀਦੀ ਹੈ ਬਾਦਲਾਂ ਤੇ। ਚਲੋ ਚੰਗੀ ਗੱਲ ਸੀ, ਅਸੀਂ ਤਾਂ ਆਪ ਮੰਗਦੇ ਸਾਰੇ, ਪਰ ਹੁਣ ਕਿਉਂ ਨਹੀਂ ਕਾਰਵਾਈ ਹੋ ਰਹੀ? ਉਹਦੇ ਵਿੱਚ ਨਾਮ ਜਪਦੀਆਂ ਸੰਗਤਾਂ ਦੇ ਉੱਤੇ ਹੀ ਗੋਲੀ ਚੱਲੀ ਸੀ ਨਾ, ਨਾਮ ਜਪਦੀਆਂ ਸੰਗਤਾਂ ਦੇ ਉੱਤੇ ਹੀ ਅਥਰੂ ਗੈਸ ਦੇ ਗੋਲੇ ਚਲਾਏ ਸੀ ਨਾ। ਤੇ ਇੱਥੇ ਦੀ ਤਾਂ ਵੀਡੀਓ ਹੁਣ ਆਪਣੇ ਜਨਤਕ ਹੋਈਆਂ ਕਿੰਨੀਆਂ, ਸੰਗਤਾਂ ਨਾਮ ਜਪ ਰਹੀਆਂ, ਉਹਨਾਂ ਦੇ ਉੱਤੇ ਅਥਰੂ ਗੈਸ ਦੇ ਗੋਲੇ, ਉਹਨਾਂ ਦੇ ਉੱਤੇ ਡਾਂਗਾਂ ਸੁੱਟੀਆਂ, ਉਹਨਾਂ ਦੀਆਂ ਗੱਡੀਆਂ ਭੰਨੀਆਂ ਗਈਆਂ। ਤੇ ਹੁਣ ਕਿ ਉਹ ਜਿਹੜੇ ਹੁਣ ਉਦੋਂ ਵਾਲਾ ਫੈਸਲਾ ਆਇਆ ਏ, 4-5 ਅਫਸਰਾਂ ਤੇ ਗਾਜ ਡਿੱਗੀ ਆ, ਤੇ ਹੁਣ ਵਾਲੇ ਅਫਸਰਾਂ ਤੇ ਕਿਉਂ ਨਹੀਂ ਕਾਰਵਾਈ ਹੋ ਰਹੀ ਬਈ? ਹੁਣ ਵੀ ਤਾਂ ਨਾਲ ਦੀ ਨਾਲ ਕਾਰਵਾਈ ਹੋਣੀ ਚਾਹੀਦੀ ਹੈ। ਜੇ ਅਸੀਂ ਦੂਜਿਆਂ ਤੇ ਕਾਰਵਾਈ ਦੀ ਮੰਗ ਕਰਦੇ ਹਾਂ ਤੇ ਕੀ ਅਸੀਂ ਵੀ ਉਸੇ ਰਸਤੇ ਤੁਰਨਾ ਹੈ ਜੀ? ਤੇ ਇਹ ਸਰਕਾਰ ਉਹੀ ਬਾਦਲਾਂ ਦੇ ਰਾਹ ਤੇ ਚੱਲਣ ਵਾਲੀ ਸਰਕਾਰ ਹੈ, ਕਿਉਂਕਿ ਉਹੀ ਲੋਕ ਚਲਾ ਰਹੇ ਨੇ। RSS ਬਾਦਲਾਂ ਨੂੰ ਆਪਰੇਟ ਕਰਦੀ ਸੀ, RSS ਭਗਵੰਤ ਮਾਨ ਨੂੰ ਆਪਰੇਟ ਕਰ ਰਹੀ ਹੈ, ਕੇਜਰੀਵਾਲ ਨੂੰ ਆਪਰੇਟ ਕਰ ਰਹੀ ਹੈ। ਸੋ ਇਹ ਲੋਕਾਂ ਨੂੰ ਹੁਣ ਲੋਕਾਂ ਦੇ ਸਾਹਮਣੇ ਤਾਂ ਸਬੂਤ ਹੀ ਆ ਗਿਆ ਨਾ। ਜੇ ਅਸੀਂ ਰਾਜਸੀ ਲੋਕ ਕਹਿੰਦੇ ਸੀ ਅਸੀਂ ਮੈਂ ਸਿਆਸੀ ਜਮਾਤ ਦਾ ਹਿੱਸਾ ਸੀ, ਜੇ ਅਸੀਂ ਕਹਿੰਦੇ ਸੀ ਕਿ RSS ਦੀ B ਟੀਮ ਆ, ਤਾਂ ਇਹ ਸੋਚਿਆ ਜਾਂਦਾ ਸੀ ਕਿ ਯਾਰ ਖੌਰੇ ਵਿਰੋਧੀ ਆ, ਤੇ ਪਰ ਅੱਜ ਤਾਂ ਸਾਬਤ ਹੀ ਹੋ ਗਿਆ। ਸੋ ਪੰਜਾਬ ਦੀ ਜਵਾਨੀ ਨੂੰ ਰਲ ਮਿਲ ਕੇ ਸਾਰੇ ਸਿਆਸੀ ਲੋਕ ਇਕੱਠੇ ਹੋਵੋ, ਰਲ ਮਿਲ ਕੇ ਬਚਾਈਏ ਜੀ। ਪੰਜਾਬ ਦੇ ਹਾਲਾਤ ਆ ਜਿਹੜੇ ਉਹ ਇਹ ਦਿਖਾਏ ਜਾ ਰਹੇ ਨੇ ਕਿ ਕਿਤੇ ਵਿਗੜ ਗਏ ਨੇ, ਜਾਂ 84 ਦਾ ਮਾਹੌਲ ਆ ਜਿਹੜਾ ਉਹ ਸਿਰਜਿਆ ਜਾ ਰਿਹਾ। ਅਜਿਹੀਆਂ ਗੱਲਾਂ ਕਿ ਜਿਹੜੀਆਂ ਸਾਹਮਣੇ ਆ ਰਹੀਆਂ ਨੇ, ਇਹਦਾ ਜਿਉਂਦਾ ਜਾਗਦਾ ਸਬੂਤ ਇਹ ਗੱਲ ਆ ਕਿ 1984 ਵਿੱਚ ਜੋ ਕੁਝ ਸਿੱਖਾਂ ਨਾਲ ਦਿੱਲੀ ਦੇ ਵਿੱਚ ਹੋਇਆ, ਸਿੱਖਾਂ ਦਾ ਵਹਿਸ਼ੀਆਂ ਤਰੀਕੇ ਨਾਲ ਕਤਲੇਆਮ ਹੋਇਆ, ਇੱਕ ਫਿਰਕੇ ਦਾ ਕਤਲੇਆਮ ਹੋਇਆ, ਇੱਕ ਧਰਮ ਨੂੰ ਟਾਰਗੇਟ ਬਣਾ ਕੇ ਕਤਲ ਕੀਤਾ ਗਿਆ। ਜੇਲ੍ਹ ਦੇ ਵਿੱਚੋਂ ਇੱਕ ਗੈਂਗਸਟਰ ਦੀ ਇੰਟਰਵਿਊ ਹੋਈ ਹੈ, ਕੋਈ ਕਿੰਤੂ ਪਰੰਤੂ ਨਹੀਂ, ਕੋਈ ਜਾਂਚ ਨਹੀਂ, ਕੋਈ ਉਸ ਪੱਤਰਕਾਰ ਨੂੰ ਨਹੀਂ ਪੁੱਛ ਰਿਹਾ। ਦੂਜੇ ਪਾਸੇ ਪੰਜਾਬ ਦੇ ਉਹ ਪੁੱਤ ਜਿਹੜੇ ਪੰਜਾਬ ਲਈ ਫਿਕਰਮੰਦ ਨੇ, ਜਾਂ ਪੰਜਾਬ ਦੀ ਸਹੀ ਤਸਵੀਰ ਸਾਹਮਣੇ ਲੈ ਕੇ ਆਉਂਦੇ ਨੇ, ਤਾਂ ਸਰਕਾਰਾਂ ਉਹਨਾਂ ਤੇ ਕਾਰਵਾਈ ਕਰਦੀਆਂ, ਚਾਹੇ ਉਹ ਸਾਡੀਆਂ ਧੀਆਂ ਹੀ ਹੋਣ ਪੰਜਾਬ ਦੀਆਂ। ਤੁਸੀਂ ਬਈ ਇੰਟਰਵਿਊ ਦੀ ਗੱਲ ਕਰੀ, ਜੇਲ੍ਹ ਦੇ ਵਿੱਚੋਂ ਇੰਟਰਵਿਊ ਹੋ ਜਾਣਾ। ਲਾਰੈਂਸ ਬਿਸ਼ਨੋਈ ਦੇ ਵੱਲੋਂ ਇੱਕ ਵੱਡੇ ਬਿਆਨ ਦੇ ਦਿੱਤੇ, ਯਾਨੀ ਕਿ ਸਲਮਾਨ ਖਾਨ ਸਾਡੇ ਨਿਸ਼ਾਨੇ 'ਤੇ, ਜੇਕਰ ਉਹ ਮਾਫੀ ਨਹੀਂ ਮੰਗਦਾ ਤਾਂ ਸਿੱਧੂ ਮੂਸੇਵਾਲੇ ਦੀ ਵੀ ਉਸ ਦੇ ਵੱਲੋਂ ਜ਼ਿੰਮੇਵਾਰੀ ਲਈ ਹੈ। ਇਸ ਨੂੰ ਕਿਵੇਂ ਦੇਖਦੇ ਹੋ ਕਿ ਇੱਕ ਬੰਦਾ ਕਤਲ ਕਰਨ ਦੇ ਬਾਵਜੂਦ ਵੀ ਰਾਸ਼ਟਰਵਾਦੀ ਬਣਿਆ ਬੈਠਾ ਹੈ, ਤੇ ਜਿਨ੍ਹਾਂ ਨੇ ਰਾਸ਼ਟਰ ਨੂੰ ਬਚਾਇਆ ਹੈ, ਜਿਨ੍ਹਾਂ ਨੇ ਕੁਰਬਾਨੀਆਂ ਸਭ ਤੋਂ ਵੱਧ ਦਿੱਤੀਆਂ ਇਸ ਰਾਸ਼ਟਰ ਨੂੰ ਬਚਾਉਣ ਲਈ, ਤੇ ਉਹਨਾਂ ਨੂੰ ਬੇਗਾਨਗੀ ਦਾ ਅਹਿਸਾਸ ਕਰਾਇਆ ਜਾ ਰਿਹਾ ਇਸ ਮੁਲਕ 'ਚ। ਜਿਹੜੇ ਕਹਿੰਦੇ ਸੀ ਅਸੀਂ ਪੰਜਾਬ ਦੀ ਜਵਾਨੀ ਨੂੰ ਬਾਹਰਲੇ ਮੁਲਕਾਂ 'ਚੋਂ ਵਾਪਸ ਲੈ ਕੇ ਆਵਾਂਗੇ, ਅਸੀਂ ਨਹੀਂ ਬਾਹਰ ਜਾਣ ਦੇਵਾਂਗੇ, ਉਹ ਰਾਜਨੀਤਿਕ ਲੋਕ ਪੰਜਾਬ ਦੀ ਜਵਾਨੀ ਨੂੰ ਜੇਲ੍ਹਾਂ 'ਚ ਧੱਕ ਰਹੇ। ਹੁਣ ਤੁਸੀਂ ਦਿਖਾਈ ਜਾਂਦੇ ਹੋ ਕਿ ਇੱਕ ਸਿੱਖ ਨੌਜਵਾਨ ਭਗੌੜਾ ਹੋ ਗਿਆ। ਹਾਂ, ਇੱਕ ਧਰਮ ਦਾ ਪ੍ਰਚਾਰ ਕਰਨ ਵਾਲਾ ਭਗੌੜਾ ਤੁਹਾਡੀਆਂ ਨਜ਼ਰਾਂ 'ਚ, ਜੇਲ੍ਹ 'ਚ ਬੈਠਾ ਕਤਲ ਕਰਨ ਵਾਲਾ ਉਹ ਤੁਹਾਡੀਆਂ ਨਜ਼ਰਾਂ 'ਚ ਰਾਸ਼ਟਰਵਾਦੀ। ਨੈਸ਼ਨਲ ਸਿਕਿਉਰਿਟੀ ਐਕਟ ਨੂੰ ਕਿੱਥੇ ਖਤਰਾ ਹੋਇਆ? ਨੈਸ਼ਨਲ ਸਿਕਿਉਰਿਟੀ ਐਕਟ ਲੱਗਣਾ ਚਾਹੀਦਾ ਉਸ ਪੱਤਰਕਾਰ ਦੇ ਜਿਹੜਾ ਜੇਲ੍ਹ 'ਚ ਬੈਠੇ ਗੈਂਗਸਟਰ ਦੀ ਇੰਟਰਵਿਊ ਕਰ ਰਿਹਾ। ਕੋਈ ਕਾਰਵਾਈ, ਕੋਈ ਪੁੱਛ ਪੜਤਾਲ ਹੋਈ ਆ? ਉਹਨਾਂ ਨੂੰ ਪੁੱਛਿਆ ਵੀ ਨਹੀਂ ਗਿਆ। ਤੇ DGP ਪੰਜਾਬ ਸਾਹਿਬ ਨੇ ਇੱਕ ਦਿਨ ਤਸਵੀਰਾਂ ਸਾਂਝੀਆਂ ਕੀਤੀਆਂ, ਜਦੋਂ ਇਹ ਸਵਾਲ ਉੱਠਿਆ, ਮੁੱਦਾ ਉੱਠਿਆ ਕਿ ਤਾਂ ਉਹ ਤਸਵੀਰਾਂ ਆ ਗਈਆਂ, ਤੇ ਜਿਹੜੀਆਂ ਟੀ-ਸ਼ਰਟ ਨਾਲ, ਜਿਹੜੇ ਕੱਪੜਿਆਂ ਨਾਲ ਉਹ ਤਸਵੀਰਾਂ ਸੀ, ਉਹਨਾਂ ਤਸਵੀਰਾਂ ਦੇ ਵਿੱਚ ਦੂਜਾ ਐਪੀਸੋਡ ਆ ਗਿਆ ਉਹਦੀ ਇੰਟਰਵਿਊ ਦਾ। ਪੰਜਾਬ ਪੁਲਿਸ ਜਿੱਥੇ ਵੱਡੇ ਵੱਡੇ ਦਾਅਵੇ ਕਰ ਰਹੀ ਆ, ਜਿਵੇਂ ਪਿਛਲੇ ਦਿਨ IG ਗਿੱਲ ਸਾਹਿਬ ਦੇ ਵੱਲੋਂ ਕਿਹਾ ਗਿਆ ਕਿ ਅਸੀਂ ਪੂਰੀ ਕੋਸ਼ਿਸ਼ ਕਰ ਰਹੇ ਹਾਂ ਕਿ ਪੰਜਾਬ ਦਾ ਮਾਹੌਲ ਆ ਜਿਹੜਾ ਸ਼ਾਂਤ ਰਹੇ, ਤੇ ਭਗਵੰਤ ਮਾਨ ਦੇ ਵੱਲੋਂ ਵੀ, ਪੰਜਾਬ ਦੇ ਮੁੱਖ ਮੰਤਰੀ ਦੇ ਵੱਲੋਂ ਵੀ ਭਾਸ਼ਣ ਦਿੰਦੇ ਹੋਏ ਕਿਹਾ ਗਿਆ ਕਿ ਮੈਂ ਪੰਜਾਬੀਆਂ ਦਾ ਧੰਨਵਾਦ ਕਰਦਾ, ਹਾਲਾਂਕਿ ਉਹ ਭਾਸ਼ਣ ਹਿੰਦੀ ਦੇ ਵਿੱਚ ਸੀਗਾ। ਸ਼ਾਂਤੀ ਭੰਗ ਕਰ ਕੌਣ ਰਿਹਾ ਹੈ? ਘੁੱਗ ਵਸਦਾ ਪੰਜਾਬ ਨੂੰ ਵਸਣ ਦਿਓ। ਸ਼ਾਂਤੀ ਭੰਗ ਕਰਨ ਵਾਲਿਆਂ ਦੀਆਂ ਤੁਸੀਂ ਇੰਟਰਵਿਊ ਕਰਾ ਰਹੇ, ਜਿਨ੍ਹਾਂ ਨੇ ਜਵਾਨ ਪੁੱਤ ਮਾਰਤੇ ਸਾਡੇ, ਉਹ ਇਨਸਾਫ ਮੰਗ ਰਹੇ। 9 ਮਹੀਨੇ 11 ਮਹੀਨੇ ਹੋ ਗਏ ਆ, ਤਾਂ ਉਹਨਾਂ ਨੂੰ ਹਜੇ ਤੱਕ ਇਨਸਾਫ ਨਹੀਂ ਦਿੱਤਾ ਤੁਸੀਂ। ਤੇ ਸ਼ਰੇਆਮ ਉਹੀ ਬੰਦੇ ਜਿਨ੍ਹਾਂ ਨੇ ਜ਼ਿੰਮੇਵਾਰੀ ਲਈ ਹੈ ਕਤਲ ਦੀ, ਉਹ ਬੰਦੇ ਸ਼ਰੇਆਮ ਗਾਂ ਹੋਰ ਧਮਕੀਆਂ ਦੇ ਰਹੇ ਆ। ਸੋ ਪੰਜਾਬੀਅਤ ਨੂੰ ਪਿਆਰ ਕਰਨ ਵਾਲੇ ਸਾਰੇ ਦਰਸ਼ਕਾਂ ਦਾ ਮੈਂ ਹਰਜਿੰਦਰ ਸਿੰਘ ਢਿੱਲੋਂ ਨਿੱਗਾ ਸਵਾਗਤ ਕਰਦਾ।
ਜੇਕਰ ਅਸੀਂ ਗੱਲ ਕਰੀਏ ਪੰਜਾਬ ਦੀ ਤਾਂ ਪੰਜਾਬ ਦੇ ਹਾਲਾਤ ਪਿਛਲੇ ਦਿਨਾਂ ਤੋਂ ਮੀਡੀਆ ਦੇ ਵੱਡੇ ਅਦਾਰੇ, ਸਿਆਸੀ ਰਾਜਨੀਤਿਕ ਲੀਡਰ ਤੇ ਮੌਜੂਦਾ ਸਰਕਾਰ ਬੜਾ ਕੁਛ ਦਿਖਾਉਂਦੀ ਨਜ਼ਰ ਆ ਰਹੀ ਆ ਪੰਜਾਬ ਦੇ ਹਾਲਾਤਾਂ ਦੇ ਬਾਰੇ। ਹਰ ਇੱਕ ਪਾਸੇ ਚਰਚਾ ਇੱਕੋ ਆ ਕਿ ਅੰਮ੍ਰਿਤਪਾਲ ਸਿੰਘ ਫਰਾਰ ਆ, ਅੰਮ੍ਰਿਤਪਾਲ ਸਿੰਘ ਨਜ਼ਰ ਨਹੀਂ ਆ ਰਿਹਾ। ਪਰ ਉੱਥੇ ਹੀ ਚੱਲਦਿਆਂ ਜੇਕਰ ਅਸੀਂ ਗੱਲ ਕਰੀਏ 2015 ਦੇ ਵਿੱਚ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਹੋਈ ਬੇਅਦਬੀ ਤੇ ਕੋਟਕਪੂਰਾ ਦੇ ਵਿੱਚ ਚੱਲੀਆਂ ਗੋਲੀਆਂ ਨੂੰ ਲੈ ਕੇ ਕੱਲ ਫਰੀਦਕੋਟ ਅਦਾਲਤ ਦੇ ਮੂਹਰੇ ਇੱਕ ਵੱਡਾ ਇਕੱਠ ਨਜ਼ਰ ਆਇਆ। ਉਹ ਇਕੱਠ ਆਖਰ ਸਾਬਤ ਕੀ ਕਰਨਾ ਚਾਹੁੰਦਾ ਸੀ, ਉਸ ਨੂੰ ਲੈ ਕੇ ਵੀ ਅਸੀਂ ਵਿਚਾਰ ਚਰਚਾ ਕਰਾਂਗੇ। ਤੇ ਇਸ ਦੇ ਨਾਲ ਹੀ ਰਾਹੁਲ ਗਾਂਧੀ ਨੂੰ 2 ਸਾਲ ਦੀ ਸਜ਼ਾ ਹੋ ਜਾਂਦੀ ਆ ਤੇ 30 ਦਿਨ ਦੀ ਜ਼ਮਾਨਤ ਮਿਲ ਜਾਂਦੀ ਆ, ਇਸ ਤੇ ਵੀ ਵਿਚਾਰ ਚਰਚਾ ਕਰਾਂਗੇ। ਤੇ ਇਸ ਦੇ ਨਾਲ ਹੀ ਜੇਕਰ ਅਸੀਂ ਗੱਲ ਕਰੀਏ ਤਾਂ ਸੁਖਪਾਲ ਸਿੰਘ ਖਹਿਰਾ ਦੀ ਵੀ ਜਿਹੜੀ ਕਿ ਸ਼ਿਕਾਇਤ ਕਰ ਦਿੱਤੀ ਜਾਂਦੀ ਹੈ। ਤਾਂ ਸਾਡੇ ਨਾਲ ਇਹਨਾਂ ਤਮਾਮ ਮੁੱਦਿਆਂ ਤੇ ਗੱਲ ਕਰਨ ਦੇ ਲਈ ਬਾਈ ਕਮਲਜੀਤ ਸਿੰਘ ਬਰਾੜ ਮੌਜੂਦ ਨੇ, ਤਾਂ ਅਸੀਂ ਇਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ। ਬਾਈ ਬਹੁਤ ਬਹੁਤ ਸਵਾਗਤ ਆ। ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਈ ਜਿਵੇਂ ਚਰਚਾ ਆਪਾਂ ਸ਼ੁਰੂ ਕਿੱਥੋਂ ਕਰੀਏ ਇਹੀ ਨਹੀਂ ਪਤਾ ਲੱਗ ਰਿਹਾ ਕਿ ਪੰਜਾਬ ਦੇ ਹਾਲਾਤ ਆ ਜਿਹੜੇ ਉਹ ਇਹ ਦਿਖਾਏ ਜਾ ਰਹੇ ਨੇ ਕਿ ਕਿਤੇ ਵਿਗੜ ਗਏ ਨੇ ਜਾਂ 84 ਦਾ ਮਾਹੌਲ ਆ ਜਿਹੜਾ ਉਹ ਸਿਰਜਿਆ ਜਾ ਰਿਹਾ। ਅਜਿਹੀਆਂ ਗੱਲਾਂ ਕਿ ਜਿਹੜੀਆਂ ਸਾਹਮਣੇ ਆ ਰਹੀਆਂ ਨੇ। ਰਾਜਨੀਤਿਕ ਗੰਧਲੇਪਣ ਦੀ ਨਿਸ਼ਾਨੀ ਆ। ਗੰਦੀ ਮਾਨਸਿਕਤਾ ਵਾਲੇ ਲੋਕ ਸਾਡੀ ਮੁਲਕ ਦੀ ਸੱਤਾ ਤੇ ਸਾਡੇ ਸੂਬੇ ਦੀ ਸੱਤਾ ਤੇ ਕਾਬਜ ਨੇ ਜੀ, ਤੇ ਉਹ ਸਾਡੀ ਭਾਈਚਾਰਕ ਸਾਂਝ ਤੋੜ ਰਹੇ ਆ। ਦਿਖਾਇਆ ਇਹ ਜਾ ਰਿਹਾ ਕਿ ਖੌਰੇ ਕੁਝ ਵਿਅਕਤੀ ਤੋੜ ਰਹੇ ਆ। ਭਾਈਚਾਰਕ ਸਾਂਝ ਸਾਡੀ ਟੁੱਟਣੀ ਨਹੀਂ, ਕਦੇ ਨਾ ਟੁੱਟੀ ਆ। ਕਿਉਂਕਿ ਇਹਦਾ ਜਿਉਂਦਾ ਜਾਗਦਾ ਸਬੂਤ ਇਹ ਗੱਲ ਆ ਕਿ 1984 ਵਿੱਚ ਜੋ ਕੁਝ ਸਿੱਖਾਂ ਨਾਲ ਦਿੱਲੀ ਦੇ ਵਿੱਚ ਹੋਇਆ, ਸਿੱਖਾਂ ਦਾ ਵਹਿਸ਼ੀਆਂ ਤਰੀਕੇ ਨਾਲ ਕਤਲੇਆਮ ਹੋਇਆ, ਇੱਕ ਫਿਰਕੇ ਦਾ ਕਤਲੇਆਮ ਹੋਇਆ, ਇੱਕ ਧਰਮ ਨੂੰ ਟਾਰਗੇਟ ਬਣਾ ਕੇ ਕਤਲ ਕੀਤਾ ਗਿਆ ਜੀ। ਉਹਦੇ ਬਾਵਜੂਦ ਵੀ ਪੰਜਾਬ ਦੇ ਵਿੱਚ, ਮੈਂ ਵੀ ਇੱਕ ਪਿੰਡ 'ਚ ਰਹਿਣਾ ਹੈ, ਮੇਰੇ ਪਿੰਡ ਦੇ ਵਿੱਚ 25-30 ਪਰਿਵਾਰ ਸਾਡੇ ਹਿੰਦੂ ਭਰਾ ਰਹਿੰਦੇ ਆ। ਕਿਸੇ ਪਿੰਡ ਦੇ ਵਿੱਚ ਜਾਂ ਕਿਸੇ ਪੰਜਾਬ ਦੇ ਕਿਸੇ ਕੋਨੇ ਦੇ ਵਿੱਚ ਵੀ ਕਿਸੇ ਹਿੰਦੂ ਭਰਾ ਨੂੰ ਖਤਰਾ ਮਹਿਸੂਸ ਨਹੀਂ ਹੋਇਆ ਜੀ, ਕਿਉਂਕਿ ਸਾਨੂੰ ਸਾਡੇ ਗੁਰੂ ਨੇ, ਅਸੀਂ ਰੋਜ਼ ਅਰਦਾਸ ਕਰਦੇ ਹਾਂ, ਸਰਬੱਤ ਦੇ ਭਲੇ ਦਾ ਸੰਕਲਪ ਦਿੱਤਾ ਹੋਇਆ ਹੈ। ਉਹ ਰਾਜਨੀਤਿਕ ਗੰਧਲੇਪਣ ਦੀ ਨਿਸ਼ਾਨੀ ਆ ਕਿ ਅੱਜ ਮੇਰੇ ਖਿਆਲ 'ਚ 10 ਦਿਨ ਹੋ ਗਏ ਆ, ਜੇਲ੍ਹ ਦੇ ਵਿੱਚੋਂ ਇੱਕ ਗੈਂਗਸਟਰ ਦੀ ਇੰਟਰਵਿਊ ਹੋਈ ਆ ਜੀ। ਕੋਈ ਕਿੰਤੂ ਪਰੰਤੂ ਨਹੀਂ, ਕੋਈ ਜਾਂਚ ਨਹੀਂ, ਕੋਈ ਉਸ ਪੱਤਰਕਾਰ ਨੂੰ ਨਹੀਂ ਪੁੱਛ ਰਿਹਾ। ਦੂਜੇ ਪਾਸੇ ਪੰਜਾਬ ਦੇ ਉਹ ਪੁੱਤ ਜਿਹੜੇ ਪੰਜਾਬ ਲਈ ਫਿਕਰਮੰਦ ਨੇ ਜਾਂ ਪੰਜਾਬ ਦੀ ਸਹੀ ਤਸਵੀਰ ਸਾਹਮਣੇ ਲੈ ਕੇ ਆਉਂਦੇ ਨੇ, ਤਾਂ ਸਰਕਾਰਾਂ ਉਹਨਾਂ 'ਤੇ ਕਾਰਵਾਈ ਕਰਦੀਆਂ, ਚਾਹੇ ਉਹ ਸਾਡੀਆਂ ਧੀਆਂ ਹੀ ਹੋਣ ਪੰਜਾਬ ਦੀਆਂ ਤੇ ਚਾਹੇ ਸਾਡੇ ਪੰਜਾਬ ਦੇ ਪੁੱਤ ਹੋਣ। ਉਹਨਾਂ ਨੂੰ ਡਰਾਇਆ ਧਮਕਾਇਆ ਜਾ ਰਿਹਾ, ਉਹਨਾਂ ਦੇ ਪੇਜ ਬੰਦ ਕੀਤੇ ਜਾ ਰਹੇ ਆ ਜਿਹੜੇ ਗੈਰਤਮੰਦ ਨੇ, ਤੇ ਜਿਹੜੇ ਬੇਗੈਰਤ ਨੇ ਉਹ ਸ਼ਰੇਆਮ ਉਹਨਾਂ ਦੇ ਕੰਟੈਂਟ ਚੱਲ ਰਹੇ ਆ। ਉਹ ਸਾਡੇ ਉਹਨਾਂ ਨੌਜਵਾਨਾਂ ਦੀ ਕਿਰਦਾਰਕੁਸ਼ੀ ਕਰਨ ਲੱਗੇ ਹੋਏ, ਸਾਡੇ ਹੀ ਪੰਜਾਬ ਦੇ ਪੁੱਤ ਹੋ ਕੇ, ਕਿਉਂਕਿ ਸ਼ੁਰੂ ਤੋਂ ਹੁੰਦਾ ਹੀ ਆਇਆ ਹੈ। ਤੁਸੀਂ ਬਈ ਇੰਟਰਵਿਊ ਦੀ ਗੱਲ ਕਰੀ, ਜੇਲ੍ਹ ਦੇ ਵਿੱਚੋਂ ਇੰਟਰਵਿਊ ਹੋ ਜਾਣਾ, ਲਾਰੈਂਸ ਬਿਸ਼ਨੋਈ ਦੇ ਵੱਲੋਂ ਇੱਕ ਵੱਡੇ ਬਿਆਨ ਦੇ ਦਿੱਤੇ ਜਾਣੇ ਕਿ ਸਲਮਾਨ ਖਾਨ ਸਾਡੇ ਨਿਸ਼ਾਨੇ 'ਤੇ, ਜੇਕਰ ਉਹ ਮਾਫੀ ਨਹੀਂ ਮੰਗਦਾ ਤਾਂ ਸਿੱਧੂ ਮੂਸੇਵਾਲੇ ਦੀ ਵੀ ਉਸ ਦੇ ਵੱਲੋਂ ਜ਼ਿੰਮੇਵਾਰੀ ਲਈ ਗਈ ਆ। ਇਸ ਨੂੰ ਕਿਵੇਂ ਦੇਖਦੇ ਹੋ? ਹੁਣ ਸਮਝਣ ਵਾਲੀ ਗੱਲ ਤਾਂ ਇਹੀ ਹੈ ਨਾ ਕਿ ਇੱਕ ਬੰਦਾ ਕਤਲ ਕਰਨ ਦੇ ਬਾਵਜੂਦ ਵੀ ਰਾਸ਼ਟਰਵਾਦੀ ਬਣਿਆ ਬੈਠਾ ਹੈ। ਉਹ ਕਹਿ ਰਿਹਾ ਕਿ ਮੈਂ ਰਾਸ਼ਟਰਵਾਦੀ, ਰਾਸ਼ਟਰ ਦਾ ਪ੍ਰੇਮੀ ਆ ਤੇ ਮੈਂ ਰਾਸ਼ਟਰਵਾਦੀ ਹਾਂ ਸੱਚਾ। ਤੇ ਜਿਨ੍ਹਾਂ ਨੇ ਰਾਸ਼ਟਰ ਨੂੰ ਬਚਾਇਆ ਹੈ, ਜਿਨ੍ਹਾਂ ਨੇ ਕੁਰਬਾਨੀਆਂ ਸਭ ਤੋਂ ਵੱਧ ਦਿੱਤੀਆਂ ਇਸ ਰਾਸ਼ਟਰ ਨੂੰ ਬਚਾਉਣ ਲਈ, ਤੇ ਉਹਨਾਂ ਨੂੰ ਬੇਗਾਨਗੀ ਦਾ ਅਹਿਸਾਸ ਕਰਾਇਆ ਜਾ ਰਿਹਾ ਇਸ ਮੁਲਕ 'ਚ। ਸੋ ਮੁਲਕ ਨੂੰ ਆਜ਼ਾਦ ਕਰਾਉਣ ਵਾਲੇ ਲੋਕਾਂ ਨੂੰ ਗੁਲਾਮੀ ਦਾ ਅਹਿਸਾਸ ਕਰਾਇਆ ਜਾ ਰਿਹਾ। ਇਹ ਸਮਝਣ ਵਾਲੀ ਗੱਲ ਹੈ, ਨਹੀਂ ਸੀ ਹੋਣਾ ਚਾਹੀਦਾ। ਪਹਿਲਾਂ ਵੀ ਕਈ ਮੁੱਖ ਮੰਤਰੀ ਆਏ ਆ, ਬਣੇ ਆ ਇਸ ਤਰ੍ਹਾਂ, ਤੇ ਭਗਵੰਤ ਮਾਨ ਵੀ ਉਸੇ ਰਸਤੇ 'ਤੇ ਤੁਰ ਪਿਆ। ਦੁੱਖ ਉਦੋਂ ਹੁੰਦਾ ਹੈ ਦਰਖਤ ਵੱਢੇ ਜਾਣ ਨੂੰ, ਦਰਖਤ ਨੂੰ ਦੁੱਖ ਨਹੀਂ ਹੁੰਦਾ ਕਿ ਵੱਢਿਆ ਤਾਂ ਜਾਣਾ ਹੀ ਆ, ਪਰ ਦੁੱਖ ਉਦੋਂ ਹੁੰਦਾ ਹੈ ਜਦੋਂ ਉਹ ਕੁਹਾੜੇ ਦੇ ਵਿੱਚ ਦਸਤਾ ਆਪਦੀ ਲੱਕੜ ਦਾ ਬਣਿਆ ਹੋਇਆ ਦੇਖਦਾ ਨਾ, ਤਾਂ ਤਕਲੀਫ ਉਦੋਂ ਹੁੰਦੀ ਹੈ। ਤਕਲੀਫ ਦੇ ਆ ਜਿਹੜੇ ਕਹਿੰਦੇ ਸੀ ਅਸੀਂ ਪੰਜਾਬ ਦੀ ਜਵਾਨੀ ਨੂੰ ਬਾਹਰਲੇ ਮੁਲਕਾਂ 'ਚੋਂ ਵਾਪਸ ਲੈ ਕੇ ਆਵਾਂਗੇ, ਅਸੀਂ ਨਹੀਂ ਬਾਹਰ ਜਾਣ ਦੇਵਾਂਗੇ, ਉਹ ਰਾਜਨੀਤਿਕ ਲੋਕ ਪੰਜਾਬ ਦੀ ਜਵਾਨੀ ਨੂੰ ਜੇਲ੍ਹਾਂ 'ਚ ਧੱਕ ਰਹੇ ਆ। ਕੀ ਸਬਕ ਸਿਖਾਉਣ ਦੀ ਕੋਸ਼ਿਸ਼ ਕਰ ਰਹੇ ਹੋ ਸਾਨੂੰ? ਕੀ ਕਹਿਣਾ ਚਾਹੁੰਦੇ ਹੋ ਤੁਸੀਂ ਕਿ ਅਸੀਂ ਆਵਾਜ਼ ਨਹੀਂ ਬੁਲੰਦ ਕਰ ਸਕਦੇ, ਸੱਚ ਨਹੀਂ ਬੋਲ ਸਕਦੇ? ਕੀ ਗੁਨਾਹ ਹੈ ਸਾਡੇ ਨੌਜਵਾਨਾਂ ਦਾ? ਕਿਸੇ ਨੂੰ ਅੰਮ੍ਰਿਤ ਛਕਾ ਦੇਣਾ ਇਹ ਗੁਨਾਹ ਹੈ? ਇਸ ਗੁਨਾਹ ਦੀ ਸਜ਼ਾ ਦਿੱਤੀ ਜਾ ਰਹੀ ਹੈ। ਜਿਹੜੀ ਕਾਰਵਾਈ ਕਰਨੀ ਬਣਦੀ ਆ, ਜਿਹੜੇ ਪਰਚੇ ਹੋਏ ਆ, 307 ਹੋਈ ਹੈ, ਚਲੋ 307 ਲੱਗੀ ਹੈ। ਵੈਸੇ ਤਾਂ 307 ਦਾ ਮਤਲਬ ਇਰਾਦਾ ਕਤਲ ਹੁੰਦਾ ਹੈ। ਕਿਹਦੇ ਕਤਲ ਕਰਨ ਦਾ ਇਰਾਦਾ ਸੀਗਾ ਇਹਨਾਂ ਦਾ? ਕਿਸੇ ਨੂੰ ਕਤਲ ਕੀਤਾ ਗਿਆ, ਕਿਸੇ ਨੂੰ ਧਮਕੀ ਦਿੱਤੀ ਗਈ, ਕਿਸੇ ਨੂੰ ਡਰਾਇਆ ਗਿਆ। ਜੇ ਤੁਸੀਂ ਕਿਸੇ ਹੱਕ ਮੰਗਦੇ ਨੂੰ ਵੀ ਇੱਕ ਅਪਰਾਧੀ ਬਣਾ ਕੇ ਪੇਸ਼ ਕਰਦੇ ਹੋ, ਕਿਰਦਾਰਕੁਸ਼ੀ, ਸਿੱਖਾਂ ਦੀ ਕਿਰਦਾਰਕੁਸ਼ੀ ਨਹੀਂ ਕਰ ਸਕਦੇ ਤੁਸੀਂ, ਜਿੰਨੀਆਂ ਮਰਜ਼ੀ ਕੋਸ਼ਿਸ਼ਾਂ ਕਰ ਲਓ। ਬਾਬਾ ਬੰਦਾ ਸਿੰਘ ਬਹਾਦਰ ਦੇ ਪੁੱਤਰਾਂ ਸੀ, ਬਾਬਾ ਦੀਪ ਸਿੰਘ ਦੇ ਪੁੱਤਰਾਂ ਸੀ, ਜਰਨੈਲ ਹਰੀ ਸਿੰਘ ਨਲੂਏ ਦੇ ਵਾਰਸਾਂ ਸੀ। ਸਾਡੀ ਕਿਰਦਾਰਕੁਸ਼ੀ ਕਿਵੇਂ ਕਰ ਲਓਗੇ? ਸਾਡੇ ਤਾਂ ਪੁਰਖਿਆਂ ਦਾ ਕਿਰਦਾਰ ਹੀ ਬਹੁਤ ਉੱਚਾ ਤੇ ਸੁੱਚਾ ਹੈ। ਹੁਣ ਤੁਸੀਂ ਦਿਖਾਈ ਜਾਂਦੇ ਹੋ
ਕਿ ਇੱਕ ਸਿੱਖ ਨੌਜਵਾਨ ਭਗੌੜਾ ਹੋ ਗਿਆ। ਹਾਂ, ਇੱਕ ਧਰਮ ਦਾ ਪ੍ਰਚਾਰ ਕਰਨ ਵਾਲਾ ਭਗੌੜਾ ਤੁਹਾਡੀਆਂ ਨਜ਼ਰਾਂ 'ਚ, ਜੇਲ੍ਹ 'ਚ ਬੈਠਾ ਕਤਲ ਕਰਨ ਵਾਲਾ ਉਹ ਤੁਹਾਡੀਆਂ ਨਜ਼ਰਾਂ 'ਚ ਰਾਸ਼ਟਰਵਾਦੀ ਆ। ਦੋਹਰੇ ਮਾਪਦੰਡ ਕਾਹਤੋਂ ਆ? ਸਾਰਿਆਂ ਲਈ ਕਾਨੂੰਨ ਸਾਰਿਆਂ ਲਈ ਬਰਾਬਰ ਹੋਣਾ ਚਾਹੀਦਾ। ਅਸੀਂ ਤਾਂ ਬੰਦੀ ਸਿੰਘਾਂ ਦੀ ਰਿਹਾਈ ਲਈ ਲੜ ਰਹੇ ਹਾਂ, ਤੁਸੀਂ ਸਾਡੇ ਹੋਰ ਹੀ ਨੌਜਵਾਨ ਬੰਦੀ ਬਣਾ ਲਏ। ਇਹਦਾ ਮਤਲਬ ਸਾਡੀ ਕੌਮ ਨੂੰ ਇਸੇ ਕੰਮ ਲਈ ਬਿਠਾਇਆ ਹੋਇਆ। ਜੇ ਸਾਡੀ ਕੌਮ ਦੇ ਹਿੱਸੇ ਕੀ ਆਇਆ ਹੈ? ਲੰਗਰ ਲਾਉਣਾ, ਕੁਰਬਾਨੀਆਂ ਦੇਣੀਆਂ, ਮੁਲਕ ਲਈ ਲੜਨਾ, ਕਿ ਸਾਰਾ ਕੁਝ ਅਸੀਂ ਉਹ ਕਰਨਾ ਇਹ? ਫਿਰ ਜੇ ਅਸੀਂ ਮੁਲਕ ਲਈ ਲੜਦੇ ਹਾਂ ਤੇ ਆਪਦੇ ਵੱਖਰੇ ਮੁਲਕ ਦੀ ਮੰਗ ਕਰਨ ਵਾਲਿਆਂ ਨੂੰ ਤੁਸੀਂ ਜੇਲ੍ਹਾਂ 'ਚ ਸਿੱਟੀ ਜਾਂਦੇ ਹੋ। ਕੀ NSA ਦਾ ਮਤਲਬ ਬਣਿਆ? ਨੈਸ਼ਨਲ ਸਿਕਿਉਰਿਟੀ ਐਕਟ ਨੂੰ ਕਿੱਥੇ ਖਤਰਾ ਹੋਇਆ? ਨੈਸ਼ਨਲ ਸਿਕਿਉਰਿਟੀ ਐਕਟ ਲੱਗਣਾ ਚਾਹੀਦਾ ਉਸ ਪੱਤਰਕਾਰ ਤੇ ਜਿਹੜਾ ਜੇਲ੍ਹ 'ਚ ਬੈਠੇ ਗੈਂਗਸਟਰ ਦੀ ਇੰਟਰਵਿਊ ਕਰ ਰਿਹਾ। ਕੋਈ ਕਾਰਵਾਈ, ਕੋਈ ਪੁੱਛ ਪੜਤਾਲ ਹੋਈ ਆ? ਉਹਨਾਂ ਨੂੰ ਪੁੱਛਿਆ ਵੀ ਨਹੀਂ ਗਿਆ। ਤੇ ਉਸ ਗੈਂਗਸਟਰ 'ਤੇ ਹੋਣਾ ਚਾਹੀਦਾ ਕਿ ਕਾਕਾ ਤੇਰੇ ਕੋਲ ਫੋਨ ਕਿੱਥੋਂ ਆਇਆ, ਤੇਰੇ ਫੋਨ ਦਾ ਇੰਟਰਨੈਟ ਕਿਵੇਂ ਚੱਲ ਰਿਹਾ, ਐਸੀ ਕੁਆਲਿਟੀ ਕਿਵੇਂ ਹੈ ਤੇਰੇ ਫੋਨ ਦੇ ਨੈੱਟ ਦੀ, ਇੰਨੀ ਵਧੀਆ ਹਾਈ ਕੁਆਲਿਟੀ ਕਿਵੇਂ ਹੈ ਜਿਹੜੀ ਤੇਰੀ ਤਸਵੀਰ ਸਾਫ਼ ਆ ਰਹੀ ਹੈ। ਤੇ DGP ਪੰਜਾਬ ਸਾਹਿਬ ਨੇ ਇੱਕ ਦਿਨ ਤਸਵੀਰਾਂ ਸਾਂਝੀਆਂ ਕੀਤੀਆਂ ਜਦੋਂ ਇਹ ਸਵਾਲ ਉੱਠਿਆ, ਮੁੱਦਾ ਉੱਠਿਆ ਕਿ ਤੁਸੀਂ ਸਾਡੇ 'ਤੇ ਇਲਜ਼ਾਮ ਲਾ ਰਹੇ ਹੋ ਪੰਜਾਬ ਵਾਲਿਆਂ 'ਤੇ, ਇਹ ਤਾਂ ਰਾਜਸਥਾਨ ਦੀ ਇੰਟਰਵਿਊ ਆ, ਤਾਂ ਉਹ ਤਸਵੀਰਾਂ ਆ ਗਈਆਂ। ਤੇ ਜਿਹੜੀਆਂ ਟੀ-ਸ਼ਰਟ ਨਾਲ, ਜਿਹੜੇ ਕੱਪੜਿਆਂ ਨਾਲ ਉਹ ਤਸਵੀਰਾਂ ਸੀ, ਉਹਨਾਂ ਤਸਵੀਰਾਂ ਦੇ ਵਿੱਚ ਦੂਜਾ ਐਪੀਸੋਡ ਆ ਗਿਆ ਉਹਦੀ ਇੰਟਰਵਿਊ ਦਾ। ਫਿਰ ਜਵਾਬ ਨਹੀਂ। ਇਹਦਾ ਕੀ ਮੰਨਦੇ ਹੋ? ਪੰਜਾਬ ਪੁਲਿਸ ਜਿੱਥੇ ਵੱਡੇ ਵੱਡੇ ਦਾਅਵੇ ਕਰ ਰਹੀ ਆ, ਜਿਵੇਂ ਪਿਛਲੇ ਦਿਨ IG ਗਿੱਲ ਸਾਹਿਬ ਦੇ ਵੱਲੋਂ ਕਿਹਾ ਗਿਆ ਕਿ ਅਸੀਂ ਪੂਰੀ ਕੋਸ਼ਿਸ਼ ਕਰ ਰਹੇ ਹਾਂ ਕਿ ਪੰਜਾਬ ਦਾ ਮਾਹੌਲ ਆ ਜਿਹੜਾ ਸ਼ਾਂਤ ਰਹੇ, ਤੇ ਭਗਵੰਤ ਮਾਨ ਦੇ ਵੱਲੋਂ ਵੀ, ਪੰਜਾਬ ਦੇ ਮੁੱਖ ਮੰਤਰੀ ਦੇ ਵੱਲੋਂ ਵੀ ਭਾਸ਼ਣ ਦਿੰਦੇ ਹੋਏ ਕਿਹਾ ਗਿਆ ਕਿ ਮੈਂ ਪੰਜਾਬੀਆਂ ਦਾ ਧੰਨਵਾਦ ਕਰਦਾ, ਹਾਲਾਂਕਿ ਉਹ ਭਾਸ਼ਣ ਹਿੰਦੀ ਦੇ ਵਿੱਚ ਸੀਗਾ। ਦੇਖੋ, ਭਗਵੰਤ ਮਾਨ ਕਹਿ ਰਿਹਾ ਕਿ ਅਸੀਂ ਸ਼ਾਂਤੀ ਨਹੀਂ ਭੰਗ ਹੋਣ ਦਿਆਂਗੇ। ਸ਼ਾਂਤੀ ਭੰਗ ਕਰ ਕੌਣ ਰਿਹਾ ਏ? ਘੁੱਗ ਵਸਦਾ ਪੰਜਾਬ ਨੂੰ ਵਸਣ ਦਿਓ। ਸ਼ਾਂਤੀ ਭੰਗ ਕਰਨ ਵਾਲਿਆਂ ਦੀਆਂ ਤੁਸੀਂ ਇੰਟਰਵਿਊ ਕਰਾ ਰਹੇ, ਜਿਨ੍ਹਾਂ ਨੇ ਜਵਾਨ ਪੁੱਤ ਮਾਰਤੇ ਸਾਡੇ, ਜਿਨ੍ਹਾਂ ਨੇ 6-6 ਫੁੱਟੇ ਗੱਭਰੂ, ਜਿਨ੍ਹਾਂ ਨੇ ਲਾਸ਼ ਬਣਾਤੇ, ਉਹਨਾਂ ਦੇ ਮਾਪੇ ਜਿਉਂਦੇ ਲਾਸ਼ ਬਣੇ ਬੈਠੇ ਆ, ਉਹ ਇਨਸਾਫ ਮੰਗ ਰਹੇ ਆ। 9 ਮਹੀਨੇ 11 ਮਹੀਨੇ ਹੋ ਗਏ ਆ, ਤਾਂ ਉਹਨਾਂ ਨੂੰ ਹਜੇ ਤੱਕ ਇਨਸਾਫ ਨਹੀਂ ਦਿੱਤਾ ਤੁਸੀਂ। ਤੇ ਸ਼ਰੇਆਮ ਉਹੀ ਬੰਦੇ ਜਿਨ੍ਹਾਂ ਨੇ ਜ਼ਿੰਮੇਵਾਰੀ ਲਈ ਹੈ ਕਤਲ ਦੀ, ਉਹ ਬੰਦੇ ਸ਼ਰੇਆਮ ਫਿਰ ਗਾਂ ਹੋਰ ਧਮਕੀਆਂ ਦੇ ਰਹੇ ਆ ਕਿ ਅਸੀਂ ਫਲਾਣੇ ਨੂੰ ਵੀ ਕਤਲ ਕਰਾਂਗੇ। ਸ਼ਾਂਤੀ ਭੰਗ ਇਹ ਲੋਕ ਕਰ ਰਹੇ ਆ ਜਾਂ ਸ਼ਾਂਤੀ ਭੰਗ ਅੰਮ੍ਰਿਤ ਛਕਾਉਣ ਨਾਲ ਹੁੰਦੀ ਹੈ? ਇੱਕ ਮੈਂ ਇੱਕ ਇੰਟਰਵਿਊ ਦੇਖੀ ਸੀ, ਇੱਕ ਨੌਜਵਾਨ, ਉਹ ਵਿਚਾਰਾ ਭੋਲਾ ਜਿਹਾ ਨੌਜਵਾਨ ਜਿਹਨੂੰ ਪ੍ਰਧਾਨ ਮੰਤਰੀ ਕਹਿੰਦੇ ਆ, ਹਾਸਾ ਮਜ਼ਾਕ ਕਰਕੇ ਵਿਚਾਰਾ ਲੋਕਾਂ ਦਾ ਮਨੋਰੰਜਨ ਕਰਕੇ ਉਹ ਆਪਦਾ ਰੋਜੀ ਰੋਟੀ ਚਲਾ ਰਿਹਾ ਸੀ। ਉਹਦੀ ਮਾਤਾ ਦੀ ਇੱਕ ਇੰਟਰਵਿਊ ਗੌਰ ਮੰਗਦੀ ਆ, ਧਿਆਨ ਮੰਗਦੀ ਆ ਕਿ ਉਹਦੀ ਮਾਂ ਦੀ ਇੱਕ ਇੰਟਰਵਿਊ ਆ ਰਹੀ ਆ। ਉਹ ਮਾਂ ਕਹਿ ਰਹੀ ਆ ਕਿ ਮੇਰੇ 2 ਪੁੱਤ ਨੇ, ਦੂਜਾ ਪੁੱਤ ਮੇਰਾ ਨਸ਼ੇ 'ਚ ਗਲਤਾਨ ਰਹਿੰਦਾ, ਬਹੁਤ ਨਸ਼ਾ ਕਰਦਾ ਹੈ, ਫੁੱਲ ਰੱਜ ਕੇ ਨਸ਼ਾ ਕਰਦਾ। ਉਹਦੀ ਮਾਂ ਦੀ ਵਰਡਿੰਗ ਹੈ ਇਹ ਕਿ ਉਹ ਇਹਦੇ ਪ੍ਰਧਾਨ ਮੰਤਰੀ ਦਾ ਘਰ ਵੀ ਭੰਨ ਤੋੜ ਵੀ ਕਰ ਗਿਆ, ਉਹਦੀ ਵੀਡੀਓ ਵੀ ਆਈ ਸੀ, ਕੁੱਟਮਾਰ ਵੀ ਕਰਦਾ, ਅੱਜ ਵੀ ਇਹਦੇ ਨਾਲ ਲੜਦਾ ਝਗੜਦਾ ਹੈ। ਉਹਦੇ ਘਰੇ ਅੱਜ ਤੱਕ ਪੁਲਿਸ ਨਹੀਂ ਆਈ, ਪੁਲਿਸ ਨਹੀਂ ਆਉਂਦੀ ਉਹਦੇ, ਕਿਉਂਕਿ ਉਹ ਨਸ਼ਾ ਕਰਦਾ, ਹੋ ਸਕਦਾ ਵੇਚਦਾ ਵੀ ਹੋਵੇ। ਪਰ ਜਿਹੜਾ ਉਹਦਾ ਭਰਾ ਹੈ, ਜਿਸ ਦਿਨ ਦਾ ਉਹ ਕਹਿੰਦੀ ਮੇਰੇ ਪੁੱਤ ਨੇ ਅੰਮ੍ਰਿਤ ਛਕ ਲਿਆ, ਉਹਨੇ ਆਪਦੀ ਪਤਨੀ ਨੂੰ ਅੰਮ੍ਰਿਤ ਛਕਾਤਾ, ਉਹਨੇ ਆਪਦੇ ਬੱਚਿਆਂ ਨੂੰ ਅੰਮ੍ਰਿਤ ਛਕਾਤਾ, ਉਸ ਦਿਨ ਤੋਂ ਬਾਅਦ ਪੁਲਿਸ ਦੇ ਗੇੜੇ ਨਿਰੰਤਰ ਸਾਡੇ ਘਰੇ ਜਾਰੀ ਆ। ਕਿੱਧਰ ਨੂੰ ਜਾਂਦੀ ਗੱਲ ਇਹ? ਫਿਰ ਸਰਕਾਰ ਕਿਹਦੀ ਆ ਪੰਜਾਬ 'ਚ? RSS ਦੀ ਸਰਕਾਰ ਕੰਮ ਕਰ ਰਹੀ ਹੈ ਪੰਜਾਬ 'ਚ। ਇਹਦਾ ਮਤਲਬ ਤਾਂ ਇਹੀ ਸਮਝੀਏ ਅਸੀਂ। ਸੋ ਸਿੱਖ ਕਦੇ ਵੀ ਸ਼ਾਂਤੀ ਭੰਗ ਹੋਣ ਦਾ ਸੁਨੇਹਾ ਨਹੀਂ ਦਿੰਦਾ, ਕਿਉਂਕਿ ਸਾਡੇ ਗੁਰੂ ਨੇ ਸਾਨੂੰ ਸਰਬੱਤ ਦੇ ਭਲੇ ਤੇ ਚੱਲਣ ਦਾ ਉਦੇਸ਼ ਦਿੱਤਾ। ਅਸੀਂ ਮਨੁੱਖੀ ਅਧਿਕਾਰਾਂ ਦੇ, ਸਿੱਖ ਸਭ ਤੋਂ ਵੱਧ ਹਾਮੀ ਆ ਮਨੁੱਖੀ ਅਧਿਕਾਰਾਂ ਦੇ, ਕਿਉਂਕਿ ਸਿੱਖਾਂ ਨੇ ਜ਼ੁਲਮ ਦੇ ਸਤਾਏ ਹੋਏ, ਡਰੇ ਹੋਏ, ਸਹਿਮੇ ਹੋਏ ਲੋਕਾਂ ਦੀ ਖਾਤਰ ਸਾਡੇ ਗੁਰੂ ਨੇ ਆਪਦੇ ਸੀਸ ਦਾ ਬਲੀਦਾਨ ਦਿੱਤਾ ਹੈ ਜੀ। ਤੇ ਸਾਡੇ ਗੁਰੂ ਸਾਹਿਬ ਨੇ ਆਪਦੇ 4 ਪੁੱਤ ਵਾਰ ਕੇ ਸਾਡੇ ਤੋਂ, ਕੌਮ ਦੇ ਉੱਤੋਂ, ਦੇਸ਼ ਦੇ ਉੱਤੋਂ 4 ਪੁੱਤ ਵਾਰ ਕੇ ਵੀ ਸਾਨੂੰ ਅਰਦਾਸ ਵਿੱਚ ਵਿਸਾਹ ਦਾਨ ਦਾ, ਭਰੋਸਾ ਦਾਨ ਦਾ, ਧੋਖੇ ਖਾ ਕੇ ਛਲ ਫਰੇਬ ਕੀਤਾ ਸਾਡੇ ਗੁਰੂ ਸਾਹਿਬਾਨਾਂ ਨਾਲ ਵੀ, ਜਿਹਨਾਂ ਲੋਕਾਂ ਨੇ, ਪਹਾੜੀ ਰਾਜਿਆਂ ਨੇ, ਡੋਗਰਿਆਂ ਨੇ। ਤਾਂ ਅਸੀਂ ਉਹਦੇ ਬਾਵਜੂਦ ਵੀ ਵਿਸਾਹ ਦਾਨ ਦਾ, ਭਰੋਸਾ ਦਾਨ ਦੀ ਰੋਜ਼ ਅਰਦਾਸ ਕਰਦੇ ਹਾਂ। ਤੇ ਸਾਨੂੰ ਕੀ ਸਿਖਾਉਣ ਦੀ, ਸਮਝਾਉਣ ਦੀ ਕੋਸ਼ਿਸ਼ ਕਰ ਰਹੀ ਹੈ ਸਰਕਾਰ। ਅਜਿਹਾ ਕਿਉਂ ਹੋਇਆ? NSA ਜੋ ਆਪਾਂ ਵਰਗੇ ਕਾਨੂੰਨ ਲਾਗੂ ਹੋ ਗਏ, ਜੇਕਰ ਖਹਿਰਾ ਸਾਹਿਬ ਨੇ ਆਵਾਜ਼ ਚੁੱਕੀ ਤਾਂ ਉਹਦੀ ਹਾਈ ਕਮਿਸ਼ਨ ਦੇ ਵਿੱਚ ਸ਼ਿਕਾਇਤ ਹੋ ਗਈ। ਮਾਨਸਿਕਤਾ ਦੇਖੋ ਕਿਹੋ ਜਿਹੀ ਆ ਕਿ ਆਪ ਤਾਂ ਕੋਈ ਬੋਲ ਨਹੀਂ ਰਿਹਾ ਉਹਨਾਂ ਮਜ਼ਲੂਮਾਂ ਦੀ ਖਾਤਰ ਜਿਨ੍ਹਾਂ ਨੂੰ ਜੇਲ੍ਹਾਂ 'ਚ ਡੱਕਿਆ ਜਾ ਰਿਹਾ, ਤੇ ਜੇ ਕੋਈ ਬੋਲਦਾ ਹੈ ਤਾਂ ਉਹਦੇ ਖਿਲਾਫ ਇਹ ਨਫ਼ਰਤ ਜੱਗ ਜ਼ਾਹਰ ਹੁੰਦੀ ਹੈ ਰਾਜੇ ਵੜਿੰਗ ਹੋਰਾਂ ਦੀ। ਰਾਜੇ ਵੜਿੰਗ ਦੀ ਨਫ਼ਰਤ ਆ ਕਿ ਪਹਿਲਾਂ ਮੇਰੇ ਨਾਲ ਉਹਨੇ ਮੇਰੇ 'ਤੇ ਕਾਰਵਾਈ ਕੀਤੀ। ਮਨ ਚਲੋ ਇਹਨਾਂ ਚੀਜ਼ਾਂ ਦੀ ਆਪਾਂ ਨੂੰ ਕੋਈ ਪਰਵਾਹ ਨਹੀਂ, ਆਪਾਂ ਇਹਨਾਂ ਨੂੰ ਕੀ ਸਮਝਦੇ ਹਾਂ। ਜਿਨ੍ਹਾਂ ਦੀ ਪ੍ਰਵਿਰਤੀ ਮਾੜੀ, ਜਿਨ੍ਹਾਂ ਦੀ ਸੋਚ ਹੀ ਮਾੜੀ ਹੈ, ਉਹ ਬੰਦਾ ਕਿੱਥੇ ਅੱਗੇ ਵਧੂਗਾ। ਜੇ ਸੁਖਪਾਲ ਸਿੰਘ ਖਹਿਰਾ ਪਹਿਲਾਂ ਵੀ ਉਹਨੇ ਜੋ ਆਪਾਂ ਵਰਗੇ ਕੇਸਾਂ ਦੀ ਪੈਰਵਾਈ ਕੀਤੀ ਹੈ ਸਾਡੇ ਨੌਜਵਾਨਾਂ ਦੀ, ਜੇ ਅੱਜ ਉਹ ਸਿੱਖ ਨੌਜਵਾਨੀ ਦੇ ਹੱਕਾਂ ਦੀ ਖਾਤਰ ਬੋਲ ਰਿਹਾ 4 ਸ਼ਬਦ, ਤੁਹਾਡੇ ਕੋਲ ਤਾਂ ਸਰਦੇ ਨਹੀਂ, ਤੇ ਤੁਸੀਂ ਕਿਸੇ ਇੱਕ ਕਮਿਊਨਿਟੀ ਨੂੰ ਖੁਸ਼ ਕਰਨਾ ਚਾਹੁੰਦੇ ਹੋ। ਇੱਥੇ ਨਹੀਂ ਹੋਣਾ, ਪੰਜਾਬ 'ਚ ਇਸ ਤਰ੍ਹਾਂ ਨਹੀਂ ਹੋਣਾ। ਪੰਜਾਬ ਦੇ ਵਿੱਚ ਜਿਹੜਾ ਕੁਛ ਅੰਮ੍ਰਿਤਪਾਲ ਸਿੰਘ ਤੇ ਉਹਦੇ ਸਾਥੀਆਂ ਨਾਲ ਹੋਇਆ, ਇਹ ਸੋਚਦੇ ਹੋਣਗੇ ਕਿ ਖੌਰੇ ਪੰਜਾਬ ਦੇ ਹਿੰਦੂ ਇਸ ਗੱਲ ਤੋਂ ਖੁਸ਼ ਹੋਣਗੇ। ਨਹੀਂ, ਇਹ ਹਿੰਦੂ ਸਿੱਖ ਭਾਈਚਾਰਾ ਜਿਹੜਾ ਪੰਜਾਬ ਦਾ ਹੈ ਨਾ, ਇਹਨੂੰ ਤੋੜ ਨਹੀਂ ਸਕਦੇ ਤੁਸੀਂ। ਪੰਜਾਬ ਦੇ ਹਿੰਦੂ ਵੀ ਉਨੇ ਹੀ ਦੁਖੀ ਇਸ ਗੱਲ ਤੋਂ
ਕਿ ਕਿਉਂ ਇੱਕ ਬੱਚੇ ਨੂੰ, ਇੱਕ ਨੌਜਵਾਨ ਨੂੰ ਜਿਹੜਾ ਅੰਮ੍ਰਿਤ ਛਕਾਉਣ ਲੱਗਿਆ ਹੋਇਆ ਸੀ, ਨਸ਼ੇ ਤੋਂ ਜਵਾਨੀ ਨੂੰ ਕੱਢ ਰਿਹਾ ਸੀ ਬਾਹਰ, ਕਿਉਂ ਉਹਦੀ ਕਰਤਾਰਕੁਸ਼ ਕੀਤੀ ਜਾ ਰਹੀ ਹੈ, ਕਿਉਂ ਉਹਦੇ ਤੇ ਕਾਰਵਾਈ ਕੀਤੀ ਜਾ ਰਹੀ ਹੈ। ਕਿੰਨੇ ਨੌਜਵਾਨ ਸਾਡੇ ਜੇਲ੍ਹਾਂ ਸਿੱਟ ਤੇ, ਕੀ ਕਸੂਰ ਸੀ ਉਹਨਾਂ ਦਾ? ਕੋਈ ਅੱਜ ਤੱਕ ਇਹੋ ਜਿਹੀ ਗੱਲ ਸਾਹਮਣੇ ਆਈ ਆ? ਕਸੂਰਵਾਰ ਲੋਕ ਤਾਂ ਦੰਦ ਲਾਉਂਦੇ ਫਿਰਦੇ ਆ, ਚਿੱਟਾ ਜਿਹੜਾ ਪਹਿਲਾਂ ਨਾਲੋਂ ਵੱਧ ਗਿਆ, ਪੁੱਤ ਮਾਰਨ ਵਾਲੇ ਲੋਕ ਤਾਂ ਸ਼ਰੇਆਮ ਘੁੰਮ ਰਹੇ ਆ, ਉਹਨਾਂ ਨੂੰ ਕਿਉਂ ਨਹੀਂ ਫੜਿਆ ਜਾਂਦਾ? ਕੀ ਤੁਸੀਂ ਸਾਬਤ ਕਰਨਾ ਚਾਹੁੰਦੇ ਹੋ 40-50 ਹਜ਼ਾਰ ਦੀ ਮਿਲਟਰੀ ਕਾਹਦੇ ਲਈ ਬੁਲਾਈ ਹੈ? ਭਗਵੰਤ ਮਾਨ ਦਿੱਲੀ ਗਿਆ, ਅਮਿਤ ਸ਼ਾਹ ਨੂੰ ਕਿਹਾ ਵੀ ਲਿਆਓ G20 ਦੇ ਬਹਾਨੇ ਮਿਲਟਰੀ। ਜੇ ਉਹਦੇ ਤੇ 307 ਦਾ ਪਰਚਾ ਯਾਰ, ਉਹ ਘਰੇ ਰਹਿੰਦਾ ਹੈ, ਜਾਓ ਘਰੇ ਉਹਨੂੰ ਫੜ ਲਓ, ਕੌਣ ਰੋਕਦਾ? 2 ਗੱਡੀਆਂ ਲੈ ਜਾਓ, 4 ਲੈ ਜਾਓ, 10 ਲੈ ਜਾਓ, ਲੈ ਜਾਓ। ਪਰਸੋਂ ਉਹਦਾ ਬਾਪ ਕਹਿ ਰਿਹਾ ਖੁਦ ਭਾਈ ਅਮਰਪਾਲ ਸਿੰਘ ਦਾ ਕਿ ਜੇ ਮੇਰੇ ਬੱਚੇ ਤੇ ਕੋਈ ਕਾਰਵਾਈ ਕਰਨੀ ਸੀ, ਸਵੇਰੇ 8-8:30 ਘਰੋਂ ਨਿਕਲਦਾ, ਜਦੋਂ ਮਰਜ਼ੀ ਫੜ ਸਕਦੇ ਆ। ਕਿਉਂ ਖਾਸ ਦਿਨ ਚੁਣਿਆ ਗਿਆ? ਕਿਉਂ ਇਸ ਤਰ੍ਹਾਂ ਦਾ ਆਪਰੇਸ਼ਨ ਦਿਖਾਉਣ ਦੀ ਕੋਸ਼ਿਸ਼ ਕੀਤੀ ਗਈ ਜਿਵੇਂ ਬਹੁਤ ਵੱਡਾ ਅਸੀਂ ਇੱਕ ਅੱਤਵਾਦੀ ਫੜਨਾ ਹੈ, ਬਹੁਤ ਵੱਡਾ ਦੇਸ਼ ਧਰੋਹੀ ਫੜਨਾ ਹੈ? ਸੋ ਇਹ ਸਮਝਣ ਦੀ ਲੋੜ ਹੈ ਕਿ ਇਹ ਸਿਰਫ ਸਿਆਸੀ ਲੋਕ ਸਿਰਫ ਵੋਟਾਂ ਵਾਸਤੇ ਸਿੱਖਾਂ ਦੀ ਕਰਤਾਰਕੁਸ਼ੀ ਔਰ ਸਿੱਖਾਂ ਦੇ ਘਰੇ ਜੰਮ ਕੇ, ਤੁਸੀਂ ਇੱਕ ਗੱਲ ਸਮਝੋ, ਐਡੇ ਸਰਾਪੇ ਹੋਏ ਲੋਕ ਨੇ ਇਹ। ਭਗਵੰਤ ਮਾਨ ਸਿੰਘ ਨਹੀਂ ਲੱਗਦਾ, ਰਾਜਾ ਵੜਿੰਗ ਸਿੰਘ ਨਹੀਂ ਲੱਗਦਾ, ਰਵਨੀਤ ਬਿੱਟੂ ਸਿੰਘ ਨਹੀਂ ਲੱਗਦਾ, ਵਿਕਰਮ ਮਜੀਠੀਆ ਸਿੰਘ ਨਹੀਂ ਲੱਗਦਾ, ਸਿੱਖਾਂ ਦੇ ਘਰੇ ਪੈਦਾ ਹੋ ਕੇ ਇਹਨਾਂ ਦੇ ਨਾਂ ਨਾਲ ਸਿੰਘ ਨਹੀਂ ਲੱਗਦਾ। ਇਹ ਕਿੱਡੇ ਸਰਾਪੇ ਹੋਏ ਲੋਕ ਨੇ। ਤੇ ਇਹਨਾਂ ਨੂੰ ਕਿਉਂਕਿ ਸਿੰਘ ਲਫ਼ਜ਼ ਦੀ, ਸਿੰਘ ਸ਼ਬਦ ਦੀ ਪਰਿਭਾਸ਼ਾ ਹੀ ਬੜੀ ਵੱਡੀ ਹੈ, ਬੜੀ ਵੱਡੀ ਮਹਾਨਤਾ ਹੈ, ਤੇ ਇਹ ਵਾਂਝੇ ਨੇ ਉਸ ਚੀਜ਼ ਤੋਂ ਲੋਕ। ਇਹ ਆਪਣੇ ਨਾਮ ਨਾਲ ਸਿੰਘ ਨਹੀਂ ਲਾਉਂਦੇ। ਕੁਦਰਤ ਦਾ ਵਰਤਾਰਾ ਦੇਖੋ ਕਿ ਇਹ ਸਰਾਪੇ ਹੋਏ ਲੋਕ ਨੇ ਕੁਦਰਤ ਵੱਲੋਂ। ਔਰ ਦੇਖੋ ਰਾਜਨੀਤਿਕ ਲੋਕਾਂ ਨੂੰ ਜਿਹੜੇ ਅੱਜ ਪੰਜਾਬ ਦੇ ਉੱਤੇ, ਪੰਜਾਬ ਦੀ ਜਵਾਨੀ ਦੇ ਉੱਤੇ ਇਹ ਜ਼ੁਲਮ ਕਰ ਰਹੇ ਆ, ਮੈਂ ਉਹਨਾਂ ਨੂੰ ਕਹਿੰਦਾ ਕਿ ਆਟਾ, ਦਾਲ, ਬਿਜਲੀ ਅਸੀਂ ਖਰੀਦ ਲਾਂਗੇ। ਉਹ ਹੱਥ ਬੰਨੇ ਤੁਹਾਡੇ ਮੂਹਰੇ, ਇਹ ਮਾਵਾਂ ਦੇ ਹੀਰੇ ਪੁੱਤ ਨਹੀਂ ਲੱਭਣੇ, ਇਹਨਾਂ ਨੂੰ ਨਹੀਂ ਲੱਭ ਸਕਦੇ ਅਸੀਂ। ਤੇ ਪਰ ਮੈਂ ਲੋਕਾਂ ਨੂੰ ਬੇਨਤੀ ਕਰਦਾ ਕਿ ਲੋਕ, ਰਾਜਨੀਤਿਕ ਲੋਕਾਂ ਨੂੰ ਸਜ਼ਾ ਦੇਣੀ ਸਿੱਖਣ, ਕਿਵੇਂ ਦੇਣੀ ਆ। ਸਮਾਂ ਆਊਗਾ ਮੂਹਰੇ, ਇਹ ਗੱਲਾਂ ਦੀਆਂ ਗੰਢਾਂ ਬੰਨ੍ਹ ਲਓ ਆਪਦੇ ਮਨ ਦੇ ਵਿੱਚ ਕਿ ਸਾਡੇ ਪੁੱਤਰਾਂ ਨਾਲ, ਸਾਡੇ ਬੱਚਿਆਂ ਨਾਲ ਆ ਕੁਛ ਹੋਇਆ ਸੀ। ਤੇ ਅਸੀਂ ਆਉਣ ਵਾਲੇ ਸਮੇਂ ਦੇ ਵਿੱਚ ਜਦੋਂ ਵੋਟਾਂ ਆਉਣੀਆਂ, ਚਾਹੇ ਉਹ ਜਲੰਧਰ ਦੀ ਚੋਣ ਹੋਵੇ, ਚਾਹੇ ਉਸ ਤੋਂ ਬਾਅਦ 2024 ਦੀ ਚੋਣ ਆ ਤੇ 2027 ਦੀ ਚੋਣ ਆ, ਇਹ ਪੱਲੇ ਬੰਨ੍ਹ ਲਓ ਕੌਣ ਤੁਹਾਡੇ ਹੱਕ 'ਚ ਖੜਾ ਸੀ ਤੇ ਕੌਣ ਤੁਹਾਡੇ ਵਿਰੋਧ 'ਚ ਖੜਾ ਸੀ, ਕਿਹੜਾ ਤੁਹਾਡੇ ਹੱਕ 'ਚ ਭੁਗਤਿਆ ਤੇ ਕਿਹੜਾ ਸੈਂਟਰ ਦੇ ਸਟੇਟ ਦੇ ਹੱਕ 'ਚ ਭੁਗਤਿਆ। ਇਹ ਰਾਜਨੀਤਿਕ ਲੋਕਾਂ ਨੂੰ ਸਬਕ ਸਿਖਾਉਣਾ ਬਹੁਤ ਜ਼ਰੂਰੀ ਆ। ਇੱਕ ਚੀਜ਼ ਨੋਟ ਕਰੋ, ਕਦੇ ਵੀ ਨਹੀਂ ਐਂ ਹੋਇਆ ਕਿ ਕੋਈ ਸਿਆਸੀ ਜਮਾਤ ਸੱਤਾ 'ਚ ਆਈ ਹੋਵੇ ਤੇ ਉਹਨੂੰ ਵੋਟਾਂ ਪਾਉਣ ਵਾਲੇ ਲੋਕ ਵੀਡੀਓ ਬਣਾ ਕੇ ਚੈਨਲਾਂ ਤੇ ਸੋਸ਼ਲ ਮੀਡੀਆ ਤੇ ਪੋਸਟ ਕਰਨ ਕਿ ਅਸੀਂ ਬਹੁਤ ਪਛਤਾ ਰਹੇ ਹਾਂ ਜੀ ਆਮ ਆਦਮੀ ਪਾਰਟੀ ਨੂੰ ਵੋਟਾਂ ਪਾ ਕੇ। ਪਹਿਲੀ ਵਾਰ ਹੋਇਆ ਹੈ। ਵੋਟਾਂ ਪਾਉਣ ਵਾਲੇ ਲੋਕ, ਬਾਹਰਲੇ ਮੁਲਕਾਂ 'ਚ ਬੈਠੇ ਲੋਕ, ਨੌਜਵਾਨਾਂ ਦੀਆਂ ਮੈਨੂੰ ਵੀਡੀਓ ਆਉਂਦੀਆਂ ਕਿ ਯਾਰ ਅਸੀਂ ਤਾਂ ਆਪਣੇ ਮਾਪਿਆਂ ਨੂੰ, ਆਪਣੇ ਭੈਣ ਭਾਈਆਂ ਨੂੰ, ਆਪਣੇ ਦੋਸਤਾਂ ਮਿੱਤਰਾਂ ਨੂੰ, ਆਪਦੇ ਪਿੰਡ ਵਾਲਿਆਂ ਨੂੰ ਬਹੁਤ ਬੇਨਤੀਆਂ ਕੀਤੀਆਂ ਕਿ ਵੋਟ ਆਮ ਆਦਮੀ ਪਾਰਟੀ ਨੂੰ ਪਾਉਣੀ ਹੈ, ਪਰ ਅਸੀਂ ਅੱਜ ਬਹੁਤ ਵੱਡੀ ਭੁੱਲ ਕਰ ਚੁੱਕੇ ਹਾਂ। ਅਸੀਂ ਬਹੁਤ ਪਛਤਾਵਾ ਸਾਨੂੰ ਇਸ ਗੱਲ ਦਾ। ਸਾਨੂੰ ਪੰਜਾਬੀਓ ਮਾफ़ ਕਰਿਓ ਵੀ ਅਸੀਂ ਤੁਹਾਡੇ ਪੈਰਾਂ ਦੇ ਵਿੱਚ ਕੁਹਾੜਾ ਮਾਰਿਆ, ਅਸੀਂ ਦੋਸ਼ੀ ਹਾਂ। ਕਦੇ ਹੋਇਆ ਇਸ ਤਰ੍ਹਾਂ ਦਾ ਮਾਹੌਲ? ਇਹਨੂੰ ਬਦਲਾਅ ਕਹਿੰਦੇ ਆ। ਇਹ ਬਦਲਾਅ ਆਇਆ ਹੈ ਕਿ ਲੋਕਾਂ ਨੇ 11 ਮਹੀਨਿਆਂ ਦੇ ਵਿੱਚ, 12 ਮਹੀਨਿਆਂ ਦੇ ਵਿੱਚ ਲੋਕ ਅੱਕ ਚੁੱਕੇ ਆ। ਲੋਕ ਇਹਨਾਂ ਦਾ ਚਿਹਰਾ ਸਾਹਮਣੇ ਆ ਚੁੱਕਿਆ। ਇਹਨਾਂ ਦਾ ਨਫ਼ਰਤ ਵੰਡੀ ਜਾ ਰਹੀ ਹੈ ਪੰਜਾਬ ਦੇ ਵਿੱਚ। ਨਾ ਨਫ਼ਰਤ ਵੰਡੋ ਭਗਵੰਤ ਮਾਨ ਜੀ। ਤੁਸੀਂ ਪੰਜਾਬੀਆਂ ਨੂੰ ਸੁਨੇਹਾ ਦੇਣਾ ਸੀ, ਨੈੱਟ ਬੰਦ ਕਰਕੇ ਤੁਸੀਂ ਕੀ ਸੁਨੇਹਾ ਦੇ ਰਹੇ ਹੋ ਹਿੰਦੀ 'ਚ ਸਾਨੂੰ? ਤੁਸੀਂ ਮਾਸੀ ਨਾਲ ਮੋਹ ਕਰ ਰਹੇ ਹੋ, ਮਾਂ ਨੂੰ ਛੱਡ ਕੇ। ਤੁਸੀਂ ਸੁਨੇਹਾ ਦੇ ਰਹੇ ਹੋ ਹਿੰਦੀ ਦੇ ਵਿੱਚ, ਉਪਦੇਸ਼ ਦੇ ਰਹੇ ਹੋ, ਤਾਂ ਜਦ ਤੁਸੀਂ ਸਰਕੂਲਰ ਕੱਢਿਆ ਤੁਸੀਂ ਰੌਲਾ ਪਾਉਂਦੇ ਹੋ ਕਿ ਦੁਕਾਨਾਂ ਦੇ ਨਾਂ, ਸੜਕਾਂ ਦੇ ਉੱਤੇ ਜਿਹੜੀ ਪੰਜਾਬੀ ਲਿਖੀ ਜਾਵੇ। ਤੇ ਤੁਸੀਂ ਹਿੰਦੀ ਦੇ ਵਿੱਚ ਕਿਹਨੂੰ ਭਾਸ਼ਣ ਸੁਣਾਉਣਾ ਚਾਹੁੰਦੇ ਸੀ? ਦੂਜੇ ਸੂਬਿਆਂ ਦੇ ਵਿੱਚ ਲਾਹਾ ਖੱਟਣ ਦੀ ਕੋਸ਼ਿਸ਼ ਕਰ ਰਹੇ ਹੋ ਆਉਣ ਵਾਲੇ ਸਮੇਂ 'ਚ ਚੋਣਾਂ ਦਾ, ਰਾਸ਼ਟਰਵਾਦ ਦਾ ਸੁਨੇਹਾ ਦੇ ਕੇ। ਤੁਸੀਂ ਕਿਹੜੇ ਪਾਸਿਓਂ ਰਾਸ਼ਟਰਵਾਦੀ ਹੋ? ਤੁਸੀਂ ਭਰਾ ਮਾਰੀ ਜੰਗ ਕਰਵਾਉਣੀ ਚਾਹੁੰਦੇ ਹੋ ਪੰਜਾਬ 'ਚ। ਪਰ ਪੰਜਾਬ ਦੇ ਲੋਕ ਚੰਗੇ ਆ, ਗੁਰਾਂ ਦੇ ਨਾਂ 'ਤੇ ਵਸਦਾ ਪੰਜਾਬ ਆ। ਇਸ ਕਰਕੇ ਪੰਜਾਬ 'ਚ ਭਾਈਚਾਰਕ ਸਾਂਝ ਨੂੰ ਬਿਲਕੁਲ ਵੀ ਖਤਰਾ ਨਹੀਂ। ਹਾਂ, ਖਤਰਾ ਹੋ ਸਕਦਾ ਲੀਡਰਾਂ ਦੀਆਂ ਕੁਰਸੀਆਂ ਨੂੰ ਹੋ ਸਕਦਾ, ਜਿਨ੍ਹਾਂ ਕੁਰਸੀਆਂ ਨੂੰ ਬਚਾਉਣ ਦੀ ਖਾਤਰ ਇਹੋ ਜਿਹੇ ਵਰਤਾਂਤ ਸਿਰਜੇ ਜਾ ਰਹੇ। ਪਿਛਲੇ ਦਿਨੀ ਜਿਵੇਂ ਆਪਾਂ ਗੱਲ ਕਰੀਏ ਭਗਤ ਸਿੰਘ ਦਾ ਸ਼ਹੀਦੀ ਦਿਹਾੜਾ ਲੰਘਦਾ, ਤਾਂ ਭਗਵੰਤ ਮਾਨ ਦਾ ਇੱਕ ਟਵੀਟ ਵੀ ਆਉਂਦਾ, ਖਬਰਾਂ ਦੇ ਵਿੱਚ ਵੀ ਕਾਫੀ ਦੇਖਣ ਨੂੰ ਮਿਲਦੇ ਨੇ ਕਿ ਭਗਵੰਤ ਮਾਨ ਉੱਥੇ ਜਾਂਦੇ ਨੇ ਤੇ ਉੱਥੇ ਬੋਲਦੇ ਨਜ਼ਰ ਆਉਂਦੇ ਨੇ ਕਿ 22-23 ਸਾਲ ਦੀ ਉਮਰ ਦੇ ਜਿਹੜੇ ਸੀਗੇ ਰਾਜਗੁਰੂ ਸੁਖਦੇਵ ਤੇ ਭਗਤ ਸਿੰਘ ਹੋਰਿਆਂ ਨੂੰ ਫਾਂਸੀ ਦੇ ਦਿੱਤਾ ਗਿਆ ਸੀ ਸਮੇਂ ਦੀ ਹਕੂਮਤ ਨੇ। ਉਸ ਬਾਰੇ ਕੀ ਕਹੋਗੇ? ਦੇਖ, ਤੁਸੀਂ ਕੀ ਕਰ ਰਹੇ ਹੋ? ਤੁਸੀਂ ਦੂਜੀਆਂ ਹਕੂਮਤਾਂ ਤਾਂ ਲਾਹਣਤਾਂ ਪਾ ਰਹੇ ਹੋ, ਤੇ ਤੁਸੀਂ ਕੀ ਕਰ ਰਹੇ ਹੋ ਪੰਜਾਬ ਦੀ ਜਵਾਨੀ ਨਾਲ? ਜੇ ਤੁਹਾਨੂੰ ਇਸ ਗੱਲ ਦੀ ਚਿੰਤਾ ਹੈ ਕਿ ਪੰਜਾਬ ਦੀ ਜਵਾਨੀ ਨਾਲ ਇਹ ਕਿਉਂ ਹੋਇਆ, ਤੇ ਫਿਰ ਤੁਸੀਂ ਹੁਣ ਪੰਜਾਬ ਦੀ ਜਵਾਨੀ ਲਈ ਕਿਹੋ ਜਿਹਾ ਮਾਹੌਲ ਸਿਰਜ ਰਹੇ ਹੋ? ਤੁਸੀਂ ਲੋਕ ਕਹਿੰਦੇ ਸੀ ਨਾ ਕਿ ਅਸੀਂ ਨੌਕਰੀਆਂ ਦੇਵਾਂਗੇ, ਤੁਸੀਂ ਝੂਠੇ ਪਰਚੇ ਲੱਡੂਆਂ ਵਾਂਗੂ ਵੰਡ ਰਹੇ ਹੋ। NSA ਦਾ ਮਤਲਬ ਕੀ ਹੋਇਆ? ਉਹ ਜਿਹੜਾ ਵਿਚਾਰਾ ਭੋਲਾ ਭਾਲਾ ਜਿਹਾ ਹੈਗਾ ਪ੍ਰਧਾਨ ਮੰਤਰੀ, ਸ਼ਰੀਫ ਆਦਮੀ ਆ ਵਿਚਾਰਾ, ਹਾਸੇ ਮਜ਼ਾਕ ਦਾ ਪਾਤਰ ਆ, ਕਿਹੜੀ ਉਹਨੇ ਨੈਸ਼ਨਲ ਸਿਕਿਉਰਿਟੀ ਐਕਟ ਭੰਗ ਕਰਤਾ ਬਈ? ਕੀ ਗੁਨਾਹ ਕਰਤਾ ਉਹਨੇ? ਸਰਕਾਰ ਦੀਆਂ ਮਨਸ਼ਾਵਾਂ ਜਗਜ਼ਾਰ ਨਹੀਂ ਹੁੰਦੀਆਂ। ਔਰ ਸਰਕਾਰ ਦਾ ਹੱਥ ਫੋਕਾ ਬਣਿਆ ਹੋਇਆ ਮੀਡੀਆ, ਵਿਕਾਊ ਮੀਡੀਆ। ਉਹ ਪੰਜਾਬ ਦੇ ਵੀ ਮੀਡੀਆ ਵਾਲੇ ਹੈਗੇ ਆ, ਪੰਜਾਬ ਦੇ ਹੀ ਪੁੱਤ ਕਹਾਉਂਦੇ ਆ,
ਸਾਡੇ ਪੰਜਾਬੀ ਭਰਾ ਏ ਉਹ ਦਸਤੇ ਬਣੇ ਹੋਏ ਆ ਉਸ ਕੁਹਾੜੇ ਦੇ, ਜਿਹੜਾ ਕੁਹਾੜਾ ਪੰਜਾਬੀਆਂ ਦੇ ਗਿੱਟੇ ਵੱਢ ਰਿਹਾ ਹੈ। ਸੋ ਪੰਜਾਬ ਦੀ ਜਵਾਨੀ ਨੂੰ ਬਚਾਉਣ ਦਾ ਸੰਕਲਪ ਲੈ ਕੇ ਸੱਤਾ ਚਾਉਣ ਵਾਲੇ ਪੰਜਾਬ ਦੀ ਜਵਾਨੀ ਦੇ ਕਾਤਲ ਬਣਨ ਦੇ ਰਾਹ ਤੁਰੇ ਪਏ ਆ ਜੀ। ਜੇਕਰ ਗੱਲ ਕਰੀਏ, ਪਿਛਲੇ ਦਿਨੀ ਫਰੀਦਕੋਟ ਦੇ ਵਿੱਚ ਕਾਫੀ ਇਕੱਠ ਹੁੰਦਾ ਨਜ਼ਰ ਆਉਂਦਾ ਹੈਗਾ ਕਿ ਬਹਿਮਲ ਕੋਟਕਪੂਰਾ ਗੋਲੀकांड ਦੇ ਜਿਹੜੇ ਦੋਸ਼ੀ ਨਾਮਜ਼ਦ ਹੋਏ ਨੇ ਪ੍ਰਕਾਸ਼ ਸਿੰਘ ਬਾਦਲ ਤੇ ਸੁਖਬੀਰ ਸਿੰਘ ਬਾਦਲ, ਉਸ ਤੋਂ ਬਾਅਦ ਉਮਰਾ ਨੰਗਲ, ਜਿਹੜੇ ਉਸ ਵਕਤ ਦੇ ਆਫੀਸਰ ਸੀ, ਉਹਨਾਂ ਨੂੰ ਵੀ ਉਸ ਦੇ ਵਿੱਚ ਨਾਮਜ਼ਦ ਕੀਤਾ ਗਿਆ ਸੀ, ਪਰ ਉਹਨਾਂ ਨੂੰ ਅਗਾਊਂ ਜ਼ਮਾਨਤ ਮਿਲ ਜਾਂਦੀ ਹੈ। ਇੱਕ ਵੱਡਾ ਇਕੱਠ ਨਜ਼ਰ ਆਉਂਦਾ, ਉਸ ਬਾਰੇ ਕੀ? ਕਿੰਨੀ ਮੰਦਭਾਗੀ ਗੱਲ ਹੈ ਕਿ ਪੰਜਾਬ ਨੂੰ ਲਾਂਬੂ ਲਾਉਣ ਦੀਆਂ ਕੋਸ਼ਿਸ਼ਾਂ ਹੋਈ ਜਾਂਦੀਆਂ ਸਰਕਾਰਾਂ ਵੱਲੋਂ, ਤੇ ਉਹ ਪੰਥਕ ਧਿਰ ਕਹਾਉਂਦੀ ਹੋਈ ਜਮਾਤ ਜਿਹਨੇ ਹੁਣ ਤੱਕ ਵੋਟਾਂ ਹੀ ਪੰਥ ਦੇ ਨਾਂ 'ਤੇ ਮੰਗੀਆਂ ਨੇ ਤੇ ਆਪੂ ਬਣਿਆ ਹੋਇਆ ਫਖਰੇ ਕੌਮ, ਉਹ ਭਾਈ ਤੁਸੀਂ ਕੋਈ ਜੰਗ ਨਹੀਂ ਜਿੱਤੀ, ਜਿਹੜਾ ਤੁਸੀਂ ਆਏ ਹੱਥ ਖੜੇ ਕਰ ਰਹੇ ਹੋ, ਜਿਹੜਾ ਤੁਸੀਂ ਲੋਕਾਂ ਨੂੰ ਨਾਅਰੇ ਲਾ ਰਹੇ ਹੋ, ਤੁਸੀਂ ਕੋਈ ਜੰਗ ਥੋੜੀ ਜਿੱਤੀ ਆ। ਤੁਹਾਨੂੰ ਜ਼ਮਾਨਤ ਹੀ ਮਿਲੀ ਆ ਅਦਾਲਤਾਂ ਦੇ ਵਿੱਚੋਂ, ਤੁਸੀਂ ਬਰੀ ਤਾਂ ਨਹੀਂ ਹੋਏ। ਤੁਹਾਡੇ ਤੇ ਦੋਸ਼ ਕਾਹਦੇ ਆ? ਤੁਸੀਂ ਸਿੱਖ ਨੌਜਵਾਨਾਂ ਦੇ ਕਾਤਲ ਹੋ, ਤੁਸੀਂ ਬਹਿਬਲ ਕਲਾਂ ਗੋਲੀकांड ਦੇ ਦੋਸ਼ੀ ਹੋ, ਤੁਸੀਂ ਗੁਰੂ ਸਾਹਿਬ ਦੀ ਬੇਅਦਬੀ ਦੇ ਦੋਸ਼ੀਆਂ ਦੀ ਪੁਸ਼ਤ ਪਨਾਹੀ ਕਰਨ ਵਾਲੇ ਹੋ, ਬੇਅਦਬੀ ਕਰਵਾਉਣ ਵਾਲੇ ਹੋ। ਤੁਹਾਨੂੰ ਸ਼ਰਮ ਨਹੀਂ ਆਉਂਦੀ? ਤੁਸੀਂ ਸੜਕਾਂ ਦੇ ਉੱਤੇ ਕਿਵੇਂ ਦੰਦ ਲਾਉਂਦੇ ਫਿਰਦੇ ਹੋ? ਔਰ ਜਿਨ੍ਹਾਂ ਦੀ ਖਾਤਰ ਜਿਹੜੇ ਪੰਜਾਬ ਦੇ ਪੁੱਤ, ਪੰਜਾਬ ਦੀ ਸਿੱਖ ਜਵਾਨੀ ਜਿਹੜੀ ਜੇਲ੍ਹਾਂ 'ਚ ਧੱਕੀ ਜਾ ਰਹੀ ਹੈ, ਉਹਨਾਂ ਦੀ ਖਾਤਰ ਤੁਸੀਂ 2 ਲੱਖ 'ਚ ਬੋਲਣ ਦੀ ਬਜਾਏ ਤੁਸੀਂ ਆਪ ਦਾ ਇਕੱਠ ਕਰਕੇ ਆਪਦੀ ਸ਼ਕਤੀ ਪ੍ਰਦਰਸ਼ਨ ਕਰ ਰਹੇ ਹੋ। ਔਰ ਦੇਸ਼ ਤੁਹਾਡੇ ਦੇ ਕਾਹਦੇ ਲੱਗੇ ਹੋਏ ਆ? ਗੁਰੂ ਸਾਹਿਬ ਦੀ ਬੇਅਦਬੀ ਕਰਵਾਉਣ ਦੇ, ਦੋਸ਼ੀਆਂ ਦੀ ਪੁਸ਼ਤ ਪਨਾਹੀ ਕਰਨ ਦੇ, ਨਸ਼ਾ ਵੇਚਣ ਦੇ। ਕੀ ਸਿੱਖਾਂ ਦਾ ਇਖਲਾਕ ਇਹੋ ਜਿਹਾ ਸੀ? ਔਰ ਸਿੱਖਾਂ ਦਾ ਕਿਰਦਾਰ ਕਿਸੇ ਜਿੰਨੀ ਬਾਦਲਾਂ ਨੇ ਕੀਤੀ ਹੈ ਨਾ, ਜਿੰਨਾ ਸਿੱਖਾਂ ਦਾ ਕਿਰਦਾਰ ਥੱਲੇ ਸਿੱਟਿਆ ਹੈ ਇਹਨਾਂ ਨੇ ਤੇ ਇਹਦੇ ਰਿਸ਼ਤੇਦਾਰਾਂ ਨੇ, ਮੈਨੂੰ ਨਹੀਂ ਲੱਗਦਾ ਕਿਸੇ ਹੋਰ ਨੇ ਸਿੱਟਿਆ ਹੋਊਗਾ। ਸੋ ਇਹ ਬਹੁਤ ਮੰਦਭਾਗਾ ਹੈ, ਇਹ ਵੀ ਮੰਦਭਾਗਾ ਹੈ। ਸ਼੍ਰੋਮਣੀ ਕਮੇਟੀ ਦੀ ਚੁੱਪ ਮੰਦਭਾਗੀ ਆ, ਅਕਾਲ ਤਖਤ ਸਾਹਿਬ ਦੇ ਜਥੇਦਾਰ ਦੀ ਚੁੱਪ ਮੰਦਭਾਗੀ ਹੈ, ਜਿਨ੍ਹਾਂ ਦੀ ਜ਼ਿੰਮੇਵਾਰੀ ਬਣਦੀ ਹੈ ਪੰਜਾਬ ਦੀ ਜਵਾਨੀ ਦਾ ਜਿੰਮਾ ਚੱਕਣ ਦੀ। ਇੱਕ ਸਲਾਹਾਬਾਦ ਫੈਸਲਾ ਹੈ ਹਜ਼ੂਰੀ ਰਾਗੀ ਸਾਹਿਬਾਨਾਂ ਦਾ, ਉਹਨਾਂ ਨੇ ਇਕੱਠੇ ਹੋ ਕੇ ਕਿਹਾ ਕਿ ਅਸੀਂ ਆਉਣ ਵਾਲਾ ਫੈਸਲਾ ਤੁਹਾਨੂੰ ਸੁਣਾਵਾਂਗੇ, ਅਸੀਂ ਪ੍ਰੋਗਰਾਮ ਉਲੀਕਾਂਗੇ। ਜੋ ਜਿਹੜੇ ਗੁਰੂ ਸਾਹਿਬ ਦੀ ਹਜ਼ੂਰੀ ਦੇ ਵਿੱਚ ਤਾਬੇ ਦੇ ਵਿੱਚ ਗੁਰੂ ਘਰ ਦੇ ਕੀਰਤਨੀਏ ਨੇ, ਉਹਨਾਂ ਸਾਰਿਆਂ ਨੇ ਰਲ ਕੇ ਕਿਹਾ ਕਿ ਅਸੀਂ ਇਸ ਸਰਕਾਰ ਦੇ ਵਰਤਾਰੇ ਦੇ ਖਿਲਾਫ ਹਾਂ ਤੇ ਅਸੀਂ ਅੰਮ੍ਰਿਤਪਾਲ ਸਿੰਘ ਤੇ ਉਹਦੇ ਸਾਥੀਆਂ ਨੂੰ ਛੁਡਾਉਣ ਲਈ ਅਸੀਂ ਸੰਘਰਸ਼ ਵਿੱਢਾਂਗੇ। ਉਹ ਵੀ ਉਸ ਦਰਬਾਰ ਦੇ ਵਿੱਚ ਬੈਠਦੇ ਆ ਤੇ ਜਥੇਦਾਰ ਸਾਹਿਬ ਵੀ ਉੱਥੇ ਬੈਠਦੇ ਆ ਤੇ ਸ਼੍ਰੋਮਣੀ ਕਮੇਟੀ ਦੇ ਕਿੰਨੇ ਮੈਂਬਰ ਨੇ, ਸੈਂਕੜੇ, ਉਹ ਤਨਖਾਹਾਂ ਭੱਤੇ ਸਰਕਾਰ ਤੋਂ ਲੈ ਰਿਹਾ ਕਿ ਅਸੀਂ ਸਿੱਖਾਂ ਦੇ ਨੁਮਾਇੰਦੇ ਹਾਂ। ਪਰ ਸਿੱਖਾਂ ਦੀ ਗੱਲ ਕਰਨੀ ਹੁੰਦੀ ਹੈ, ਸਿੱਖਾਂ ਲਈ ਬੋਲਣਾ ਹੁੰਦਾ, ਅੱਜ ਕੋਈ ਨਜ਼ਰ ਨਹੀਂ ਆ ਰਿਹਾ। ਅੱਜ ਮਨਜਿੰਦਰ ਸਿੰਘ ਸਿਰਸਾ ਨਹੀਂ ਬੋਲਦਾ ਨਜ਼ਰ ਆ ਰਿਹਾ। ਅੱਜ ਕੋਈ ਹੋਰ ਸਿੱਖਾਂ ਦਾ ਵੱਡਾ ਆਗੂ ਜਿਹੜਾ ਭਾਜਪਾ 'ਚ ਗਏ ਨੇ, 4-5 ਹੁਣ ਮੰਤਰੀ ਰਲੇ ਸੀ ਕਾਂਗਰਸ ਦੇ, ਕੋਈ ਨਹੀਂ, ਸਭ ਆਪੋ ਆਪਣਾ ਮਾਸ ਬਚਾਉਣ ਲੱਗੇ ਹੋਏ ਆ। ਕਿਤੇ ਨਹੀਂ ਯਾਰ ਮੌਤ ਪੈਂਦੀ ਤੁਹਾਨੂੰ, ਜੀਵਨ ਇੱਕ ਵਾਰ ਮਿਲਿਆ, ਇਹ ਦਾਅ 'ਤੇ ਲੱਗਦਾ ਤਾਂ ਲੱਗ ਜਾਣ ਦਿਓ, ਕੋਈ ਫਰਕ ਨਹੀਂ ਪੈਂਦਾ। ਪਰ ਅਸੀਂ ਆਪਦੇ ਪੰਜਾਬ ਦੇ ਪੁੱਤਾਂ ਨੂੰ ਐਂ ਮਰਨ ਲਈ ਕਿਵੇਂ ਛੱਡ ਦਈਏ? ਅਕਾਲੀ ਦਲ ਦੇ ਵਿੱਚ ਵੱਲੋਂ ਪ੍ਰੈਸ ਕਾਨਫਰੰਸ ਕੀਤੀ ਜਾਂਦੀ ਹੈ, ਉਸ ਦੇ ਵਿੱਚ ਬਕਾਇਦਾ ਕਿਹਾ ਜਾਂਦਾ ਕਿ ਸਾਡੇ ਜਿਹੜੇ ਲੀਗਲ ਤੌਰ 'ਤੇ ਅਸੀਂ ਅਗਵਾਈ ਕਰਾਂਗੇ, ਫ੍ਰੀ ਦੇ ਵਿੱਚ ਜਿਹੜਾ ਕਿ ਕੰਮ ਕਰਾਂਗੇ, ਸਾਡੇ ਵਕੀਲ ਨੇ ਜਿਹੜੇ ਉਹ ਇਸ ਦੀ ਅਗਵਾਈ ਕਰਨ ਲਈ ਤਿਆਰ ਨੇ। ਚਲੋ ਇਹ ਵੀ ਸਮਝੋ ਗੱਲ ਨੂੰ। ਜਸਪਾਲ ਸਿੰਘ ਮੰਝਪੁਰ ਨੇ ਇੱਕ ਲਿਸਟ ਜਾਰੀ ਕੀਤੀ ਆ ਕਿ ਆਹ ਪੰਜਾਬ ਦੇ ਜਿਹੜੇ ਪੁੱਤ ਆ ਜਿਨ੍ਹਾਂ ਨੂੰ ਜੇਲ੍ਹਾਂ 'ਚ ਧੱਕਿਆ ਗਿਆ, ਜਿਨ੍ਹਾਂ ਦੀ ਗ੍ਰਿਫਤਾਰੀ ਹੋਈ ਆ। ਜਸਪਾਲ ਸਿੰਘ ਮੰਝਪੁਰ ਨੂੰ ਫੜ ਕੇ ਜੇਲ੍ਹ ਲੈ ਗਏ, ਤੁਹਾਨੂੰ ਪਤਾ ਹੋਣਾ। ਉਹਨੂੰ ਫੜ ਕੇ ਉਹਨੂੰ ਥਾਣੇ ਲੈ ਕੇ ਗਏ, ਪੁਲਿਸ ਉਹਦੇ 'ਤੇ ਪਰਚਾ ਦਰਜ ਹੋਇਆ। ਜਿਹੜੇ ਇਹਨਾਂ ਨੇ ਲੀਗਲ ਐਡਵਾਈਜ਼ਰ ਸ਼ੋਅ ਕੀਤੇ ਆ, ਉਹਨਾਂ ਨੂੰ ਕਿਉਂ ਨਹੀਂ ਕਿਸੇ ਨੇ ਪੁੱਛਿਆ? ਉਹਨਾਂ 'ਤੇ ਕਿਉਂ ਨਹੀਂ ਕਾਰਵਾਈ? ਉਹਨਾਂ ਨੂੰ ਕਿਉਂ ਨਹੀਂ ਪੁੱਛ ਕੇ ਚੋਰੀ? ਉਹ ਪਤਾ ਇਹਨਾਂ ਨੂੰ ਕਿਹਨੇ ਆਉਣਾ, ਇਹਨਾਂ ਕੋਲ ਹਾਰੇ ਹੰਭੇ ਹੋਏ ਲੋਕ ਆ, ਇਹਨਾਂ ਨੂੰ ਕਿਹਨੇ ਪੁੱਛਣਾ ਹੈ? ਉਹ ਜਿਹੜਾ ਬੰਦਾ ਪੈਰਵਾਈ ਕਰ ਰਿਹਾ, ਸਿਰਫ ਲਿਸਟ ਜਾਰੀ ਕਰਨਾ ਗੁਨਾਹ ਹੋ ਗਿਆ? ਸਿੱਖ ਨੌਜਵਾਨਾਂ ਦੀ ਜਾਣਕਾਰੀ ਦੇਣਾ ਗੁਨਾਹ ਹੋ ਗਿਆ? ਇਹ ਕਿਹੜਾ ਗੁਨਾਹ ਬਈ? ਅਸੀਂ ਇਹ ਵੀ ਨਹੀਂ ਕਰ ਸਕਦੇ? ਪੰਜਾਬ ਦੀਆਂ ਧੀਆਂ ਜਿਹੜੀਆਂ ਪ੍ਰਚਾਰ ਕਰਦੇ ਨੇ, ਜਿਹੜੇ ਪੱਤਰਕਾਰਤਾ ਦੇ ਖੇਤਰ 'ਚ ਨੇ, ਉਹਨਾਂ ਦੇ ਘਰਾਂ 'ਚ ਰੇਡਾਂ ਪੈ ਰਹੀਆਂ ਨੇ, ਲੇਡੀਜ਼ ਪੁਲਿਸ ਜਾ ਰਹੀ ਹੈ। ਕਿੱਧਰ ਨੂੰ ਗਈ ਹੈ ਇਹ ਪੰਜਾਬ ਦੀ ਗੱਲਬਾਤ? ਕਿੱਥੇ ਚਲਾ ਗਿਆ ਭਗਵੰਤ ਮਾਨ? ਤੇਰੇ ਉਹ ਸ਼ਬਦ ਜਿਹੜੇ ਪੰਜਾਬ ਨੂੰ ਬਚਾਉਣ ਲਈ ਕਹਿੰਦਾ ਹੁੰਦਾ ਸੀ, ਐਡੀ ਬੁਰੀ ਤਰ੍ਹਾਂ ਤੂੰ ਗੋਡੇ ਟੇਕ ਜਾਏਗਾ ਕੇਂਦਰ ਦੇ ਮੂਹਰੇ ਤੇ RSS ਦੇ ਮੂਹਰੇ, ਸੋਚਿਆ ਨਹੀਂ ਸੀ। ਜੀ ਬਿਲਕੁਲ। ਪੰਜਾਬ ਦੇ ਲੋਕਾਂ ਨੂੰ ਖਾਸ ਤੌਰ 'ਤੇ ਪੰਜਾਬੀਆਂ ਨੂੰ ਆਪਣੇ ਸਿਆਸੀ ਵਾਰਸ ਲੱਭਣੇ ਪੈਣੇ ਆ, ਚੁਣਨੇ ਪੈਣੇ ਆ, ਜਿਹੜੇ ਕੇਂਦਰ ਨਾਲ ਹਿੱਕ ਡਾਹ ਕੇ ਲੜਨ, ਜਿਹੜੇ ਅੱਖਾਂ 'ਚ ਅੱਖਾਂ ਪਾ ਕੇ ਗੱਲ ਕਰਨ ਕੇਂਦਰ ਦੀਆਂ 'ਚ, ਨਾ ਕਿ ਉਹ ਲੋਕ ਅੱਗੇ ਲਿਆਉਣੇ ਚਾਹੀਦੇ ਕਰਪਟ ਤੇ ਚੋਰ ਆ। ਜਿਹੜੇ ਚੋਰ ਤੇ ਕਰਪਸ਼ਨ ਕਰਨ ਵਾਲੇ ਲੋਕ ਹੋਣਗੇ, ਉਹ ਕਿੱਥੋਂ ਕੇਂਦਰ ਮੂਹਰੇ ਅੱਖ ਚੱਕ ਸਕਣਗੇ? ਬਰਾੜ ਸਾਹਿਬ, ਜਿਹੜੇ ਪੰਜਾਬ ਦੀ ਗੱਲ ਕਰਨ ਵਾਲੇ ਲੀਡਰ ਨੇ, ਉਹਨਾਂ ਨੇ ਆਪਦੀਆਂ ਪਾਰਟੀਆਂ ਬਣਾ ਕੇ ਦੇਖ ਲਈਆਂ। ਖਾਸ ਕਰਕੇ ਅਸੀਂ ਸੁਖਪਾਲ ਸਿੰਘ ਖਹਿਰਾ ਦੀ ਗੱਲ ਕਰਦੇ ਹਾਂ, ਉਹਨਾਂ ਨੇ ਆਪਦੀ ਪਾਰਟੀ ਬਣਾਈ ਪਰ ਉਹਦਾ ਸਾਥ ਨਹੀਂ ਦਿੱਤਾ ਕਿਸੇ ਨੇ। ਸਮਾਂ ਬਦਲ ਗਿਆ, ਕਿਉਂਕਿ ਲੋਕਾਂ ਨੂੰ ਉਮੀਦ ਸੀ ਕਿ ਤੀਜੀ ਧਿਰ ਆ ਗਈ ਆ ਤੇ ਖਰੇ ਇਹ ਸਾਡੇ ਕੋਲ ਸਵਾਰੂਗੀ। ਕਿਉਂਕਿ ਦਿੱਲੀ ਦੇ ਵਿੱਚ ਜਿਹੜਾ ਇਹਨਾਂ ਨੇ ਸਰਕਾਰ ਬਣਾਉਣ ਤੋਂ ਬਾਅਦ ਹੁਣ ਪੰਜਾਬ ਦੇ ਲੋਕਾਂ ਨੂੰ ਅਸਲ ਹੁਣ ਸਮਝ ਆਈ। ਅਸੀਂ ਤਾਂ ਸ਼ੁਰੂ ਤੋਂ ਕਹਿੰਦੇ ਸੀ ਕਿ ਇਸ਼ਤਿਹਾਰਾਂ ਦੀ ਸਰਕਾਰ ਹੈ, ਕਰਦੇ ਕੁਛ ਨਹੀਂ, ਸਿਰਫ ਤੇ ਸਿਰਫ ਇਸ਼ਤਿਹਾਰ ਦਿੰਦੇ ਆ। ਹੁਣ ਆਪਾਂ ਨੂੰ ਪਤਾ ਲੱਗ ਗਿਆ ਪੰਜਾਬੀਆਂ ਨੂੰ ਕਿ ਪੰਜਾਬ 'ਚ ਕਿਹੜਾ ਵਿਕਾਸ ਹੋਇਆ ਹੈ,
ਇਸ਼ਤਿਹਾਰਬਾਜ਼ੀ ਰਾਹੀਂ ਜਿਹੜਾ ਦੂਜਿਆਂ ਸੂਬਿਆਂ 'ਚ ਦਿਖਾਉਣ ਦਾ ਯਤਨ ਕੀਤਾ ਜਾ ਰਿਹਾ। ਸੋ ਆਊਗੀ ਸਿਆਸੀ ਧਿਰ, ਚੰਗੇ ਲੋਕਾਂ ਦੀ ਇੱਕ ਧਿਰ ਬਣੂਗੀ, ਖੇਤਰੀ ਪਾਰਟੀ ਬਣੂਗੀ, ਜਿਹੜੇ ਲਾਈਕ ਮਾਈਂਡਡ ਲੋਕ ਨੇ, ਹਮ ਖਿਆਲ ਲੋਕ ਨੇ, ਜਿਨ੍ਹਾਂ ਦੇ ਪੰਜਾਬ ਨੂੰ ਬਚਾਉਣ ਵਾਲੇ ਪੁੱਤ ਨੇ, ਉਹ ਕੋਈ ਵੀ ਹੋ ਸਕਦੇ ਨੇ, ਹੋਣਗੇ ਇਕੱਠੇ। ਲੋਕਾਂ ਨੇ ਹੁਣ ਸਿਆਸੀ ਜਮਾਤਾਂ ਤੋਂ ਕਿਨਾਰਾ ਕਰ ਲੈਣਾ ਹੈ, ਕਿਰਦਾਰਾਂ ਨੂੰ ਵੋਟਾਂ ਪਾਉਣਗੇ ਲੋਕ, ਕਿਰਦਾਰਾਂ ਵੱਲ ਵੇਖਣਾ ਚਾਹੀਦਾ ਸਾਨੂੰ। ਜ਼ਰੂਰੀ ਨਹੀਂ ਹੋਵੇ ਕਿ ਕੋਈ ਕਿਸੇ ਸਿਆਸੀ ਜਮਾਤ ਨਾਲ ਜੁੜ ਕੇ ਹੀ ਤੁਹਾਡਾ ਫਾਇਦਾ ਜਾਂ ਤੁਹਾਡੀ ਰਾਖੀ ਕਰ ਸਕਦਾ ਹੈ। ਇੱਕ ਇਕੱਲਾ ਹੋਵੇ ਕੋਈ ਚੁਣਿਆ ਹੋਇਆ, ਆ ਹੁਣ 117 ਦੇ ਵਿੱਚ ਇੱਕ ਬੰਦਾ ਬੋਲਿਆ, ਇੱਕ ਮੈਂ ਵਿਰੋਧੀ ਪਾਰਟੀ ਆ ਬੇਸ਼ੱਕ ਮਨਪ੍ਰੀਤ ਸਿੰਘ ਯਾਲੀ ਸਾਹਿਬ, ਜੇ ਉਹਦੀ ਸ਼ਲਾਘਾ ਕਰਦੇ ਹਾਂ। ਜ਼ਰੂਰੀ ਨਹੀਂ ਕਿ ਅਸੀਂ ਸਿਆਸੀ ਵਿਰੋਧੀ ਹਾਂ ਤੇ ਅਸੀਂ ਹਮੇਸ਼ਾ ਵਿਰੋਧ ਹੀ ਕਰਨਾ ਹੈ। ਉਸ ਆਪਦੇ ਵੱਡੇ ਭਰਾ ਦੀ ਮੈਂ ਸ਼ਲਾਘਾ ਕਰਦਾ ਕਿ ਉਹਨੇ ਵੀ ਸਿਆਸਤ ਦੇ ਸੌੜੇ ਹਿੱਤਾਂ ਤੋਂ ਉੱਪਰ ਉੱਠ ਕੇ ਇਹ ਨੌਜਵਾਨਾਂ ਦੀ ਹਮਾਇਤ ਕੀਤੀ। ਸੋ ਇਹ ਇਸ ਤਰ੍ਹਾਂ ਹੋਣਾ ਚਾਹੀਦਾ ਕਿ ਸਿਆਸੀ ਜਮਾਤਾਂ ਦੇ ਜਿਹੜੇ ਭਾਸ਼ਣ ਦਿੱਤੇ ਹੋਏ ਆ, ਸਕ੍ਰਿਪਟਾਂ ਦਿੱਤੀਆਂ ਹੋਈਆਂ, ਜਿਵੇਂ ਰਾਜੇ ਵੜਿੰਗ, ਰਵਨੀਤ ਬਿੱਟੂ ਹੁਣੀ ਪੜ੍ਹਦੇ RSS ਦੀਆਂ ਸਕ੍ਰਿਪਟਾਂ BJP ਦੀਆਂ, ਸੋ ਇਸ ਤਰ੍ਹਾਂ ਨਹੀਂ ਹੋਣਾ ਚਾਹੀਦਾ। ਇਹਦੇ 'ਤੇ ਵੀ ਤਾਂ ਦਬਾਅ ਪਾਇਆ ਸੀ ਬਾਦਲਾਂ ਨੇ ਕਿ ਵੀ ਤੂੰ ਅਲੱਗ ਥਲੱਗ ਹੋ ਕੇ ਕਿਉਂ ਚੱਲਦਾ, ਪਰ ਉਹਦੇ ਸਟੈਂਡ ਦੀ ਕਦਰ ਕਰਨੀ ਚਾਹੀਦੀ ਹੈ, ਚਾਹੇ ਕਿਸੇ ਜਮਾਤ 'ਚ ਹੋਵੇ। ਕੋਈ ਜਿਹੜਾ ਚੰਗਾ ਕੰਮ ਕਰਦਾ ਸਿਆਸੀ ਆਗੂ, ਉਹ ਕਿਸੇ ਵੀ ਜਮਾਤ 'ਚ ਹੋ ਸਕਦਾ, ਉਹਦੀ ਸ਼ਲਾਘਾ ਕਰਨੀ ਬਣਦੀ ਹੈ। ਸੋ ਇਸ ਤਰ੍ਹਾਂ 117 ਦੇ ਦੋ ਉੱਪਰ 115 ਦੇ ਮੂੰਹ ਤੋਂ ਸੱਪ ਹੀ ਸੁੰਘ ਗਿਆ, ਕਿਉਂ ਨਹੀਂ ਬੋਲਦੇ? ਉਹ ਬੋਲਣਾ ਚਾਹੀਦਾ, ਉਹਨਾਂ ਨੂੰ ਗੱਲ ਕਰਨੀ ਚਾਹੀਦੀ ਹੈ। ਆਉਣ ਵਾਲੇ ਸਮੇਂ ਦੇ ਵਿੱਚ ਉਹ ਗੱਲ ਹੋਊਗੀ ਜਿਹੜਾ ਸ਼ੇਰ ਭਗਵੰਤ ਮਾਨ ਬੋਲਦੇ ਹੁੰਦੇ ਸੀ ਕਿ ਪਿੱਪਲ ਦੇ ਪੱਤਿਆਂ ਵੇ ਕਾਹਦੀ ਖੜ ਲਾਈਏ, ਝੜ ਗਏ ਪੁਰਾਣੇ ਰੁੱਤ ਨਵਿਆਂ ਦੇ ਆ, ਨਵੇਂ ਆਉਣਗੇ। ਪੁਰਾਣੇ ਤਾਂ ਝੜਦੇ ਹੀ ਰਹਿੰਦੇ ਆ ਨਾ। ਜੇ ਪੱਤੇ ਝੜਨ ਦੀ ਗੱਲ ਹੋਈ ਆ, ਚਲੇ ਤਾਂ ਸਭ ਨੇ ਜਾਣਾ। ਸਮਝਣ ਵਾਲੀ ਗੱਲ ਤਾਂ ਰਜਿੰਦਰ ਸਿੰਘ ਇਹੀ ਆ ਕਿ ਚਲੇ ਸਭ ਨੇ ਜਾਣਾ ਹੈ, ਜੀਵਨ ਇੱਕ ਵਾਰ ਮਿਲਿਆ ਹੈ। ਉਸ ਜੀਵਨ ਦੇ ਵਿੱਚ ਤੁਸੀਂ ਕਰਕੇ ਕੀ ਜਾਂਦੇ ਹੋ, ਜਿਉਂ ਕੇ ਕਿਵੇਂ ਜਾਂਦੇ ਹੋ ਉਸ ਜੀਵਨ ਨੂੰ, ਉਹ ਮਾਇਨੇ ਰੱਖਦਾ ਹੈ। ਤੁਸੀਂ ਕਿਹੜੇ ਅਹੁਦਿਆਂ 'ਤੇ ਬੈਠ ਕੇ ਜਾਂਦੇ ਹੋ, ਇਹ ਚੀਜ਼ਾਂ ਮਾਇਨੇ ਨਹੀਂ ਰੱਖਦੀਆਂ। 5 ਵਾਰ ਦਾ ਬਣਿਆ ਹੋਇਆ ਮੁੱਖ ਮੰਤਰੀ ਲੋਕਾਂ ਦੇ ਨੱਕੋਂ ਮੂੰਹੋਂ ਲੈ ਗਿਆ ਨਾ, ਅਦਾਲਤਾਂ ਦੇ ਵਿੱਚ ਤਰੀਕਾਂ ਭੁਗਤਦਾ ਫਿਰਦਾ, ਉਹਦੇ ਤਾਂ ਮਾਇਨੇ ਨਹੀਂ ਰੱਖਦੇ। ਫਿਰ ਉਹ ਰੌਲਾ ਤਾਂ ਕਿਰਦਾਰ ਦਾ ਆ ਗਿਆ ਨਾ। ਤੁਸੀਂ ਜੀਵਨ ਨੂੰ ਜਿਉਂ ਕੇ ਕਿਸ ਢੰਗ ਨਾਲ ਜਾਂਦੇ ਹੋ, ਉਹ ਚੀਜ਼ ਮਾਇਨੇ ਰੱਖਦਾ ਹੈ, ਉਹ ਚੀਜ਼ ਮਾਇਨੇ ਰੱਖਦੀ ਹੈ। ਸੋ ਇੱਕ ਮਿੱਤਤਾ, ਸਭ ਨੂੰ ਇਕੱਠੇ ਹੋਣ ਦੀ ਲੋੜ, ਇੱਕ ਪਲੇਟਫਾਰਮ 'ਤੇ ਸਭ ਨੂੰ, ਪੰਜਾਬੀਆਂ ਨੂੰ। ਮੈਂ ਇਕੱਲੇ ਸਿੱਖਾਂ ਦੀ ਗੱਲ ਨਾ ਕਰਾਂ, ਇਕੱਲੇ ਸਿੱਖਾਂ ਦੀ ਗੱਲ ਨਹੀਂ ਹੈਗੀ, ਇਹ ਸਮੁੱਚੇ ਪੰਜਾਬ ਦੀ ਗੱਲ ਹੈ, ਸਮੁੱਚੇ ਪੰਜਾਬੀ ਭਾਈਚਾਰੇ ਦੀ ਗੱਲ ਹੈ। ਹਮਲਾ ਜੇ ਸਿੱਖਾਂ 'ਤੇ ਹੋ ਰਿਹਾ, ਟਾਰਗੇਟ ਜੇ ਸਿੱਖਾਂ ਨੂੰ ਕੀਤਾ ਜਾ ਰਿਹਾ, ਤਾਂ ਪੰਜਾਬ ਦੇ ਹਿੰਦੂ ਵੀ ਨਾਲ ਖੜੇ ਆ, ਕੋਈ ਵੱਖ ਨਹੀਂ ਹੈਗੇ ਹਿੰਦੂ, ਜੇ ਤੁਸੀਂ ਸੋਚੋ। ਪਰ ਇਹ ਸਿਆਸਤਦਾਨ ਇਹ ਦਿਖਾ ਕੇ ਕਿ ਹਿੰਦੂਆਂ ਨੂੰ ਖਤਰਾ ਹੈ ਪੰਜਾਬ 'ਚ ਜਾਂ ਮੁਲਕ ਦੇ ਵਿੱਚ, ਇਹ ਵੋਟਾਂ ਫੁੰਡਣੀਆਂ ਚਾਹੁੰਦੇ ਆ। ਹੋਰ ਥਾਵਾਂ 'ਤੇ ਤੁਹਾਡਾ ਇਹ ਦਾਅ ਤੇ ਹਥਿਆਰ ਚੱਲ ਜੂ, ਪੰਜਾਬ 'ਚ ਨਹੀਂ ਚੱਲਣਾ। ਪੰਜਾਬ ਦੇ ਲੋਕ ਅਵੇਅਰ ਨੇ। ਬਿਲਕੁਲ। ਤਾਂ ਪੰਜਾਬ ਦੀ ਹੀ ਗੱਲ ਹੋ ਰਹੀ ਆ, ਤਾਂ ਇਸ ਦੇ ਨਾਲ ਹੀ ਇੱਕ ਖਬਰ ਬੜੀ ਵੱਡੀ ਸੁਰਖੀਆਂ ਬਣੀ ਨਜ਼ਰ ਆਈ ਕਿ ਰਾਹੁਲ ਗਾਂਧੀ ਨੂੰ 2 ਸਾਲ ਦੀ ਸਜ਼ਾ ਸੁਣਾ ਦਿੱਤੀ ਗਈ ਤੇ 30 ਦਿਨ ਦੀ ਜ਼ਮਾਨਤ ਮਿਲ ਗਈ, ਕਿਉਂਕਿ ਸਾਬਕਾ ਕਾਂਗਰਸੀ ਕਹਾਂਗੇ ਅਸੀਂ, ਕਾਂਗਰਸ ਦੇ ਨਾਲ ਜੁੜੇ ਹੋਏ ਰਹੇ ਨੇ ਕਮਲਜੀਤ ਬਰਾੜ। ਤਾਂ ਇਹਦੇ 'ਤੇ ਵੀ ਥੋੜ੍ਹਾ ਜਿਹਾ ਸਪਸ਼ਟੀਕਰਨ ਲੈ ਲਈਏ। ਭਾਰਤ ਜੋੜੋ ਯਾਤਰਾ ਪੰਜਾਬ ਵਿੱਚੋਂ ਦੀ ਹੋ ਕੇ ਵੀ ਗੁਜ਼ਰੀ ਆ। ਰਾਹੁਲ ਗਾਂਧੀ ਹੋਰਾਂ ਨੂੰ ਵੀ ਕਾਫੀ ਜਿਹੜੀ ਕਿ ਇੱਕ ਸਾਹਮਣਾ ਕਰਨਾ ਪੈ ਰਿਹਾ। 2 ਸਾਲ ਦੀ ਸਜ਼ਾ ਸੁਣਾ ਦਿੱਤੀ ਗਈ, ਪਰ ਰਾਹੁਲ ਗਾਂਧੀ ਜੀ ਹੋਰੇ ਕਹਿੰਦੇ ਕਿ ਅਸੀਂ ਸੱਚ ਬੋਲਿਆ ਤੇ ਸੱਚ ਹੀ ਬੋਲਾਂਗੇ। ਚਲੋ, ਵੈਸੇ ਮੈਂ ਉਸ ਜਮਾਤ ਦਾ ਹਿੱਸਾ ਨਹੀਂ ਅੱਜ ਕੱਲ੍ਹ, ਪਰ ਇੱਕ ਇਹ ਗੱਲ ਮੈਨੂੰ ਉਹਦੀ ਚੰਗੀ ਲੱਗੀ ਕਿ ਇਹ ਕਹਿੰਦੇ ਸੀ ਮਾफ़ੀ ਮੰਗ ਲਵੇ। ਉਹ ਕਹਿੰਦਾ ਮੈਂ ਮਾफ़ੀ ਮੰਗ ਜਾਵਾਂ, ਮੈਂ ਸਾਵਰਕਰ ਨੂੰ, ਜਿਹਦੀਆਂ ਇਹ ਉਦਾਹਰਨਾਂ ਦਿੰਦੇ ਆ ਨਾ ਕਿ ਵੀਰ ਸਾਵਰਕਰ ਆ, ਬਹੁਤ ਮਹਾਨ ਸੀ, ਜਿਹਨੇ ਅੰਗਰੇਜ਼ਾਂ ਤੋਂ ਮਾਫ਼ੀਆਂ ਮੰਗੀਆਂ ਸੀ, ਜਿਹੜਾ ਅੰਗਰੇਜ਼ਾਂ ਦਾ ਵਾਅਦਾ ਮੁਆਫ ਗਵਾਹ ਬਣਿਆ ਸੀ। ਸਾਡੇ ਵਾਸਤੇ ਤਾਂ ਕਾਲੇ ਪਾਣੀ ਦੀਆਂ ਜੇਲ੍ਹਾਂ ਸੀ, ਸਿੱਖਾਂ ਵਾਸਤੇ, ਤੇ ਉੱਥੋਂ ਬੈਠਾ ਚਿੱਠੀਆਂ ਕੌਣ ਲਿਖ ਰਿਹਾ ਸੀ? ਜਿਹਨੂੰ ਇਹ RSS ਵਾਲੇ ਆਪ ਦਾ ਸਭ ਤੋਂ ਵੱਡਾ ਆਗੂ ਮੰਨਦੇ ਆ, ਸਾਵਰਕਰ। ਅੱਛਾ, ਹੁਣ ਮੋਹਨ ਭਾਗਵਤ ਵਰਗਿਆਂ ਨੇ ਗੱਲ ਕੀਤੀ ਆ ਭਗਵੇਂ ਕਰਨ ਦੀ, ਉਹਨਾਂ ਨੇ ਹਿੰਦੂ ਰਾਸ਼ਟਰ ਦੀ ਗੱਲ ਕੀਤੀ ਆ, ਹੋਈ ਕੋਈ ਕਾਰਵਾਈ? ਲੱਗਿਆ ਜੋ ਆਪਾਂ ਕਿਸੇ 'ਤੇ? ਅਮਿਤ ਸ਼ਾਹ ਗੱਲ ਕਰਦਾ ਹੈ, ਉਹਦੇ 'ਤੇ ਲੱਗਿਆ ਜੋ ਆਪਾਂ? ਹੋਈ ਕੋਈ ਕਾਰਵਾਈ? ਇਹ ਜੋ ਆਪਾਂ ਜਾਂ NSA, ਇਹ ਪੰਜਾਬ ਦੇ ਲੋਕਾਂ ਵਾਸਤੇ ਬਣਿਆ ਹੋਇਆ, ਪੰਜਾਬੀ ਪੁੱਤਾਂ ਵਾਸਤੇ ਬਣਿਆ ਹੋਇਆ ਨਾ। ਸੋ ਉਹ ਚੰਗੀ ਗੱਲ ਆ ਜੇ ਰਾਹੁਲ ਗਾਂਧੀ ਨੇ ਇਹਦਾ ਸਾਹਮਣਾ ਕਰਨ ਦੀ ਕੋਸ਼ਿਸ਼ ਕੀਤੀ। ਔਰ ਉਹਨੇ ਝੂਠ ਵੀ ਕੀ ਕਿਹਾ? ਜੇ ਤੁਸੀਂ 10-10, 20-20 ਹਜ਼ਾਰ ਕਰੋੜ ਰੁਪਈਆ ਅੰਬਾਨੀਆਂ ਅਡਾਨੀਆਂ ਦਾ ਮਾਫ ਕਰਤਾ, ਤੇ ਉਹ ਹੁਣ ਮੁਲਕ ਨੂੰ ਸਾਰਾ ਕੁਝ ਉਹਨਾਂ ਦੇ ਹੱਥ ਵਿੱਚ ਤੁਸੀਂ ਵੇਚ ਰਹੇ ਹੋ, ਤਾਂ ਉਹਨੇ ਇਹੀ ਕਿਹਾ ਸੀ ਕਿ ਚੌਕੀਦਾਰ ਚੋਰ ਆ। ਕਹਿੰਦੇ ਤਾਂ ਹੈਗੇ ਨੇ ਵੀ ਚੋਰਾਂ ਦਾ ਤੇ ਕੰਮ ਹੀ ਲੁੱਟਣਾ ਖੋਹਣਾ ਹੈ, ਲੁੱਟ ਲੈਣ ਪਹਿਰੇਦਾਰ, ਤੇ ਜਿਉਂ ਕਿ ਕੀ ਕਰਨਾ। ਫਿਰ ਕਿਵੇਂ ਬਚਾਂਗੇ ਜਦੋਂ ਪਹਿਰੇਦਾਰ ਦੇਸ਼ ਨੂੰ ਲੁੱਟਣ ਲੱਗ ਗਏ? ਸੋ ਉਹਨਾਂ ਨੇ ਨਾਅਰਾ ਦਿੱਤਾ ਸੀ ਰਾਹੁਲ ਗਾਂਧੀ ਨੇ ਕਿ ਵੀ ਚੌਕੀਦਾਰ ਚੋਰ ਆ, ਤੇ ਉਹ ਨਾਅਰੇ ਦਾ ਕਰਕੇ ਵੀ ਚੋਰ ਕਿਉਂ ਕਿਹਾ ਗਿਆ ਚੌਕੀਦਾਰ ਨੂੰ, ਉਹਦੇ ਕਰਕੇ ਇਹ ਇਹਨਾਂ ਦੇ ਡੈਫਾਮੇਸ਼ਨ ਦਾ ਕੇਸ ਸੀ। ਕਿੰਨੀ ਜਲਦੀ ਉਹ 'ਤੇ ਕਾਰਵਾਈ ਹੋ ਗਈ। ਸਾਡੇ ਬੰਦੀ ਸਿੰਘ ਜੇਲ੍ਹਾਂ 'ਚ ਬੈਠੇ ਆ ਜਿਹੜੇ, ਉਹਨਾਂ ਦੇ ਕੇਸਾਂ ਦੀ ਸੁਣਵਾਈ ਨਹੀਂ। ਆਹ ਨਵੇਂ ਬੰਦੀ ਸਿੰਘ ਬਣਾਉਣ ਦੀ ਕੋਸ਼ਿਸ਼ ਆ, ਉਹਨਾਂ ਦੀਆਂ ਮਾਵਾਂ ਦੀਆਂ ਤਾਂ ਅੱਖਾਂ ਦੀ ਰੌਸ਼ਨੀ ਵੀ ਚਲੀ ਗਈ, ਜਿਹੜੇ ਪਹਿਲਾਂ ਅੰਦਰ ਜੇਲ੍ਹਾਂ 'ਚ ਬੈਠੇ ਤੇ ਹੁਣ ਨਵਿਆਂ ਨੂੰ ਉੱਥੇ ਬੰਦੀ ਸਿੰਘ ਬਣਾਉਣ ਦੀ ਕੋਸ਼ਿਸ਼ ਹੋ ਰਹੀ ਹੈ। ਇਹ ਸਬਕ ਸਿਖਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਤੁਸੀਂ ਮੁਲਕ ਲਈ ਕਿਉਂ ਲੜੇ,
ਜੀ ਕਿਉਂ ਮੂਹਰੇ ਹੋ ਕੇ ਕੁਰਬਾਨੀਆਂ ਦਿੱਤੀਆਂ, ਤੁਹਾਡੇ ਨਾਲ ਤਾਂ ਐਂ ਹੋਣਾ ਚਾਹੀਦਾ ਸੀ। ਇਹ ਸਾਡੇ ਸਿਆਸੀ ਲੋਕਾਂ ਦੀ ਅਗਿਆਨਤਾ ਹੈ। ਸਿੱਖੋ ਸਿਆਸੀ ਵਾਰਸ ਚੁਣੋ, ਪੰਜਾਬੀ ਆਪਦੇ ਸਿਆਸੀ ਵਾਰਸ ਚੁਣੋ, ਆਪਦੇ ਸਿਆਸੀ ਵਾਰਸ ਲੱਭੋ ਪੰਜਾਬ ਦੀ ਮਿੱਟੀ 'ਚ। ਪੰਜਾਬ ਦੀ ਮਿੱਟੀ 'ਚ ਬਹੁਤ ਤੁਹਾਡੇ ਵਾਸਤੇ ਲੜਨ ਵਾਲੇ ਹਿੱਕ ਹੰਢਾ ਕੇ ਬੜੇ ਬੈਠੇ ਨੇ। ਸੋ ਸਿਆਸੀ ਵਾਰਸ ਲੱਭਣੇ ਚਾਹੀਦੇ ਆ। ਬੱਚਿਆਂ ਨੂੰ ਐਜੂਕੇਟ ਕਰਨਾ ਚਾਹੀਦਾ, ਬੱਚਿਆਂ ਨੂੰ ਐਜੂਕੇਸ਼ਨ ਦੇਣੀ ਚਾਹੀਦੀ ਆ। ਯਹੂਦੀਆਂ ਦਾ ਪੜ੍ਹੋ ਤੁਸੀਂ ਇਤਿਹਾਸ, ਯਹੂਦੀਆਂ ਤੋਂ ਸਬਕ ਸਿੱਖੋ। ਕਿਵੇਂ 43 ਲੱਖ ਯਹੂਦੀ ਮਾਰ ਕੇ ਉਹਨੇ ਸਾਡੇ ਨਾਲ ਹੋਇਆ। ਅਬਦਾਲੀ ਨੇ 35,000 ਜਦੋਂ ਸਿੱਖ ਮਾਰੇ ਤਾਂ ਉਹਨਾਂ ਨੂੰ ਇਹ ਕਹਿਤਾ ਸੀ ਕਿ ਹੋ ਸਕਦਾ ਵੀ ਸਿੱਖ ਖਤਮ ਹੀ ਕਰਤੇ ਆ ਮੈਂ। ਤੇ ਪਰ ਦੇਖੋ ਇੱਕ ਚੀਜ਼ ਸਮਝਣ ਵਾਲੀ ਆ, ਬਾਬਾ ਬੰਦਾ ਸਿੰਘ ਬਹਾਦਰ ਦਾ ਜਿਹੜਾ ਰਾਜ ਸੀਗਾ, ਸਿੱਖ ਰਾਜ ਦਾ ਜਿਹੜਾ ਮੁੱਢ ਬੰਨਿਆ ਉਹਨਾਂ ਨੇ, ਉਹ ਸਿਰਫ 6 ਸਾਲ ਦਾ ਰਾਜ ਸੀ, ਬਹੁਤ ਛੋਟਾ ਰਾਜ ਸੀ 6 ਸਾਲ ਦਾ। ਉਹ ਰਾਜ ਹਾਸਲ ਕਰਨ ਦੇ ਵਿੱਚੋਂ ਇੱਕ ਗੱਲ ਸਾਹਮਣੇ ਆ ਗਈ ਸੀ ਕਿ ਅਸੀਂ ਜਦੋਂ ਮਰਜ਼ੀ ਲੜ ਕੇ ਆਪਦਾ ਰਾਜ ਲੈ ਸਕਦੇ ਹਾਂ, ਸਾਡੇ 'ਚ ਇੰਨੀ ਸਮਰੱਥਾ ਹੈ, ਗੁਰੂ ਸਾਡੇ 'ਤੇ ਇੰਨਾ ਦਿਆਲ ਆ। ਉਸ 6 ਸਾਲ ਦੇ ਛੋਟੇ ਜਿਹੇ ਰਾਜ 'ਚੋਂ 40 ਸਾਲ ਦਾ ਮਹਾਰਾਜਾ ਰਣਜੀਤ ਸਿੰਘ ਦਾ ਰਾਜ ਨਿਕਲਿਆ। ਔਰ ਉਸ ਮਹਾਰਾਜਾ ਰਣਜੀਤ ਸਿੰਘ ਦੇ ਰਾਜ ਦੇ ਵਿੱਚ ਯੂਰਪ ਦੇ 80 ਜਨਰਲ ਵੈਨਤੁਰਾ ਵਰਗੇ ਕਰਿੰਦੇ ਸੀ, ਵਿਦੇਸ਼ੀ ਰਾਜ ਦੇ ਸਿੱਖ ਰਾਜ ਦੇ ਜਿਹੜੇ ਵਿਦੇਸ਼ੀ ਕਰਿੰਦੇ ਸੀ 80 ਸੀ। ਉਹਨਾਂ ਦੇ ਪਰਿਵਾਰ ਦੇਖੋ, ਉਹਨਾਂ ਦੇ ਬੱਚੇ ਦੇਖੋ ਕਿੰਨੇ, ਕਿਹੜੇ ਵੇਲਿਆਂ ਦੀ ਗੱਲ ਹੈ। ਅੱਜ ਗੱਲਾਂ ਕਰਦੇ ਆ ਨਾ ਭਗਵੰਤ ਮਾਨ ਹੁਣੀ ਵੀ ਗੋਰੇ ਅੰਗਰੇਜ਼ ਸਾਡੇ ਕੰਮ ਕਰਨ ਆਉਣਗੇ, ਉਹ ਤਾਂ ਆ ਚੁੱਕੇ ਆ 18ਵੀਂ ਸਦੀ ਦੇ ਵਿੱਚ, 19ਵੀਂ ਸਦੀ ਦੇ ਵਿੱਚ ਸਾਡੇ ਇੱਥੇ ਕਿੰਨੇ ਆ ਚੁੱਕੇ ਆ ਉਹ। ਸੋ ਉਹ ਉਸ ਰਾਜ ਦੀ ਸੰਕਲਪ, ਉਸ ਰਾਜ ਦੀ ਕਾਮਨਾ। 40 ਵਰੇ ਦਾ ਮਹਾਰਾਜਾ ਰਣਜੀਤ ਸਿੰਘ ਰਾਜ ਕਰ ਗਿਆ ਤੇ ਉਸ ਤੋਂ ਬਾਅਦ 10 ਵਰੇ ਅੰਗਰੇਜ਼ਾਂ ਨੇ ਜ਼ਰੂਰਤ ਨਹੀਂ ਕੀਤੀ, ਅੰਗਰੇਜ਼ਾਂ ਦੀ ਹਿੰਮਤ ਨਹੀਂ ਪਈ ਵੀ ਲਾਹੌਰ ਦਰਬਾਰ ਤੇ ਆ ਸਕਣ। ਬਾਹਰੋਂ ਬੈਠ ਕੇ ਰਾਜ ਚਲਾਉਂਦੇ ਰਹੇ, ਕਲਕੱਤੇ ਬੈਠ ਕੇ, ਇੰਗਲੈਂਡ ਬੈਠ ਕੇ ਰਾਜ ਕਰਦੇ ਰਹੇ, ਉੱਥੇ ਆਉਣ ਦੀ ਹਿੰਮਤ ਨਹੀਂ ਪਈ। ਇਹ ਕਹਾਵਤ ਬਣ ਗਈ ਸੀ ਕਿ 40 ਸਾਲ ਮਹਾਰਾਜੇ ਨੇ ਰਾਜ ਕੀਤਾ ਤੇ 10 ਸਾਲ ਉਹਦੀ ਮੜੀ ਰਾਜ ਕਰਦੀ ਰਹੀ। ਸੋ 50 ਸਾਲਾ ਰਾਜ ਲੋਚਦੇ ਹਾਂ ਅਸੀਂ। ਅੱਜ ਵੀ ਤਾਂ ਰਾਜੇ ਪੰਜਾਬ ਦੇ ਸਿੱਖ ਹੀ ਬਣਦੇ ਆ। ਇਹ ਵੱਖਰੀ ਗੱਲ ਹੈ ਕਿ ਉਹਨਾਂ ਦੇ ਅੰਦਰ ਉਹ ਭਾਵਨਾ ਨਹੀਂ ਹੈਗੀ ਕਿ ਸਾਰਿਆਂ ਨੂੰ ਨਾਲ ਲੈ ਕੇ ਚੱਲਣ। ਅੱਜ ਉਹ ਸਿੱਖਾਂ ਨੂੰ ਖਤਰਾ ਹੋਇਆ। ਸਿੱਖਾਂ ਦੇ ਘਰੇ ਜਿਹੜੇ ਮੈਂ 4-5 ਡੋਗਰਿਆਂ ਦੀ ਗੱਲ ਕੀਤੀ ਨਾ, ਗਦਾਰਾਂ ਦੀ, ਆਹ ਚੌਂ ਦਾ ਨਾਂ ਲਿਆ ਮੈਂ, ਉਹ ਚਾਰੇ ਸਿੱਖਾਂ ਦੇ ਘਰੇ ਜੰਮ ਕੇ ਸਿੱਖਾਂ ਦੇ ਵੈਰੀ ਬਣੇ ਬੈਠੇ ਆ। ਔਰ ਉਹ ਮਹਾਰਾਜਾ ਰਣਜੀਤ ਸਿੰਘ, ਦੀਵਾਨ ਚੰਦ ਜੀ ਪੰਡਤ ਜੀ ਸੀਗੇ, ਸਾਡੇ ਵਜ਼ੀਰ ਸੀਗੇ। ਫਕੀਰ ਅਜੀਜ਼ੁਦੀਨ ਮੁਸਲਮਾਨ ਸੀ, ਉਹ ਵਜ਼ੀਰ ਸੀ। ਅੱਜ ਵੀ ਤਾਂ ਹਿੰਦੂ ਤੇ ਮੁਸਲਮਾਨ ਵਜ਼ੀਰ ਬਣਦੇ ਇਸ ਰਾਜ ਦੇ ਵਿੱਚ, ਪੰਜਾਬ ਦੇ ਵਿੱਚ। ਪਰ ਗੱਲ ਸਿਰਫ ਇੰਨੀ ਆ ਕਿ ਅੰਦਰ ਭਾਵਨਾ ਨਹੀਂ ਹੈਗੀ ਕਿ ਅਸੀਂ ਰਲ ਕੇ ਚੱਲਣਾ, ਅਸੀਂ ਇਹਨੂੰ ਖੁਸ਼ਹਾਲ ਬਣਾਉਣਾ। ਸਿਰਫ ਲੁੱਟਣ ਦੀ ਭਾਵਨਾ ਹੈ। ਸੋ ਜਦੋਂ ਲੁੱਟਣ ਦੀ ਭਾਵਨਾ ਖਤਮ ਹੋ ਜੂਗੀ ਉਦੋਂ ਪੰਜਾਬ ਤਰੱਕੀ ਵੀ ਕਰੂਗਾ। ਆਖਰ ਦੇ ਵਿੱਚ ਪੁੱਛਾਂਗੇ ਕਿ ਕਮਲਜੀਤ ਸਿੰਘ ਬਰਾੜ ਨੇ ਇੰਨੀ ਬੇਬਾਕੀ ਦੇ ਨਾਲ ਬੋਲਿਆ, ਜੇਕਰ ਇਹ ਇੰਟਰਵਿਊ ਸੁਣ ਕੇ ਕਿਸੇ ਨੇ ਆ ਕੇ ਕਾਰਵਾਈ ਕਰਨ ਦੀ ਕੋਸ਼ਿਸ਼ ਕਰੀ, ਫਿਰ ਕਮਲਜੀਤ ਬਰਾੜ ਕੀ ਕਰੂ? ਪਰਵਾਹ ਨਹੀਂ ਕਿਸੇ ਕੇਰੀ ਬਾਤ ਸੱਚੇ ਨਾ, ਉਸ ਪ੍ਰਮਾਤਮਾ ਤੋਂ ਬਿਨਾਂ ਕਿਸੇ ਦੀ ਪਰਵਾਹ ਨਾ ਕਦੇ ਕੀਤੀ ਹੈ ਤੇ ਨਾ ਕਰਨੀ ਹੈ। ਸੱਚ ਬੋਲਿਆ ਤੇ ਸੱਚ ਬੋਲਦੇ ਰਹਾਂਗੇ, ਬੇਸ਼ੱਕ ਕਿਸੇ ਨੂੰ ਚੁੱਭਦਾ ਰਹੇ। ਇਹ ਗੱਲਾਂ ਮੈਂ ਕੋਈ ਝੂਠੀਆਂ ਗੱਲਾਂ ਨਹੀਂ ਕੀਤੀਆਂ। ਜੋ ਸੱਚ ਆ, ਜੋ ਅਸਲ ਤਸਵੀਰ ਆ ਪੰਜਾਬ ਦੀ, ਮੈਂ ਉਹ ਲਿਆਂਦੀ ਆ ਸਾਹਮਣੇ। ਕੋਈ ਗੱਲ ਨਹੀਂ, ਜੇ ਕੋਈ ਕਾਰਵਾਈ ਵੀ ਹੋਊਗੀ ਤਾਂ ਵੀ ਖਿੜੇ ਮੱਥੇ ਪ੍ਰਵਾਨ ਕਰਾਂਗੇ, ਫਿਰ ਦਿਖਾਵਾਂਗੇ ਸਰਕਾਰ ਨੂੰ। ਜਿਹੜਾ ਕਾਰਵਾਈ ਕਰੂਗਾ ਉਹਨੂੰ ਵੀ ਦੱਸਾਂਗੇ। ਜੇ ਅਸੀਂ ਚੁੱਪ ਬਹਿਣਾ ਜਾਣਦੇ ਹਾਂ, ਅਸੀਂ ਭਿੜਨਾ ਵੀ ਜਾਣਦੇ ਹਾਂ। ਅਸੀਂ ਵੇਖ ਰਹੇ ਹਾਂ ਸਰਕਾਰ ਦੇ ਵਰਤਾਰੇ ਨੂੰ, ਸਰਕਾਰ ਹੋਰ ਕਿੰਨਾ ਕੁ ਗਿਰਦੀ ਆ, ਕਿੱਥੋਂ ਤੱਕ ਡਿੱਗਦੀ ਆ, ਲੈਵਲ ਕਿੰਨਾ ਕੁ ਜਾਂਦਾ ਇਹਨਾਂ ਦਾ ਥੱਲੇ ਤੱਕ। ਸੋ ਦੇਖੋ, ਜਿਹੜਾ ਜਦੋਂ ਕਹਿੰਦੇ ਆ ਵੀ ਸ਼ੇਰ ਦਾ ਜਿਹੜਾ ਇਤਿਹਾਸ ਹੈ ਨਾ, ਉਹ ਬਹੁਤਾਤ ਗਿਣਤੀ ਵਿੱਚ ਸ਼ਿਕਾਰੀ ਲਿਖਦੇ ਆ ਜੀ। ਤੇ ਪਰ ਜਦੋਂ ਸ਼ੇਰ ਆਪਦਾ ਇਤਿਹਾਸ ਲਿਖਦਾ ਹੈ ਨਾ, ਉਹ ਕਈ ਪੀੜ੍ਹੀਆਂ ਤੱਕ ਯਾਦ ਰਹਿੰਦਾ ਹੈ। ਸੋ ਇਹੋ ਜਿਹਾ ਇਤਿਹਾਸ ਲਿਖਣਗੇ ਸਿੱਖ ਪੰਜਾਬ ਦਾ, ਲਿਖਦੇ ਆਏ ਆ। ਸਾਡੇ ਕੋਲ ਬੜੀ ਵੱਡੀ ਵਿਰਾਸਤ ਆ ਸਾਡੇ ਪੁਰਖਿਆਂ ਦੀ, ਡਰ ਹੈ ਨਹੀਂ ਕਿਸੇ ਗੱਲ ਦਾ। ਅਸੀਂ ਪੰਜਾਬ ਨੂੰ ਘੁੱਗ ਵਸਦਾ, ਖੁਸ਼ਹਾਲ ਵਸਦਾ ਵੇਖਣਾ ਚਾਹੁੰਦੇ ਹਾਂ। ਉਹਦੇ ਲਈ ਕੋਈ ਕੀਮਤ ਤਾਰਨੀ ਪਵੇ, ਸਾਡੇ ਪੁਰਖੇ ਤਾਰਦੇ ਆਏ ਆ। ਜੇ ਸਾਨੂੰ ਵੀ ਤਾਰਨੀ ਪਈ ਤਾਂ ਖਿੜੇ ਮੱਥੇ ਕਬੂਲ ਕਰਾਂਗੇ, ਕੋਈ ਸ਼ਿਕਵਾ ਨਹੀਂ ਕਰਾਂਗੇ ਕਿਸੇ ਨਾਲ, ਲੜਾਂਗੇ ਭਿੜਾਂਗੇ, ਕੋਈ ਗੱਲ ਨਹੀਂ ਅਸੀਂ ਜੀ। ਬਿਲਕੁਲ, ਤਾਂ ਅਸੀਂ ਬਹੁਤ ਬਹੁਤ ਧੰਨਵਾਦ ਕਰਾਂਗੇ। ਸਾਡੇ ਨਾਲ ਕਮਲਜੀਤ ਸਿੰਘ ਬਰਾੜ ਮੌਜੂਦ ਸਨ। ਤਾਂ ਜਿਹੜੀ ਕਿ ਇੰਟਰਵਿਊ ਹੋਈ ਆ, ਇੱਕ ਵਿਸ਼ੇਸ਼ ਤੇ ਬੇਹੱਦ ਖਾਸ ਆ, ਕਿਉਂਕਿ ਇਸ ਦੇ ਵਿੱਚ ਮੌਜੂਦਾ ਹਾਲਾਤਾਂ ਦੀ ਗੱਲ ਕਰੀ ਗਈ ਆ। ਉਹ ਬੇਸ਼ੱਕ ਸੁਖਪਾਲ ਸਿੰਘ ਖਹਿਰਾ ਦੀ ਸ਼ਿਕਾਇਤ ਦੀ ਗੱਲ ਹੋਵੇ, ਬੇਸ਼ੱਕ ਰਾਹੁਲ ਗਾਂਧੀ ਨੂੰ 2 ਸਾਲ ਸਜ਼ਾ ਕਰਨ ਦੀ ਗੱਲ ਹੋਵੇ, ਤੇ ਬੇਸ਼ੱਕ ਪੰਜਾਬ ਦੇ ਹੋਰ ਜਿਹੜੇ ਬਣ ਰਹੇ ਹਾਲਾਤਾਂ ਦੀ ਗੱਲ ਹੋਵੇ। ਤਾਂ ਤੁਸੀਂ ਜੁੜੇ ਰਹਿਣਾ ਇੰਡੋਜ਼ ਟੀਵੀ ਦੇ ਨਾਲ। ਮੇਰੇ ਸਹਿਯੋਗੀ ਸਾਥੀ ਕੁਲਦੀਪ ਦੇ ਨਾਲ, ਮੈਨੂੰ ਹਰਜਿੰਦਰ ਸਿੰਘ ਢਿੱਲੋਂ ਨੂੰ ਦਿਓ ਜੀ ਇਜਾਜ਼ਤ। ਧੰਨਵਾਦ। ਇਹ ਮੰਦਭਾਗੀ ਗੱਲ ਹੈ ਵੀ ਪੰਜਾਬ ਦੀ ਜਵਾਨੀ ਨੂੰ ਜਿੱਥੇ ਰੁਜ਼ਗਾਰ ਦੇਣ ਦੀ ਗੱਲ ਹੋ ਰਹੀ ਸੀ, ਉੱਥੇ ਅੱਜ ਜੇ ਕੋਈ ਮਾਪੇ 20-30 ਲੱਖ ਰੁਪਈਆ ਵਿਆਜ ਤੇ ਫੜ ਕੇ ਜੀ ਆਪਣੇ ਬੱਚਿਆਂ ਨੂੰ ਬਾਹਰ ਭੇਜਣਾ ਚਾਹੁੰਦੇ ਆ, ਤਾਂ ਉਹਨਾਂ ਨੂੰ ਵੀ ਵੀਜ਼ੇ ਰਿਜੈਕਟ ਹੋਣ ਲੱਗ ਗਏ ਆ, ਕਿਉਂਕਿ ਇਸ ਤਰੀਕੇ ਦੇ ਨਾਲ ਪੰਜਾਬੀਆਂ ਦਾ ਅਕਸ ਖਰਾਬ ਹੋ ਰਿਹਾ ਹੈ। ਸੋ ਇਹ ਬਹੁਤ ਜ਼ਿਆਦਾ ਮੰਦਭਾਗੀ ਗੱਲ ਹੈ। ਸਭ ਕੁਝ ਸਿੱਖਣ ਦੀ ਲੋੜ ਹੈ ਇਸ ਗੱਲ ਤੋਂ। ਤੇ ਮੇਰੀ ਇਹ ਬੇਨਤੀ ਆ, ਜਿਹੜੇ ਬਾਹਰਲੇ ਮੁਲਕ 'ਚ ਵੀ ਸਾਡੇ ਭਰਾ, ਸਿੱਖ ਭਰਾ ਪ੍ਰਦਰਸ਼ਨ ਕਰ ਰਹੇ ਆ ਨਾ, ਸਿੱਖੋ ਤੁਸੀਂ ਪੀੜ ਤੋਂ ਯਾਰ।
ਤੁਸੀਂ ਪੀੜਤ ਹੋ, ਤੁਸੀਂ ਦਿਖਾਓ ਅਸੀਂ ਪੀੜਤ ਹਾਂ। ਪੀੜਤ ਹੋ ਕੇ ਇਸ ਤਰੀਕੇ ਨਾਲ ਪ੍ਰਦਰਸ਼ਨ ਕਰੋ ਕਿ ਲੋਕ ਤੁਹਾਡੀ ਪੀੜਾ ਨੂੰ ਸਮਝਣ, ਤੁਹਾਡੇ ਦਰਦ ਨੂੰ ਸਮਝਣ। ਤੁਹਾਡੇ ਦਰਦ ਨੂੰ ਜੇ ਸਮਝਣਗੇ ਤਾਂ ਫਿਰ ਉਹਦੀ ਦਵਾਈ ਮਿਲੂਗੀ। ਭਗਤ ਸਿੰਘ ਬੰਬ ਸੁੱਟਣ ਦਾ ਨਾਂ ਭਗਤ ਸਿੰਘ ਨਹੀਂ, ਬੰਬ ਖੜੇ ਰਹਿਣ ਦਾ ਨਾਂ ਭਗਤ ਸਿੰਘ ਹੈ। ਬਸੰਤੀ ਪੱਗ ਬੰਨ੍ਹ ਲੈਣਾ ਭਗਤ ਸਿੰਘ ਨਹੀਂ, ਦਿਲ ਦਾ ਬਸੰਤੀ ਹੋ ਜਾਣਾ ਭਗਤ ਸਿੰਘ ਹੈ। ਸੋ ਜੇ ਜਿਨ੍ਹਾਂ ਲੋਕਾਂ ਨੇ ਇਹ ਸਰਕਾਰ ਭਗਤ ਸਿੰਘ ਦਾ ਨਾਮ ਲੈ ਕੇ ਬਣਾਈ ਹੈ ਤਾਂ ਮਤਲਬ ਇਹ ਥੋੜ੍ਹੀ ਆ ਵੀ ਉਹ ਭਗਤ ਸਿੰਘ ਹੋ ਗਏ ਜਾਂ ਉਹਦੇ ਦਿਖਾਏ ਰਸਤੇ 'ਤੇ ਚੱਲਣਗੇ। ਇਹ ਸਰਕਾਰ ਨੇ ਜਵਾਨੀ ਨੂੰ ਭਰਮਾਉਣ ਵਾਸਤੇ ਕਹਿ ਸਕਦੇ ਹਾਂ ਨਾਅਰਾ ਵਰਤਿਆ, ਭਗਤ ਸਿੰਘ ਦਾ ਨਾਮ ਲਿਆ ਜੀ। ਤੇ ਸ਼ਹੀਦ ਭਗਤ ਸਿੰਘ ਦੇ ਪਿੰਡ ਤੋਂ ਸਹੁੰ ਚੁੱਕ ਸਮਾਗਮ ਕੀਤਾ। ਤੇ ਕੱਲ ਸ਼ਹੀਦ ਭਗਤ ਸਿੰਘ ਦਾ ਸ਼ਹੀਦੀ ਦਿਹਾੜਾ ਲੰਘ ਕੇ ਗਿਆ। ਸ਼ਹੀਦ ਭਗਤ ਸਿੰਘ, ਸ਼ਹੀਦ ਰਾਜਗੁਰੂ, ਸ਼ਹੀਦ ਸੁਖਦੇਵ ਦਾ ਤੇ ਕਿੱਥੇ ਕਿਉਂ ਨਹੀਂ ਗਈ ਉੱਥੇ ਸਰਕਾਰ? ਭਗਵੰਤ ਮਾਨ ਕਿਉਂ ਨਹੀਂ ਉੱਥੇ ਗਿਆ? ਕਿਉਂਕਿ ਮਕਸਦ ਪੂਰਾ ਹੋ ਗਿਆ। ਉਹਦਾ ਨਾਂ ਲੈ ਕੇ ਪੰਜਾਬ ਦੀ ਜਵਾਨੀ ਨੂੰ ਪਿੱਛੇ ਲਾਉਣਾ ਸੀ ਤੇ ਪੰਜਾਬ ਦੀ ਜਵਾਨੀ ਦਾ ਘਾਣ ਕਰਨਾ ਸ਼ੁਰੂ ਕਰਤਾ। ਕਿੱਥੇ ਪੰਜਾਬ ਦੀ ਜਵਾਨੀ ਨੂੰ ਬਚਾਉਣਾ ਸੀ। ਔਰ ਬੰਬ ਨਾਲ ਕਿਸੇ ਨੂੰ ਮਾਰ ਦੇਣਾ ਭਗਤ ਸਿੰਘ ਥੋੜ੍ਹੀ ਹੁੰਦਾ, ਵਿਚਾਰਾਂ ਨਾਲ ਵਾਰ ਕਰਨਾ ਭਗਤ ਸਿੰਘ ਹੁੰਦਾ ਜੀ। ਬਿਲਕੁਲ। ਸੋ ਇਹ ਤਾਂ ਸਾਡੇ ਨੌਜਵਾਨਾਂ ਦੇ ਉੱਤੇ ਐਸੇ ਬੰਬ ਸਿੱਟ ਰਹੇ ਆ, ਇਹੋ ਜਿਹਾ ਉਹਨਾਂ ਦੀ ਕਿਰਦਾਰ ਕੁਸ਼ੀ ਹੋ ਰਹੀ ਹੈ ਕਿ ਦੂਜਿਆਂ ਮੁਲਕਾਂ ਦੇ ਵਿੱਚ ਵੀ ਦੇਖੋ। ਖਾਸ ਤੌਰ 'ਤੇ ਗੱਲ ਕਿ ਸਾਡੇ ਜਿਹੜੇ ਪੁੱਤ ਮੀਡੀਆ ਵਾਲੇ ਆ, ਜਿਹਨਾਂ ਨੂੰ ਅਸੀਂ ਆਪਦੇ ਪੰਜਾਬ ਦੇ ਪੁੱਤ ਕਹਿੰਦੇ ਸੀ, ਜਿੱਥੇ ਪੰਜਾਬ ਦਾ ਮੀਡੀਆ ਗਿਣਤੀ ਦੇ ਬੰਦਿਆਂ ਨੂੰ ਛੱਡ ਕੇ ਹੁਣ ਤੁਸੀਂ ਆਪ ਹੀ ਹਿਸਾਬ ਲਾ ਲਓ ਕਿ ਕਿੰਨਾਂ ਦੇ ਅਕਾਊਂਟ ਚੱਲਦੇ ਆ, ਕਿੰਨਾਂ ਦੇ ਘਰਾਂ 'ਚ ਰੇਡਾਂ ਪੈ ਰਹੀਆਂ। ਕਿਉਂ ਪੈ ਰਹੀਆਂ? ਕਿਉਂਕਿ ਉਹ ਗੱਲ ਵੀ ਨਹੀਂ ਕਰ ਸਕਦੇ। ਬਿਲਕੁਲ। ਰਾਈਟ, ਜਿਹੜਾ ਸਾਡਾ ਰਾਈਟ ਆਫ ਸਪੀਕ ਜਿਹਨੂੰ ਕਹਿੰਦੇ ਆ ਅਸੀਂ ਬੋਲਣ ਦਾ ਅਧਿਕਾਰ ਆ ਸਾਡਾ, ਉਹਦੇ 'ਤੇ ਡਾਕਾ ਪੈ ਰਿਹਾ ਹੈ। ਸਾਡੇ ਅਧਿਕਾਰਾਂ ਨੂੰ ਹਰ ਇੱਕ ਤਰ੍ਹਾਂ ਦੇ ਅਧਿਕਾਰ, ਜੇ ਅਸੀਂ ਪਹਿਲਾਂ ਗੱਲ ਕੀਤੀ ਕੁਦਰਤੀ ਸਾਧਨਾਂ ਦੇ ਉੱਤੇ, ਕੁਦਰਤੀ ਸਰੋਤਾਂ ਦੇ ਡਾਕੇ ਵੱਜ ਰਹੇ ਆ, ਚਾਹੇ ਪਾਣੀ ਆ, ਆਬੋ ਹਵਾ ਹੈ, ਤੇ ਜਿਹੜੇ ਸਾਡੇ ਆਹ ਬੋਲਣ ਦੇ ਅਧਿਕਾਰ ਉਹ ਵੀ ਤਾਂ ਖੋਹੇ ਜਾ ਰਹੇ ਆ ਨਾ। ਇੱਕ ਕਿਹਦਾ ਸੰਕਲਪ ਆ, ਕਿਹਦੀ ਸਰਕਾਰ ਆ ਇਹ? ਕਿਹੋ ਜਿਹੇ ਲੋਕ ਸੀ ਜਿਹੜੇ ਬੋਲਣ ਨਹੀਂ ਦਿੰਦੇ ਸੀਗੇ? ਅੰਗਰੇਜ਼ ਸੀ ਨਾ। ਤਾਂ ਉਹਨਾਂ ਨੇ ਉਸ ਵੇਲੇ ਉਹ ਆਪਦਾ ਹਥਿਆਰ ਚਲਾਇਆ ਤੇ ਹੁਣ ਇਹ RSS ਦੀ ਪੰਜਾਬ ਵਾਲੀ ਸਰਕਾਰ, B ਟੀਮ RSS ਦੀ, ਉਹ ਸਾਨੂੰ ਬੋਲਣ ਤੋਂ ਰੋਕ ਰਹੀ ਹੈ। ਸੋ ਇਹ ਵੀ ਸਮਝਣਾ ਪਊਗਾ ਇਹਨਾਂ ਸਰਕਾਰਾਂ ਨੂੰ ਕਿ ਅਬਦਾਲੀਆਂ ਨੂੰ ਭਜਾਉਣ ਵਾਲੇ ਅਸੀਂ ਹਾਂ, ਅੰਗਰੇਜ਼ਾਂ ਨੂੰ ਭਜਾਉਣ ਵਾਲੇ ਅਸੀਂ ਹਾਂ। ਸਾਡੇ ਨਾਲ ਇਹੋ ਜਿਹਾ ਵਤੀਰਾ ਠੀਕ ਨਹੀਂ। ਤੁਸੀਂ ਤਾਂ ਅੰਗਰੇਜ਼ਾਂ ਤੋਂ ਤੇ ਅਬਦਾਲੀਆਂ ਤੋਂ ਬਹੁਤ ਕਮਜ਼ੋਰ ਹੋ, ਤੁਹਾਡੀਆਂ ਤਾਂ ਜੜ੍ਹਾਂ ਧਰਤੀ ਦੇ ਉੱਪਰ ਹੀ ਪਈਆਂ ਨੇ। ਤੁਹਾਨੂੰ ਭਜਾਉਣ ਨੂੰ ਤਾਂ ਬਹੁਤਾ ਟਾਈਮ ਨਹੀਂ ਲੱਗਣਾ ਪੰਜਾਬੀਆਂ ਨੂੰ। ਬਸ ਗੱਲ ਇੱਕ ਮੁੱਠਤਾ ਦੀ ਹੈ, ਪੰਜਾਬੀ ਸਮੇਂ ਦਾ ਇੰਤਜ਼ਾਰ ਕਰ ਰਹੇ ਆ। ਬਹੁਤ ਸਮਝਦਾਰ ਨੇ ਸਾਡੇ ਪੰਜਾਬ ਦੇ ਲੋਕ, ਸ਼ਾਂਤਮਈ ਤਰੀਕੇ ਦੇ ਨਾਲ, ਸ਼ਾਂਤਮਈ ਢੰਗ ਦੇ ਨਾਲ। ਹੁਣ ਤੁਸੀਂ ਇੱਕ ਚੀਜ਼ ਨੋਟ ਕੀਤੀ ਹੈ ਕਿ 2015 'ਚ ਜੋ ਬਾਈਬਲ ਕਲਾਂ ਦੇ ਵਿੱਚ ਵਾਪਰਿਆ ਸੀ, ਉਹਦਾ ਰਾਗ ਅਲਾਪਦਾ ਸੀ ਭਗਵੰਤ ਮਾਨ, ਹਮੇਸ਼ਾ ਉਹਦਾ ਰਾਗ ਅਲਾਪਦਾ ਸੀ। ਤੇ ਹੁਣ ਹਰੀਕੇ ਹੈੱਡ 'ਤੇ ਕੀ ਹੋਇਆ ਹੈ? ਪੁਲ ਦੇ ਉੱਤੇ ਵੀ ਤਾਂ ਸ਼ਾਂਤਮਈ ਨਾਮ ਜਪਦੀਆਂ ਸੰਗਤਾਂ ਧਰਨਾ ਦੇ ਰਹੀਆਂ ਸੀ, ਉਹ ਕਿਵੇਂ ਚੁਕਾਇਆ ਗਿਆ? ਉੱਥੇ ਦੀ ਗੱਲ ਹੁੰਦੀ ਹੈ, ਜੇ ਕੋਟਕਪੂਰਾ ਚੌਂਕ ਦੀ ਗੱਲ ਹੁੰਦੀ ਆ ਵੀ ਸ਼ਾਂਤਮਈ ਧਰਨਾ ਦੇ ਰਹੀਆਂ, ਗੁਰਬਾਣੀ ਪੜ੍ਹ ਰਹੀਆਂ, ਨਾਮ ਜਪ ਰਹੀਆਂ ਸੰਗਤਾਂ, ਤੇ ਬਾਦਲਾਂ ਨੇ ਹਮਲਾ ਕਰਵਾਇਆ, ਤੇ ਹੁਣ ਕਿਉਂ ਨਹੀਂ ਕਾਰਵਾਈ ਹੋ ਰਹੀ? ਇਹਦੀ ਗੱਲ ਭਗਵੰਤ ਮਾਨ ਉੱਚੀ ਉੱਚੀ ਬੋਲਦਾ ਸੀ, ਜਾਂ ਉਹਦੇ ਕਰਿੰਦੇ ਜਿਹੜੇ ਨਾਲ ਦੇ MLA ਮੰਤਰੀ ਬੋਲਦੇ ਸੀ ਕਿ ਕਾਰਵਾਈ ਹੋਣੀ ਚਾਹੀਦੀ ਹੈ ਬਾਦਲਾਂ 'ਤੇ। ਚਲੋ ਚੰਗੀ ਗੱਲ ਸੀ, ਅਸੀਂ ਤਾਂ ਆਪ ਮੰਗਦੇ ਸਾਰੇ, ਪਰ ਹੁਣ ਕਿਉਂ ਨਹੀਂ ਕਾਰਵਾਈ ਹੋ ਰਹੀ? ਉਹਦੇ ਵਿੱਚ ਨਾਮ ਜਪਦੀਆਂ ਸੰਗਤਾਂ ਦੇ ਉੱਤੇ ਹੀ ਗੋਲੀ ਚੱਲੀ ਸੀ ਨਾ, ਨਾਮ ਜਪਦੀਆਂ ਸੰਗਤਾਂ ਦੇ ਉੱਤੇ ਹੀ ਅਥਰੂ ਗੈਸ ਦੇ ਗੋਲੇ ਚਲਾਏ ਸੀ ਨਾ। ਤੇ ਇੱਥੇ ਦੀ ਤਾਂ ਵੀਡੀਓ ਹੁਣ ਆਪਣੇ ਜਨਤਕ ਹੋਈਆਂ ਕਿੰਨੀਆਂ, ਸੰਗਤਾਂ ਨਾਮ ਜਪ ਰਹੀਆਂ, ਉਹਨਾਂ ਦੇ ਉੱਤੇ ਅਥਰੂ ਗੈਸ ਦੇ ਗੋਲੇ, ਉਹਨਾਂ ਦੇ ਉੱਤੇ ਡਾਂਗਾਂ ਸੁੱਟੀਆਂ, ਉਹਨਾਂ ਦੀਆਂ ਗੱਡੀਆਂ ਭੰਨੀਆਂ ਗਈਆਂ। ਤੇ ਹੁਣ ਕਿ ਉਹ ਜਿਹੜੇ ਹੁਣ ਉਦੋਂ ਵਾਲਾ ਫੈਸਲਾ ਆਇਆ ਹੈ, 4-5 ਅਫਸਰਾਂ 'ਤੇ ਗਾਜ਼ ਡਿੱਗੀ ਆ, ਤੇ ਹੁਣ ਵਾਲੇ ਅਫਸਰਾਂ 'ਤੇ ਕਿਉਂ ਨਹੀਂ ਕਾਰਵਾਈ ਹੋ ਰਹੀ ਬਈ? ਹੁਣ ਵੀ ਤਾਂ ਨਾਲ ਦੀ ਨਾਲ ਕਾਰਵਾਈ ਹੋਣੀ ਚਾਹੀਦੀ ਹੈ। ਜੇ ਅਸੀਂ ਦੂਜਿਆਂ 'ਤੇ ਕਾਰਵਾਈ ਦੀ ਮੰਗ ਕਰਦੇ ਹਾਂ ਤੇ ਕੀ ਅਸੀਂ ਵੀ ਉਸੇ ਰਸਤੇ ਤੁਰਨਾ ਹੈ ਜੀ? ਤੇ ਇਹ ਸਰਕਾਰ ਉਹੀ ਬਾਦਲਾਂ ਦੇ ਰਾਹ 'ਤੇ ਚੱਲਣ ਵਾਲੀ ਸਰਕਾਰ ਹੈ, ਕਿਉਂਕਿ ਉਹੀ ਲੋਕ ਚਲਾ ਰਹੇ ਨੇ। RSS ਬਾਦਲਾਂ ਨੂੰ ਆਪਰੇਟ ਕਰਦੀ ਸੀ, RSS ਭਗਵੰਤ ਮਾਨ ਨੂੰ ਆਪਰੇਟ ਕਰ ਰਹੀ ਹੈ, ਕੇਜਰੀਵਾਲ ਨੂੰ ਆਪਰੇਟ ਕਰ ਰਹੀ ਹੈ। ਸੋ ਇਹ ਲੋਕਾਂ ਨੂੰ ਹੁਣ ਲੋਕਾਂ ਦੇ ਸਾਹਮਣੇ ਤਾਂ ਸਬੂਤ ਹੀ ਆ ਗਿਆ ਨਾ। ਜੇ ਅਸੀਂ ਰਾਜਸੀ ਲੋਕ ਕਹਿੰਦੇ ਸੀ, ਮੈਂ ਸਿਆਸੀ ਜਮਾਤ ਦਾ ਹਿੱਸਾ ਸੀ, ਜੇ ਅਸੀਂ ਕਹਿੰਦੇ ਸੀ ਕਿ RSS ਦੀ B ਟੀਮ ਆ, ਤਾਂ ਇਹ ਸੋਚਿਆ ਜਾਂਦਾ ਸੀ ਕਿ ਯਾਰ ਖੌਰੇ ਵਿਰੋਧੀ ਆ, ਤੇ ਪਰ ਅੱਜ ਤਾਂ ਸਾਬਤ ਹੀ ਹੋ ਗਿਆ। ਸੋ ਪੰਜਾਬ ਦੀ ਜਵਾਨੀ ਨੂੰ ਰਲ ਮਿਲ ਕੇ ਸਾਰੇ ਸਿਆਸੀ ਲੋਕ ਇਕੱਠੇ ਹੋਵੋ, ਰਲ ਮਿਲ ਕੇ ਬਚਾਈਏ ਜੀ। ਪੰਜਾਬ ਦੇ ਹਾਲਾਤ ਆ ਜਿਹੜੇ ਉਹ ਇਹ ਦਿਖਾਏ ਜਾ ਰਹੇ ਨੇ ਕਿ ਕਿਤੇ ਵਿਗੜ ਗਏ ਨੇ, ਜਾਂ 84 ਦਾ ਮਾਹੌਲ ਆ ਜਿਹੜਾ ਉਹ ਸਿਰਜਿਆ ਜਾ ਰਿਹਾ। ਅਜਿਹੀਆਂ ਗੱਲਾਂ ਕਿ ਜਿਹੜੀਆਂ ਸਾਹਮਣੇ ਆ ਰਹੀਆਂ ਨੇ, ਇਹਦਾ ਜਿਉਂਦਾ ਜਾਗਦਾ ਸਬੂਤ ਇਹ ਗੱਲ ਆ ਕਿ 1984 ਵਿੱਚ ਜੋ ਕੁਝ ਸਿੱਖਾਂ ਨਾਲ ਦਿੱਲੀ ਦੇ ਵਿੱਚ ਹੋਇਆ, ਸਿੱਖਾਂ ਦਾ ਵਹਿਸ਼ੀਆਂ ਤਰੀਕੇ ਨਾਲ ਕਤਲੇਆਮ ਹੋਇਆ, ਇੱਕ ਫਿਰਕੇ ਦਾ ਕਤਲੇਆਮ ਹੋਇਆ, ਇੱਕ ਧਰਮ ਨੂੰ ਟਾਰਗੇਟ ਬਣਾ ਕੇ ਕਤਲ ਕੀਤਾ ਗਿਆ। ਜੇਲ੍ਹ ਦੇ ਵਿੱਚੋਂ ਇੱਕ ਗੈਂਗਸਟਰ ਦੀ ਇੰਟਰਵਿਊ ਹੋਈ ਹੈ, ਕੋਈ ਕਿੰਤੂ ਪਰੰਤੂ ਨਹੀਂ, ਕੋਈ ਜਾਂਚ ਨਹੀਂ, ਕੋਈ ਉਸ ਪੱਤਰਕਾਰ ਨੂੰ ਨਹੀਂ ਪੁੱਛ ਰਿਹਾ। ਦੂਜੇ ਪਾਸੇ ਪੰਜਾਬ ਦੇ ਉਹ ਪੁੱਤ ਜਿਹੜੇ ਪੰਜਾਬ ਲਈ ਫਿਕਰਮੰਦ ਨੇ, ਜਾਂ ਪੰਜਾਬ ਦੀ ਸਹੀ ਤਸਵੀਰ ਸਾਹਮਣੇ ਲੈ ਕੇ ਆਉਂਦੇ ਨੇ,
ਤਾਂ ਸਰਕਾਰਾਂ ਉਹਨਾਂ ਤੇ ਕਾਰਵਾਈ ਕਰਦੀਆਂ, ਚਾਹੇ ਉਹ ਸਾਡੀਆਂ ਧੀਆਂ ਹੀ ਹੋਣ ਪੰਜਾਬ ਦੀਆਂ। ਤੁਸੀਂ ਬਈ ਇੰਟਰਵਿਊ ਦੀ ਗੱਲ ਕਰੀ, ਜੇਲ੍ਹ ਦੇ ਵਿੱਚੋਂ ਇੰਟਰਵਿਊ ਹੋ ਜਾਣਾ, ਲਾਰੈਂਸ ਬਿਸ਼ਨੋਈ ਦੇ ਵੱਲੋਂ ਇੱਕ ਵੱਡੇ ਬਿਆਨ ਦੇ ਦਿੱਤੇ ਜਾਣੀ ਕਿ ਸਲਮਾਨ ਖਾਨ ਸਾਡੇ ਨਿਸ਼ਾਨੇ 'ਤੇ, ਜੇਕਰ ਉਹ ਮਾਫੀ ਨਹੀਂ ਮੰਗਦਾ ਤਾਂ ਸਿੱਧੂ ਮੂਸੇਵਾਲੇ ਦੀ ਉਸ ਦੇ ਵੱਲੋਂ ਜ਼ਿੰਮੇਵਾਰੀ ਲਈ ਗਈ ਹੈ। ਇਸ ਨੂੰ ਕਿਵੇਂ ਦੇਖਦੇ ਹੋ ਕਿ ਇੱਕ ਬੰਦਾ ਕਤਲ ਕਰਨ ਦੇ ਬਾਵਜੂਦ ਵੀ ਰਾਸ਼ਟਰਵਾਦੀ ਬਣਿਆ ਬੈਠਾ ਹੈ, ਤੇ ਜਿਨ੍ਹਾਂ ਨੇ ਰਾਸ਼ਟਰ ਨੂੰ ਬਚਾਇਆ ਹੈ, ਜਿਨ੍ਹਾਂ ਨੇ ਕੁਰਬਾਨੀਆਂ ਸਭ ਤੋਂ ਵੱਧ ਦਿੱਤੀਆਂ ਇਸ ਰਾਸ਼ਟਰ ਨੂੰ ਬਚਾਉਣ ਲਈ, ਤੇ ਉਹਨਾਂ ਨੂੰ ਬੇਗਾਨਗੀ ਦਾ ਅਹਿਸਾਸ ਕਰਾਇਆ ਜਾ ਰਿਹਾ ਇਸ ਮੁਲਕ 'ਚ। ਜਿਹੜੇ ਕਹਿੰਦੇ ਸੀ ਅਸੀਂ ਪੰਜਾਬ ਦੀ ਜਵਾਨੀ ਨੂੰ ਬਾਹਰਲੇ ਮੁਲਕਾਂ 'ਚੋਂ ਵਾਪਸ ਲੈ ਕੇ ਆਵਾਂਗੇ, ਅਸੀਂ ਨਹੀਂ ਬਾਹਰ ਜਾਣ ਦੇਵਾਂਗੇ, ਉਹ ਰਾਜਨੀਤਿਕ ਲੋਕ ਪੰਜਾਬ ਦੀ ਜਵਾਨੀ ਨੂੰ ਜੇਲ੍ਹਾਂ 'ਚ ਧੱਕ ਰਹੇ। ਹੁਣ ਤੁਸੀਂ ਦਿਖਾਈ ਜਾਂਦੇ ਹੋ ਕਿ ਇੱਕ ਸਿੱਖ ਨੌਜਵਾਨ ਭਗੌੜਾ ਹੋ ਗਿਆ। ਹਾਂ, ਇੱਕ ਧਰਮ ਦਾ ਪ੍ਰਚਾਰ ਕਰਨ ਵਾਲਾ ਭਗੌੜਾ ਤੁਹਾਡੀਆਂ ਨਜ਼ਰਾਂ 'ਚ, ਜੇਲ੍ਹ 'ਚ ਬੈਠਾ ਕਤਲ ਕਰਨ ਵਾਲਾ ਉਹ ਤੁਹਾਡੀਆਂ ਨਜ਼ਰਾਂ 'ਚ ਰਾਸ਼ਟਰਵਾਦੀ। ਨੈਸ਼ਨਲ ਸਿਕਿਉਰਿਟੀ ਐਕਟ ਨੂੰ ਕਿੱਥੇ ਖਤਰਾ ਹੋਇਆ? ਨੈਸ਼ਨਲ ਸਿਕਿਉਰਿਟੀ ਐਕਟ ਲੱਗਣਾ ਚਾਹੀਦਾ ਉਸ ਪੱਤਰਕਾਰ ਦੇ ਜਿਹੜਾ ਜੇਲ੍ਹ 'ਚ ਬੈਠੇ ਗੈਂਗਸਟਰ ਦੀ ਇੰਟਰਵਿਊ ਕਰ ਰਿਹਾ। ਕੋਈ ਕਾਰਵਾਈ, ਕੋਈ ਪੁੱਛ ਪੜਤਾਲ ਹੋਈ ਆ? ਉਹਨਾਂ ਨੂੰ ਪੁੱਛਿਆ ਵੀ ਨਹੀਂ ਗਿਆ। ਤੇ ਡੀਜੀਪੀ ਪੰਜਾਬ ਸਾਹਿਬ ਨੇ ਇੱਕ ਦਿਨ ਤਸਵੀਰਾਂ ਸਾਂਝੀਆਂ ਕੀਤੀਆਂ, ਜਦੋਂ ਇਹ ਸਵਾਲ ਉੱਠਿਆ, ਮੁੱਦਾ ਉੱਠਿਆ ਕਿ ਤਾਂ ਉਹ ਤਸਵੀਰਾਂ ਆ ਗਈਆਂ, ਤੇ ਜਿਹੜੀਆਂ ਟੀ-ਸ਼ਰਟ ਨਾਲ, ਜਿਹੜੇ ਕੱਪੜਿਆਂ ਨਾਲ ਉਹ ਤਸਵੀਰਾਂ ਸੀ, ਉਹਨਾਂ ਤਸਵੀਰਾਂ ਦੇ ਵਿੱਚ ਦੂਜਾ ਐਪੀਸੋਡ ਆ ਗਿਆ ਉਹਦੇ ਇੰਟਰਵਿਊ ਦਾ। ਪੰਜਾਬ ਪੁਲਿਸ ਜਿੱਥੇ ਵੱਡੇ ਦਾਅਵੇ ਕਰ ਰਹੀ ਆ, ਜਿਵੇਂ ਪਿਛਲੇ ਦਿਨੀ ਆਈਜੀ ਗਿੱਲ ਸਾਹਿਬ ਦੇ ਵੱਲੋਂ ਕਿਹਾ ਗਿਆ ਕਿ ਅਸੀਂ ਪੂਰੀ ਕੋਸ਼ਿਸ਼ ਕਰ ਰਹੇ ਹਾਂ ਕਿ ਪੰਜਾਬ ਦਾ ਮਾਹੌਲ ਆ ਜਿਹੜਾ ਸ਼ਾਂਤ ਰਹੇ, ਤੇ ਭਗਵੰਤ ਮਾਨ ਦੇ ਵੱਲੋਂ ਵੀ, ਪੰਜਾਬ ਦੇ ਮੁੱਖ ਮੰਤਰੀ ਦੇ ਵੱਲੋਂ ਵੀ ਭਾਸ਼ਣ ਦਿੰਦੇ ਹੋਏ ਕਿਹਾ ਗਿਆ ਕਿ ਮੈਂ ਪੰਜਾਬੀਆਂ ਦਾ ਧੰਨਵਾਦ ਕਰਦਾ, ਹਾਲਾਂਕਿ ਉਹ ਭਾਸ਼ਣ ਹਿੰਦੀ ਦੇ ਵਿੱਚ ਸੀਗਾ। ਸ਼ਾਂਤੀ ਭੰਗ ਕਰ ਕੌਣ ਰਿਹਾ ਹੈ? ਘੁੱਗ ਵਸਦਾ ਪੰਜਾਬ ਨੂੰ ਵਸਣ ਦਿਓ। ਸ਼ਾਂਤੀ ਭੰਗ ਕਰਨ ਵਾਲਿਆਂ ਦੀਆਂ ਤੁਸੀਂ ਇੰਟਰਵਿਊ ਕਰਾ ਰਹੇ, ਜਿਨ੍ਹਾਂ ਨੇ ਜਵਾਨ ਪੁੱਤ ਮਾਰਤੇ ਸਾਡੇ, ਉਹ ਇਨਸਾਫ ਮੰਗ ਰਹੇ। 9 ਮਹੀਨੇ 11 ਮਹੀਨੇ ਹੋ ਗਏ ਆ, ਤਾਂ ਉਹਨਾਂ ਨੂੰ ਹਜੇ ਤੱਕ ਇਨਸਾਫ ਨਹੀਂ ਦਿੱਤਾ ਤੁਸੀਂ। ਤੇ ਸ਼ਰੇਆਮ ਉਹੀ ਬੰਦੇ ਜਿਨ੍ਹਾਂ ਨੇ ਜ਼ਿੰਮੇਵਾਰੀ ਲਈ ਹੈ ਕਤਲ ਦੀ, ਉਹ ਬੰਦੇ ਸ਼ਰੇਆਮ ਗਾਂ ਹੋਰ ਧਮਕੀਆਂ ਦੇ ਰਹੇ ਆ। ਸੋ ਪੰਜਾਬੀਅਤ ਨੂੰ ਪਿਆਰ ਕਰਨ ਵਾਲੇ ਸਾਰੇ ਦਰਸ਼ਕਾਂ ਦਾ ਮੈਂ ਹਰਜਿੰਦਰ ਸਿੰਘ ਢਿੱਲੋਂ ਨਿੱਘਾ ਸਵਾਗਤ ਕਰਦਾ। ਜੇਕਰ ਅਸੀਂ ਗੱਲ ਕਰੀਏ ਪੰਜਾਬ ਦੀ, ਤਾਂ ਪੰਜਾਬ ਦੇ ਹਾਲਾਤ ਪਿਛਲੇ ਦਿਨਾਂ ਤੋਂ ਮੀਡੀਆ ਦੇ ਵੱਡੇ ਅਦਾਰੇ, ਸਿਆਸੀ ਰਾਜਨੀਤਿਕ ਲੀਡਰ ਤੇ ਮੌਜੂਦਾ ਸਰਕਾਰ ਬੜਾ ਕੁਛ ਦਿਖਾਉਂਦੀ ਨਜ਼ਰ ਆ ਰਹੀ ਆ ਪੰਜਾਬ ਦੇ ਹਾਲਾਤਾਂ ਦੇ ਬਾਰੇ। ਹਰ ਇੱਕ ਪਾਸੇ ਚਰਚਾ ਇੱਕੋ ਆ ਕਿ ਅਮਰਤਪਾਲ ਸਿੰਘ ਫਰਾਰ ਆ, ਅਮਰਤਪਾਲ ਸਿੰਘ ਨਜ਼ਰ ਨਹੀਂ ਆ ਰਿਹਾ। ਪਰ ਉੱਥੇ ਹੀ ਚੱਲਦਿਆਂ ਜੇਕਰ ਅਸੀਂ ਗੱਲ ਕਰੀਏ 2015 ਦੇ ਵਿੱਚ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਹੋਈ ਬੇਅਦਬੀ ਤੇ ਕੋਟਕਪੂਰਾ ਦੇ ਵਿੱਚ ਚੱਲੀਆਂ ਗੋਲੀਆਂ ਨੂੰ ਲੈ ਕੇ ਕੱਲ ਫਰੀਦਕੋਟ ਅਦਾਲਤ ਦੇ ਮੂਹਰੇ ਇੱਕ ਵੱਡਾ ਇਕੱਠ ਨਜ਼ਰ ਆਇਆ। ਉਹ ਇਕੱਠ ਆਖਰ ਸਾਬਤ ਕੀ ਕਰਨਾ ਚਾਹੁੰਦਾ ਸੀ, ਉਸ ਨੂੰ ਲੈ ਕੇ ਵੀ ਅਸੀਂ ਵਿਚਾਰ ਚਰਚਾ ਕਰਾਂਗੇ। ਤੇ ਇਸ ਦੇ ਨਾਲ ਹੀ ਰਾਹੁਲ ਗਾਂਧੀ ਨੂੰ 2 ਸਾਲ ਦੀ ਸਜ਼ਾ ਹੋ ਜਾਂਦੀ ਆ ਤੇ 30 ਦਿਨ ਦੀ ਜ਼ਮਾਨਤ ਮਿਲ ਜਾਂਦੀ ਆ, ਇਸ ਤੇ ਵੀ ਵਿਚਾਰ ਚਰਚਾ ਕਰਾਂਗੇ। ਤੇ ਇਸ ਦੇ ਨਾਲ ਹੀ ਜੇਕਰ ਅਸੀਂ ਗੱਲ ਕਰੀਏ ਤਾਂ ਸੁਖਪਾਲ ਸਿੰਘ ਖਹਿਰਾ ਦੀ ਵੀ ਜਿਹੜੀ ਕਿ ਸ਼ਿਕਾਇਤ ਕਰ ਦਿੱਤੀ ਜਾਂਦੀ ਹੈ। ਤਾਂ ਸਾਡੇ ਨਾਲ ਇਹਨਾਂ ਤਮਾਮ ਮੁੱਦਿਆਂ ਤੇ ਗੱਲ ਕਰਨ ਦੇ ਲਈ ਬਾਈ ਕਮਲਜੀਤ ਸਿੰਘ ਬਰਾੜ ਮੌਜੂਦ ਨੇ, ਤਾਂ ਅਸੀਂ ਇਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ। ਬਾਈ ਬਹੁਤ ਬਹੁਤ ਸਵਾਗਤ ਆ। ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਈ ਜਿਵੇਂ ਚਰਚਾ ਆਪਾਂ ਸ਼ੁਰੂ ਕਿੱਥੋਂ ਕਰੀਏ ਇਹੀ ਨਹੀਂ ਪਤਾ ਲੱਗ ਰਿਹਾ ਕਿ ਪੰਜਾਬ ਦੇ ਹਾਲਾਤ ਆ ਜਿਹੜੇ ਉਹ ਇਹ ਦਿਖਾਏ ਜਾ ਰਹੇ ਨੇ ਕਿ ਕਿਤੇ ਵਿਗੜ ਗਏ ਨੇ ਜਾਂ 84 ਦਾ ਮਾਹੌਲ ਆ ਜਿਹੜਾ ਉਹ ਸਿਰਜਿਆ ਜਾ ਰਿਹਾ। ਅਜਿਹੀਆਂ ਗੱਲਾਂ ਕਿ ਜਿਹੜੀਆਂ ਸਾਹਮਣੇ ਆ ਰਹੀਆਂ ਨੇ। ਰਾਜਨੀਤਿਕ ਗੰਧਲੇਪਣ ਦੀ ਨਿਸ਼ਾਨੀ ਆ। ਗੰਦੀ ਮਾਨਸਿਕਤਾ ਵਾਲੇ ਲੋਕ ਸਾਡੀ ਮੁਲਕ ਦੀ ਸੱਤਾ ਤੇ ਸਾਡੇ ਸੂਬੇ ਦੀ ਸੱਤਾ ਤੇ ਕਾਬਜ ਨੇ ਜੀ, ਤੇ ਉਹ ਸਾਡੀ ਭਾਈਚਾਰਕ ਸਾਂਝ ਤੋੜ ਰਹੇ ਆ। ਦਿਖਾਇਆ ਇਹ ਜਾ ਰਿਹਾ ਕਿ ਖੌਰੇ ਕੁਝ ਵਿਅਕਤੀ ਤੋੜ ਰਹੇ ਆ। ਭਾਈਚਾਰਕ ਸਾਂਝ ਸਾਡੀ ਟੁੱਟਣੀ ਨਹੀਂ, ਕਦੇ ਨਾ ਟੁੱਟੀ ਆ। ਕਿਉਂਕਿ ਇਹਦਾ ਜਿਉਂਦਾ ਜਾਗਦਾ ਸਬੂਤ ਇਹ ਗੱਲ ਆ ਕਿ 1984 ਵਿੱਚ ਜੋ ਕੁਝ ਸਿੱਖਾਂ ਨਾਲ ਦਿੱਲੀ ਦੇ ਵਿੱਚ ਹੋਇਆ, ਸਿੱਖਾਂ ਦਾ ਵਹਿਸ਼ੀਆਂ ਤਰੀਕੇ ਨਾਲ ਕਤਲੇਆਮ ਹੋਇਆ, ਇੱਕ ਫਿਰਕੇ ਦਾ ਕਤਲੇਆਮ ਹੋਇਆ, ਇੱਕ ਧਰਮ ਨੂੰ ਟਾਰਗੇਟ ਬਣਾ ਕੇ ਕਤਲ ਕੀਤਾ ਗਿਆ ਜੀ। ਉਹਦੇ ਬਾਵਜੂਦ ਵੀ ਪੰਜਾਬ ਦੇ ਵਿੱਚ, ਮੈਂ ਵੀ ਇੱਕ ਪਿੰਡ 'ਚ ਰਹਿਣਾ ਹੈ, ਮੇਰੇ ਪਿੰਡ ਦੇ ਵਿੱਚ 25-30 ਪਰਿਵਾਰ ਸਾਡੇ ਹਿੰਦੂ ਭਰਾ ਰਹਿੰਦੇ ਆ। ਕਿਸੇ ਪਿੰਡ ਦੇ ਵਿੱਚ ਜਾਂ ਕਿਸੇ ਪੰਜਾਬ ਦੇ ਕਿਸੇ ਕੋਨੇ ਦੇ ਵਿੱਚ ਵੀ ਕਿਸੇ ਹਿੰਦੂ ਭਰਾ ਨੂੰ ਖਤਰਾ ਮਹਿਸੂਸ ਨਹੀਂ ਹੋਇਆ ਜੀ, ਕਿਉਂਕਿ ਸਾਨੂੰ ਸਾਡੇ ਗੁਰੂ ਨੇ, ਅਸੀਂ ਰੋਜ਼ ਅਰਦਾਸ ਕਰਦੇ ਹਾਂ, ਸਰਬੱਤ ਦੇ ਭਲੇ ਦਾ ਸੰਕਲਪ ਦਿੱਤਾ ਹੋਇਆ। ਉਹ ਰਾਜਨੀਤਿਕ ਗੰਧਲੇਪਣ ਦੀ ਨਿਸ਼ਾਨੀ ਆ ਕਿ ਅੱਜ ਮੇਰੇ ਖਿਆਲ 'ਚ 10 ਦਿਨ ਹੋ ਗਏ ਆ, ਜੇਲ੍ਹ ਦੇ ਵਿੱਚੋਂ ਇੱਕ ਗੈਂਗਸਟਰ ਦੀ ਇੰਟਰਵਿਊ ਹੋਈ ਆ ਜੀ। ਕੋਈ ਕਿੰਤੂ ਪਰੰਤੂ ਨਹੀਂ, ਕੋਈ ਜਾਂਚ ਨਹੀਂ, ਕੋਈ ਉਸ ਪੱਤਰਕਾਰ ਨੂੰ ਨਹੀਂ ਪੁੱਛ ਰਿਹਾ। ਦੂਜੇ ਪਾਸੇ ਪੰਜਾਬ ਦੇ ਉਹ ਪੁੱਤ ਜਿਹੜੇ ਪੰਜਾਬ ਲਈ ਫਿਕਰਮੰਦ ਨੇ ਜਾਂ ਪੰਜਾਬ ਦੀ ਸਹੀ ਤਸਵੀਰ ਸਾਹਮਣੇ ਲੈ ਕੇ ਆਉਂਦੇ ਨੇ, ਤਾਂ ਸਰਕਾਰਾਂ ਉਹਨਾਂ 'ਤੇ ਕਾਰਵਾਈ ਕਰਦੀਆਂ, ਚਾਹੇ ਉਹ ਸਾਡੀਆਂ ਧੀਆਂ ਹੀ ਹੋਣ ਪੰਜਾਬ ਦੀਆਂ ਤੇ ਚਾਹੇ ਸਾਡੇ ਪੰਜਾਬ ਦੇ ਪੁੱਤ ਹੋਣ। ਉਹਨਾਂ ਨੂੰ ਡਰਾਇਆ ਧਮਕਾਇਆ ਜਾ ਰਿਹਾ, ਉਹਨਾਂ ਦੇ ਪੇਜ ਬੰਦ ਕੀਤੇ ਜਾ ਰਹੇ ਆ ਜਿਹੜੇ ਗੈਰਤਮੰਦ ਨੇ, ਤੇ ਜਿਹੜੇ ਬੇਗੈਰਤ ਨੇ
ਉਹ ਸ਼ਰੇਆਮ ਉਹਨਾਂ ਦੇ ਕੰਟੈਂਟ ਚੱਲ ਰਹੇ ਆ। ਉਹ ਸਾਡੇ ਉਹਨਾਂ ਨੌਜਵਾਨਾਂ ਦੀ ਕਿਰਦਾਰਕੁਸ਼ੀ ਕਰਨ ਲੱਗੇ ਹੋਏ, ਸਾਡੇ ਹੀ ਪੰਜਾਬ ਦੇ ਪੁੱਤ ਹੋ ਕੇ, ਕਿਉਂਕਿ ਸ਼ੁਰੂ ਤੋਂ ਹੁੰਦਾ ਹੀ ਆਇਆ ਹੈ। ਤੁਸੀਂ ਬਈ ਇੰਟਰਵਿਊ ਦੀ ਗੱਲ ਕਰੀ, ਜੇਲ੍ਹ ਦੇ ਵਿੱਚੋਂ ਇੰਟਰਵਿਊ ਹੋ ਜਾਣਾ, ਲਾਰੈਂਸ ਬਿਸ਼ਨੋਈ ਦੇ ਵੱਲੋਂ ਇੱਕ ਵੱਡੇ ਬਿਆਨ ਦੇ ਦਿੱਤੇ ਜਾਣੇ ਕਿ ਸਲਮਾਨ ਖਾਨ ਸਾਡੇ ਨਿਸ਼ਾਨੇ 'ਤੇ, ਜੇਕਰ ਉਹ ਮਾਫੀ ਨਹੀਂ ਮੰਗਦਾ ਤਾਂ ਸਿੱਧੂ ਮੂਸੇਵਾਲੇ ਦੀ ਵੀ ਉਸ ਦੇ ਵੱਲੋਂ ਜ਼ਿੰਮੇਵਾਰੀ ਲਈ ਆ। ਇਸ ਨੂੰ ਕਿਵੇਂ ਦੇਖਦੇ ਹੋ? ਹੁਣ ਸਮਝਣ ਵਾਲੀ ਗੱਲ ਤਾਂ ਇਹੀ ਹੈ ਨਾ ਕਿ ਇੱਕ ਬੰਦਾ ਕਤਲ ਕਰਨ ਦੇ ਬਾਵਜੂਦ ਵੀ ਰਾਸ਼ਟਰਵਾਦੀ ਬਣਿਆ ਬੈਠਾ ਹੈ। ਉਹ ਕਹਿ ਰਿਹਾ ਕਿ ਮੈਂ ਰਾਸ਼ਟਰਵਾਦੀ, ਰਾਸ਼ਟਰ ਦਾ ਪ੍ਰੇਮੀ ਹਾਂ ਅਤੇ ਮੈਂ ਰਾਸ਼ਟਰਵਾਦੀ ਹਾਂ ਸੱਚਾ, ਅਤੇ ਜਿਨ੍ਹਾਂ ਨੇ ਰਾਸ਼ਟਰ ਨੂੰ ਬਚਾਇਆ ਹੈ, ਜਿਨ੍ਹਾਂ ਨੇ ਕੁਰਬਾਨੀਆਂ ਸਭ ਤੋਂ ਵੱਧ ਦਿੱਤੀਆਂ ਇਸ ਰਾਸ਼ਟਰ ਨੂੰ ਬਚਾਉਣ ਲਈ, ਅਤੇ ਉਹਨਾਂ ਨੂੰ ਬੇਗਾਨਗੀ ਦਾ ਅਹਿਸਾਸ ਕਰਾਇਆ ਜਾ ਰਿਹਾ ਇਸ ਮੁਲਕ 'ਚ। ਸੋ ਮੁਲਕ ਨੂੰ ਆਜ਼ਾਦ ਕਰਾਉਣ ਵਾਲੇ ਲੋਕਾਂ ਨੂੰ ਗੁਲਾਮੀ ਦਾ ਅਹਿਸਾਸ ਕਰਾਇਆ ਜਾ ਰਿਹਾ। ਇਹ ਸਮਝਣ ਵਾਲੀ ਗੱਲ ਹੈ, ਨਹੀਂ ਸੀ ਹੋਣਾ ਚਾਹੀਦਾ। ਪਹਿਲਾਂ ਵੀ ਕਈ ਮੁੱਖ ਮੰਤਰੀ ਆਏ ਆ, ਬਣੇ ਇਸ ਤਰ੍ਹਾਂ, ਅਤੇ ਭਗਵੰਤ ਮਾਨ ਵੀ ਉਸੇ ਰਸਤੇ 'ਤੇ ਤੁਰ ਪਿਆ। ਦੁੱਖ ਉਦੋਂ ਹੁੰਦਾ ਹੈ ਦਰਖਤ ਵੱਢੇ ਜਾਣ ਨੂੰ, ਦਰਖਤ ਨੂੰ ਦੁੱਖ ਨਹੀਂ ਹੁੰਦਾ ਕਿ ਵੱਢਿਆ ਤਾਂ ਜਾਣਾ ਹੀ ਆ, ਪਰ ਦੁੱਖ ਉਦੋਂ ਹੁੰਦਾ ਹੈ ਜਦੋਂ ਉਹ ਕੁਹਾੜੇ ਦੇ ਵਿੱਚ ਦਸਤਾ ਆਪਦੀ ਲੱਕੜ ਦਾ ਬਣਿਆ ਹੋਇਆ ਦੇਖਦਾ ਨਾ, ਤਾਂ ਤਕਲੀਫ ਉਦੋਂ ਹੁੰਦੀ ਹੈ। ਤਕਲੀਫ ਦੇ ਆ ਜਿਹੜੇ ਕਹਿੰਦੇ ਸੀ ਅਸੀਂ ਪੰਜਾਬ ਦੀ ਜਵਾਨੀ ਨੂੰ ਬਾਹਰਲੇ ਮੁਲਕਾਂ 'ਚੋਂ ਵਾਪਸ ਲੈ ਕੇ ਆਵਾਂਗੇ, ਅਸੀਂ ਨਹੀਂ ਬਾਹਰ ਜਾਣ ਦੇਵਾਂਗੇ, ਉਹ ਰਾਜਨੀਤਿਕ ਲੋਕ ਪੰਜਾਬ ਦੀ ਜਵਾਨੀ ਨੂੰ ਜੇਲ੍ਹਾਂ 'ਚ ਧੱਕ ਰਹੇ ਆ। ਕੀ ਸਬਕ ਸਿਖਾਉਣ ਦੀ ਕੋਸ਼ਿਸ਼ ਕਰ ਰਹੇ ਹੋ ਸਾਨੂੰ? ਕੀ ਕਹਿਣਾ ਚਾਹੁੰਦੇ ਹੋ ਤੁਸੀਂ ਕਿ ਅਸੀਂ ਆਵਾਜ਼ ਨਹੀਂ ਬੁਲੰਦ ਕਰ ਸਕਦੇ, ਸੱਚ ਨਹੀਂ ਬੋਲ ਸਕਦੇ? ਕੀ ਗੁਨਾਹ ਹੈ ਸਾਡੇ ਨੌਜਵਾਨਾਂ ਦਾ? ਕਿਸੇ ਨੂੰ ਅੰਮ੍ਰਿਤ ਛਕਾ ਦੇਣਾ ਇਹ ਗੁਨਾਹ ਹੈ? ਇਸ ਗੁਨਾਹ ਦੀ ਸਜ਼ਾ ਦਿੱਤੀ ਜਾ ਰਹੀ ਹੈ। ਜਿਹੜੀ ਕਾਰਵਾਈ ਕਰਨੀ ਬਣਦੀ ਆ, ਜਿਹੜੇ ਪਰਚੇ ਹੋਏ ਆ, 307 ਹੋਈ ਹੈ, ਚਲੋ 307 ਲੱਗੀ ਹੈ। ਵੈਸੇ ਤਾਂ 307 ਦਾ ਮਤਲਬ ਇਰਾਦਾ ਕਤਲ ਹੁੰਦਾ ਹੈ। ਕਿਹਦੇ ਕਤਲ ਕਰਨ ਦਾ ਇਰਾਦਾ ਸੀਗਾ ਇਹਨਾਂ ਦਾ? ਕਿਸੇ ਨੂੰ ਕਤਲ ਕੀਤਾ ਗਿਆ, ਕਿਸੇ ਨੂੰ ਧਮਕੀ ਦਿੱਤੀ ਗਈ, ਕਿਸੇ ਨੂੰ ਡਰਾਇਆ ਗਿਆ? ਜੇ ਤੁਸੀਂ ਕਿਸੇ ਹੱਕ ਮੰਗਦੇ ਨੂੰ ਵੀ ਇੱਕ ਅਪਰਾਧੀ ਬਣਾ ਕੇ ਪੇਸ਼ ਕਰਦੇ ਹੋ, ਕਿਰਦਾਰਕੁਸ਼ੀ, ਸਿੱਖਾਂ ਦੀ ਕਿਰਦਾਰਕੁਸ਼ੀ ਨਹੀਂ ਕਰ ਸਕਦੇ ਤੁਸੀਂ, ਜਿੰਨੀਆਂ ਮਰਜ਼ੀ ਕੋਸ਼ਿਸ਼ਾਂ ਕਰ ਲਓ। ਬਾਬਾ ਬੰਦਾ ਸਿੰਘ ਬਹਾਦਰ ਦੇ ਪੁੱਤਰਾਂ ਸੀ, ਬਾਬਾ ਦੀਪ ਸਿੰਘ ਦੇ ਪੁੱਤਰਾਂ ਸੀ, ਜਰਨੈਲ ਹਰੀ ਸਿੰਘ ਨਲੂਏ ਦੇ ਵਾਰਸਾਂ ਸੀ। ਸਾਡੀ ਕਿਰਦਾਰਕੁਸ਼ੀ ਕਿਵੇਂ ਕਰ ਲਓਗੇ? ਸਾਡੇ ਤਾਂ ਪੁਰਖਿਆਂ ਦਾ ਕਿਰਦਾਰ ਹੀ ਬਹੁਤ ਉੱਚਾ ਅਤੇ ਸੁੱਚਾ ਹੈ। ਹੁਣ ਤੁਸੀਂ ਦਿਖਾਈ ਜਾਂਦੇ ਹੋ ਕਿ ਇੱਕ ਸਿੱਖ ਨੌਜਵਾਨ ਭਗੌੜਾ ਹੋ ਗਿਆ। ਹਾਂ, ਇੱਕ ਧਰਮ ਦਾ ਪ੍ਰਚਾਰ ਕਰਨ ਵਾਲਾ ਭਗੌੜਾ ਤੁਹਾਡੀਆਂ ਨਜ਼ਰਾਂ 'ਚ, ਜੇਲ੍ਹ 'ਚ ਬੈਠਾ ਕਤਲ ਕਰਨ ਵਾਲਾ ਉਹ ਤੁਹਾਡੀਆਂ ਨਜ਼ਰਾਂ 'ਚ ਰਾਸ਼ਟਰਵਾਦੀ ਆ। ਦੋਹਰੇ ਮਾਪਦੰਡ ਕਾਹਤੋਂ ਆ? ਸਾਰਿਆਂ ਲਈ ਕਾਨੂੰਨ ਸਾਰਿਆਂ ਲਈ ਬਰਾਬਰ ਹੋਣਾ ਚਾਹੀਦਾ। ਅਸੀਂ ਤਾਂ ਬੰਦੀ ਸਿੰਘਾਂ ਦੀ ਰਿਹਾਈ ਲਈ ਲੜ ਰਹੇ ਹਾਂ, ਤੁਸੀਂ ਸਾਡੇ ਹੋਰ ਹੀ ਨੌਜਵਾਨ ਬੰਦੀ ਬਣਾ ਲਏ। ਇਹਦਾ ਮਤਲਬ ਸਾਡੀ ਕੌਮ ਨੂੰ ਇਸੇ ਕੰਮ ਲਈ ਬਿਠਾਇਆ ਹੋਇਆ। ਜੇ ਸਾਡੀ ਕੌਮ ਦੇ ਹਿੱਸੇ ਕੀ ਆਇਆ? ਲੰਗਰ ਲਾਉਣਾ, ਕੁਰਬਾਨੀਆਂ ਦੇਣੀਆਂ, ਮੁਲਕ ਲਈ ਲੜਨਾ। ਕੀ ਸਾਰਾ ਕੁਛ ਅਸੀਂ ਉਹ ਕਰਨਾ ਇਹ? ਫਿਰ ਜੇ ਅਸੀਂ ਮੁਲਕ ਲਈ ਲੜਦੇ ਹਾਂ ਅਤੇ ਆਪਦੇ ਵੱਖਰੇ ਮੁਲਕ ਦੀ ਮੰਗ ਕਰਨ ਵਾਲਿਆਂ ਨੂੰ ਤੁਸੀਂ ਜੇਲ੍ਹਾਂ 'ਚ ਸਿੱਟੀ ਜਾਂਦੇ ਹੋ। ਕੀ NSA ਦਾ ਮਤਲਬ ਬਣਿਆ? ਨੈਸ਼ਨਲ ਸਿਕਿਉਰਿਟੀ ਐਕਟ ਨੂੰ ਕਿੱਥੇ ਖਤਰਾ ਹੋਇਆ? ਨੈਸ਼ਨਲ ਸਿਕਿਉਰਿਟੀ ਐਕਟ ਲੱਗਣਾ ਚਾਹੀਦਾ ਉਸ ਪੱਤਰਕਾਰ 'ਤੇ ਜਿਹੜਾ ਜੇਲ੍ਹ 'ਚ ਬੈਠੇ ਗੈਂਗਸਟਰ ਦੀ ਇੰਟਰਵਿਊ ਕਰ ਰਿਹਾ। ਕੋਈ ਕਾਰਵਾਈ, ਕੋਈ ਪੁੱਛ ਪੜਤਾਲ ਹੋਈ ਆ? ਉਹਨਾਂ ਨੂੰ ਪੁੱਛਿਆ ਵੀ ਨਹੀਂ ਗਿਆ। ਅਤੇ ਉਸ ਗੈਂਗਸਟਰ 'ਤੇ ਹੋਣਾ ਚਾਹੀਦਾ ਵੀ ਕਾਕਾ ਤੇਰੇ ਕੋਲ ਫੋਨ ਕਿੱਥੋਂ ਆਇਆ, ਤੇਰੇ ਫੋਨ ਦਾ ਇੰਟਰਨੈਟ ਕਿਵੇਂ ਚੱਲ ਰਿਹਾ, ਐਸੀ ਕੁਆਲਿਟੀ ਕਿਵੇਂ ਹੈ ਤੇਰੇ ਫੋਨ ਦੇ ਨੈੱਟ ਦੀ, ਇੰਨੀ ਵਧੀਆ ਹਾਈ ਕੁਆਲਿਟੀ ਕਿਵੇਂ ਹੈ ਜਿਹੜੀ ਤੇਰੀ ਤਸਵੀਰ ਸਾਫ਼ ਆ ਰਹੀ ਹੈ। ਅਤੇ DGP ਪੰਜਾਬ ਸਾਹਿਬ ਨੇ ਇੱਕ ਦਿਨ ਤਸਵੀਰਾਂ ਸਾਂਝੀਆਂ ਕੀਤੀਆਂ ਜਦੋਂ ਇਹ ਸਵਾਲ ਉੱਠਿਆ, ਮੁੱਦਾ ਉੱਠਿਆ ਕਿ ਤੁਸੀਂ ਸਾਡੇ 'ਤੇ ਇਲਜ਼ਾਮ ਲਾ ਰਹੇ ਹੋ ਪੰਜਾਬ ਵਾਲਿਆਂ 'ਤੇ, ਇਹ ਤਾਂ ਰਾਜਸਥਾਨ ਦੀ ਇੰਟਰਵਿਊ ਆ, ਤਾਂ ਉਹ ਤਸਵੀਰਾਂ ਆ ਗਈਆਂ। ਅਤੇ ਜਿਹੜੀਆਂ ਟੀ-ਸ਼ਰਟ ਨਾਲ, ਜਿਹੜੇ ਕੱਪੜਿਆਂ ਨਾਲ ਉਹ ਤਸਵੀਰਾਂ ਸੀ, ਉਹਨਾਂ ਤਸਵੀਰਾਂ ਦੇ ਵਿੱਚ ਦੂਜਾ ਐਪੀਸੋਡ ਆ ਗਿਆ ਉਹਦੀ ਇੰਟਰਵਿਊ ਦਾ। ਫਿਰ ਜਵਾਬ ਨਹੀਂ। ਇਹਦਾ ਕੀ ਮੰਨਦੇ ਹੋ? ਪੰਜਾਬ ਪੁਲਿਸ ਜਿੱਥੇ ਵੱਡੇ ਵੱਡੇ ਦਾਅਵੇ ਕਰ ਰਹੀ ਆ, ਜਿਵੇਂ ਪਿਛਲੇ ਦਿਨ IG ਗਿੱਲ ਸਾਹਿਬ ਦੇ ਵੱਲੋਂ ਕਿਹਾ ਗਿਆ ਕਿ ਅਸੀਂ ਪੂਰੀ ਕੋਸ਼ਿਸ਼ ਕਰ ਰਹੇ ਹਾਂ ਕਿ ਪੰਜਾਬ ਦਾ ਮਾਹੌਲ ਆ ਜਿਹੜਾ ਸ਼ਾਂਤ ਰਹੇ, ਅਤੇ ਭਗਵੰਤ ਮਾਨ ਦੇ ਵੱਲੋਂ ਵੀ, ਪੰਜਾਬ ਦੇ ਮੁੱਖ ਮੰਤਰੀ ਦੇ ਵੱਲੋਂ ਵੀ ਭਾਸ਼ਣ ਦਿੰਦੇ ਹੋਏ ਕਿਹਾ ਗਿਆ ਕਿ ਮੈਂ ਪੰਜਾਬੀਆਂ ਦਾ ਧੰਨਵਾਦ ਕਰਦਾ, ਹਾਲਾਂਕਿ ਉਹ ਭਾਸ਼ਣ ਹਿੰਦੀ ਦੇ ਵਿੱਚ ਸੀਗਾ। ਦੇਖੋ, ਭਗਵੰਤ ਮਾਨ ਕਹਿ ਰਿਹਾ ਕਿ ਅਸੀਂ ਸ਼ਾਂਤੀ ਨਹੀਂ ਭੰਗ ਹੋਣ ਦਿਆਂਗੇ। ਸ਼ਾਂਤੀ ਭੰਗ ਕਰ ਕੌਣ ਰਿਹਾ ਹੈ? ਘੁੱਗ ਵਸਦਾ ਪੰਜਾਬ ਨੂੰ ਵਸਣ ਦਿਓ। ਸ਼ਾਂਤੀ ਭੰਗ ਕਰਨ ਵਾਲਿਆਂ ਦੀਆਂ ਤੁਸੀਂ ਇੰਟਰਵਿਊ ਕਰਾ ਰਹੇ, ਜਿਨ੍ਹਾਂ ਨੇ ਜਵਾਨ ਪੁੱਤ ਮਾਰਤੇ ਸਾਡੇ, ਜਿਨ੍ਹਾਂ ਨੇ 6-6 ਫੁੱਟੇ ਗੱਭਰੂ, ਜਿਨ੍ਹਾਂ ਨੇ ਲਾਸ਼ ਬਣਾਤੇ, ਉਹਨਾਂ ਦੇ ਮਾਪੇ ਜਿਉਂਦੇ ਲਾਸ਼ ਬਣੇ ਬੈਠੇ ਆ। ਉਹ ਇਨਸਾਫ ਮੰਗ ਰਹੇ ਆ, 9 ਮਹੀਨੇ 11 ਮਹੀਨੇ ਹੋ ਗਏ ਆ, ਤਾਂ ਉਹਨਾਂ ਨੂੰ ਹਜੇ ਤੱਕ ਇਨਸਾਫ ਨਹੀਂ ਦਿੱਤਾ ਤੁਸੀਂ। ਅਤੇ ਸ਼ਰੇਆਮ ਉਹੀ ਬੰਦੇ ਜਿਨ੍ਹਾਂ ਨੇ ਜ਼ਿੰਮੇਵਾਰੀ ਲਈ ਹੈ ਕਤਲ ਦੀ, ਉਹ ਬੰਦੇ ਸ਼ਰੇਆਮ ਫਿਰ ਗਾਂਹ ਹੋਰ ਧਮਕੀਆਂ ਦੇ ਰਹੇ ਆ ਕਿ ਅਸੀਂ ਫਲਾਣੇ ਨੂੰ ਵੀ ਕਤਲ ਕਰਾਂਗੇ। ਸ਼ਾਂਤੀ ਭੰਗ ਇਹ ਲੋਕ ਕਰ ਰਹੇ ਆ ਜਾਂ ਸ਼ਾਂਤੀ ਭੰਗ ਅੰਮ੍ਰਿਤ ਛਕਾਉਣ ਨਾਲ ਹੁੰਦੀ ਹੈ? ਇੱਕ ਮੈਂ ਇੱਕ ਇੰਟਰਵਿਊ ਦੇਖੀ ਸੀ, ਇੱਕ ਨੌਜਵਾਨ, ਉਹ ਵਿਚਾਰਾ ਭੋਲਾ ਜਿਹਾ ਨੌਜਵਾਨ ਜਿਹਨੂੰ ਪ੍ਰਧਾਨ ਮੰਤਰੀ ਕਹਿੰਦੇ ਆ, ਹਾਸਾ ਮਜ਼ਾਕ ਕਰਕੇ ਵਿਚਾਰਾ ਲੋਕਾਂ ਦਾ ਮਨੋਰੰਜਨ ਕਰਕੇ ਉਹ ਆਪਦਾ ਰੋਜੀ ਰੋਟੀ ਚਲਾ ਰਿਹਾ ਸੀ। ਉਹਦੀ ਮਾਤਾ ਦੀ ਇੱਕ ਇੰਟਰਵਿਊ ਗੌਰ ਮੰਗਦੀ ਆ, ਧਿਆਨ ਮੰਗਦੀ ਆ ਕਿ ਉਹਦੀ ਮਾਂ ਦੀ ਇੱਕ ਇੰਟਰਵਿਊ ਆ ਰਹੀ ਆ। ਉਹ ਮਾਂ ਕਹਿ ਰਹੀ ਆ ਕਿ ਮੇਰੇ 2 ਪੁੱਤ ਨੇ, ਦੂਜਾ ਪੁੱਤ ਮੇਰਾ ਨਸ਼ੇ 'ਚ ਗਲਤਾਨ ਰਹਿੰਦਾ, ਬਹੁਤ ਨਸ਼ਾ ਕਰਦਾ ਹੈ, ਫੁੱਲ ਰੱਜ ਕੇ ਨਸ਼ਾ ਕਰਦਾ। ਉਹਦੀ ਮਾਂ ਦੀ ਵਰਡਿੰਗ ਹੈ ਇਹ ਕਿ ਉਹ ਇਹਦੇ ਪ੍ਰਧਾਨ ਮੰਤਰੀ ਦਾ ਘਰ ਵੀ ਭੰਨ ਤੋੜ ਵੀ ਕਰ ਗਿਆ, ਉਹਦੀ ਵੀਡੀਓ ਵੀ ਆਈ ਸੀ, ਕੁੱਟਮਾਰ ਵੀ ਕਰਦਾ, ਅੱਜ ਵੀ ਇਹਦੇ ਨਾਲ ਲੜਦਾ ਝਗੜਦਾ ਹੈ। ਉਹਦੇ ਘਰੇ ਅੱਜ ਤੱਕ ਪੁਲਿਸ ਨਹੀਂ ਆਈ,
ਪੁਲਿਸ ਨਹੀਂ ਆਉਂਦੀ ਉਹਦੇ, ਕਿਉਂਕਿ ਉਹ ਨਸ਼ਾ ਕਰਦਾ, ਹੋ ਸਕਦਾ ਵੇਚਦਾ ਵੀ ਹੋਵੇ। ਪਰ ਜਿਹੜਾ ਉਹਦਾ ਭਰਾ ਹੈ, ਜਿਸ ਦਿਨ ਦਾ ਉਹ ਕਹਿੰਦੀ ਮੇਰੇ ਪੁੱਤ ਨੇ ਅੰਮ੍ਰਿਤ ਛਕ ਲਿਆ, ਉਹਨੇ ਆਪਦੀ ਪਤਨੀ ਨੂੰ ਅੰਮ੍ਰਿਤ ਛਕਾਤਾ, ਉਹਨੇ ਆਪਦੇ ਬੱਚਿਆਂ ਨੂੰ ਅੰਮ੍ਰਿਤ ਛਕਾਤਾ, ਉਸ ਦਿਨ ਤੋਂ ਬਾਅਦ ਪੁਲਿਸ ਦੇ ਗੇੜੇ ਨਿਰੰਤਰ ਸਾਡੇ ਘਰੇ ਜਾਰੀ ਆ। ਕਿੱਧਰ ਨੂੰ ਜਾਂਦੀ ਗੱਲ ਇਹ? ਫਿਰ ਸਰਕਾਰ ਕਿਹਦੀ ਆ ਪੰਜਾਬ 'ਚ? RSS ਦੀ ਸਰਕਾਰ ਕੰਮ ਕਰ ਰਹੀ ਹੈ ਪੰਜਾਬ 'ਚ। ਇਹਦਾ ਮਤਲਬ ਤਾਂ ਇਹੀ ਸਮਝੀਏ ਅਸੀਂ। ਸੋ ਸਿੱਖ ਕਦੇ ਵੀ ਸ਼ਾਂਤੀ ਭੰਗ ਹੋਣ ਦਾ ਸੁਨੇਹਾ ਨਹੀਂ ਦਿੰਦਾ, ਕਿਉਂਕਿ ਸਾਡੇ ਗੁਰੂ ਨੇ ਸਾਨੂੰ ਸਰਬੱਤ ਦੇ ਭਲੇ 'ਤੇ ਚੱਲਣ ਦਾ ਉਦੇਸ਼ ਦਿੱਤਾ। ਅਸੀਂ ਮਨੁੱਖੀ ਅਧਿਕਾਰਾਂ ਦੇ, ਸਿੱਖ ਸਭ ਤੋਂ ਵੱਧ ਹਾਮੀ ਆ ਮਨੁੱਖੀ ਅਧਿਕਾਰਾਂ ਦੇ, ਕਿਉਂਕਿ ਸਿੱਖਾਂ ਨੇ ਜ਼ੁਲਮ ਦੇ ਸਤਾਏ ਹੋਏ, ਡਰੇ ਹੋਏ, ਸਹਿਮੇ ਹੋਏ ਲੋਕਾਂ ਦੀ ਖਾਤਰ ਸਾਡੇ ਗੁਰੂ ਨੇ ਆਪਦੇ ਸੀਸ ਦਾ ਬਲੀਦਾਨ ਦਿੱਤਾ ਹੈ ਜੀ। ਤੇ ਸਾਡੇ ਗੁਰੂ ਸਾਹਿਬ ਨੇ ਆਪਦੇ 4 ਪੁੱਤ ਵਾਰ ਕੇ ਸਾਡੇ ਤੋਂ, ਕੌਮ ਦੇ ਉੱਤੋਂ, ਦੇਸ਼ ਦੇ ਉੱਤੋਂ 4 ਪੁੱਤ ਵਾਰ ਕੇ ਵੀ ਸਾਨੂੰ ਅਰਦਾਸ ਵਿੱਚ ਵਿਸਾਹ ਦਾਨ ਦਾ, ਭਰੋਸਾ ਦਾਨ ਦਾ, ਧੋਖੇ ਖਾ ਕੇ ਛਲ ਫਰੇਬ ਕੀਤਾ ਸਾਡੇ ਗੁਰੂ ਸਾਹਿਬਾਨਾਂ ਨਾਲ ਵੀ, ਜਿਹਨਾਂ ਲੋਕਾਂ ਨੇ, ਪਹਾੜੀ ਰਾਜਿਆਂ ਨੇ, ਡੋਗਰਿਆਂ ਨੇ। ਤਾਂ ਅਸੀਂ ਉਹਦੇ ਬਾਵਜੂਦ ਵੀ ਵਿਸਾਹ ਦਾਨ ਦਾ, ਭਰੋਸਾ ਦਾਨ ਦੀ ਰੋਜ਼ ਅਰਦਾਸ ਕਰਦੇ ਹਾਂ। ਤੇ ਸਾਨੂੰ ਕੀ ਸਿਖਾਉਣ ਦੀ, ਸਮਝਾਉਣ ਦੀ ਕੋਸ਼ਿਸ਼ ਕਰ ਰਹੀ ਹੈ ਸਰਕਾਰ? ਅਜਿਹਾ ਕਿਉਂ ਹੋਇਆ? NSA ਜੋ ਆਪਾਂ ਵਰਗੇ ਕਾਨੂੰਨ ਲਾਗੂ ਹੋ ਗਏ, ਜੇਕਰ ਖਹਿਰਾ ਸਾਹਿਬ ਨੇ ਆਵਾਜ਼ ਚੁੱਕੀ ਤਾਂ ਉਹਦੀ ਹਾਈ ਕਮਿਸ਼ਨ ਦੇ ਵਿੱਚ ਸ਼ਿਕਾਇਤ ਹੋ ਗਈ। ਮਾਨਸਿਕਤਾ ਦੇਖੋ ਕਿਹੋ ਜਿਹੀ ਆ ਕਿ ਆਪ ਤਾਂ ਕੋਈ ਬੋਲ ਨਹੀਂ ਰਿਹਾ ਉਹਨਾਂ ਮਜ਼ਲੂਮਾਂ ਦੀ ਖਾਤਰ ਜਿਨ੍ਹਾਂ ਨੂੰ ਜੇਲ੍ਹਾਂ 'ਚ ਡੱਕਿਆ ਜਾ ਰਿਹਾ, ਤੇ ਜੇ ਕੋਈ ਬੋਲਦਾ ਹੈ ਤਾਂ ਉਹਦੇ ਖਿਲਾਫ ਇਹ ਨਫ਼ਰਤ ਜੱਗ ਜ਼ਾਹਰ ਹੁੰਦੀ ਹੈ ਰਾਜੇ ਵੜਿੰਗ ਹੋਰਾਂ ਦੀ। ਰਾਜੇ ਵੜਿੰਗ ਦੀ ਨਫ਼ਰਤ ਆ ਕਿ ਪਹਿਲਾਂ ਮੇਰੇ ਨਾਲ ਉਹਨੇ ਮੇਰੇ 'ਤੇ ਕਾਰਵਾਈ ਕੀਤੀ। ਮੈਂ ਚਲੋ ਇਹਨਾਂ ਚੀਜ਼ਾਂ ਦੀ ਆਪਾਂ ਨੂੰ ਕੋਈ ਪਰਵਾਹ ਨਹੀਂ, ਆਪਾਂ ਇਹਨਾਂ ਨੂੰ ਕੀ ਸਮਝਦੇ ਹਾਂ। ਜਿਨ੍ਹਾਂ ਦੀ ਪ੍ਰਵਿਰਤੀ ਮਾੜੀ, ਜਿਨ੍ਹਾਂ ਦੀ ਸੋਚ ਹੀ ਮਾੜੀ ਹੈ, ਉਹ ਬੰਦਾ ਕਿੱਥੇ ਅੱਗੇ ਵਧੂਗਾ। ਜੇ ਸੁਖਪਾਲ ਸਿੰਘ ਖਹਿਰਾ ਪਹਿਲਾਂ ਵੀ ਉਹਨੇ ਜੋ ਆਪਾਂ ਵਰਗੇ ਕੇਸਾਂ ਦੀ ਪੈਰਵਾਈ ਕੀਤੀ ਹੈ ਸਾਡੇ ਨੌਜਵਾਨਾਂ ਦੀ, ਜੇ ਅੱਜ ਉਹ ਸਿੱਖ ਨੌਜਵਾਨੀ ਦੇ ਹੱਕਾਂ ਦੀ ਖਾਤਰ ਬੋਲ ਰਿਹਾ 4 ਸ਼ਬਦ, ਤੁਹਾਡੇ ਕੋਲ ਤਾਂ ਸਰਦੇ ਨਹੀਂ, ਤੇ ਤੁਸੀਂ ਕਿਸੇ ਇੱਕ ਕਮਿਊਨਿਟੀ ਨੂੰ ਖੁਸ਼ ਕਰਨਾ ਚਾਹੁੰਦੇ ਹੋ। ਇੱਥੇ ਨਹੀਂ ਹੋਣਾ, ਪੰਜਾਬ 'ਚ ਇਸ ਤਰ੍ਹਾਂ ਨਹੀਂ ਹੋਣਾ। ਪੰਜਾਬ ਦੇ ਵਿੱਚ ਜਿਹੜਾ ਕੁਛ ਅੰਮ੍ਰਿਤਪਾਲ ਸਿੰਘ ਤੇ ਉਹਦੇ ਸਾਥੀਆਂ ਨਾਲ ਹੋਇਆ, ਇਹ ਸੋਚਦੇ ਹੋਣਗੇ ਕਿ ਖੌਰੇ ਪੰਜਾਬ ਦੇ ਹਿੰਦੂ ਇਸ ਗੱਲ ਤੋਂ ਖੁਸ਼ ਹੋਣਗੇ। ਨਹੀਂ, ਇਹ ਹਿੰਦੂ ਸਿੱਖ ਭਾਈਚਾਰਾ ਜਿਹੜਾ ਪੰਜਾਬ ਦਾ ਹੈ ਨਾ, ਇਹਨੂੰ ਤੋੜ ਨਹੀਂ ਸਕਦੇ ਤੁਸੀਂ। ਪੰਜਾਬ ਦੇ ਹਿੰਦੂ ਵੀ ਉਨੇ ਦੁਖੀ ਇਸ ਗੱਲ ਤੋਂ ਕਿ ਕਿਉਂ ਇੱਕ ਬੱਚੇ ਨੂੰ, ਇੱਕ ਨੌਜਵਾਨ ਨੂੰ ਜਿਹੜਾ ਅੰਮ੍ਰਿਤ ਛਕਾਉਣ ਲੱਗਿਆ ਹੋਇਆ ਸੀ, ਨਸ਼ੇ ਤੋਂ ਜਵਾਨੀ ਨੂੰ ਕੱਢ ਰਿਹਾ ਸੀ ਬਾਹਰ, ਕਿਉਂ ਉਹਦੀ ਕਿਰਦਾਰਕੁਸ਼ੀ ਕੀਤੀ ਜਾ ਰਹੀ ਹੈ, ਕਿਉਂ ਉਹਦੇ 'ਤੇ ਕਾਰਵਾਈ ਕੀਤੀ ਜਾ ਰਹੀ ਹੈ। ਕਿੰਨੇ ਨੌਜਵਾਨ ਸਾਡੇ ਜੇਲ੍ਹਾਂ ਸਿੱਟ 'ਤੇ, ਕੀ ਕਸੂਰ ਸੀ ਉਹਨਾਂ ਦਾ? ਕੋਈ ਅੱਜ ਤੱਕ ਇਹੋ ਜਿਹੀ ਗੱਲ ਸਾਹਮਣੇ ਆਈ ਆ? ਕਸੂਰਵਾਰ ਲੋਕ ਤਾਂ ਦੰਦ ਲਾਉਂਦੇ ਫਿਰਦੇ ਆ, ਚਿੱਟਾ ਜਿਹੜਾ ਪਹਿਲਾਂ ਨਾਲੋਂ ਵੱਧ ਗਿਆ। ਪੁੱਤ ਮਾਰਨ ਵਾਲੇ ਲੋਕ ਤਾਂ ਸ਼ਰੇਆਮ ਘੁੰਮ ਰਹੇ ਆ, ਉਹਨਾਂ ਨੂੰ ਕਿਉਂ ਨਹੀਂ ਫੜਿਆ ਜਾਂਦਾ? ਕੀ ਤੁਸੀਂ ਸਾਬਤ ਕਰਨਾ ਚਾਹੁੰਦੇ ਹੋ 40-50 ਹਜ਼ਾਰ ਦੀ ਮਿਲਟਰੀ ਕਾਹਦੇ ਲਈ ਬੁਲਾਈ ਆ? ਭਗਵੰਤ ਮਾਨ ਦਿੱਲੀ ਗਿਆ, ਅਮਿਤ ਸ਼ਾਹ ਨੂੰ ਕਿਹਾ ਵੀ ਲਿਆਓ G20 ਦੇ ਬਹਾਨੇ ਮਿਲਟਰੀ। ਜੇ ਉਹਦੇ 'ਤੇ 307 ਦਾ ਪਰਚਾ ਯਾਰ, ਉਹ ਘਰੇ ਰਹਿੰਦਾ ਹੈ, ਜਾਓ ਘਰੇ ਉਹਦੇ, ਉਹਨੂੰ ਫੜ ਲਓ। ਕੌਣ ਰੋਕਦਾ? 2 ਗੱਡੀਆਂ ਲੈ ਜਾਓ, 4 ਲੈ ਜਾਓ, 10 ਲੈ ਜਾਓ, ਲੈ ਜਾਓ। ਪੁਲਿਸ ਉਹਦਾ ਬਾਪ ਕਹਿ ਰਿਹਾ ਖੁਦ ਭਾਈ ਅੰਮ੍ਰਿਤਪਾਲ ਸਿੰਘ ਦਾ ਕਿ ਜੇ ਮੇਰੇ ਬੱਚੇ 'ਤੇ ਕੋਈ ਕਾਰਵਾਈ ਕਰਨੀ ਸੀ, ਸਵੇਰੇ 8 ਸਾਢੇ 8 ਘਰੋਂ ਨਿਕਲਦਾ, ਜਦੋਂ ਮਰਜ਼ੀ ਫੜ ਸਕਦੇ ਆ। ਕਿਉਂ ਖਾਸ ਦਿਨ ਚੁਣਿਆ ਗਿਆ? ਕਿਉਂ ਇਸ ਤਰ੍ਹਾਂ ਦਾ ਆਪਰੇਸ਼ਨ ਦਿਖਾਉਣ ਦੀ ਕੋਸ਼ਿਸ਼ ਕੀਤੀ ਗਈ ਜਿਵੇਂ ਬਹੁਤ ਵੱਡਾ ਅਸੀਂ ਇੱਕ ਅੱਤਵਾਦੀ ਫੜਨਾ ਹੈ, ਬਹੁਤ ਵੱਡਾ ਦੇਸ਼ ਧਰੋਹੀ ਫੜਨਾ ਹੈ? ਸੋ ਇਹ ਸਮਝਣ ਦੀ ਲੋੜ ਹੈ ਕਿ ਇਹ ਸਿਰਫ ਸਿਆਸੀ ਲੋਕ ਸਿਰਫ ਵੋਟਾਂ ਵਾਸਤੇ ਸਿੱਖਾਂ ਦੀ ਕਿਰਦਾਰਕੁਸ਼ੀ ਔਰ ਸਿੱਖਾਂ ਦੇ ਘਰੇ ਜੰਮ ਕੇ, ਤੁਸੀਂ ਇੱਕ ਗੱਲ ਸਮਝੋ, ਐਡੇ ਸਰਾਪੇ ਹੋਏ ਲੋਕ ਨੇ ਇਹ। ਭਗਵੰਤ ਮਾਨ ਸਿੰਘ ਨਹੀਂ ਲੱਗਦਾ, ਰਾਜਾ ਵੜਿੰਗ ਸਿੰਘ ਨਹੀਂ ਲੱਗਦਾ, ਰਵਨੀਤ ਬਿੱਟੂ ਸਿੰਘ ਨਹੀਂ ਲੱਗਦਾ, ਬਿਕਰਮ ਮਜੀਠੀਆ ਸਿੰਘ ਨਹੀਂ ਲੱਗਦਾ। ਸਿੱਖਾਂ ਦੇ ਘਰੇ ਪੈਦਾ ਹੋ ਕੇ ਇਹਨਾਂ ਦੇ ਨਾਂ ਨਾਲ ਸਿੰਘ ਨਹੀਂ ਲੱਗਦਾ। ਇਹ ਕਿੱਡੇ ਸਰਾਪੇ ਹੋਏ ਲੋਕ ਨੇ। ਤੇ ਇਹਨਾਂ ਨੂੰ, ਕਿਉਂਕਿ ਸਿੰਘ ਲਫ਼ਜ਼ ਦੀ, ਸਿੰਘ ਸ਼ਬਦ ਦੀ ਪਰਿਭਾਸ਼ਾ ਹੀ ਬੜੀ ਵੱਡੀ ਹੈ, ਬੜੀ ਵੱਡੀ ਮਹਾਨਤਾ ਹੈ, ਤੇ ਇਹ ਵਾਂਝੇ ਨੇ ਉਸ ਚੀਜ਼ ਤੋਂ ਲੋਕ। ਇਹ ਆਪਣੇ ਨਾਮ ਨਾਲ ਸਿੰਘ ਨਹੀਂ ਲਾਉਂਦੇ। ਕੁਦਰਤ ਦਾ ਵਰਤਾਰਾ ਦੇਖੋ ਕਿ ਇਹ ਸਰਾਪੇ ਹੋਏ ਲੋਕ ਨੇ ਕੁਦਰਤ ਵੱਲੋਂ। ਔਰ ਦੇਖੋ ਰਾਜਨੀਤਿਕ ਲੋਕਾਂ ਨੂੰ ਜਿਹੜੇ ਅੱਜ ਪੰਜਾਬ ਦੇ ਉੱਤੇ, ਪੰਜਾਬ ਦੀ ਜਵਾਨੀ ਦੇ ਉੱਤੇ ਇਹ ਜ਼ੁਲਮ ਕਰ ਰਹੇ ਆ, ਮੈਂ ਉਹਨਾਂ ਨੂੰ ਕਹਿਣਾ ਕਿ ਆਟਾ, ਦਾਲ, ਬਿਜਲੀ ਅਸੀਂ ਖਰੀਦ ਲਾਂਗੇ। ਉਹ ਹੱਥ ਬੰਨੇ ਤੁਹਾਡੇ ਮੂਹਰੇ, ਇਹ ਮਾਵਾਂ ਦੇ ਹੀਰੇ ਪੁੱਤ ਨਹੀਂ ਲੱਭਣੇ, ਇਹਨਾਂ ਨੂੰ ਨਹੀਂ ਲੱਭ ਸਕਦੇ ਅਸੀਂ। ਤੇ ਪਰ ਮੈਂ ਲੋਕਾਂ ਨੂੰ ਬੇਨਤੀ ਕਰਦਾ ਕਿ ਲੋਕ, ਰਾਜਨੀਤਿਕ ਲੋਕਾਂ ਨੂੰ ਸਜ਼ਾ ਦੇਣੀ ਸਿੱਖਣ, ਕਿਵੇਂ ਦੇਣੀ ਆ। ਸਮਾਂ ਆਊਗਾ ਮੂਹਰੇ, ਇਹ ਗੱਲਾਂ ਦੀਆਂ ਗੰਢਾਂ ਬੰਨ੍ਹ ਲਓ ਆਪਦੇ ਮਨ ਦੇ ਵਿੱਚ ਕਿ ਸਾਡੇ ਪੁੱਤਰਾਂ ਨਾਲ, ਸਾਡੇ ਬੱਚਿਆਂ ਨਾਲ ਆ ਕੁਛ ਹੋਇਆ ਸੀ। ਤੇ ਅਸੀਂ ਆਉਣ ਵਾਲੇ ਸਮੇਂ ਦੇ ਵਿੱਚ ਜਦੋਂ ਵੋਟਾਂ ਆਉਣੀਆਂ, ਚਾਹੇ ਉਹ ਜਲੰਧਰ ਦੀ ਚੋਣ ਹੋਵੇ, ਚਾਹੇ ਉਸ ਤੋਂ ਬਾਅਦ 2024 ਦੀ ਚੋਣ ਆ ਤੇ 2027 ਦੀ ਚੋਣ ਆ, ਇਹ ਪੱਲੇ ਬੰਨ੍ਹ ਲਓ ਕੌਣ ਤੁਹਾਡੇ ਹੱਕ 'ਚ ਖੜਾ ਸੀ ਤੇ ਕੌਣ ਤੁਹਾਡੇ ਵਿਰੋਧ 'ਚ ਖੜਾ ਸੀ, ਕਿਹੜਾ ਤੁਹਾਡੇ ਹੱਕ 'ਚ ਭੁਗਤਿਆ ਤੇ ਕਿਹੜਾ ਸੈਂਟਰ ਦੇ ਸਟੇਟ ਦੇ ਹੱਕ 'ਚ ਭੁਗਤਿਆ। ਇਹ ਰਾਜਨੀਤਿਕ ਲੋਕਾਂ ਨੂੰ ਸਬਕ ਸਿਖਾਉਣਾ ਬਹੁਤ ਜ਼ਰੂਰੀ ਆ। ਇੱਕ ਚੀਜ਼ ਨੋਟ ਕਰੋ, ਕਦੇ ਵੀ ਨਹੀਂ ਆਏ ਹੋਇਆ ਕਿ ਕੋਈ ਸਿਆਸੀ ਜਮਾਤ ਸੱਤਾ 'ਚ ਆਈ ਹੋਵੇ ਤੇ ਉਹਨੂੰ ਵੋਟਾਂ ਪਾਉਣ ਵਾਲੇ ਲੋਕ ਵੀਡੀਓ ਬਣਾ ਕੇ ਚੈਨਲਾਂ 'ਤੇ ਸੋਸ਼ਲ ਮੀਡੀਆ 'ਤੇ ਪੋਸਟ ਕਰਨ ਕਿ ਅਸੀਂ ਬਹੁਤ ਪਛਤਾ ਰਹੇ ਹਾਂ ਜੀ ਆਮ ਆਦਮੀ ਪਾਰਟੀ ਨੂੰ ਵੋਟਾਂ ਪਾ ਕੇ। ਪਹਿਲੀ ਵਾਰ ਹੋਇਆ ਹੈ। ਵੋਟਾਂ ਪਾਉਣ ਵਾਲੇ ਲੋਕ, ਬਾਹਰਲੇ ਮੁਲਕਾਂ 'ਚ ਬੈਠੇ ਲੋਕ, ਨੌਜਵਾਨਾਂ ਦੀਆਂ ਮੈਨੂੰ ਵੀਡੀਓ ਆਉਂਦੀਆਂ ਕਿ ਯਾਰ ਅਸੀਂ ਤਾਂ
ਆਪਣੇ ਮਾਪਿਆਂ ਨੂੰ, ਆਪਣੇ ਭੈਣ ਭਾਈਆਂ ਨੂੰ, ਆਪਣੇ ਦੋਸਤਾਂ ਮਿੱਤਰਾਂ ਨੂੰ, ਆਪਦੇ ਪਿੰਡ ਵਾਲਿਆਂ ਨੂੰ ਬਹੁਤ ਬੇਨਤੀਆਂ ਕੀਤੀਆਂ ਕਿ ਵੋਟ ਆਮ ਆਦਮੀ ਪਾਰਟੀ ਨੂੰ ਪਾਉਣੀ ਹੈ, ਪਰ ਅਸੀਂ ਅੱਜ ਬਹੁਤ ਵੱਡੀ ਭੁੱਲ ਕਰ ਰਹੇ ਹਾਂ, ਕਰ ਚੁੱਕੇ ਹਾਂ। ਅਸੀਂ ਬਹੁਤ ਪਛਤਾਵਾ ਸਾਨੂੰ ਇਸ ਗੱਲ ਦਾ। ਸਾਨੂੰ ਪੰਜਾਬੀਓ ਮਾਫ ਕਰਿਓ ਵੀ ਅਸੀਂ ਤੁਹਾਡੇ ਪੈਰਾਂ ਦੇ ਵਿੱਚ ਕੁਹਾੜਾ ਮਾਰਿਆ ਹੈ, ਅਸੀਂ ਦੋਸ਼ੀ ਹਾਂ। ਕਦੇ ਹੋਇਆ ਇਸ ਤਰ੍ਹਾਂ ਦਾ ਮਾਹੌਲ? ਇਹਨੂੰ ਬਦਲਾਅ ਕਹਿੰਦੇ ਆ। ਇਹ ਬਦਲਾਅ ਆਇਆ ਹੈ ਕਿ ਲੋਕਾਂ ਨੇ 11 ਮਹੀਨਿਆਂ ਦੇ ਵਿੱਚ, 12 ਮਹੀਨਿਆਂ ਦੇ ਵਿੱਚ ਲੋਕ ਅੱਕ ਚੁੱਕੇ। ਲੋਕ ਇਹਨਾਂ ਦਾ ਚਿਹਰਾ ਸਾਹਮਣੇ ਆ ਚੁੱਕਿਆ। ਇਹਨਾਂ ਦਾ ਨਫ਼ਰਤ ਵੰਡੀ ਜਾ ਰਹੀ ਹੈ ਪੰਜਾਬ ਦੇ ਵਿੱਚ। ਨਾ ਨਫ਼ਰਤ ਵੰਡੋ ਭਗਵੰਤ ਮਾਨ ਜੀ। ਤੁਸੀਂ ਪੰਜਾਬੀਆਂ ਨੂੰ ਸੁਨੇਹਾ ਦੇਣਾ ਸੀ, ਨੈੱਟ ਬੰਦ ਕਰਕੇ ਤੁਸੀਂ ਕੀ ਸੁਨੇਹਾ ਦੇ ਰਹੇ ਹੋ ਹਿੰਦੀ 'ਚ ਸਾਨੂੰ? ਤੁਸੀਂ ਮਾਸੀ ਨਾਲ ਮੋਹ ਕਰ ਰਹੇ ਹੋ, ਮਾਂ ਨੂੰ ਛੱਡ ਕੇ। ਤੁਸੀਂ ਸੁਨੇਹਾ ਦੇ ਰਹੇ ਹੋ ਹਿੰਦੀ ਦੇ ਵਿੱਚ, ਉਪਦੇਸ਼ ਦੇ ਰਹੇ ਹੋ, ਜਦ ਕਿ ਤੁਸੀਂ ਸਰਕੂਲਰ ਕੱਢਿਆ ਤੁਸੀਂ ਰੌਲਾ ਪਾਉਂਦੇ ਹੋ ਕਿ ਦੁਕਾਨਾਂ ਦੇ ਨਾਂ, ਸੜਕਾਂ ਦੇ ਉੱਤੇ ਜਿਹੜੀ ਪੰਜਾਬੀ ਲਿਖੀ ਜਾਵੇ, ਤੇ ਤੁਸੀਂ ਹਿੰਦੀ ਦੇ ਵਿੱਚ ਕਿਹਨੂੰ ਭਾਸ਼ਣ ਸੁਣਾਉਣਾ ਚਾਹੁੰਦੇ ਸੀ? ਦੂਜੇ ਸੂਬਿਆਂ ਦੇ ਵਿੱਚ ਲਾਹਾ ਖੱਟਣ ਦੀ ਕੋਸ਼ਿਸ਼ ਕਰ ਰਹੇ ਹੋ ਆਉਣ ਵਾਲੇ ਸਮੇਂ 'ਚ ਚੋਣਾਂ ਦਾ, ਰਾਸ਼ਟਰਵਾਦ ਦਾ ਸੁਨੇਹਾ ਦੇ ਕੇ। ਤੁਸੀਂ ਕਿਹੜੇ ਪਾਸਿਓਂ ਰਾਸ਼ਟਰਵਾਦੀ ਹੋ? ਤੁਸੀਂ ਭਰਾ ਮਾਰੀ ਜੰਗ ਕਰਵਾਉਣੀ ਚਾਹੁੰਦੇ ਹੋ ਪੰਜਾਬ 'ਚ। ਪਰ ਪੰਜਾਬ ਦੇ ਲੋਕ ਚੰਗੇ ਆ, ਗੁਰਾਂ ਦੇ ਨਾਂ ਤੇ ਵਸਦਾ ਪੰਜਾਬ ਆ। ਇਸ ਕਰਕੇ ਪੰਜਾਬ 'ਚ ਭਾਈਚਾਰਕ ਸਾਂਝ ਨੂੰ ਬਿਲਕੁਲ ਵੀ ਖਤਰਾ ਨਹੀਂ। ਹਾਂ, ਖਤਰਾ ਹੋ ਸਕਦਾ ਲੀਡਰਾਂ ਦੀਆਂ ਕੁਰਸੀਆਂ ਨੂੰ ਹੋ ਸਕਦਾ, ਜਿਨ੍ਹਾਂ ਕੁਰਸੀਆਂ ਨੂੰ ਬਚਾਉਣ ਦੀ ਖਾਤਰ ਇਹੋ ਜਿਹੇ ਵਰਤਾਂਤ ਸਿਰਜੇ ਜਾ ਰਹੇ। ਪਿਛਲੇ ਦਿਨੀ ਜਿਵੇਂ ਆਪਾਂ ਗੱਲ ਕਰੀਏ ਭਗਤ ਸਿੰਘ ਦਾ ਸ਼ਹੀਦੀ ਦਿਹਾੜਾ ਲੰਘਦਾ, ਤਾਂ ਭਗਵੰਤ ਮਾਨ ਦਾ ਇੱਕ ਟਵੀਟ ਵੀ ਆਉਂਦਾ, ਖਬਰਾਂ ਦੇ ਵਿੱਚ ਵੀ ਕਾਫੀ ਦੇਖਣ ਨੂੰ ਮਿਲਦੇ ਨੇ ਕਿ ਭਗਵੰਤ ਮਾਨ ਉੱਥੇ ਜਾਂਦੇ ਨੇ ਤੇ ਉੱਥੇ ਬੋਲਦੇ ਨਜ਼ਰ ਆਉਂਦੇ ਨੇ ਕਿ 22-23 ਸਾਲ ਦੀ ਉਮਰ ਦੇ ਜਿਹੜੇ ਸੀਗੇ ਰਾਜਗੁਰੂ ਸੁਖਦੇਵ ਤੇ ਭਗਤ ਸਿੰਘ ਹੋਰਿਆਂ ਨੂੰ ਫਾਂਸੀ ਦੇ ਦਿੱਤਾ ਗਿਆ ਸੀ ਸਮੇਂ ਦੀ ਹਕੂਮਤ ਨੇ। ਉਸ ਬਾਰੇ ਕੀ ਕਹੋਗੇ? ਤੇ ਤੁਸੀਂ ਕੀ ਕਰ ਰਹੇ ਹੋ? ਤੁਸੀਂ ਦੂਜੀਆਂ ਹਕੂਮਤਾਂ ਤਾਂ ਲਾਹਣਤਾਂ ਪਾ ਰਹੇ ਹੋ, ਤੇ ਤੁਸੀਂ ਕੀ ਕਰ ਰਹੇ ਹੋ ਪੰਜਾਬ ਦੀ ਜਵਾਨੀ ਨਾਲ? ਜੇ ਤੁਹਾਨੂੰ ਇਸ ਗੱਲ ਦੀ ਚਿੰਤਾ ਹੈ ਕਿ ਪੰਜਾਬ ਦੀ ਜਵਾਨੀ ਨਾਲ ਇਹ ਕਿਉਂ ਹੋਇਆ, ਤੇ ਫਿਰ ਤੁਸੀਂ ਹੁਣ ਪੰਜਾਬ ਦੀ ਜਵਾਨੀ ਲਈ ਕਿਹੋ ਜਿਹਾ ਮਾਹੌਲ ਸਿਰਜ ਰਹੇ ਹੋ? ਤੁਸੀਂ ਲੋਕ ਕਹਿੰਦੇ ਸੀ ਨਾ ਕਿ ਅਸੀਂ ਨੌਕਰੀਆਂ ਦੇਵਾਂਗੇ, ਤੁਸੀਂ ਝੂਠੇ ਪਰਚੇ ਲੱਡੂਆਂ ਵਾਂਗੂ ਵੰਡ ਰਹੇ ਹੋ। NSA ਦਾ ਮਤਲਬ ਕੀ ਹੋਇਆ? ਉਹ ਜਿਹੜਾ ਵਿਚਾਰਾ ਭੋਲਾ ਭਾਲਾ ਜਿਹਾ ਹੈਗਾ ਪ੍ਰਧਾਨ ਮੰਤਰੀ, ਸ਼ਰੀਫ ਆਦਮੀ ਆ ਵਿਚਾਰਾ, ਹਾਸੇ ਮਜ਼ਾਕ ਦਾ ਪਾਤਰ ਆ, ਕਿਹੜੀ ਉਹਨੇ ਨੈਸ਼ਨਲ ਸਿਕਿਉਰਿਟੀ ਐਕਟ ਭੰਗ ਕਰਤਾ ਬਈ? ਕੀ ਗੁਨਾਹ ਕਰਤਾ ਉਹਨੇ? ਸਰਕਾਰ ਦੀਆਂ ਮਨਸ਼ਾਵਾਂ ਜਗਜ਼ਾਰ ਨਹੀਂ ਹੁੰਦੀਆਂ। ਔਰ ਸਰਕਾਰ ਦਾ ਹੱਥ ਠੇਕਾ ਬਣਿਆ ਹੋਇਆ ਮੀਡੀਆ, ਵਿਕਾਊ ਮੀਡੀਆ। ਉਹ ਪੰਜਾਬ ਦੇ ਵੀ ਮੀਡੀਆ ਵਾਲੇ ਹੈਗੇ ਆ, ਪੰਜਾਬ ਦੇ ਹੀ ਪੁੱਤ ਕਹਾਉਂਦੇ ਆ, ਸਾਡੇ ਪੰਜਾਬੀ ਭਰਾ ਏ। ਉਹ ਦਸਤੇ ਬਣੇ ਹੋਏ ਆ ਉਸ ਕੁਹਾੜੇ ਦੇ, ਜਿਹੜਾ ਕੁਹਾੜਾ ਪੰਜਾਬੀਆਂ ਦੇ ਗਿੱਟੇ ਵੱਢ ਰਿਹਾ ਹੈ। ਸੋ ਪੰਜਾਬ ਦੀ ਜਵਾਨੀ ਨੂੰ ਬਚਾਉਣ ਦਾ ਸੰਕਲਪ ਲੈ ਕੇ ਸੱਤਾ ਚਾਉਣ ਵਾਲੇ ਪੰਜਾਬ ਦੀ ਜਵਾਨੀ ਦੇ ਕਾਤਲ ਬਣਨ ਦੇ ਰਾਹ ਤੁਰੇ ਪਏ ਆ ਜੀ। ਜੇਕਰ ਗੱਲ ਕਰੀਏ, ਪਿਛਲੇ ਦਿਨੀ ਫਰੀਦਕੋਟ ਦੇ ਵਿੱਚ ਕਾਫੀ ਇਕੱਠ ਹੁੰਦਾ ਨਜ਼ਰ ਆਉਂਦਾ ਹੈਗਾ ਕਿ ਬਹਿਮਲ ਕੋਟਕਪੂਰਾ ਗੋਲੀਕਾਂਡ ਦੇ ਜਿਹੜੇ ਦੋਸ਼ੀ ਨਾਮਜ਼ਦ ਹੋਏ ਨੇ ਪ੍ਰਕਾਸ਼ ਸਿੰਘ ਬਾਦਲ ਤੇ ਸੁਖਬੀਰ ਸਿੰਘ ਬਾਦਲ, ਉਸ ਤੋਂ ਬਾਅਦ ਉਮਰਾ ਨੰਗਲ, ਜਿਹੜੇ ਉਸ ਵਕਤ ਦੇ ਆਫੀਸਰ ਸੀ, ਉਹਨਾਂ ਨੂੰ ਵੀ ਉਸ ਦੇ ਵਿੱਚ ਨਾਮਜ਼ਦ ਕੀਤਾ ਗਿਆ ਸੀ, ਪਰ ਉਹਨਾਂ ਨੂੰ ਅਗਾਊਂ ਜ਼ਮਾਨਤ ਮਿਲ ਜਾਂਦੀ ਹੈ। ਇੱਕ ਵੱਡਾ ਇਕੱਠ ਨਜ਼ਰ ਆਉਂਦਾ, ਉਸ ਬਾਰੇ ਕੀ? ਕਿੰਨੀ ਮੰਦਭਾਗੀ ਗੱਲ ਹੈ ਕਿ ਪੰਜਾਬ ਨੂੰ ਲਾਂਬੂ ਲਾਉਣ ਦੀਆਂ ਕੋਸ਼ਿਸ਼ਾਂ ਹੋਈ ਜਾਂਦੀਆਂ ਸਰਕਾਰਾਂ ਵੱਲੋਂ, ਤੇ ਉਹ ਪੰਥਕ ਧਿਰ ਕਹਾਉਂਦੀ ਹੋਈ ਜਮਾਤ ਜਿਹਨੇ ਹੁਣ ਤੱਕ ਵੋਟਾਂ ਹੀ ਪੰਥ ਦੇ ਨਾਂ 'ਤੇ ਮੰਗੀਆਂ ਨੇ, ਤੇ ਆਪੂ ਬਣਿਆ ਹੋਇਆ ਫਖਰੇ ਕੌਮ। ਉਹ ਭਾਈ ਤੁਸੀਂ ਕੋਈ ਜੰਗ ਨਹੀਂ ਜਿੱਤੀ, ਜਿਹੜਾ ਤੁਸੀਂ ਆਏ ਹੱਥ ਖੜੇ ਕਰ ਰਹੇ ਹੋ, ਜਿਹੜਾ ਤੁਸੀਂ ਲੋਕਾਂ ਨੂੰ ਨਾਅਰੇ ਲਾ ਰਹੇ ਹੋ, ਤੁਸੀਂ ਕੋਈ ਜੰਗ ਥੋੜ੍ਹੀ ਜਿੱਤੀ ਆ। ਤੁਹਾਨੂੰ ਜ਼ਮਾਨਤ ਹੀ ਮਿਲੀ ਆ ਅਦਾਲਤਾਂ ਦੇ ਵਿੱਚੋਂ, ਤੁਸੀਂ ਬਰੀ ਤਾਂ ਨਹੀਂ ਹੋਏ। ਤੁਹਾਡੇ 'ਤੇ ਦੋਸ਼ ਕਾਹਦੇ ਆ? ਤੁਸੀਂ ਸਿੱਖ ਨੌਜਵਾਨਾਂ ਦੇ ਕਾਤਲ ਹੋ, ਤੁਸੀਂ ਬਾਈਬਲ ਕੋਲ ਗੋਲੀਕਾਂਡ ਦੇ ਦੋਸ਼ੀ ਹੋ, ਤੁਸੀਂ ਗੁਰੂ ਸਾਹਿਬ ਦੀ ਬੇਅਦਬੀ ਦੇ ਦੋਸ਼ੀਆਂ ਦੀ ਪੁਸ਼ਤ ਪਨਾਹੀ ਕਰਨ ਵਾਲੇ ਹੋ, ਬੇਅਦਬੀ ਕਰਵਾਉਣ ਵਾਲੇ ਹੋ। ਤੁਹਾਨੂੰ ਸ਼ਰਮ ਨਹੀਂ ਆਉਂਦੀ? ਤੁਸੀਂ ਸੜਕਾਂ ਦੇ ਉੱਤੇ ਕਿਵੇਂ ਗੰਦ ਲਾਉਂਦੇ ਫਿਰਦੇ ਹੋ? ਔਰ ਜਿਨ੍ਹਾਂ ਦੀ ਖਾਤਰ ਜਿਹੜੇ ਪੰਜਾਬ ਦੇ ਪੁੱਤ, ਪੰਜਾਬ ਦੀ ਸਿੱਖ ਜਵਾਨੀ ਜਿਹੜੀ ਜੇਲ੍ਹਾਂ 'ਚ ਧੱਕੀ ਜਾ ਰਹੀ ਹੈ, ਉਹਨਾਂ ਦੀ ਖਾਤਰ ਤੁਸੀਂ 2 ਲੱਖ 'ਚ ਬੋਲਣ ਦੀ ਬਜਾਏ ਤੁਸੀਂ ਆਪ ਦਾ ਇਕੱਠ ਕਰਕੇ ਆਪਦੀ ਸ਼ਕਤੀ ਪ੍ਰਦਰਸ਼ਨ ਕਰ ਰਹੇ ਹੋ। ਔਰ ਦੇਸ਼ ਤੁਹਾਡੇ ਦੇ ਕਾਹਦੇ ਲੱਗੇ ਹੋਏ ਆ? ਗੁਰੂ ਸਾਹਿਬ ਦੀ ਬੇਅਦਬੀ ਕਰਵਾਉਣ ਦੇ, ਦੋਸ਼ੀਆਂ ਦੀ ਪੁਸ਼ਤ ਪਨਾਹੀ ਕਰਨ ਦੇ, ਨਸ਼ਾ ਵੇਚਣ ਦੇ। ਕੀ ਸਿੱਖਾਂ ਦਾ ਇਖਲਾਕ ਇਹੋ ਜਿਹਾ ਸੀ? ਔਰ ਸਿੱਖਾਂ ਦਾ ਕਿਰਦਾਰ ਕਿਸੇ ਜਿੰਨੀ ਬਾਦਲਾਂ ਨੇ ਕੀਤੀ ਹੈ ਨਾ, ਜਿੰਨਾ ਸਿੱਖਾਂ ਦਾ ਕਿਰਦਾਰ ਥੱਲੇ ਸਿੱਟਿਆ ਹੈ ਇਹਨਾਂ ਨੇ ਤੇ ਇਹਦੇ ਰਿਸ਼ਤੇਦਾਰਾਂ ਨੇ, ਮੈਨੂੰ ਨਹੀਂ ਲੱਗਦਾ ਕਿਸੇ ਹੋਰ ਨੇ ਸਿੱਟਿਆ ਹੋਊਗਾ। ਸੋ ਇਹ ਬਹੁਤ ਮੰਦਭਾਗਾ ਹੈ, ਇਹ ਵੀ ਮੰਦਭਾਗਾ ਹੈ। ਸ਼੍ਰੋਮਣੀ ਕਮੇਟੀ ਦੀ ਚੁੱਪ ਮੰਦਭਾਗੀ ਆ, ਅਕਾਲ ਤਖਤ ਸਾਹਿਬ ਦੇ ਜਥੇਦਾਰ ਦੀ ਚੁੱਪ ਮੰਦਭਾਗੀ ਹੈ, ਜਿਨ੍ਹਾਂ ਦੀ ਜ਼ਿੰਮੇਵਾਰੀ ਬਣਦੀ ਹੈ ਪੰਜਾਬ ਦੀ ਜਵਾਨੀ ਦਾ ਜਿੰਮਾ ਚੱਕਣ ਦੀ। ਇੱਕ ਸਲਾਹਾਯੋਗ ਫੈਸਲਾ ਹੈ ਹਜ਼ੂਰੀ ਰਾਗੀ ਸਾਹਿਬਾਨਾਂ ਦਾ, ਉਹਨਾਂ ਨੇ ਇਕੱਠੇ ਹੋ ਕੇ ਕਿਹਾ ਕਿ ਅਸੀਂ ਆਉਣ ਵਾਲਾ ਫੈਸਲਾ ਤੁਹਾਨੂੰ ਸੁਣਾਵਾਂਗੇ, ਅਸੀਂ ਪ੍ਰੋਗਰਾਮ ਉਲੀਕਾਂਗੇ। ਜੋ ਜਿਹੜੇ ਗੁਰੂ ਸਾਹਿਬ ਦੀ ਹਜ਼ੂਰੀ ਦੇ ਵਿੱਚ ਤਾਬੇ ਦੇ ਵਿੱਚ ਗੁਰੂ ਘਰ ਦੇ ਕੀਰਤਨੀਏ ਨੇ, ਉਹਨਾਂ ਸਾਰਿਆਂ ਨੇ ਰਲ ਕੇ ਕਿਹਾ ਕਿ ਅਸੀਂ ਇਸ ਸਰਕਾਰ ਦੇ ਵਰਤਾਰੇ ਦੇ ਖਿਲਾਫ ਹਾਂ, ਤੇ ਅਸੀਂ ਅੰਮ੍ਰਿਤਪਾਲ ਸਿੰਘ ਤੇ ਉਹਦੇ ਸਾਥੀਆਂ ਨੂੰ ਛੁਡਾਉਣ ਲਈ ਅਸੀਂ ਸੰਘਰਸ਼ ਵਿੱਢਾਂਗੇ। ਉਹ ਵੀ ਉਸ ਦਰਬਾਰ ਦੇ ਵਿੱਚ ਬੈਠਦੇ ਆ, ਤੇ ਜਥੇਦਾਰ ਸਾਹਿਬ ਵੀ ਉੱਥੇ ਬੈਠਦੇ ਆ, ਤੇ ਸ਼੍ਰੋਮਣੀ ਕਮੇਟੀ ਦੇ ਕਿੰਨੇ ਮੈਂਬਰ ਨੇ, ਸੈਂਕੜੇ, ਉਹ ਤਨਖਾਹਾਂ ਭੱਤੇ ਸਰਕਾਰ ਤੋਂ ਲੈ ਰਿਹਾ ਕਿ ਅਸੀਂ ਸਿੱਖਾਂ ਦੇ
ਨੁਮਾਇੰਦੇ ਆ, ਪਰ ਸਿੱਖਾਂ ਦੀ ਗੱਲ ਕਰਨੀ ਹੁੰਦੀ ਹੈ, ਸਿੱਖਾਂ ਲਈ ਬੋਲਣਾ ਉਹਦਾ 'ਚ ਕੋਈ ਨਜ਼ਰ ਨਹੀਂ ਆ ਰਿਹਾ। ਅੱਜ ਮਨਜਿੰਦਰ ਸਿੰਘ ਸਿਰਸਾ ਨਹੀਂ ਬੋਲਦਾ ਨਜ਼ਰ ਆ ਰਿਹਾ। ਅੱਜ ਕੋਈ ਹੋਰ ਸਿੱਖਾਂ ਦਾ ਵੱਡਾ ਆਗੂ ਜਿਹੜਾ ਭਾਜਪਾ 'ਚ ਗਏ ਨੇ, 4-5 ਹੁਣ ਮੰਤਰੀ ਰਲੇ ਸੀ ਕਾਂਗਰਸ ਦੇ, ਕੋਈ ਨਹੀਂ, ਸਭ ਆਪੋ ਆਪਣਾ ਮਾਸ ਬਚਾਉਣ ਲੱਗੇ ਹੋਏ ਆ। ਕਿਤੇ ਨਹੀਂ ਯਾਰ ਮੌਤ ਪੈਂਦੀ ਤੁਹਾਨੂੰ, ਜੀਵਨ ਇੱਕ ਵਾਰ ਮਿਲਿਆ, ਦਾਅ 'ਤੇ ਲੱਗਦਾ ਤਾਂ ਲੱਗ ਜਾਣ ਦਿਓ, ਕੋਈ ਫਰਕ ਨਹੀਂ ਪੈਂਦਾ। ਪਰ ਅਸੀਂ ਆਪਦੇ ਪੰਜਾਬ ਦੇ ਪੁੱਤਾਂ ਨੂੰ ਐਂ ਮਰਨ ਲਈ ਕਿਵੇਂ ਛੱਡ ਦਈਏ? ਅਕਾਲੀ ਦਲ ਦੇ ਵਿੱਚ ਵੱਲੋਂ ਪ੍ਰੈਸ ਕਾਨਫਰੰਸ ਕੀਤੀ ਜਾਂਦੀ ਹੈ, ਉਸ ਦੇ ਵਿੱਚ ਬਕਾਇਦਾ ਕਿਹਾ ਜਾਂਦਾ ਕਿ ਸਾਡੇ ਜਿਹੜੇ ਲੀਗਲ ਤੌਰ ਤੇ ਅਸੀਂ ਅਗਵਾਈ ਕਰਾਂਗੇ, ਫ੍ਰੀ ਦੇ ਵਿੱਚ ਜਿਹੜਾ ਕਿ ਕੰਮ ਕਰਾਂਗੇ, ਸਾਡੇ ਵਕੀਲ ਨੇ ਜਿਹੜੇ ਉਹ ਇਸ ਦੀ ਅਗਵਾਈ ਕਰਨ ਦੇ ਲਈ ਤਿਆਰ ਨੇ। ਚਲੋ ਇਹ ਵੀ ਸਮਝੋ ਗੱਲ ਨੂੰ। ਜਸਪਾਲ ਸਿੰਘ ਮੰਝਪੁਰ ਨੇ ਇੱਕ ਲਿਸਟ ਜਾਰੀ ਕੀਤੀ ਆ ਕਿ ਆਹ ਪੰਜਾਬ ਦੇ ਜਿਹੜੇ ਪੁੱਤ ਆ ਜਿਨ੍ਹਾਂ ਨੂੰ ਜੇਲ੍ਹਾਂ 'ਚ ਧੱਕਿਆ ਗਿਆ, ਜਿਨ੍ਹਾਂ ਦੀ ਗ੍ਰਿਫਤਾਰੀ ਹੋਈ ਆ। ਜਸਪਾਲ ਸਿੰਘ ਮੰਝਪੁਰ ਨੂੰ ਫੜ ਕੇ ਜੇਲ੍ਹ ਲੈ ਗਏ, ਤੁਹਾਨੂੰ ਪਤਾ ਹੋਣਾ। ਉਹਨੂੰ ਫੜ ਕੇ ਉਹਨੂੰ ਥਾਣੇ ਲੈ ਕੇ ਗਏ, ਪੁਲਿਸ ਉਹਦੇ 'ਤੇ ਪਰਚਾ ਦਰਜ ਹੋਇਆ। ਜਿਹੜੇ ਇਹਨਾਂ ਨੇ ਲੀਗਲ ਐਡਵਾਈਜ਼ਰ ਸ਼ੋਅ ਕੀਤੇ ਆ, ਉਹਨਾਂ ਨੂੰ ਕਿਉਂ ਨਹੀਂ ਕਿਸੇ ਨੇ ਪੁੱਛਿਆ? ਉਹਨਾਂ 'ਤੇ ਕਿਉਂ ਨਹੀਂ ਕਾਰਵਾਈ? ਉਹਨਾਂ ਨੂੰ ਕਿਉਂ ਨਹੀਂ ਪੁੱਛ ਕੇ ਚੋਰੀ? ਉਹ ਪਤਾ ਇਹਨਾਂ ਨੂੰ ਕਿਹਨੇ ਆਉਣਾ, ਇਹਨਾਂ ਕੋਲੇ ਹਾਰੇ ਹੰਬੇ ਹੋਏ ਲੋਕ ਆ, ਇਹਨਾਂ ਨੂੰ ਕਿਹਨੇ ਪੁੱਛਣਾ ਹੈ? ਉਹ ਜਿਹੜਾ ਬੰਦਾ ਪੈਰਵਾਈ ਕਰ ਰਿਹਾ, ਸਿਰਫ ਲਿਸਟ ਜਾਰੀ ਕਰਨਾ ਗੁਨਾਹ ਹੋ ਗਿਆ? ਸਿੱਖ ਨੌਜਵਾਨਾਂ ਦੀ ਜਾਣਕਾਰੀ ਦੇਣਾ ਗੁਨਾਹ ਹੋ ਗਿਆ? ਇਹ ਕਿਹੜਾ ਗੁਨਾਹ ਬਈ? ਅਸੀਂ ਇਹ ਵੀ ਨਹੀਂ ਕਰ ਸਕਦੇ? ਪੰਜਾਬ ਦੀਆਂ ਧੀਆਂ ਜਿਹੜੀਆਂ ਪ੍ਰਚਾਰ ਕਰਦੀਆਂ ਨੇ, ਜਿਹੜੀ ਪੱਤਰਕਾਰਤਾ ਦੇ ਖੇਤਰ 'ਚ ਨੇ, ਉਹਨਾਂ ਦੇ ਘਰਾਂ 'ਚ ਰੇਡਾਂ ਪੈ ਰਹੀਆਂ ਨੇ, ਲੇਡੀਜ਼ ਪੁਲਿਸ ਜਾ ਰਹੀ ਹੈ। ਕਿੱਧਰ ਨੂੰ ਗਈ ਹੈ ਇਹ ਪੰਜਾਬ ਦੀ ਗੱਲਬਾਤ? ਕਿੱਥੇ ਚਲਾ ਗਿਆ ਭਗਵੰਤ ਮਾਨ? ਤੇਰੇ ਉਹ ਸ਼ਬਦ ਜਿਹੜੇ ਪੰਜਾਬ ਨੂੰ ਬਚਾਉਣ ਲਈ ਕਹਿੰਦਾ ਹੁੰਦਾ ਸੀ, ਐਡੀ ਬੁਰੀ ਤਰ੍ਹਾਂ ਤੂੰ ਗੋਡੇ ਟੇਕ ਜਾਏਗਾ ਕੇਂਦਰ ਦੇ ਮੂਹਰੇ ਤੇ RSS ਦੇ ਮੂਹਰੇ, ਸੋਚਿਆ ਨਹੀਂ ਸੀ। ਜੀ ਬਿਲਕੁਲ। ਪੰਜਾਬ ਦੇ ਲੋਕਾਂ ਨੂੰ ਖਾਸ ਤੌਰ ਤੇ ਪੰਜਾਬੀਆਂ ਨੂੰ ਆਪਣੇ ਸਿਆਸੀ ਵਾਰਸ ਲੱਭਣੇ ਪੈਣੇ ਆ, ਚੁਣਨੇ ਪੈਣੇ ਆ, ਜਿਹੜੇ ਕੇਂਦਰ ਨਾਲ ਹਿੱਕ ਡਾਹ ਕੇ ਲੜਨ, ਜਿਹੜੇ ਅੱਖਾਂ 'ਚ ਅੱਖਾਂ ਪਾ ਕੇ ਗੱਲ ਕਰਨ ਕੇਂਦਰ ਦੀਆਂ 'ਚ, ਨਾ ਕਿ ਉਹ ਲੋਕ ਅੱਗੇ ਲਿਆਉਣੇ ਚਾਹੀਦੇ ਕਰਪਟ ਤੇ ਚੋਰ ਆ। ਜਿਹੜੇ ਚੋਰ ਤੇ ਕਰਪਸ਼ਨ ਕਰਨ ਵਾਲੇ ਲੋਕ ਹੋਣਗੇ, ਉਹ ਕਿੱਥੋਂ ਕੇਂਦਰ ਮੂਹਰੇ ਅੱਖ ਚੱਕ ਸਕਣਗੇ? ਬਰਾੜ ਸਾਹਿਬ, ਜਿਹੜੇ ਪੰਜਾਬ ਦੀ ਗੱਲ ਕਰਨ ਵਾਲੇ ਲੀਡਰ ਨੇ, ਉਹਨਾਂ ਨੇ ਆਪਦੀਆਂ ਪਾਰਟੀਆਂ ਬਣਾ ਕੇ ਦੇਖਣੀਆਂ। ਖਾਸ ਕਰਕੇ ਅਸੀਂ ਸੁਖਪਾਲ ਸਿੰਘ ਖਹਿਰਾ ਦੀ ਗੱਲ ਕਰਦੇ ਹਾਂ, ਉਹਨਾਂ ਨੇ ਆਪਦੀ ਪਾਰਟੀ ਬਣਾਈ ਪਰ ਉਹਦਾ ਸਾਥ ਨਹੀਂ ਦਿੱਤਾ ਕਿਸੇ ਨੇ। ਸਮਾਂ ਬਦਲ ਗਿਆ, ਕਿਉਂਕਿ ਲੋਕਾਂ ਨੂੰ ਉਮੀਦ ਸੀ ਕਿ ਤੀਜੀ ਧਿਰ ਆ ਗਈ ਆ ਤੇ ਖਰੇ ਇਹ ਸਾਡਾ ਕੁਛ ਸਵਾਰੂਗੀ। ਕਿਉਂਕਿ ਦਿੱਲੀ ਦੇ ਵਿੱਚ ਜਿਹੜਾ ਇਹਨਾਂ ਨੇ ਸਰਕਾਰ ਬਣਾਉਣ ਤੋਂ ਬਾਅਦ ਹੁਣ ਪੰਜਾਬ ਦੇ ਲੋਕਾਂ ਨੂੰ ਅਸਲ ਹੁਣ ਸਮਝ ਆਈ। ਅਸੀਂ ਤਾਂ ਸ਼ੁਰੂ ਤੋਂ ਕਹਿੰਦੇ ਸੀ ਕਿ ਇਸ਼ਤਿਹਾਰਾਂ ਦੀ ਸਰਕਾਰ ਹੈ, ਕਰਦੇ ਕੁਛ ਨਹੀਂ, ਸਿਰਫ ਤੇ ਸਿਰਫ ਇਸ਼ਤਿਹਾਰ ਦਿੰਦੇ ਆ। ਹੁਣ ਆਪਾਂ ਨੂੰ ਪਤਾ ਲੱਗ ਗਿਆ ਪੰਜਾਬੀਆਂ ਨੂੰ ਕਿ ਪੰਜਾਬ 'ਚ ਕਿਹੜਾ ਵਿਕਾਸ ਹੋਇਆ ਹੈ, ਇਸ਼ਤਿਹਾਰਬਾਜ਼ੀ ਰਾਹੀਂ ਜਿਹੜਾ ਦੂਜਿਆਂ ਸੂਬਿਆਂ 'ਚ ਦਿਖਾਉਣ ਦਾ ਯਤਨ ਕੀਤਾ ਜਾ ਰਿਹਾ। ਸੋ ਆਊਗੀ ਸਿਆਸੀ ਧਿਰ, ਚੰਗੇ ਲੋਕਾਂ ਦੀ ਇੱਕ ਧਿਰ ਬਣੂਗੀ, ਖੇਤਰੀ ਪਾਰਟੀ ਬਣੂਗੀ, ਜਿਹੜੇ ਲਾਈਕ ਮਾਈਂਡਡ ਲੋਕ ਨੇ, ਹਮ ਖਿਆਲ ਲੋਕ ਨੇ, ਜਿਨ੍ਹਾਂ ਦੇ ਪੰਜਾਬ ਨੂੰ ਬਚਾਉਣ ਵਾਲੇ ਪੁੱਤ ਨੇ, ਉਹ ਕੋਈ ਵੀ ਹੋ ਸਕਦੇ ਨੇ, ਹੋਣਗੇ ਇਕੱਠੇ। ਲੋਕਾਂ ਨੇ ਹੁਣ ਸਿਆਸੀ ਜਮਾਤਾਂ ਤੋਂ ਕਿਨਾਰਾ ਕਰ ਲੈਣਾ ਹੈ, ਕਿਰਦਾਰਾਂ ਨੂੰ ਵੋਟਾਂ ਪਾਉਣਗੇ ਲੋਕ। ਕਿਰਦਾਰਾਂ ਵੱਲ ਵੇਖਣਾ ਚਾਹੀਦਾ ਸਾਨੂੰ। ਜ਼ਰੂਰੀ ਨਹੀਂ ਹੋਵੇ ਕਿ ਕੋਈ ਕਿਸੇ ਸਿਆਸੀ ਜਮਾਤ ਨਾਲ ਜੁੜ ਕੇ ਹੀ ਤੁਹਾਡਾ ਫਾਇਦਾ ਜਾਂ ਤੁਹਾਡੀ ਰਾਖੀ ਕਰ ਸਕਦਾ ਹੈ। ਇੱਕ ਇਕੱਲਾ ਹੋਵੇ ਕੋਈ ਚੁਣਿਆ ਹੋਇਆ। ਆ ਹੁਣ 117 ਦੇ ਵਿੱਚ ਇੱਕ ਬੰਦਾ ਬੋਲਿਆ, ਇੱਕ ਮੈਂ ਵਿਰੋਧੀ ਪਾਰਟੀ ਆ ਬੇਸ਼ੱਕ ਮਨਪ੍ਰੀਤ ਸਿੰਘ ਯਾਲੀ ਸਾਹਿਬ, ਜੇ ਉਹਦੀ ਸ਼ਲਾਘਾ ਕਰਦੇ ਹਾਂ। ਜ਼ਰੂਰੀ ਨਹੀਂ ਕਿ ਅਸੀਂ ਸਿਆਸੀ ਵਿਰੋਧੀ ਹਾਂ ਤੇ ਅਸੀਂ ਹਮੇਸ਼ਾ ਵਿਰੋਧ ਹੀ ਕਰਨਾ। ਉਸ ਆਪਦੇ ਵੱਡੇ ਭਰਾ ਦੀ ਮੈਂ ਸ਼ਲਾਘਾ ਕਰਦਾ ਕਿ ਉਹਨੇ ਵੀ ਇਹ ਸਿਆਸਤ ਦੇ ਸੌੜੇ ਹਿੱਤਾਂ ਤੋਂ ਉੱਪਰ ਉੱਠ ਕੇ ਇਹ ਨੌਜਵਾਨਾਂ ਦੀ ਹਮਾਇਤ ਕੀਤੀ। ਸੋ ਇਹ ਇਸ ਤਰ੍ਹਾਂ ਹੋਣਾ ਚਾਹੀਦਾ ਕਿ ਸਿਆਸੀ ਜਮਾਤਾਂ ਦੇ ਜਿਹੜੇ ਭਾਸ਼ਣ ਦਿੱਤੇ ਹੋਏ ਆ, ਸਕ੍ਰਿਪਟਾਂ ਦਿੱਤੀਆਂ ਹੋਈਆਂ, ਜਿਵੇਂ ਰਾਜੇ ਵੜਿੰਗ, ਰਵਨੀਤ ਬਿੱਟੂ ਹੁਣੀ ਪੜ੍ਹਦੇ RSS ਦੀਆਂ ਸਕ੍ਰਿਪਟਾਂ BJP ਦੀਆਂ, ਸੋ ਉਸ ਤਰ੍ਹਾਂ ਨਹੀਂ ਹੋਣਾ ਚਾਹੀਦਾ। ਇਹਦੇ 'ਤੇ ਵੀ ਤਾਂ ਦਬਾਅ ਪਾਇਆ ਸੀ ਬਾਦਲਾਂ ਨੇ ਕਿ ਵੀ ਤੂੰ ਅਲੱਗ ਥਲੱਗ ਹੋ ਕੇ ਕਿਉਂ ਚੱਲਦਾ, ਪਰ ਉਹਦੇ ਸਟੈਂਡ ਦੀ ਕਦਰ ਕਰਨੀ ਚਾਹੀਦੀ ਹੈ, ਚਾਹੇ ਕਿਸੇ ਜਮਾਤ 'ਚ ਹੋਵੇ। ਕੋਈ ਜਿਹੜਾ ਚੰਗਾ ਕੰਮ ਕਰਦਾ ਸਿਆਸੀ ਆਗੂ, ਉਹ ਕਿਸੇ ਵੀ ਜਮਾਤ 'ਚ ਹੋ ਸਕਦਾ, ਉਹਦੀ ਸ਼ਲਾਘਾ ਕਰਨੀ ਬਣਦੀ ਹੈ। ਸੋ ਇਸ ਤਰ੍ਹਾਂ 117 ਦੇ ਦੋ ਉੱਪਰ 115 ਦੇ ਮੂੰਹ ਤੋਂ ਸੱਪ ਹੀ ਸੁੰਘ ਗਿਆ। ਕਿਉਂ ਨਹੀਂ ਬੋਲਦੇ? ਉਹ ਬੋਲਣਾ ਚਾਹੀਦਾ, ਉਹਨਾਂ ਨੂੰ ਗੱਲ ਕਰਨੀ ਚਾਹੀਦੀ ਹੈ। ਆਉਣ ਵਾਲੇ ਸਮੇਂ ਦੇ ਵਿੱਚ ਉਹ ਗੱਲ ਹੋਊਗੀ ਜਿਹੜਾ ਸ਼ੇਰ ਭਗਵੰਤ ਮਾਨ ਬੋਲਦੇ ਹੁੰਦੇ ਸੀ ਕਿ ਪਿੱਪਲ ਦੇ ਪੱਤੇ ਵੇ ਕਾਹਦੀ ਖੜ ਲਾਈਏ, ਝੜ ਗਏ ਪੁਰਾਣੇ ਰੁੱਤ ਨਵੇਂ ਦੇ ਨਵੇਂ ਆਉਣਗੇ। ਪੁਰਾਣੇ ਤਾਂ ਝੜਦੇ ਹੀ ਰਹਿੰਦੇ ਆ ਨਾ। ਜੇ ਪੱਤੇ ਝੜਨ ਦੀ ਗੱਲ ਹੋਈ ਹੈ, ਚਲੇ ਤਾਂ ਸਭ ਨੇ ਜਾਣਾ। ਸਮਝਣ ਵਾਲੀ ਗੱਲ ਤਾਂ ਰਜਿੰਦਰ ਸਿੰਘ ਇਹੀ ਆ ਕਿ ਚਲੇ ਸਭ ਨੇ ਜਾਣਾ ਹੈ, ਜੀਵਨ ਇੱਕ ਵਾਰ ਮਿਲਿਆ ਹੈ। ਉਸ ਜੀਵਨ ਦੇ ਵਿੱਚ ਤੁਸੀਂ ਕਰਕੇ ਕੀ ਜਾਂਦੇ ਹੋ, ਜਿਉਂ ਕੇ ਕਿਵੇਂ ਜਾਂਦੇ ਹੋ ਉਸ ਜੀਵਨ ਨੂੰ, ਉਹ ਮਾਇਨੇ ਰੱਖਦਾ ਹੈ। ਤੁਸੀਂ ਕਿਹੜੇ ਅਹੁਦਿਆਂ 'ਤੇ ਬੈਠ ਕੇ ਜਾਂਦੇ ਹੋ, ਇਹ ਚੀਜ਼ਾਂ ਮਾਇਨੇ ਨਹੀਂ ਰੱਖਦੀਆਂ। 5 ਵਾਰ ਦਾ ਬਣਿਆ ਹੋਇਆ ਮੁੱਖ ਮੰਤਰੀ ਲੋਕਾਂ ਦੇ ਨੱਕੋਂ ਮੂੰਹੋਂ ਲੈ ਗਿਆ ਨਾ, ਅਦਾਲਤਾਂ ਦੇ ਵਿੱਚ ਤਰੀਕਾਂ ਭੁਗਤਦਾ ਫਿਰਦਾ, ਉਹਦੇ ਤਾਂ ਮਾਇਨੇ ਨਹੀਂ ਰੱਖਦੇ। ਫਿਰ ਉਹ ਰੌਲਾ ਤਾਂ ਕਿਰਦਾਰ ਦਾ ਆ ਗਿਆ ਨਾ। ਤੁਸੀਂ ਜੀਵਨ ਨੂੰ ਜਿਉਂ ਕੇ ਕਿਸ ਢੰਗ ਨਾਲ ਜਾਂਦੇ ਹੋ, ਉਹ ਚੀਜ਼ ਮਾਇਨੇ ਰੱਖਦਾ ਹੈ, ਉਹ ਚੀਜ਼ ਮਾਇਨੇ ਰੱਖਦੀ ਹੈ। ਸੋ ਇੱਕ ਮੁਕਤਾ ਸਭ ਨੂੰ ਇਕੱਠੇ ਹੋਣ ਦੀ ਲੋੜ, ਇੱਕ ਪਲੇਟਫਾਰਮ 'ਤੇ ਸਭ ਨੂੰ, ਪੰਜਾਬੀਆਂ ਨੂੰ। ਮੈਂ ਇਕੱਲੇ ਸਿੱਖਾਂ ਦੀ ਗੱਲ ਨਾ ਕਰਾਂ, ਇਕੱਲੇ ਸਿੱਖਾਂ ਦੀ ਗੱਲ ਨਹੀਂ ਹੈਗੀ, ਇਹ ਸਮੁੱਚੇ ਪੰਜਾਬ ਦੀ ਗੱਲ ਹੈ, ਸਮੁੱਚੇ ਪੰਜਾਬੀ ਭਾਈਚਾਰੇ ਦੀ ਗੱਲ ਹੈ। ਹਮਲਾ ਜੇ ਸਿੱਖਾਂ ਤੇ ਹੋ ਰਿਹਾ, ਟਾਰਗੇਟ ਜੇ ਸਿੱਖਾਂ ਨੂੰ ਕੀਤਾ ਜਾ ਰਿਹਾ, ਤਾਂ ਪੰਜਾਬ ਦੇ ਹਿੰਦੂ ਵੀ ਨਾਲ ਖੜੇ ਆ, ਕੋਈ ਵੱਖ ਨਹੀਂ ਹੈਗੇ ਹਿੰਦੂ, ਜੇ ਤੁਸੀਂ ਸੋਚੋ। ਪਰ ਇਹ ਸਿਆਸਤਦਾਨ ਇਹ ਦਿਖਾ ਕੇ ਕਿ ਹਿੰਦੂਆਂ ਨੂੰ ਖਤਰਾ ਹੈ ਪੰਜਾਬ 'ਚ,
ਜਾਂ ਮੁਲਕ ਦੇ ਵਿੱਚ ਇਹ ਵੋਟਾਂ ਫੁੰਡਣੀਆਂ ਚਾਹੁੰਦੇ ਆ। ਹੋਰ ਥਾਵਾਂ ਤੇ ਤੁਹਾਡਾ ਇਹ ਦਾਅ ਤੇ ਹਥਿਆਰ ਚੱਲ ਜੂ, ਪੰਜਾਬ 'ਚ ਨਹੀਂ ਚੱਲਣਾ। ਪੰਜਾਬ ਦੇ ਲੋਕ ਅਵੇਅਰ ਨੇ। ਬਿਲਕੁਲ। ਤਾਂ ਪੰਜਾਬ ਦੀ ਹੀ ਗੱਲ ਹੋ ਰਹੀ ਆ ਤਾਂ ਇਸ ਦੇ ਨਾਲ ਹੀ ਇੱਕ ਖਬਰ ਬੜੀ ਵੱਡੀ ਸੁਰਖੀਆਂ ਬਣੀ ਨਜ਼ਰ ਆਈ ਕਿ ਰਾਹੁਲ ਗਾਂਧੀ ਨੂੰ 2 ਸਾਲ ਦੀ ਸਜ਼ਾ ਸੁਣਾ ਦਿੱਤੀ ਗਈ ਤੇ 30 ਦਿਨ ਦੀ ਜ਼ਮਾਨਤ ਮਿਲ ਗਈ, ਕਿਉਂਕਿ ਸਾਬਕਾ ਕਾਂਗਰਸੀ ਕਹਾਂਗੇ ਅਸੀਂ ਕਾਂਗਰਸ ਦੇ ਨਾਲ ਜੁੜੇ ਹੋਏ ਰਹੇ ਨੇ ਕਮਲਜੀਤ ਬਰਾੜ। ਤਾਂ ਇਹਦੇ ਤੇ ਵੀ ਥੋੜ੍ਹਾ ਜਿਹਾ ਸਪਸ਼ਟੀਕਰਨ ਲੈ ਲਈਏ। ਭਾਰਤ ਜੋੜੋ ਯਾਤਰਾ ਪੰਜਾਬ ਵਿੱਚੋਂ ਦੀ ਹੋ ਕੇ ਵੀ ਗੁਜ਼ਰੀ ਆ। ਰਾਹੁਲ ਗਾਂਧੀ ਹੋਰਾਂ ਨੂੰ ਵੀ ਕਾਫੀ ਜਿਹੜੀ ਕਿ ਇੱਕ ਸਾਹਮਣਾ ਕਰਨਾ ਪੈ ਰਿਹਾ। 2 ਸਾਲ ਦੀ ਸਜ਼ਾ ਸੁਣਾ ਦਿੱਤੀ ਗਈ, ਪਰ ਰਾਹੁਲ ਗਾਂਧੀ ਜੀ ਹੋਰੇ ਕਹਿੰਦੇ ਕਿ ਅਸੀਂ ਸੱਚ ਬੋਲਿਆ ਤੇ ਸੱਚ ਹੀ ਬੋਲਾਂਗੇ। ਚਲੋ ਵੈਸੇ ਮੈਂ ਉਸ ਜਮਾਤ ਦਾ ਹਿੱਸਾ ਨਹੀਂ ਅੱਜ ਕੱਲ੍ਹ, ਪਰ ਇੱਕ ਇਹ ਗੱਲ ਮੈਨੂੰ ਉਹਦੀ ਚੰਗੀ ਲੱਗੀ ਕਿ ਇਹ ਕਹਿੰਦੇ ਸੀ ਮਾफ़ੀ ਮੰਗ ਲਵੇ। ਉਹ ਕਹਿੰਦਾ ਮੈਂ ਮਾफ़ੀ ਮੰਗ ਜਾਵਾਂ ਮੈਂ ਸਾਵਰਕਰ ਨਹੀਂ, ਜਿਹਦੀਆਂ ਇਹ ਉਦਾਹਰਨਾਂ ਦਿੰਦੇ ਆ ਨਾ ਕਿ ਵੀਰ ਸਾਵਰਕਰ ਆ ਬਹੁਤ ਮਹਾਨ ਸੀ, ਜਿਹਨੇ ਅੰਗਰੇਜ਼ਾਂ ਤੋਂ ਮਾਫੀਆਂ ਮੰਗੀਆਂ ਸੀ, ਜਿਹੜਾ ਅੰਗਰੇਜ਼ਾਂ ਦਾ ਵਾਅਦਾ ਮੁਆਫ ਗਵਾਹ ਬਣਿਆ ਸੀ। ਸਾਡੇ ਵਾਸਤੇ ਤਾਂ ਕਾਲੇ ਪਾਣੀ ਦੀਆਂ ਜੇਲ੍ਹਾਂ ਸੀ ਸਿੱਖਾਂ ਵਾਸਤੇ, ਤੇ ਉੱਥੋਂ ਬੈਠਾ ਚਿੱਠੀਆਂ ਕੌਣ ਲਿਖ ਰਿਹਾ ਸੀ? ਜਿਹਨੂੰ ਇਹ RSS ਵਾਲੇ ਆਪ ਦਾ ਸਭ ਤੋਂ ਵੱਡਾ ਆਗੂ ਮੰਨਦੇ ਆ, ਸਾਵਰਕਰ। ਅੱਛਾ, ਹੁਣ ਮੋਹਨ ਭਾਗਵਤ ਵਰਗਿਆਂ ਨੇ ਗੱਲ ਕੀਤੀ ਆ ਭਗਵੇਂ ਕਰਨ ਦੀ, ਉਹਨਾਂ ਨੇ ਹਿੰਦੂ ਰਾਸ਼ਟਰ ਦੀ ਗੱਲ ਕੀਤੀ ਆ, ਹੋਈ ਕੋਈ ਕਾਰਵਾਈ? ਲੱਗਿਆ ਜੋ ਆਪਾਂ ਕਿਸੇ ਤੇ? ਅਮਿਤ ਸ਼ਾਹ ਗੱਲ ਕਰਦਾ ਹੈ, ਉਹਦੇ ਤੇ ਲੱਗਿਆ ਜੋ ਆਪਾਂ? ਹੋਈ ਕੋਈ ਕਾਰਵਾਈ? ਇਹ ਜੋ ਆਪਾਂ ਜਾਂ NSA ਇਹ ਪੰਜਾਬ ਦੇ ਲੋਕਾਂ ਵਾਸਤੇ ਬਣਿਆ ਹੋਇਆ, ਪੰਜਾਬੀ ਪੁੱਤਾਂ ਵਾਸਤੇ ਬਣਿਆ ਹੋਇਆ ਨਾ। ਸੋ ਉਹ ਚੰਗੀ ਗੱਲ ਆ ਜੇ ਰਾਹੁਲ ਗਾਂਧੀ ਨੇ ਇਹਦਾ ਸਾਹਮਣਾ ਕਰਨ ਦੀ ਕੋਸ਼ਿਸ਼ ਕੀਤੀ। ਔਰ ਉਹਨੇ ਝੂਠ ਵੀ ਕੀ ਕਿਹਾ, ਜੇ ਤੁਸੀਂ 10-10 20 ਹਜ਼ਾਰ ਕਰੋੜ ਰੁਪਈਆ ਬਾਨੀਆਂ ਅਡਾਨੀਆਂ ਦਾ ਮਾਫ ਕਰਤਾ ਤੇ ਉਹ ਹੁਣ ਮੁਲਕ ਨੂੰ ਸਾਰਾ ਕੁਝ ਉਹਨਾਂ ਦੇ ਹੱਥ ਵਿੱਚ ਤੁਸੀਂ ਵੇਚ ਰਹੇ ਹੋ, ਤਾਂ ਉਹਨੇ ਇਹੀ ਕਿਹਾ ਸੀ ਕਿ ਚੌਕੀਦਾਰ ਚੋਰ ਆ। ਕਹਿੰਦੇ ਤਾਂ ਹੈਗੇ ਨੇ ਵੀ ਚੋਰਾਂ ਦਾ ਤੇ ਕੰਮ ਹੀ ਲੁੱਟਣਾ ਖੋਹਣਾ ਹੈ, ਲੁੱਟ ਲੈਣ ਪਹਿਰੇਦਾਰ ਤੇ ਜਿਉਂ ਕਿ ਕੀ ਕਰਨਾ। ਫਿਰ ਕਿਵੇਂ ਬਚਾਂਗੇ ਜਦੋਂ ਪਹਿਰੇਦਾਰ ਦੇਸ਼ ਨੂੰ ਲੁੱਟਣ ਲੱਗ ਗਏ? ਸੋ ਉਹਨਾਂ ਨੇ ਨਾਅਰਾ ਦਿੱਤਾ ਸੀ ਰਾਹੁਲ ਗਾਂਧੀ ਨੇ ਕਿ ਵੀ ਚੌਕੀਦਾਰ ਚੋਰ ਆ, ਤੇ ਉਹ ਨਾਅਰੇ ਦਾ ਕਰਕੇ ਵੀ ਚੋਰ ਕਿਉਂ ਕਿਹਾ ਗਿਆ ਚੌਕੀਦਾਰ ਨੂੰ, ਉਹਦੇ ਕਰਕੇ ਇਹ ਉਹਨਾਂ ਦੇ ਡੈਫਾਮੇਸ਼ਨ ਦਾ ਕੇਸ ਸੀ। ਕਿੰਨੀ ਜਲਦੀ ਉਹ 'ਤੇ ਕਾਰਵਾਈ ਹੋ ਗਈ। ਸਾਡੇ ਬੰਦੀ ਸਿੰਘ ਜੇਲ੍ਹਾਂ 'ਚ ਬੈਠੇ ਆ ਜਿਹੜੇ, ਉਹਨਾਂ ਦੇ ਕੇਸਾਂ ਦੀ ਸੁਣਵਾਈ ਨਹੀਂ। ਆ ਨਵੇਂ ਬੰਦੀ ਸਿੰਘ ਬਣਾਉਣ ਦੀ ਕੋਸ਼ਿਸ਼ ਆ, ਉਹਨਾਂ ਦੀਆਂ ਮਾਵਾਂ ਦੀਆਂ ਤਾਂ ਅੱਖਾਂ ਦੀ ਰੌਸ਼ਨੀ ਵੀ ਚਲੀ ਗਈ, ਜਿਹੜੇ ਪਹਿਲਾਂ ਅੰਦਰ ਜੇਲ੍ਹਾਂ 'ਚ ਬੈਠੇ ਤੇ ਹੁਣ ਨਵਿਆਂ ਨੂੰ ਉੱਥੇ ਬੰਦੀ ਸਿੰਘ ਬਣਾਉਣ ਦੀ ਕੋਸ਼ਿਸ਼ ਹੋ ਰਹੀ ਹੈ। ਇਹ ਸਬਕ ਸਿਖਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਤੁਸੀਂ ਮੁਲਕ ਲਈ ਕਿਉਂ ਲੜੇ ਜੀ, ਕਿਉਂ ਮੂਹਰੇ ਹੋ ਕੇ ਕੁਰਬਾਨੀਆਂ ਦਿੱਤੀਆਂ, ਤੁਹਾਡੇ ਨਾਲ ਤਾਂ ਐਂ ਹੋਣਾ ਚਾਹੀਦਾ ਸੀ। ਇਹ ਸਾਡੇ ਸਿਆਸੀ ਲੋਕਾਂ ਦੀ ਅਗਿਆਨਤਾ ਹੈ। ਸਿੱਖੋ ਸਿਆਸੀ ਵਾਰਸ ਚੁਣੋ, ਪੰਜਾਬੀ ਆਪਦੇ ਸਿਆਸੀ ਵਾਰਸ ਚੁਣੋ, ਆਪਦੇ ਸਿਆਸੀ ਵਾਰਸ ਲੱਭੋ ਪੰਜਾਬ ਦੀ ਮਿੱਟੀ 'ਚ। ਪੰਜਾਬ ਦੀ ਮਿੱਟੀ 'ਚ ਬਹੁਤ ਤੁਹਾਡੇ ਵਾਸਤੇ ਲੜਨ ਵਾਲੇ ਹਿੱਕਾਂ ਢਾਹ ਕੇ ਬੜੇ ਬੈਠੇ ਨੇ। ਸੋ ਸਿਆਸੀ ਵਾਰਸ ਲੱਭਣੇ ਚਾਹੀਦੇ ਆ। ਬੱਚਿਆਂ ਨੂੰ ਐਜੂਕੇਟ ਕਰਨਾ ਚਾਹੀਦਾ, ਬੱਚਿਆਂ ਨੂੰ ਐਜੂਕੇਸ਼ਨ ਦੇਣੀ ਚਾਹੀਦੀ ਆ। ਯਹੂਦੀਆਂ ਦਾ ਪੜ੍ਹੋ ਤੁਸੀਂ ਇਤਿਹਾਸ, ਯਹੂਦੀਆਂ ਤੋਂ ਸਬਕ ਸਿੱਖੋ। ਕਿਵੇਂ 43 ਲੱਖ ਯਹੂਦੀ ਮਾਰ ਕੇ ਉਹਨੇ ਸਾਡੇ ਨਾਲ ਹੋਇਆ। ਅਬਦਾਲੀ ਨੇ 35,000 ਜਦੋਂ ਸਿੱਖ ਮਾਰੇ ਤਾਂ ਉਹਨਾਂ ਨੂੰ ਇਹ ਕਹਿਤਾ ਸੀ ਕਿ ਹੋ ਸਕਦਾ ਵੀ ਸਿੱਖ ਖਤਮ ਹੀ ਕਰਤੇ ਆ ਮੈਂ। ਤੇ ਪਰ ਦੇਖੋ ਇੱਕ ਚੀਜ਼ ਸਮਝਣ ਵਾਲੀ ਆ, ਬਾਬਾ ਬੰਦਾ ਸਿੰਘ ਬਹਾਦਰ ਦਾ ਜਿਹੜਾ ਰਾਜ ਸੀਗਾ, ਸਿੱਖ ਰਾਜ ਦਾ ਜਿਹੜਾ ਮੁੱਢ ਬੰਨਿਆ ਉਹਨਾਂ ਨੇ, ਉਹ ਸਿਰਫ 6 ਸਾਲ ਦਾ ਰਾਜ ਸੀ, ਬਹੁਤ ਛੋਟਾ ਰਾਜ ਸੀ 6 ਸਾਲ ਦਾ। ਉਹ ਰਾਜ ਹਾਸਲ ਕਰਨ ਦੇ ਵਿੱਚੋਂ ਇੱਕ ਗੱਲ ਸਾਹਮਣੇ ਆ ਗਈ ਸੀ ਕਿ ਅਸੀਂ ਜਦੋਂ ਮਰਜ਼ੀ ਲੜ ਕੇ ਆਪਦਾ ਰਾਜ ਲੈ ਸਕਦੇ ਹਾਂ, ਸਾਡੇ 'ਚ ਇੰਨੀ ਸਮਰੱਥਾ ਹੈ, ਗੁਰੂ ਸਾਡੇ 'ਤੇ ਇੰਨਾ ਦਿਆਲ ਆ। ਉਸ 6 ਸਾਲ ਦੇ ਛੋਟੇ ਜਿਹੇ ਰਾਜ 'ਚੋਂ 40 ਸਾਲ ਦਾ ਮਹਾਰਾਜਾ ਰਣਜੀਤ ਸਿੰਘ ਦਾ ਰਾਜ ਨਿਕਲਿਆ। ਔਰ ਉਸ ਮਹਾਰਾਜਾ ਰਣਜੀਤ ਸਿੰਘ ਦੇ ਰਾਜ ਦੇ ਵਿੱਚ ਯੂਰਪ ਦੇ 80 ਜਨਰਲ ਵੈਨਤਰਾ ਵਰਗੇ ਕਰਿੰਦੇ ਸੀ, ਵਿਦੇਸ਼ੀ ਰਾਜ ਦੇ ਸਿੱਖ ਰਾਜ ਦੇ ਜਿਹੜੇ ਵਿਦੇਸ਼ੀ ਕਰਿੰਦੇ ਸੀ 80 ਸੀ। ਉਹਨਾਂ ਦੇ ਪਰਿਵਾਰ ਦੇਖੋ, ਉਹਨਾਂ ਦੇ ਬੱਚੇ ਦੇਖੋ, ਕਿਹੜੇ ਵੇਲਿਆਂ ਦੀ ਗੱਲ ਹੈ। ਅੱਜ ਗੱਲਾਂ ਕਰਦੇ ਆ ਨਾ ਭਗਵੰਤ ਮਾਨ ਹੁਣੀ ਵੀ ਗੋਰੇ ਸਾਡੇ ਕੰਮ ਕਰਨ ਆਉਣਗੇ, ਉਹ ਤਾਂ ਆ ਚੁੱਕੇ ਆ 18ਵੀਂ ਸਦੀ ਦੇ ਵਿੱਚ, 19ਵੀਂ ਸਦੀ ਦੇ ਵਿੱਚ ਸਾਡੇ ਇੱਥੇ ਕਿੰਨੇ ਆ ਚੁੱਕੇ ਆ ਉਹ। ਸੋ ਉਸ ਰਾਜ ਦੀ ਸੰਕਲਪ, ਉਸ ਰਾਜ ਦੀ ਕਾਮਨਾ, ਇੱਥੇ 40 ਵਰ੍ਹੇ ਦਾ ਮਹਾਰਾਜਾ ਰਣਜੀਤ ਸਿੰਘ ਰਾਜ ਕਰ ਗਿਆ ਤੇ ਉਸ ਤੋਂ ਬਾਅਦ 10 ਵਰ੍ਹੇ ਅੰਗਰੇਜ਼ਾਂ ਨੇ ਜ਼ਰੂਰਤ ਨਹੀਂ ਕੀਤੀ, ਅੰਗਰੇਜ਼ਾਂ ਦੀ ਹਿੰਮਤ ਨਹੀਂ ਪਈ ਵੀ ਲਾਹੌਰ ਦਰਬਾਰ ਤੇ ਆ ਸਕਣ। ਬਾਹਰੋਂ ਬੈਠ ਕੇ ਰਾਜ ਚਲਾਉਂਦੇ ਰਹੇ, ਕਲਕੱਤੇ ਬੈਠ ਕੇ, ਇੰਗਲੈਂਡ ਬੈਠ ਕੇ ਰਾਜ ਕਰਦੇ ਰਹੇ, ਉੱਥੇ ਆਉਣ ਦੀ ਹਿੰਮਤ ਨਹੀਂ ਪਈ। ਇਹ ਕਹਾਵਤ ਬਣ ਗਈ ਸੀ ਕਿ 40 ਸਾਲ ਮਹਾਰਾਜੇ ਨੇ ਰਾਜ ਕੀਤਾ ਤੇ 10 ਸਾਲ ਉਹਦੀ ਮੜੀ ਰਾਜ ਕਰਦੀ ਰਹੀ। ਸੋ 50 ਸਾਲਾ ਰਾਜ ਲੋਚਦੇ ਹਾਂ ਅਸੀਂ। ਅੱਜ ਵੀ ਤਾਂ ਰਾਜੇ ਪੰਜਾਬ ਦੇ ਸਿੱਖ ਹੀ ਬਣਦੇ ਆ। ਇਹ ਵੱਖਰੀ ਗੱਲ ਹੈ ਕਿ ਉਹਨਾਂ ਦੇ ਅੰਦਰ ਉਹ ਭਾਵਨਾ ਨਹੀਂ ਹੈਗੀ ਕਿ ਸਾਰਿਆਂ ਨੂੰ ਨਾਲ ਲੈ ਕੇ ਚੱਲਣ। ਅੱਜ ਉਹ ਸਿੱਖਾਂ ਤੋਂ ਹੀ ਸਿੱਖਾਂ ਨੂੰ ਖਤਰਾ ਹੋਇਆ ਖੜਾ ਹੈ। ਸਿੱਖਾਂ ਦੇ ਘਰੇ ਜਿਹੜੇ ਮੈਂ 4-5 ਡੋਗਰਿਆਂ ਦੀ ਗੱਲ ਕੀਤੀ ਨਾ, ਗਦਾਰਾਂ ਦੀ, ਆਹ ਚੌਂ ਦਾ ਨਾਂ ਲਿਆ ਮੈਂ, ਉਹ ਚਾਰੇ ਸਿੱਖਾਂ ਦੇ ਘਰੇ ਜੰਮ ਕੇ ਸਿੱਖਾਂ ਦੇ ਵੈਰੀ ਬਣੇ ਬੈਠੇ ਆ। ਔਰ ਉਹ ਮਹਾਰਾਜਾ ਰਣਜੀਤ ਸਿੰਘ ਦੇ ਰਾਜ ਦੇ ਵਿੱਚ ਦੀਵਾਨ ਚੰਦ ਜੀ ਪੰਡਤ ਜੀ ਸੀਗੇ, ਸਾਡੇ ਵਜ਼ੀਰ ਸੀਗੇ। ਫਕੀਰ ਅਜੀਜ਼ੁਦੀਨ ਮੁਸਲਮਾਨ ਸੀ, ਉਹ ਵਜ਼ੀਰ ਸੀ। ਅੱਜ ਵੀ ਤਾਂ ਹਿੰਦੂ ਤੇ ਮੁਸਲਮਾਨ ਵਜ਼ੀਰ ਬਣਦੇ ਆ ਇਸ ਰਾਜ ਦੇ ਵਿੱਚ, ਪੰਜਾਬ ਦੇ ਵਿੱਚ। ਪਰ ਗੱਲ ਸਿਰਫ ਇੰਨੀ ਆ ਕਿ ਅੰਦਰ ਭਾਵਨਾ ਨਹੀਂ ਹੈਗੀ ਕਿ ਅਸੀਂ ਰਲ ਕੇ ਚੱਲਣਾ, ਅਸੀਂ ਇਹਨੂੰ ਖੁਸ਼ਹਾਲ ਬਣਾਉਣਾ, ਸਿਰਫ ਲੁੱਟਣ ਦੀ ਭਾਵਨਾ ਹੈ।
ਸੋ ਜਦੋਂ ਲੋਕਾਂ ਦੀ ਭਾਵਨਾ ਖਤਮ ਹੋ ਜੂਗੀ ਉਦੋਂ ਪੰਜਾਬ ਤਰੱਕੀ ਵੀ ਕਰੂਗਾ। ਆਖਰ ਦੇ ਵਿੱਚ ਪੁੱਛਾਂਗੇ ਕਿ ਕਮਲਜੀਤ ਸਿੰਘ ਬਰਾੜ ਨੇ ਇੰਨੀ ਬੇਬਾਕੀ ਦੇ ਨਾਲ ਬੋਲਿਆ, ਜੇਕਰ ਇਹ ਇੰਟਰਵਿਊ ਸੁਣ ਕੇ ਕਿਸੇ ਨੇ ਆ ਕੇ ਕਾਰਵਾਈ ਕਰਨ ਦੀ ਕੋਸ਼ਿਸ਼ ਕਰੀ ਫਿਰ ਕਮਲਜੀਤ ਬਰਾੜ ਕੀ ਕਰੂ? ਪ੍ਰਵਾਹ ਨਹੀਂ ਕਿਸੇ ਕੇਰੀ ਬਾਤ ਸੱਚੇ ਨਾ, ਉਸ ਪ੍ਰਮਾਤਮਾ ਤੋਂ ਬਿਨਾ ਕਿਸੇ ਦੀ ਪ੍ਰਵਾਹ ਨਾ ਕਦੇ ਕੀਤੀ ਹੈ ਤੇ ਨਾ ਕਰਨੀ ਹੈ। ਸੱਚ ਬੋਲਿਆ ਤੇ ਸੱਚ ਬੋਲਦੇ ਰਹਾਂਗੇ, ਬੇਸ਼ੱਕ ਕਿਸੇ ਨੂੰ ਚੁੱਭਦਾ ਰਹੇ। ਇਹ ਗੱਲਾਂ ਮੈਂ ਕੋਈ ਝੂਠੀਆਂ ਗੱਲਾਂ ਨਹੀਂ ਕੀਤੀਆਂ, ਜੋ ਸੱਚ ਆ, ਜੋ ਅਸਲ ਤਸਵੀਰ ਆ ਪੰਜਾਬ ਦੀ, ਮੈਂ ਉਹ ਲਿਆਂਦੀ ਆ ਸਾਹਮਣੇ। ਕੋਈ ਗੱਲ ਨਹੀਂ, ਜੇ ਕੋਈ ਕਾਰਵਾਈ ਵੀ ਹੋਊਗੀ ਤਾਂ ਵੀ ਖਿੜੇ ਮੱਥੇ ਪ੍ਰਵਾਨ ਕਰਾਂਗੇ, ਫਿਰ ਦਿਖਾਵਾਂਗੇ ਸਰਕਾਰ ਨੂੰ, ਜਿਹੜਾ ਕਾਰਵਾਈ ਕਰੂਗਾ ਉਹਨੂੰ ਵੀ ਦੱਸਾਂਗੇ। ਜੇ ਅਸੀਂ ਚੁੱਪ ਬਹਿਣਾ ਜਾਣਦੇ ਹਾਂ, ਅਸੀਂ ਭਿੜਨਾ ਵੀ ਜਾਣਦੇ ਹਾਂ। ਅਸੀਂ ਵੇਖ ਰਹੇ ਹਾਂ ਸਰਕਾਰ ਦੇ ਵਰਤਾਰੇ ਨੂੰ, ਸਰਕਾਰ ਹੋਰ ਕਿੰਨਾ ਕੁ ਗਿਰਦੀ ਆ, ਕਿੱਥੋਂ ਤੱਕ ਡਿੱਗਦੀ ਆ, ਲੈਵਲ ਕਿੰਨਾ ਕੁ ਜਾਂਦਾ ਇਹਨਾਂ ਦਾ ਥੱਲੇ ਤੱਕ। ਸੋ ਦੇਖੋ ਜਿਹੜਾ ਜਦੋਂ ਕਹਿੰਦੇ ਆ ਵੀ ਸ਼ੇਰ ਦਾ ਜਿਹੜਾ ਇਤਿਹਾਸ ਹੈ ਨਾ, ਉਹ ਬਹੁਤਾਤ ਗਿਣਤੀ ਵਿੱਚ ਸ਼ਿਕਾਰੀ ਲਿਖਦੇ ਆ ਜੀ, ਤੇ ਪਰ ਜਦੋਂ ਸ਼ੇਰ ਆਪਦਾ ਇਤਿਹਾਸ ਲਿਖਦਾ ਹੈ ਨਾ, ਉਹ ਕਈ ਪੀੜ੍ਹੀਆਂ ਤੱਕ ਯਾਦ ਰਹਿੰਦਾ ਹੈ। ਸੋ ਇਹੋ ਜਿਹਾ ਇਤਿਹਾਸ ਲਿਖਣਗੇ ਸਿੱਖ ਪੰਜਾਬ ਦਾ, ਲਿਖਦੇ ਆਏ ਆ। ਸਾਡੇ ਕੋਲ ਬੜੀ ਵੱਡੀ ਵਿਰਾਸਤ ਆ ਸਾਡੇ ਪੁਰਖਿਆਂ ਦੀ, ਡਰ ਹੈ ਨਹੀਂ ਕਿਸੇ ਗੱਲ ਦਾ। ਅਸੀਂ ਪੰਜਾਬ ਨੂੰ ਘੁੱਗ ਵਸਦਾ, ਖੁਸ਼ਹਾਲ ਵਸਦਾ ਵੇਖਣਾ ਚਾਹੁੰਦੇ ਹਾਂ। ਉਹਦੇ ਲਈ ਕੋਈ ਕੀਮਤ ਤਾਰਨੀ ਪਵੇ, ਸਾਡੇ ਪੁਰਖੇ ਤਾਰਦੇ ਆਏ ਆ। ਜੇ ਸਾਨੂੰ ਵੀ ਤਾਰਨੀ ਪਈ ਤਾਂ ਖਿੜੇ ਮੱਥੇ ਕਬੂਲ ਕਰਾਂਗੇ, ਕੋਈ ਸ਼ਿਕਵਾ ਨਹੀਂ ਕਰਾਂਗੇ ਕਿਸੇ ਨਾਲ, ਲੜਾਂਗੇ ਭਿੜਾਂਗੇ, ਕੋਈ ਗੱਲ ਨਹੀਂ ਅਸੀਂ ਜੀ। ਬਿਲਕੁਲ, ਤਾਂ ਅਸੀਂ ਬਹੁਤ ਬਹੁਤ ਧੰਨਵਾਦ ਕਰਾਂਗੇ। ਸਾਡੇ ਨਾਲ ਕਮਲਜੀਤ ਸਿੰਘ ਬਰਾੜ ਮੌਜੂਦ ਸਨ। ਤਾਂ ਜਿਹੜੀ ਕਿ ਇੰਟਰਵਿਊ ਹੋਈ ਆ, ਇੱਕ ਵਿਸ਼ੇਸ਼ ਤੇ ਬੇਹੱਦ ਖਾਸ ਆ, ਕਿਉਂਕਿ ਇਸ ਦੇ ਵਿੱਚ ਮੌਜੂਦਾ ਹਾਲਾਤਾਂ ਦੀ ਗੱਲ ਕਰੀ ਗਈ ਆ। ਉਹ ਬੇਸ਼ੱਕ ਸੁਖਪਾਲ ਸਿੰਘ ਖਹਿਰਾ ਦੀ ਸ਼ਿਕਾਇਤ ਦੀ ਗੱਲ ਹੋਵੇ, ਬੇਸ਼ੱਕ ਰਾਹੁਲ ਗਾਂਧੀ ਨੂੰ 2 ਸਾਲ ਸਜ਼ਾ ਕਰਨ ਦੀ ਗੱਲ ਹੋਵੇ, ਤੇ ਬੇਸ਼ੱਕ ਪੰਜਾਬ ਦੇ ਹੋਰ ਜਿਹੜੇ ਬਣ ਰਹੇ ਹਾਲਾਤਾਂ ਦੀ ਗੱਲ ਹੋਵੇ। ਤਾਂ ਤੁਸੀਂ ਜੁੜੇ ਰਹਿਣਾ ਇੰਡੋਜ਼ ਟੀਵੀ ਦੇ ਨਾਲ। ਮੇਰੇ ਸਹਿਯੋਗੀ ਸਾਥੀ ਕੁਲਦੀਪ ਦੇ ਨਾਲ ਮੈਨੂੰ ਹਰਜਿੰਦਰ ਸਿੰਘ ਢਿੱਲੋਂ ਨੂੰ ਦਿਓ ਜੀ ਇਜਾਜ਼ਤ। ਧੰਨਵਾਦ। ਇਹ ਮੰਦਭਾਗੀ ਗੱਲ ਹੈ ਵੀ ਪੰਜਾਬ ਦੀ ਜਵਾਨੀ ਨੂੰ ਜਿੱਥੇ ਰੁਜ਼ਗਾਰ ਦੇਣ ਦੀ ਗੱਲ ਹੋ ਰਹੀ ਸੀ, ਉੱਥੇ ਅੱਜ ਜੇ ਕੋਈ ਮਾਪੇ 20-30 ਲੱਖ ਰੁਪਈਆ ਵਿਆਜ ਤੇ ਫੜ ਕੇ ਜੀ ਆਪਣੇ ਬੱਚਿਆਂ ਨੂੰ ਬਾਹਰ ਭੇਜਣਾ ਚਾਹੁੰਦੇ ਆ, ਤਾਂ ਉਹਨਾਂ ਨੂੰ ਵੀ ਵੀਜ਼ੇ ਰਿਜੈਕਟ ਹੋਣ ਲੱਗ ਗਏ ਆ, ਕਿਉਂਕਿ ਇਸ ਤਰੀਕੇ ਦੇ ਨਾਲ ਪੰਜਾਬੀਆਂ ਦਾ ਅਕਸ ਖਰਾਬ ਹੋ ਰਿਹਾ ਹੈ। ਸੋ ਇਹ ਬਹੁਤ ਜ਼ਿਆਦਾ ਮੰਦਭਾਗੀ ਗੱਲ ਹੈ, ਸਬਕ ਸਿੱਖਣ ਦੀ ਲੋੜ ਹੈ ਇਸ ਗੱਲ ਤੋਂ। ਤੇ ਮੇਰੀ ਇਹ ਬੇਨਤੀ ਆ, ਜਿਹੜੇ ਬਾਹਰਲੇ ਮੁਲਕ 'ਚ ਵੀ ਸਾਡੇ ਭਰਾ, ਸਿੱਖ ਭਰਾ ਪ੍ਰਦਰਸ਼ਨ ਕਰ ਰਹੇ ਆ ਨਾ, ਸਿੱਖੋ ਤੁਸੀਂ ਪੀੜਤ ਹੋ ਯਾਰ, ਤੁਸੀਂ ਪੀੜਤ ਹੋ, ਤੁਸੀਂ ਦਿਖਾਓ ਅਸੀਂ ਪੀੜਤ ਹਾਂ। ਪੀੜਤ ਹੋ ਕੇ ਇਸ ਤਰੀਕੇ ਨਾਲ ਪ੍ਰਦਰਸ਼ਨ ਕਰੋ ਕਿ ਲੋਕ ਤੁਹਾਡੀ ਪੀੜਾ ਨੂੰ ਸਮਝਣ, ਤੁਹਾਡੇ ਦਰਦ ਨੂੰ ਸਮਝਣ। ਤੁਹਾਡੇ ਦਰਦ ਨੂੰ ਜੇ ਸਮਝਣਗੇ ਤਾਂ ਫਿਰ ਉਹਦੀ ਦਵਾਈ ਮਿਲੂਗੀ। ਭਗਤ ਸਿੰਘ ਬੰਬ ਸੁੱਟਣ ਦਾ ਨਾਂ ਭਗਤ ਸਿੰਘ ਨਹੀਂ, ਬੰਬ ਸੁੱਟ ਕੇ ਉੱਥੇ ਖੜੇ ਰਹਿਣ ਦਾ ਨਾਂ ਭਗਤ ਸਿੰਘ ਹੈ। ਬਸੰਤੀ ਪੱਗ ਬੰਨ੍ਹ ਲੈਣਾ ਭਗਤ ਸਿੰਘ ਨਹੀਂ, ਦਿਲ ਦਾ ਬਸੰਤੀ ਹੋ ਜਾਣਾ ਭਗਤ ਸਿੰਘ ਹੈ। ਸੋ ਜੇ ਜਿਨ੍ਹਾਂ ਲੋਕਾਂ ਨੇ ਇਹ ਸਰਕਾਰ ਭਗਤ ਸਿੰਘ ਦਾ ਨਾਮ ਲੈ ਕੇ ਬਣਾਈ ਹੈ, ਤਾਂ ਮਤਲਬ ਇਹ ਥੋੜ੍ਹੀ ਆ ਵੀ ਉਹ ਭਗਤ ਸਿੰਘ ਹੋ ਗਏ ਜਾਂ ਉਹਦੇ ਦਿਖਾਏ ਰਸਤੇ 'ਤੇ ਚੱਲਣਗੇ। ਇਹ ਸਰਕਾਰ ਨੇ ਜਵਾਨੀ ਨੂੰ ਭਰਮਾਉਣ ਵਾਸਤੇ ਕਹਿ ਸਕਦੇ ਹਾਂ ਨਾਅਰਾ ਵਰਤਿਆ, ਭਗਤ ਸਿੰਘ ਦਾ ਨਾਮ ਲਿਆ ਜੀ, ਤੇ ਸ਼ਹੀਦ ਭਗਤ ਸਿੰਘ ਦੇ ਪਿੰਡ ਤੋਂ ਸਹੁੰ ਚੁੱਕ ਸਮਾਗਮ ਕੀਤਾ। ਤੇ ਕੱਲ੍ਹ ਸ਼ਹੀਦ ਭਗਤ ਸਿੰਘ ਦਾ ਸ਼ਹੀਦੀ ਦਿਹਾੜਾ ਲੰਘ ਕੇ ਗਿਆ, ਸ਼ਹੀਦ ਭਗਤ ਸਿੰਘ, ਸ਼ਹੀਦ ਰਾਜਗੁਰੂ, ਸ਼ਹੀਦ ਸੁਖਦੇਵ ਦਾ। ਤੇ ਕਿੱਥੇ ਕਿਉਂ ਨਹੀਂ ਗਈ ਉੱਥੇ ਸਰਕਾਰ? ਭਗਵੰਤ ਮਾਨ ਕਿਉਂ ਨਹੀਂ ਉੱਥੇ ਗਿਆ? ਕਿਉਂਕਿ ਮਕਸਦ ਪੂਰਾ ਹੋ ਗਿਆ। ਉਹਦਾ ਨਾਂ ਲੈ ਕੇ ਪੰਜਾਬ ਦੀ ਜਵਾਨੀ ਨੂੰ ਪਿੱਛੇ ਲਾਉਣਾ ਸੀ ਤੇ ਪੰਜਾਬ ਦੀ ਜਵਾਨੀ ਦਾ ਘਾਣ ਕਰਨਾ ਸ਼ੁਰੂ ਕਰਤਾ। ਕਿੱਥੇ ਪੰਜਾਬ ਦੀ ਜਵਾਨੀ ਨੂੰ ਬਚਾਉਣਾ ਸੀ। ਔਰ ਬੰਬ ਨਾਲ ਕਿਸੇ ਨੂੰ ਮਾਰ ਦੇਣਾ ਭਗਤ ਸਿੰਘ ਥੋੜ੍ਹੀ ਹੁੰਦਾ, ਵਿਚਾਰਾਂ ਨਾਲ ਵਾਰ ਕਰਨਾ ਭਗਤ ਸਿੰਘ ਹੁੰਦਾ ਜੀ। ਬਿਲਕੁਲ। ਸੋ ਇਹ ਤਾਂ ਸਾਡੇ ਨੌਜਵਾਨਾਂ ਦੇ ਉੱਤੇ ਐਸੇ ਬੰਬ ਸਿੱਟ ਰਹੇ ਆ, ਇਹੋ ਜਿਹਾ ਉਹਨਾਂ ਦੀ ਕਿਰਦਾਰ ਕੁਸ਼ੀ ਹੋ ਰਹੀ ਹੈ ਕਿ ਦੂਜਿਆਂ ਮੁਲਕਾਂ ਦੇ ਵਿੱਚ ਵੀ ਦੇਖੋ। ਖਾਸ ਤੌਰ 'ਤੇ ਗੱਲ ਕਿ ਸਾਡੇ ਜਿਹੜੇ ਪੁੱਤ ਮੀਡੀਆ ਵਾਲੇ ਆ, ਜਿਹਨਾਂ ਨੂੰ ਅਸੀਂ ਆਪਦੇ ਪੰਜਾਬ ਦੇ ਪੁੱਤ ਕਹਿੰਦੇ ਸੀ, ਜਿੱਥੇ ਪੰਜਾਬ ਦਾ ਮੀਡੀਆ ਗਿਣਤੀ ਦੇ ਬੰਦਿਆਂ ਨੂੰ ਛੱਡ ਕੇ, ਹੁਣ ਤੁਸੀਂ ਆਪ ਹੀ ਹਿਸਾਬ ਲਾ ਲਓ ਕਿ ਕਿੰਨਾਂ ਦੇ ਅਕਾਊਂਟ ਚੱਲਦੇ ਆ, ਕਿੰਨਾਂ ਦੇ ਘਰਾਂ 'ਚ ਰੇਡਾਂ ਪੈ ਰਹੀਆਂ। ਕਿਉਂ ਪੈ ਰਹੀਆਂ? ਕਿਉਂਕਿ ਉਹ ਗੱਲ ਵੀ ਨਹੀਂ ਕਰ ਸਕਦੇ। ਬਿਲਕੁਲ। ਰਾਈਟ, ਜਿਹੜਾ ਸਾਡਾ ਰਾਈਟ ਆਫ ਸਪੀਕ ਜਿਹਨੂੰ ਕਹਿੰਦੇ ਆ ਅਸੀਂ ਬੋਲਣ ਦਾ ਅਧਿਕਾਰ ਆ ਸਾਡਾ, ਉਹਦੇ 'ਤੇ ਡਾਕਾ ਪੈ ਰਿਹਾ ਹੈ। ਸਾਡੇ ਅਧਿਕਾਰਾਂ ਨੂੰ ਹਰ ਇੱਕ ਤਰ੍ਹਾਂ ਦੇ ਅਧਿਕਾਰ, ਜੇ ਅਸੀਂ ਪਹਿਲਾਂ ਗੱਲ ਕੀਤੀ ਕੁਦਰਤੀ ਸਾਧਨਾਂ ਦੇ ਉੱਤੇ, ਕੁਦਰਤੀ ਸਰੋਤਾਂ ਦੇ ਡਾਕੇ ਵੱਜ ਰਹੇ ਆ, ਚਾਹੇ ਪਾਣੀ ਆ, ਆਬੋ ਹਵਾ ਹੈ, ਤੇ ਜਿਹੜੇ ਸਾਡੇ ਆਹ ਬੋਲਣ ਦੇ ਅਧਿਕਾਰ ਉਹ ਵੀ ਤਾਂ ਖੋਹੇ ਜਾ ਰਹੇ ਆ ਨਾ। ਬਿਲਕੁਲ। ਇੱਕ ਕਿਹਦਾ ਸੰਕਲਪ ਆ, ਕਿਹਦੀ ਸਰਕਾਰ ਆ ਇਹ? ਕਿਹੋ ਜਿਹੇ ਲੋਕ ਸੀ ਜਿਹੜੇ ਬੋਲਣ ਨਹੀਂ ਦਿੰਦੇ ਸੀਗੇ? ਅੰਗਰੇਜ਼ ਸੀ ਨਾ, ਤਾਂ ਉਹਨਾਂ ਨੇ ਉਸ ਵੇਲੇ ਉਹ ਆਪਦਾ ਹਥਿਆਰ ਚਲਾਇਆ। ਤੇ ਹੁਣ ਇਹ RSS ਦੀ ਪੰਜਾਬ ਵਾਲੀ ਸਰਕਾਰ, ਪੀ ਟੀਮ RSS ਦੀ, ਉਹ ਸਾਨੂੰ ਬੋਲਣ ਤੋਂ ਰੋਕ ਰਹੀ ਹੈ। ਸੋ ਇਹ ਵੀ ਸਮਝਣਾ ਪਊਗਾ ਇਹਨਾਂ ਸਰਕਾਰਾਂ ਨੂੰ ਕਿ ਅਬਦਾਲੀਆਂ ਨੂੰ ਭਜਾਉਣ ਵਾਲੇ ਅਸੀਂ ਹਾਂ, ਬਿਲਕੁਲ, ਅੰਗਰੇਜ਼ਾਂ ਨੂੰ ਭਜਾਉਣ ਵਾਲੇ ਅਸੀਂ ਹਾਂ। ਸਾਡੇ ਨਾਲ ਇਹੋ ਜਿਹਾ ਵਤੀਰਾ ਠੀਕ ਨਹੀਂ। ਤੁਸੀਂ ਤਾਂ ਅੰਗਰੇਜ਼ਾਂ ਤੋਂ ਤੇ ਅਬਦਾਲੀਆਂ ਤੋਂ ਬਹੁਤ ਕਮਜ਼ੋਰ ਹੋ। ਤੁਹਾਡੀਆਂ ਤਾਂ ਜੜ੍ਹਾਂ ਧਰਤੀ ਦੇ ਉੱਪਰ ਹੀ ਪਈਆਂ ਨੇ। ਤੁਹਾਨੂੰ ਭਜਾਉਣ ਨੂੰ ਤਾਂ ਬਹੁਤਾ ਟਾਈਮ ਨਹੀਂ ਲੱਗਣਾ ਪੰਜਾਬੀਆਂ ਨੂੰ।
ਬਸ ਗੱਲ ਇੱਕ ਮੁੱਠਤਾ ਦੀ ਹੈ, ਪੰਜਾਬੀ ਸਮੇਂ ਦਾ ਇੰਤਜ਼ਾਰ ਕਰ ਰਹੇ ਆ। ਬਹੁਤ ਸਮਝਦਾਰ ਨੇ ਸਾਡੇ ਪੰਜਾਬ ਦੇ ਲੋਕ, ਸ਼ਾਂਤਮਈ ਤਰੀਕੇ ਦੇ ਨਾਲ, ਸ਼ਾਂਤਮਈ ਢੰਗ ਦੇ ਨਾਲ। ਹੁਣ ਤੁਸੀਂ ਇੱਕ ਚੀਜ਼ ਨੋਟ ਕੀਤੀ ਹੈ ਕਿ 2015 'ਚ ਜੋ ਬਾਈਬਲ ਕਲਾਂ ਦੇ ਵਿੱਚ ਵਾਪਰਿਆ ਸੀ, ਉਹਦਾ ਰਾਗ ਅਲਾਪਦਾ ਸੀ ਭਗਵੰਤ ਮਾਨ, ਹਮੇਸ਼ਾ ਉਹਦਾ ਰਾਗ ਅਲਾਪਦਾ ਸੀ। ਤੇ ਹੁਣ ਹਰੀਕੇ ਹੈੱਡ ਤੇ ਕੀ ਹੋਇਆ ਹੈ? ਪੁਲ ਦੇ ਉੱਤੇ ਵੀ ਤਾਂ ਸ਼ਾਂਤਮਈ ਨਾਮ ਜਪਦੀਆਂ ਸੰਗਤਾਂ ਧਰਨਾ ਦੇ ਰਹੀਆਂ ਸੀ, ਉਹ ਕਿਵੇਂ ਚੁਕਾਇਆ ਗਿਆ? ਉੱਥੇ ਦੀ ਗੱਲ ਹੁੰਦੀ ਹੈ, ਜੇ ਕੋਟਕਪੂਰਾ ਚੌਂਕ ਦੀ ਗੱਲ ਹੁੰਦੀ ਆ ਵੀ ਸ਼ਾਂਤਮਈ ਧਰਨਾ ਦੇ ਰਹੀਆਂ, ਗੁਰਬਾਣੀ ਪੜ੍ਹ ਰਹੀਆਂ, ਨਾਮ ਜਪ ਰਹੀਆਂ ਸੰਗਤਾਂ, ਤੇ ਬਾਦਲਾਂ ਨੇ ਹਮਲਾ ਕਰਵਾਇਆ, ਤੇ ਹੁਣ ਕਿਉਂ ਨਹੀਂ ਕਾਰਵਾਈ ਹੋ ਰਹੀ? ਇਹਦੀ ਗੱਲ ਭਗਵੰਤ ਮਾਨ ਉੱਚੀ ਉੱਚੀ ਬੋਲਦਾ ਸੀ, ਜਾਂ ਉਹਦੇ ਕਰਿੰਦੇ ਜਿਹੜੇ ਨਾਲ ਦੇ ਐਮਐਲਏ ਮੰਤਰੀ ਬੋਲਦੇ ਸੀ ਕਿ ਕਾਰਵਾਈ ਹੋਣੀ ਚਾਹੀਦੀ ਹੈ ਬਾਦਲਾਂ ਤੇ। ਚਲੋ ਚੰਗੀ ਗੱਲ ਸੀ, ਅਸੀਂ ਤਾਂ ਆਪ ਮੰਗਦੇ ਸਾਰੇ, ਪਰ ਹੁਣ ਕਿਉਂ ਨਹੀਂ ਕਾਰਵਾਈ ਹੋ ਰਹੀ? ਉਹਦੇ ਵਿੱਚ ਨਾਮ ਜਪਦੀਆਂ ਸੰਗਤਾਂ ਦੇ ਉੱਤੇ ਹੀ ਗੋਲੀ ਚੱਲੀ ਸੀ ਨਾ, ਨਾਮ ਜਪਦੀਆਂ ਸੰਗਤਾਂ ਦੇ ਉੱਤੇ ਹੀ ਅਥਰੂ ਗੈਸ ਦੇ ਗੋਲੇ ਚਲਾਏ ਸੀ ਨਾ। ਤੇ ਇੱਥੇ ਦੀ ਤਾਂ ਵੀਡੀਓ ਹੁਣ ਆਪਣੇ ਜਨਤਕ ਹੋਈਆਂ ਕਿੰਨੀਆਂ, ਸੰਗਤਾਂ ਨਾਮ ਜਪ ਰਹੀਆਂ, ਉਹਨਾਂ ਦੇ ਉੱਤੇ ਅਥਰੂ ਗੈਸ ਦੇ ਗੋਲੇ, ਉਹਨਾਂ ਦੇ ਉੱਤੇ ਡਾਂਗਾਂ ਸੁੱਟੀਆਂ, ਉਹਨਾਂ ਦੀਆਂ ਗੱਡੀਆਂ ਭੰਨੀਆਂ ਗਈਆਂ। ਤੇ ਹੁਣ ਕਿ ਉਹ ਜਿਹੜੇ ਹੁਣ ਉਦੋਂ ਵਾਲਾ ਫੈਸਲਾ ਆਇਆ ਏ, 4-5 ਅਫਸਰਾਂ ਤੇ ਗਾਜ ਡਿੱਗੀ ਆ, ਤੇ ਹੁਣ ਵਾਲੇ ਅਫਸਰਾਂ ਤੇ ਕਿਉਂ ਨਹੀਂ ਕਾਰਵਾਈ ਹੋ ਰਹੀ ਬਈ? ਹੁਣ ਵੀ ਤਾਂ ਨਾਲ ਦੀ ਨਾਲ ਕਾਰਵਾਈ ਹੋਣੀ ਚਾਹੀਦੀ ਹੈ। ਜੇ ਅਸੀਂ ਦੂਜਿਆਂ ਤੇ ਕਾਰਵਾਈ ਦੀ ਮੰਗ ਕਰਦੇ ਹਾਂ ਤੇ ਕੀ ਅਸੀਂ ਵੀ ਉਸੇ ਰਸਤੇ ਤੁਰਨਾ ਹੈ ਜੀ? ਤੇ ਇਹ ਸਰਕਾਰ ਉਹੀ ਬਾਦਲਾਂ ਦੇ ਰਾਹ ਤੇ ਚੱਲਣ ਵਾਲੀ ਸਰਕਾਰ ਆ, ਕਿਉਂਕਿ ਉਹੀ ਲੋਕ ਚਲਾ ਰਹੇ ਨੇ। ਆਰਐਸਐਸ ਬਾਦਲਾਂ ਨੂੰ ਆਪਰੇਟ ਕਰਦੀ ਸੀ, ਆਰਐਸਐਸ ਭਗਵੰਤ ਮਾਨ ਨੂੰ ਆਪਰੇਟ ਕਰ ਰਹੀ ਹੈ, ਕੇਜਰੀਵਾਲ ਨੂੰ ਆਪਰੇਟ ਕਰ ਰਹੀ ਹੈ। ਸੋ ਇਹ ਲੋਕਾਂ ਨੂੰ ਹੁਣ ਲੋਕਾਂ ਦੇ ਸਾਹਮਣੇ ਤਾਂ ਸਬੂਤ ਹੀ ਆ ਗਿਆ ਨਾ। ਜੇ ਅਸੀਂ ਰਾਜਸੀ ਲੋਕ ਕਹਿੰਦੇ ਸੀ, ਅਸੀਂ ਮੈਂ ਸਿਆਸੀ ਜਮਾਤ ਦਾ ਹਿੱਸਾ ਸੀ, ਜੇ ਅਸੀਂ ਕਹਿੰਦੇ ਸੀ ਕਿ ਆਰਐਸਐਸ ਦੀ ਬੀ ਟੀਮ ਆ, ਤਾਂ ਇਹ ਸੋਚਿਆ ਜਾਂਦਾ ਸੀ ਕਿ ਯਾਰ ਖੌਰੇ ਵਿਰੋਧੀ ਆ, ਤੇ ਪਰ ਅੱਜ ਤਾਂ ਸਾਬਤ ਹੀ ਹੋ ਗਿਆ। ਸੋ ਪੰਜਾਬ ਦੀ ਜਵਾਨੀ ਨੂੰ ਰਲ ਮਿਲ ਕੇ ਸਾਰੇ ਸਿਆਸੀ ਲੋਕ ਇਕੱਠੇ ਹੋਵੋ, ਰਲ ਮਿਲ ਕੇ ਬਚਾਈਏ ਜੀ। ਪੰਜਾਬ ਦੇ ਹਾਲਾਤ ਆ ਜਿਹੜੇ ਉਹ ਇਹ ਦਿਖਾਏ ਜਾ ਰਹੇ ਨੇ ਕਿ ਕਿਤੇ ਵਿਗੜ ਗਏ ਨੇ, ਜਾਂ 84 ਦਾ ਮਾਹੌਲ ਆ ਜਿਹੜਾ ਉਹ ਸਿਰਜਿਆ ਜਾ ਰਿਹਾ। ਅਜਿਹੀਆਂ ਗੱਲਾਂ ਕਿ ਜਿਹੜੀਆਂ ਸਾਹਮਣੇ ਆ ਰਹੀਆਂ ਨੇ, ਇਹਦਾ ਜਿਉਂਦਾ ਜਾਗਦਾ ਸਬੂਤ ਇਹ ਗੱਲ ਆ ਕਿ 1984 ਵਿੱਚ ਜੋ ਕੁਝ ਸਿੱਖਾਂ ਨਾਲ ਦਿੱਲੀ ਦੇ ਵਿੱਚ ਹੋਇਆ, ਸਿੱਖਾਂ ਦਾ ਵਹਿਸ਼ੀਆਂ ਤਰੀਕੇ ਨਾਲ ਕਤਲੇਆਮ ਹੋਇਆ, ਇੱਕ ਫਿਰਕੇ ਦਾ ਕਤਲੇਆਮ ਹੋਇਆ, ਇੱਕ ਧਰਮ ਨੂੰ ਟਾਰਗੇਟ ਬਣਾ ਕੇ ਕਤਲ ਕੀਤਾ ਗਿਆ। ਜੇਲ੍ਹ ਦੇ ਵਿੱਚੋਂ ਇੱਕ ਗੈਂਗਸਟਰ ਦੀ ਇੰਟਰਵਿਊ ਹੋਈ ਹੈ, ਕੋਈ ਕਿੰਤੂ ਪਰੰਤੂ ਨਹੀਂ, ਕੋਈ ਜਾਂਚ ਨਹੀਂ, ਕੋਈ ਉਸ ਪੱਤਰਕਾਰ ਨੂੰ ਨਹੀਂ ਪੁੱਛ ਰਿਹਾ। ਦੂਜੇ ਪਾਸੇ ਪੰਜਾਬ ਦੇ ਉਹ ਪੁੱਤ ਜਿਹੜੇ ਪੰਜਾਬ ਲਈ ਫਿਕਰਮੰਦ ਨੇ, ਜਾਂ ਪੰਜਾਬ ਦੀ ਸਹੀ ਤਸਵੀਰ ਸਾਹਮਣੇ ਲੈ ਕੇ ਆਉਂਦੇ ਨੇ, ਤਾਂ ਸਰਕਾਰਾਂ ਉਹਨਾਂ ਤੇ ਕਾਰਵਾਈ ਕਰਦੀਆਂ, ਚਾਹੇ ਉਹ ਸਾਡੀਆਂ ਧੀਆਂ ਹੀ ਹੋਣ ਪੰਜਾਬ ਦੀਆਂ। ਤੁਸੀਂ ਬਈ ਇੰਟਰਵਿਊ ਦੀ ਗੱਲ ਕਰੀ, ਜੇਲ੍ਹ ਦੇ ਵਿੱਚੋਂ ਇੰਟਰਵਿਊ ਹੋ ਜਾਣਾ। ਲਾਰੈਂਸ ਬਿਸ਼ਨੋਈ ਦੇ ਵੱਲੋਂ ਇੱਕ ਵੱਡੇ ਬਿਆਨ ਦੇ ਦਿੱਤੇ ਜਾਣੀ ਕਿ ਸਲਮਾਨ ਖਾਨ ਸਾਡੇ ਨਿਸ਼ਾਨੇ 'ਤੇ, ਜੇਕਰ ਉਹ ਮਾਫੀ ਨਹੀਂ ਮੰਗਦਾ ਤਾਂ ਸਿੱਧੂ ਮੂਸੇਵਾਲੇ ਦੀ ਵੀ ਉਸ ਦੇ ਵੱਲੋਂ ਜ਼ਿੰਮੇਵਾਰੀ ਲਈ ਹੈ। ਇਸ ਨੂੰ ਕਿਵੇਂ ਦੇਖਦੇ ਹੋ ਕਿ ਇੱਕ ਬੰਦਾ ਕਤਲ ਕਰਨ ਦੇ ਬਾਵਜੂਦ ਵੀ ਰਾਸ਼ਟਰਵਾਦੀ ਬਣਿਆ ਬੈਠਾ ਹੈ, ਤੇ ਜਿਨ੍ਹਾਂ ਨੇ ਰਾਸ਼ਟਰ ਨੂੰ ਬਚਾਇਆ ਹੈ, ਜਿਨ੍ਹਾਂ ਨੇ ਕੁਰਬਾਨੀਆਂ ਸਭ ਤੋਂ ਵੱਧ ਦਿੱਤੀਆਂ ਇਸ ਰਾਸ਼ਟਰ ਨੂੰ ਬਚਾਉਣ ਲਈ, ਤੇ ਉਹਨਾਂ ਨੂੰ ਬੇਗਾਨਗੀ ਦਾ ਅਹਿਸਾਸ ਕਰਾਇਆ ਜਾ ਰਿਹਾ ਇਸ ਮੁਲਕ 'ਚ। ਜਿਹੜੇ ਕਹਿੰਦੇ ਸੀ ਅਸੀਂ ਪੰਜਾਬ ਦੀ ਜਵਾਨੀ ਨੂੰ ਬਾਹਰਲੇ ਮੁਲਕਾਂ 'ਚੋਂ ਵਾਪਸ ਲੈ ਕੇ ਆਵਾਂਗੇ, ਅਸੀਂ ਨਹੀਂ ਬਾਹਰ ਜਾਣ ਦੇਵਾਂਗੇ, ਉਹ ਰਾਜਨੀਤਿਕ ਲੋਕ ਪੰਜਾਬ ਦੀ ਜਵਾਨੀ ਨੂੰ ਜੇਲ੍ਹਾਂ 'ਚ ਧੱਕ ਰਹੇ। ਹੁਣ ਤੁਸੀਂ ਦਿਖਾਈ ਜਾਂਦੇ ਹੋ ਕਿ ਇੱਕ ਸਿੱਖ ਨੌਜਵਾਨ ਭਗੌੜਾ ਹੋ ਗਿਆ, ਹਾਂ, ਇੱਕ ਧਰਮ ਦਾ ਪ੍ਰਚਾਰ ਕਰਨ ਵਾਲਾ ਭਗੌੜਾ ਤੁਹਾਡੀਆਂ ਨਜ਼ਰਾਂ 'ਚ, ਜੇਲ੍ਹ 'ਚ ਬੈਠਾ ਕਤਲ ਕਰਨ ਵਾਲਾ ਉਹ ਤੁਹਾਡੀਆਂ ਨਜ਼ਰਾਂ 'ਚ ਰਾਸ਼ਟਰਵਾਦੀ। ਨੈਸ਼ਨਲ ਸਿਕਿਉਰਿਟੀ ਐਕਟ ਨੂੰ ਕਿੱਥੇ ਖਤਰਾ ਹੋਇਆ? ਨੈਸ਼ਨਲ ਸਿਕਿਉਰਿਟੀ ਐਕਟ ਲੱਗਣਾ ਚਾਹੀਦਾ ਉਸ ਪੱਤਰਕਾਰ ਦੇ ਜਿਹੜਾ ਜੇਲ੍ਹ 'ਚ ਬੈਠੇ ਗੈਂਗਸਟਰ ਦੀ ਇੰਟਰਵਿਊ ਕਰ ਰਿਹਾ। ਕੋਈ ਕਾਰਵਾਈ, ਕੋਈ ਪੁੱਛ ਪੜਤਾਲ ਹੋਈ ਆ? ਉਹਨਾਂ ਨੂੰ ਪੁੱਛਿਆ ਵੀ ਨਹੀਂ ਗਿਆ। ਤੇ ਡੀਜੀਪੀ ਪੰਜਾਬ ਸਾਹਿਬ ਨੇ ਇੱਕ ਦਿਨ ਤਸਵੀਰਾਂ ਸਾਂਝੀਆਂ ਕੀਤੀਆਂ, ਜਦੋਂ ਇਹ ਸਵਾਲ ਉੱਠਿਆ, ਮੁੱਦਾ ਉੱਠਿਆ ਕਿ ਤਾਂ ਉਹ ਤਸਵੀਰਾਂ ਆ ਗਈਆਂ, ਤੇ ਜਿਹੜੀਆਂ ਟੀ-ਸ਼ਰਟ ਨਾਲ, ਜਿਹੜੇ ਕੱਪੜਿਆਂ ਨਾਲ ਉਹ ਤਸਵੀਰਾਂ ਸੀ, ਉਹਨਾਂ ਤਸਵੀਰਾਂ ਦੇ ਵਿੱਚ ਦੂਜਾ ਐਪੀਸੋਡ ਆ ਗਿਆ ਉਹਦੀ ਇੰਟਰਵਿਊ ਦਾ। ਪੰਜਾਬ ਪੁਲਿਸ ਜਿੱਥੇ ਵੱਡੇ ਵੱਡੇ ਦਾਅਵੇ ਕਰ ਰਹੀ ਆ, ਜਿਵੇਂ ਪਿਛਲੇ ਦਿਨ ਆਈਜੀ ਗਿੱਲ ਸਾਹਿਬ ਦੇ ਵੱਲੋਂ ਕਿਹਾ ਗਿਆ ਕਿ ਅਸੀਂ ਪੂਰੀ ਕੋਸ਼ਿਸ਼ ਕਰ ਰਹੇ ਹਾਂ ਕਿ ਪੰਜਾਬ ਦਾ ਮਾਹੌਲ ਆ ਜਿਹੜਾ ਸ਼ਾਂਤ ਰਹੇ, ਤੇ ਭਗਵੰਤ ਮਾਨ ਦੇ ਵੱਲੋਂ ਵੀ, ਪੰਜਾਬ ਦੇ ਮੁੱਖ ਮੰਤਰੀ ਦੇ ਵੱਲੋਂ ਵੀ ਭਾਸ਼ਣ ਦਿੰਦੇ ਹੋਏ ਕਿਹਾ ਗਿਆ ਕਿ ਮੈਂ ਪੰਜਾਬੀਆਂ ਦਾ ਧੰਨਵਾਦ ਕਰਦਾ, ਹਾਲਾਂਕਿ ਉਹ ਭਾਸ਼ਣ ਹਿੰਦੀ ਦੇ ਵਿੱਚ ਸੀਗਾ। ਸ਼ਾਂਤੀ ਭੰਗ ਕਰ ਕੌਣ ਰਿਹਾ ਹੈ? ਘੁੱਗ ਵਸਦਾ ਪੰਜਾਬ ਨੂੰ ਵਸਣ ਦਿਓ। ਸ਼ਾਂਤੀ ਭੰਗ ਕਰਨ ਵਾਲਿਆਂ ਦੀਆਂ ਤੁਸੀਂ ਇੰਟਰਵਿਊ ਕਰਾ ਰਹੇ, ਜਿਨ੍ਹਾਂ ਨੇ ਜਵਾਨ ਪੁੱਤ ਮਾਰਤੇ ਸਾਡੇ, ਉਹ ਇਨਸਾਫ ਮੰਗ ਰਹੇ। 9 ਮਹੀਨੇ 11 ਮਹੀਨੇ ਹੋ ਗਏ ਆ, ਤਾਂ ਉਹਨਾਂ ਨੂੰ ਹਜੇ ਤੱਕ ਇਨਸਾਫ ਨਹੀਂ ਦਿੱਤਾ ਤੁਸੀਂ। ਤੇ ਸ਼ਰੇਆਮ ਉਹੀ ਬੰਦੇ ਜਿਨ੍ਹਾਂ ਨੇ ਜ਼ਿੰਮੇਵਾਰੀ ਲਈ ਹੈ ਕਤਲ ਦੀ, ਉਹ ਬੰਦੇ ਸ਼ਰੇਆਮ ਗਾਂ ਹੋਰ ਧਮਕੀਆਂ ਦੇ ਰਹੇ ਆ। ਸੋ ਪੰਜਾਬੀਅਤ ਨੂੰ ਪਿਆਰ ਕਰਨ ਵਾਲੇ ਸਾਰੇ ਦਰਸ਼ਕਾਂ ਦਾ ਮੈਂ ਹਰਜਿੰਦਰ ਸਿੰਘ ਢਿੱਲੋਂ ਨਿੱਘਾ ਸਵਾਗਤ ਕਰਦਾ। ਜੇਕਰ ਅਸੀਂ ਗੱਲ ਕਰੀਏ ਪੰਜਾਬ ਦੀ, ਤਾਂ ਪੰਜਾਬ ਦੇ ਹਾਲਾਤ ਪਿਛਲੇ ਦਿਨਾਂ ਤੋਂ ਮੀਡੀਆ ਦੇ ਵੱਡੇ ਅਦਾਰੇ, ਸਿਆਸੀ ਰਾਜਨੀਤਿਕ ਲੀਡਰ ਤੇ ਮੌਜੂਦਾ ਸਰਕਾਰ ਬੜਾ ਕੁਛ ਦਿਖਾਉਂਦੀ ਨਜ਼ਰ ਆ ਰਹੀ ਆ ਪੰਜਾਬ ਦੇ ਹਾਲਾਤਾਂ ਦੇ ਬਾਰੇ। ਹਰ ਇੱਕ ਪਾਸੇ ਚਰਚਾ ਇੱਕੋ ਆ ਕਿ ਅੰਮ੍ਰਿਤਪਾਲ ਸਿੰਘ ਫਰਾਰ ਆ, ਅੰਮ੍ਰਿਤਪਾਲ ਸਿੰਘ ਨਜ਼ਰ ਨਹੀਂ ਆ ਰਿਹਾ। ਪਰ ਉੱਥੇ ਹੀ ਚੱਲਦਿਆਂ ਜੇਕਰ ਅਸੀਂ ਗੱਲ ਕਰੀਏ 2015 ਦੇ ਵਿੱਚ ਸ਼੍ਰੀ ਗੁਰੂ ਗ੍ਰੰਥ ਸਾਹਿਬ ਦੀ ਹੋਈ ਬੇਅਦਬੀ ਤੇ ਕੋਟਕਪੂਰਾ ਦੇ ਵਿੱਚ
ਚੱਲੀਆਂ ਗੋਲੀਆਂ ਨੂੰ ਲੈ ਕੇ ਕੱਲ ਫਰੀਦਕੋਟ ਅਦਾਲਤ ਦੇ ਮੂਹਰੇ ਇੱਕ ਵੱਡਾ ਇਕੱਠ ਨਜ਼ਰ ਆਇਆ। ਉਹ ਇਕੱਠ ਆਖਰ ਸਾਬਤ ਕੀ ਕਰਨਾ ਚਾਹੁੰਦਾ ਸੀ, ਉਸ ਨੂੰ ਲੈ ਕੇ ਵੀ ਅਸੀਂ ਵਿਚਾਰ ਚਰਚਾ ਕਰਾਂਗੇ। ਤੇ ਇਸ ਦੇ ਨਾਲ ਹੀ ਰਾਹੁਲ ਗਾਂਧੀ ਨੂੰ 2 ਸਾਲ ਦੀ ਸਜ਼ਾ ਹੋ ਜਾਂਦੀ ਆ ਤੇ 30 ਦਿਨ ਦੀ ਜ਼ਮਾਨਤ ਮਿਲ ਜਾਂਦੀ ਹੈ, ਇਸ ਤੇ ਵੀ ਵਿਚਾਰ ਚਰਚਾ ਕਰਾਂਗੇ। ਤੇ ਇਸ ਦੇ ਨਾਲ ਹੀ ਜੇਕਰ ਅਸੀਂ ਗੱਲ ਕਰੀਏ ਤਾਂ ਸੁਖਪਾਲ ਸਿੰਘ ਖਹਿਰਾ ਦੀ ਵੀ ਜਿਹੜੀ ਕਿ ਸ਼ਿਕਾਇਤ ਕਰ ਦਿੱਤੀ ਜਾਂਦੀ ਹੈ। ਤਾਂ ਸਾਡੇ ਨਾਲ ਇਹਨਾਂ ਤਮਾਮ ਮੁੱਦਿਆਂ ਤੇ ਗੱਲ ਕਰਨ ਦੇ ਲਈ ਬਾਈ ਕਮਲਜੀਤ ਸਿੰਘ ਬਰਾੜ ਮੌਜੂਦ ਨੇ, ਤਾਂ ਅਸੀਂ ਇਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ। ਬਾਈ ਬਹੁਤ ਬਹੁਤ ਸਵਾਗਤ ਆ। ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਈ ਜਿਵੇਂ ਚਰਚਾ ਆਪਾਂ ਸ਼ੁਰੂ ਕਿੱਥੋਂ ਕਰੀਏ ਇਹੀ ਨਹੀਂ ਪਤਾ ਲੱਗ ਰਿਹਾ ਕਿ ਪੰਜਾਬ ਦੇ ਹਾਲਾਤ ਆ ਜਿਹੜੇ ਉਹ ਇਹ ਦਿਖਾਏ ਜਾ ਰਹੇ ਨੇ ਕਿ ਕਿਤੇ ਵਿਗੜ ਗਏ ਨੇ ਜਾਂ 84 ਦਾ ਮਾਹੌਲ ਆ ਜਿਹੜਾ ਉਹ ਸਿਰਜਿਆ ਜਾ ਰਿਹਾ। ਅਜਿਹੀਆਂ ਗੱਲਾਂ ਕਿ ਜਿਹੜੀਆਂ ਸਾਹਮਣੇ ਆ ਰਹੀਆਂ ਨੇ। ਰਾਜਨੀਤਿਕ ਗੰਧਲੇਪਣ ਦੀ ਨਿਸ਼ਾਨੀ ਆ। ਗੰਦੀ ਮਾਨਸਿਕਤਾ ਵਾਲੇ ਲੋਕ ਸਾਡੀ ਮੁਲਕ ਦੀ ਸੱਤਾ ਤੇ ਸਾਡੇ ਸੂਬੇ ਦੀ ਸੱਤਾ ਤੇ ਕਾਬਜ ਨੇ ਜੀ, ਤੇ ਉਹ ਸਾਡੀ ਭਾਈਚਾਰਕ ਸਾਂਝ ਤੋੜ ਰਹੇ ਆ। ਦਿਖਾਇਆ ਇਹ ਜਾ ਰਿਹਾ ਕਿ ਖੌਰੇ ਕੁਝ ਵਿਅਕਤੀ ਤੋੜ ਰਹੇ ਆ। ਭਾਈਚਾਰਕ ਸਾਂਝ ਸਾਡੀ ਟੁੱਟਣੀ ਨਹੀਂ, ਕਦੇ ਨਾ ਟੁੱਟੀ ਆ। ਕਿਉਂਕਿ ਇਹਦਾ ਜਿਉਂਦਾ ਜਾਗਦਾ ਸਬੂਤ ਇਹ ਗੱਲ ਆ ਕਿ 1984 ਵਿੱਚ ਜੋ ਕੁਝ ਸਿੱਖਾਂ ਨਾਲ ਦਿੱਲੀ ਦੇ ਵਿੱਚ ਹੋਇਆ, ਸਿੱਖਾਂ ਦਾ ਵਹਿਸ਼ੀਆਂ ਤਰੀਕੇ ਨਾਲ ਕਤਲੇਆਮ ਹੋਇਆ, ਇੱਕ ਫਿਰਕੇ ਦਾ ਕਤਲੇਆਮ ਹੋਇਆ, ਇੱਕ ਧਰਮ ਨੂੰ ਟਾਰਗੇਟ ਬਣਾ ਕੇ ਕਤਲ ਕੀਤਾ ਗਿਆ ਜੀ। ਉਹਦੇ ਬਾਵਜੂਦ ਵੀ ਪੰਜਾਬ ਦੇ ਵਿੱਚ, ਮੈਂ ਵੀ ਇੱਕ ਪਿੰਡ 'ਚ ਰਹਿਣਾ ਹੈ, ਮੇਰੇ ਪਿੰਡ ਦੇ ਵਿੱਚ 25-30 ਪਰਿਵਾਰ ਸਾਡੇ ਹਿੰਦੂ ਭਰਾ ਰਹਿੰਦੇ ਆ। ਕਿਸੇ ਪਿੰਡ ਦੇ ਵਿੱਚ ਜਾਂ ਕਿਸੇ ਪੰਜਾਬ ਦੇ ਕਿਸੇ ਕੋਨੇ ਦੇ ਵਿੱਚ ਵੀ ਕਿਸੇ ਹਿੰਦੂ ਭਰਾ ਨੂੰ ਖਤਰਾ ਮਹਿਸੂਸ ਨਹੀਂ ਹੋਇਆ ਜੀ, ਕਿਉਂਕਿ ਸਾਨੂੰ ਸਾਡੇ ਗੁਰੂ ਨੇ, ਅਸੀਂ ਰੋਜ਼ ਅਰਦਾਸ ਕਰਦੇ ਹਾਂ, ਸਰਬੱਤ ਦੇ ਭਲੇ ਦਾ ਸੰਕਲਪ ਦਿੱਤਾ ਹੋਇਆ। ਉਹ ਰਾਜਨੀਤਿਕ ਗੰਧਲੇਪਣ ਦੀ ਨਿਸ਼ਾਨੀ ਆ ਕਿ ਅੱਜ ਮੇਰੇ ਖਿਆਲ 'ਚ 10 ਦਿਨ ਹੋ ਗਏ ਆ, ਜੇਲ੍ਹ ਦੇ ਵਿੱਚੋਂ ਇੱਕ ਗੈਂਗਸਟਰ ਦੀ ਇੰਟਰਵਿਊ ਹੋਈ ਆ ਜੀ। ਕੋਈ ਕਿੰਤੂ ਪਰੰਤੂ ਨਹੀਂ, ਕੋਈ ਜਾਂਚ ਨਹੀਂ, ਕੋਈ ਉਸ ਪੱਤਰਕਾਰ ਨੂੰ ਨਹੀਂ ਪੁੱਛ ਰਿਹਾ। ਦੂਜੇ ਪਾਸੇ ਪੰਜਾਬ ਦੇ ਉਹ ਪੁੱਤ ਜਿਹੜੇ ਪੰਜਾਬ ਲਈ ਫਿਕਰਮੰਦ ਨੇ ਜਾਂ ਪੰਜਾਬ ਦੀ ਸਹੀ ਤਸਵੀਰ ਸਾਹਮਣੇ ਲੈ ਕੇ ਆਉਂਦੇ ਨੇ, ਤਾਂ ਸਰਕਾਰਾਂ ਉਹਨਾਂ 'ਤੇ ਕਾਰਵਾਈ ਕਰਦੀਆਂ, ਚਾਹੇ ਉਹ ਸਾਡੀਆਂ ਧੀਆਂ ਹੀ ਹੋਣ ਪੰਜਾਬ ਦੀਆਂ ਤੇ ਚਾਹੇ ਸਾਡੇ ਪੰਜਾਬ ਦੇ ਪੁੱਤ ਹੋਣ। ਉਹਨਾਂ ਨੂੰ ਡਰਾਇਆ ਧਮਕਾਇਆ ਜਾ ਰਿਹਾ, ਉਹਨਾਂ ਦੇ ਪੇਜ ਬੰਦ ਕੀਤੇ ਜਾ ਰਹੇ ਆ ਜਿਹੜੇ ਗੈਰਤਮੰਦ ਨੇ, ਤੇ ਜਿਹੜੇ ਬੇਗੈਰਤ ਨੇ ਉਹ ਸ਼ਰੇਆਮ ਉਹਨਾਂ ਦੇ ਕੰਟੈਂਟ ਚੱਲ ਰਹੇ ਆ। ਉਹ ਸਾਡੇ ਉਹਨਾਂ ਨੌਜਵਾਨਾਂ ਦੀ ਕਿਰਦਾਰਕੁਸ਼ੀ ਕਰਨ ਲੱਗੇ ਹੋਏ, ਸਾਡੇ ਹੀ ਪੰਜਾਬ ਦੇ ਪੁੱਤ ਹੋ ਕੇ, ਕਿਉਂਕਿ ਸ਼ੁਰੂ ਤੋਂ ਹੁੰਦਾ ਹੀ ਆਇਆ ਹੈ। ਤੁਸੀਂ ਬਈ ਇੰਟਰਵਿਊ ਦੀ ਗੱਲ ਕਰੀ, ਜੇਲ੍ਹ ਦੇ ਵਿੱਚੋਂ ਇੰਟਰਵਿਊ ਹੋ ਜਾਣਾ, ਲਾਰੈਂਸ ਬਿਸ਼ਨੋਈ ਦੇ ਵੱਲੋਂ ਇੱਕ ਵੱਡੇ ਬਿਆਨ ਦੇ ਦਿੱਤੇ ਜਾਣੇ ਕਿ ਸਲਮਾਨ ਖਾਨ ਸਾਡੇ ਨਿਸ਼ਾਨੇ 'ਤੇ, ਜੇਕਰ ਉਹ ਮਾਫੀ ਨਹੀਂ ਮੰਗਦਾ ਤਾਂ ਸਿੱਧੂ ਮੂਸੇਵਾਲੇ ਦੀ ਵੀ ਉਸ ਦੇ ਵੱਲੋਂ ਜ਼ਿੰਮੇਵਾਰੀ ਲਈ ਗਈ ਆ। ਇਸ ਨੂੰ ਕਿਵੇਂ ਦੇਖਦੇ ਹੋ? ਹੁਣ ਸਮਝਣ ਵਾਲੀ ਗੱਲ ਤਾਂ ਇਹੀ ਹੈ ਨਾ ਕਿ ਇੱਕ ਬੰਦਾ ਕਤਲ ਕਰਨ ਦੇ ਬਾਵਜੂਦ ਵੀ ਰਾਸ਼ਟਰਵਾਦੀ ਬਣਿਆ ਬੈਠਾ ਹੈ। ਉਹ ਕਹਿ ਰਿਹਾ ਕਿ ਮੈਂ ਰਾਸ਼ਟਰਵਾਦੀ, ਰਾਸ਼ਟਰ ਦਾ ਪ੍ਰੇਮੀ ਆ ਤੇ ਮੈਂ ਰਾਸ਼ਟਰਵਾਦੀ ਹਾਂ ਸੱਚਾ। ਤੇ ਜਿਨ੍ਹਾਂ ਨੇ ਰਾਸ਼ਟਰ ਨੂੰ ਬਚਾਇਆ ਹੈ, ਜਿਨ੍ਹਾਂ ਨੇ ਕੁਰਬਾਨੀਆਂ ਸਭ ਤੋਂ ਵੱਧ ਦਿੱਤੀਆਂ ਇਸ ਰਾਸ਼ਟਰ ਨੂੰ ਬਚਾਉਣ ਲਈ, ਤੇ ਉਹਨਾਂ ਨੂੰ ਬੇਗਾਨਗੀ ਦਾ ਅਹਿਸਾਸ ਕਰਾਇਆ ਜਾ ਰਿਹਾ ਇਸ ਮੁਲਕ 'ਚ। ਸੋ ਮੁਲਕ ਨੂੰ ਆਜ਼ਾਦ ਕਰਾਉਣ ਵਾਲੇ ਲੋਕਾਂ ਨੂੰ ਗੁਲਾਮੀ ਦਾ ਅਹਿਸਾਸ ਕਰਾਇਆ ਜਾ ਰਿਹਾ। ਇਹ ਸਮਝਣ ਵਾਲੀ ਗੱਲ ਹੈ, ਨਹੀਂ ਸੀ ਹੋਣਾ ਚਾਹੀਦਾ। ਪਹਿਲਾਂ ਵੀ ਕਈ ਮੁੱਖ ਮੰਤਰੀ ਆਏ ਆ, ਬਣੇ ਆ ਇਸ ਤਰ੍ਹਾਂ, ਤੇ ਭਗਵੰਤ ਮਾਨ ਵੀ ਉਸੇ ਰਸਤੇ 'ਤੇ ਤੁਰ ਪਿਆ। ਦੁੱਖ ਉਦੋਂ ਹੁੰਦਾ ਹੈ ਦਰਖਤ ਵੱਢੇ ਜਾਣ ਨੂੰ, ਦਰਖਤ ਨੂੰ ਦੁੱਖ ਨਹੀਂ ਹੁੰਦਾ ਕਿ ਵੱਢਿਆ ਤਾਂ ਜਾਣਾ ਹੀ ਆ, ਪਰ ਦੁੱਖ ਉਦੋਂ ਹੁੰਦਾ ਹੈ ਜਦੋਂ ਉਹ ਕੁਹਾੜੇ ਦੇ ਵਿੱਚ ਦਸਤਾ ਆਪਦੀ ਲੱਕੜ ਦਾ ਬਣਿਆ ਹੋਇਆ ਦੇਖਦਾ ਨਾ, ਤਾਂ ਤਕਲੀਫ ਉਦੋਂ ਹੁੰਦੀ ਹੈ। ਤਕਲੀਫ ਦੇ ਆ ਜਿਹੜੇ ਕਹਿੰਦੇ ਸੀ ਅਸੀਂ ਪੰਜਾਬ ਦੀ ਜਵਾਨੀ ਨੂੰ ਬਾਹਰਲੇ ਮੁਲਕਾਂ 'ਚੋਂ ਵਾਪਸ ਲੈ ਕੇ ਆਵਾਂਗੇ, ਅਸੀਂ ਨਹੀਂ ਬਾਹਰ ਜਾਣ ਦੇਵਾਂਗੇ, ਉਹ ਰਾਜਨੀਤਿਕ ਲੋਕ ਪੰਜਾਬ ਦੀ ਜਵਾਨੀ ਨੂੰ ਜੇਲ੍ਹਾਂ 'ਚ ਧੱਕ ਰਹੇ ਆ। ਕੀ ਸਬਕ ਸਿਖਾਉਣ ਦੀ ਕੋਸ਼ਿਸ਼ ਕਰ ਰਹੇ ਹੋ ਸਾਨੂੰ? ਕੀ ਕਹਿਣਾ ਚਾਹੁੰਦੇ ਹੋ ਤੁਸੀਂ ਕਿ ਅਸੀਂ ਆਵਾਜ਼ ਨਹੀਂ ਬੁਲੰਦ ਕਰ ਸਕਦੇ, ਸੱਚ ਨਹੀਂ ਬੋਲ ਸਕਦੇ? ਕੀ ਗੁਨਾਹ ਹੈ ਸਾਡੇ ਨੌਜਵਾਨਾਂ ਦਾ? ਕਿਸੇ ਨੂੰ ਅੰਮ੍ਰਿਤ ਛਕਾ ਦੇਣਾ ਇਹ ਗੁਨਾਹ ਹੈ? ਇਸ ਗੁਨਾਹ ਦੀ ਸਜ਼ਾ ਦਿੱਤੀ ਜਾ ਰਹੀ ਹੈ। ਜਿਹੜੀ ਕਾਰਵਾਈ ਕਰਨੀ ਬਣਦੀ ਆ, ਜਿਹੜੇ ਪਰਚੇ ਹੋਏ ਆ, 307 ਹੋਈ ਹੈ, ਚਲੋ 307 ਲੱਗੀ ਹੈ। ਵੈਸੇ ਤਾਂ 307 ਦਾ ਮਤਲਬ ਇਰਾਦਾ ਕਤਲ ਹੁੰਦਾ ਹੈ। ਕਿਹਦੇ ਕਤਲ ਕਰਨ ਦਾ ਇਰਾਦਾ ਸੀਗਾ ਇਹਨਾਂ ਦਾ? ਕਿਸੇ ਨੂੰ ਕਤਲ ਕੀਤਾ ਗਿਆ, ਕਿਸੇ ਨੂੰ ਧਮਕੀ ਦਿੱਤੀ ਗਈ, ਕਿਸੇ ਨੂੰ ਡਰਾਇਆ ਗਿਆ। ਜੇ ਤੁਸੀਂ ਕਿਸੇ ਹੱਕ ਮੰਗਦੇ ਨੂੰ ਵੀ ਇੱਕ ਅਪਰਾਧੀ ਬਣਾ ਕੇ ਪੇਸ਼ ਕਰਦੇ ਹੋ, ਕਿਰਦਾਰਕੁਸ਼ੀ, ਸਿੱਖਾਂ ਦੀ ਕਿਰਦਾਰਕੁਸ਼ੀ ਨਹੀਂ ਕਰ ਸਕਦੇ ਤੁਸੀਂ, ਜਿੰਨੀਆਂ ਮਰਜ਼ੀ ਕੋਸ਼ਿਸ਼ਾਂ ਕਰ ਲਓ। ਬਾਬਾ ਬੰਦਾ ਸਿੰਘ ਬਹਾਦਰ ਦੇ ਪੁੱਤਰਾਂ ਸੀ, ਬਾਬਾ ਦੀਪ ਸਿੰਘ ਦੇ ਪੁੱਤਰਾਂ ਸੀ, ਜਰਨੈਲ ਹਰੀ ਸਿੰਘ ਨਲੂਏ ਦੇ ਵਾਰਸਾਂ ਸੀ। ਸਾਡੀ ਕਿਰਦਾਰਕੁਸ਼ੀ ਕਿਵੇਂ ਕਰ ਲਓਗੇ? ਸਾਡੇ ਤਾਂ ਪੁਰਖਿਆਂ ਦਾ ਕਿਰਦਾਰ ਹੀ ਬਹੁਤ ਉੱਚਾ ਤੇ ਸੁੱਚਾ ਹੈ। ਹੁਣ ਤੁਸੀਂ ਦਿਖਾਈ ਜਾਂਦੇ ਹੋ ਕਿ ਇੱਕ ਸਿੱਖ ਨੌਜਵਾਨ ਭਗੌੜਾ ਹੋ ਗਿਆ। ਹਾਂ, ਇੱਕ ਧਰਮ ਦਾ ਪ੍ਰਚਾਰ ਕਰਨ ਵਾਲਾ ਭਗੌੜਾ ਤੁਹਾਡੀਆਂ ਨਜ਼ਰਾਂ 'ਚ, ਜੇਲ੍ਹ 'ਚ ਬੈਠਾ ਕਤਲ ਕਰਨ ਵਾਲਾ ਉਹ ਤੁਹਾਡੀਆਂ ਨਜ਼ਰਾਂ 'ਚ ਰਾਸ਼ਟਰਵਾਦੀ ਆ। ਦੋਹਰੇ ਮਾਪਦੰਡ ਕਾਹਤੋਂ ਆ? ਸਾਰਿਆਂ ਲਈ ਕਾਨੂੰਨ ਸਾਰਿਆਂ ਲਈ ਬਰਾਬਰ ਹੋਣਾ ਚਾਹੀਦਾ। ਅਸੀਂ ਤਾਂ ਬੰਦੀ ਸਿੰਘਾਂ ਦੀ ਰਿਹਾਈ ਲਈ ਲੜ ਰਹੇ ਹਾਂ, ਤੁਸੀਂ ਸਾਡੇ ਹੋਰ ਹੀ ਨੌਜਵਾਨ ਬੰਦੀ ਬਣਾ ਲਏ। ਇਹਦਾ ਮਤਲਬ ਸਾਡੀ ਕੌਮ ਨੂੰ ਇਸੇ ਕੰਮ ਲਈ ਬਿਠਾਇਆ ਹੋਇਆ। ਜੇ ਸਾਡੀ ਕੌਮ ਦੇ ਹਿੱਸੇ ਕੀ ਆਇਆ ਹੈ? ਲੰਗਰ ਲਾਉਣਾ, ਕੁਰਬਾਨੀਆਂ ਦੇਣੀਆਂ, ਮੁਲਕ ਲਈ ਲੜਨਾ।
ਕਿ ਸਾਰਾ ਕੁਝ ਅਸੀਂ ਉਹ ਕਰਨਾ ਇਹ? ਫਿਰ ਜੇ ਅਸੀਂ ਮੁਲਕ ਲਈ ਲੜਦੇ ਹਾਂ ਤੇ ਆਪਦੇ ਵੱਖਰੇ ਮੁਲਕ ਦੀ ਮੰਗ ਕਰਨ ਵਾਲਿਆਂ ਨੂੰ ਤੁਸੀਂ ਜੇਲ੍ਹਾਂ 'ਚ ਸਿੱਟੀ ਜਾਂਦੇ ਹੋ। ਕੀ NSA ਦਾ ਮਤਲਬ ਬਣਿਆ? ਨੈਸ਼ਨਲ ਸਿਕਿਉਰਿਟੀ ਐਕਟ ਨੂੰ ਕਿੱਥੇ ਖਤਰਾ ਹੋਇਆ? ਨੈਸ਼ਨਲ ਸਿਕਿਉਰਿਟੀ ਐਕਟ ਲੱਗਣਾ ਚਾਹੀਦਾ ਉਸ ਪੱਤਰਕਾਰ ਤੇ ਜਿਹੜਾ ਜੇਲ੍ਹ 'ਚ ਬੈਠੇ ਗੈਂਗਸਟਰ ਦੀ ਇੰਟਰਵਿਊ ਕਰ ਰਿਹਾ। ਕੋਈ ਕਾਰਵਾਈ, ਕੋਈ ਪੁੱਛ ਪੜਤਾਲ ਹੋਈ ਆ? ਉਹਨਾਂ ਨੂੰ ਪੁੱਛਿਆ ਵੀ ਨਹੀਂ ਗਿਆ। ਤੇ ਉਸ ਗੈਂਗਸਟਰ 'ਤੇ ਹੋਣਾ ਚਾਹੀਦਾ ਕਿ ਕਾਕਾ ਤੇਰੇ ਕੋਲ ਫੋਨ ਕਿੱਥੋਂ ਆਇਆ, ਤੇਰੇ ਫੋਨ ਦਾ ਇੰਟਰਨੈਟ ਕਿਵੇਂ ਚੱਲ ਰਿਹਾ, ਐਸੀ ਕੁਆਲਿਟੀ ਕਿਵੇਂ ਹੈ ਤੇਰੇ ਫੋਨ ਦੇ ਨੈਟ ਦੀ, ਇੰਨੀ ਵਧੀਆ ਹਾਈ ਕੁਆਲਿਟੀ ਕਿਵੇਂ ਹੈ ਜਿਹੜੀ ਤੇਰੀ ਤਸਵੀਰ ਸਾਫ਼ ਆ ਰਹੀ ਹੈ। ਤੇ DGP ਪੰਜਾਬ ਸਾਹਿਬ ਨੇ ਇੱਕ ਦਿਨ ਤਸਵੀਰਾਂ ਸਾਂਝੀਆਂ ਕੀਤੀਆਂ ਜਦੋਂ ਇਹ ਸਵਾਲ ਉੱਠਿਆ, ਮੁੱਦਾ ਉੱਠਿਆ ਕਿ ਤੁਸੀਂ ਸਾਡੇ ਤੇ ਇਲਜ਼ਾਮ ਲਾ ਰਹੇ ਹੋ ਪੰਜਾਬ ਵਾਲਿਆਂ ਤੇ, ਇਹ ਤਾਂ ਰਾਜਸਥਾਨ ਦੀ ਇੰਟਰਵਿਊ ਆ, ਤਾਂ ਉਹ ਤਸਵੀਰਾਂ ਆ ਗਈਆਂ। ਤੇ ਜਿਹੜੀਆਂ ਟੀ-ਸ਼ਰਟ ਨਾਲ, ਜਿਹੜੇ ਕੱਪੜਿਆਂ ਨਾਲ ਉਹ ਤਸਵੀਰਾਂ ਸੀ, ਉਹਨਾਂ ਤਸਵੀਰਾਂ ਦੇ ਵਿੱਚ ਦੂਜਾ ਐਪੀਸੋਡ ਆ ਗਿਆ ਉਹਦੀ ਇੰਟਰਵਿਊ ਦਾ। ਫਿਰ ਜਵਾਬ ਨਹੀਂ। ਇਹਦਾ ਕੀ ਮੰਨਦੇ ਹੋ? ਪੰਜਾਬ ਪੁਲਿਸ ਜਿੱਥੇ ਵੱਡੇ ਵੱਡੇ ਦਾਅਵੇ ਕਰ ਰਹੀ ਆ, ਜਿਵੇਂ ਪਿਛਲੇ ਦਿਨ IG ਗਿੱਲ ਸਾਹਿਬ ਦੇ ਵੱਲੋਂ ਕਿਹਾ ਗਿਆ ਕਿ ਅਸੀਂ ਪੂਰੀ ਕੋਸ਼ਿਸ਼ ਕਰ ਰਹੇ ਹਾਂ ਕਿ ਪੰਜਾਬ ਦਾ ਮਾਹੌਲ ਆ ਜਿਹੜਾ ਸ਼ਾਂਤ ਰਹੇ, ਤੇ ਭਗਵੰਤ ਮਾਨ ਦੇ ਵੱਲੋਂ ਵੀ, ਪੰਜਾਬ ਦੇ ਮੁੱਖ ਮੰਤਰੀ ਦੇ ਵੱਲੋਂ ਵੀ ਭਾਸ਼ਣ ਦਿੰਦੇ ਹੋਏ ਕਿਹਾ ਗਿਆ ਕਿ ਮੈਂ ਪੰਜਾਬੀਆਂ ਦਾ ਧੰਨਵਾਦ ਕਰਦਾ, ਹਾਲਾਂਕਿ ਉਹ ਭਾਸ਼ਣ ਹਿੰਦੀ ਦੇ ਵਿੱਚ ਸੀਗਾ। ਦੇਖੋ, ਭਗਵੰਤ ਮਾਨ ਕਹਿ ਰਿਹਾ ਕਿ ਅਸੀਂ ਸ਼ਾਂਤੀ ਨਹੀਂ ਭੰਗ ਹੋਣ ਦਿਆਂਗੇ। ਸ਼ਾਂਤੀ ਭੰਗ ਕਰ ਕੌਣ ਰਿਹਾ ਹੈ? ਘੁੱਗ ਵਸਦਾ ਪੰਜਾਬ ਨੂੰ ਵਸਣ ਦਿਓ। ਸ਼ਾਂਤੀ ਭੰਗ ਕਰਨ ਵਾਲਿਆਂ ਦੀਆਂ ਤੁਸੀਂ ਇੰਟਰਵਿਊ ਕਰਾ ਰਹੇ, ਜਿਨ੍ਹਾਂ ਨੇ ਜਵਾਨ ਪੁੱਤ ਮਾਰਤੇ ਸਾਡੇ, ਜਿਨ੍ਹਾਂ ਨੇ 6-6 ਫੁੱਟੇ ਗੱਭਰੂ, ਜਿਨ੍ਹਾਂ ਨੇ ਲਾਸ਼ ਬਣਾਤੇ, ਉਹਨਾਂ ਦੇ ਮਾਪੇ ਜਿਉਂਦੇ ਲਾਸ਼ ਬਣੇ ਬੈਠੇ ਆ, ਉਹ ਇਨਸਾਫ ਮੰਗ ਰਹੇ ਆ। 9 ਮਹੀਨੇ 11 ਮਹੀਨੇ ਹੋ ਗਏ ਆ, ਤਾਂ ਉਹਨਾਂ ਨੂੰ ਹਜੇ ਤੱਕ ਇਨਸਾਫ ਨਹੀਂ ਦਿੱਤਾ ਤੁਸੀਂ। ਤੇ ਸ਼ਰੇਆਮ ਉਹੀ ਬੰਦੇ ਜਿਨ੍ਹਾਂ ਨੇ ਜ਼ਿੰਮੇਵਾਰੀ ਲਈ ਹੈ ਕਤਲ ਦੀ, ਉਹ ਬੰਦੇ ਸ਼ਰੇਆਮ ਫਿਰ ਗਾਂ ਹੋਰ ਧਮਕੀਆਂ ਦੇ ਰਹੇ ਆ ਕਿ ਅਸੀਂ ਫਲਾਣੇ ਨੂੰ ਵੀ ਕਤਲ ਕਰਾਂਗੇ। ਸ਼ਾਂਤੀ ਭੰਗ ਇਹ ਲੋਕ ਕਰ ਰਹੇ ਆ ਜਾਂ ਸ਼ਾਂਤੀ ਭੰਗ ਅੰਮ੍ਰਿਤ ਛਕਾਉਣ ਨਾਲ ਹੁੰਦੀ ਹੈ? ਮੈਂ ਇੱਕ ਇੰਟਰਵਿਊ ਦੇਖੀ ਸੀ, ਇੱਕ ਨੌਜਵਾਨ, ਉਹ ਵਿਚਾਰਾ ਭੋਲਾ ਜਿਹਾ ਨੌਜਵਾਨ ਜਿਹਨੂੰ ਪ੍ਰਧਾਨ ਮੰਤਰੀ ਕਹਿੰਦੇ ਆ, ਹਾਸਾ ਮਜ਼ਾਕ ਕਰਕੇ ਵਿਚਾਰਾ ਲੋਕਾਂ ਦਾ ਮਨੋਰੰਜਨ ਕਰਕੇ ਉਹ ਆਪਦਾ ਰੋਜੀ ਰੋਟੀ ਚਲਾ ਰਿਹਾ ਸੀ। ਉਹਦੀ ਮਾਤਾ ਦੀ ਇੱਕ ਇੰਟਰਵਿਊ ਗੌਰ ਮੰਗਦੀ ਆ, ਧਿਆਨ ਮੰਗਦੀ ਆ ਕਿ ਉਹਦੀ ਮਾਂ ਦੀ ਇੱਕ ਇੰਟਰਵਿਊ ਆ ਰਹੀ ਆ। ਉਹ ਮਾਂ ਕਹਿ ਰਹੀ ਆ ਕਿ ਮੇਰੇ 2 ਪੁੱਤ ਨੇ, ਦੂਜਾ ਪੁੱਤ ਮੇਰਾ ਨਸ਼ੇ 'ਚ ਗਲਤਾਨ ਰਹਿੰਦਾ, ਬਹੁਤ ਨਸ਼ਾ ਕਰਦਾ ਹੈ, ਫੁੱਲ ਰੱਜ ਕੇ ਨਸ਼ਾ ਕਰਦਾ। ਉਹਦੀ ਮਾਂ ਦੀ ਵਰਡਿੰਗ ਹੈ ਇਹ ਕਿ ਉਹ ਇਹਦੇ ਪ੍ਰਧਾਨ ਮੰਤਰੀ ਦਾ ਘਰ ਵੀ ਭੰਨ ਤੋੜ ਵੀ ਕਰ ਗਿਆ, ਉਹਦੀ ਵੀਡੀਓ ਵੀ ਆਈ ਸੀ, ਕੁੱਟਮਾਰ ਵੀ ਕਰਦਾ, ਅੱਜ ਵੀ ਇਹਦੇ ਨਾਲ ਲੜਦਾ ਝਗੜਦਾ ਹੈ। ਉਹਦੇ ਘਰੇ ਅੱਜ ਤੱਕ ਪੁਲਿਸ ਨਹੀਂ ਆਈ, ਪੁਲਿਸ ਨਹੀਂ ਆਉਂਦੀ ਉਹਦੇ, ਕਿਉਂਕਿ ਉਹ ਨਸ਼ਾ ਕਰਦਾ, ਹੋ ਸਕਦਾ ਵੇਚਦਾ ਵੀ ਹੋਵੇ। ਪਰ ਜਿਹੜਾ ਉਹਦਾ ਭਰਾ ਹੈ, ਜਿਸ ਦਿਨ ਦਾ ਉਹ ਕਹਿੰਦੀ ਮੇਰੇ ਪੁੱਤ ਨੇ ਅੰਮ੍ਰਿਤ ਛਕ ਲਿਆ, ਉਹਨੇ ਆਪਦੀ ਪਤਨੀ ਨੂੰ ਅੰਮ੍ਰਿਤ ਛਕਾਤਾ, ਉਹਨੇ ਆਪਦੇ ਬੱਚਿਆਂ ਨੂੰ ਅੰਮ੍ਰਿਤ ਛਕਾਤਾ, ਉਸ ਦਿਨ ਤੋਂ ਬਾਅਦ ਪੁਲਿਸ ਦੇ ਗੇੜੇ ਨਿਰੰਤਰ ਸਾਡੇ ਘਰੇ ਜਾਰੀ ਆ। ਕਿੱਧਰ ਨੂੰ ਜਾਂਦੀ ਗੱਲ ਇਹ? ਫਿਰ ਸਰਕਾਰ ਕਿਹਦੀ ਆ ਪੰਜਾਬ 'ਚ? RSS ਦੀ ਸਰਕਾਰ ਕੰਮ ਕਰ ਰਹੀ ਹੈ ਪੰਜਾਬ 'ਚ। ਇਹਦਾ ਮਤਲਬ ਤਾਂ ਇਹੀ ਸਮਝੀਏ ਅਸੀਂ। ਸੋ ਸਿੱਖ ਕਦੇ ਵੀ ਸ਼ਾਂਤੀ ਭੰਗ ਹੋਣ ਦਾ ਸੁਨੇਹਾ ਨਹੀਂ ਦਿੰਦਾ, ਕਿਉਂਕਿ ਸਾਡੇ ਗੁਰੂ ਨੇ ਸਾਨੂੰ ਸਰਬੱਤ ਦੇ ਭਲੇ ਤੇ ਚੱਲਣ ਦਾ ਉਦੇਸ਼ ਦਿੱਤਾ। ਅਸੀਂ ਮਨੁੱਖੀ ਅਧਿਕਾਰਾਂ ਦੇ, ਸਿੱਖ ਸਭ ਤੋਂ ਵੱਧ ਹਾਮੀ ਆ ਮਨੁੱਖੀ ਅਧਿਕਾਰਾਂ ਦੇ, ਕਿਉਂਕਿ ਸਿੱਖਾਂ ਨੇ ਜ਼ੁਲਮ ਦੇ ਸਤਾਏ ਹੋਏ, ਡਰੇ ਹੋਏ, ਸਹਿਮੇ ਹੋਏ ਲੋਕਾਂ ਦੀ ਖਾਤਰ ਸਾਡੇ ਗੁਰੂ ਨੇ ਆਪਦੇ ਸੀਸ ਦਾ ਬਲੀਦਾਨ ਦਿੱਤਾ ਹੈ ਜੀ। ਤੇ ਸਾਡੇ ਗੁਰੂ ਸਾਹਿਬ ਨੇ ਆਪਦੇ 4 ਪੁੱਤ ਵਾਰ ਕੇ ਸਾਡੇ ਤੋਂ, ਕੌਮ ਦੇ ਉੱਤੋਂ, ਦੇਸ਼ ਦੇ ਉੱਤੋਂ 4 ਪੁੱਤ ਵਾਰ ਕੇ ਵੀ ਸਾਨੂੰ ਅਰਦਾਸ ਵਿੱਚ ਵਿਸਾਹ ਦਾਨ ਦਾ, ਭਰੋਸਾ ਦਾਨ ਦਾ, ਧੋਖੇ ਖਾ ਕੇ ਛਲ ਫਰੇਬ ਕੀਤਾ ਸਾਡੇ ਗੁਰੂ ਸਾਹਿਬਾਨਾਂ ਨਾਲ ਵੀ, ਜਿਹਨਾਂ ਲੋਕਾਂ ਨੇ, ਪਹਾੜੀ ਰਾਜਿਆਂ ਨੇ, ਡੋਗਰਿਆਂ ਨੇ। ਤਾਂ ਅਸੀਂ ਉਹਦੇ ਬਾਵਜੂਦ ਵੀ ਵਿਸਾਹ ਦਾਨ ਦਾ, ਭਰੋਸਾ ਦਾਨ ਦੀ ਰੋਜ਼ ਅਰਦਾਸ ਕਰਦੇ ਹਾਂ। ਤੇ ਸਾਨੂੰ ਕੀ ਸਿਖਾਉਣ ਦੀ, ਸਮਝਾਉਣ ਦੀ ਕੋਸ਼ਿਸ਼ ਕਰ ਰਹੀ ਹੈ ਸਰਕਾਰ। ਅਜਿਹਾ ਕਿਉਂ ਹੋਇਆ? NSA ਜੋ ਆਪਾਂ ਵਰਗੇ ਕਾਨੂੰਨ ਲਾਗੂ ਹੋ ਗਏ, ਜੇਕਰ ਖਹਿਰਾ ਸਾਹਿਬ ਨੇ ਆਵਾਜ਼ ਚੁੱਕੀ ਤਾਂ ਉਹਦੀ ਹਾਈ ਕਮਿਸ਼ਨ ਦੇ ਵਿੱਚ ਸ਼ਿਕਾਇਤ ਹੋ ਗਈ। ਮਾਨਸਿਕਤਾ ਦੇਖੋ ਕਿਹੋ ਜਿਹੀ ਆ ਕਿ ਆਪ ਤਾਂ ਕੋਈ ਬੋਲ ਨਹੀਂ ਰਿਹਾ ਉਹਨਾਂ ਮਜ਼ਲੂਮਾਂ ਦੀ ਖਾਤਰ ਜਿਨ੍ਹਾਂ ਨੂੰ ਜੇਲ੍ਹਾਂ 'ਚ ਡੱਕਿਆ ਜਾ ਰਿਹਾ, ਤੇ ਜੇ ਕੋਈ ਬੋਲਦਾ ਹੈ ਤਾਂ ਉਹਦੇ ਖਿਲਾਫ ਇਹ ਨਫ਼ਰਤ ਜੱਗ ਜ਼ਾਹਰ ਹੁੰਦੀ ਹੈ ਰਾਜੇ ਵੜਿੰਗ ਹੋਰਾਂ ਦੀ। ਰਾਜੇ ਵੜਿੰਗ ਦੀ ਨਫ਼ਰਤ ਆ ਕਿ ਪਹਿਲਾਂ ਮੇਰੇ ਨਾਲ ਉਹਨੇ ਮੇਰੇ 'ਤੇ ਕਾਰਵਾਈ ਕੀਤੀ। ਮਨ ਚਲੋ ਇਹਨਾਂ ਚੀਜ਼ਾਂ ਦੀ ਆਪਾਂ ਨੂੰ ਕੋਈ ਪਰਵਾਹ ਨਹੀਂ, ਆਪਾਂ ਇਹਨਾਂ ਨੂੰ ਕੀ ਸਮਝਦੇ ਹਾਂ। ਜਿਨ੍ਹਾਂ ਦੀ ਪ੍ਰਵਿਰਤੀ ਮਾੜੀ, ਜਿਨ੍ਹਾਂ ਦੀ ਸੋਚ ਹੀ ਮਾੜੀ ਆ, ਉਹ ਬੰਦਾ ਕਿੱਥੇ ਅੱਗੇ ਵਧੂਗਾ। ਜੇ ਸੁਖਪਾਲ ਸਿੰਘ ਖਹਿਰਾ ਪਹਿਲਾਂ ਵੀ ਉਹਨੇ ਜੋ ਆਪਾਂ ਵਰਗੇ ਕੇਸਾਂ ਦੀ ਪੈਰਵਾਈ ਕੀਤੀ ਹੈ ਸਾਡੇ ਨੌਜਵਾਨਾਂ ਦੀ, ਜੇ ਅੱਜ ਉਹ ਸਿੱਖ ਨੌਜਵਾਨੀ ਦੇ ਹੱਕਾਂ ਦੀ ਖਾਤਰ ਬੋਲ ਰਿਹਾ 4 ਸ਼ਬਦ, ਤੁਹਾਡੇ ਕੋਲ ਤਾਂ ਸਰਦੇ ਨਹੀਂ, ਤੇ ਤੁਸੀਂ ਕਿਸੇ ਇੱਕ ਕਮਿਊਨਿਟੀ ਨੂੰ ਖੁਸ਼ ਕਰਨਾ ਚਾਹੁੰਦੇ ਹੋ। ਇੱਥੇ ਨਹੀਂ ਹੋਣਾ, ਪੰਜਾਬ 'ਚ ਇਸ ਤਰ੍ਹਾਂ ਨਹੀਂ ਹੋਣਾ। ਪੰਜਾਬ ਦੇ ਵਿੱਚ ਜਿਹੜਾ ਕੁਛ ਅੰਮ੍ਰਿਤਪਾਲ ਸਿੰਘ ਤੇ ਉਹਦੇ ਸਾਥੀਆਂ ਨਾਲ ਹੋਇਆ, ਇਹ ਸੋਚਦੇ ਹੋਣਗੇ ਕਿ ਖੌਰੇ ਪੰਜਾਬ ਦੇ ਹਿੰਦੂ ਇਸ ਗੱਲ ਤੋਂ ਖੁਸ਼ ਹੋਣਗੇ। ਨਹੀਂ, ਇਹ ਹਿੰਦੂ ਸਿੱਖ ਭਾਈਚਾਰਾ ਜਿਹੜਾ ਪੰਜਾਬ ਦਾ ਹੈ ਨਾ, ਇਹਨੂੰ ਤੋੜ ਨਹੀਂ ਸਕਦੇ ਤੁਸੀਂ। ਪੰਜਾਬ ਦੇ ਹਿੰਦੂ ਵੀ ਉਨੇ ਦੁਖੀ ਇਸ ਗੱਲ ਤੋਂ ਕਿ ਕਿਉਂ ਇੱਕ ਬੱਚੇ ਨੂੰ, ਇੱਕ ਨੌਜਵਾਨ ਨੂੰ ਜਿਹੜਾ ਅੰਮ੍ਰਿਤ ਛਕਾਉਣ ਲੱਗਿਆ ਹੋਇਆ ਸੀ, ਨਸ਼ੇ ਤੋਂ ਜਵਾਨੀ ਨੂੰ ਕੱਢ ਰਿਹਾ ਸੀ ਬਾਹਰ, ਕਿਉਂ ਉਹਦੀ ਕਿਰਦਾਰਕੁਸ਼ੀ ਕੀਤੀ ਜਾ ਰਹੀ ਹੈ, ਕਿਉਂ ਉਹਦੇ 'ਤੇ ਕਾਰਵਾਈ ਕੀਤੀ ਜਾ ਰਹੀ ਹੈ। ਕਿੰਨੇ ਨੌਜਵਾਨ ਸਾਡੇ ਜੇਲ੍ਹਾਂ ਸਿੱਟ ਤੇ, ਕੀ ਕਸੂਰ ਸੀ ਉਹਨਾਂ ਦਾ? ਕੋਈ ਅੱਜ ਤੱਕ ਇਹੋ ਜਿਹੀ ਗੱਲ ਸਾਹਮਣੇ ਆਈ ਆ? ਕਸੂਰਵਾਰ ਲੋਕ ਤਾਂ ਦੰਦ ਲਾਉਂਦੇ ਫਿਰਦੇ ਆ, ਚਿੱਟਾ ਜਿਹੜਾ ਪਹਿਲਾਂ ਨਾਲੋਂ ਵੱਧ ਗਿਆ, ਪੁੱਤ ਮਾਰਨ ਵਾਲੇ ਲੋਕ ਤਾਂ ਸ਼ਰੇਆਮ ਘੁੰਮ ਰਹੇ ਆ, ਉਹਨਾਂ ਨੂੰ ਕਿਉਂ ਨਹੀਂ ਫੜਿਆ ਜਾਂਦਾ? ਕੀ ਤੁਸੀਂ ਸਾਬਤ ਕਰਨਾ ਚਾਹੁੰਦੇ ਹੋ 40-50 ਹਜ਼ਾਰ ਦੀ ਮਿਲਟਰੀ ਕਾਹਦੇ ਲਈ ਬੁਲਾਈ ਆ?
ਭਗਵੰਤ ਮਾਨ ਦਿੱਲੀ ਗਿਆ, ਅਮਿਤ ਸ਼ਾਹ ਨੂੰ ਕਿਹਾ ਵੀ ਲਿਆਓ G20 ਦੇ ਬਹਾਨੇ ਮਿਲਟਰੀ। ਜੇ ਉਹਦੇ ਤੇ 307 ਦਾ ਪਰਚਾ ਯਾਰ, ਉਹ ਘਰੇ ਰਹਿੰਦਾ ਹੈ, ਜਾਓ ਘਰੇ ਉਹਨੂੰ ਫੜ ਲਓ, ਕੌਣ ਰੋਕਦਾ? 2 ਗੱਡੀਆਂ ਲੈ ਜਾਓ, 4 ਲੈ ਜਾਓ, 10 ਲੈ ਜਾਓ, ਲੈ ਜਾਓ। ਪਰਸੋਂ ਉਹਦਾ ਬਾਪ ਕਹਿ ਰਿਹਾ ਖੁਦ ਭਾਈ ਅਮਰਪਾਲ ਸਿੰਘ ਦਾ ਕਿ ਜੇ ਮੇਰੇ ਬੱਚੇ ਤੇ ਕੋਈ ਕਾਰਵਾਈ ਕਰਨੀ ਸੀ ਸਵੇਰੇ 8 8:30 ਘਰੋਂ ਨਿਕਲਦਾ, ਜਦੋਂ ਮਰਜ਼ੀ ਫੜ ਸਕਦੇ ਆ। ਕਿਉਂ ਖਾਸ ਦਿਨ ਚੁਣਿਆ ਗਿਆ? ਕਿਉਂ ਇਸ ਤਰ੍ਹਾਂ ਦਾ ਆਪਰੇਸ਼ਨ ਦਿਖਾਉਣ ਦੀ ਕੋਸ਼ਿਸ਼ ਕੀਤੀ ਗਈ ਜਿਵੇਂ ਬਹੁਤ ਵੱਡਾ ਅਸੀਂ ਇੱਕ ਅੱਤਵਾਦੀ ਫੜਨਾ ਹੈ, ਬਹੁਤ ਵੱਡਾ ਦੇਸ਼ ਧਰੋਹੀ ਫੜਨਾ ਹੈ? ਸੋ ਇਹ ਸਮਝਣ ਦੀ ਲੋੜ ਹੈ ਕਿ ਇਹ ਸਿਰਫ ਸਿਆਸੀ ਲੋਕ ਸਿਰਫ ਵੋਟਾਂ ਵਾਸਤੇ ਸਿੱਖਾਂ ਦੀ ਕਰਤਾਰਕੁਸ਼ੀ ਔਰ ਸਿੱਖਾਂ ਦੇ ਘਰੇ ਜੰਮ ਕੇ, ਤੁਸੀਂ ਇੱਕ ਗੱਲ ਸਮਝੋ, ਐਡੇ ਸਰਾਪੇ ਹੋਏ ਲੋਕ ਨੇ ਇਹ। ਭਗਵੰਤ ਮਾਨ ਸਿੰਘ ਨਹੀਂ ਲੱਗਦਾ, ਰਾਜਾ ਵੜਿੰਗ ਸਿੰਘ ਨਹੀਂ ਲੱਗਦਾ, ਰਵਨੀਤ ਬਿੱਟੂ ਸਿੰਘ ਨਹੀਂ ਲੱਗਦਾ, ਵਿਕਰਮ ਮਜੀਠੀਆ ਸਿੰਘ ਨਹੀਂ ਲੱਗਦਾ, ਸਿੱਖਾਂ ਦੇ ਘਰੇ ਪੈਦਾ ਹੋ ਕੇ ਇਹਨਾਂ ਦੇ ਨਾਂ ਨਾਲ ਸਿੰਘ ਨਹੀਂ ਲੱਗਦਾ। ਇਹ ਕਿੱਡੇ ਸਰਾਪੇ ਹੋਏ ਲੋਕ ਨੇ। ਤੇ ਇਹਨਾਂ ਨੂੰ ਕਿਉਂਕਿ ਸਿੰਘ ਲਫ਼ਜ਼ ਦੀ, ਸਿੰਘ ਸ਼ਬਦ ਦੀ ਪਰਿਭਾਸ਼ਾ ਹੀ ਬੜੀ ਵੱਡੀ ਹੈ, ਬੜੀ ਵੱਡੀ ਮਹਾਨਤਾ ਹੈ, ਤੇ ਇਹ ਵਾਂਝੇ ਨੇ ਉਸ ਚੀਜ਼ ਤੋਂ ਲੋਕ। ਇਹ ਆਪਣੇ ਨਾਮ ਨਾਲ ਸਿੰਘ ਨਹੀਂ ਲਾਉਂਦੇ। ਕੁਦਰਤ ਦਾ ਵਰਤਾਰਾ ਦੇਖੋ ਕਿ ਇਹ ਸਰਾਪੇ ਹੋਏ ਲੋਕ ਨੇ ਕੁਦਰਤ ਵੱਲੋਂ। ਔਰ ਦੇਖੋ ਰਾਜਨੀਤਿਕ ਲੋਕਾਂ ਨੂੰ ਜਿਹੜੇ ਅੱਜ ਪੰਜਾਬ ਦੇ ਉੱਤੇ, ਪੰਜਾਬ ਦੀ ਜਵਾਨੀ ਦੇ ਉੱਤੇ ਇਹ ਜ਼ੁਲਮ ਕਰ ਰਹੇ ਆ, ਮੈਂ ਉਹਨਾਂ ਨੂੰ ਕਹਿੰਦਾ ਕਿ ਆਟਾ, ਦਾਲ, ਬਿਜਲੀ ਅਸੀਂ ਖਰੀਦ ਲਾਂਗੇ। ਉਹ ਹੱਥ ਬੰਨੇ ਤੁਹਾਡੇ ਮੂਹਰੇ, ਇਹ ਮਾਵਾਂ ਦੇ ਹੀਰੇ ਪੁੱਤ ਨਹੀਂ ਲੱਭਣੇ, ਇਹਨਾਂ ਨੂੰ ਨਹੀਂ ਲੱਭ ਸਕਦੇ ਅਸੀਂ। ਤੇ ਪਰ ਮੈਂ ਲੋਕਾਂ ਨੂੰ ਬੇਨਤੀ ਕਰਦਾ ਕਿ ਲੋਕ ਰਾਜਨੀਤਿਕ ਲੋਕਾਂ ਨੂੰ ਸਜ਼ਾ ਦੇਣੀ ਸਿੱਖਣ, ਕਿਵੇਂ ਦੇਣੀ ਆ। ਸਮਾਂ ਆਊਗਾ ਮੂਹਰੇ, ਇਹ ਗੱਲਾਂ ਦੀਆਂ ਗੰਢਾਂ ਬੰਨ੍ਹ ਲਓ ਆਪਦੇ ਮਨ ਦੇ ਵਿੱਚ ਕਿ ਸਾਡੇ ਪੁੱਤਰਾਂ ਨਾਲ, ਸਾਡੇ ਬੱਚਿਆਂ ਨਾਲ ਆ ਕੁਛ ਹੋਇਆ ਸੀ। ਤੇ ਅਸੀਂ ਆਉਣ ਵਾਲੇ ਸਮੇਂ ਦੇ ਵਿੱਚ ਜਦੋਂ ਵੋਟਾਂ ਆਉਣੀਆਂ, ਚਾਹੇ ਉਹ ਜਲੰਧਰ ਦੀ ਚੋਣ ਹੋਵੇ, ਚਾਹੇ ਉਸ ਤੋਂ ਬਾਅਦ 2024 ਦੀ ਚੋਣ ਆ ਤੇ 2027 ਦੀ ਚੋਣ ਆ, ਇਹ ਪੱਲੇ ਬੰਨ੍ਹ ਲਓ ਕੌਣ ਤੁਹਾਡੇ ਹੱਕ 'ਚ ਖੜਾ ਸੀ ਤੇ ਕੌਣ ਤੁਹਾਡੇ ਵਿਰੋਧ 'ਚ ਖੜਾ ਸੀ, ਕਿਹੜਾ ਤੁਹਾਡੇ ਹੱਕ 'ਚ ਭੁਗਤਿਆ ਤੇ ਕਿਹੜਾ ਸੈਂਟਰ ਦੇ ਸਟੇਟ ਦੇ ਹੱਕ 'ਚ ਭੁਗਤਿਆ। ਇਹ ਰਾਜਨੀਤਿਕ ਲੋਕਾਂ ਨੂੰ ਸਬਕ ਸਿਖਾਉਣਾ ਬਹੁਤ ਜ਼ਰੂਰੀ ਆ। ਇੱਕ ਚੀਜ਼ ਨੋਟ ਕਰੋ, ਕਦੇ ਵੀ ਨਹੀਂ ਐਂ ਹੋਇਆ ਕਿ ਕੋਈ ਸਿਆਸੀ ਜਮਾਤ ਸੱਤਾ 'ਚ ਆਈ ਹੋਵੇ ਤੇ ਉਹਨੂੰ ਵੋਟਾਂ ਪਾਉਣ ਵਾਲੇ ਲੋਕ ਵੀਡੀਓ ਬਣਾ ਕੇ ਚੈਨਲਾਂ ਤੇ ਸੋਸ਼ਲ ਮੀਡੀਆ ਤੇ ਪੋਸਟ ਕਰਨ ਕਿ ਅਸੀਂ ਬਹੁਤ ਪਛਤਾ ਰਹੇ ਹਾਂ ਜੀ ਆਮ ਆਦਮੀ ਪਾਰਟੀ ਨੂੰ ਵੋਟਾਂ ਪਾ ਕੇ। ਪਹਿਲੀ ਵਾਰ ਹੋਇਆ ਹੈ। ਵੋਟਾਂ ਪਾਉਣ ਵਾਲੇ ਲੋਕ, ਬਾਹਰਲੇ ਮੁਲਕਾਂ 'ਚ ਬੈਠੇ ਲੋਕ, ਨੌਜਵਾਨਾਂ ਦੀਆਂ ਮੈਨੂੰ ਵੀਡੀਓ ਆਉਂਦੀਆਂ ਕਿ ਯਾਰ ਅਸੀਂ ਤਾਂ ਆਪਣੇ ਮਾਪਿਆਂ ਨੂੰ, ਆਪਣੇ ਭੈਣ ਭਾਈਆਂ ਨੂੰ, ਆਪਣੇ ਦੋਸਤਾਂ ਮਿੱਤਰਾਂ ਨੂੰ, ਆਪਦੇ ਪਿੰਡ ਵਾਲਿਆਂ ਨੂੰ ਬਹੁਤ ਬੇਨਤੀਆਂ ਕੀਤੀਆਂ ਕਿ ਵੋਟ ਆਮ ਆਦਮੀ ਪਾਰਟੀ ਨੂੰ ਪਾਉਣੀ ਹੈ, ਪਰ ਅਸੀਂ ਅੱਜ ਬਹੁਤ ਵੱਡੀ ਭੁੱਲ ਕਰ ਚੁੱਕੇ ਹਾਂ। ਅਸੀਂ ਬਹੁਤ ਪਛਤਾਵਾ ਸਾਨੂੰ ਇਸ ਗੱਲ ਦਾ। ਸਾਨੂੰ ਪੰਜਾਬੀਓ ਮਾफ़ ਕਰਿਓ ਵੀ ਅਸੀਂ ਤੁਹਾਡੇ ਪੈਰਾਂ ਦੇ ਵਿੱਚ ਕੁਹਾੜਾ ਮਾਰਿਆ, ਅਸੀਂ ਦੋਸ਼ੀ ਹਾਂ। ਕਦੇ ਹੋਇਆ ਇਸ ਤਰ੍ਹਾਂ ਦਾ ਮਾਹੌਲ? ਇਹਨੂੰ ਬਦਲਾਅ ਕਹਿੰਦੇ ਆ। ਇਹ ਬਦਲਾਅ ਆਇਆ ਹੈ ਕਿ ਲੋਕਾਂ ਨੇ 11 ਮਹੀਨਿਆਂ ਦੇ ਵਿੱਚ, 12 ਮਹੀਨਿਆਂ ਦੇ ਵਿੱਚ ਲੋਕ ਅੱਕ ਚੁੱਕੇ ਆ। ਲੋਕ ਇਹਨਾਂ ਦਾ ਚਿਹਰਾ ਸਾਹਮਣੇ ਆ ਚੁੱਕਿਆ। ਇਹਨਾਂ ਦਾ ਨਫ਼ਰਤ ਵੰਡੀ ਜਾ ਰਹੀ ਹੈ ਪੰਜਾਬ ਦੇ ਵਿੱਚ। ਨਾ ਨਫ਼ਰਤ ਵੰਡੋ ਭਗਵੰਤ ਮਾਨ ਜੀ। ਤੁਸੀਂ ਪੰਜਾਬੀਆਂ ਨੂੰ ਸੁਨੇਹਾ ਦੇਣਾ ਸੀ, ਨੈੱਟ ਬੰਦ ਕਰਕੇ ਤੁਸੀਂ ਕੀ ਸੁਨੇਹਾ ਦੇ ਰਹੇ ਹੋ ਹਿੰਦੀ 'ਚ ਸਾਨੂੰ? ਤੁਸੀਂ ਮਾਸੀ ਨਾਲ ਮੋਹ ਕਰ ਰਹੇ ਹੋ, ਮਾਂ ਨੂੰ ਛੱਡ ਕੇ। ਤੁਸੀਂ ਸੁਨੇਹਾ ਦੇ ਰਹੇ ਹੋ ਹਿੰਦੀ ਦੇ ਵਿੱਚ, ਉਪਦੇਸ਼ ਦੇ ਰਹੇ ਹੋ, ਤਾਂ ਜਦ ਤੁਸੀਂ ਸਰਕੂਲਰ ਕੱਢਿਆ ਤੁਸੀਂ ਰੌਲਾ ਪਾਉਂਦੇ ਹੋ ਕਿ ਦੁਕਾਨਾਂ ਦੇ ਨਾਂ, ਸੜਕਾਂ ਦੇ ਉੱਤੇ ਜਿਹੜੀ ਪੰਜਾਬੀ ਲਿਖੀ ਜਾਵੇ, ਤੇ ਤੁਸੀਂ ਹਿੰਦੀ ਦੇ ਵਿੱਚ ਕਿਹਨੂੰ ਭਾਸ਼ਣ ਸੁਣਾਉਣਾ ਚਾਹੁੰਦੇ ਸੀ? ਦੂਜੇ ਸੂਬਿਆਂ ਦੇ ਵਿੱਚ ਲਾਹਾ ਖੱਟਣ ਦੀ ਕੋਸ਼ਿਸ਼ ਕਰ ਰਹੇ ਹੋ ਆਉਣ ਵਾਲੇ ਸਮੇਂ 'ਚ ਚੋਣਾਂ ਦਾ, ਰਾਸ਼ਟਰਵਾਦ ਦਾ ਸੁਨੇਹਾ ਦੇ ਕੇ। ਤੁਸੀਂ ਕਿਹੜੇ ਪਾਸਿਓਂ ਰਾਸ਼ਟਰਵਾਦੀ ਹੋ? ਤੁਸੀਂ ਭਰਾ ਮਾਰੀ ਜੰਗ ਕਰਵਾਉਣੀ ਚਾਹੁੰਦੇ ਹੋ ਪੰਜਾਬ 'ਚ। ਪਰ ਪੰਜਾਬ ਦੇ ਲੋਕ ਚੰਗੇ ਆ, ਗੁਰਾਂ ਦੇ ਨਾਂ 'ਤੇ ਵਸਦਾ ਪੰਜਾਬ ਆ। ਇਸ ਕਰਕੇ ਪੰਜਾਬ 'ਚ ਭਾਈਚਾਰਕ ਸਾਂਝ ਨੂੰ ਬਿਲਕੁਲ ਵੀ ਖਤਰਾ ਨਹੀਂ। ਹਾਂ, ਖਤਰਾ ਹੋ ਸਕਦਾ ਲੀਡਰਾਂ ਦੀਆਂ ਕੁਰਸੀਆਂ ਨੂੰ ਹੋ ਸਕਦਾ, ਜਿਨ੍ਹਾਂ ਕੁਰਸੀਆਂ ਨੂੰ ਬਚਾਉਣ ਦੀ ਖਾਤਰ ਇਹੋ ਜਿਹੇ ਵਰਤਾਂਤ ਸਿਰਜੇ ਜਾ ਰਹੇ। ਪਿਛਲੇ ਦਿਨੀ ਜਿਵੇਂ ਆਪਾਂ ਗੱਲ ਕਰੀਏ ਭਗਤ ਸਿੰਘ ਦਾ ਸ਼ਹੀਦੀ ਦਿਹਾੜਾ ਲੰਘਦਾ, ਤਾਂ ਭਗਵੰਤ ਮਾਨ ਦਾ ਇੱਕ ਟਵੀਟ ਵੀ ਆਉਂਦਾ, ਖਬਰਾਂ ਦੇ ਵਿੱਚ ਵੀ ਕਾਫੀ ਦੇਖਣ ਨੂੰ ਮਿਲਦੇ ਨੇ ਕਿ ਭਗਵੰਤ ਮਾਨ ਉੱਥੇ ਜਾਂਦੇ ਨੇ ਤੇ ਉੱਥੇ ਬੋਲਦੇ ਨਜ਼ਰ ਆਉਂਦੇ ਨੇ ਕਿ 22-23 ਸਾਲ ਦੀ ਉਮਰ ਦੇ ਜਿਹੜੇ ਸੀਗੇ ਰਾਜਗੁਰੂ ਸੁਖਦੇਵ ਤੇ ਭਗਤ ਸਿੰਘ ਹੋਰਿਆਂ ਨੂੰ ਫਾਂਸੀ ਦੇ ਦਿੱਤਾ ਗਿਆ ਸੀ ਸਮੇਂ ਦੀ ਹਕੂਮਤ ਨੇ। ਉਸ ਬਾਰੇ ਕੀ ਕਹੋਗੇ? ਦੇਖ, ਤੁਸੀਂ ਕੀ ਕਰ ਰਹੇ ਹੋ? ਤੁਸੀਂ ਦੂਜੀਆਂ ਹਕੂਮਤਾਂ ਤਾਂ ਲਾਹਣਤਾਂ ਪਾ ਰਹੇ ਹੋ, ਤੇ ਤੁਸੀਂ ਕੀ ਕਰ ਰਹੇ ਹੋ ਪੰਜਾਬ ਦੀ ਜਵਾਨੀ ਨਾਲ? ਜੇ ਤੁਹਾਨੂੰ ਇਸ ਗੱਲ ਦੀ ਚਿੰਤਾ ਹੈ ਕਿ ਪੰਜਾਬ ਦੀ ਜਵਾਨੀ ਨਾਲ ਇਹ ਕਿਉਂ ਹੋਇਆ, ਤੇ ਪਰ ਤੁਸੀਂ ਹੁਣ ਪੰਜਾਬ ਦੀ ਜਵਾਨੀ ਲਈ ਕਿਹੋ ਜਿਹਾ ਮਾਹੌਲ ਸਿਰਜ ਰਹੇ ਹੋ? ਤੁਸੀਂ ਲੋਕ ਕਹਿੰਦੇ ਸੀ ਨਾ ਕਿ ਅਸੀਂ ਨੌਕਰੀਆਂ ਦੇਵਾਂਗੇ, ਤੁਸੀਂ ਝੂਠੇ ਪਰਚੇ ਲੱਡੂਆਂ ਵਾਂਗੂ ਵੰਡ ਰਹੇ ਹੋ। NSA ਦਾ ਮਤਲਬ ਕੀ ਹੋਇਆ? ਉਹ ਜਿਹੜਾ ਵਿਚਾਰਾ ਭੋਲਾ ਭਾਲਾ ਜਿਹਾ ਹੈਗਾ ਪ੍ਰਧਾਨ ਮੰਤਰੀ, ਸ਼ਰੀਫ ਆਦਮੀ ਆ ਵਿਚਾਰਾ, ਹਾਸੇ ਮਜ਼ਾਕ ਦਾ ਪਾਤਰ ਆ, ਕਿਹੜੀ ਉਹਨੇ ਨੈਸ਼ਨਲ ਸਿਕਿਉਰਿਟੀ ਐਕਟ ਭੰਗ ਕਰਤਾ ਬਈ? ਕੀ ਗੁਨਾਹ ਕਰਤਾ ਉਹਨੇ? ਸਰਕਾਰ ਦੀਆਂ ਮਨਸ਼ਾਵਾਂ ਜਗਜ਼ਾਹਰ ਨਹੀਂ ਹੁੰਦੀਆਂ। ਔਰ ਸਰਕਾਰ ਦਾ ਹੱਥ ਫੋਕਾ ਬਣਿਆ ਹੈ ਮੀਡੀਆ, ਵਿਕਾਊ ਮੀਡੀਆ। ਉਹ ਪੰਜਾਬ ਦੇ ਵੀ ਮੀਡੀਆ ਵਾਲੇ ਹੈਗੇ ਆ, ਪੰਜਾਬ ਦੇ ਹੀ ਪੁੱਤ ਕਹਾਉਂਦੇ ਆ, ਸਾਡੇ ਪੰਜਾਬੀ ਭਰਾ ਏ। ਉਹ ਦਸਤੇ ਬਣੇ ਹੋਏ ਆ ਉਸ ਕੁਹਾੜੇ ਦੇ, ਜਿਹੜਾ ਕੁਹਾੜਾ ਪੰਜਾਬੀਆਂ ਦੇ ਗਿੱਟੇ ਵੱਢ ਰਿਹਾ ਹੈ। ਸੋ ਪੰਜਾਬ ਦੀ ਜਵਾਨੀ ਨੂੰ ਬਚਾਉਣ ਦਾ ਸੰਕਲਪ ਲੈ ਕੇ ਸੱਤਾ ਚਾਉਣ ਵਾਲੇ ਪੰਜਾਬ ਦੀ ਜਵਾਨੀ ਦੇ ਕਾਤਲ ਬਣਨ ਦੇ ਰਾਹ ਤੁਰੇ ਪਏ ਆ ਜੀ। ਜੇਕਰ ਗੱਲ ਕਰੀਏ, ਪਿਛਲੇ ਦਿਨੀ ਫਰੀਦਕੋਟ ਦੇ ਵਿੱਚ ਕਾਫੀ ਇਕੱਠ ਹੁੰਦਾ ਨਜ਼ਰ ਆਉਂਦਾ ਹੈਗਾ ਕਿ ਬਹਿਮਲ ਕੋਟਕਪੂਰਾ ਗੋਲੀकांड ਦੇ ਜਿਹੜੇ
ਦੋਸ਼ੀ ਨਾਮਜ਼ਦ ਹੋਏ ਨੇ ਪ੍ਰਕਾਸ਼ ਸਿੰਘ ਬਾਦਲ ਤੇ ਸੁਖਬੀਰ ਸਿੰਘ ਬਾਦਲ, ਉਸ ਤੋਂ ਬਾਅਦ ਉਮਰਾ ਨੰਗਲ, ਜਿਹੜੇ ਉਸ ਵਕਤ ਦੇ ਆਫੀਸਰ ਸੀ ਉਹਨਾਂ ਨੂੰ ਵੀ ਉਸ ਦੇ ਵਿੱਚ ਨਾਮਜ਼ਦ ਕੀਤਾ ਗਿਆ ਸੀ, ਪਰ ਉਹਨਾਂ ਨੂੰ ਅਗਾਊਂ ਜ਼ਮਾਨਤ ਮਿਲ ਜਾਂਦੀ ਹੈ। ਇੱਕ ਵੱਡਾ ਇਕੱਠ ਨਜ਼ਰ ਆਉਂਦਾ, ਉਸ ਬਾਰੇ ਕੀ? ਕਿੰਨੀ ਮੰਦਭਾਗੀ ਗੱਲ ਹੈ ਕਿ ਪੰਜਾਬ ਨੂੰ ਲਾਂਬੂ ਲਾਉਣ ਦੀਆਂ ਕੋਸ਼ਿਸ਼ਾਂ ਹੋਈ ਜਾਂਦੀਆਂ ਸਰਕਾਰਾਂ ਵੱਲੋਂ, ਤੇ ਉਹ ਪੰਥਕ ਧਿਰ ਕਹਾਉਂਦੀ ਹੋਈ ਜਮਾਤ ਜਿਹਨੇ ਹੁਣ ਤੱਕ ਵੋਟਾਂ ਹੀ ਪੰਥ ਦੇ ਨਾਂ 'ਤੇ ਮੰਗੀਆਂ ਨੇ ਤੇ ਆਪੂ ਬਣਿਆ ਹੋਇਆ ਫਖਰੇ ਕੌਮ, ਉਹ ਭਾਈ ਤੁਸੀਂ ਕੋਈ ਜੰਗ ਨਹੀਂ ਜਿੱਤੀ, ਜਿਹੜਾ ਤੁਸੀਂ ਆਏ ਹੱਥ ਖੜੇ ਕਰ ਰਹੇ ਹੋ, ਜਿਹੜਾ ਤੁਸੀਂ ਲੋਕਾਂ ਨੂੰ ਨਾਅਰੇ ਲਾ ਰਹੇ ਹੋ, ਤੁਸੀਂ ਕੋਈ ਜੰਗ ਥੋੜ੍ਹੀ ਜਿੱਤੀ ਆ। ਤੁਹਾਨੂੰ ਜ਼ਮਾਨਤ ਹੀ ਮਿਲੀ ਆ ਅਦਾਲਤਾਂ ਦੇ ਵਿੱਚੋਂ, ਤੁਸੀਂ ਬਰੀ ਤਾਂ ਨਹੀਂ ਹੋਏ। ਤੁਹਾਡੇ ਤੇ ਦੋਸ਼ ਕਾਹਦੇ ਆ? ਤੁਸੀਂ ਸਿੱਖ ਨੌਜਵਾਨਾਂ ਦੇ ਕਾਤਲ ਹੋ, ਤੁਸੀਂ ਬਾਈਬਲ ਕੋਲੋਂ ਗੋਲੀਬਾਰ ਦੇ ਦੋਸ਼ੀ ਹੋ, ਤੁਸੀਂ ਗੁਰੂ ਸਾਹਿਬ ਦੀ ਬੇਅਦਬੀ ਦੇ ਦੋਸ਼ੀਆਂ ਦੀ ਪੁਸ਼ਤ ਪਨਾਹੀ ਕਰਨ ਵਾਲੇ ਹੋ, ਬੇਅਦਬੀ ਕਰਵਾਉਣ ਵਾਲੇ ਹੋ। ਤੁਹਾਨੂੰ ਸ਼ਰਮ ਨਹੀਂ ਆਉਂਦੀ? ਤੁਸੀਂ ਸੜਕਾਂ ਦੇ ਉੱਤੇ ਕਿਵੇਂ ਬੰਦ ਲਾਉਂਦੇ ਫਿਰਦੇ ਹੋ? ਔਰ ਜਿਨ੍ਹਾਂ ਦੀ ਖਾਤਰ ਜਿਹੜੇ ਪੰਜਾਬ ਦੇ ਪੁੱਤ, ਪੰਜਾਬ ਦੀ ਸਿੱਖ ਜਵਾਨੀ ਜਿਹੜੀ ਜੇਲ੍ਹਾਂ 'ਚ ਧੱਕੀ ਜਾ ਰਹੀ ਹੈ, ਉਹਨਾਂ ਦੀ ਖਾਤਰ ਤੁਸੀਂ 2 ਲੱਖ 'ਚ ਬੋਲਣ ਦੀ ਬਜਾਏ ਤੁਸੀਂ ਆਪ ਦਾ ਇਕੱਠ ਕਰਕੇ ਆਪਦੀ ਸ਼ਕਤੀ ਪ੍ਰਦਰਸ਼ਨ ਕਰ ਰਹੇ ਹੋ। ਔਰ ਦੇਸ਼ ਤੁਹਾਡੇ ਦੇ ਕਾਹਦੇ ਲੱਗੇ ਹੋਏ ਆ? ਗੁਰੂ ਸਾਹਿਬ ਦੀ ਬੇਅਦਬੀ ਕਰਵਾਉਣ ਦੇ, ਦੋਸ਼ੀਆਂ ਦੀ ਪੁਸ਼ਤ ਪਨਾਹੀ ਕਰਨ ਦੇ, ਨਸ਼ਾ ਵੇਚਣ ਦੇ। ਕੀ ਸਿੱਖਾਂ ਦਾ ਇਖਲਾਕ ਇਹੋ ਜਿਹਾ ਸੀ? ਔਰ ਸਿੱਖਾਂ ਦਾ ਕਿਰਦਾਰ ਤੁਸੀਂ ਜਿੰਨੀ ਬਾਦਲਾਂ ਨੇ ਕੀਤੀ ਹੈ ਨਾ, ਜਿੰਨਾ ਸਿੱਖਾਂ ਦਾ ਕਿਰਦਾਰ ਥੱਲੇ ਸਿੱਟਿਆ ਹੈ ਇਹਨਾਂ ਨੇ ਤੇ ਇਹਦੇ ਰਿਸ਼ਤੇਦਾਰਾਂ ਨੇ, ਮੈਨੂੰ ਨਹੀਂ ਲੱਗਦਾ ਕਿਸੇ ਹੋਰ ਨੇ ਸਿੱਟਿਆ ਹੋਊਗਾ। ਸੋ ਇਹ ਬਹੁਤ ਮੰਦਭਾਗਾ ਹੈ, ਇਹ ਵੀ ਮੰਦਭਾਗਾ ਹੈ। ਸ਼੍ਰੋਮਣੀ ਕਮੇਟੀ ਦੀ ਚੁੱਪ ਮੰਦਭਾਗੀ ਆ, ਅਕਾਲ ਤਖਤ ਸਾਹਿਬ ਦੇ ਜਥੇਦਾਰ ਦੀ ਚੁੱਪ ਮੰਦਭਾਗੀ ਹੈ, ਜਿਨ੍ਹਾਂ ਦੀ ਜ਼ਿੰਮੇਵਾਰੀ ਬਣਦੀ ਹੈ ਪੰਜਾਬ ਦੀ ਜਵਾਨੀ ਦਾ ਜਿੰਮਾ ਚੱਕਣ ਦੀ। ਇੱਕ ਸਲਾਹਾਬਾਜ਼ੀ ਫੈਸਲਾ ਹੈ ਹਜ਼ੂਰੀ ਰਾਗੀ ਸਾਹਿਬਾਨਾਂ ਦਾ, ਉਹਨਾਂ ਨੇ ਇਕੱਠੇ ਹੋ ਕੇ ਕਿਹਾ ਕਿ ਅਸੀਂ ਆਉਣ ਵਾਲਾ ਫੈਸਲਾ ਤੁਹਾਨੂੰ ਸੁਣਾਵਾਂਗੇ, ਅਸੀਂ ਪ੍ਰੋਗਰਾਮ ਉਲੀਕਾਂਗੇ। ਜੋ ਜਿਹੜੇ ਗੁਰੂ ਸਾਹਿਬ ਦੀ ਹਜ਼ੂਰੀ ਦੇ ਵਿੱਚ ਤਾਬੇ ਦੇ ਵਿੱਚ ਗੁਰੂ ਘਰ ਦੇ ਕੀਰਤਨੀਏ ਨੇ, ਉਹਨਾਂ ਸਾਰਿਆਂ ਨੇ ਰਲ ਕੇ ਕਿਹਾ ਕਿ ਅਸੀਂ ਇਸ ਸਰਕਾਰ ਦੇ ਵਰਤਾਰੇ ਦੇ ਖਿਲਾਫ ਹਾਂ ਤੇ ਅਸੀਂ ਅੰਮ੍ਰਿਤਪਾਲ ਸਿੰਘ ਤੇ ਉਹਦੇ ਸਾਥੀਆਂ ਨੂੰ ਛੁਡਾਉਣ ਲਈ ਅਸੀਂ ਸੰਘਰਸ਼ ਵਿੱਢਾਂਗੇ। ਉਹ ਵੀ ਉਸ ਦਰਬਾਰ ਦੇ ਵਿੱਚ ਬੈਠਦੇ ਆ ਤੇ ਜਥੇਦਾਰ ਸਾਹਿਬ ਵੀ ਉੱਥੇ ਬੈਠਦੇ ਆ ਤੇ ਸ਼੍ਰੋਮਣੀ ਕਮੇਟੀ ਦੇ ਕਿੰਨੇ ਮੈਂਬਰ ਨੇ, ਸੈਂਕੜੇ, ਉਹ ਤਨਖਾਹਾਂ ਭੱਤੇ ਸਰਕਾਰ ਤੋਂ ਲੈ ਰਿਹਾ ਕਿ ਅਸੀਂ ਸਿੱਖਾਂ ਦੇ ਨੁਮਾਇੰਦੇ ਹਾਂ। ਪਰ ਸਿੱਖਾਂ ਦੀ ਗੱਲ ਕਰਨੀ ਹੁੰਦੀ ਹੈ, ਸਿੱਖਾਂ ਲਈ ਬੋਲਣਾ ਹੁੰਦਾ, ਅੱਜ ਕੋਈ ਨਜ਼ਰ ਨਹੀਂ ਆ ਰਿਹਾ। ਅੱਜ ਮਨਜਿੰਦਰ ਸਿੰਘ ਸਿਰਸਾ ਨਹੀਂ ਬੋਲਦਾ ਨਜ਼ਰ ਆ ਰਿਹਾ। ਅੱਜ ਕੋਈ ਹੋਰ ਸਿੱਖਾਂ ਦਾ ਵੱਡਾ ਆਗੂ ਜਿਹੜਾ ਭਾਜਪਾ 'ਚ ਗਏ ਨੇ, 4-5 ਹੁਣ ਮੰਤਰੀ ਰਲੇ ਸੀ ਕਾਂਗਰਸ ਦੇ, ਕੋਈ ਨਹੀਂ, ਸਭ ਆਪੋ ਆਪਣਾ ਮਾਸ ਬਚਾਉਣ ਲੱਗੇ ਹੋਏ ਆ। ਕਿਤੇ ਨਹੀਂ ਯਾਰ ਮੌਤ ਪੈਂਦੀ ਤੁਹਾਨੂੰ, ਜੀਵਨ ਇੱਕ ਵਾਰ ਮਿਲਿਆ, ਇਹ ਦਾਅ 'ਤੇ ਲੱਗਦਾ ਤਾਂ ਲੱਗ ਜਾਣ ਦਿਓ, ਕੋਈ ਫਰਕ ਨਹੀਂ ਪੈਂਦਾ। ਪਰ ਅਸੀਂ ਆਪਦੇ ਪੰਜਾਬ ਦੇ ਪੁੱਤਾਂ ਨੂੰ ਐਂ ਮਰਨ ਲਈ ਕਿਵੇਂ ਛੱਡ ਦਈਏ? ਅਕਾਲੀ ਦਲ ਦੇ ਵਿੱਚ ਵੱਲੋਂ ਪ੍ਰੈਸ ਕਾਨਫਰੰਸ ਕੀਤੀ ਜਾਂਦੀ ਹੈ, ਉਸ ਦੇ ਵਿੱਚ ਬਕਾਇਦਾ ਕਿਹਾ ਜਾਂਦਾ ਕਿ ਸਾਡੇ ਜਿਹੜੇ ਲੀਗਲ ਤੌਰ 'ਤੇ ਅਸੀਂ ਅਗਵਾਈ ਕਰਾਂਗੇ, ਫ੍ਰੀ ਦੇ ਵਿੱਚ ਜਿਹੜਾ ਕਿ ਕੰਮ ਕਰਾਂਗੇ, ਸਾਡੇ ਵਕੀਲ ਨੇ ਜਿਹੜੇ ਉਹ ਇਸ ਦੀ ਅਗਵਾਈ ਕਰਨ ਲਈ ਤਿਆਰ ਨੇ। ਚਲੋ ਇਹ ਵੀ ਸਮਝੋ ਗੱਲ ਨੂੰ। ਜਸਪਾਲ ਸਿੰਘ ਮੰਝਪੁਰ ਨੇ ਇੱਕ ਲਿਸਟ ਜਾਰੀ ਕੀਤੀ ਆ ਕਿ ਆਹ ਪੰਜਾਬ ਦੇ ਜਿਹੜੇ ਪੁੱਤ ਆ ਜਿਨ੍ਹਾਂ ਨੂੰ ਜੇਲ੍ਹਾਂ 'ਚ ਧੱਕਿਆ ਗਿਆ, ਜਿਨ੍ਹਾਂ ਦੀ ਗ੍ਰਿਫਤਾਰੀ ਹੋਈ ਆ। ਜਸਪਾਲ ਸਿੰਘ ਮੰਝਪੁਰ ਨੂੰ ਫੜ ਕੇ ਜੇਲ੍ਹ ਲੈ ਗਏ, ਤੁਹਾਨੂੰ ਪਤਾ ਹੋਣਾ। ਉਹਨੂੰ ਫੜ ਕੇ ਉਹਨੂੰ ਥਾਣੇ ਲੈ ਕੇ ਗਏ, ਪੁਲਿਸ ਉਹਦੇ 'ਤੇ ਪਰਚਾ ਦਰਜ ਹੋਇਆ। ਜਿਹੜੇ ਇਹਨਾਂ ਨੇ ਲੀਗਲ ਐਡਵਾਈਜ਼ਰ ਸ਼ੋਅ ਕੀਤੇ ਆ, ਉਹਨਾਂ ਨੂੰ ਕਿਉਂ ਨਹੀਂ ਕਿਸੇ ਨੇ ਪੁੱਛਿਆ? ਉਹਨਾਂ 'ਤੇ ਕਿਉਂ ਨਹੀਂ ਕਾਰਵਾਈ? ਉਹਨਾਂ ਨੂੰ ਕਿਉਂ ਨਹੀਂ ਪੁੱਛ ਕੇ ਚੋਰੀ? ਉਹ ਪਤਾ ਇਹਨਾਂ ਨੂੰ ਕਿਹਨੇ ਆਉਣਾ, ਇਹਨਾਂ ਕੋਲ ਹਾਰੇ ਹੰਭੇ ਹੋਏ ਲੋਕ ਆ, ਇਹਨਾਂ ਨੂੰ ਕਿਹਨੇ ਪੁੱਛਣਾ ਹੈ? ਉਹ ਜਿਹੜਾ ਬੰਦਾ ਪੈਰਵਾਈ ਕਰ ਰਿਹਾ, ਸਿਰਫ ਲਿਸਟ ਜਾਰੀ ਕਰਨਾ ਗੁਨਾਹ ਹੋ ਗਿਆ? ਸਿੱਖ ਨੌਜਵਾਨਾਂ ਦੀ ਜਾਣਕਾਰੀ ਦੇਣਾ ਗੁਨਾਹ ਹੋ ਗਿਆ? ਇਹ ਕਿਹੜਾ ਗੁਨਾਹ ਬਈ? ਅਸੀਂ ਇਹ ਵੀ ਨਹੀਂ ਕਰ ਸਕਦੇ? ਪੰਜਾਬ ਦੀਆਂ ਧੀਆਂ ਜਿਹੜੀਆਂ ਪ੍ਰਚਾਰ ਕਰਦੀਆਂ, ਜਿਹੜੇ ਪੱਤਰਕਾਰਤਾ ਦੇ ਖੇਤਰ 'ਚ ਨੇ, ਉਹਨਾਂ ਦੇ ਘਰਾਂ 'ਚ ਰੇਡਾਂ ਪੈ ਰਹੀਆਂ ਨੇ, ਲੇਡੀਜ਼ ਪੁਲਿਸ ਜਾ ਰਹੀ ਹੈ। ਕਿੱਧਰ ਨੂੰ ਗਈ ਹੈ ਇਹ ਪੰਜਾਬ ਦੀ ਗੱਲਬਾਤ? ਕਿੱਥੇ ਚਲਾ ਗਿਆ ਭਗਵੰਤ ਮਾਨ? ਤੇਰੇ ਉਹ ਸ਼ਬਦ ਜਿਹੜੇ ਪੰਜਾਬ ਨੂੰ ਬਚਾਉਣ ਲਈ ਕਹਿੰਦਾ ਹੁੰਦਾ ਸੀ, ਐਡੀ ਬੁਰੀ ਤਰ੍ਹਾਂ ਤੂੰ ਗੋਡੇ ਟੇਕ ਜਾਏਗਾ ਕੇਂਦਰ ਦੇ ਮੂਹਰੇ ਤੇ RSS ਦੇ ਮੂਹਰੇ, ਸੋਚਿਆ ਨਹੀਂ ਸੀ। ਜੀ ਬਿਲਕੁਲ। ਪੰਜਾਬ ਦੇ ਲੋਕਾਂ ਨੂੰ ਖਾਸ ਤੌਰ 'ਤੇ ਪੰਜਾਬੀਆਂ ਨੂੰ ਆਪਣੇ ਸਿਆਸੀ ਵਾਰਸ ਲੱਭਣੇ ਪੈਣੇ ਆ, ਚੁਣਨੇ ਪੈਣੇ ਆ, ਜਿਹੜੇ ਕੇਂਦਰ ਨਾਲ ਹਿੱਕ ਡਾਹ ਕੇ ਲੜਨ, ਜਿਹੜੇ ਅੱਖਾਂ 'ਚ ਅੱਖਾਂ ਪਾ ਕੇ ਗੱਲ ਕਰਨ ਕੇਂਦਰ ਦੀਆਂ 'ਚ, ਨਾ ਕਿ ਉਹ ਲੋਕ ਅੱਗੇ ਲਿਆਉਣੇ ਚਾਹੀਦੇ ਕਰਪਟ ਤੇ ਚੋਰ ਆ। ਜਿਹੜੇ ਚੋਰ ਤੇ ਕਰਪਸ਼ਨ ਕਰਨ ਵਾਲੇ ਲੋਕ ਹੋਣਗੇ, ਉਹ ਕਿੱਥੋਂ ਕੇਂਦਰ ਮੂਹਰੇ ਅੱਖ ਚੱਕ ਸਕਣਗੇ? ਬਰਾੜ ਸਾਹਿਬ, ਜਿਹੜੇ ਪੰਜਾਬ ਦੀ ਗੱਲ ਕਰਨ ਵਾਲੇ ਲੀਡਰ ਨੇ, ਉਹਨਾਂ ਨੇ ਆਪਦੀਆਂ ਪਾਰਟੀਆਂ ਬਣਾ ਕੇ ਦੇਖ ਲਈਆਂ। ਖਾਸ ਕਰਕੇ ਅਸੀਂ ਸੁਖਪਾਲ ਸਿੰਘ ਖਹਿਰਾ ਦੀ ਗੱਲ ਕਰਦੇ ਹਾਂ, ਉਹਨਾਂ ਨੇ ਆਪਦੀ ਪਾਰਟੀ ਬਣਾਈ ਪਰ ਉਹਦਾ ਸਾਥ ਨਹੀਂ ਦਿੱਤਾ ਕਿਸੇ ਨੇ। ਸਮਾਂ ਬਦਲ ਗਿਆ, ਕਿਉਂਕਿ ਲੋਕਾਂ ਨੂੰ ਉਮੀਦ ਸੀ ਕਿ ਤੀਜੀ ਧਿਰ ਆ ਗਈ ਆ ਤੇ ਖਰੇ ਇਹ ਸਾਡੇ ਕੋਲ ਸਵਾਰੂਗੀ। ਕਿਉਂਕਿ ਦਿੱਲੀ ਦੇ ਵਿੱਚ ਜਿਹੜਾ ਇਹਨਾਂ ਨੇ ਸਰਕਾਰ ਬਣਾਉਣ ਤੋਂ ਬਾਅਦ ਹੁਣ ਪੰਜਾਬ ਦੇ ਲੋਕਾਂ ਨੂੰ ਅਸਲ ਹੁਣ ਸਮਝ ਆਈ। ਅਸੀਂ ਤਾਂ ਸ਼ੁਰੂ ਤੋਂ ਕਹਿੰਦੇ ਸੀ ਕਿ ਇਸ਼ਤਿਹਾਰਾਂ ਦੀ ਸਰਕਾਰ ਹੈ, ਕਰਦੇ ਕੁਛ ਨਹੀਂ, ਸਿਰਫ ਤੇ ਸਿਰਫ ਇਸ਼ਤਿਹਾਰ ਦਿੰਦੇ ਆ। ਹੁਣ ਆਪਾਂ ਨੂੰ ਪਤਾ ਲੱਗ ਗਿਆ ਪੰਜਾਬੀਆਂ ਨੂੰ ਕਿ ਪੰਜਾਬ 'ਚ ਕਿਹੜਾ ਵਿਕਾਸ ਹੋਇਆ ਹੈ, ਇਸ਼ਤਿਹਾਰਬਾਜ਼ੀ ਰਾਹੀਂ ਜਿਹੜਾ ਦੂਜੀਆਂ ਸੂਬਿਆਂ 'ਚ ਦਿਖਾਉਣ ਦਾ ਯਤਨ ਕੀਤਾ ਜਾ ਰਿਹਾ। ਸੋ ਆਊਗੀ ਸਿਆਸੀ ਧਿਰ, ਚੰਗੇ ਲੋਕਾਂ ਦੀ ਇੱਕ ਧਿਰ ਬਣੂਗੀ, ਖੇਤਰੀ ਪਾਰਟੀ ਬਣੂਗੀ, ਜਿਹੜੇ ਲਾਈਕ ਮਾਈਂਡਡ ਲੋਕ ਨੇ, ਹਮ ਖਿਆਲ ਲੋਕ ਨੇ, ਜਿਨ੍ਹਾਂ ਦੇ ਪੰਜਾਬ ਨੂੰ ਬਚਾਉਣ ਵਾਲੇ ਪੁੱਤ ਨੇ, ਉਹ ਕੋਈ ਵੀ ਹੋ ਸਕਦੇ ਨੇ, ਹੋਣਗੇ ਇਕੱਠੇ। ਲੋਕਾਂ ਨੇ ਹੁਣ ਸਿਆਸੀ ਜਮਾਤਾਂ ਤੋਂ ਕਿਨਾਰਾ ਕਰ ਲੈਣਾ ਹੈ, ਕਿਰਦਾਰਾਂ ਨੂੰ ਵੋਟਾਂ ਪਾਉਣਗੇ ਲੋਕ,
ਕਿਰਦਾਰਾਂ ਵੱਲ ਵੇਖਣਾ ਚਾਹੀਦਾ ਸਾਨੂੰ। ਜ਼ਰੂਰੀ ਨਹੀਂ ਹੈ ਕਿ ਕੋਈ ਕਿਸੇ ਸਿਆਸੀ ਜਮਾਤ ਨਾਲ ਜੁੜ ਕੇ ਹੀ ਤੁਹਾਡਾ ਫਾਇਦਾ ਜਾਂ ਤੁਹਾਡੀ ਰਾਖੀ ਕਰ ਸਕਦਾ ਹੈ। ਇੱਕ ਇਕੱਲਾ ਹੋਵੇ ਕੋਈ ਚੁਣਿਆ ਹੋਇਆ, ਆ ਹੁਣ 117 ਦੇ ਵਿੱਚ ਇੱਕ ਬੰਦਾ ਬੋਲਿਆ, ਇੱਕ ਮੈਂ ਵਿਰੋਧੀ ਪਾਰਟੀ ਆ ਬੇਸ਼ੱਕ ਮਨਪ੍ਰੀਤ ਸਿੰਘ ਯਾਲੀ ਸਾਹਿਬ, ਜੇ ਉਹਦੀ ਸ਼ਲਾਘਾ ਕਰਦੇ ਹਾਂ। ਜ਼ਰੂਰੀ ਨਹੀਂ ਕਿ ਅਸੀਂ ਸਿਆਸੀ ਵਿਰੋਧੀ ਹਾਂ ਤੇ ਅਸੀਂ ਹਮੇਸ਼ਾ ਵਿਰੋਧ ਹੀ ਕਰਨਾ ਹੈ। ਉਸ ਆਪਦੇ ਵੱਡੇ ਭਰਾ ਦੀ ਮੈਂ ਸ਼ਲਾਘਾ ਕਰਦਾ ਕਿ ਉਹਨੇ ਵੀ ਸਿਆਸਤ ਦੇ ਸੌੜੇ ਹਿੱਤਾਂ ਤੋਂ ਉੱਪਰ ਉੱਠ ਕੇ ਇਹ ਨੌਜਵਾਨਾਂ ਦੀ ਹਮਾਇਤ ਕੀਤੀ। ਸੋ ਇਹ ਇਸ ਤਰ੍ਹਾਂ ਹੋਣਾ ਚਾਹੀਦਾ ਕਿ ਸਿਆਸੀ ਜਮਾਤਾਂ ਦੇ ਜਿਹੜੇ ਭਾਸ਼ਣ ਦਿੱਤੇ ਹੋਏ ਆ, ਸਕ੍ਰਿਪਟਾਂ ਦਿੱਤੀਆਂ ਹੋਈਆਂ, ਜਿਵੇਂ ਰਾਜੇ ਵੜਿੰਗ, ਰਵਨੀਤ ਬਿੱਟੂ ਹੁਣੀ ਪੜ੍ਹਦੇ RSS ਦੀਆਂ ਸਕ੍ਰਿਪਟਾਂ BJP ਦੀਆਂ, ਸੋ ਇਸ ਤਰ੍ਹਾਂ ਨਹੀਂ ਹੋਣਾ ਚਾਹੀਦਾ। ਇਹਦੇ 'ਤੇ ਵੀ ਤਾਂ ਦਬਾਅ ਪਾਇਆ ਸੀ ਬਾਦਲਾਂ ਨੇ ਕਿ ਵੀ ਤੂੰ ਅਲੱਗ ਥਲੱਗ ਹੋ ਕੇ ਕਿਉਂ ਚੱਲਦਾ, ਪਰ ਉਹਦੇ ਸਟੈਂਡ ਦੀ ਕਦਰ ਕਰਨੀ ਚਾਹੀਦੀ ਹੈ। ਚਾਹੇ ਕਿਸੇ ਜਮਾਤ 'ਚ ਹੋਵੇ, ਕੋਈ ਜਿਹੜਾ ਚੰਗਾ ਕੰਮ ਕਰਦਾ ਸਿਆਸੀ ਆਗੂ ਉਹ ਕਿਸੇ ਵੀ ਜਮਾਤ 'ਚ ਹੋ ਸਕਦਾ, ਉਹਦੀ ਸ਼ਲਾਘਾ ਕਰਨੀ ਬਣਦੀ ਹੈ। ਸੋ ਇਸ ਤਰ੍ਹਾਂ 117 ਦੇ 2 ਉੱਪਰ 115 ਦੇ ਮੂੰਹ ਤੋਂ ਸੱਪ ਹੀ ਸੁੰਘ ਗਿਆ, ਕਿਉਂ ਨਹੀਂ ਬੋਲਦੇ? ਉਹ ਬੋਲਣਾ ਚਾਹੀਦਾ, ਉਹਨਾਂ ਨੂੰ ਗੱਲ ਕਰਨੀ ਚਾਹੀਦੀ ਹੈ। ਆਉਣ ਵਾਲੇ ਸਮੇਂ ਦੇ ਵਿੱਚ ਉਹ ਗੱਲ ਹੋਊਗੀ ਜਿਹੜਾ ਸ਼ੇਰ ਭਗਵੰਤ ਮਾਨ ਬੋਲਦੇ ਹੁੰਦੇ ਸੀ ਕਿ ਪਿੱਪਲ ਦੇ ਪੱਤਿਆਂ ਵੇ ਕਾਹਦੀ ਖੜ ਲਾਈਏ, ਝੜ ਗਏ ਪੁਰਾਣੇ ਰੁੱਤ ਨਵਿਆਂ ਦੇ ਆ, ਨਵੇਂ ਆਉਣਗੇ। ਪੁਰਾਣੇ ਤਾਂ ਝੜਦੇ ਹੀ ਰਹਿੰਦੇ ਆ ਨਾ। ਜੇ ਪੱਤੇ ਝੜਨ ਦੀ ਗੱਲ ਹੋਈ ਆ, ਚਲੇ ਤਾਂ ਸਭ ਨੇ ਜਾਣਾ। ਸਮਝਣ ਵਾਲੀ ਗੱਲ ਤਾਂ ਰਜਿੰਦਰ ਸਿੰਘ ਇਹੀ ਆ ਕਿ ਚਲੇ ਸਭ ਨੇ ਜਾਣਾ ਹੈ। ਜੀਵਨ ਇੱਕ ਵਾਰ ਮਿਲਿਆ ਹੈ, ਉਸ ਜੀਵਨ ਦੇ ਵਿੱਚ ਤੁਸੀਂ ਕਰਕੇ ਕੀ ਜਾਂਦੇ ਹੋ, ਜਿਉਂ ਕੇ ਕਿਵੇਂ ਜਾਂਦੇ ਹੋ ਉਸ ਜੀਵਨ ਨੂੰ, ਉਹ ਮਾਇਨੇ ਰੱਖਦਾ ਹੈ। ਤੁਸੀਂ ਕਿਹੜੇ ਅਹੁਦਿਆਂ 'ਤੇ ਬੈਠ ਕੇ ਜਾਂਦੇ ਹੋ, ਇਹ ਚੀਜ਼ਾਂ ਮਾਇਨੇ ਨਹੀਂ ਰੱਖਦੀਆਂ। 5 ਵਾਰ ਦਾ ਬਣਿਆ ਹੋਇਆ ਮੁੱਖ ਮੰਤਰੀ ਲੋਕਾਂ ਦੇ ਨੱਕੋਂ ਮੂੰਹੋਂ ਲੈ ਗਿਆ ਨਾ, ਅਦਾਲਤਾਂ ਦੇ ਵਿੱਚ ਤਰੀਕਾਂ ਭੁਗਤਦਾ ਫਿਰਦਾ, ਉਹਦੇ ਤਾਂ ਮਾਇਨੇ ਨਹੀਂ ਰੱਖਦੇ। ਫਿਰ ਉਹ ਰੌਲਾ ਤਾਂ ਕਿਰਦਾਰ ਦਾ ਆ ਗਿਆ ਨਾ। ਤੁਸੀਂ ਜੀਵਨ ਨੂੰ ਜਿਉਂ ਕੇ ਕਿਸ ਢੰਗ ਨਾਲ ਜਾਂਦੇ ਹੋ, ਉਹ ਚੀਜ਼ ਮਾਇਨੇ ਰੱਖਦਾ ਹੈ, ਉਹ ਚੀਜ਼ ਮਾਇਨੇ ਰੱਖਦੀ ਹੈ। ਸੋ ਇੱਕ ਮਿੱਤਤਾ, ਸਭ ਨੂੰ ਇਕੱਠੇ ਹੋਣ ਦੀ ਲੋੜ, ਇੱਕ ਪਲੇਟਫਾਰਮ 'ਤੇ ਸਭ ਨੂੰ, ਪੰਜਾਬੀਆਂ ਨੂੰ। ਮੈਂ ਇਕੱਲੇ ਸਿੱਖਾਂ ਦੀ ਗੱਲ ਨਾ ਕਰਾਂ, ਇਕੱਲੇ ਸਿੱਖਾਂ ਦੀ ਗੱਲ ਨਹੀਂ ਹੈਗੀ, ਇਹ ਸਮੁੱਚੇ ਪੰਜਾਬ ਦੀ ਗੱਲ ਹੈ, ਸਮੁੱਚੇ ਪੰਜਾਬੀ ਭਾਈਚਾਰੇ ਦੀ ਗੱਲ ਹੈ। ਹਮਲਾ ਜੇ ਸਿੱਖਾਂ ਤੇ ਹੋ ਰਿਹਾ, ਟਾਰਗੇਟ ਜੇ ਸਿੱਖਾਂ ਨੂੰ ਕੀਤਾ ਜਾ ਰਿਹਾ, ਤਾਂ ਪੰਜਾਬ ਦੇ ਹਿੰਦੂ ਵੀ ਨਾਲ ਖੜੇ ਆ, ਕੋਈ ਵੱਖ ਨਹੀਂ ਹੈਗੇ ਹਿੰਦੂ, ਜੇ ਤੁਸੀਂ ਸੋਚੋ। ਪਰ ਇਹ ਸਿਆਸਤਦਾਨ ਇਹ ਦਿਖਾ ਕੇ ਕਿ ਹਿੰਦੂਆਂ ਨੂੰ ਖਤਰਾ ਹੈ ਪੰਜਾਬ 'ਚ ਜਾਂ ਮੁਲਕ ਦੇ ਵਿੱਚ, ਇਹ ਵੋਟਾਂ ਫੁੰਡਣੀਆਂ ਚਾਹੁੰਦੇ ਆ। ਹੋਰ ਥਾਵਾਂ 'ਤੇ ਤੁਹਾਡਾ ਇਹ ਦਾਅ ਤੇ ਹਥਿਆਰ ਚੱਲ ਜੂ, ਪੰਜਾਬ 'ਚ ਨਹੀਂ ਚੱਲਣਾ। ਪੰਜਾਬ ਦੇ ਲੋਕ ਅਵੇਅਰ ਨੇ। ਬਿਲਕੁਲ। ਤਾਂ ਪੰਜਾਬ ਦੀ ਹੀ ਗੱਲ ਹੋ ਰਹੀ ਆ, ਤਾਂ ਇਸ ਦੇ ਨਾਲ ਹੀ ਇੱਕ ਖਬਰ ਬੜੀ ਵੱਡੀ ਸੁਰਖੀਆਂ ਬਣੀ ਨਜ਼ਰ ਆਈ ਕਿ ਰਾਹੁਲ ਗਾਂਧੀ ਨੂੰ 2 ਸਾਲ ਦੀ ਸਜ਼ਾ ਸੁਣਾ ਦਿੱਤੀ ਗਈ ਤੇ 30 ਦਿਨ ਦੀ ਜ਼ਮਾਨਤ ਮਿਲ ਗਈ, ਕਿਉਂਕਿ ਸਾਬਕਾ ਕਾਂਗਰਸੀ ਕਹਾਂਗੇ ਅਸੀਂ, ਕਾਂਗਰਸ ਦੇ ਨਾਲ ਜੁੜੇ ਹੋਏ ਰਹੇ ਨੇ ਕਮਲਜੀਤ ਬਰਾੜ। ਤਾਂ ਇਹਦੇ 'ਤੇ ਵੀ ਥੋੜ੍ਹਾ ਜਿਹਾ ਸਪਸ਼ਟੀਕਰਨ ਲੈ ਲਈਏ। ਭਾਰਤ ਜੋੜੋ ਯਾਤਰਾ ਪੰਜਾਬ ਵਿੱਚੋਂ ਦੀ ਹੋ ਕੇ ਵੀ ਗੁਜ਼ਰੀ ਆ। ਰਾਹੁਲ ਗਾਂਧੀ ਹੋਰਾਂ ਨੂੰ ਵੀ ਕਾਫੀ ਜਿਹੜੀ ਕਿ ਇੱਕ ਸਾਹਮਣਾ ਕਰਨਾ ਪੈ ਰਿਹਾ। 2 ਸਾਲ ਦੀ ਸਜ਼ਾ ਸੁਣਾ ਦਿੱਤੀ ਗਈ, ਪਰ ਰਾਹੁਲ ਗਾਂਧੀ ਜੀ ਹੋਰੇ ਕਹਿੰਦੇ ਕਿ ਅਸੀਂ ਸੱਚ ਬੋਲਿਆ ਤੇ ਸੱਚ ਹੀ ਬੋਲਾਂਗੇ। ਚਲੋ, ਵੈਸੇ ਮੈਂ ਉਸ ਜਮਾਤ ਦਾ ਹਿੱਸਾ ਨਹੀਂ ਅੱਜ ਕੱਲ੍ਹ, ਪਰ ਇੱਕ ਇਹ ਗੱਲ ਮੈਨੂੰ ਉਹਦੀ ਚੰਗੀ ਲੱਗੀ ਕਿ ਇਹ ਕਹਿੰਦੇ ਸੀ ਮਾफ़ੀ ਮੰਗ ਲਵੇ। ਉਹ ਕਹਿੰਦਾ ਮੈਂ ਮਾफ़ੀ ਮੰਗ ਜਾਵਾਂ, ਮੈਂ ਸਾਵਰਕਰ ਨਹੀਂ, ਜਿਹਦੀਆਂ ਇਹ ਉਦਾਹਰਨਾਂ ਦਿੰਦੇ ਆ ਨਾ ਕਿ ਵੀਰ ਸਾਵਰਕਰ ਆ, ਬਹੁਤ ਮਹਾਨ ਸੀ, ਜਿਹਨੇ ਅੰਗਰੇਜ਼ਾਂ ਤੋਂ ਮਾਫ਼ੀਆਂ ਮੰਗੀਆਂ ਸੀ, ਜਿਹੜਾ ਅੰਗਰੇਜ਼ਾਂ ਦਾ ਵਾਅਦਾ ਮੁਆਫ ਗਵਾਹ ਬਣਿਆ ਸੀ। ਸਾਡੇ ਵਾਸਤੇ ਤਾਂ ਕਾਲੇ ਪਾਣੀ ਦੀਆਂ ਜੇਲ੍ਹਾਂ ਸੀ, ਸਿੱਖਾਂ ਵਾਸਤੇ, ਤੇ ਉੱਥੋਂ ਬੈਠਾ ਚਿੱਠੀਆਂ ਕੌਣ ਲਿਖ ਰਿਹਾ ਸੀ? ਜਿਹਨੂੰ ਇਹ RSS ਵਾਲੇ ਆਪ ਦਾ ਸਭ ਤੋਂ ਵੱਡਾ ਆਗੂ ਮੰਨਦੇ ਆ, ਸਾਵਰਕਰ। ਅੱਛਾ, ਹੁਣ ਮੋਹਨ ਭਾਗਵਤ ਵਰਗਿਆਂ ਨੇ ਗੱਲ ਕੀਤੀ ਆ ਭਗਵੇਂ ਕਰਨ ਦੀ, ਉਹਨਾਂ ਨੇ ਹਿੰਦੂ ਰਾਸ਼ਟਰ ਦੀ ਗੱਲ ਕੀਤੀ ਆ, ਹੋਈ ਕੋਈ ਕਾਰਵਾਈ? ਲੱਗਿਆ ਜੋ ਆਪਾਂ ਕਿਸੇ 'ਤੇ? ਅਮਿਤ ਸ਼ਾਹ ਗੱਲ ਕਰਦਾ ਹੈ, ਉਹਦੇ 'ਤੇ ਲੱਗਿਆ ਜੋ ਆਪਾਂ? ਹੋਈ ਕੋਈ ਕਾਰਵਾਈ? ਇਹ ਜੋ ਆਪਾਂ ਜਾਂ NSA, ਇਹ ਪੰਜਾਬ ਦੇ ਲੋਕਾਂ ਵਾਸਤੇ ਬਣਿਆ ਹੋਇਆ, ਪੰਜਾਬੀ ਪੁੱਤਾਂ ਵਾਸਤੇ ਬਣਿਆ ਹੋਇਆ ਨਾ। ਸੋ ਉਹ ਚੰਗੀ ਗੱਲ ਆ ਜੇ ਰਾਹੁਲ ਗਾਂਧੀ ਨੇ ਇਹਦਾ ਸਾਹਮਣਾ ਕਰਨ ਦੀ ਕੋਸ਼ਿਸ਼ ਕੀਤੀ। ਔਰ ਉਹਨੇ ਝੂਠ ਵੀ ਕੀ ਕਿਹਾ? ਜੇ ਤੁਸੀਂ 10-10, 20-20 ਹਜ਼ਾਰ ਕਰੋੜ ਰੁਪਈਆ ਅੰਬਾਨੀਆਂ ਅਡਾਨੀਆਂ ਦਾ ਮਾਫ ਕਰਤਾ, ਤੇ ਉਹ ਹੁਣ ਮੁਲਕ ਨੂੰ ਸਾਰਾ ਕੁਝ ਉਹਨਾਂ ਦੇ ਹੱਥ ਵਿੱਚ ਤੁਸੀਂ ਵੇਚ ਰਹੇ ਹੋ, ਤਾਂ ਉਹਨੇ ਇਹੀ ਕਿਹਾ ਸੀ ਕਿ ਚੌਕੀਦਾਰ ਚੋਰ ਆ। ਕਹਿੰਦੇ ਤਾਂ ਹੈਗੇ ਨੇ ਵੀ ਚੋਰਾਂ ਦਾ ਤੇ ਕੰਮ ਹੀ ਲੁੱਟਣਾ ਖੋਹਣਾ ਹੈ, ਲੁੱਟ ਲੈਣ ਪਹਿਰੇਦਾਰ, ਤੇ ਜਿਉਂ ਕਿ ਕੀ ਕਰਨਾ। ਫਿਰ ਕਿਵੇਂ ਬਚਾਂਗੇ ਜਦੋਂ ਪਹਿਰੇਦਾਰ ਦੇਸ਼ ਨੂੰ ਲੁੱਟਣ ਲੱਗ ਗਏ? ਸੋ ਉਹਨਾਂ ਨੇ ਨਾਅਰਾ ਦਿੱਤਾ ਸੀ ਰਾਹੁਲ ਗਾਂਧੀ ਨੇ ਕਿ ਵੀ ਚੌਕੀਦਾਰ ਚੋਰ ਆ, ਤੇ ਉਹ ਨਾਅਰੇ ਦਾ ਕਰਕੇ ਵੀ ਚੋਰ ਕਿਉਂ ਕਿਹਾ ਗਿਆ ਚੌਕੀਦਾਰ ਨੂੰ, ਉਹਦੇ ਕਰਕੇ ਇਹ ਉਹਨਾਂ ਦੇ ਡੈਫਾਮੇਸ਼ਨ ਦਾ ਕੇਸ ਸੀ। ਕਿੰਨੀ ਜਲਦੀ ਉਹ 'ਤੇ ਕਾਰਵਾਈ ਹੋ ਗਈ। ਸਾਡੇ ਬੰਦੀ ਸਿੰਘ ਜੇਲ੍ਹਾਂ 'ਚ ਬੈਠੇ ਆ ਜਿਹੜੇ, ਉਹਨਾਂ ਦੇ ਕੇਸਾਂ ਦੀ ਸੁਣਵਾਈ ਨਹੀਂ। ਆਹ ਨਵੇਂ ਬੰਦੀ ਸਿੰਘ ਬਣਾਉਣ ਦੀ ਕੋਸ਼ਿਸ਼ ਆ, ਉਹਨਾਂ ਦੀਆਂ ਮਾਵਾਂ ਦੀਆਂ ਤਾਂ ਅੱਖਾਂ ਦੀ ਰੌਸ਼ਨੀ ਵੀ ਚਲੀ ਗਈ, ਜਿਹੜੇ ਪਹਿਲਾਂ ਅੰਦਰ ਜੇਲ੍ਹਾਂ 'ਚ ਬੈਠੇ ਤੇ ਹੁਣ ਨਵਿਆਂ ਨੂੰ ਇੱਥੇ ਬੰਦੀ ਸਿੰਘ ਬਣਾਉਣ ਦੀ ਕੋਸ਼ਿਸ਼ ਹੋ ਰਹੀ ਹੈ। ਇਹ ਸਬਕ ਸਿਖਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਤੁਸੀਂ ਮੁਲਕ ਲਈ ਕਿਉਂ ਲੜੇ, ਕਿਉਂ ਮੂਹਰੇ ਹੋ ਕੇ ਕੁਰਬਾਨੀਆਂ ਦਿੱਤੀਆਂ, ਤੁਹਾਡੇ ਨਾਲ ਤਾਂ ਐਂ ਹੋਣਾ ਚਾਹੀਦਾ ਸੀ। ਇਹ ਸਾਡੇ ਸਿਆਸੀ ਲੋਕਾਂ ਦੀ ਅਗਿਆਨਤਾ ਹੈ,
ਸਿੱਖੋ ਸਿਆਸੀ ਵਾਰਸ ਚੁਣੋ, ਪੰਜਾਬੀਓ ਆਪਦੇ ਸਿਆਸੀ ਵਾਰਸ ਚੁਣੋ, ਆਪਦੇ ਸਿਆਸੀ ਵਾਰਸ ਲੱਭੋ ਪੰਜਾਬ ਦੀ ਮਿੱਟੀ 'ਚ। ਪੰਜਾਬ ਦੀ ਮਿੱਟੀ 'ਚ ਬਹੁਤ ਤੁਹਾਡੇ ਵਾਸਤੇ ਲੜਨ ਵਾਲੇ ਹਿੱਕਾਂ ਢਾਹ ਕੇ ਬੜੇ ਬੈਠੇ ਨੇ। ਸੋ ਸਿਆਸੀ ਵਾਰਸ ਲੱਭਣੇ ਚਾਹੀਦੇ ਆ। ਬੱਚਿਆਂ ਨੂੰ ਐਜੂਕੇਟ ਕਰਨਾ ਚਾਹੀਦਾ, ਬੱਚਿਆਂ ਨੂੰ ਐਜੂਕੇਸ਼ਨ ਦੇਣੀ ਚਾਹੀਦੀ ਆ। ਯਹੂਦੀਆਂ ਦਾ ਪੜ੍ਹੋ ਤੁਸੀਂ ਇਤਿਹਾਸ, ਯਹੂਦੀਆਂ ਤੋਂ ਸਬਕ ਸਿੱਖੋ। ਕਿਵੇਂ 43 ਲੱਖ ਯਹੂਦੀ ਮਾਰ ਕੇ ਉਹਨੇ ਸਾਡੇ ਨਾਲ ਹੋਇਆ। ਅਬਦਾਲੀ ਨੇ 35,000 ਜਦੋਂ ਸਿੱਖ ਮਾਰੇ ਤਾਂ ਉਹਨਾਂ ਨੂੰ ਇਹ ਕਹਿਤਾ ਸੀ ਕਿ ਹੋ ਸਕਦਾ ਵੀ ਸਿੱਖ ਖਤਮ ਹੀ ਕਰਤੇ ਆ ਮੈਂ। ਤੇ ਪਰ ਦੇਖੋ ਇੱਕ ਚੀਜ਼ ਸਮਝਣ ਵਾਲੀ ਆ, ਬਾਬਾ ਬੰਦਾ ਸਿੰਘ ਬਹਾਦਰ ਦਾ ਜਿਹੜਾ ਰਾਜ ਸੀਗਾ, ਸਿੱਖ ਰਾਜ ਦਾ ਜਿਹੜਾ ਮੁੱਢ ਬੰਨਿਆ ਉਹਨਾਂ ਨੇ, ਉਹ ਸਿਰਫ 6 ਸਾਲ ਦਾ ਰਾਜ ਸੀ, ਬਹੁਤ ਛੋਟਾ ਰਾਜ ਸੀ 6 ਸਾਲ ਦਾ। ਉਹ ਰਾਜ ਹਾਸਲ ਕਰਨ ਦੇ ਵਿੱਚੋਂ ਇੱਕ ਗੱਲ ਸਾਹਮਣੇ ਆ ਗਈ ਸੀ ਕਿ ਅਸੀਂ ਜਦੋਂ ਮਰਜ਼ੀ ਲੜ ਕੇ ਆਪਦਾ ਰਾਜ ਲੈ ਸਕਦੇ ਹਾਂ, ਸਾਡੇ 'ਚ ਇੰਨੀ ਸਮਰੱਥਾ ਹੈ, ਗੁਰੂ ਸਾਡੇ 'ਤੇ ਇੰਨਾ ਦਿਆਲ ਆ। ਉਸ 6 ਸਾਲ ਦੇ ਛੋਟੇ ਜਿਹੇ ਰਾਜ 'ਚੋਂ 40 ਸਾਲ ਦਾ ਮਹਾਰਾਜਾ ਰਣਜੀਤ ਸਿੰਘ ਦਾ ਰਾਜ ਨਿਕਲਿਆ। ਔਰ ਉਸ ਮਹਾਰਾਜਾ ਰਣਜੀਤ ਸਿੰਘ ਦੇ ਰਾਜ ਦੇ ਵਿੱਚ ਯੂਰਪ ਦੇ 80 ਜਨਰਲ ਵੈਨਤਰਾ ਵਰਗੇ ਕਰਿੰਦੇ ਸੀ, ਵਿਦੇਸ਼ੀ ਰਾਜ ਦੇ ਸਿੱਖ ਰਾਜ ਦੇ ਜਿਹੜੇ ਵਿਦੇਸ਼ੀ ਕਰਿੰਦੇ ਸੀ 80 ਸੀ। ਉਹਨਾਂ ਦੇ ਪਰਿਵਾਰ ਦੇਖੋ, ਉਹਨਾਂ ਦੇ ਬੱਚੇ ਦੇਖੋ ਕਿਹੜੇ ਵੇਲਿਆਂ ਦੀ ਗੱਲ ਹੈ। ਅੱਜ ਗੱਲਾਂ ਕਰਦੇ ਆ ਨਾ ਭਗਵੰਤ ਮਾਨ ਹੁਣੀ ਵੀ ਗੋਰੇ ਅੰਗਰੇਜ਼ ਸਾਡੇ ਕੰਮ ਕਰਨ ਆਉਣਗੇ, ਉਹ ਤਾਂ ਆ ਚੁੱਕੇ ਆ 18ਵੀਂ ਸਦੀ ਦੇ ਵਿੱਚ, 19ਵੀਂ ਸਦੀ ਦੇ ਵਿੱਚ ਸਾਡੇ ਇੱਥੇ ਕਿੰਨੇ ਆ ਚੁੱਕੇ ਆ ਉਹ। ਸੋ ਉਸ ਰਾਜ ਦੀ ਸੰਕਲਪ, ਉਸ ਰਾਜ ਦੀ ਕਾਮਨਾ ਇੱਥੇ 40 ਵਰ੍ਹੇ ਦਾ ਮਹਾਰਾਜਾ ਰਣਜੀਤ ਸਿੰਘ ਰਾਜ ਕਰ ਗਿਆ। ਤੇ ਉਸ ਤੋਂ ਬਾਅਦ 10 ਵਰ੍ਹੇ ਅੰਗਰੇਜ਼ਾਂ ਨੇ ਜ਼ਰੂਰਤ ਨਹੀਂ ਕੀਤੀ, ਅੰਗਰੇਜ਼ਾਂ ਦੀ ਹਿੰਮਤ ਨਹੀਂ ਪਈ ਵੀ ਲਾਹੌਰ ਦਰਬਾਰ ਤੇ ਆ ਸਕਣ। ਬਾਹਰੋਂ ਬੈਠ ਕੇ ਰਾਜ ਚਲਾਉਂਦੇ ਰਹੇ, ਕਲਕੱਤੇ ਬੈਠ ਕੇ, ਇੰਗਲੈਂਡ ਬੈਠ ਕੇ ਰਾਜ ਕਰਦੇ ਰਹੇ, ਉੱਥੇ ਆਉਣ ਦੀ ਹਿੰਮਤ ਨਹੀਂ ਪਈ। ਇਹ ਕਹਾਵਤ ਬਣ ਗਈ ਸੀ ਕਿ 40 ਸਾਲ ਮਹਾਰਾਜੇ ਨੇ ਰਾਜ ਕੀਤਾ ਤੇ 10 ਸਾਲ ਉਹਦੀ ਮੜੀ ਰਾਜ ਕਰਦੀ ਰਹੀ। ਸੋ 50 ਸਾਲਾ ਰਾਜ ਲੋਚਦੇ ਹਾਂ ਅਸੀਂ। ਅੱਜ ਵੀ ਤਾਂ ਰਾਜੇ ਪੰਜਾਬ ਦੇ ਸਿੱਖ ਹੀ ਬਣਦੇ ਆ। ਇਹ ਵੱਖਰੀ ਗੱਲ ਹੈ ਕਿ ਉਹਨਾਂ ਦੇ ਅੰਦਰ ਉਹ ਭਾਵਨਾ ਨਹੀਂ ਹੈਗੀ ਕਿ ਸਾਰਿਆਂ ਨੂੰ ਨਾਲ ਲੈ ਕੇ ਚੱਲਣ। ਅੱਜ ਇਹ ਸਿੱਖਾਂ ਤੋਂ ਹੀ ਸਿੱਖਾਂ ਨੂੰ ਖਤਰਾ ਹੋਇਆ ਖੜਾ ਹੈ। ਸਿੱਖਾਂ ਦੇ ਘਰੇ ਜਿਹੜੇ ਮੈਂ 4-5 ਡੋਗਰਿਆਂ ਦੀ ਗੱਲ ਕੀਤੀ ਨਾ, ਗਦਾਰਾਂ ਦੀ, ਆਹ ਚੌਂ ਦਾ ਨਾਂ ਲਿਆ ਮੈਂ, ਉਹ ਚਾਰੇ ਸਿੱਖਾਂ ਦੇ ਘਰੇ ਜੰਮ ਕੇ ਸਿੱਖਾਂ ਦੇ ਵੈਰੀ ਬਣੇ ਬੈਠੇ ਆ। ਔਰ ਉਹ ਮਹਾਰਾਜਾ ਰਣਜੀਤ ਸਿੰਘ ਦੇ ਰਾਜ ਦੇ ਵਿੱਚ ਦੀਵਾਨ ਚੰਦ ਜੀ ਪੰਡਤ ਜੀ ਸੀਗੇ, ਸਾਡੇ ਵਜ਼ੀਰ ਸੀਗੇ। ਫਕੀਰ ਅਜੀਜ਼ੁਦੀਨ ਮੁਸਲਮਾਨ ਸੀ, ਉਹ ਵਜ਼ੀਰ ਸੀ। ਅੱਜ ਵੀ ਤਾਂ ਹਿੰਦੂ ਤੇ ਮੁਸਲਮਾਨ ਵਜ਼ੀਰ ਬਣਦੇ ਆ ਇਸ ਰਾਜ ਦੇ ਵਿੱਚ, ਪੰਜਾਬ ਦੇ ਵਿੱਚ। ਪਰ ਗੱਲ ਸਿਰਫ ਇੰਨੀ ਆ ਕਿ ਅੰਦਰ ਭਾਵਨਾ ਨਹੀਂ ਹੈਗੀ ਕਿ ਅਸੀਂ ਰਲ ਕੇ ਚੱਲਣਾ, ਅਸੀਂ ਇਹਨੂੰ ਖੁਸ਼ਹਾਲ ਬਣਾਉਣਾ। ਸਿਰਫ ਲੁੱਟਣ ਦੀ ਭਾਵਨਾ ਹੈ। ਸੋ ਜਦੋਂ ਲੁੱਟਣ ਦੀ ਭਾਵਨਾ ਖਤਮ ਹੋ ਜੂਗੀ ਉਦੋਂ ਪੰਜਾਬ ਤਰੱਕੀ ਵੀ ਕਰੂਗਾ। ਆਖਰ ਦੇ ਵਿੱਚ ਪੁੱਛਾਂਗੇ ਕਿ ਕਮਲਜੀਤ ਸਿੰਘ ਬਰਾੜ ਨੇ ਇੰਨੀ ਬੇਬਾਕੀ ਦੇ ਨਾਲ ਬੋਲਿਆ, ਜੇਕਰ ਇਹ ਇੰਟਰਵਿਊ ਸੁਣ ਕੇ ਕਿਸੇ ਨੇ ਆ ਕੇ ਕਾਰਵਾਈ ਕਰਨ ਦੀ ਕੋਸ਼ਿਸ਼ ਕਰੀ, ਫਿਰ ਕਮਲਜੀਤ ਬਰਾੜ ਕੀ ਕਰੂ? ਪਰਵਾਹ ਨਹੀਂ ਕਿਸੇ ਕੇਰੀ ਬਾਤ ਸੱਚੇ ਨਾ, ਉਸ ਪ੍ਰਮਾਤਮਾ ਤੋਂ ਬਿਨਾਂ ਕਿਸੇ ਦੀ ਪਰਵਾਹ ਨਾ ਕਦੇ ਕੀਤੀ ਹੈ ਤੇ ਨਾ ਕਰਨੀ ਹੈ। ਸੱਚ ਬੋਲਿਆ ਤੇ ਸੱਚ ਬੋਲਦੇ ਰਹਾਂਗੇ, ਬੇਸ਼ੱਕ ਕਿਸੇ ਨੂੰ ਚੁੱਭਦਾ ਰਹੇ। ਇਹ ਗੱਲਾਂ ਮੈਂ ਕੋਈ ਝੂਠੀਆਂ ਗੱਲਾਂ ਨਹੀਂ ਕੀਤੀਆਂ। ਜੋ ਸੱਚ ਆ, ਜੋ ਅਸਲ ਤਸਵੀਰ ਆ ਪੰਜਾਬ ਦੀ, ਮੈਂ ਉਹ ਲਿਆਂਦੀ ਆ ਸਾਹਮਣੇ। ਕੋਈ ਗੱਲ ਨਹੀਂ, ਜੇ ਕੋਈ ਕਾਰਵਾਈ ਵੀ ਹੋਊਗੀ ਤਾਂ ਵੀ ਖਿੜੇ ਮੱਥੇ ਪ੍ਰਵਾਨ ਕਰਾਂਗੇ, ਫਿਰ ਦਿਖਾਵਾਂਗੇ ਸਰਕਾਰ ਨੂੰ। ਜਿਹੜਾ ਕਾਰਵਾਈ ਕਰੂਗਾ ਉਹਨੂੰ ਵੀ ਦੱਸਾਂਗੇ। ਜੇ ਅਸੀਂ ਚੁੱਪ ਬਹਿਣਾ ਜਾਣਦੇ ਹਾਂ, ਅਸੀਂ ਭਿੜਨਾ ਵੀ ਜਾਣਦੇ ਹਾਂ। ਅਸੀਂ ਵੇਖ ਰਹੇ ਹਾਂ ਸਰਕਾਰ ਦੇ ਵਰਤਾਰੇ ਨੂੰ, ਸਰਕਾਰ ਹੋਰ ਕਿੰਨਾ ਕੁ ਗਿਰਦੀ ਆ, ਕਿੱਥੋਂ ਤੱਕ ਡਿੱਗਦੀ ਆ, ਲੈਵਲ ਕਿੰਨਾ ਕੁ ਜਾਂਦਾ ਇਹਨਾਂ ਦਾ ਥੱਲੇ ਤੱਕ। ਸੋ ਦੇਖੋ, ਜਿਹੜਾ ਜਦੋਂ ਕਹਿੰਦੇ ਆ ਵੀ ਸ਼ੇਰ ਦਾ ਜਿਹੜਾ ਇਤਿਹਾਸ ਹੈ ਨਾ, ਉਹ ਬਹੁਤਾਤ ਗਿਣਤੀ ਵਿੱਚ ਸ਼ਿਕਾਰੀ ਲਿਖਦੇ ਆ ਜੀ। ਤੇ ਪਰ ਜਦੋਂ ਸ਼ੇਰ ਆਪ ਦਾ ਇਤਿਹਾਸ ਲਿਖਦਾ ਹੈ ਨਾ, ਉਹ ਕਈ ਪੀੜ੍ਹੀਆਂ ਤੱਕ ਯਾਦ ਰਹਿੰਦਾ ਹੈ। ਸੋ ਇਹੋ ਜਿਹਾ ਇਤਿਹਾਸ ਲਿਖਣਗੇ ਸਿੱਖ ਪੰਜਾਬ ਦਾ, ਲਿਖਦੇ ਆਏ ਆ। ਸਾਡੇ ਕੋਲ ਬੜੀ ਵੱਡੀ ਵਿਰਾਸਤ ਆ ਸਾਡੇ ਪੁਰਖਿਆਂ ਦੀ, ਡਰ ਹੈ ਨਹੀਂ ਕਿਸੇ ਗੱਲ ਦਾ। ਅਸੀਂ ਪੰਜਾਬ ਨੂੰ ਘੁੱਗ ਵਸਦਾ, ਖੁਸ਼ਹਾਲ ਵਸਦਾ ਵੇਖਣਾ ਚਾਹੁੰਦੇ ਹਾਂ। ਉਹਦੇ ਲਈ ਕੋਈ ਕੀਮਤ ਤਾਰਨੀ ਪਵੇ, ਸਾਡੇ ਪੁਰਖੇ ਤਾਰਦੇ ਆਏ ਆ। ਜੇ ਸਾਨੂੰ ਵੀ ਤਾਰਨੀ ਪਈ ਤਾਂ ਖਿੜੇ ਮੱਥੇ ਕਬੂਲ ਕਰਾਂਗੇ, ਕੋਈ ਸ਼ਿਕਵਾ ਨਹੀਂ ਕਰਾਂਗੇ ਕਿਸੇ ਨਾਲ, ਲੜਾਂਗੇ ਭਿੜਾਂਗੇ, ਕੋਈ ਗੱਲ ਨਹੀਂ ਅਸੀਂ ਜੀ। ਬਿਲਕੁਲ, ਤਾਂ ਅਸੀਂ ਬਹੁਤ ਬਹੁਤ ਧੰਨਵਾਦ ਕਰਾਂਗੇ। ਸਾਡੇ ਨਾਲ ਕਮਲਜੀਤ ਸਿੰਘ ਬਰਾੜ ਮੌਜੂਦ ਸਨ। ਤਾਂ ਜਿਹੜੀ ਕਿ ਇੰਟਰਵਿਊ ਹੋਈ ਆ, ਇੱਕ ਵਿਸ਼ੇਸ਼ ਤੇ ਬੇਹੱਦ ਖਾਸ ਆ, ਕਿਉਂਕਿ ਇਸ ਦੇ ਵਿੱਚ ਮੌਜੂਦਾ ਹਾਲਾਤਾਂ ਦੀ ਗੱਲ ਕਰੀ ਗਈ ਆ। ਉਹ ਬੇਸ਼ੱਕ ਸੁਖਪਾਲ ਸਿੰਘ ਖਹਿਰਾ ਦੀ ਸ਼ਿਕਾਇਤ ਦੀ ਗੱਲ ਹੋਵੇ, ਬੇਸ਼ੱਕ ਰਾਹੁਲ ਗਾਂਧੀ ਨੂੰ 2 ਸਾਲ ਸਜ਼ਾ ਕਰਨ ਦੀ ਗੱਲ ਹੋਵੇ, ਤੇ ਬੇਸ਼ੱਕ ਪੰਜਾਬ ਦੇ ਹੋਰ ਜਿਹੜੇ ਬਣ ਰਹੇ ਹਾਲਾਤਾਂ ਦੀ ਗੱਲ ਹੋਵੇ। ਤਾਂ ਤੁਸੀਂ ਜੁੜੇ ਰਹਿਣਾ ਇੰਡੋਜ਼ ਟੀਵੀ ਦੇ ਨਾਲ। ਮੇਰੇ ਸਹਿਯੋਗੀ ਸਾਥੀ ਕੁਲਦੀਪ ਦੇ ਨਾਲ, ਮੈਨੂੰ ਹਰਜਿੰਦਰ ਸਿੰਘ ਢਿੱਲੋਂ ਨੂੰ ਦਿਓ ਜੀ ਇਜਾਜ਼ਤ। ਧੰਨਵਾਦ। ਇਹ ਮੰਦਭਾਗੀ ਗੱਲ ਹੈ ਵੀ ਪੰਜਾਬ ਦੀ ਜਵਾਨੀ ਨੂੰ ਜਿੱਥੇ ਰੁਜ਼ਗਾਰ ਦੇਣ ਦੀ ਗੱਲ ਹੋ ਰਹੀ ਸੀ, ਉੱਥੇ ਅੱਜ ਜੇ ਕੋਈ ਮਾਪੇ 20-30 ਲੱਖ ਰੁਪਈਆ ਵਿਆਜ ਤੇ ਫੜ ਕੇ ਜੀ ਆਪਣੇ ਬੱਚਿਆਂ ਨੂੰ ਬਾਹਰ ਭੇਜਣਾ ਚਾਹੁੰਦੇ ਆ, ਤਾਂ ਉਹਨਾਂ ਨੂੰ ਵੀ ਵੀਜ਼ੇ ਰਿਜੈਕਟ ਹੋਣ ਲੱਗ ਗਏ ਆ, ਕਿਉਂਕਿ ਇਸ ਤਰੀਕੇ ਦੇ ਨਾਲ ਪੰਜਾਬੀਆਂ ਦਾ ਅਕਸ ਖਰਾਬ ਹੋ ਰਿਹਾ ਹੈ। ਸੋ ਇਹ ਬਹੁਤ ਜ਼ਿਆਦਾ ਮੰਦਭਾਗੀ ਗੱਲ ਹੈ। ਸਭ ਕੁਝ ਸਿੱਖਣ ਦੀ ਲੋੜ ਹੈ ਇਸ ਗੱਲ ਤੋਂ। ਤੇ ਮੇਰੀ ਇਹ ਬੇਨਤੀ ਆ, ਜਿਹੜੇ ਬਾਹਰਲੇ ਮੁਲਕ 'ਚ ਵੀ ਸਾਡੇ ਭਰਾ, ਸਿੱਖ ਭਰਾ ਪ੍ਰਦਰਸ਼ਨ ਕਰ ਰਹੇ ਆ ਨਾ, ਸਿੱਖੋ ਤੁਸੀਂ ਪੀੜਤ ਤੋਂ ਯਾਰ, ਤੁਸੀਂ ਪੀੜਤ ਤੋਂ, ਤੁਸੀਂ ਦਿਖਾਓ ਅਸੀਂ ਪੀੜਤ ਹਾਂ।
ਪੀੜਤ ਹੋ ਕੇ ਇਸ ਤਰੀਕੇ ਨਾਲ ਪ੍ਰਦਰਸ਼ਨ ਕਰੋ ਕਿ ਲੋਕ ਤੁਹਾਡੀ ਪੀੜਾ ਨੂੰ ਸਮਝਣ, ਤੁਹਾਡੇ ਦਰਦ ਨੂੰ ਸਮਝਣ। ਤੁਹਾਡੇ ਦਰਦ ਨੂੰ ਜੇ ਸਮਝਣਗੇ ਤਾਂ ਫਿਰ ਉਹਦੀ ਦਵਾਈ ਮਿਲੂਗੀ। ਭਗਤ ਸਿੰਘ ਬੰਬ ਸੁੱਟਣ ਦਾ ਨਾਂ ਭਗਤ ਸਿੰਘ ਨਹੀਂ, ਬੰਬ ਸੁੱਟ ਕੇ ਉੱਥੇ ਖੜੇ ਰਹਿਣ ਦਾ ਨਾਂ ਭਗਤ ਸਿੰਘ ਹੈ। ਬਸੰਤੀ ਪੱਗ ਬੰਨ੍ਹ ਲੈਣਾ ਭਗਤ ਸਿੰਘ ਨਹੀਂ, ਦਿਲ ਦਾ ਬਸੰਤੀ ਹੋ ਜਾਣਾ ਭਗਤ ਸਿੰਘ ਹੈ। ਸੋ ਜੇ ਜਿਨ੍ਹਾਂ ਲੋਕਾਂ ਨੇ ਇਹ ਸਰਕਾਰ ਭਗਤ ਸਿੰਘ ਦਾ ਨਾਮ ਲੈ ਕੇ ਬਣਾਈ ਹੈ ਤਾਂ ਮਤਲਬ ਇਹ ਥੋੜ੍ਹੀ ਆ ਵੀ ਉਹ ਭਗਤ ਸਿੰਘ ਹੋ ਗਏ ਜਾਂ ਉਹਦੇ ਦਿਖਾਏ ਰਸਤੇ 'ਤੇ ਚੱਲਣਗੇ। ਇਹ ਸਰਕਾਰ ਨੇ ਜਵਾਨੀ ਨੂੰ ਭਰਮਾਉਣ ਵਾਸਤੇ ਕਹਿ ਸਕਦੇ ਹਾਂ ਨਾਅਰਾ ਵਰਤਿਆ, ਭਗਤ ਸਿੰਘ ਦਾ ਨਾਮ ਲਿਆ ਤੇ ਸ਼ਹੀਦ ਭਗਤ ਸਿੰਘ ਦੇ ਪਿੰਡ ਤੋਂ ਸਹੁੰ ਚੁੱਕ ਸਮਾਗਮ ਕੀਤਾ। ਤੇ ਕੱਲ ਸ਼ਹੀਦ ਭਗਤ ਸਿੰਘ ਦਾ ਸ਼ਹੀਦੀ ਦਿਹਾੜਾ ਲੰਘ ਕੇ ਗਿਆ। ਸ਼ਹੀਦ ਭਗਤ ਸਿੰਘ, ਸ਼ਹੀਦ ਰਾਜਗੁਰੂ, ਸ਼ਹੀਦ ਸੁਖਦੇਵ ਦਾ, ਤੇ ਕਿੱਥੇ ਕਿਉਂ ਨਹੀਂ ਗਈ ਉੱਥੇ ਸਰਕਾਰ? ਭਗਵੰਤ ਮਾਨ ਕਿਉਂ ਨਹੀਂ ਉੱਥੇ ਗਿਆ? ਕਿਉਂਕਿ ਮਕਸਦ ਪੂਰਾ ਹੋ ਗਿਆ। ਉਹਦਾ ਨਾਂ ਲੈ ਕੇ ਪੰਜਾਬ ਦੀ ਜਵਾਨੀ ਨੂੰ ਪਿੱਛੇ ਲਾਉਣਾ ਸੀ ਤੇ ਪੰਜਾਬ ਦੀ ਜਵਾਨੀ ਦਾ ਘਾਣ ਕਰਨਾ ਸ਼ੁਰੂ ਕਰਤਾ। ਕਿੱਥੇ ਪੰਜਾਬ ਦੀ ਜਵਾਨੀ ਨੂੰ ਬਚਾਉਣਾ ਸੀ। ਔਰ ਬੰਬ ਨਾਲ ਕਿਸੇ ਨੂੰ ਮਾਰ ਦੇਣਾ ਭਗਤ ਸਿੰਘ ਥੋੜ੍ਹੀ ਹੁੰਦਾ, ਵਿਚਾਰਾਂ ਨਾਲ ਵਾਰ ਕਰਨਾ ਭਗਤ ਸਿੰਘ ਹੁੰਦਾ ਜੀ। ਬਿਲਕੁਲ। ਸੋ ਇਹ ਤਾਂ ਸਾਡੇ ਨੌਜਵਾਨਾਂ ਦੇ ਉੱਤੇ ਐਸੇ ਬੰਬ ਸਿੱਟ ਰਹੇ ਆ, ਇਹੋ ਜਿਹਾ ਉਹਨਾਂ ਦੀ ਕਿਰਦਾਰ ਖੁਸ਼ੀ ਹੋ ਰਹੀ ਹੈ ਕਿ ਦੂਜਿਆਂ ਮੁਲਕਾਂ ਦੇ ਵਿੱਚ ਵੀ ਦੇਖੋ। ਖਾਸ ਤੌਰ 'ਤੇ ਗੱਲ ਕਿ ਸਾਡੇ ਜਿਹੜੇ ਪੁੱਤ ਮੀਡੀਆ ਵਾਲੇ ਆ, ਜਿਹਨਾਂ ਨੂੰ ਅਸੀਂ ਆਪਦੇ ਪੰਜਾਬ ਦੇ ਪੁੱਤ ਕਹਿੰਦੇ ਸੀ, ਜਿੱਥੇ ਪੰਜਾਬ ਦਾ ਮੀਡੀਆ ਗਿਣਤੀ ਦੇ ਬੰਦਿਆਂ ਨੂੰ ਛੱਡ ਕੇ ਹੁਣ ਤੁਸੀਂ ਆਪ ਹੀ ਹਿਸਾਬ ਲਾ ਲਓ ਕਿ ਕਿੰਨਾਂ ਦੇ ਅਕਾਊਂਟ ਚੱਲਦੇ ਆ, ਕਿੰਨਾਂ ਦੇ ਘਰਾਂ 'ਚ ਰੇਡਾਂ ਪੈ ਰਹੀਆਂ। ਕਿਉਂ ਪੈ ਰਹੀਆਂ? ਕਿਉਂਕਿ ਉਹ ਗੱਲ ਵੀ ਨਹੀਂ ਕਰ ਸਕਦੇ। ਬਿਲਕੁਲ। ਰਾਈਟ, ਜਿਹੜਾ ਸਾਡਾ ਰਾਈਟ ਆਫ ਸਪੀਕ ਜਿਹਨੂੰ ਕਹਿੰਦੇ ਆ ਅਸੀਂ ਬੋਲਣ ਦਾ ਅਧਿਕਾਰ ਆ ਸਾਡਾ, ਉਹਦੇ 'ਤੇ ਡਾਕਾ ਪੈ ਰਿਹਾ ਹੈ। ਸਾਡੇ ਅਧਿਕਾਰਾਂ ਨੂੰ ਹਰ ਇੱਕ ਤਰ੍ਹਾਂ ਦੇ ਅਧਿਕਾਰ, ਜੇ ਅਸੀਂ ਪਹਿਲਾਂ ਗੱਲ ਕੀਤੀ ਕੁਦਰਤੀ ਸਾਧਨਾਂ ਦੇ ਉੱਤੇ, ਕੁਦਰਤੀ ਸਰੋਤਾਂ ਦੇ ਡਾਕੇ ਵੱਜ ਰਹੇ ਆ, ਚਾਹੇ ਪਾਣੀ ਆ, ਆਬੋ ਹਵਾ ਹੈ, ਤੇ ਜਿਹੜੇ ਸਾਡੇ ਆ ਬੋਲਣ ਦੇ ਅਧਿਕਾਰ ਉਹ ਵੀ ਤਾਂ ਖੋਹੇ ਜਾ ਰਹੇ ਆ ਨਾ। ਬਿਲਕੁਲ। ਇੱਕ ਕਿਹਦਾ ਸੰਕਲਪ ਆ, ਕਿਹਦੀ ਸਰਕਾਰ ਆ ਇਹ? ਕਿਹੋ ਜਿਹੇ ਲੋਕ ਸੀ ਜਿਹੜੇ ਬੋਲਣ ਨਹੀਂ ਦਿੰਦੇ ਸੀਗੇ? ਅੰਗਰੇਜ਼ ਸੀ ਨਾ। ਤਾਂ ਉਹਨਾਂ ਨੇ ਉਸ ਵੇਲੇ ਉਹ ਆਪਦਾ ਹਥਿਆਰ ਚਲਾਇਆ ਤੇ ਹੁਣ ਇਹ RSS ਦੀ ਪੰਜਾਬ ਵਾਲੀ ਸਰਕਾਰ, B ਟੀਮ RSS ਦੀ, ਉਹ ਸਾਨੂੰ ਬੋਲਣ ਤੋਂ ਰੋਕ ਰਹੀ ਹੈ। ਸੋ ਇਹ ਵੀ ਸਮਝਣਾ ਪਊਗਾ ਇਹਨਾਂ ਸਰਕਾਰਾਂ ਨੂੰ ਕਿ ਅਬਦਾਲੀਆਂ ਨੂੰ ਭਜਾਉਣ ਵਾਲੇ ਅਸੀਂ ਹਾਂ। ਬਿਲਕੁਲ। ਅੰਗਰੇਜ਼ਾਂ ਨੂੰ ਭਜਾਉਣ ਵਾਲੇ ਅਸੀਂ ਹਾਂ। ਸਾਡੇ ਨਾਲ ਇਹੋ ਜਿਹਾ ਵਤੀਰਾ ਠੀਕ ਨਹੀਂ। ਤੁਸੀਂ ਤਾਂ ਅੰਗਰੇਜ਼ਾਂ ਤੋਂ ਤੇ ਅਬਦਾਲੀਆਂ ਤੋਂ ਬਹੁਤ ਕਮਜ਼ੋਰ ਹੋ। ਤੁਹਾਡੀਆਂ ਤਾਂ ਜੜ੍ਹਾਂ ਧਰਤੀ ਦੇ ਉੱਪਰ ਹੀ ਪਈਆਂ ਨੇ। ਤੁਹਾਨੂੰ ਭਜਾਉਣ ਨੂੰ ਤਾਂ ਬਹੁਤਾ ਟਾਈਮ ਨਹੀਂ ਲੱਗਣਾ ਪੰਜਾਬੀਆਂ ਨੂੰ। ਬਸ ਗੱਲ ਇੱਕ ਮੁੱਠਤਾ ਦੀ ਹੈ, ਪੰਜਾਬੀ ਸਮੇਂ ਦਾ ਇੰਤਜ਼ਾਰ ਕਰ ਰਹੇ ਆ। ਬਹੁਤ ਸਮਝਦਾਰ ਨੇ ਸਾਡੇ ਪੰਜਾਬ ਦੇ ਲੋਕ, ਸ਼ਾਂਤਮਈ ਤਰੀਕੇ ਦੇ ਨਾਲ, ਸ਼ਾਂਤਮਈ ਢੰਗ ਦੇ ਨਾਲ। ਹੁਣ ਤੁਸੀਂ ਇੱਕ ਚੀਜ਼ ਨੋਟ ਕੀਤੀ ਹੈ ਕਿ 2015 'ਚ ਜੋ ਬਾਈਬਲ ਕਲਾਂ ਦੇ ਵਿੱਚ ਵਾਪਰਿਆ ਸੀ, ਉਹਦਾ ਰਾਗ ਅਲਾਪਦਾ ਸੀ ਭਗਵੰਤ ਮਾਨ, ਹਮੇਸ਼ਾ ਉਹਦਾ ਰਾਗ ਅਲਾਪਦਾ ਸੀ। ਤੇ ਹੁਣ ਹਰੀਕੇ ਹੈੱਡ 'ਤੇ ਕੀ ਹੋਇਆ ਹੈ? ਪੁਲ ਦੇ ਉੱਤੇ ਵੀ ਤਾਂ ਸ਼ਾਂਤਮਈ ਨਾਮ ਜਪਦੀਆਂ ਸੰਗਤਾਂ ਧਰਨਾ ਦੇ ਰਹੀਆਂ ਸੀ, ਉਹ ਕਿਵੇਂ ਚੁਕਾਇਆ ਗਿਆ? ਉੱਥੇ ਦੀ ਗੱਲ ਹੁੰਦੀ ਹੈ, ਜੇ ਕੋਟਕਪੂਰਾ ਚੌਕ ਦੀ ਗੱਲ ਹੁੰਦੀ ਆ ਵੀ ਸ਼ਾਂਤਮਈ ਧਰਨਾ ਦੇ ਰਹੀਆਂ, ਗੁਰਬਾਣੀ ਪੜ੍ਹ ਰਹੀਆਂ, ਨਾਮ ਜਪ ਰਹੀਆਂ ਸੰਗਤਾਂ, ਤੇ ਬਾਦਲਾਂ ਨੇ ਹਮਲਾ ਕਰਵਾਇਆ, ਤੇ ਹੁਣ ਕਿਉਂ ਨਹੀਂ ਕਾਰਵਾਈ ਹੋ ਰਹੀ? ਇਹਦੀ ਗੱਲ ਭਗਵੰਤ ਮਾਨ ਉੱਚੀ ਉੱਚੀ ਬੋਲਦਾ ਸੀ, ਜਾਂ ਉਹਦੇ ਕਰਿੰਦੇ ਜਿਹੜੇ ਨਾਲ ਦੇ MLA ਮੰਤਰੀ ਬੋਲਦੇ ਸੀ ਕਿ ਕਾਰਵਾਈ ਹੋਣੀ ਚਾਹੀਦੀ ਹੈ ਬਾਦਲਾਂ 'ਤੇ। ਚਲੋ ਚੰਗੀ ਗੱਲ ਸੀ, ਅਸੀਂ ਤਾਂ ਆਪ ਮੰਗਦੇ ਸਾਰੇ, ਪਰ ਹੁਣ ਕਿਉਂ ਨਹੀਂ ਕਾਰਵਾਈ ਹੋ ਰਹੀ? ਉਹਦੇ ਵਿੱਚ ਨਾਮ ਜਪਦੀਆਂ ਸੰਗਤਾਂ ਦੇ ਉੱਤੇ ਹੀ ਗੋਲੀ ਚੱਲੀ ਸੀ ਨਾ, ਨਾਮ ਜਪਦੀਆਂ ਸੰਗਤਾਂ ਦੇ ਉੱਤੇ ਹੀ ਅਥਰੂ ਗੈਸ ਦੇ ਗੋਲੇ ਚਲਾਏ ਸੀ ਨਾ। ਤੇ ਇੱਥੇ ਦੀ ਤਾਂ ਵੀਡੀਓ ਹੁਣ ਆਪਣੇ ਜਨਤਕ ਹੋਈਆਂ ਕਿੰਨੀਆਂ, ਸੰਗਤਾਂ ਨਾਮ ਜਪ ਰਹੀਆਂ, ਉਹਨਾਂ ਦੇ ਉੱਤੇ ਅਥਰੂ ਗੈਸ ਦੇ ਗੋਲੇ, ਉਹਨਾਂ ਦੇ ਉੱਤੇ ਡਾਂਗਾਂ ਸੁੱਟੀਆਂ, ਉਹਨਾਂ ਦੀਆਂ ਗੱਡੀਆਂ ਭੰਨੀਆਂ ਗਈਆਂ। ਤੇ ਹੁਣ ਕਿ ਉਹ ਜਿਹੜੇ ਹੁਣ ਉਦੋਂ ਵਾਲਾ ਫੈਸਲਾ ਆਇਆ ਏ, 4-5 ਅਫਸਰਾਂ 'ਤੇ ਗਾਜ਼ ਡਿੱਗੀ ਆ, ਤੇ ਹੁਣ ਵਾਲੇ ਅਫਸਰਾਂ 'ਤੇ ਕਿਉਂ ਨਹੀਂ ਕਾਰਵਾਈ ਹੋ ਰਹੀ ਬਈ? ਹੁਣ ਵੀ ਤਾਂ ਨਾਲ ਦੀ ਨਾਲ ਕਾਰਵਾਈ ਹੋਣੀ ਚਾਹੀਦੀ ਹੈ। ਜੇ ਅਸੀਂ ਦੂਜਿਆਂ 'ਤੇ ਕਾਰਵਾਈ ਦੀ ਮੰਗ ਕਰਦੇ ਹਾਂ ਤੇ ਕੀ ਅਸੀਂ ਵੀ ਉਸੇ ਰਸਤੇ ਤੁਰਨਾ ਹੈ? ਜੀ। ਤੇ ਇਹ ਸਰਕਾਰ ਉਹੀ ਬਾਦਲਾਂ ਦੇ ਰਾਹ 'ਤੇ ਚੱਲਣ ਵਾਲੀ ਸਰਕਾਰ ਹੈ, ਕਿਉਂਕਿ ਉਹੀ ਲੋਕ ਚਲਾ ਰਹੇ ਨੇ। RSS ਬਾਦਲਾਂ ਨੂੰ ਆਪਰੇਟ ਕਰਦੀ ਸੀ, RSS ਭਗਵੰਤ ਮਾਨ ਨੂੰ ਆਪਰੇਟ ਕਰ ਰਹੀ ਹੈ, ਕੇਜਰੀਵਾਲ ਨੂੰ ਆਪਰੇਟ ਕਰ ਰਹੀ ਹੈ। ਸੋ ਇਹ ਲੋਕਾਂ ਨੂੰ ਹੁਣ ਲੋਕਾਂ ਦੇ ਸਾਹਮਣੇ ਤਾਂ ਸਬੂਤ ਹੀ ਆ ਗਿਆ ਨਾ। ਜੇ ਅਸੀਂ ਰਾਜਸੀ ਲੋਕ ਕਹਿੰਦੇ ਸੀ, ਮੈਂ ਸਿਆਸੀ ਜਮਾਤ ਦਾ ਹਿੱਸਾ ਸੀ, ਜੇ ਅਸੀਂ ਕਹਿੰਦੇ ਸੀ ਕਿ RSS ਦੀ B ਟੀਮ ਆ, ਤਾਂ ਇਹ ਸੋਚਿਆ ਜਾਂਦਾ ਸੀ ਕਿ ਯਾਰ ਖੌਰੇ ਵਿਰੋਧੀ ਆ, ਤੇ ਪਰ ਅੱਜ ਤਾਂ ਸਾਬਤ ਹੀ ਹੋ ਗਿਆ। ਸੋ ਪੰਜਾਬ ਦੀ ਜਵਾਨੀ ਨੂੰ ਰਲ ਮਿਲ ਕੇ ਸਾਰੇ ਸਿਆਸੀ ਲੋਕ ਇਕੱਠੇ ਹੋਵੋ, ਰਲ ਮਿਲ ਕੇ ਬਚਾਈਏ ਜੀ। ਪੰਜਾਬ ਦੇ ਹਾਲਾਤ ਆ ਜਿਹੜੇ ਉਹ ਇਹ ਦਿਖਾਏ ਜਾ ਰਹੇ ਨੇ ਕਿ ਕਿਤੇ ਵਿਗੜ ਗਏ ਨੇ, ਜਾਂ 84 ਦਾ ਮਾਹੌਲ ਆ ਜਿਹੜਾ ਉਹ ਸਿਰਜਿਆ ਜਾ ਰਿਹਾ। ਅਜਿਹੀਆਂ ਗੱਲਾਂ ਕਿ ਜਿਹੜੀਆਂ ਸਾਹਮਣੇ ਆ ਰਹੀਆਂ ਨੇ, ਇਹਦਾ ਜਿਉਂਦਾ ਜਾਗਦਾ ਸਬੂਤ ਇਹ ਗੱਲ ਆ ਕਿ 1984 ਵਿੱਚ ਜੋ ਕੁਝ ਸਿੱਖਾਂ ਨਾਲ ਦਿੱਲੀ ਦੇ ਵਿੱਚ ਹੋਇਆ, ਸਿੱਖਾਂ ਦਾ ਵਹਿਸ਼ੀਆਂ ਤਰੀਕੇ ਨਾਲ ਕਤਲੇਆਮ ਹੋਇਆ, ਇੱਕ ਫਿਰਕੇ ਦਾ ਕਤਲੇਆਮ ਹੋਇਆ, ਇੱਕ ਧਰਮ ਨੂੰ ਟਾਰਗੇਟ ਬਣਾ ਕੇ ਕਤਲ ਕੀਤਾ ਗਿਆ। ਜੇਲ੍ਹ ਦੇ ਵਿੱਚੋਂ ਇੱਕ ਗੈਂਗਸਟਰ ਦੀ ਇੰਟਰਵਿਊ ਹੋਈ ਹੈ, ਕੋਈ ਕਿੰਤੂ ਪਰੰਤੂ ਨਹੀਂ, ਕੋਈ ਜਾਂਚ ਨਹੀਂ, ਕੋਈ ਉਸ ਪੱਤਰਕਾਰ ਨੂੰ ਨਹੀਂ ਪੁੱਛ ਰਿਹਾ। ਦੂਜੇ ਪਾਸੇ ਪੰਜਾਬ ਦੇ ਉਹ ਪੁੱਤ ਜਿਹੜੇ ਪੰਜਾਬ ਲਈ ਫਿਕਰਮੰਦ ਨੇ, ਜਾਂ ਪੰਜਾਬ ਦੀ ਸਹੀ ਤਸਵੀਰ ਸਾਹਮਣੇ ਲੈ ਕੇ ਆਉਂਦੇ ਨੇ,
ਤਾਂ ਸਰਕਾਰਾਂ ਉਹਨਾਂ ਤੇ ਕਾਰਵਾਈ ਕਰਦੀਆਂ, ਚਾਹੇ ਉਹ ਸਾਡੀਆਂ ਧੀਆਂ ਹੀ ਹੋਣ ਪੰਜਾਬ ਦੀਆਂ। ਤੁਸੀਂ ਬਈ ਇੰਟਰਵਿਊ ਦੀ ਗੱਲ ਕਰੀ, ਜੇਲ੍ਹ ਦੇ ਵਿੱਚੋਂ ਇੰਟਰਵਿਊ ਹੋ ਜਾਣਾ, ਲਾਰੈਂਸ ਬਿਸ਼ਨੋਈ ਦੇ ਵੱਲੋਂ ਇੱਕ ਵੱਡੇ ਬਿਆਨ ਦੇ ਦਿੱਤੇ ਜਾਣੀ ਕਿ ਸਲਮਾਨ ਖਾਨ ਸਾਡੇ ਨਿਸ਼ਾਨੇ 'ਤੇ ਜੇਕਰ ਉਹ ਮਾਫੀ ਨਹੀਂ ਮੰਗਦਾ ਤਾਂ ਸਿੱਧੂ ਮੂਸੇਵਾਲੇ ਦੀ ਵੀ ਉਸ ਦੇ ਵੱਲੋਂ ਜ਼ਿੰਮੇਵਾਰੀ ਲਈ ਗਈ ਹੈ। ਇਸ ਨੂੰ ਕਿਵੇਂ ਦੇਖਦੇ ਹੋ ਕਿ ਇੱਕ ਬੰਦਾ ਕਤਲ ਕਰਨ ਦੇ ਬਾਵਜੂਦ ਵੀ ਰਾਸ਼ਟਰਵਾਦੀ ਬਣਿਆ ਬੈਠਾ ਹੈ, ਤੇ ਜਿਨ੍ਹਾਂ ਨੇ ਰਾਸ਼ਟਰ ਨੂੰ ਬਚਾਇਆ ਹੈ, ਜਿਨ੍ਹਾਂ ਨੇ ਕੁਰਬਾਨੀਆਂ ਸਭ ਤੋਂ ਵੱਧ ਦਿੱਤੀਆਂ ਇਸ ਰਾਸ਼ਟਰ ਨੂੰ ਬਚਾਉਣ ਲਈ, ਤੇ ਉਹਨਾਂ ਨੂੰ ਬੇਗਾਨਗੀ ਦਾ ਅਹਿਸਾਸ ਕਰਾਇਆ ਜਾ ਰਿਹਾ ਇਸ ਮੁਲਕ 'ਚ। ਜਿਹੜੇ ਕਹਿੰਦੇ ਸੀ ਅਸੀਂ ਪੰਜਾਬ ਦੀ ਜਵਾਨੀ ਨੂੰ ਬਾਹਰਲੇ ਮੁਲਕਾਂ 'ਚੋਂ ਵਾਪਸ ਲੈ ਕੇ ਆਵਾਂਗੇ, ਅਸੀਂ ਨਹੀਂ ਬਾਹਰ ਜਾਣ ਦੇਵਾਂਗੇ, ਉਹ ਰਾਜਨੀਤਿਕ ਲੋਕ ਪੰਜਾਬ ਦੀ ਜਵਾਨੀ ਨੂੰ ਜੇਲ੍ਹਾਂ 'ਚ ਧੱਕ ਰਹੇ। ਹੁਣ ਤੁਸੀਂ ਦਿਖਾਈ ਜਾਂਦੇ ਹੋ ਕਿ ਇੱਕ ਸਿੱਖ ਨੌਜਵਾਨ ਭਗੌੜਾ ਹੋ ਗਿਆ। ਹਾਂ, ਇੱਕ ਧਰਮ ਦਾ ਪ੍ਰਚਾਰ ਕਰਨ ਵਾਲਾ ਭਗੌੜਾ ਤੁਹਾਡੀਆਂ ਨਜ਼ਰਾਂ 'ਚ, ਜੇਲ੍ਹ 'ਚ ਬੈਠਾ ਕਤਲ ਕਰਨ ਵਾਲਾ ਉਹ ਤੁਹਾਡੀਆਂ ਨਜ਼ਰਾਂ 'ਚ ਰਾਸ਼ਟਰਵਾਦੀ। ਨੈਸ਼ਨਲ ਸਿਕਿਉਰਿਟੀ ਐਕਟ ਨੂੰ ਕਿੱਥੇ ਖਤਰਾ ਹੋਇਆ? ਨੈਸ਼ਨਲ ਸਿਕਿਉਰਿਟੀ ਐਕਟ ਲੱਗਣਾ ਚਾਹੀਦਾ ਉਸ ਪੱਤਰਕਾਰ ਦੇ ਜਿਹੜਾ ਜੇਲ੍ਹ 'ਚ ਬੈਠੇ ਗੈਂਗਸਟਰ ਦੀ ਇੰਟਰਵਿਊ ਕਰ ਰਿਹਾ। ਕੋਈ ਕਾਰਵਾਈ, ਕੋਈ ਪੁੱਛ ਪੜਤਾਲ ਹੋਈ ਆ? ਉਹਨਾਂ ਨੂੰ ਪੁੱਛਿਆ ਵੀ ਨਹੀਂ ਗਿਆ। ਤੇ ਡੀਜੀਪੀ ਪੰਜਾਬ ਸਾਹਿਬ ਨੇ ਇੱਕ ਦਿਨ ਤਸਵੀਰਾਂ ਸਾਂਝੀਆਂ ਕੀਤੀਆਂ, ਜਦੋਂ ਇਹ ਸਵਾਲ ਉੱਠਿਆ, ਮੁੱਦਾ ਉੱਠਿਆ ਕਿ ਤਾਂ ਉਹ ਤਸਵੀਰਾਂ ਆ ਗਈਆਂ, ਤੇ ਜਿਹੜੀਆਂ ਟੀ-ਸ਼ਰਟ ਨਾਲ, ਜਿਹੜੇ ਕੱਪੜਿਆਂ ਨਾਲ ਉਹ ਤਸਵੀਰਾਂ ਸੀ, ਉਹਨਾਂ ਤਸਵੀਰਾਂ ਦੇ ਵਿੱਚ ਦੂਜਾ ਐਪੀਸੋਡ ਆ ਗਿਆ ਉਹਦੇ ਇੰਟਰਵਿਊ ਦਾ। ਪੰਜਾਬ ਪੁਲਿਸ ਜਿੱਥੇ ਵੱਡੇ ਵੱਡੇ ਦਾਅਵੇ ਕਰ ਰਹੀ ਆ, ਜਿਵੇਂ ਪਿਛਲੇ ਦਿਨੀ ਆਈਜੀ ਗਿੱਲ ਸਾਹਿਬ ਦੇ ਵੱਲੋਂ ਕਿਹਾ ਗਿਆ ਕਿ ਅਸੀਂ ਪੂਰੀ ਕੋਸ਼ਿਸ਼ ਕਰ ਰਹੇ ਹਾਂ ਕਿ ਪੰਜਾਬ ਦਾ ਮਾਹੌਲ ਆ ਜਿਹੜਾ ਸ਼ਾਂਤ ਰਹੇ, ਤੇ ਭਗਵੰਤ ਮਾਨ ਦੇ ਵੱਲੋਂ ਵੀ, ਪੰਜਾਬ ਦੇ ਮੁੱਖ ਮੰਤਰੀ ਦੇ ਵੱਲੋਂ ਵੀ ਭਾਸ਼ਣ ਦਿੰਦੇ ਹੋਏ ਕਿਹਾ ਗਿਆ ਕਿ ਮੈਂ ਪੰਜਾਬੀਆਂ ਦਾ ਧੰਨਵਾਦ ਕਰਦਾ, ਹਾਲਾਂਕਿ ਉਹ ਭਾਸ਼ਣ ਹਿੰਦੀ ਦੇ ਵਿੱਚ ਸੀਗਾ। ਸ਼ਾਂਤੀ ਭੰਗ ਕਰ ਕੌਣ ਰਿਹਾ ਹੈ? ਘੁੱਗ ਵਸਦਾ ਪੰਜਾਬ ਨੂੰ ਵਸਣ ਦਿਓ। ਸ਼ਾਂਤੀ ਭੰਗ ਕਰਨ ਵਾਲਿਆਂ ਦੀਆਂ ਤੁਸੀਂ ਇੰਟਰਵਿਊ ਕਰਾ ਰਹੇ, ਜਿਨ੍ਹਾਂ ਨੇ ਜਵਾਨ ਪੁੱਤ ਮਾਰਤੇ ਸਾਡੇ, ਉਹ ਇਨਸਾਫ ਮੰਗ ਰਹੇ। 9 ਮਹੀਨੇ 11 ਮਹੀਨੇ ਹੋ ਗਏ ਆ, ਤਾਂ ਉਹਨਾਂ ਨੂੰ ਹਜੇ ਤੱਕ ਇਨਸਾਫ ਨਹੀਂ ਦਿੱਤਾ ਤੁਸੀਂ। ਤੇ ਸ਼ਰੇਆਮ ਉਹੀ ਬੰਦੇ ਜਿਨ੍ਹਾਂ ਨੇ ਜ਼ਿੰਮੇਵਾਰੀ ਲਈ ਹੈ ਕਤਲ ਦੀ, ਉਹ ਬੰਦੇ ਸ਼ਰੇਆਮ ਗਾਂ ਹੋਰ ਧਮਕੀਆਂ ਦੇ ਰਹੇ ਆ। ਸੋ ਪੰਜਾਬੀਅਤ ਨੂੰ ਪਿਆਰ ਕਰਨ ਵਾਲੇ ਸਾਰੇ ਦਰਸ਼ਕਾਂ ਦਾ ਮੈਂ ਹਰਜਿੰਦਰ ਸਿੰਘ ਢਿੱਲੋਂ ਨਿੱਘਾ ਸਵਾਗਤ ਕਰਦਾ। ਜੇਕਰ ਅਸੀਂ ਗੱਲ ਕਰੀਏ ਪੰਜਾਬ ਦੀ, ਤਾਂ ਪੰਜਾਬ ਦੇ ਹਾਲਾਤ ਪਿਛਲੇ ਦਿਨਾਂ ਤੋਂ ਮੀਡੀਆ ਦੇ ਵੱਡੇ ਅਦਾਰੇ, ਸਿਆਸੀ ਰਾਜਨੀਤਿਕ ਲੀਡਰ ਤੇ ਮੌਜੂਦਾ ਸਰਕਾਰ ਬੜਾ ਕੁਛ ਦਿਖਾਉਂਦੀ ਨਜ਼ਰ ਆ ਰਹੀ ਆ ਪੰਜਾਬ ਦੇ ਹਾਲਾਤਾਂ ਦੇ ਬਾਰੇ। ਹਰ ਇੱਕ ਪਾਸੇ ਚਰਚਾ ਇੱਕੋ ਆ ਕਿ ਅੰਮ੍ਰਿਤਪਾਲ ਸਿੰਘ ਫਰਾਰ ਆ, ਅੰਮ੍ਰਿਤਪਾਲ ਸਿੰਘ ਨਜ਼ਰ ਨਹੀਂ ਆ ਰਿਹਾ। ਪਰ ਉੱਥੇ ਹੀ ਚੱਲਦਿਆਂ ਜੇਕਰ ਅਸੀਂ ਗੱਲ ਕਰੀਏ 2015 ਦੇ ਵਿੱਚ ਸ਼੍ਰੀ ਗੁਰੂ ਗ੍ਰੰਥ ਸਾਹਿਬ ਦੀ ਹੋਈ ਬੇਅਦਬੀ ਤੇ ਕੋਟਕਪੂਰਾ ਦੇ ਵਿੱਚ ਚੱਲੀਆਂ ਗੋਲੀਆਂ ਨੂੰ ਲੈ ਕੇ ਕੱਲ ਫਰੀਦਕੋਟ ਅਦਾਲਤ ਦੇ ਮੂਹਰੇ ਇੱਕ ਵੱਡਾ ਇਕੱਠ ਨਜ਼ਰ ਆਇਆ। ਉਹ ਇਕੱਠ ਆਖਰ ਸਾਬਤ ਕੀ ਕਰਨਾ ਚਾਹੁੰਦਾ ਸੀ, ਉਸ ਨੂੰ ਲੈ ਕੇ ਵੀ ਅਸੀਂ ਵਿਚਾਰ ਚਰਚਾ ਕਰਾਂਗੇ। ਤੇ ਇਸ ਦੇ ਨਾਲ ਹੀ ਰਾਹੁਲ ਗਾਂਧੀ ਨੂੰ 2 ਸਾਲ ਦੀ ਸਜ਼ਾ ਹੋ ਜਾਂਦੀ ਆ ਤੇ 30 ਦਿਨ ਦੀ ਜ਼ਮਾਨਤ ਮਿਲ ਜਾਂਦੀ ਆ, ਇਸ ਤੇ ਵੀ ਵਿਚਾਰ ਚਰਚਾ ਕਰਾਂਗੇ। ਤੇ ਇਸ ਦੇ ਨਾਲ ਹੀ ਜੇਕਰ ਅਸੀਂ ਗੱਲ ਕਰੀਏ ਤਾਂ ਸੁਖਪਾਲ ਸਿੰਘ ਖਹਿਰਾ ਦੀ ਵੀ ਜਿਹੜੀ ਕਿ ਸ਼ਿਕਾਇਤ ਕਰ ਦਿੱਤੀ ਜਾਂਦੀ ਹੈ। ਤਾਂ ਸਾਡੇ ਨਾਲ ਇਹਨਾਂ ਤਮਾਮ ਮੁੱਦਿਆਂ ਤੇ ਗੱਲ ਕਰਨ ਦੇ ਲਈ ਬਾਈ ਕਮਲਜੀਤ ਸਿੰਘ ਬਰਾੜ ਮੌਜੂਦ ਨੇ, ਤਾਂ ਅਸੀਂ ਇਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ। ਬਾਈ ਬਹੁਤ ਬਹੁਤ ਸਵਾਗਤ ਆ। ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਈ ਜਿਵੇਂ ਚਰਚਾ ਆਪਾਂ ਸ਼ੁਰੂ ਕਿੱਥੋਂ ਕਰੀਏ ਇਹੀ ਨਹੀਂ ਪਤਾ ਲੱਗ ਰਿਹਾ ਕਿ ਪੰਜਾਬ ਦੇ ਹਾਲਾਤ ਆ ਜਿਹੜੇ ਉਹ ਇਹ ਦਿਖਾਏ ਜਾ ਰਹੇ ਨੇ ਕਿ ਕਿਤੇ ਵਿਗੜ ਗਏ ਨੇ ਜਾਂ 84 ਦਾ ਮਾਹੌਲ ਆ ਜਿਹੜਾ ਉਹ ਸਿਰਜਿਆ ਜਾ ਰਿਹਾ। ਅਜਿਹੀਆਂ ਗੱਲਾਂ ਕਿ ਜਿਹੜੀਆਂ ਸਾਹਮਣੇ ਆ ਰਹੀਆਂ ਨੇ। ਰਾਜਨੀਤਿਕ ਗੰਧਲੇਪਣ ਦੀ ਨਿਸ਼ਾਨੀ ਆ। ਗੰਦੀ ਮਾਨਸਿਕਤਾ ਵਾਲੇ ਲੋਕ ਸਾਡੀ ਮੁਲਕ ਦੀ ਸੱਤਾ ਤੇ ਸਾਡੇ ਸੂਬੇ ਦੀ ਸੱਤਾ ਤੇ ਕਾਬਜ ਨੇ ਜੀ, ਤੇ ਉਹ ਸਾਡੀ ਭਾਈਚਾਰਕ ਸਾਂਝ ਤੋੜ ਰਹੇ ਆ। ਦਿਖਾਇਆ ਇਹ ਜਾ ਰਿਹਾ ਕਿ ਖੌਰੇ ਕੁਝ ਵਿਅਕਤੀ ਤੋੜ ਰਹੇ ਆ। ਭਾਈਚਾਰਕ ਸਾਂਝ ਸਾਡੀ ਟੁੱਟਣੀ ਨਹੀਂ, ਕਦੇ ਨਾ ਟੁੱਟੀ ਆ। ਕਿਉਂਕਿ ਇਹਦਾ ਜਿਉਂਦਾ ਜਾਗਦਾ ਸਬੂਤ ਇਹ ਗੱਲ ਆ ਕਿ 1984 ਵਿੱਚ ਜੋ ਕੁਝ ਸਿੱਖਾਂ ਨਾਲ ਦਿੱਲੀ ਦੇ ਵਿੱਚ ਹੋਇਆ, ਸਿੱਖਾਂ ਦਾ ਵਹਿਸ਼ੀਆਂ ਤਰੀਕੇ ਨਾਲ ਕਤਲੇਆਮ ਹੋਇਆ, ਇੱਕ ਫਿਰਕੇ ਦਾ ਕਤਲੇਆਮ ਹੋਇਆ, ਇੱਕ ਧਰਮ ਨੂੰ ਟਾਰਗੇਟ ਬਣਾ ਕੇ ਕਤਲ ਕੀਤਾ ਗਿਆ ਜੀ। ਉਹਦੇ ਬਾਵਜੂਦ ਵੀ ਪੰਜਾਬ ਦੇ ਵਿੱਚ, ਮੈਂ ਵੀ ਇੱਕ ਪਿੰਡ 'ਚ ਰਹਿਣਾ ਹੈ, ਮੇਰੇ ਪਿੰਡ ਦੇ ਵਿੱਚ 25-30 ਪਰਿਵਾਰ ਸਾਡੇ ਹਿੰਦੂ ਭਰਾ ਰਹਿੰਦੇ ਆ। ਕਿਸੇ ਪਿੰਡ ਦੇ ਵਿੱਚ ਜਾਂ ਕਿਸੇ ਪੰਜਾਬ ਦੇ ਕਿਸੇ ਕੋਨੇ ਦੇ ਵਿੱਚ ਵੀ ਕਿਸੇ ਹਿੰਦੂ ਭਰਾ ਨੂੰ ਖਤਰਾ ਮਹਿਸੂਸ ਨਹੀਂ ਹੋਇਆ ਜੀ, ਕਿਉਂਕਿ ਸਾਨੂੰ ਸਾਡੇ ਗੁਰੂ ਨੇ, ਅਸੀਂ ਰੋਜ਼ ਅਰਦਾਸ ਕਰਦੇ ਹਾਂ, ਸਰਬੱਤ ਦੇ ਭਲੇ ਦਾ ਸੰਕਲਪ ਦਿੱਤਾ ਹੋਇਆ। ਉਹ ਰਾਜਨੀਤਿਕ ਗੰਧਲੇਪਣ ਦੀ ਨਿਸ਼ਾਨੀ ਆ ਕਿ ਅੱਜ ਮੇਰੇ ਖਿਆਲ 'ਚ 10 ਦਿਨ ਹੋ ਗਏ ਆ, ਜੇਲ੍ਹ ਦੇ ਵਿੱਚੋਂ ਇੱਕ ਗੈਂਗਸਟਰ ਦੀ ਇੰਟਰਵਿਊ ਹੋਈ ਆ ਜੀ। ਕੋਈ ਕਿੰਤੂ ਪਰੰਤੂ ਨਹੀਂ, ਕੋਈ ਜਾਂਚ ਨਹੀਂ, ਕੋਈ ਉਸ ਪੱਤਰਕਾਰ ਨੂੰ ਨਹੀਂ ਪੁੱਛ ਰਿਹਾ। ਦੂਜੇ ਪਾਸੇ ਪੰਜਾਬ ਦੇ ਉਹ ਪੁੱਤ ਜਿਹੜੇ ਪੰਜਾਬ ਲਈ ਫਿਕਰਮੰਦ ਨੇ ਜਾਂ ਪੰਜਾਬ ਦੀ ਸਹੀ ਤਸਵੀਰ ਸਾਹਮਣੇ ਲੈ ਕੇ ਆਉਂਦੇ ਨੇ, ਤਾਂ ਸਰਕਾਰਾਂ ਉਹਨਾਂ 'ਤੇ ਕਾਰਵਾਈ ਕਰਦੀਆਂ, ਚਾਹੇ ਉਹ ਸਾਡੀਆਂ ਧੀਆਂ ਹੀ ਹੋਣ ਪੰਜਾਬ ਦੀਆਂ ਤੇ ਚਾਹੇ ਸਾਡੇ ਪੰਜਾਬ ਦੇ ਪੁੱਤ ਹੋਣ। ਉਹਨਾਂ ਨੂੰ ਡਰਾਇਆ ਧਮਕਾਇਆ ਜਾ ਰਿਹਾ, ਉਹਨਾਂ ਦੇ ਪੇਜ ਬੰਦ ਕੀਤੇ ਜਾ ਰਹੇ ਆ ਜਿਹੜੇ ਗੈਰਤਮੰਦ ਨੇ, ਤੇ ਜਿਹੜੇ ਬੇਗੈਰਤ ਨੇ
ਉਹ ਸ਼ਰੇਆਮ ਉਹਨਾਂ ਦੇ ਕੰਟੈਂਟ ਚੱਲ ਰਹੇ ਆ। ਉਹ ਸਾਡੇ ਉਹਨਾਂ ਨੌਜਵਾਨਾਂ ਦੀ ਕਿਰਦਾਰਕੁਸ਼ੀ ਕਰਨ ਲੱਗੇ ਹੋਏ, ਸਾਡੇ ਹੀ ਪੰਜਾਬ ਦੇ ਪੁੱਤ ਹੋ ਕੇ, ਕਿਉਂਕਿ ਸ਼ੁਰੂ ਤੋਂ ਹੁੰਦਾ ਹੀ ਆਇਆ ਹੈ। ਤੁਸੀਂ ਬਈ ਇੰਟਰਵਿਊ ਦੀ ਗੱਲ ਕਰੀ, ਜੇਲ੍ਹ ਦੇ ਵਿੱਚੋਂ ਇੰਟਰਵਿਊ ਹੋ ਜਾਣਾ, ਲਾਰੈਂਸ ਬਿਸ਼ਨੋਈ ਦੇ ਵੱਲੋਂ ਇੱਕ ਵੱਡੇ ਬਿਆਨ ਦੇ ਦਿੱਤੇ ਜਾਣੇ ਕਿ ਸਲਮਾਨ ਖਾਨ ਸਾਡੇ ਨਿਸ਼ਾਨੇ 'ਤੇ, ਜੇਕਰ ਉਹ ਮਾਫੀ ਨਹੀਂ ਮੰਗਦਾ ਤਾਂ ਸਿੱਧੂ ਮੂਸੇਵਾਲੇ ਦੀ ਵੀ ਉਸ ਦੇ ਵੱਲੋਂ ਜ਼ਿੰਮੇਵਾਰੀ ਲਈ ਗਈ ਆ। ਇਸ ਨੂੰ ਕਿਵੇਂ ਦੇਖਦੇ ਹੋ? ਹੁਣ ਸਮਝਣ ਵਾਲੀ ਗੱਲ ਤਾਂ ਇਹੀ ਹੈ ਨਾ ਕਿ ਇੱਕ ਬੰਦਾ ਕਤਲ ਕਰਨ ਦੇ ਬਾਵਜੂਦ ਵੀ ਰਾਸ਼ਟਰਵਾਦੀ ਬਣਿਆ ਬੈਠਾ ਹੈ। ਉਹ ਕਹਿ ਰਿਹਾ ਕਿ ਮੈਂ ਰਾਸ਼ਟਰਵਾਦੀ, ਰਾਸ਼ਟਰ ਦਾ ਪ੍ਰੇਮੀ ਆ ਅਤੇ ਮੈਂ ਰਾਸ਼ਟਰਵਾਦੀ ਹਾਂ ਸੱਚਾ। ਅਤੇ ਜਿਨ੍ਹਾਂ ਨੇ ਰਾਸ਼ਟਰ ਨੂੰ ਬਚਾਇਆ ਹੈ, ਜਿਨ੍ਹਾਂ ਨੇ ਕੁਰਬਾਨੀਆਂ ਸਭ ਤੋਂ ਵੱਧ ਦਿੱਤੀਆਂ ਇਸ ਰਾਸ਼ਟਰ ਨੂੰ ਬਚਾਉਣ ਲਈ, ਅਤੇ ਉਹਨਾਂ ਨੂੰ ਬੇਗਾਨਗੀ ਦਾ ਅਹਿਸਾਸ ਕਰਾਇਆ ਜਾ ਰਿਹਾ ਇਸ ਮੁਲਕ 'ਚ। ਸੋ ਮੁਲਕ ਨੂੰ ਆਜ਼ਾਦ ਕਰਵਾਉਣ ਵਾਲੇ ਲੋਕਾਂ ਨੂੰ ਗੁਲਾਮੀ ਦਾ ਅਹਿਸਾਸ ਕਰਾਇਆ ਜਾ ਰਿਹਾ। ਇਹ ਸਮਝਣ ਵਾਲੀ ਗੱਲ ਹੈ, ਨਹੀਂ ਸੀ ਹੋਣਾ ਚਾਹੀਦਾ। ਪਹਿਲਾਂ ਵੀ ਕਈ ਮੁੱਖ ਮੰਤਰੀ ਆਏ ਆ, ਬਣੇ ਆ ਇਸ ਤਰ੍ਹਾਂ, ਅਤੇ ਭਗਵੰਤ ਮਾਨ ਵੀ ਉਸੇ ਰਸਤੇ 'ਤੇ ਤੁਰ ਪਿਆ। ਦੁੱਖ ਉਦੋਂ ਹੁੰਦਾ ਹੈ, ਦਰਖਤ ਵੱਢੇ ਜਾਣ ਨੂੰ ਦਰਖਤ ਨੂੰ ਦੁੱਖ ਨਹੀਂ ਹੁੰਦਾ ਕਿ ਵੱਢਿਆ ਤਾਂ ਜਾਣਾ ਹੀ ਆ, ਪਰ ਦੁੱਖ ਉਦੋਂ ਹੁੰਦਾ ਹੈ ਜਦੋਂ ਉਹ ਕੁਹਾੜੇ ਦੇ ਵਿੱਚ ਦਸਤਾ ਆਪਦੀ ਲੱਕੜ ਦਾ ਬਣਿਆ ਹੋਇਆ ਦੇਖਦਾ ਨਾ, ਤਾਂ ਤਕਲੀਫ ਉਦੋਂ ਹੁੰਦੀ ਹੈ। ਤਕਲੀਫ ਦੇ ਆ ਜਿਹੜੇ ਕਹਿੰਦੇ ਸੀ ਅਸੀਂ ਪੰਜਾਬ ਦੀ ਜਵਾਨੀ ਨੂੰ ਬਾਹਰਲੇ ਮੁਲਕਾਂ 'ਚੋਂ ਵਾਪਸ ਲੈ ਕੇ ਆਵਾਂਗੇ, ਅਸੀਂ ਨਹੀਂ ਬਾਹਰ ਜਾਣ ਦੇਵਾਂਗੇ, ਉਹ ਰਾਜਨੀਤਿਕ ਲੋਕ ਪੰਜਾਬ ਦੀ ਜਵਾਨੀ ਨੂੰ ਜੇਲ੍ਹਾਂ 'ਚ ਧੱਕ ਰਹੇ ਆ। ਕੀ ਸਬਕ ਸਿਖਾਉਣ ਦੀ ਕੋਸ਼ਿਸ਼ ਕਰ ਰਹੇ ਹੋ ਸਾਨੂੰ? ਕੀ ਕਹਿਣਾ ਚਾਹੁੰਦੇ ਹੋ ਤੁਸੀਂ ਕਿ ਅਸੀਂ ਆਵਾਜ਼ ਨਹੀਂ ਬੁਲੰਦ ਕਰ ਸਕਦੇ, ਸੱਚ ਨਹੀਂ ਬੋਲ ਸਕਦੇ? ਕੀ ਗੁਨਾਹ ਹੈ ਸਾਡੇ ਨੌਜਵਾਨਾਂ ਦਾ? ਕਿਸੇ ਨੂੰ ਅੰਮ੍ਰਿਤ ਛਕਾ ਦੇਣਾ ਇਹ ਗੁਨਾਹ ਹੈ? ਇਸ ਗੁਨਾਹ ਦੀ ਸਜ਼ਾ ਦਿੱਤੀ ਜਾ ਰਹੀ ਹੈ। ਜਿਹੜੀ ਕਾਰਵਾਈ ਕਰਨੀ ਬਣਦੀ ਹੈ, ਜਿਹੜੇ ਪਰਚੇ ਹੋਏ ਆ, 307 ਹੋਈ ਹੈ, ਚਲੋ 307 ਲੱਗੀ ਹੈ। ਵੈਸੇ ਤਾਂ 307 ਦਾ ਮਤਲਬ ਇਰਾਦਾ ਕਤਲ ਹੁੰਦਾ ਹੈ। ਕਿਹਦੇ ਕਤਲ ਕਰਨ ਦਾ ਇਰਾਦਾ ਸੀਗਾ ਇਹਨਾਂ ਦਾ? ਕਿਸੇ ਨੂੰ ਕਤਲ ਕੀਤਾ ਗਿਆ, ਕਿਸੇ ਨੂੰ ਧਮਕੀ ਦਿੱਤੀ ਗਈ, ਕਿਸੇ ਨੂੰ ਡਰਾਇਆ ਗਿਆ? ਜੇ ਤੁਸੀਂ ਕਿਸੇ ਹੱਕ ਮੰਗਦੇ ਨੂੰ ਵੀ ਇੱਕ ਅਪਰਾਧੀ ਬਣਾ ਕੇ ਪੇਸ਼ ਕਰਦੇ ਹੋ, ਕਿਰਦਾਰਕੁਸ਼ੀ, ਸਿੱਖਾਂ ਦੀ ਕਿਰਦਾਰਕੁਸ਼ੀ ਨਹੀਂ ਕਰ ਸਕਦੇ ਤੁਸੀਂ, ਜਿੰਨੀਆਂ ਮਰਜ਼ੀ ਕੋਸ਼ਿਸ਼ਾਂ ਕਰ ਲਓ। ਬਾਬਾ ਬੰਦਾ ਸਿੰਘ ਬਹਾਦਰ ਦੇ ਪੁੱਤਰਾਂ ਸੀ, ਬਾਬਾ ਦੀਪ ਸਿੰਘ ਦੇ ਪੁੱਤਰਾਂ ਸੀ, ਜਰਨੈਲ ਹਰੀ ਸਿੰਘ ਨਲੂਏ ਦੇ ਵਾਰਸਾਂ ਸੀ। ਸਾਡੀ ਕਿਰਦਾਰਕੁਸ਼ੀ ਕਿਵੇਂ ਕਰ ਲਓਗੇ? ਸਾਡੇ ਤਾਂ ਪੁਰਖਿਆਂ ਦਾ ਕਿਰਦਾਰ ਹੀ ਬਹੁਤ ਉੱਚਾ ਅਤੇ ਸੁੱਚਾ ਹੈ। ਹੁਣ ਤੁਸੀਂ ਦਿਖਾਈ ਜਾਂਦੇ ਹੋ ਕਿ ਇੱਕ ਸਿੱਖ ਨੌਜਵਾਨ ਭਗੌੜਾ ਹੋ ਗਿਆ। ਹਾਂ, ਇੱਕ ਧਰਮ ਦਾ ਪ੍ਰਚਾਰ ਕਰਨ ਵਾਲਾ ਭਗੌੜਾ ਤੁਹਾਡੀਆਂ ਨਜ਼ਰਾਂ 'ਚ, ਜੇਲ੍ਹ 'ਚ ਬੈਠਾ ਕਤਲ ਕਰਨ ਵਾਲਾ ਉਹ ਤੁਹਾਡੀਆਂ ਨਜ਼ਰਾਂ 'ਚ ਰਾਸ਼ਟਰਵਾਦੀ ਆ। ਦੋਹਰੇ ਮਾਪਦੰਡ ਕਾਹਤੋਂ ਆ? ਸਾਰਿਆਂ ਲਈ ਕਾਨੂੰਨ ਸਾਰਿਆਂ ਲਈ ਬਰਾਬਰ ਹੋਣਾ ਚਾਹੀਦਾ। ਅਸੀਂ ਤਾਂ ਬੰਦੀ ਸਿੰਘਾਂ ਦੀ ਰਿਹਾਈ ਲਈ ਲੜ ਰਹੇ ਹਾਂ, ਤੁਸੀਂ ਸਾਡੇ ਹੋਰ ਹੀ ਨੌਜਵਾਨ ਬੰਦੀ ਬਣਾ ਲਏ। ਇਹਦਾ ਮਤਲਬ ਸਾਡੀ ਕੌਮ ਨੂੰ ਇਸੇ ਕੰਮ ਲਈ ਬਿਠਾਇਆ ਹੋਇਆ। ਜੇ ਸਾਡੀ ਕੌਮ ਦੇ ਹਿੱਸੇ ਕੀ ਆਇਆ ਹੈ? ਲੰਗਰ ਲਾਉਣਾ, ਕੁਰਬਾਨੀਆਂ ਦੇਣੀਆਂ, ਮੁਲਕ ਲਈ ਲੜਨਾ। ਕੀ ਸਾਰਾ ਕੁਝ ਅਸੀਂ ਉਹ ਕਰਨਾ ਇਹ? ਫਿਰ ਜੇ ਅਸੀਂ ਮੁਲਕ ਲਈ ਲੜਦੇ ਹਾਂ ਅਤੇ ਆਪਦੇ ਵੱਖਰੇ ਮੁਲਕ ਦੀ ਮੰਗ ਕਰਨ ਵਾਲਿਆਂ ਨੂੰ ਤੁਸੀਂ ਜੇਲ੍ਹਾਂ 'ਚ ਸਿੱਟੀ ਜਾਂਦੇ ਹੋ। ਕੀ NSA ਦਾ ਮਤਲਬ ਬਣਿਆ? ਨੈਸ਼ਨਲ ਸਿਕਿਉਰਿਟੀ ਐਕਟ ਨੂੰ ਕਿੱਥੇ ਖਤਰਾ ਹੋਇਆ? ਨੈਸ਼ਨਲ ਸਿਕਿਉਰਿਟੀ ਐਕਟ ਲੱਗਣਾ ਚਾਹੀਦਾ ਉਸ ਪੱਤਰਕਾਰ 'ਤੇ ਜਿਹੜਾ ਜੇਲ੍ਹ 'ਚ ਬੈਠੇ ਗੈਂਗਸਟਰ ਦੀ ਇੰਟਰਵਿਊ ਕਰ ਰਿਹਾ। ਕੋਈ ਕਾਰਵਾਈ, ਕੋਈ ਪੁੱਛ ਪੜਤਾਲ ਹੋਈ ਆ? ਉਹਨਾਂ ਨੂੰ ਪੁੱਛਿਆ ਵੀ ਨਹੀਂ ਗਿਆ। ਅਤੇ ਉਸ ਗੈਂਗਸਟਰ 'ਤੇ ਹੋਣਾ ਚਾਹੀਦਾ ਵੀ ਕਾਕਾ ਤੇਰੇ ਕੋਲ ਫੋਨ ਕਿੱਥੋਂ ਆਇਆ, ਤੇਰੇ ਫੋਨ ਦਾ ਇੰਟਰਨੈਟ ਕਿਵੇਂ ਚੱਲ ਰਿਹਾ, ਐਸੀ ਕੁਆਲਿਟੀ ਕਿਵੇਂ ਹੈ ਤੇਰੇ ਫੋਨ ਦੇ ਨੈੱਟ ਦੀ, ਇੰਨੀ ਵਧੀਆ ਹਾਈ ਕੁਆਲਿਟੀ ਕਿਵੇਂ ਹੈ ਜਿਹੜੀ ਤੇਰੀ ਤਸਵੀਰ ਸਾਫ਼ ਆ ਰਹੀ ਹੈ। ਅਤੇ DGP ਪੰਜਾਬ ਸਾਹਿਬ ਨੇ ਇੱਕ ਦਿਨ ਤਸਵੀਰਾਂ ਸਾਂਝੀਆਂ ਕੀਤੀਆਂ ਜਦੋਂ ਇਹ ਸਵਾਲ ਉੱਠਿਆ, ਮੁੱਦਾ ਉੱਠਿਆ ਕਿ ਤੁਸੀਂ ਸਾਡੇ 'ਤੇ ਇਲਜ਼ਾਮ ਲਾ ਰਹੇ ਹੋ ਪੰਜਾਬ ਵਾਲਿਆਂ 'ਤੇ, ਇਹ ਤਾਂ ਰਾਜਸਥਾਨ ਦੀ ਇੰਟਰਵਿਊ ਆ, ਤਾਂ ਉਹ ਤਸਵੀਰਾਂ ਆ ਗਈਆਂ। ਅਤੇ ਜਿਹੜੀਆਂ ਟੀ-ਸ਼ਰਟ ਨਾਲ, ਜਿਹੜੇ ਕੱਪੜਿਆਂ ਨਾਲ ਉਹ ਤਸਵੀਰਾਂ ਸੀ, ਉਹਨਾਂ ਤਸਵੀਰਾਂ ਦੇ ਵਿੱਚ ਦੂਜਾ ਐਪੀਸੋਡ ਆ ਗਿਆ ਉਹਦੀ ਇੰਟਰਵਿਊ ਦਾ। ਫਿਰ ਜਵਾਬ ਨਹੀਂ। ਇਹਦਾ ਕੀ ਮੰਨਦੇ ਹੋ? ਪੰਜਾਬ ਪੁਲਿਸ ਜਿੱਥੇ ਵੱਡੇ ਵੱਡੇ ਦਾਅਵੇ ਕਰ ਰਹੀ ਆ, ਜਿਵੇਂ ਪਿਛਲੇ ਦਿਨ IG ਗਿੱਲ ਸਾਹਿਬ ਦੇ ਵੱਲੋਂ ਕਿਹਾ ਗਿਆ ਕਿ ਅਸੀਂ ਪੂਰੀ ਕੋਸ਼ਿਸ਼ ਕਰ ਰਹੇ ਹਾਂ ਕਿ ਪੰਜਾਬ ਦਾ ਮਾਹੌਲ ਆ ਜਿਹੜਾ ਸ਼ਾਂਤ ਰਹੇ, ਅਤੇ ਭਗਵੰਤ ਮਾਨ ਦੇ ਵੱਲੋਂ ਵੀ, ਪੰਜਾਬ ਦੇ ਮੁੱਖ ਮੰਤਰੀ ਦੇ ਵੱਲੋਂ ਵੀ ਭਾਸ਼ਣ ਦਿੰਦੇ ਹੋਏ ਕਿਹਾ ਗਿਆ ਕਿ ਮੈਂ ਪੰਜਾਬੀਆਂ ਦਾ ਧੰਨਵਾਦ ਕਰਦਾ, ਹਾਲਾਂਕਿ ਉਹ ਭਾਸ਼ਣ ਹਿੰਦੀ ਦੇ ਵਿੱਚ ਸੀਗਾ। ਦੇਖੋ, ਭਗਵੰਤ ਮਾਨ ਕਹਿ ਰਿਹਾ ਕਿ ਅਸੀਂ ਸ਼ਾਂਤੀ ਨਹੀਂ ਭੰਗ ਹੋਣ ਦਿਆਂਗੇ। ਸ਼ਾਂਤੀ ਭੰਗ ਕਰ ਕੌਣ ਰਿਹਾ ਹੈ? ਘੁੱਗ ਵਸਦਾ ਪੰਜਾਬ ਉਹਨੂੰ ਵਸਣ ਦਿਓ। ਸ਼ਾਂਤੀ ਭੰਗ ਕਰਨ ਵਾਲਿਆਂ ਦੀਆਂ ਤੁਸੀਂ ਇੰਟਰਵਿਊ ਕਰਾ ਰਹੇ, ਜਿਨ੍ਹਾਂ ਨੇ ਜਵਾਨ ਪੁੱਤ ਮਾਰਤੇ ਸਾਡੇ, ਜਿਨ੍ਹਾਂ ਨੇ 6-6 ਫੁੱਟੇ ਗੱਭਰੂ, ਜਿਨ੍ਹਾਂ ਨੇ ਲਾਸ਼ ਬਣਾਤੇ, ਉਹਨਾਂ ਦੇ ਮਾਪੇ ਜਿਉਂਦੇ ਲਾਸ਼ ਬਣੇ ਬੈਠੇ ਆ। ਉਹ ਇਨਸਾਫ ਮੰਗ ਰਹੇ ਆ, 9 ਮਹੀਨੇ 11 ਮਹੀਨੇ ਹੋ ਗਏ ਆ, ਤਾਂ ਉਹਨਾਂ ਨੂੰ ਹਜੇ ਤੱਕ ਇਨਸਾਫ ਨਹੀਂ ਦਿੱਤਾ ਤੁਸੀਂ। ਅਤੇ ਸ਼ਰੇਆਮ ਉਹੀ ਬੰਦੇ ਜਿਨ੍ਹਾਂ ਨੇ ਜ਼ਿੰਮੇਵਾਰੀ ਲਈ ਹੈ ਕਤਲ ਦੀ, ਉਹ ਬੰਦੇ ਸ਼ਰੇਆਮ ਫਿਰ ਗਾਂਹ ਹੋਰ ਧਮਕੀਆਂ ਦੇ ਰਹੇ ਆ ਕਿ ਅਸੀਂ ਫਲਾਣੇ ਨੂੰ ਵੀ ਕਤਲ ਕਰਾਂਗੇ। ਸ਼ਾਂਤੀ ਭੰਗ ਇਹ ਲੋਕ ਕਰ ਰਹੇ ਆ ਜਾਂ ਸ਼ਾਂਤੀ ਭੰਗ ਅੰਮ੍ਰਿਤ ਛਕਾਉਣ ਨਾਲ ਹੁੰਦੀ ਹੈ? ਇੱਕ ਮੈਂ ਇੱਕ ਇੰਟਰਵਿਊ ਦੇਖੀ ਸੀ, ਇੱਕ ਨੌਜਵਾਨ, ਉਹ ਵਿਚਾਰਾ ਭੋਲਾ ਜਿਹਾ ਨੌਜਵਾਨ ਜਿਹਨੂੰ ਪ੍ਰਧਾਨ ਮੰਤਰੀ ਕਹਿੰਦੇ ਆ, ਹਾਸਾ ਮਜ਼ਾਕ ਕਰਕੇ ਵਿਚਾਰਾ ਲੋਕਾਂ ਦਾ ਮਨੋਰੰਜਨ ਕਰਕੇ ਉਹ ਆਪਦਾ ਰੋਜੀ ਰੋਟੀ ਚਲਾ ਰਿਹਾ ਸੀ। ਉਹਦੀ ਮਾਤਾ ਦੀ ਇੱਕ ਇੰਟਰਵਿਊ ਗੌਰ ਮੰਗਦੀ ਆ, ਧਿਆਨ ਮੰਗਦੀ ਆ ਕਿ ਉਹਦੀ ਮਾਂ ਦੀ ਇੱਕ ਇੰਟਰਵਿਊ ਆ ਰਹੀ ਆ। ਉਹ ਮਾਂ ਕਹਿ ਰਹੀ ਆ ਕਿ ਮੇਰੇ 2 ਪੁੱਤ ਨੇ, ਦੂਜਾ ਪੁੱਤ ਮੇਰਾ ਨਸ਼ੇ 'ਚ ਗਲਤਾਨ ਰਹਿੰਦਾ, ਬਹੁਤ ਨਸ਼ਾ ਕਰਦਾ ਹੈ, ਫੁੱਲ ਰੱਜ ਕੇ ਨਸ਼ਾ ਕਰਦਾ। ਉਹਦੀ ਮਾਂ ਦੀ ਵਰਡਿੰਗ ਹੈ ਇਹ ਕਿ ਉਹ ਇਹਦੇ ਪ੍ਰਧਾਨ ਮੰਤਰੀ ਦਾ ਘਰ ਵੀ ਭੰਨ ਤੋੜ ਵੀ ਕਰ ਗਿਆ, ਉਹਦੀ ਵੀਡੀਓ ਵੀ ਆਈ ਸੀ, ਕੁੱਟਮਾਰ ਵੀ ਕਰਦਾ, ਅੱਜ ਵੀ ਇਹਦੇ ਨਾਲ ਲੜਦਾ ਝਗੜਦਾ ਹੈ। ਉਹਦੇ ਘਰੇ ਅੱਜ ਤੱਕ ਪੁਲਿਸ ਨਹੀਂ ਆਈ,
ਪੁਲਿਸ ਨਹੀਂ ਆਉਂਦੀ ਉਹਦੇ, ਕਿਉਂਕਿ ਉਹ ਨਸ਼ਾ ਕਰਦਾ, ਹੋ ਸਕਦਾ ਵੇਚਦਾ ਵੀ ਹੋਵੇ। ਪਰ ਜਿਹੜਾ ਉਹਦਾ ਭਰਾ ਹੈ, ਜਿਸ ਦਿਨ ਦਾ ਉਹ ਕਹਿੰਦੀ ਮੇਰੇ ਪੁੱਤ ਨੇ ਅੰਮ੍ਰਿਤ ਛਕ ਲਿਆ, ਉਹਨੇ ਆਪਦੀ ਪਤਨੀ ਨੂੰ ਅੰਮ੍ਰਿਤ ਛਕਾਤਾ, ਉਹਨੇ ਆਪਦੇ ਬੱਚਿਆਂ ਨੂੰ ਅੰਮ੍ਰਿਤ ਛਕਾਤਾ, ਉਸ ਦਿਨ ਤੋਂ ਬਾਅਦ ਪੁਲਿਸ ਦੇ ਗੇੜੇ ਨਿਰੰਤਰ ਸਾਡੇ ਘਰੇ ਜਾਰੀ ਆ। ਕਿੱਧਰ ਨੂੰ ਜਾਂਦੀ ਗੱਲ ਇਹ? ਫਿਰ ਸਰਕਾਰ ਕਿਹਦੀ ਆ ਪੰਜਾਬ 'ਚ? RSS ਦੀ ਸਰਕਾਰ ਕੰਮ ਕਰ ਰਹੀ ਹੈ ਪੰਜਾਬ 'ਚ। ਇਹਦਾ ਮਤਲਬ ਤਾਂ ਇਹੀ ਸਮਝੀਏ ਅਸੀਂ। ਸੋ ਸਿੱਖ ਕਦੇ ਵੀ ਸ਼ਾਂਤੀ ਭੰਗ ਹੋਣ ਦਾ ਸੁਨੇਹਾ ਨਹੀਂ ਦਿੰਦਾ, ਕਿਉਂਕਿ ਸਾਡੇ ਗੁਰੂ ਨੇ ਸਾਨੂੰ ਸਰਬੱਤ ਦੇ ਭਲੇ 'ਤੇ ਚੱਲਣ ਦਾ ਉਦੇਸ਼ ਦਿੱਤਾ। ਅਸੀਂ ਮਨੁੱਖੀ ਅਧਿਕਾਰਾਂ ਦੇ, ਸਿੱਖ ਸਭ ਤੋਂ ਵੱਧ ਹਾਮੀ ਆ ਮਨੁੱਖੀ ਅਧਿਕਾਰਾਂ ਦੇ, ਕਿਉਂਕਿ ਸਿੱਖਾਂ ਨੇ ਜ਼ੁਲਮ ਦੇ ਸਤਾਏ ਹੋਏ, ਡਰੇ ਹੋਏ, ਸਹਿਮੇ ਹੋਏ ਲੋਕਾਂ ਦੀ ਖਾਤਰ ਸਾਡੇ ਗੁਰੂ ਨੇ ਆਪਦੇ ਸੀਸ ਦਾ ਬਲੀਦਾਨ ਦਿੱਤਾ ਹੈ ਜੀ। ਤੇ ਸਾਡੇ ਗੁਰੂ ਸਾਹਿਬ ਨੇ ਆਪਦੇ 4 ਪੁੱਤ ਵਾਰ ਕੇ ਸਾਡੇ ਤੋਂ, ਕੌਮ ਦੇ ਉੱਤੋਂ, ਦੇਸ਼ ਦੇ ਉੱਤੋਂ 4 ਪੁੱਤ ਵਾਰ ਕੇ ਵੀ ਸਾਨੂੰ ਅਰਦਾਸ ਵਿੱਚ ਵਿਸਾਹ ਦਾਨ ਦਾ, ਭਰੋਸਾ ਦਾਨ ਦਾ, ਧੋਖੇ ਖਾ ਕੇ ਛਲ ਫਰੇਬ ਕੀਤਾ ਸਾਡੇ ਗੁਰੂ ਸਾਹਿਬਾਨਾਂ ਨਾਲ ਵੀ, ਜਿਹਨਾਂ ਲੋਕਾਂ ਨੇ, ਪਹਾੜੀ ਰਾਜਿਆਂ ਨੇ, ਡੋਗਰਿਆਂ ਨੇ। ਤਾਂ ਅਸੀਂ ਉਹਦੇ ਬਾਵਜੂਦ ਵੀ ਵਿਸਾਹ ਦਾਨ ਦਾ, ਭਰੋਸਾ ਦਾਨ ਦੀ ਰੋਜ਼ ਅਰਦਾਸ ਕਰਦੇ ਹਾਂ। ਤੇ ਸਾਨੂੰ ਕੀ ਸਿਖਾਉਣ ਦੀ, ਸਮਝਾਉਣ ਦੀ ਕੋਸ਼ਿਸ਼ ਕਰ ਰਹੀ ਹੈ ਸਰਕਾਰ। ਅਜਿਹਾ ਕਿਉਂ ਹੋਇਆ? NSA ਜੋ ਆਪਾਂ ਵਰਗੇ ਕਾਨੂੰਨ ਲਾਗੂ ਹੋ ਗਏ, ਜੇਕਰ ਖਹਿਰਾ ਸਾਹਿਬ ਨੇ ਆਵਾਜ਼ ਚੁੱਕੀ ਤਾਂ ਉਹਦੀ ਹਾਈ ਕਮਿਸ਼ਨ ਦੇ ਵਿੱਚ ਸ਼ਿਕਾਇਤ ਹੋ ਗਈ। ਮਾਨਸਿਕਤਾ ਦੇਖੋ ਕਿਹੋ ਜਿਹੀ ਆ ਕਿ ਆਪ ਤਾਂ ਕੋਈ ਬੋਲ ਨਹੀਂ ਰਿਹਾ ਉਹਨਾਂ ਮਜ਼ਲੂਮਾਂ ਦੀ ਖਾਤਰ ਜਿਨ੍ਹਾਂ ਨੂੰ ਜੇਲ੍ਹਾਂ 'ਚ ਡੱਕਿਆ ਜਾ ਰਿਹਾ, ਤੇ ਜੇ ਕੋਈ ਬੋਲਦਾ ਹੈ ਤਾਂ ਉਹਦੇ ਖਿਲਾਫ ਇਹ ਨਫ਼ਰਤ ਜੱਗ ਜ਼ਾਹਰ ਹੁੰਦੀ ਹੈ ਰਾਜੇ ਵੜਿੰਗ ਹੋਰਾਂ ਦੀ। ਰਾਜੇ ਵੜਿੰਗ ਦੀ ਨਫ਼ਰਤ ਆ ਕਿ ਪਹਿਲਾਂ ਮੇਰੇ ਨਾਲ ਉਹਨੇ ਮੇਰੇ 'ਤੇ ਕਾਰਵਾਈ ਕੀਤੀ। ਮੈਂ ਚਲੋ ਇਹਨਾਂ ਚੀਜ਼ਾਂ ਦੀ ਆਪਾਂ ਨੂੰ ਕੋਈ ਪਰਵਾਹ ਨਹੀਂ, ਆਪਾਂ ਇਹਨਾਂ ਨੂੰ ਕੀ ਸਮਝਦੇ ਹਾਂ। ਜਿਨ੍ਹਾਂ ਦੀ ਪ੍ਰਵਿਰਤੀ ਮਾੜੀ, ਜਿਨ੍ਹਾਂ ਦੀ ਸੋਚ ਹੀ ਮਾੜੀ ਹੈ, ਉਹ ਬੰਦਾ ਕਿੱਥੇ ਅੱਗੇ ਵਧੂਗਾ। ਜੇ ਸੁਖਪਾਲ ਸਿੰਘ ਖਹਿਰਾ ਪਹਿਲਾਂ ਵੀ ਉਹਨੇ ਜੋ ਆਪਾਂ ਵਰਗੇ ਕੇਸਾਂ ਦੀ ਪੈਰਵਾਈ ਕੀਤੀ ਹੈ ਸਾਡੇ ਨੌਜਵਾਨਾਂ ਦੀ, ਜੇ ਅੱਜ ਉਹ ਸਿੱਖ ਨੌਜਵਾਨੀ ਦੇ ਹੱਕਾਂ ਦੀ ਖਾਤਰ ਬੋਲ ਰਿਹਾ 4 ਸ਼ਬਦ, ਤੁਹਾਡੇ ਕੋਲ ਤਾਂ ਸਰਦੇ ਨਹੀਂ, ਤੇ ਤੁਸੀਂ ਕਿਸੇ ਇੱਕ ਕਮਿਊਨਿਟੀ ਨੂੰ ਖੁਸ਼ ਕਰਨਾ ਚਾਹੁੰਦੇ ਹੋ। ਇੱਥੇ ਨਹੀਂ ਹੋਣਾ, ਪੰਜਾਬ 'ਚ ਇਸ ਤਰ੍ਹਾਂ ਨਹੀਂ ਹੋਣਾ। ਪੰਜਾਬ ਦੇ ਵਿੱਚ ਜਿਹੜਾ ਕੁਛ ਅੰਮ੍ਰਿਤਪਾਲ ਸਿੰਘ ਤੇ ਉਹਦੇ ਸਾਥੀਆਂ ਨਾਲ ਹੋਇਆ, ਇਹ ਸੋਚਦੇ ਹੋਣਗੇ ਕਿ ਖੌਰੇ ਪੰਜਾਬ ਦੇ ਹਿੰਦੂ ਇਸ ਗੱਲ ਤੋਂ ਖੁਸ਼ ਹੋਣਗੇ। ਨਹੀਂ, ਇਹ ਹਿੰਦੂ ਸਿੱਖ ਭਾਈਚਾਰਾ ਜਿਹੜਾ ਪੰਜਾਬ ਦਾ ਹੈ ਨਾ, ਇਹਨੂੰ ਤੋੜ ਨਹੀਂ ਸਕਦੇ ਤੁਸੀਂ। ਪੰਜਾਬ ਦੇ ਹਿੰਦੂ ਵੀ ਉਨੇ ਹੀ ਦੁਖੀ ਇਸ ਗੱਲ ਤੋਂ ਕਿ ਕਿਉਂ ਇੱਕ ਬੱਚੇ ਨੂੰ, ਇੱਕ ਨੌਜਵਾਨ ਨੂੰ ਜਿਹੜਾ ਅੰਮ੍ਰਿਤ ਛਕਾਉਣ ਲੱਗਿਆ ਹੋਇਆ ਸੀ, ਨਸ਼ੇ ਤੋਂ ਜਵਾਨੀ ਨੂੰ ਕੱਢ ਰਿਹਾ ਸੀ ਬਾਹਰ, ਕਿਉਂ ਉਹਦੀ ਕਿਰਦਾਰਕੁਸ਼ੀ ਕੀਤੀ ਜਾ ਰਹੀ ਹੈ, ਕਿਉਂ ਉਹਦੇ 'ਤੇ ਕਾਰਵਾਈ ਕੀਤੀ ਜਾ ਰਹੀ ਹੈ। ਕਿੰਨੇ ਨੌਜਵਾਨ ਸਾਡੇ ਜੇਲ੍ਹਾਂ ਸਿੱਟ 'ਤੇ, ਕੀ ਕਸੂਰ ਸੀ ਉਹਨਾਂ ਦਾ? ਕੋਈ ਅੱਜ ਤੱਕ ਇਹੋ ਜਿਹੀ ਗੱਲ ਸਾਹਮਣੇ ਆਈ ਆ? ਕਸੂਰਵਾਰ ਲੋਕ ਤਾਂ ਦੰਦ ਲਾਉਂਦੇ ਫਿਰਦੇ ਆ, ਚਿੱਟਾ ਜਿਹੜਾ ਪਹਿਲਾਂ ਨਾਲੋਂ ਵੱਧ ਗਿਆ, ਪੁੱਤ ਮਾਰਨ ਵਾਲੇ ਲੋਕ ਤਾਂ ਸ਼ਰੇਆਮ ਘੁੰਮ ਰਹੇ ਆ, ਉਹਨਾਂ ਨੂੰ ਕਿਉਂ ਨਹੀਂ ਫੜਿਆ ਜਾਂਦਾ? ਕੀ ਤੁਸੀਂ ਸਾਬਤ ਕਰਨਾ ਚਾਹੁੰਦੇ ਹੋ 40-50 ਹਜ਼ਾਰ ਦੀ ਮਿਲਟਰੀ ਕਾਹਦੇ ਲਈ ਬੁਲਾਈ ਆ? ਭਗਵੰਤ ਮਾਨ ਦਿੱਲੀ ਗਿਆ, ਅਮਿਤ ਸ਼ਾਹ ਨੂੰ ਕਿਹਾ ਵੀ ਲਿਆਓ G20 ਦੇ ਬਹਾਨੇ ਮਿਲਟਰੀ। ਜੇ ਉਹਦੇ 'ਤੇ 307 ਦਾ ਪਰਚਾ ਯਾਰ, ਉਹ ਘਰੇ ਰਹਿੰਦਾ ਹੈ, ਜਾਓ ਘਰੇ ਉਹਨੂੰ ਫੜ ਲਓ, ਕੌਣ ਰੋਕਦਾ? 2 ਗੱਡੀਆਂ ਲੈ ਜਾਓ, 4 ਲੈ ਜਾਓ, 10 ਲੈ ਜਾਓ। ਪੁਲਿਸ ਉਹਦਾ ਬਾਪ ਕਹਿ ਰਿਹਾ ਖੁਦ ਭਾਈ ਅੰਮ੍ਰਿਤਪਾਲ ਸਿੰਘ ਦਾ ਕਿ ਜੇ ਮੇਰੇ ਬੱਚੇ 'ਤੇ ਕੋਈ ਕਾਰਵਾਈ ਕਰਨੀ ਸੀ, ਸਵੇਰੇ 8 ਸਾਢੇ 8 ਘਰੋਂ ਨਿਕਲਦਾ, ਜਦੋਂ ਮਰਜ਼ੀ ਫੜ ਸਕਦੇ ਆ। ਕਿਉਂ ਖਾਸ ਦਿਨ ਚੁਣਿਆ ਗਿਆ? ਕਿਉਂ ਇਸ ਤਰ੍ਹਾਂ ਦਾ ਆਪਰੇਸ਼ਨ ਦਿਖਾਉਣ ਦੀ ਕੋਸ਼ਿਸ਼ ਕੀਤੀ ਗਈ ਜਿਵੇਂ ਬਹੁਤ ਵੱਡਾ ਅਸੀਂ ਇੱਕ ਅੱਤਵਾਦੀ ਫੜਨਾ ਹੈ, ਬਹੁਤ ਵੱਡਾ ਦੇਸ਼ ਧਰੋਹੀ ਫੜਨਾ ਹੈ? ਸੋ ਇਹ ਸਮਝਣ ਦੀ ਲੋੜ ਹੈ ਕਿ ਇਹ ਸਿਰਫ ਸਿਆਸੀ ਲੋਕ ਸਿਰਫ ਵੋਟਾਂ ਵਾਸਤੇ ਸਿੱਖਾਂ ਦੀ ਕਿਰਦਾਰਕੁਸ਼ੀ ਔਰ ਸਿੱਖਾਂ ਦੇ ਘਰੇ ਜੰਮ ਕੇ, ਤੁਸੀਂ ਇੱਕ ਗੱਲ ਸਮਝੋ, ਐਡੇ ਸਰਾਪੇ ਹੋਏ ਲੋਕ ਨੇ ਇਹ। ਭਗਵੰਤ ਮਾਨ ਸਿੰਘ ਨਹੀਂ ਲੱਗਦਾ, ਰਾਜਾ ਵੜਿੰਗ ਸਿੰਘ ਨਹੀਂ ਲੱਗਦਾ, ਰਵਨੀਤ ਬਿੱਟੂ ਸਿੰਘ ਨਹੀਂ ਲੱਗਦਾ, ਬਿਕਰਮ ਮਜੀਠੀਆ ਸਿੰਘ ਨਹੀਂ ਲੱਗਦਾ, ਸਿੱਖਾਂ ਦੇ ਘਰੇ ਪੈਦਾ ਹੋ ਕੇ ਇਹਨਾਂ ਦੇ ਨਾਂ ਨਾਲ ਸਿੰਘ ਨਹੀਂ ਲੱਗਦਾ। ਇਹ ਕਿੱਡੇ ਸਰਾਪੇ ਹੋਏ ਲੋਕ ਨੇ। ਤੇ ਇਹਨਾਂ ਨੂੰ, ਕਿਉਂਕਿ ਸਿੰਘ ਲਫ਼ਜ਼ ਦੀ, ਸਿੰਘ ਸ਼ਬਦ ਦੀ ਪਰਿਭਾਸ਼ਾ ਹੀ ਬੜੀ ਵੱਡੀ ਹੈ, ਬੜੀ ਵੱਡੀ ਮਹਾਨਤਾ ਹੈ, ਤੇ ਇਹ ਵਾਂਝੇ ਨੇ ਉਸ ਚੀਜ਼ ਤੋਂ ਲੋਕ। ਇਹ ਆਪਣੇ ਨਾਮ ਨਾਲ ਸਿੰਘ ਨਹੀਂ ਲਾਉਂਦੇ। ਕੁਦਰਤ ਦਾ ਵਰਤਾਰਾ ਦੇਖੋ ਕਿ ਇਹ ਸਰਾਪੇ ਹੋਏ ਲੋਕ ਨੇ ਕੁਦਰਤ ਵੱਲੋਂ। ਔਰ ਦੇਖੋ ਰਾਜਨੀਤਿਕ ਲੋਕਾਂ ਨੂੰ ਜਿਹੜੇ ਅੱਜ ਪੰਜਾਬ ਦੇ ਉੱਤੇ, ਪੰਜਾਬ ਦੀ ਜਵਾਨੀ ਦੇ ਉੱਤੇ ਇਹ ਜ਼ੁਲਮ ਕਰ ਰਹੇ ਆ, ਮੈਂ ਉਹਨਾਂ ਨੂੰ ਕਹਿਣਾ ਕਿ ਆਟਾ, ਦਾਲ, ਬਿਜਲੀ ਅਸੀਂ ਖਰੀਦ ਲਾਂਗੇ। ਉਹ ਹੱਥ ਬੰਨੇ ਤੁਹਾਡੇ ਮੂਹਰੇ, ਇਹ ਮਾਵਾਂ ਦੇ ਹੀਰੇ ਪੁੱਤ ਨਹੀਂ ਲੱਭਣੇ, ਇਹਨਾਂ ਨੂੰ ਨਹੀਂ ਲੱਭ ਸਕਦੇ ਅਸੀਂ। ਤੇ ਪਰ ਮੈਂ ਲੋਕਾਂ ਨੂੰ ਬੇਨਤੀ ਕਰਦਾ ਕਿ ਲੋਕ, ਰਾਜਨੀਤਿਕ ਲੋਕਾਂ ਨੂੰ ਸਜ਼ਾ ਦੇਣੀ ਸਿੱਖਣ, ਕਿਵੇਂ ਦੇਣੀ ਆ। ਸਮਾਂ ਆਊਗਾ ਮੂਹਰੇ, ਇਹ ਗੱਲਾਂ ਦੀਆਂ ਗੰਢਾਂ ਬੰਨ੍ਹ ਲਓ ਆਪਦੇ ਮਨ ਦੇ ਵਿੱਚ ਕਿ ਸਾਡੇ ਪੁੱਤਰਾਂ ਨਾਲ, ਸਾਡੇ ਬੱਚਿਆਂ ਨਾਲ ਆ ਕੁਛ ਹੋਇਆ ਸੀ। ਤੇ ਅਸੀਂ ਆਉਣ ਵਾਲੇ ਸਮੇਂ ਦੇ ਵਿੱਚ ਜਦੋਂ ਵੋਟਾਂ ਆਉਣੀਆਂ, ਚਾਹੇ ਉਹ ਜਲੰਧਰ ਦੀ ਚੋਣ ਹੋਵੇ, ਚਾਹੇ ਉਸ ਤੋਂ ਬਾਅਦ 2024 ਦੀ ਚੋਣ ਆ ਤੇ 2027 ਦੀ ਚੋਣ ਆ, ਇਹ ਪੱਲੇ ਬੰਨ੍ਹ ਲਓ ਕੌਣ ਤੁਹਾਡੇ ਹੱਕ 'ਚ ਖੜਾ ਸੀ ਤੇ ਕੌਣ ਤੁਹਾਡੇ ਵਿਰੋਧ 'ਚ ਖੜਾ ਸੀ, ਕਿਹੜਾ ਤੁਹਾਡੇ ਹੱਕ 'ਚ ਭੁਗਤਿਆ ਤੇ ਕਿਹੜਾ ਸੈਂਟਰ ਦੇ, ਸਟੇਟ ਦੇ ਹੱਕ 'ਚ ਭੁਗਤਿਆ। ਇਹ ਰਾਜਨੀਤਿਕ ਲੋਕਾਂ ਨੂੰ ਸਬਕ ਸਿਖਾਉਣਾ ਬਹੁਤ ਜ਼ਰੂਰੀ ਆ। ਇੱਕ ਚੀਜ਼ ਨੋਟ ਕਰੋ, ਕਦੇ ਵੀ ਨਹੀਂ ਆਏ ਹੋਇਆ ਕਿ ਕੋਈ ਸਿਆਸੀ ਜਮਾਤ ਸੱਤਾ 'ਚ ਆਈ ਹੋਵੇ ਤੇ ਉਹਨੂੰ ਵੋਟਾਂ ਪਾਉਣ ਵਾਲੇ ਲੋਕ ਵੀਡੀਓ ਬਣਾ ਕੇ ਚੈਨਲਾਂ 'ਤੇ, ਸੋਸ਼ਲ ਮੀਡੀਆ 'ਤੇ ਪੋਸਟ ਕਰਨ ਕਿ ਅਸੀਂ ਬਹੁਤ ਪਛਤਾ ਰਹੇ ਹਾਂ ਜੀ ਆਮ ਆਦਮੀ ਪਾਰਟੀ ਨੂੰ ਵੋਟਾਂ ਪਾ ਕੇ। ਪਹਿਲੀ ਵਾਰ ਹੋਇਆ ਹੈ। ਵੋਟਾਂ ਪਾਉਣ ਵਾਲੇ ਲੋਕ, ਬਾਹਰਲੇ ਮੁਲਕਾਂ 'ਚ ਬੈਠੇ ਲੋਕ, ਨੌਜਵਾਨਾਂ ਦੀਆਂ ਮੈਨੂੰ ਵੀਡੀਓ ਆਉਂਦੀਆਂ ਕਿ ਯਾਰ ਅਸੀਂ ਤਾਂ
ਆਪਣੇ ਮਾਪਿਆਂ ਨੂੰ, ਆਪਣੇ ਭੈਣ ਭਾਈਆਂ ਨੂੰ, ਆਪਣੇ ਦੋਸਤਾਂ ਮਿੱਤਰਾਂ ਨੂੰ, ਆਪਦੇ ਪਿੰਡ ਵਾਲਿਆਂ ਨੂੰ ਬਹੁਤ ਬੇਨਤੀਆਂ ਕੀਤੀਆਂ ਕਿ ਵੋਟ ਆਮ ਆਦਮੀ ਪਾਰਟੀ ਨੂੰ ਪਾਉਣੀ ਹੈ, ਪਰ ਅਸੀਂ ਅੱਜ ਬਹੁਤ ਵੱਡੀ ਭੁੱਲ ਕਰ ਰਹੇ ਹਾਂ, ਕਰ ਚੁੱਕੇ ਹਾਂ। ਅਸੀਂ ਬਹੁਤ ਪਛਤਾਵਾ ਸਾਨੂੰ ਇਸ ਗੱਲ ਦਾ। ਸਾਨੂੰ ਪੰਜਾਬੀਓ ਮਾਫ ਕਰਿਓ ਵੀ ਅਸੀਂ ਤੁਹਾਡੇ ਪੈਰਾਂ ਦੇ ਵਿੱਚ ਕੁਹਾੜਾ ਮਾਰਿਆ ਹੈ, ਅਸੀਂ ਦੋਸ਼ੀ ਹਾਂ। ਕਦੇ ਹੋਇਆ ਇਸ ਤਰ੍ਹਾਂ ਦਾ ਮਾਹੌਲ? ਇਹਨੂੰ ਬਦਲਾਅ ਕਹਿੰਦੇ ਆ। ਇਹ ਬਦਲਾਅ ਆਇਆ ਹੈ ਕਿ ਲੋਕਾਂ ਨੇ 11 ਮਹੀਨਿਆਂ ਦੇ ਵਿੱਚ, 12 ਮਹੀਨਿਆਂ ਦੇ ਵਿੱਚ ਲੋਕ ਅੱਕ ਚੁੱਕੇ ਆ। ਲੋਕ ਇਹਨਾਂ ਦਾ ਚਿਹਰਾ ਸਾਹਮਣੇ ਆ ਚੁੱਕਿਆ। ਇਹਨਾਂ ਦਾ ਨਫ਼ਰਤ ਵੰਡੀ ਜਾ ਰਹੀ ਹੈ ਪੰਜਾਬ ਦੇ ਵਿੱਚ। ਨਾ ਨਫ਼ਰਤ ਵੰਡੋ ਭਗਵੰਤ ਮਾਨ ਜੀ। ਤੁਸੀਂ ਪੰਜਾਬੀਆਂ ਨੂੰ ਸੁਨੇਹਾ ਦੇਣਾ ਸੀ, ਨੈੱਟ ਬੰਦ ਕਰਕੇ ਤੁਸੀਂ ਕੀ ਸੁਨੇਹਾ ਦੇ ਰਹੇ ਹੋ ਹਿੰਦੀ 'ਚ ਸਾਨੂੰ? ਤੁਸੀਂ ਮਾਸੀ ਨਾਲ ਮੋਹ ਕਰ ਰਹੇ ਹੋ, ਮਾਂ ਨੂੰ ਛੱਡ ਕੇ। ਤੁਸੀਂ ਸੁਨੇਹਾ ਦੇ ਰਹੇ ਹੋ ਹਿੰਦੀ ਦੇ ਵਿੱਚ, ਉਪਦੇਸ਼ ਦੇ ਰਹੇ ਹੋ, ਜਦ ਕਿ ਤੁਸੀਂ ਸਰਕੂਲਰ ਕੱਢਿਆ ਤੁਸੀਂ ਰੌਲਾ ਪਾਉਂਦੇ ਹੋ ਕਿ ਦੁਕਾਨਾਂ ਦੇ ਨਾਂ, ਸੜਕਾਂ ਦੇ ਉੱਤੇ ਜਿਹੜੀ ਪੰਜਾਬੀ ਲਿਖੀ ਜਾਵੇ, ਤੇ ਤੁਸੀਂ ਹਿੰਦੀ ਦੇ ਵਿੱਚ ਕਿਹਨੂੰ ਭਾਸ਼ਣ ਸੁਣਾਉਣਾ ਚਾਹੁੰਦੇ ਸੀ? ਦੂਜੇ ਸੂਬਿਆਂ ਦੇ ਵਿੱਚ ਲਾਹਾ ਖੱਟਣ ਦੀ ਕੋਸ਼ਿਸ਼ ਕਰ ਰਹੇ ਹੋ ਆਉਣ ਵਾਲੇ ਸਮੇਂ 'ਚ ਚੋਣਾਂ ਦਾ, ਰਾਸ਼ਟਰਵਾਦ ਦਾ ਸੁਨੇਹਾ ਦੇ ਕੇ। ਤੁਸੀਂ ਕਿਹੜੇ ਪਾਸਿਓਂ ਰਾਸ਼ਟਰਵਾਦੀ ਹੋ? ਤੁਸੀਂ ਭਰਾ ਮਾਰੀ ਜੰਗ ਕਰਵਾਉਣੀ ਚਾਹੁੰਦੇ ਹੋ ਪੰਜਾਬ 'ਚ। ਪਰ ਪੰਜਾਬ ਦੇ ਲੋਕ ਚੰਗੇ ਆ, ਗੁਰਾਂ ਦੇ ਨਾਂ ਤੇ ਵਸਦਾ ਪੰਜਾਬ ਆ। ਇਸ ਕਰਕੇ ਪੰਜਾਬ 'ਚ ਭਾਈਚਾਰਕ ਸਾਂਝ ਨੂੰ ਬਿਲਕੁਲ ਵੀ ਖਤਰਾ ਨਹੀਂ। ਹਾਂ, ਖਤਰਾ ਹੋ ਸਕਦਾ ਲੀਡਰਾਂ ਦੀਆਂ ਕੁਰਸੀਆਂ ਨੂੰ ਹੋ ਸਕਦਾ, ਜਿਨ੍ਹਾਂ ਕੁਰਸੀਆਂ ਨੂੰ ਬਚਾਉਣ ਦੀ ਖਾਤਰ ਇਹੋ ਜਿਹੇ ਵਰਤਾਂਤ ਸਿਰਜੇ ਜਾ ਰਹੇ। ਪਿਛਲੇ ਦਿਨੀ ਜਿਵੇਂ ਆਪਾਂ ਗੱਲ ਕਰੀਏ ਭਗਤ ਸਿੰਘ ਦਾ ਸ਼ਹੀਦੀ ਦਿਹਾੜਾ ਲੰਘਦਾ ਤਾਂ ਭਗਵੰਤ ਮਾਨ ਦਾ ਇੱਕ ਟਵੀਟ ਵੀ ਆਉਂਦਾ, ਖਬਰਾਂ ਦੇ ਵਿੱਚ ਵੀ ਕਾਫੀ ਦੇਖਣ ਨੂੰ ਮਿਲਦੇ ਨੇ ਕਿ ਭਗਵੰਤ ਮਾਨ ਉੱਥੇ ਜਾਂਦੇ ਨੇ ਤੇ ਉੱਥੇ ਬੋਲਦੇ ਨਜ਼ਰ ਆਉਂਦੇ ਨੇ ਕਿ 22-23 ਸਾਲ ਦੀ ਉਮਰ ਦੇ ਜਿਹੜੇ ਸੀਗੇ ਰਾਜਗੁਰੂ ਸੁਖਦੇਵ ਤੇ ਭਗਤ ਸਿੰਘ ਹੋਰਿਆਂ ਨੂੰ ਫਾਂਸੀ ਦੇ ਦਿੱਤਾ ਗਿਆ ਸੀ ਸਮੇਂ ਦੀ ਹਕੂਮਤ ਨੇ। ਉਸ ਬਾਰੇ ਕੀ ਕਹੋਗੇ? ਤੇ ਤੁਸੀਂ ਕੀ ਕਰ ਰਹੇ ਹੋ? ਤੁਸੀਂ ਦੂਜੀਆਂ ਹਕੂਮਤਾਂ ਤਾਂ ਲਾਹਣਤਾਂ ਪਾ ਰਹੇ ਹੋ, ਤੇ ਤੁਸੀਂ ਕੀ ਕਰ ਰਹੇ ਹੋ ਪੰਜਾਬ ਦੀ ਜਵਾਨੀ ਨਾਲ? ਜੇ ਤੁਹਾਨੂੰ ਇਸ ਗੱਲ ਦੀ ਚਿੰਤਾ ਹੈ ਕਿ ਪੰਜਾਬ ਦੀ ਜਵਾਨੀ ਨਾਲ ਇਹ ਕਿਉਂ ਹੋਇਆ, ਤੇ ਫਿਰ ਤੁਸੀਂ ਹੁਣ ਪੰਜਾਬ ਦੀ ਜਵਾਨੀ ਲਈ ਕਿਹੋ ਜਿਹਾ ਮਾਹੌਲ ਸਿਰਜ ਰਹੇ ਹੋ? ਤੁਸੀਂ ਲੋਕ ਕਹਿੰਦੇ ਸੀ ਨਾ ਕਿ ਅਸੀਂ ਨੌਕਰੀਆਂ ਦੇਵਾਂਗੇ, ਤੁਸੀਂ ਝੂਠੇ ਪਰਚੇ ਲੱਡੂਆਂ ਵਾਂਗੂ ਵੰਡ ਰਹੇ ਹੋ। NSA ਦਾ ਮਤਲਬ ਕੀ ਹੋਇਆ? ਉਹ ਜਿਹੜਾ ਵਿਚਾਰਾ ਭੋਲਾ ਭਾਲਾ ਜਿਹਾ ਹੈਗਾ ਪ੍ਰਧਾਨ ਮੰਤਰੀ, ਸ਼ਰੀਫ ਆਦਮੀ ਆ ਵਿਚਾਰਾ, ਹਾਸੇ ਮਜ਼ਾਕ ਦਾ ਪਾਤਰ ਆ, ਕਿਹੜੀ ਉਹਨੇ ਨੈਸ਼ਨਲ ਸਿਕਿਉਰਿਟੀ ਐਕਟ ਭੰਗ ਕਰਤਾ ਬਈ? ਕੀ ਗੁਨਾਹ ਕਰਤਾ ਉਹਨੇ? ਸਰਕਾਰ ਦੀਆਂ ਮਨਸ਼ਾਵਾਂ ਜਗਜ਼ਾਰ ਨਹੀਂ ਹੁੰਦੀਆਂ। ਔਰ ਸਰਕਾਰ ਦਾ ਹੱਥ ਫੋਕਾ ਬਣਿਆ ਹੈ ਮੀਡੀਆ, ਵਿਕਾਊ ਮੀਡੀਆ। ਉਹ ਪੰਜਾਬ ਦੇ ਵੀ ਮੀਡੀਆ ਵਾਲੇ ਹੈਗੇ ਆ, ਪੰਜਾਬ ਦੇ ਹੀ ਪੁੱਤ ਕਹਾਉਂਦੇ ਆ, ਸਾਡੇ ਪੰਜਾਬੀ ਭਰਾ ਏ। ਉਹ ਦਸਤੇ ਬਣੇ ਹੋਏ ਆ ਉਸ ਕੁਹਾੜੇ ਦੇ, ਜਿਹੜਾ ਕੁਹਾੜਾ ਪੰਜਾਬੀਆਂ ਦੇ ਗਿੱਟੇ ਵੱਢ ਰਿਹਾ ਹੈ। ਸੋ ਪੰਜਾਬ ਦੀ ਜਵਾਨੀ ਨੂੰ ਬਚਾਉਣ ਦਾ ਸੰਕਲਪ ਲੈ ਕੇ ਸੱਤਾ ਚਾਉਣ ਵਾਲੇ ਪੰਜਾਬ ਦੀ ਜਵਾਨੀ ਦੇ ਕਾਤਲ ਬਣਨ ਦੇ ਰਾਹ ਤੁਰੇ ਪਏ ਆ ਜੀ। ਜੇਕਰ ਗੱਲ ਕਰੀਏ, ਪਿਛਲੇ ਦਿਨੀ ਫਰੀਦਕੋਟ ਦੇ ਵਿੱਚ ਕਾਫੀ ਇਕੱਠ ਹੁੰਦਾ ਨਜ਼ਰ ਆਉਂਦਾ ਹੈਗਾ ਕਿ ਬਹਿਮਲ ਕੋਟਕਪੂਰਾ ਗੋਲੀਕਾਂਡ ਦੇ ਜਿਹੜੇ ਦੋਸ਼ੀ ਨਾਮਜ਼ਦ ਹੋਏ ਨੇ ਪ੍ਰਕਾਸ਼ ਸਿੰਘ ਬਾਦਲ ਤੇ ਸੁਖਬੀਰ ਸਿੰਘ ਬਾਦਲ, ਉਸ ਤੋਂ ਬਾਅਦ ਉਮਰਾ ਨੰਗਲ, ਜਿਹੜੇ ਉਸ ਵਕਤ ਦੇ ਆਫੀਸਰ ਸੀ, ਉਹਨਾਂ ਨੂੰ ਵੀ ਉਸ ਦੇ ਵਿੱਚ ਨਾਮਜ਼ਦ ਕੀਤਾ ਗਿਆ ਸੀ, ਪਰ ਉਹਨਾਂ ਨੂੰ ਅਗਾਊਂ ਜ਼ਮਾਨਤ ਮਿਲ ਜਾਂਦੀ ਹੈ। ਇੱਕ ਵੱਡਾ ਇਕੱਠ ਨਜ਼ਰ ਆਉਂਦਾ, ਉਸ ਬਾਰੇ ਕੀ? ਕਿੰਨੀ ਮੰਦਭਾਗੀ ਗੱਲ ਹੈ ਕਿ ਪੰਜਾਬ ਨੂੰ ਲਾਂਬੂ ਲਾਉਣ ਦੀਆਂ ਕੋਸ਼ਿਸ਼ਾਂ ਹੋਈ ਜਾਂਦੀਆਂ ਸਰਕਾਰਾਂ ਵੱਲੋਂ, ਤੇ ਉਹ ਪੰਥਕ ਧਿਰ ਕਹਾਉਂਦੀ ਹੋਈ ਜਮਾਤ ਜਿਹਨੇ ਹੁਣ ਤੱਕ ਵੋਟਾਂ ਹੀ ਪੰਥ ਦੇ ਨਾਂ 'ਤੇ ਮੰਗੀਆਂ ਨੇ, ਤੇ ਆਪੂ ਬਣਿਆ ਹੋਇਆ ਫਖਰੇ ਕੌਮ। ਉਹ ਭਾਈ ਤੁਸੀਂ ਕੋਈ ਜੰਗ ਨਹੀਂ ਜਿੱਤੀ, ਜਿਹੜਾ ਤੁਸੀਂ ਆਏ ਹੱਥ ਖੜੇ ਕਰ ਰਹੇ ਹੋ, ਜਿਹੜਾ ਤੁਸੀਂ ਲੋਕਾਂ ਨੂੰ ਨਾਅਰੇ ਲਾ ਰਹੇ ਹੋ, ਤੁਸੀਂ ਕੋਈ ਜੰਗ ਥੋੜ੍ਹੀ ਜਿੱਤੀ ਆ। ਤੁਹਾਨੂੰ ਜ਼ਮਾਨਤ ਹੀ ਮਿਲੀ ਆ ਅਦਾਲਤਾਂ ਦੇ ਵਿੱਚੋਂ, ਤੁਸੀਂ ਬਰੀ ਤਾਂ ਨਹੀਂ ਹੋਏ। ਤੁਹਾਡੇ 'ਤੇ ਦੋਸ਼ ਕਾਹਦੇ ਆ? ਤੁਸੀਂ ਸਿੱਖ ਨੌਜਵਾਨਾਂ ਦੇ ਕਾਤਲ ਹੋ, ਤੁਸੀਂ ਬਾਈਬਲ ਕੋਲ ਗੋਲੀਕਾਂਡ ਦੇ ਦੋਸ਼ੀ ਹੋ, ਤੁਸੀਂ ਗੁਰੂ ਸਾਹਿਬ ਦੀ ਬੇਅਦਬੀ ਦੇ ਦੋਸ਼ੀਆਂ ਦੀ ਪੁਸ਼ਤ ਪਨਾਹੀ ਕਰਨ ਵਾਲੇ ਹੋ, ਬੇਅਦਬੀ ਕਰਵਾਉਣ ਵਾਲੇ ਹੋ। ਤੁਹਾਨੂੰ ਸ਼ਰਮ ਨਹੀਂ ਆਉਂਦੀ? ਤੁਸੀਂ ਸੜਕਾਂ ਦੇ ਉੱਤੇ ਕਿਵੇਂ ਦੰਦ ਲਾਉਂਦੇ ਫਿਰਦੇ ਹੋ? ਔਰ ਜਿਨ੍ਹਾਂ ਦੀ ਖਾਤਰ ਜਿਹੜੇ ਪੰਜਾਬ ਦੇ ਪੁੱਤ, ਪੰਜਾਬ ਦੀ ਸਿੱਖ ਜਵਾਨੀ ਜਿਹੜੀ ਜੇਲ੍ਹਾਂ 'ਚ ਧੱਕੀ ਜਾ ਰਹੀ ਹੈ, ਉਹਨਾਂ ਦੀ ਖਾਤਰ ਤੁਸੀਂ 2 ਲਫ਼ਜ਼ ਬੋਲਣ ਦੀ ਬਜਾਏ ਤੁਸੀਂ ਆਪ ਦਾ ਇਕੱਠ ਕਰਕੇ ਆਪਦੀ ਸ਼ਕਤੀ ਪ੍ਰਦਰਸ਼ਨ ਕਰ ਰਹੇ ਹੋ। ਔਰ ਦੇਸ਼ ਤੁਹਾਡੇ ਦੇ ਕਾਹਦੇ ਲੱਗੇ ਹੋਏ ਆ? ਗੁਰੂ ਸਾਹਿਬ ਦੀ ਬੇਅਦਬੀ ਕਰਵਾਉਣ ਦੇ, ਦੋਸ਼ੀਆਂ ਦੀ ਪੁਸ਼ਤ ਪਨਾਹੀ ਕਰਨ ਦੇ, ਨਸ਼ਾ ਵੇਚਣ ਦੇ। ਕੀ ਸਿੱਖਾਂ ਦਾ ਇਖਲਾਕ ਇਹੋ ਜਿਹਾ ਸੀ? ਔਰ ਸਿੱਖਾਂ ਦਾ ਕਿਰਦਾਰ ਤੁਸੀਂ ਜਿੰਨੀ ਬਾਦਲਾਂ ਨੇ ਕੀਤੀ ਹੈ ਨਾ, ਜਿੰਨਾ ਸਿੱਖਾਂ ਦਾ ਕਿਰਦਾਰ ਥੱਲੇ ਸਿੱਟਿਆ ਹੈ ਇਹਨਾਂ ਨੇ ਤੇ ਇਹਦੇ ਰਿਸ਼ਤੇਦਾਰਾਂ ਨੇ, ਮੈਨੂੰ ਨਹੀਂ ਲੱਗਦਾ ਕਿਸੇ ਹੋਰ ਨੇ ਸਿੱਟਿਆ ਹੋਊਗਾ। ਸੋ ਇਹ ਬਹੁਤ ਮੰਦਭਾਗਾ ਹੈ। ਇਹ ਵੀ ਮੰਦਭਾਗਾ ਹੈ, ਸ਼੍ਰੋਮਣੀ ਕਮੇਟੀ ਦੀ ਚੁੱਪ ਮੰਦਭਾਗੀ ਆ, ਅਕਾਲ ਤਖਤ ਸਾਹਿਬ ਦੇ ਜਥੇਦਾਰ ਦੀ ਚੁੱਪ ਮੰਦਭਾਗੀ ਹੈ, ਜਿਨ੍ਹਾਂ ਦੀ ਜ਼ਿੰਮੇਵਾਰੀ ਬਣਦੀ ਹੈ ਪੰਜਾਬ ਦੀ ਜਵਾਨੀ ਦਾ ਜਿੰਮਾ ਚੱਕਣ ਦੀ। ਇੱਕ ਸਲਾਹਾਯੋਗ ਫੈਸਲਾ ਹੈ ਹਜ਼ੂਰੀ ਰਾਗੀ ਸਾਹਿਬਾਨਾਂ ਦਾ, ਉਹਨਾਂ ਨੇ ਇਕੱਠੇ ਹੋ ਕੇ ਕਿਹਾ ਕਿ ਅਸੀਂ ਆਉਣ ਵਾਲਾ ਫੈਸਲਾ ਤੁਹਾਨੂੰ ਸੁਣਾਵਾਂਗੇ, ਅਸੀਂ ਪ੍ਰੋਗਰਾਮ ਉਲੀਕਾਂਗੇ। ਜੋ ਜਿਹੜੇ ਗੁਰੂ ਸਾਹਿਬ ਦੀ ਹਜ਼ੂਰੀ ਦੇ ਵਿੱਚ ਤਾਬਿਆ ਦੇ ਵਿੱਚ ਗੁਰੂ ਘਰ ਦੇ ਕੀਰਤਨੀਏ ਨੇ, ਉਹਨਾਂ ਸਾਰਿਆਂ ਨੇ ਰਲ ਕੇ ਕਿਹਾ ਕਿ ਅਸੀਂ ਇਸ ਸਰਕਾਰ ਦੇ ਵਰਤਾਰੇ ਦੇ ਖਿਲਾਫ ਹਾਂ, ਤੇ ਅਸੀਂ ਅੰਮ੍ਰਿਤਪਾਲ ਸਿੰਘ ਤੇ ਉਹਦੇ ਸਾਥੀਆਂ ਨੂੰ ਛੁਡਾਉਣ ਲਈ ਅਸੀਂ ਸੰਘਰਸ਼ ਵਿੱਢਾਂਗੇ। ਉਹ ਵੀ ਉਸ ਦਰਬਾਰ ਦੇ ਵਿੱਚ ਬੈਠਦੇ ਆ, ਤੇ ਜਥੇਦਾਰ ਸਾਹਿਬ ਵੀ ਉੱਥੇ ਬੈਠਦੇ ਆ, ਤੇ ਸ਼੍ਰੋਮਣੀ ਕਮੇਟੀ ਦੇ ਕਿੰਨੇ ਮੈਂਬਰ ਨੇ, ਸੈਂਕੜੇ,
ਉਹ ਤਨਖਾਹਾਂ ਭੱਤੇ ਸਰਕਾਰ ਤੋਂ ਲੈ ਰਿਹਾ ਕਿ ਅਸੀਂ ਸਿੱਖਾਂ ਦੇ ਨੁਮਾਇੰਦੇ ਹਾਂ, ਪਰ ਸਿੱਖਾਂ ਦੀ ਗੱਲ ਕਰਨੀ ਹੁੰਦੀ ਹੈ, ਸਿੱਖਾਂ ਲਈ ਬੋਲਣਾ ਹੁੰਦਾ, ਅੱਜ ਕੋਈ ਨਜ਼ਰ ਨਹੀਂ ਆ ਰਿਹਾ। ਅੱਜ ਮਨਜਿੰਦਰ ਸਿੰਘ ਸਿਰਸਾ ਨਹੀਂ ਬੋਲਦਾ ਨਜ਼ਰ ਆ ਰਿਹਾ। ਅੱਜ ਕੋਈ ਹੋਰ ਸਿੱਖਾਂ ਦਾ ਵੱਡਾ ਆਗੂ ਜਿਹੜਾ ਭਾਜਪਾ 'ਚ ਗਏ ਨੇ, 4-5 ਹੁਣ ਮੰਤਰੀ ਰਲੇ ਸੀ ਕਾਂਗਰਸ ਦੇ, ਕੋਈ ਨਹੀਂ, ਸਭ ਆਪੋ ਆਪਣਾ ਮਾਸ ਬਚਾਉਣ ਲੱਗੇ ਹੋਏ ਆ। ਕਿਤੇ ਨਹੀਂ ਯਾਰ ਮੌਤ ਪੈਂਦੀ ਤੁਹਾਨੂੰ, ਜੀਵਨ ਇੱਕ ਵਾਰ ਮਿਲਿਆ, ਇਹ ਦਾਅ 'ਤੇ ਲੱਗਦਾ ਤਾਂ ਲੱਗ ਜਾਣ ਦਿਓ, ਕੋਈ ਫਰਕ ਨਹੀਂ ਪੈਂਦਾ। ਪਰ ਅਸੀਂ ਆਪਦੇ ਪੰਜਾਬ ਦੇ ਪੁੱਤਾਂ ਨੂੰ ਐਂ ਮਰਨ ਲਈ ਕਿਵੇਂ ਛੱਡ ਦਈਏ? ਅਕਾਲੀ ਦਲ ਦੇ ਵਿੱਚ ਵੱਲੋਂ ਪ੍ਰੈਸ ਕਾਨਫਰੰਸ ਕੀਤੀ ਜਾਂਦੀ ਹੈ, ਉਸ ਦੇ ਵਿੱਚ ਬਕਾਇਦਾ ਕਿਹਾ ਜਾਂਦਾ ਕਿ ਸਾਡੇ ਜਿਹੜੇ ਲੀਗਲ ਤੌਰ ਤੇ ਅਸੀਂ ਅਗਵਾਈ ਕਰਾਂਗੇ, ਫ੍ਰੀ ਦੇ ਵਿੱਚ ਜਿਹੜਾ ਕਿ ਕੰਮ ਕਰਾਂਗੇ, ਸਾਡੇ ਵਕੀਲ ਨੇ ਜਿਹੜੇ ਉਹ ਇਸ ਦੀ ਅਗਵਾਈ ਕਰਨ ਦੇ ਲਈ ਤਿਆਰ ਨੇ। ਚਲੋ ਇਹ ਵੀ ਸਮਝੋ ਗੱਲ ਨੂੰ। ਜਸਪਾਲ ਸਿੰਘ ਮੰਝਪੁਰ ਨੇ ਇੱਕ ਲਿਸਟ ਜਾਰੀ ਕੀਤੀ ਆ ਕਿ ਆਹ ਪੰਜਾਬ ਦੇ ਜਿਹੜੇ ਪੁੱਤ ਆ ਜਿਨ੍ਹਾਂ ਨੂੰ ਜੇਲ੍ਹਾਂ 'ਚ ਧੱਕਿਆ ਗਿਆ, ਜਿਨ੍ਹਾਂ ਦੀ ਗ੍ਰਿਫਤਾਰੀ ਹੋਈ ਆ। ਜਸਪਾਲ ਸਿੰਘ ਮੰਝਪੁਰ ਨੂੰ ਫੜ ਕੇ ਜੇਲ੍ਹ ਲੈ ਗਏ, ਤੁਹਾਨੂੰ ਪਤਾ ਹੋਣਾ। ਉਹਨੂੰ ਫੜ ਕੇ ਉਹਨੂੰ ਥਾਣੇ ਲੈ ਕੇ ਗਏ, ਪੁਲਿਸ ਉਹਦੇ 'ਤੇ ਪਰਚਾ ਦਰਜ ਹੋਇਆ। ਜਿਹੜੇ ਇਹਨਾਂ ਨੇ ਲੀਗਲ ਐਡਵਾਈਜ਼ਰ ਸ਼ੋਅ ਕੀਤੇ ਆ, ਉਹਨਾਂ ਨੂੰ ਕਿਉਂ ਨਹੀਂ ਕਿਸੇ ਨੇ ਪੁੱਛਿਆ? ਉਹਨਾਂ 'ਤੇ ਕਿਉਂ ਨਹੀਂ ਕਾਰਵਾਈ? ਉਹਨਾਂ ਨੂੰ ਕਿਉਂ ਨਹੀਂ ਪੁੱਛ ਕੇ ਛੋਰੀ? ਉਹ ਪਤਾ ਇਹਨਾਂ ਨੂੰ ਕਿਹਨੇ ਆਉਣਾ, ਇਹਨਾਂ ਕੋਲੇ ਹਾਰੇ ਹੰਬੇ ਹੋਏ ਲੋਕ ਆ, ਇਹਨਾਂ ਨੂੰ ਕਿਹਨੇ ਪੁੱਛਣਾ ਹੈ? ਉਹ ਜਿਹੜਾ ਬੰਦਾ ਪੈਰਵਾਈ ਕਰ ਰਿਹਾ, ਸਿਰਫ ਲਿਸਟ ਜਾਰੀ ਕਰਨਾ ਗੁਨਾਹ ਹੋ ਗਿਆ? ਸਿੱਖ ਨੌਜਵਾਨਾਂ ਦੀ ਜਾਣਕਾਰੀ ਦੇਣਾ ਗੁਨਾਹ ਹੋ ਗਿਆ? ਇਹ ਕਿਹੜਾ ਗੁਨਾਹ ਬਈ? ਅਸੀਂ ਇਹ ਵੀ ਨਹੀਂ ਕਰ ਸਕਦੇ? ਪੰਜਾਬ ਦੀਆਂ ਧੀਆਂ ਜਿਹੜੀਆਂ ਪ੍ਰਚਾਰ ਕਰਦੀਆਂ ਨੇ, ਜਿਹੜੀ ਪੱਤਰਕਾਰਤਾ ਦੇ ਖੇਤਰ 'ਚ ਨੇ, ਉਹਨਾਂ ਦੇ ਘਰਾਂ 'ਚ ਰੇਡਾਂ ਪੈ ਰਹੀਆਂ ਨੇ, ਲੇਡੀਜ਼ ਪੁਲਿਸ ਜਾ ਰਹੀ ਹੈ। ਕਿੱਧਰ ਨੂੰ ਗਈ ਹੈ ਇਹ ਪੰਜਾਬ ਦੀ ਗੱਲਬਾਤ? ਕਿੱਥੇ ਚਲਾ ਗਿਆ ਭਗਵੰਤ ਮਾਨ? ਤੇਰੇ ਉਹ ਸ਼ਬਦ ਜਿਹੜੇ ਪੰਜਾਬ ਨੂੰ ਬਚਾਉਣ ਲਈ ਕਹਿੰਦਾ ਹੁੰਦਾ ਸੀ, ਐਡੀ ਬੁਰੀ ਤਰ੍ਹਾਂ ਤੂੰ ਗੋਡੇ ਟੇਕ ਜਾਏਗਾ ਕੇਂਦਰ ਦੇ ਮੂਹਰੇ ਤੇ RSS ਦੇ ਮੂਹਰੇ, ਸੋਚਿਆ ਨਹੀਂ ਸੀ। ਜੀ ਬਿਲਕੁਲ। ਪੰਜਾਬ ਦੇ ਲੋਕਾਂ ਨੂੰ ਖਾਸ ਤੌਰ ਤੇ ਪੰਜਾਬੀਆਂ ਨੂੰ ਆਪਣੇ ਸਿਆਸੀ ਵਾਰਸ ਲੱਭਣੇ ਪੈਣੇ ਆ, ਚੁਣਨੇ ਪੈਣੇ ਆ, ਜਿਹੜੇ ਕੇਂਦਰ ਨਾਲ ਹਿੱਕ ਡਾਹ ਕੇ ਲੜਨ, ਜਿਹੜੇ ਅੱਖਾਂ 'ਚ ਅੱਖਾਂ ਪਾ ਕੇ ਗੱਲ ਕਰਨ ਕੇਂਦਰ ਦੀਆਂ 'ਚ, ਨਾ ਕਿ ਉਹ ਲੋਕ ਅੱਗੇ ਲਿਆਉਣੇ ਚਾਹੀਦੇ ਕਰਪਟ ਤੇ ਚੋਰ ਆ। ਜਿਹੜੇ ਚੋਰ ਤੇ ਕਰਪਸ਼ਨ ਕਰਨ ਵਾਲੇ ਲੋਕ ਹੋਣਗੇ, ਉਹ ਕਿੱਥੋਂ ਕੇਂਦਰ ਮੂਹਰੇ ਅੱਖ ਚੱਕ ਸਕਣਗੇ? ਬਰਾੜ ਸਾਹਿਬ, ਜਿਹੜੇ ਪੰਜਾਬ ਦੀ ਗੱਲ ਕਰਨ ਵਾਲੇ ਲੀਡਰ ਨੇ, ਉਹਨਾਂ ਨੇ ਆਪਦੀਆਂ ਪਾਰਟੀਆਂ ਬਣਾ ਕੇ ਦੇਖਣੀਆਂ। ਖਾਸ ਕਰਕੇ ਅਸੀਂ ਸੁਖਪਾਲ ਸਿੰਘ ਖਹਿਰਾ ਦੀ ਗੱਲ ਕਰਦੇ ਹਾਂ, ਉਹਨਾਂ ਨੇ ਆਪਦੀ ਪਾਰਟੀ ਬਣਾਈ, ਪਰ ਉਹਦਾ ਸਾਥ ਨਹੀਂ ਦਿੱਤਾ ਕਿਸੇ ਨੇ। ਸਮਾਂ ਬਦਲ ਗਿਆ, ਕਿਉਂਕਿ ਲੋਕਾਂ ਨੂੰ ਉਮੀਦ ਸੀ ਕਿ ਤੀਜੀ ਧਿਰ ਆ ਗਈ ਆ ਤੇ ਖੌਰੇ ਇਹ ਸਾਡਾ ਕੁਛ ਸਵਾਰੂਗੀ। ਕਿਉਂਕਿ ਦਿੱਲੀ ਦੇ ਵਿੱਚ ਜਿਹੜਾ ਇਹਨਾਂ ਨੇ ਸਰਕਾਰ ਬਣਾਉਣ ਤੋਂ ਬਾਅਦ ਹੁਣ ਪੰਜਾਬ ਦੇ ਲੋਕਾਂ ਨੂੰ ਅਸਲ ਹੁਣ ਸਮਝ ਆਈ। ਅਸੀਂ ਤਾਂ ਸ਼ੁਰੂ ਤੋਂ ਕਹਿੰਦੇ ਸੀ ਕਿ ਇਸ਼ਤਿਹਾਰਾਂ ਦੀ ਸਰਕਾਰ ਹੈ, ਕਰਦੇ ਕੁਛ ਨਹੀਂ, ਸਿਰਫ ਤੇ ਸਿਰਫ ਇਸ਼ਤਿਹਾਰ ਦਿੰਦੇ ਆ। ਹੁਣ ਆਪਾਂ ਨੂੰ ਪਤਾ ਲੱਗ ਗਿਆ ਪੰਜਾਬੀਆਂ ਨੂੰ ਕਿ ਪੰਜਾਬ 'ਚ ਕਿਹੜਾ ਵਿਕਾਸ ਹੋਇਆ ਹੈ, ਇਸ਼ਤਿਹਾਰਬਾਜ਼ੀ ਰਾਹੀਂ ਜਿਹੜਾ ਦੂਜਿਆਂ ਸੂਬਿਆਂ 'ਚ ਦਿਖਾਉਣ ਦਾ ਯਤਨ ਕੀਤਾ ਜਾ ਰਿਹਾ। ਸੋ ਆਊਗੀ ਸਿਆਸੀ ਧਿਰ, ਚੰਗੇ ਲੋਕਾਂ ਦੀ ਇੱਕ ਧਿਰ ਬਣੂਗੀ, ਖੇਤਰੀ ਪਾਰਟੀ ਬਣੂਗੀ, ਜਿਹੜੇ ਲਾਈਕ ਮਾਈਂਡਡ ਲੋਕ ਨੇ, ਹਮ ਖਿਆਲ ਲੋਕ ਨੇ, ਜਿਨ੍ਹਾਂ ਦੇ ਪੰਜਾਬ ਨੂੰ ਬਚਾਉਣ ਵਾਲੇ ਪੁੱਤ ਨੇ, ਉਹ ਕੋਈ ਵੀ ਹੋ ਸਕਦੇ ਨੇ, ਹੋਣਗੇ ਇਕੱਠੇ। ਲੋਕਾਂ ਨੇ ਹੁਣ ਸਿਆਸੀ ਜਮਾਤਾਂ ਤੋਂ ਕਿਨਾਰਾ ਕਰ ਲੈਣਾ ਹੈ, ਕਿਰਦਾਰਾਂ ਨੂੰ ਵੋਟਾਂ ਪਾਉਣਗੇ ਲੋਕ। ਕਿਰਦਾਰਾਂ ਵੱਲ ਵੇਖਣਾ ਚਾਹੀਦਾ ਸਾਨੂੰ। ਜ਼ਰੂਰੀ ਨਹੀਂ ਹੋਵੇ ਕਿ ਕੋਈ ਕਿਸੇ ਸਿਆਸੀ ਜਮਾਤ ਨਾਲ ਜੁੜ ਕੇ ਹੀ ਤੁਹਾਡਾ ਫਾਇਦਾ ਜਾਂ ਤੁਹਾਡੀ ਰਾਖੀ ਕਰ ਸਕਦਾ ਹੈ। ਇੱਕ ਇਕੱਲਾ ਹੋਵੇ ਕੋਈ ਚੁਣਿਆ ਹੋਇਆ। ਆ ਹੁਣ 117 ਦੇ ਵਿੱਚ ਇੱਕ ਬੰਦਾ ਬੋਲਿਆ, ਇੱਕ ਮੈਂ ਵਿਰੋਧੀ ਪਾਰਟੀ ਆ ਬੇਸ਼ੱਕ ਮਨਪ੍ਰੀਤ ਸਿੰਘ ਯਾਲੀ ਸਾਹਿਬ, ਜੇ ਉਹਦੀ ਸ਼ਲਾਘਾ ਕਰਦੇ ਹਾਂ। ਜ਼ਰੂਰੀ ਨਹੀਂ ਕਿ ਅਸੀਂ ਸਿਆਸੀ ਵਿਰੋਧੀ ਹਾਂ ਤੇ ਅਸੀਂ ਹਮੇਸ਼ਾ ਵਿਰੋਧ ਹੀ ਕਰਨਾ ਹੈ। ਉਸ ਆਪਦੇ ਵੱਡੇ ਭਰਾ ਦੀ ਮੈਂ ਸ਼ਲਾਘਾ ਕਰਦਾ ਕਿ ਉਹਨੇ ਵੀ ਸਿਆਸਤ ਦੇ ਸੌੜੇ ਹਿੱਤਾਂ ਤੋਂ ਉੱਪਰ ਉੱਠ ਕੇ ਇਹ ਨੌਜਵਾਨਾਂ ਦੀ ਹਮਾਇਤ ਕੀਤੀ। ਸੋ ਇਹ ਇਸ ਤਰ੍ਹਾਂ ਹੋਣਾ ਚਾਹੀਦਾ ਕਿ ਸਿਆਸੀ ਜਮਾਤਾਂ ਦੇ ਜਿਹੜੇ ਭਾਸ਼ਣ ਦਿੱਤੇ ਹੋਏ ਆ, ਸਕ੍ਰਿਪਟਾਂ ਦਿੱਤੀਆਂ ਹੋਈਆਂ, ਜਿਵੇਂ ਰਾਜੇ ਵੜਿੰਗ, ਰਵਨੀਤ ਬਿੱਟੂ ਹੁਣੀ ਪੜ੍ਹਦੇ RSS ਦੀਆਂ ਸਕ੍ਰਿਪਟਾਂ BJP ਦੀਆਂ, ਸੋ ਉਸ ਤਰ੍ਹਾਂ ਨਹੀਂ ਹੋਣਾ ਚਾਹੀਦਾ। ਇਹਦੇ 'ਤੇ ਵੀ ਤਾਂ ਦਬਾਅ ਪਾਇਆ ਸੀ ਬਾਦਲਾਂ ਨੇ ਕਿ ਵੀ ਤੂੰ ਅਲੱਗ ਥਲੱਗ ਹੋ ਕੇ ਕਿਉਂ ਚੱਲਦਾ, ਪਰ ਉਹਦੇ ਸਟੈਂਡ ਦੀ ਕਦਰ ਕਰਨੀ ਚਾਹੀਦੀ ਹੈ। ਚਾਹੇ ਕਿਸੇ ਜਮਾਤ 'ਚ ਹੋਵੇ, ਕੋਈ ਜਿਹੜਾ ਚੰਗਾ ਕੰਮ ਕਰਦਾ ਸਿਆਸੀ ਆਗੂ ਕਿਸੇ ਵੀ ਜਮਾਤ 'ਚ ਹੋ ਸਕਦਾ, ਉਹਦੀ ਸ਼ਲਾਘਾ ਕਰਨੀ ਬਣਦੀ ਹੈ। ਸੋ ਇਸ ਤਰ੍ਹਾਂ 117 ਦੇ ਦੋ ਉੱਪਰ 115 ਦੇ ਮੂੰਹ ਤੋਂ ਸੱਪ ਹੀ ਸੁੰਘ ਗਿਆ। ਕਿਉਂ ਨਹੀਂ ਬੋਲਦੇ? ਉਹ ਬੋਲਣਾ ਚਾਹੀਦਾ, ਉਹਨਾਂ ਨੂੰ ਗੱਲ ਕਰਨੀ ਚਾਹੀਦੀ ਹੈ। ਆਉਣ ਵਾਲੇ ਸਮੇਂ ਦੇ ਵਿੱਚ ਉਹ ਗੱਲ ਹੋਊਗੀ ਜਿਹੜਾ ਸ਼ੇਰ ਭਗਵੰਤ ਮਾਨ ਬੋਲਦੇ ਹੁੰਦੇ ਸੀ ਕਿ ਪਿੱਪਲ ਦੇ ਪੱਤੇ ਵੇ ਕਾਹਦੀ ਖੜ ਲਾਈਏ, ਝੜ ਗਏ ਪੁਰਾਣੇ ਰੁੱਤ ਨਵੇਂ ਦੇ ਨਵੇਂ ਆਉਣਗੇ। ਪੁਰਾਣੇ ਤਾਂ ਝੜਦੇ ਹੀ ਰਹਿੰਦੇ ਆ ਨਾ। ਜੇ ਪੱਤੇ ਝੜਨ ਦੀ ਗੱਲ ਹੋਈ ਆ, ਚਲੇ ਤਾਂ ਸਭ ਨੇ ਜਾਣਾ। ਸਮਝਣ ਵਾਲੀ ਗੱਲ ਤਾਂ ਰਜਿੰਦਰ ਸਿੰਘ ਇਹੀ ਆ ਕਿ ਚਲੇ ਸਭ ਨੇ ਜਾਣਾ ਹੈ। ਜੀਵਨ ਇੱਕ ਵਾਰ ਮਿਲਿਆ ਹੈ, ਉਸ ਜੀਵਨ ਦੇ ਵਿੱਚ ਤੁਸੀਂ ਕਰਕੇ ਕੀ ਜਾਂਦੇ ਹੋ, ਜਿਉਂ ਕੇ ਕਿਵੇਂ ਜਾਂਦੇ ਹੋ ਉਸ ਜੀਵਨ ਨੂੰ, ਉਹ ਮਾਇਨੇ ਰੱਖਦਾ ਹੈ। ਤੁਸੀਂ ਕਿਹੜੇ ਅਹੁਦਿਆਂ 'ਤੇ ਬੈਠ ਕੇ ਜਾਂਦੇ ਹੋ, ਇਹ ਚੀਜ਼ਾਂ ਮਾਇਨੇ ਨਹੀਂ ਰੱਖਦੀਆਂ। 5 ਵਾਰ ਦਾ ਬਣਿਆ ਹੋਇਆ ਮੁੱਖ ਮੰਤਰੀ ਲੋਕਾਂ ਦੇ ਨੱਕੋ ਮੂੰਹੋਂ ਲੈ ਗਿਆ ਨਾ, ਅਦਾਲਤਾਂ ਦੇ ਵਿੱਚ ਤਰੀਕਾਂ ਭੁਗਤਦਾ ਫਿਰਦਾ, ਉਹਦੇ ਤਾਂ ਮਾਇਨੇ ਨਹੀਂ ਰੱਖਦੇ। ਫਿਰ ਉਹ ਰੌਲਾ ਤਾਂ ਕਿਰਦਾਰ ਦਾ ਆ ਗਿਆ ਨਾ। ਤੁਸੀਂ ਜੀਵਨ ਨੂੰ ਜਿਉਂ ਕੇ ਕਿਸ ਢੰਗ ਨਾਲ ਜਾਂਦੇ ਹੋ, ਉਹ ਚੀਜ਼ ਮਾਇਨੇ ਰੱਖਦਾ ਹੈ, ਉਹ ਚੀਜ਼ ਮਾਇਨੇ ਰੱਖਦੀ ਹੈ। ਸੋ ਇੱਕ ਮੁਕਤਾ ਸਭ ਨੂੰ ਇਕੱਠੇ ਹੋਣ ਦੀ ਲੋੜ, ਇੱਕ ਪਲੇਟਫਾਰਮ 'ਤੇ ਸਭ ਨੂੰ, ਪੰਜਾਬੀਆਂ ਨੂੰ। ਮੈਂ ਇਕੱਲੇ ਸਿੱਖਾਂ ਦੀ ਗੱਲ ਨਾ ਕਰਾਂ, ਇਕੱਲੇ ਸਿੱਖਾਂ ਦੀ ਗੱਲ ਨਹੀਂ ਹੈਗੀ, ਇਹ ਸਮੁੱਚੇ ਪੰਜਾਬ ਦੀ ਗੱਲ ਹੈ, ਸਮੁੱਚੇ ਪੰਜਾਬੀ ਭਾਈਚਾਰੇ ਦੀ ਗੱਲ ਹੈ। ਹਮਲਾ ਜੇ ਸਿੱਖਾਂ 'ਤੇ ਹੋ ਰਿਹਾ, ਟਾਰਗੇਟ ਜੇ ਸਿੱਖਾਂ ਨੂੰ ਕੀਤਾ ਜਾ ਰਿਹਾ, ਤਾਂ ਪੰਜਾਬ ਦੇ ਹਿੰਦੂ ਵੀ ਨਾਲ ਖੜੇ ਆ, ਕੋਈ ਵੱਖ ਨਹੀਂ ਹੈਗੇ ਹਿੰਦੂ, ਜੇ ਤੁਸੀਂ ਸੋਚੋ। ਪਰ ਇਹ ਸਿਆਸਤਦਾਨ
ਸਿਆਸਤਦਾਨ ਇਹ ਦਿਖਾ ਕੇ ਕਿ ਹਿੰਦੂਆਂ ਨੂੰ ਖਤਰਾ ਹੈ ਪੰਜਾਬ 'ਚ ਜਾਂ ਮੁਲਕ ਦੇ ਵਿੱਚ, ਇਹ ਵੋਟਾਂ ਫੁੰਡਣੀਆਂ ਚਾਹੁੰਦੇ ਆ। ਹੋਰ ਥਾਵਾਂ ਤੇ ਤੁਹਾਡਾ ਇਹ ਦਾਅ ਤੇ ਹਥਿਆਰ ਚੱਲ ਜੂ, ਪੰਜਾਬ 'ਚ ਨਹੀਂ ਚੱਲਣਾ। ਪੰਜਾਬ ਦੇ ਲੋਕ ਅਵੇਅਰ ਨੇ। ਬਿਲਕੁਲ। ਤਾਂ ਪੰਜਾਬ ਦੀ ਹੀ ਗੱਲ ਹੋ ਰਹੀ ਆ ਤਾਂ ਇਸ ਦੇ ਨਾਲ ਹੀ ਇੱਕ ਖਬਰ ਬੜੀ ਵੱਡੀ ਸੁਰਖੀਆਂ ਬਣੀ ਨਜ਼ਰ ਆਈ ਕਿ ਰਾਹੁਲ ਗਾਂਧੀ ਨੂੰ 2 ਸਾਲ ਦੀ ਸਜ਼ਾ ਸੁਣਾ ਦਿੱਤੀ ਗਈ ਤੇ 30 ਦਿਨ ਦੀ ਜ਼ਮਾਨਤ ਮਿਲ ਗਈ, ਕਿਉਂਕਿ ਸਾਬਕਾ ਕਾਂਗਰਸੀ ਕਹਾਂਗੇ ਅਸੀਂ ਕਾਂਗਰਸ ਦੇ ਨਾਲ ਜੁੜੇ ਹੋਏ ਰਹੇ ਨੇ ਕਮਲਜੀਤ ਬਰਾੜ, ਤਾਂ ਇਹਦੇ ਤੇ ਵੀ ਥੋੜ੍ਹਾ ਜਿਹਾ ਸਪਸ਼ਟੀਕਰਨ ਲੈ ਲਈਏ। ਭਾਰਤ ਜੋੜੋ ਯਾਤਰਾ ਪੰਜਾਬ ਵਿੱਚੋਂ ਦੀ ਹੋ ਕੇ ਵੀ ਗੁਜ਼ਰੀ ਆ। ਰਾਹੁਲ ਗਾਂਧੀ ਹੋਰਾਂ ਨੂੰ ਵੀ ਕਾਫੀ ਜਿਹੜੀ ਕਿ ਇੱਕ ਸਾਹਮਣਾ ਕਰਨਾ ਪੈ ਰਿਹਾ। 2 ਸਾਲ ਦੀ ਸਜ਼ਾ ਸੁਣਾ ਦਿੱਤੀ ਗਈ, ਪਰ ਰਾਹੁਲ ਗਾਂਧੀ ਜੀ ਹੋਰੇ ਕਹਿੰਦੇ ਕਿ ਅਸੀਂ ਸੱਚ ਬੋਲਿਆ ਤੇ ਸੱਚ ਹੀ ਬੋਲਾਂਗੇ। ਚਲੋ ਵੈਸੇ ਮੈਂ ਉਸ ਜਮਾਤ ਦਾ ਹਿੱਸਾ ਨਹੀਂ ਅੱਜ ਕੱਲ੍ਹ, ਪਰ ਇੱਕ ਇਹ ਗੱਲ ਮੈਨੂੰ ਉਹਦੀ ਚੰਗੀ ਲੱਗੀ ਕਿ ਇਹ ਕਹਿੰਦੇ ਸੀ ਮਾफ़ੀ ਮੰਗ ਲਵੇ। ਉਹ ਕਹਿੰਦਾ ਮੈਂ ਮਾफ़ੀ ਮੰਗ ਜਾਵਾਂ, ਮੈਂ ਸਾਵਰਕਰ ਨਹੀਂ। ਜਿਹਦੀਆਂ ਇਹ ਉਦਾਹਰਨਾਂ ਦਿੰਦੇ ਆ ਨਾ ਕਿ ਵੀਰ ਸਾਵਰਕਰ ਆ ਬਹੁਤ ਮਹਾਨ ਸੀ, ਜਿਹਨੇ ਅੰਗਰੇਜ਼ਾਂ ਤੋਂ ਮਾਫੀਆਂ ਮੰਗੀਆਂ ਸੀ, ਜਿਹੜਾ ਅੰਗਰੇਜ਼ਾਂ ਦਾ ਵਾਅਦਾ ਮੁਆਫ ਗਵਾਹ ਬਣਿਆ ਸੀ। ਸਾਡੇ ਵਾਸਤੇ ਤਾਂ ਕਾਲੇ ਪਾਣੀ ਦੀਆਂ ਜੇਲ੍ਹਾਂ ਸੀ ਸਿੱਖਾਂ ਵਾਸਤੇ, ਤੇ ਉੱਥੋਂ ਬੈਠਾ ਚਿੱਠੀਆਂ ਕੌਣ ਲਿਖ ਰਿਹਾ ਸੀ? ਜਿਹਨੂੰ ਇਹ RSS ਵਾਲੇ ਆਪ ਦਾ ਸਭ ਤੋਂ ਵੱਡਾ ਆਗੂ ਮੰਨਦੇ ਆ, ਸਾਵਰਕਰ। ਅੱਛਾ, ਹੁਣ ਮੋਹਨ ਭਾਗਵਤ ਵਰਗਿਆਂ ਨੇ ਗੱਲ ਕੀਤੀ ਆ ਭਗਵੇਂ ਕਰਨ ਦੀ, ਉਹਨਾਂ ਨੇ ਹਿੰਦੂ ਰਾਸ਼ਟਰ ਦੀ ਗੱਲ ਕੀਤੀ ਆ, ਹੋਈ ਕੋਈ ਕਾਰਵਾਈ? ਲੱਗਿਆ ਜੋ ਆਪਾਂ ਕਿਸੇ ਤੇ? ਅਮਿਤ ਸ਼ਾਹ ਗੱਲ ਕਰਦਾ ਹੈ, ਉਹਦੇ ਤੇ ਲੱਗਿਆ ਜੋ ਆਪਾਂ? ਹੋਈ ਕੋਈ ਕਾਰਵਾਈ? ਇਹ ਜੋ ਆਪਾਂ ਜਾਂ NSA ਇਹ ਪੰਜਾਬ ਦੇ ਲੋਕਾਂ ਵਾਸਤੇ ਬਣਿਆ ਹੋਇਆ, ਪੰਜਾਬੀ ਪੁੱਤਾਂ ਵਾਸਤੇ ਬਣਿਆ ਹੋਇਆ ਨਾ। ਸੋ ਉਹ ਚੰਗੀ ਗੱਲ ਆ ਜੇ ਰਾਹੁਲ ਗਾਂਧੀ ਨੇ ਇਹਦਾ ਸਾਹਮਣਾ ਕਰਨ ਦੀ ਕੋਸ਼ਿਸ਼ ਕੀਤੀ। ਔਰ ਉਹਨੇ ਝੂਠ ਵੀ ਕੀ ਕਿਹਾ, ਜੇ ਤੁਸੀਂ 10-10 20-20 ਹਜ਼ਾਰ ਕਰੋੜ ਰੁਪਈਆ ਬਾਨੀਆਂ ਡਾਨੀਆਂ ਦਾ ਮਾਫ ਕਰਤਾ ਤੇ ਉਹ ਹੁਣ ਮੁਲਕ ਨੂੰ ਸਾਰਾ ਕੁਝ ਉਹਨਾਂ ਦੇ ਹੱਥ ਵਿੱਚ ਤੁਸੀਂ ਵੇਚ ਰਹੇ ਹੋ, ਤਾਂ ਉਹਨੇ ਇਹੀ ਕਿਹਾ ਸੀ ਕਿ ਚੌਕੀਦਾਰ ਚੋਰ ਆ। ਕਹਿੰਦੇ ਤਾਂ ਹੈਗੇ ਨੇ ਵੀ ਚੋਰਾਂ ਦਾ ਤੇ ਕੰਮ ਹੀ ਲੁੱਟਣਾ ਖੋਹਣਾ ਹੈ, ਲੁੱਟ ਲੈਣ ਪਹਿਰੇਦਾਰ ਤੇ ਜਿਉਂ ਕਿ ਕੀ ਕਰਨਾ। ਫਿਰ ਕਿਵੇਂ ਬਚਾਂਗੇ ਜਦੋਂ ਪਹਿਰੇਦਾਰ ਦੇਸ਼ ਨੂੰ ਲੁੱਟਣ ਲੱਗ ਗਏ? ਸੋ ਉਹਨਾਂ ਨੇ ਨਾਅਰਾ ਦਿੱਤਾ ਸੀ ਰਾਹੁਲ ਗਾਂਧੀ ਨੇ ਕਿ ਵੀ ਚੌਕੀਦਾਰ ਚੋਰ ਆ, ਤੇ ਉਹ ਨਾਅਰੇ ਦਾ ਕਰਕੇ ਵੀ ਚੋਰ ਕਿਉਂ ਕਿਹਾ ਗਿਆ ਚੌਕੀਦਾਰ ਨੂੰ, ਉਹਦੇ ਕਰਕੇ ਇਹ ਉਹਨਾਂ ਦੇ ਡੈਫਾਮੇਸ਼ਨ ਦਾ ਕੇਸ ਸੀ। ਕਿੰਨੀ ਜਲਦੀ ਉਹ 'ਤੇ ਕਾਰਵਾਈ ਹੋ ਗਈ। ਸਾਡੇ ਬੰਦੀ ਸਿੰਘ ਜੇਲ੍ਹਾਂ 'ਚ ਬੈਠੇ ਆ ਜਿਹੜੇ, ਉਹਨਾਂ ਦੇ ਕੇਸਾਂ ਦੀ ਸੁਣਵਾਈ ਨਹੀਂ। ਆ ਨਵੇਂ ਬੰਦੀ ਸਿੰਘ ਬਣਾਉਣ ਦੀ ਕੋਸ਼ਿਸ਼ ਆ, ਉਹਨਾਂ ਦੀਆਂ ਮਾਵਾਂ ਦੀਆਂ ਤਾਂ ਅੱਖਾਂ ਦੀ ਰੌਸ਼ਨੀ ਵੀ ਚਲੀ ਗਈ, ਜਿਹੜੇ ਪਹਿਲਾਂ ਅੰਦਰ ਜੇਲ੍ਹਾਂ 'ਚ ਬੈਠੇ ਤੇ ਹੁਣ ਨਵਿਆਂ ਨੂੰ ਉੱਥੇ ਬੰਦੀ ਸਿੰਘ ਬਣਾਉਣ ਦੀ ਕੋਸ਼ਿਸ਼ ਹੋ ਰਹੀ ਹੈ। ਇਹ ਸਬਕ ਸਿਖਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਤੁਸੀਂ ਮੁਲਕ ਲਈ ਕਿਉਂ ਲੜੇ ਜੀ, ਕਿਉਂ ਮੂਹਰੇ ਹੋ ਕੇ ਕੁਰਬਾਨੀਆਂ ਦਿੱਤੀਆਂ, ਤੁਹਾਡੇ ਨਾਲ ਤਾਂ ਐਂ ਹੋਣਾ ਚਾਹੀਦਾ ਸੀ। ਇਹ ਸਾਡੇ ਸਿਆਸੀ ਲੋਕਾਂ ਦੀ ਅਗਿਆਨਤਾ ਹੈ। ਸਿੱਖੋ ਸਿਆਸੀ ਵਾਰਸ ਚੁਣੋ, ਪੰਜਾਬੀ ਆਪਦੇ ਸਿਆਸੀ ਵਾਰਸ ਚੁਣੋ, ਆਪਦੇ ਸਿਆਸੀ ਵਾਰਸ ਲੱਭੋ ਪੰਜਾਬ ਦੀ ਮਿੱਟੀ 'ਚ। ਪੰਜਾਬ ਦੀ ਮਿੱਟੀ 'ਚ ਬਹੁਤ ਤੁਹਾਡੇ ਵਾਸਤੇ ਲੜਨ ਵਾਲੇ ਹਿੱਕਾਂ ਢਾਹ ਕੇ ਬੜੇ ਬੈਠੇ ਨੇ। ਸੋ ਸਿਆਸੀ ਵਾਰਸ ਲੱਭਣੇ ਚਾਹੀਦੇ ਆ। ਬੱਚਿਆਂ ਨੂੰ ਐਜੂਕੇਟ ਕਰਨਾ ਚਾਹੀਦਾ, ਬੱਚਿਆਂ ਨੂੰ ਐਜੂਕੇਸ਼ਨ ਦੇਣੀ ਚਾਹੀਦੀ ਆ। ਯਹੂਦੀਆਂ ਦਾ ਪੜ੍ਹੋ ਤੁਸੀਂ ਇਤਿਹਾਸ, ਯਹੂਦੀਆਂ ਤੋਂ ਸਬਕ ਸਿੱਖੋ। ਕਿਵੇਂ 43 ਲੱਖ ਯਹੂਦੀ ਮਾਰ ਕੇ ਉਹਨੇ ਸਾਡੇ ਨਾਲ ਹੋਇਆ। ਅਬਦਾਲੀ ਨੇ 35,000 ਜਦੋਂ ਸਿੱਖ ਮਾਰੇ ਤਾਂ ਉਹਨਾਂ ਨੂੰ ਇਹ ਕਹਿਤਾ ਸੀ ਕਿ ਹੋ ਸਕਦਾ ਵੀ ਸਿੱਖ ਖਤਮ ਹੀ ਕਰਤੇ ਆ ਮੈਂ। ਤੇ ਪਰ ਦੇਖੋ ਇੱਕ ਚੀਜ਼ ਸਮਝਣ ਵਾਲੀ ਆ, ਬਾਬਾ ਬੰਦਾ ਸਿੰਘ ਬਹਾਦਰ ਦਾ ਜਿਹੜਾ ਰਾਜ ਸੀਗਾ, ਸਿੱਖ ਰਾਜ ਦਾ ਜਿਹੜਾ ਮੁੱਢ ਬੰਨਿਆ ਉਹਨਾਂ ਨੇ, ਉਹ ਸਿਰਫ 6 ਸਾਲ ਦਾ ਰਾਜ ਸੀ, ਬਹੁਤ ਛੋਟਾ ਰਾਜ ਸੀ 6 ਸਾਲ ਦਾ। ਉਹ ਰਾਜ ਹਾਸਲ ਕਰਨ ਦੇ ਵਿੱਚੋਂ ਇੱਕ ਗੱਲ ਸਾਹਮਣੇ ਆ ਗਈ ਸੀ ਕਿ ਅਸੀਂ ਜਦੋਂ ਮਰਜ਼ੀ ਲੜ ਕੇ ਆਪਦਾ ਰਾਜ ਲੈ ਸਕਦੇ ਹਾਂ, ਸਾਡੇ 'ਚ ਇੰਨੀ ਸਮਰੱਥਾ ਹੈ, ਗੁਰੂ ਸਾਡੇ 'ਤੇ ਇੰਨਾ ਦਿਆਲ ਆ। ਉਸ 6 ਸਾਲ ਦੇ ਛੋਟੇ ਜਿਹੇ ਰਾਜ 'ਚੋਂ 40 ਸਾਲ ਦਾ ਮਹਾਰਾਜਾ ਰਣਜੀਤ ਸਿੰਘ ਦਾ ਰਾਜ ਨਿਕਲਿਆ। ਔਰ ਉਸ ਮਹਾਰਾਜਾ ਰਣਜੀਤ ਸਿੰਘ ਦੇ ਰਾਜ ਦੇ ਵਿੱਚ ਯੂਰਪ ਦੇ 80 ਜਨਰਲ ਵੈਨਤੁਰਾ ਵਰਗੇ ਕਰਿੰਦੇ ਸੀ, ਵਿਦੇਸ਼ੀ ਰਾਜ ਦੇ ਸਿੱਖ ਰਾਜ ਦੇ ਜਿਹੜੇ ਵਿਦੇਸ਼ੀ ਕਰਿੰਦੇ ਸੀ 80 ਸੀ। ਉਹਨਾਂ ਦੇ ਪਰਿਵਾਰ ਦੇਖੋ, ਉਹਨਾਂ ਦੇ ਬੱਚੇ ਦੇਖੋ, ਕਿਹੜੇ ਵੇਲਿਆਂ ਦੀ ਗੱਲ ਹੈ। ਅੱਜ ਗੱਲਾਂ ਕਰਦੇ ਆ ਨਾ ਭਗਵੰਤ ਮਾਨ ਹੋਣੀ ਵੀ ਗੋਰੇ ਸਾਡੇ ਕੰਮ ਕਰਨ ਆਉਣਗੇ, ਉਹ ਤਾਂ ਆ ਚੁੱਕੇ ਆ 18ਵੀਂ ਸਦੀ ਦੇ ਵਿੱਚ, 19ਵੀਂ ਸਦੀ ਦੇ ਵਿੱਚ ਸਾਡੇ ਇੱਥੇ ਕਿੰਨੇ ਆ ਚੁੱਕੇ ਆ ਉਹ। ਸੋ ਉਸ ਰਾਜ ਦੀ ਸੰਕਲਪ, ਉਸ ਰਾਜ ਦੀ ਕਾਮਨਾ ਤੇ 40 ਵਰੇ ਦਾ ਮਹਾਰਾਜਾ ਰਣਜੀਤ ਸਿੰਘ ਰਾਜ ਕਰ ਗਿਆ। ਤੇ ਉਸ ਤੋਂ ਬਾਅਦ 10 ਵਰੇ ਅੰਗਰੇਜ਼ਾਂ ਨੇ ਜ਼ਰੂਰਤ ਨਹੀਂ ਕੀਤੀ, ਅੰਗਰੇਜ਼ਾਂ ਦੀ ਹਿੰਮਤ ਨਹੀਂ ਪਈ ਵੀ ਲਾਹੌਰ ਦਰਬਾਰ ਤੇ ਆ ਸਕਣ। ਬਾਹਰੋਂ ਬੈਠ ਕੇ ਰਾਜ ਚਲਾਉਂਦੇ ਰਹੇ, ਕਲਕੱਤੇ ਬੈਠ ਕੇ, ਇੰਗਲੈਂਡ ਬੈਠ ਕੇ ਰਾਜ ਕਰਦੇ ਰਹੇ, ਉੱਥੇ ਆਉਣ ਦੀ ਹਿੰਮਤ ਨਹੀਂ ਪਈ। ਇਹ ਕਹਾਵਤ ਬਣ ਗਈ ਸੀ ਕਿ 40 ਸਾਲ ਮਹਾਰਾਜੇ ਨੇ ਰਾਜ ਕੀਤਾ ਤੇ 10 ਸਾਲਾਂ ਦੀ ਮੜੀ ਰਾਜ ਕਰਦੀ ਰਹੀ। ਸੋ 50 ਸਾਲਾ ਰਾਜ ਲੋਚਦੇ ਹਾਂ ਅਸੀਂ। ਅੱਜ ਵੀ ਤਾਂ ਰਾਜੇ ਪੰਜਾਬ ਦੇ ਸਿੱਖ ਹੀ ਬਣਦੇ ਆ। ਇਹ ਵੱਖਰੀ ਗੱਲ ਹੈ ਕਿ ਉਹਨਾਂ ਦੇ ਅੰਦਰ ਉਹ ਭਾਵਨਾ ਨਹੀਂ ਹੈਗੀ ਕਿ ਸਾਰਿਆਂ ਨੂੰ ਨਾਲ ਲੈ ਕੇ ਚੱਲਣ। ਅੱਜ ਉਹ ਸਿੱਖਾਂ ਤੋਂ ਹੀ ਸਿੱਖਾਂ ਨੂੰ ਖਤਰਾ ਹੋਇਆ ਖੜਾ ਹੈ। ਸਿੱਖਾਂ ਦੇ ਘਰੇ ਜਿਹੜੇ ਮੈਂ 4-5 ਡੋਗਰਿਆਂ ਦੀ ਗੱਲ ਕੀਤੀ ਨਾ, ਗਦਾਰਾਂ ਦੀ, ਆਹ ਚੌਂ ਦਾ ਨਾਂ ਲਿਆ ਮੈਂ, ਉਹ ਚਾਰੇ ਸਿੱਖਾਂ ਦੇ ਘਰੇ ਜੰਮ ਕੇ ਸਿੱਖਾਂ ਦੇ ਵੈਰੀ ਬਣੇ ਬੈਠੇ ਆ। ਔਰ ਉਹ ਮਹਾਰਾਜਾ ਰਣਜੀਤ ਸਿੰਘ ਦੇ ਰਾਜ ਦੇ ਵਿੱਚ ਦੀਵਾਨ ਚੰਦ ਜੀ ਪੰਡਤ ਜੀ ਸੀਗੇ, ਸਾਡੇ ਵਜ਼ੀਰ ਸੀਗੇ। ਫਕੀਰ ਅਜੀਜ਼ੁਦੀਨ ਮੁਸਲਮਾਨ ਸੀ, ਉਹ ਵਜ਼ੀਰ ਸੀ। ਅੱਜ ਵੀ ਤਾਂ ਹਿੰਦੂ ਤੇ ਮੁਸਲਮਾਨ ਵਜ਼ੀਰ ਬਣਦੇ ਆ ਇਸ ਰਾਜ ਦੇ ਵਿੱਚ, ਪੰਜਾਬ ਦੇ ਵਿੱਚ। ਪਰ ਗੱਲ ਸਿਰਫ ਇੰਨੀ ਆ ਕਿ ਅੰਦਰ ਭਾਵਨਾ ਨਹੀਂ ਹੈਗੀ
ਕਿ ਅਸੀਂ ਰਲ ਕੇ ਚੱਲਣਾ, ਅਸੀਂ ਇਹਨੂੰ ਖੁਸ਼ਹਾਲ ਬਣਾਉਣਾ, ਸਿਰਫ ਲੁੱਟਣ ਦੀ ਭਾਵਨਾ ਹੈ। ਸੋ ਜਦੋਂ ਲੁੱਟਣ ਦੀ ਭਾਵਨਾ ਖਤਮ ਹੋ ਜੂਗੀ ਉਦੋਂ ਪੰਜਾਬ ਤਰੱਕੀ ਵੀ ਕਰੂਗਾ। ਆਖਰ ਦੇ ਵਿੱਚ ਪੁੱਛਾਂਗੇ ਕਿ ਕਮਲਜੀਤ ਸਿੰਘ ਬਰਾੜ ਨੇ ਇੰਨੀ ਬੇਬਾਕੀ ਦੇ ਨਾਲ ਬੋਲਿਆ, ਜੇਕਰ ਇਹ ਇੰਟਰਵਿਊ ਸੁਣ ਕੇ ਕਿਸੇ ਨੇ ਆ ਕੇ ਕਾਰਵਾਈ ਕਰਨ ਦੀ ਕੋਸ਼ਿਸ਼ ਕਰੀ ਫਿਰ ਕਮਲਜੀਤ ਬਰਾੜ ਕੀ ਕਰੂ? ਪਰਵਾਹ ਨਹੀਂ ਕਿਸੇ ਕੇਰੀ ਬਾਤ ਸੱਚੇ ਨਾ, ਉਸ ਪ੍ਰਮਾਤਮਾ ਤੋਂ ਬਿਨਾਂ ਕਿਸੇ ਦੀ ਪਰਵਾਹ ਨਾ ਕਦੇ ਕੀਤੀ ਹੈ ਤੇ ਨਾ ਕਰਨੀ ਹੈ। ਸੱਚ ਬੋਲਿਆ ਤੇ ਸੱਚ ਬੋਲਦੇ ਰਹਾਂਗੇ, ਬੇਸ਼ੱਕ ਕਿਸੇ ਨੂੰ ਚੁੱਭਦਾ ਰਹੇ। ਇਹ ਗੱਲਾਂ ਮੈਂ ਕੋਈ ਝੂਠੀਆਂ ਗੱਲਾਂ ਨਹੀਂ ਕੀਤੀਆਂ। ਜੋ ਸੱਚ ਆ, ਜੋ ਅਸਲ ਤਸਵੀਰ ਆ ਪੰਜਾਬ ਦੀ, ਮੈਂ ਉਹ ਲਿਆਂਦੀ ਆ ਸਾਹਮਣੇ। ਕੋਈ ਗੱਲ ਨਹੀਂ, ਜੇ ਕੋਈ ਕਾਰਵਾਈ ਵੀ ਹੋਊਗੀ ਤਾਂ ਵੀ ਖਿੜੇ ਮੱਥੇ ਪ੍ਰਵਾਨ ਕਰਾਂਗੇ, ਫਿਰ ਦਿਖਾਵਾਂਗੇ ਸਰਕਾਰ ਨੂੰ। ਜਿਹੜਾ ਕਾਰਵਾਈ ਕਰੂਗਾ ਉਹਨੂੰ ਵੀ ਦੱਸਾਂਗੇ। ਜੇ ਅਸੀਂ ਚੁੱਪ ਬਹਿਣਾ ਜਾਣਦੇ ਹਾਂ, ਅਸੀਂ ਭਿੜਨਾ ਵੀ ਜਾਣਦੇ ਹਾਂ। ਅਸੀਂ ਵੇਖ ਰਹੇ ਹਾਂ ਸਰਕਾਰ ਦੇ ਵਰਤਾਰੇ ਨੂੰ, ਸਰਕਾਰ ਹੋਰ ਕਿੰਨਾ ਕੁ ਗਿਰਦੀ ਆ, ਕਿੱਥੋਂ ਤੱਕ ਡਿੱਗਦੀ ਆ, ਲੈਵਲ ਕਿੰਨਾ ਕੁ ਜਾਂਦਾ ਇਹਨਾਂ ਦਾ ਥੱਲੇ ਤੱਕ। ਸੋ ਦੇਖੋ, ਜਿਹੜਾ ਜਦੋਂ ਕਹਿੰਦੇ ਆ ਵੀ ਸ਼ੇਰ ਦਾ ਜਿਹੜਾ ਇਤਿਹਾਸ ਹੈ ਨਾ, ਉਹ ਬਹੁਤਾਤ ਗਿਣਤੀ ਵਿੱਚ ਸ਼ਿਕਾਰੀ ਲਿਖਦੇ ਆ ਜੀ, ਤੇ ਪਰ ਜਦੋਂ ਸ਼ੇਰ ਆਪ ਦਾ ਇਤਿਹਾਸ ਲਿਖਦਾ ਹੈ ਨਾ, ਉਹ ਕਈ ਪੀੜ੍ਹੀਆਂ ਤੱਕ ਯਾਦ ਰਹਿੰਦਾ ਹੈ। ਸੋ ਇਹੋ ਜਿਹਾ ਇਤਿਹਾਸ ਲਿਖਣਗੇ ਸਿੱਖ ਪੰਜਾਬ ਦਾ, ਲਿਖਦੇ ਆਏ ਆ। ਸਾਡੇ ਕੋਲ ਬੜੀ ਵੱਡੀ ਵਿਰਾਸਤ ਆ ਸਾਡੇ ਪੁਰਖਿਆਂ ਦੀ, ਡਰ ਹੈ ਨਹੀਂ ਕਿਸੇ ਗੱਲ ਦਾ। ਅਸੀਂ ਪੰਜਾਬ ਨੂੰ ਘੁੱਗ ਵਸਦਾ, ਖੁਸ਼ਹਾਲ ਵਸਦਾ ਵੇਖਣਾ ਚਾਹੁੰਦੇ ਹਾਂ। ਉਹਦੇ ਲਈ ਕੋਈ ਕੀਮਤ ਤਾਰਨੀ ਪਵੇ, ਸਾਡੇ ਪੁਰਖੇ ਤਾਰਦੇ ਆਏ ਆ। ਜੇ ਸਾਨੂੰ ਵੀ ਤਾਰਨੀ ਪਈ ਤਾਂ ਖਿੜੇ ਮੱਥੇ ਕਬੂਲ ਕਰਾਂਗੇ, ਕੋਈ ਸ਼ਿਕਵਾ ਨਹੀਂ ਕਰਾਂਗੇ ਕਿਸੇ ਨਾਲ, ਲੜਾਂਗੇ ਭਿੜਾਂਗੇ, ਕੋਈ ਗੱਲ ਨਹੀਂ ਅਸੀਂ ਜੀ। ਬਿਲਕੁਲ, ਤਾਂ ਅਸੀਂ ਬਹੁਤ ਬਹੁਤ ਧੰਨਵਾਦ ਕਰਾਂਗੇ। ਸਾਡੇ ਨਾਲ ਕਮਲਜੀਤ ਸਿੰਘ ਬਰਾੜ ਮੌਜੂਦ ਸਨ। ਤਾਂ ਜਿਹੜੀ ਕਿ ਇੰਟਰਵਿਊ ਹੋਈ ਆ, ਇੱਕ ਵਿਸ਼ੇਸ਼ ਤੇ ਬੇਹੱਦ ਖਾਸ ਆ, ਕਿਉਂਕਿ ਇਸ ਦੇ ਵਿੱਚ ਮੌਜੂਦਾ ਹਾਲਾਤਾਂ ਦੀ ਗੱਲ ਕਰੀ ਗਈ ਆ। ਉਹ ਬੇਸ਼ੱਕ ਸੁਖਪਾਲ ਸਿੰਘ ਖਹਿਰਾ ਦੀ ਸ਼ਿਕਾਇਤ ਦੀ ਗੱਲ ਹੋਵੇ, ਬੇਸ਼ੱਕ ਰਾਹੁਲ ਗਾਂਧੀ ਨੂੰ 2 ਸਾਲ ਸਜ਼ਾ ਕਰਨ ਦੀ ਗੱਲ ਹੋਵੇ, ਤੇ ਬੇਸ਼ੱਕ ਪੰਜਾਬ ਦੇ ਹੋਰ ਜਿਹੜੇ ਬਣ ਰਹੇ ਹਾਲਾਤਾਂ ਦੀ ਗੱਲ ਹੋਵੇ। ਤਾਂ ਤੁਸੀਂ ਜੁੜੇ ਰਹਿਣਾ ਇੰਡੋਜ਼ ਟੀਵੀ ਦੇ ਨਾਲ। ਮੇਰੇ ਸਹਿਯੋਗੀ ਸਾਥੀ ਕੁਲਦੀਪ ਦੇ ਨਾਲ ਮੈਨੂੰ ਹਰਜਿੰਦਰ ਸਿੰਘ ਢਿੱਲੋਂ ਨੂੰ ਦਿਓ ਜੀ ਇਜਾਜ਼ਤ। ਧੰਨਵਾਦ। ਇਹ ਮੰਦਭਾਗੀ ਗੱਲ ਹੈ ਵੀ ਪੰਜਾਬ ਦੀ ਜਵਾਨੀ ਨੂੰ ਜਿੱਥੇ ਰੁਜ਼ਗਾਰ ਦੇਣ ਦੀ ਗੱਲ ਹੋ ਰਹੀ ਸੀ, ਉੱਥੇ ਅੱਜ ਜੇ ਕੋਈ ਮਾਪੇ 20-30 ਲੱਖ ਰੁਪਈਆ ਵਿਆਜ ਤੇ ਫੜ ਕੇ ਜੀ ਆਪਣੇ ਬੱਚਿਆਂ ਨੂੰ ਬਾਹਰ ਭੇਜਣਾ ਚਾਹੁੰਦੇ ਆ, ਤਾਂ ਉਹਨਾਂ ਨੂੰ ਵੀ ਵੀਜ਼ੇ ਰਿਜੈਕਟ ਹੋਣ ਲੱਗ ਗਏ ਆ, ਕਿਉਂਕਿ ਇਸ ਤਰੀਕੇ ਦੇ ਨਾਲ ਪੰਜਾਬੀਆਂ ਦਾ ਅਕਸ ਖਰਾਬ ਹੋ ਰਿਹਾ ਹੈ। ਸੋ ਇਹ ਬਹੁਤ ਜ਼ਿਆਦਾ ਮੰਦਭਾਗੀ ਗੱਲ ਹੈ। ਸਬਕ ਸਿੱਖਣ ਦੀ ਲੋੜ ਹੈ ਇਸ ਗੱਲ ਤੋਂ। ਤੇ ਮੇਰੀ ਇਹ ਬੇਨਤੀ ਆ, ਜਿਹੜੇ ਬਾਹਰਲੇ ਮੁਲਕ 'ਚ ਵੀ ਸਾਡੇ ਭਰਾ, ਸਿੱਖ ਭਰਾ ਪ੍ਰਦਰਸ਼ਨ ਕਰ ਰਹੇ ਆ ਨਾ, ਸਿੱਖੋ ਤੁਸੀਂ ਪੀੜਤ ਤੋਂ ਯਾਰ, ਤੁਸੀਂ ਪੀੜਤ ਤੋਂ, ਤੁਸੀਂ ਦਿਖਾਓ ਅਸੀਂ ਪੀੜਤ ਹਾਂ। ਪੀੜਤ ਹੋ ਕੇ ਇਸ ਤਰੀਕੇ ਨਾਲ ਪ੍ਰਦਰਸ਼ਨ ਕਰੋ ਕਿ ਲੋਕ ਤੁਹਾਡੀ ਪੀੜਾ ਨੂੰ ਸਮਝਣ, ਤੁਹਾਡੇ ਦਰਦ ਨੂੰ ਸਮਝਣ। ਤੁਹਾਡੇ ਦਰਦ ਨੂੰ ਜੇ ਸਮਝਣਗੇ ਤਾਂ ਫਿਰ ਉਹਦੀ ਦਵਾਈ ਮਿਲੂਗੀ। ਭਗਤ ਸਿੰਘ ਬੰਬ ਸੁੱਟਣ ਦਾ ਨਾਂ ਭਗਤ ਸਿੰਘ ਨਹੀਂ, ਬੰਬ ਸੁੱਟ ਕੇ ਉੱਥੇ ਖੜੇ ਰਹਿਣ ਦਾ ਨਾਂ ਭਗਤ ਸਿੰਘ ਹੈ। ਬਸੰਤੀ ਪੱਗ ਬੰਨ੍ਹ ਲੈਣਾ ਭਗਤ ਸਿੰਘ ਨਹੀਂ, ਦਿਲ ਦਾ ਬਸੰਤੀ ਹੋ ਜਾਣਾ ਭਗਤ ਸਿੰਘ ਆ। ਸੋ ਜੇ ਜਿਨ੍ਹਾਂ ਲੋਕਾਂ ਨੇ ਇਹ ਸਰਕਾਰ ਭਗਤ ਸਿੰਘ ਦਾ ਨਾਮ ਲੈ ਕੇ ਬਣਾਈ ਹੈ, ਤਾਂ ਮਤਲਬ ਇਹ ਥੋੜ੍ਹੀ ਆ ਵੀ ਉਹ ਭਗਤ ਸਿੰਘ ਹੋ ਗਏ ਜਾਂ ਉਹਦੇ ਦਿਖਾਏ ਰਸਤੇ 'ਤੇ ਚੱਲਣਗੇ। ਇਹ ਸਰਕਾਰ ਨੇ ਜਵਾਨੀ ਨੂੰ ਭਰਮਾਉਣ ਵਾਸਤੇ ਕਹਿ ਸਕਦੇ ਹਾਂ ਨਾਅਰਾ ਵਰਤਿਆ, ਭਗਤ ਸਿੰਘ ਦਾ ਨਾਮ ਲਿਆ ਜੀ, ਤੇ ਸ਼ਹੀਦ ਭਗਤ ਸਿੰਘ ਦੇ ਪਿੰਡ ਤੋਂ ਸਹੁੰ ਚੁੱਕ ਸਮਾਗਮ ਕੀਤਾ। ਤੇ ਕੱਲ੍ਹ ਸ਼ਹੀਦ ਭਗਤ ਸਿੰਘ ਦਾ ਸ਼ਹੀਦੀ ਦਿਹਾੜਾ ਲੰਘ ਕੇ ਗਿਆ। ਸ਼ਹੀਦ ਭਗਤ ਸਿੰਘ, ਸ਼ਹੀਦ ਰਾਜਗੁਰੂ, ਸ਼ਹੀਦ ਸੁਖਦੇਵ ਦਾ, ਤੇ ਕਿੱਥੇ ਕਿਉਂ ਨਹੀਂ ਗਈ ਉੱਥੇ ਸਰਕਾਰ? ਭਗਵੰਤ ਮਾਨ ਕਿਉਂ ਨਹੀਂ ਉੱਥੇ ਗਿਆ? ਕਿਉਂਕਿ ਮਕਸਦ ਪੂਰਾ ਹੋ ਗਿਆ। ਉਹਦਾ ਨਾਂ ਲੈ ਕੇ ਪੰਜਾਬ ਦੀ ਜਵਾਨੀ ਨੂੰ ਪਿੱਛੇ ਲਾਉਣਾ ਸੀ ਤੇ ਪੰਜਾਬ ਦੀ ਜਵਾਨੀ ਦਾ ਘਾਣ ਕਰਨਾ ਸ਼ੁਰੂ ਕਰਤਾ। ਕਿੱਥੇ ਪੰਜਾਬ ਦੀ ਜਵਾਨੀ ਨੂੰ ਬਚਾਉਣਾ ਸੀ। ਔਰ ਬੰਬ ਨਾਲ ਕਿਸੇ ਨੂੰ ਮਾਰ ਦੇਣਾ ਭਗਤ ਸਿੰਘ ਥੋੜ੍ਹੀ ਹੁੰਦਾ, ਵਿਚਾਰਾਂ ਨਾਲ ਵਾਰ ਕਰਨਾ ਭਗਤ ਸਿੰਘ ਹੁੰਦਾ ਜੀ। ਬਿਲਕੁਲ। ਸੋ ਇਹ ਤਾਂ ਸਾਡੇ ਨੌਜਵਾਨਾਂ ਦੇ ਉੱਤੇ ਐਸੇ ਬੰਬ ਸਿੱਟ ਰਹੇ ਆ, ਇਹੋ ਜਿਹਾ ਉਹਨਾਂ ਦੀ ਕਿਰਦਾਰ ਖੁਸ਼ੀ ਹੋ ਰਹੀ ਹੈ ਕਿ ਦੂਜਿਆਂ ਮੁਲਕਾਂ ਦੇ ਵਿੱਚ ਵੀ ਦੇਖੋ। ਖਾਸ ਤੌਰ 'ਤੇ ਗੱਲ ਕਿ ਸਾਡੇ ਜਿਹੜੇ ਪੁੱਤ ਮੀਡੀਆ ਵਾਲੇ ਆ, ਜਿਹਨਾਂ ਨੂੰ ਅਸੀਂ ਆਪਦੇ ਪੰਜਾਬ ਦੇ ਪੁੱਤ ਕਹਿੰਦੇ ਸੀ, ਜਿੱਥੇ ਪੰਜਾਬ ਦਾ ਮੀਡੀਆ ਗਿਣਤੀ ਦੇ ਬੰਦਿਆਂ ਨੂੰ ਛੱਡ ਕੇ, ਹੁਣ ਤੁਸੀਂ ਆਪ ਹੀ ਹਿਸਾਬ ਲਾ ਲਓ ਕਿ ਕਿੰਨਾਂ ਦੇ ਅਕਾਊਂਟ ਚੱਲਦੇ ਆ, ਕਿੰਨਾਂ ਦੇ ਘਰਾਂ 'ਚ ਰੇਡਾਂ ਪੈ ਰਹੀਆਂ। ਕਿਉਂ ਪੈ ਰਹੀਆਂ? ਕਿਉਂਕਿ ਉਹ ਗੱਲ ਵੀ ਨਹੀਂ ਕਰ ਸਕਦੇ। ਬਿਲਕੁਲ। ਰਾਈਟ, ਜਿਹੜਾ ਸਾਡਾ ਰਾਈਟ ਆਫ ਸਪੀਕ ਜਿਹਨੂੰ ਕਹਿੰਦੇ ਆ ਅਸੀਂ ਬੋਲਣ ਦਾ ਅਧਿਕਾਰ ਆ ਸਾਡਾ, ਉਹਦੇ 'ਤੇ ਡਾਕਾ ਪੈ ਰਿਹਾ ਹੈ। ਸਾਡੇ ਅਧਿਕਾਰਾਂ ਨੂੰ ਹਰ ਇੱਕ ਤਰ੍ਹਾਂ ਦੇ ਅਧਿਕਾਰ, ਜੇ ਅਸੀਂ ਪਹਿਲਾਂ ਗੱਲ ਕੀਤੀ ਕੁਦਰਤੀ ਸਾਧਨਾਂ ਦੇ ਉੱਤੇ, ਕੁਦਰਤੀ ਸਰੋਤਾਂ ਦੇ ਡਾਕੇ ਵੱਜ ਰਹੇ ਆ, ਚਾਹੇ ਪਾਣੀ ਆ, ਆਬੋ ਹਵਾ ਹੈ, ਤੇ ਜਿਹੜੇ ਸਾਡੇ ਆਹ ਬੋਲਣ ਦੇ ਅਧਿਕਾਰ ਉਹ ਵੀ ਤਾਂ ਖੋਹੇ ਜਾ ਰਹੇ ਆ ਨਾ। ਬਿਲਕੁਲ। ਇੱਕ ਕਿਹਦਾ ਸੰਕਲਪ ਆ, ਕਿਹਦੀ ਸਰਕਾਰ ਆ ਇਹ? ਕਿਹੋ ਜਿਹੇ ਲੋਕ ਸੀ ਜਿਹੜੇ ਬੋਲਣ ਨਹੀਂ ਦਿੰਦੇ ਸੀਗੇ? ਅੰਗਰੇਜ਼ ਸੀ ਨਾ। ਤਾਂ ਉਹਨਾਂ ਨੇ ਉਸ ਵੇਲੇ ਉਹ ਆਪਦਾ ਹਥਿਆਰ ਚਲਾਇਆ, ਤੇ ਹੁਣ ਇਹ RSS ਦੀ ਪੰਜਾਬ ਵਾਲੀ ਸਰਕਾਰ, P ਟੀਮ RSS ਦੀ, ਉਹ ਸਾਨੂੰ ਬੋਲਣ ਤੋਂ ਰੋਕ ਰਹੀ ਹੈ। ਸੋ ਇਹ ਵੀ ਸਮਝਣਾ ਪਊਗਾ ਇਹਨਾਂ ਸਰਕਾਰਾਂ ਨੂੰ ਕਿ ਅਬਦਾਲੀਆਂ ਨੂੰ ਭਜਾਉਣ ਵਾਲੇ ਅਸੀਂ ਹਾਂ, ਬਿਲਕੁਲ, ਅੰਗਰੇਜ਼ਾਂ ਨੂੰ ਭਜਾਉਣ ਵਾਲੇ ਅਸੀਂ ਹਾਂ। ਸਾਡੇ ਨਾਲ ਇਹੋ ਜਿਹਾ ਵਤੀਰਾ ਠੀਕ ਨਹੀਂ। ਤੁਸੀਂ ਤਾਂ ਅੰਗਰੇਜ਼ਾਂ ਤੋਂ ਤੇ ਅਬਦਾਲੀਆਂ ਤੋਂ ਬਹੁਤ ਕਮਜ਼ੋਰ ਹੋ, ਤੁਹਾਡੀਆਂ ਤਾਂ ਜੜ੍ਹਾਂ
ਧਰਤੀ ਦੇ ਉੱਪਰ ਹੀ ਪਈਆਂ ਨੇ ਜੀ। ਤੁਹਾਨੂੰ ਭਜਾਉਣ ਨੂੰ ਤਾਂ ਬਹੁਤਾ ਟਾਈਮ ਨਹੀਂ ਲੱਗਣਾ ਪੰਜਾਬੀਆਂ ਨੂੰ। ਬਸ ਗੱਲ ਇੱਕ ਮੁੱਠਤਾ ਦੀ ਆ, ਪੰਜਾਬੀ ਸਮੇਂ ਦਾ ਇੰਤਜ਼ਾਰ ਕਰ ਰਹੇ ਆ। ਬਹੁਤ ਸਮਝਦਾਰ ਨੇ ਸਾਡੇ ਪੰਜਾਬ ਦੇ ਲੋਕ, ਸ਼ਾਂਤਮਈ ਤਰੀਕੇ ਦੇ ਨਾਲ, ਸ਼ਾਂਤਮਈ ਢੰਗ ਦੇ ਨਾਲ। ਹੁਣ ਤੁਸੀਂ ਇੱਕ ਚੀਜ਼ ਨੋਟ ਕੀਤੀ ਹੈ ਕਿ 2015 'ਚ ਜੋ ਬਾਈਬਲ ਕਲਾਂ ਦੇ ਵਿੱਚ ਵਾਪਰਿਆ ਸੀ, ਉਹਦਾ ਰਾਗ ਅਲਾਪਦਾ ਸੀ ਭਗਵੰਤ ਮਾਨ, ਹਮੇਸ਼ਾ ਉਹਦਾ ਰਾਗ ਅਲਾਪਦਾ ਸੀ। ਤੇ ਹੁਣ ਹਰੀਕੇ ਹੱਟ ਤੇ ਕੀ ਹੋਇਆ ਹੈ? ਪੁਲ ਦੇ ਉੱਤੇ ਵੀ ਤਾਂ ਸ਼ਾਂਤਮਈ ਨਾਮ ਜਪਦੀਆਂ ਸੰਗਤਾਂ ਧਰਨਾ ਦੇ ਰਹੀਆਂ ਸੀ, ਉਹ ਕਿਵੇਂ ਚੁਕਾਇਆ ਗਿਆ? ਉੱਥੇ ਦੀ ਗੱਲ ਹੁੰਦੀ ਹੈ, ਜੇ ਕੋਟਕਪੂਰਾ ਚੌਂਕ ਦੀ ਗੱਲ ਹੁੰਦੀ ਆ ਵੀ ਸ਼ਾਂਤਮਈ ਧਰਨਾ ਦੇ ਰਹੀਆਂ, ਗੁਰਬਾਣੀ ਪੜ੍ਹ ਰਹੀਆਂ, ਨਾਮ ਜਪ ਰਹੀਆਂ ਸੰਗਤਾਂ, ਤੇ ਬਾਦਲਾਂ ਨੇ ਹਮਲਾ ਕਰਵਾਇਆ, ਤੇ ਹੁਣ ਕਿਉਂ ਨਹੀਂ ਕਾਰਵਾਈ ਹੋ ਰਹੀ? ਇਹਦੀ ਗੱਲ ਭਗਵੰਤ ਮਾਨ ਉੱਚੀ ਉੱਚੀ ਬੋਲਦਾ ਸੀ, ਜਾਂ ਉਹਦੇ ਕਰਿੰਦੇ ਜਿਹੜੇ ਨਾਲ ਦੇ ਐਮਐਲਏ ਮੰਤਰੀ ਬੋਲਦੇ ਸੀ ਕਿ ਕਾਰਵਾਈ ਹੋਣੀ ਚਾਹੀਦੀ ਹੈ ਬਾਦਲਾਂ ਤੇ। ਚਲੋ ਚੰਗੀ ਗੱਲ ਸੀ, ਅਸੀਂ ਤਾਂ ਆਪ ਮੰਗਦੇ ਸਾਰੇ, ਪਰ ਹੁਣ ਕਿਉਂ ਨਹੀਂ ਕਾਰਵਾਈ ਹੋ ਰਹੀ? ਉਹਦੇ ਵਿੱਚ ਨਾਮ ਜਪਦੀਆਂ ਸੰਗਤਾਂ ਦੇ ਉੱਤੇ ਹੀ ਗੋਲੀ ਚੱਲੀ ਸੀ ਨਾ, ਨਾਮ ਜਪਦੀਆਂ ਸੰਗਤਾਂ ਦੇ ਉੱਤੇ ਹੀ ਅਥਰੂ ਗੈਸ ਦੇ ਗੋਲੇ ਚਲਾਏ ਸੀ ਨਾ। ਤੇ ਇੱਥੇ ਦੀ ਤਾਂ ਵੀਡੀਓ ਹੁਣ ਆਪਣੇ ਜਨਤਕ ਹੋਈਆਂ ਕਿੰਨੀਆਂ, ਸੰਗਤਾਂ ਨਾਮ ਜਪ ਰਹੀਆਂ, ਉਹਨਾਂ ਦੇ ਉੱਤੇ ਅਥਰੂ ਗੈਸ ਦੇ ਗੋਲੇ, ਉਹਨਾਂ ਦੇ ਉੱਤੇ ਡਾਂਗਾਂ ਸੁੱਟੀਆਂ, ਉਹਨਾਂ ਦੀਆਂ ਗੱਡੀਆਂ ਭੰਨੀਆਂ ਗਈਆਂ। ਤੇ ਹੁਣ ਕਿ ਉਹ ਜਿਹੜੇ ਹੁਣ ਉਦੋਂ ਵਾਲਾ ਫੈਸਲਾ ਆਇਆ ਏ, 4-5 ਅਫਸਰਾਂ ਤੇ ਗਾਜ ਡਿੱਗੀ ਆ, ਤੇ ਹੁਣ ਵਾਲੇ ਅਫਸਰਾਂ ਤੇ ਕਿਉਂ ਨਹੀਂ ਕਾਰਵਾਈ ਹੋ ਰਹੀ ਬਈ? ਹੁਣ ਵੀ ਤਾਂ ਨਾਲ ਦੀ ਨਾਲ ਕਾਰਵਾਈ ਹੋਣੀ ਚਾਹੀਦੀ ਹੈ। ਜੇ ਅਸੀਂ ਦੂਜਿਆਂ ਤੇ ਕਾਰਵਾਈ ਦੀ ਮੰਗ ਕਰਦੇ ਹਾਂ ਤੇ ਕੀ ਅਸੀਂ ਵੀ ਉਸੇ ਰਸਤੇ ਤੁਰਨਾ ਹੈ ਜੀ? ਤੇ ਇਹ ਸਰਕਾਰ ਉਹੀ ਬਾਦਲਾਂ ਦੇ ਰਾਹ ਤੇ ਚੱਲਣ ਵਾਲੀ ਸਰਕਾਰ ਹੈ, ਕਿਉਂਕਿ ਉਹੀ ਲੋਕ ਚਲਾ ਰਹੇ ਨੇ। ਆਰਐਸਐਸ ਬਾਦਲਾਂ ਨੂੰ ਆਪਰੇਟ ਕਰਦੀ ਸੀ, ਆਰਐਸਐਸ ਭਗਵੰਤ ਮਾਨ ਨੂੰ ਆਪਰੇਟ ਕਰ ਰਹੀ ਹੈ, ਕੇਜਰੀਵਾਲ ਨੂੰ ਆਪਰੇਟ ਕਰ ਰਹੀ ਹੈ। ਸੋ ਇਹ ਲੋਕਾਂ ਨੂੰ ਹੁਣ ਲੋਕਾਂ ਦੇ ਸਾਹਮਣੇ ਤਾਂ ਸਬੂਤ ਹੀ ਆ ਗਿਆ ਨਾ। ਜੇ ਅਸੀਂ ਰਾਜਸੀ ਲੋਕ ਕਹਿੰਦੇ ਸੀ, ਅਸੀਂ ਮੈਂ ਸਿਆਸੀ ਜਮਾਤ ਦਾ ਹਿੱਸਾ ਸੀ, ਜੇ ਅਸੀਂ ਕਹਿੰਦੇ ਸੀ ਕਿ ਇਹ ਆਰਐਸਐਸ ਦੀ ਬੀ ਟੀਮ ਆ, ਤਾਂ ਇਹ ਸੋਚਿਆ ਜਾਂਦਾ ਸੀ ਕਿ ਯਾਰ ਖੌਰੇ ਵਿਰੋਧੀ ਆ, ਤੇ ਪਰ ਅੱਜ ਤਾਂ ਸਾਬਤ ਹੀ ਹੋ ਗਿਆ। ਸੋ ਪੰਜਾਬ ਦੀ ਜਵਾਨੀ ਨੂੰ ਰਲ ਮਿਲ ਕੇ ਸਾਰੇ ਸਿਆਸੀ ਲੋਕ ਇਕੱਠੇ ਹੋਵੋ, ਰਲ ਮਿਲ ਕੇ ਬਚਾਈਏ ਜੀ। ਪੰਜਾਬ ਦੇ ਹਾਲਾਤ ਆ ਜਿਹੜੇ ਉਹ ਇਹ ਦਿਖਾਏ ਜਾ ਰਹੇ ਨੇ ਕਿ ਕਿਤੇ ਵਿਗੜ ਗਏ ਨੇ, ਜਾਂ 84 ਦਾ ਮਾਹੌਲ ਆ ਜਿਹੜਾ ਉਹ ਸਿਰਜਿਆ ਜਾ ਰਿਹਾ। ਅਜਿਹੀਆਂ ਗੱਲਾਂ ਕਿ ਜਿਹੜੀਆਂ ਸਾਹਮਣੇ ਆ ਰਹੀਆਂ ਨੇ, ਇਹਦਾ ਜਿਉਂਦਾ ਜਾਗਦਾ ਸਬੂਤ ਇਹ ਗੱਲ ਆ ਕਿ 1984 ਵਿੱਚ ਜੋ ਕੁਝ ਸਿੱਖਾਂ ਨਾਲ ਦਿੱਲੀ ਦੇ ਵਿੱਚ ਹੋਇਆ, ਸਿੱਖਾਂ ਦਾ ਵਹਿਸ਼ੀਆਂ ਤਰੀਕੇ ਨਾਲ ਕਤਲੇਆਮ ਹੋਇਆ, ਇੱਕ ਫਿਰਕੇ ਦਾ ਕਤਲੇਆਮ ਹੋਇਆ, ਇੱਕ ਧਰਮ ਨੂੰ ਟਾਰਗੇਟ ਬਣਾ ਕੇ ਕਤਲ ਕੀਤਾ ਗਿਆ। ਜੇਲ੍ਹ ਦੇ ਵਿੱਚੋਂ ਇੱਕ ਗੈਂਗਸਟਰ ਦੀ ਇੰਟਰਵਿਊ ਹੋਈ ਹੈ, ਕੋਈ ਕਿੰਤੂ ਪਰੰਤੂ ਨਹੀਂ, ਕੋਈ ਜਾਂਚ ਨਹੀਂ, ਕੋਈ ਉਸ ਪੱਤਰਕਾਰ ਨੂੰ ਨਹੀਂ ਪੁੱਛ ਰਿਹਾ। ਦੂਜੇ ਪਾਸੇ ਪੰਜਾਬ ਦੇ ਉਹ ਪੁੱਤ ਜਿਹੜੇ ਪੰਜਾਬ ਲਈ ਫਿਕਰਮੰਦ ਨੇ, ਜਾਂ ਪੰਜਾਬ ਦੀ ਸਹੀ ਤਸਵੀਰ ਸਾਹਮਣੇ ਲੈ ਕੇ ਆਉਂਦੇ ਨੇ, ਤਾਂ ਸਰਕਾਰਾਂ ਉਹਨਾਂ ਤੇ ਕਾਰਵਾਈ ਕਰਦੀਆਂ, ਚਾਹੇ ਉਹ ਸਾਡੀਆਂ ਧੀਆਂ ਹੀ ਹੋਣ ਪੰਜਾਬ ਦੀਆਂ। ਤੁਸੀਂ ਬਈ ਇੰਟਰਵਿਊ ਦੀ ਗੱਲ ਕਰੀ, ਜੇਲ੍ਹ ਦੇ ਵਿੱਚੋਂ ਇੰਟਰਵਿਊ ਹੋ ਜਾਣਾ, ਲਾਰੈਂਸ ਬਿਸ਼ਨੋਈ ਦੇ ਵੱਲੋਂ ਇੱਕ ਵੱਡੇ ਬਿਆਨ ਦੇ ਦਿੱਤੇ ਜਾਣੀ ਕਿ ਸਲਮਾਨ ਖਾਨ ਸਾਡੇ ਨਿਸ਼ਾਨੇ 'ਤੇ, ਜੇਕਰ ਉਹ ਮਾਫੀ ਨਹੀਂ ਮੰਗਦਾ ਤਾਂ ਸਿੱਧੂ ਮੂਸੇਵਾਲੇ ਦੀ ਵੀ ਉਸ ਦੇ ਵੱਲੋਂ ਜ਼ਿੰਮੇਵਾਰੀ ਲਈ ਹੈ। ਇਸ ਨੂੰ ਕਿਵੇਂ ਦੇਖਦੇ ਹੋ ਕਿ ਇੱਕ ਬੰਦਾ ਕਤਲ ਕਰਨ ਦੇ ਬਾਵਜੂਦ ਵੀ ਰਾਸ਼ਟਰਵਾਦੀ ਬਣਿਆ ਬੈਠਾ ਹੈ, ਤੇ ਜਿਨ੍ਹਾਂ ਨੇ ਰਾਸ਼ਟਰ ਨੂੰ ਬਚਾਇਆ ਹੈ, ਜਿਨ੍ਹਾਂ ਨੇ ਕੁਰਬਾਨੀਆਂ ਸਭ ਤੋਂ ਵੱਧ ਦਿੱਤੀਆਂ ਇਸ ਰਾਸ਼ਟਰ ਨੂੰ ਬਚਾਉਣ ਲਈ, ਤੇ ਉਹਨਾਂ ਨੂੰ ਬੇਗਾਨਗੀ ਦਾ ਅਹਿਸਾਸ ਕਰਾਇਆ ਜਾ ਰਿਹਾ ਇਸ ਮੁਲਕ 'ਚ। ਜਿਹੜੇ ਕਹਿੰਦੇ ਸੀ ਅਸੀਂ ਪੰਜਾਬ ਦੀ ਜਵਾਨੀ ਨੂੰ ਬਾਹਰਲੇ ਮੁਲਕਾਂ 'ਚੋਂ ਵਾਪਸ ਲੈ ਕੇ ਆਵਾਂਗੇ, ਅਸੀਂ ਨਹੀਂ ਬਾਹਰ ਜਾਣ ਦੇਵਾਂਗੇ, ਉਹ ਰਾਜਨੀਤਿਕ ਲੋਕ ਪੰਜਾਬ ਦੀ ਜਵਾਨੀ ਨੂੰ ਜੇਲ੍ਹਾਂ 'ਚ ਧੱਕ ਰਹੇ। ਹੁਣ ਤੁਸੀਂ ਦਿਖਾਈ ਜਾਂਦੇ ਹੋ ਕਿ ਇੱਕ ਸਿੱਖ ਨੌਜਵਾਨ ਭਗੌੜਾ ਹੋ ਗਿਆ, ਹਾਂ, ਇੱਕ ਧਰਮ ਦਾ ਪ੍ਰਚਾਰ ਕਰਨ ਵਾਲਾ ਭਗੌੜਾ ਤੁਹਾਡੀਆਂ ਨਜ਼ਰਾਂ 'ਚ, ਜੇਲ੍ਹ 'ਚ ਬੈਠਾ ਕਤਲ ਕਰਨ ਵਾਲਾ ਉਹ ਤੁਹਾਡੀਆਂ ਨਜ਼ਰਾਂ 'ਚ ਰਾਸ਼ਟਰਵਾਦੀ। ਨੈਸ਼ਨਲ ਸਿਕਿਉਰਿਟੀ ਐਕਟ ਨੂੰ ਕਿੱਥੇ ਖਤਰਾ ਹੋਇਆ? ਨੈਸ਼ਨਲ ਸਿਕਿਉਰਿਟੀ ਐਕਟ ਲੱਗਣਾ ਚਾਹੀਦਾ ਉਸ ਪੱਤਰਕਾਰ ਦੇ ਜਿਹੜਾ ਜੇਲ੍ਹ 'ਚ ਬੈਠੇ ਗੈਂਗਸਟਰ ਦੀ ਇੰਟਰਵਿਊ ਕਰ ਰਿਹਾ। ਕੋਈ ਕਾਰਵਾਈ, ਕੋਈ ਪੁੱਛ ਪੜਤਾਲ ਹੋਈ ਆ? ਉਹਨਾਂ ਨੂੰ ਪੁੱਛਿਆ ਵੀ ਨਹੀਂ ਗਿਆ। ਤੇ ਡੀਜੀਪੀ ਪੰਜਾਬ ਸਾਹਿਬ ਨੇ ਇੱਕ ਦਿਨ ਤਸਵੀਰਾਂ ਸਾਂਝੀਆਂ ਕੀਤੀਆਂ, ਜਦੋਂ ਇਹ ਸਵਾਲ ਉੱਠਿਆ, ਮੁੱਦਾ ਉੱਠਿਆ ਕਿ ਤਾਂ ਉਹ ਤਸਵੀਰਾਂ ਆ ਗਈਆਂ, ਤੇ ਜਿਹੜੀਆਂ ਟੀ-ਸ਼ਰਟ ਨਾਲ, ਜਿਹੜੇ ਕੱਪੜਿਆਂ ਨਾਲ ਉਹ ਤਸਵੀਰਾਂ ਸੀ, ਉਹਨਾਂ ਤਸਵੀਰਾਂ ਦੇ ਵਿੱਚ ਦੂਜਾ ਐਪੀਸੋਡ ਆ ਗਿਆ ਉਹਦੀ ਇੰਟਰਵਿਊ ਦਾ। ਪੰਜਾਬ ਪੁਲਿਸ ਜਿੱਥੇ ਵੱਡੇ ਵੱਡੇ ਦਾਅਵੇ ਕਰ ਰਹੀ ਆ, ਜਿਵੇਂ ਪਿਛਲੇ ਦਿਨ ਆਈਜੀ ਗਿੱਲ ਸਾਹਿਬ ਦੇ ਵੱਲੋਂ ਕਿਹਾ ਗਿਆ ਕਿ ਅਸੀਂ ਪੂਰੀ ਕੋਸ਼ਿਸ਼ ਕਰ ਰਹੇ ਹਾਂ ਕਿ ਪੰਜਾਬ ਦਾ ਮਾਹੌਲ ਆ ਜਿਹੜਾ ਸ਼ਾਂਤ ਰਹੇ, ਤੇ ਭਗਵੰਤ ਮਾਨ ਦੇ ਵੱਲੋਂ ਵੀ, ਪੰਜਾਬ ਦੇ ਮੁੱਖ ਮੰਤਰੀ ਦੇ ਵੱਲੋਂ ਵੀ ਭਾਸ਼ਣ ਦਿੰਦੇ ਹੋਏ ਕਿਹਾ ਗਿਆ ਕਿ ਮੈਂ ਪੰਜਾਬੀਆਂ ਦਾ ਧੰਨਵਾਦ ਕਰਦਾ, ਹਾਲਾਂਕਿ ਉਹ ਭਾਸ਼ਣ ਹਿੰਦੀ ਦੇ ਵਿੱਚ ਸੀਗਾ। ਸ਼ਾਂਤੀ ਭੰਗ ਕਰ ਕੌਣ ਰਿਹਾ ਹੈ? ਘੁੱਗ ਵਸਦਾ ਪੰਜਾਬ ਨੂੰ ਵਸਣ ਦਿਓ। ਸ਼ਾਂਤੀ ਭੰਗ ਕਰਨ ਵਾਲਿਆਂ ਦੀਆਂ ਤੁਸੀਂ ਇੰਟਰਵਿਊ ਕਰਾ ਰਹੇ, ਜਿਨ੍ਹਾਂ ਨੇ ਜਵਾਨ ਪੁੱਤ ਮਾਰਤੇ ਸਾਡੇ, ਉਹ ਇਨਸਾਫ ਮੰਗ ਰਹੇ ਆ। 9 ਮਹੀਨੇ 11 ਮਹੀਨੇ ਹੋ ਗਏ ਆ, ਤਾਂ ਉਹਨਾਂ ਨੂੰ ਹਜੇ ਤੱਕ ਇਨਸਾਫ ਨਹੀਂ ਦਿੱਤਾ ਤੁਸੀਂ। ਤੇ ਸ਼ਰੇਆਮ ਉਹੀ ਬੰਦੇ ਜਿਨ੍ਹਾਂ ਨੇ ਜ਼ਿੰਮੇਵਾਰੀ ਲਈ ਹੈ ਕਤਲ ਦੀ, ਉਹ ਬੰਦੇ ਸ਼ਰੇਆਮ ਗਾਂ ਹੋਰ ਧਮਕੀਆਂ ਦੇ ਰਹੇ ਆ। ਸੋ ਪੰਜਾਬੀਅਤ ਨੂੰ ਪਿਆਰ ਕਰਨ ਵਾਲੇ ਸਾਰੇ ਦਰਸ਼ਕਾਂ ਦਾ ਮੈਂ ਹਰਜਿੰਦਰ ਸਿੰਘ ਢਿੱਲੋਂ ਨਿੱਗਾ ਸਵਾਗਤ ਕਰਦਾ। ਜੇਕਰ ਅਸੀਂ ਗੱਲ ਕਰੀਏ ਪੰਜਾਬ ਦੀ, ਤਾਂ ਪੰਜਾਬ ਦੇ ਹਾਲਾਤ ਪਿਛਲੇ ਦਿਨਾਂ ਤੋਂ ਮੀਡੀਆ ਦੇ ਵੱਡੇ ਅਦਾਰੇ, ਸਿਆਸੀ ਰਾਜਨੀਤਿਕ ਲੀਡਰ ਤੇ ਮੌਜੂਦਾ ਸਰਕਾਰ ਬੜਾ ਕੁਛ ਦਿਖਾਉਂਦੀ ਨਜ਼ਰ ਆ ਰਹੀ ਆ ਪੰਜਾਬ ਦੇ ਹਾਲਾਤਾਂ ਦੇ ਬਾਰੇ। ਹਰ ਇੱਕ ਪਾਸੇ ਚਰਚਾ ਇੱਕੋ ਆ ਕਿ ਅੰਮ੍ਰਿਤਪਾਲ ਸਿੰਘ ਫਰਾਰ ਆ, ਅੰਮ੍ਰਿਤਪਾਲ ਸਿੰਘ ਨਜ਼ਰ ਨਹੀਂ ਆ ਰਿਹਾ। ਪਰ ਉੱਥੇ ਹੀ ਚੱਲਦਿਆਂ
ਜੇਕਰ ਅਸੀਂ ਗੱਲ ਕਰੀਏ 2015 ਦੇ ਵਿੱਚ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਹੋਈ ਬੇਅਦਬੀ ਤੇ ਕੋਟਕਪੂਰਾ ਦੇ ਵਿੱਚ ਚੱਲੀਆਂ ਗੋਲੀਆਂ ਨੂੰ ਲੈ ਕੇ ਕੱਲ ਫਰੀਦਕੋਟ ਅਦਾਲਤ ਦੇ ਮੂਹਰੇ ਇੱਕ ਵੱਡਾ ਇਕੱਠ ਨਜ਼ਰ ਆਇਆ। ਉਹ ਇਕੱਠ ਆਖਰ ਸਾਬਤ ਕੀ ਕਰਨਾ ਚਾਹੁੰਦਾ ਸੀ, ਉਸ ਨੂੰ ਲੈ ਕੇ ਵੀ ਅਸੀਂ ਵਿਚਾਰ ਚਰਚਾ ਕਰਾਂਗੇ। ਤੇ ਇਸ ਦੇ ਨਾਲ ਹੀ ਰਾਹੁਲ ਗਾਂਧੀ ਨੂੰ 2 ਸਾਲ ਦੀ ਸਜ਼ਾ ਹੋ ਜਾਂਦੀ ਆ ਤੇ 30 ਦਿਨ ਦੀ ਜ਼ਮਾਨਤ ਮਿਲ ਜਾਂਦੀ ਹੈ, ਇਸ ਤੇ ਵੀ ਵਿਚਾਰ ਚਰਚਾ ਕਰਾਂਗੇ। ਤੇ ਇਸ ਦੇ ਨਾਲ ਹੀ ਜੇਕਰ ਅਸੀਂ ਗੱਲ ਕਰੀਏ ਤਾਂ ਸੁਖਪਾਲ ਸਿੰਘ ਖਹਿਰਾ ਦੀ ਵੀ ਜਿਹੜੀ ਕਿ ਸ਼ਿਕਾਇਤ ਕਰ ਦਿੱਤੀ ਜਾਂਦੀ ਹੈ। ਤਾਂ ਸਾਡੇ ਨਾਲ ਇਹਨਾਂ ਤਮਾਮ ਮੁੱਦਿਆਂ ਤੇ ਗੱਲ ਕਰਨ ਦੇ ਲਈ ਬਾਈ ਕਮਲਜੀਤ ਸਿੰਘ ਬਰਾੜ ਮੌਜੂਦ ਨੇ, ਤਾਂ ਅਸੀਂ ਇਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ। ਬਾਈ ਬਹੁਤ ਬਹੁਤ ਸਵਾਗਤ ਆ। ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਬਾਈ ਜਿਵੇਂ ਚਰਚਾ ਆਪਾਂ ਸ਼ੁਰੂ ਕਿੱਥੋਂ ਕਰੀਏ ਇਹੀ ਨਹੀਂ ਪਤਾ ਲੱਗ ਰਿਹਾ ਕਿ ਪੰਜਾਬ ਦੇ ਹਾਲਾਤ ਆ ਜਿਹੜੇ ਉਹ ਇਹ ਦਿਖਾਏ ਜਾ ਰਹੇ ਨੇ ਕਿ ਕਿਤੇ ਵਿਗੜ ਗਏ ਨੇ ਜਾਂ 84 ਦਾ ਮਾਹੌਲ ਆ ਜਿਹੜਾ ਉਹ ਸਿਰਜਿਆ ਜਾ ਰਿਹਾ। ਅਜਿਹੀਆਂ ਗੱਲਾਂ ਕਿ ਜਿਹੜੀਆਂ ਸਾਹਮਣੇ ਆ ਰਹੀਆਂ ਨੇ। ਰਾਜਨੀਤਿਕ ਗੰਧਲੇਪਣ ਦੀ ਨਿਸ਼ਾਨੀ ਆ। ਗੰਦੀ ਮਾਨਸਿਕਤਾ ਵਾਲੇ ਲੋਕ ਸਾਡੀ ਮੁਲਕ ਦੀ ਸੱਤਾ ਤੇ ਸਾਡੇ ਸੂਬੇ ਦੀ ਸੱਤਾ ਤੇ ਕਾਬਜ ਨੇ ਜੀ, ਤੇ ਉਹ ਸਾਡੀ ਭਾਈਚਾਰਕ ਸਾਂਝ ਤੋੜ ਰਹੇ ਆ। ਦਿਖਾਇਆ ਇਹ ਜਾ ਰਿਹਾ ਕਿ ਖੌਰੇ ਕੁਝ ਵਿਅਕਤੀ ਤੋੜ ਰਹੇ ਆ। ਭਾਈਚਾਰਕ ਸਾਂਝ ਸਾਡੀ ਟੁੱਟਣੀ ਨਹੀਂ, ਕਦੇ ਨਾ ਟੁੱਟੀ ਆ। ਕਿਉਂਕਿ ਇਹਦਾ ਜਿਉਂਦਾ ਜਾਗਦਾ ਸਬੂਤ ਇਹ ਗੱਲ ਆ ਕਿ 1984 ਵਿੱਚ ਜੋ ਕੁਝ ਸਿੱਖਾਂ ਨਾਲ ਦਿੱਲੀ ਦੇ ਵਿੱਚ ਹੋਇਆ, ਸਿੱਖਾਂ ਦਾ ਵਹਿਸ਼ੀਆਨ ਤਰੀਕੇ ਨਾਲ ਕਤਲੇਆਮ ਹੋਇਆ, ਇੱਕ ਫਿਰਕੇ ਦਾ ਕਤਲੇਆਮ ਹੋਇਆ, ਇੱਕ ਧਰਮ ਨੂੰ ਟਾਰਗੇਟ ਬਣਾ ਕੇ ਕਤਲ ਕੀਤਾ ਗਿਆ ਜੀ। ਉਹਦੇ ਬਾਵਜੂਦ ਵੀ ਪੰਜਾਬ ਦੇ ਵਿੱਚ, ਮੈਂ ਵੀ ਇੱਕ ਪਿੰਡ 'ਚ ਰਹਿਣਾ ਹੈ, ਮੇਰੇ ਪਿੰਡ ਦੇ ਵਿੱਚ 25-30 ਪਰਿਵਾਰ ਸਾਡੇ ਹਿੰਦੂ ਭਰਾ ਰਹਿੰਦੇ ਆ। ਕਿਸੇ ਪਿੰਡ ਦੇ ਵਿੱਚ ਜਾਂ ਕਿਸੇ ਪੰਜਾਬ ਦੇ ਕਿਸੇ ਕੋਨੇ ਦੇ ਵਿੱਚ ਵੀ ਕਿਸੇ ਹਿੰਦੂ ਭਰਾ ਨੂੰ ਖਤਰਾ ਮਹਿਸੂਸ ਨਹੀਂ ਹੋਇਆ ਜੀ, ਕਿਉਂਕਿ ਸਾਨੂੰ ਸਾਡੇ ਗੁਰੂ ਨੇ, ਅਸੀਂ ਰੋਜ਼ ਅਰਦਾਸ ਕਰਦੇ ਹਾਂ, ਸਰਬੱਤ ਦੇ ਭਲੇ ਦਾ ਸੰਕਲਪ ਦਿੱਤਾ ਹੋਇਆ। ਉਹ ਰਾਜਨੀਤਿਕ ਗੰਧਲੇਪਣ ਦੀ ਨਿਸ਼ਾਨੀ ਆ ਕਿ ਅੱਜ ਮੇਰੇ ਖਿਆਲ 'ਚ 10 ਦਿਨ ਹੋ ਗਏ ਆ, ਜੇਲ੍ਹ ਦੇ ਵਿੱਚੋਂ ਇੱਕ ਗੈਂਗਸਟਰ ਦੀ ਇੰਟਰਵਿਊ ਹੋਈ ਆ ਜੀ। ਕੋਈ ਕਿੰਤੂ ਪਰੰਤੂ ਨਹੀਂ, ਕੋਈ ਜਾਂਚ ਨਹੀਂ, ਕੋਈ ਉਸ ਪੱਤਰਕਾਰ ਨੂੰ ਨਹੀਂ ਪੁੱਛ ਰਿਹਾ। ਦੂਜੇ ਪਾਸੇ ਪੰਜਾਬ ਦੇ ਉਹ ਪੁੱਤ ਜਿਹੜੇ ਪੰਜਾਬ ਲਈ ਫਿਕਰਮੰਦ ਨੇ ਜਾਂ ਪੰਜਾਬ ਦੀ ਸਹੀ ਤਸਵੀਰ ਸਾਹਮਣੇ ਲੈ ਕੇ ਆਉਂਦੇ ਨੇ, ਤਾਂ ਸਰਕਾਰਾਂ ਉਹਨਾਂ 'ਤੇ ਕਾਰਵਾਈ ਕਰਦੀਆਂ, ਚਾਹੇ ਉਹ ਸਾਡੀਆਂ ਧੀਆਂ ਹੀ ਹੋਣ ਪੰਜਾਬ ਦੀਆਂ ਤੇ ਚਾਹੇ ਸਾਡੇ ਪੰਜਾਬ ਦੇ ਪੁੱਤ ਹੋਣ। ਉਹਨਾਂ ਨੂੰ ਡਰਾਇਆ ਧਮਕਾਇਆ ਜਾ ਰਿਹਾ, ਉਹਨਾਂ ਦੇ ਪੇਜ ਬੰਦ ਕੀਤੇ ਜਾ ਰਹੇ ਆ ਜਿਹੜੇ ਗੈਰਤਮੰਦ ਨੇ, ਤੇ ਜਿਹੜੇ ਬੇਗੈਰਤ ਨੇ ਉਹ ਸ਼ਰੇਆਮ ਉਹਨਾਂ ਦੇ ਕੰਟੈਂਟ ਚੱਲ ਰਹੇ ਆ। ਉਹ ਸਾਡੇ ਉਹਨਾਂ ਨੌਜਵਾਨਾਂ ਦੀ ਕਿਰਦਾਰਕੁਸ਼ੀ ਕਰਨ ਲੱਗੇ ਹੋਏ, ਸਾਡੇ ਹੀ ਪੰਜਾਬ ਦੇ ਪੁੱਤ ਹੋ ਕੇ, ਕਿਉਂਕਿ ਸ਼ੁਰੂ ਤੋਂ ਹੁੰਦਾ ਹੀ ਆਇਆ ਹੈ। ਤੁਸੀਂ ਬਈ ਇੰਟਰਵਿਊ ਦੀ ਗੱਲ ਕਰੀ, ਜੇਲ੍ਹ ਦੇ ਵਿੱਚੋਂ ਇੰਟਰਵਿਊ ਹੋ ਜਾਣਾ, ਲਾਰੈਂਸ ਬਿਸ਼ਨੋਈ ਦੇ ਵੱਲੋਂ ਇੱਕ ਵੱਡੇ ਬਿਆਨ ਦੇ ਦਿੱਤੇ ਜਾਣੇ ਕਿ ਸਲਮਾਨ ਖਾਨ ਸਾਡੇ ਨਿਸ਼ਾਨੇ 'ਤੇ, ਜੇਕਰ ਉਹ ਮਾਫੀ ਨਹੀਂ ਮੰਗਦਾ ਤਾਂ ਸਿੱਧੂ ਮੂਸੇਵਾਲੇ ਵੀ ਉਸ ਦੇ ਵੱਲੋਂ ਜ਼ਿੰਮੇਵਾਰੀ ਲਈ ਆ। ਇਸ ਨੂੰ ਕਿਵੇਂ ਦੇਖਦੇ ਹੋ? ਹੁਣ ਸਮਝਣ ਵਾਲੀ ਗੱਲ ਤਾਂ ਇਹੀ ਹੈ ਨਾ ਕਿ ਇੱਕ ਬੰਦਾ ਕਤਲ ਕਰਨ ਦੇ ਬਾਵਜੂਦ ਵੀ ਰਾਸ਼ਟਰਵਾਦੀ ਬਣਿਆ ਬੈਠਾ ਹੈ। ਉਹ ਕਹਿ ਰਿਹਾ ਕਿ ਮੈਂ ਰਾਸ਼ਟਰਵਾਦੀ, ਰਾਸ਼ਟਰ ਦਾ ਪ੍ਰੇਮੀ ਹਾਂ ਤੇ ਮੈਂ ਰਾਸ਼ਟਰਵਾਦੀ ਹਾਂ ਸੱਚਾ। ਤੇ ਜਿਨ੍ਹਾਂ ਨੇ ਰਾਸ਼ਟਰ ਨੂੰ ਬਚਾਇਆ ਹੈ, ਜਿਨ੍ਹਾਂ ਨੇ ਕੁਰਬਾਨੀਆਂ ਸਭ ਤੋਂ ਵੱਧ ਦਿੱਤੀਆਂ ਇਸ ਰਾਸ਼ਟਰ ਨੂੰ ਬਚਾਉਣ ਲਈ, ਤੇ ਉਹਨਾਂ ਨੂੰ ਬੇਗਾਨਗੀ ਦਾ ਅਹਿਸਾਸ ਕਰਾਇਆ ਜਾ ਰਿਹਾ ਇਸ ਮੁਲਕ 'ਚ। ਸੋ ਮੁਲਕ ਨੂੰ ਆਜ਼ਾਦ ਕਰਾਉਣ ਵਾਲੇ ਲੋਕਾਂ ਨੂੰ ਗੁਲਾਮੀ ਦਾ ਅਹਿਸਾਸ ਕਰਾਇਆ ਜਾ ਰਿਹਾ। ਇਹ ਸਮਝਣ ਵਾਲੀ ਗੱਲ ਹੈ, ਨਹੀਂ ਸੀ ਹੋਣਾ ਚਾਹੀਦਾ। ਪਹਿਲਾਂ ਵੀ ਕਈ ਮੁੱਖ ਮੰਤਰੀ ਆਏ ਆ, ਬਣੇ ਆ ਇਸ ਤਰ੍ਹਾਂ, ਤੇ ਭਗਵੰਤ ਮਾਨ ਵੀ ਉਸੇ ਰਸਤੇ 'ਤੇ ਤੁਰ ਪਿਆ। ਦੁੱਖ ਉਦੋਂ ਹੁੰਦਾ ਹੈ, ਦਰਖਤ ਵੱਢੇ ਜਾਣ ਨੂੰ ਦਰਖਤ ਨੂੰ ਦੁੱਖ ਨਹੀਂ ਹੁੰਦਾ ਕਿ ਵੱਢਿਆ ਤਾਂ ਜਾਣਾ ਹੀ ਆ, ਪਰ ਦੁੱਖ ਉਦੋਂ ਹੁੰਦਾ ਜਦੋਂ ਉਹ ਕੁਹਾੜੇ ਦੇ ਵਿੱਚ ਦਸਤਾ ਆਪਦੀ ਲੱਕੜ ਦਾ ਬਣਿਆ ਹੋਇਆ ਦੇਖਦਾ ਨਾ, ਤਾਂ ਤਕਲੀਫ ਉਦੋਂ ਹੁੰਦੀ ਹੈ। ਤਕਲੀਫ ਦੇ ਆ ਜਿਹੜੇ ਕਹਿੰਦੇ ਸੀ ਅਸੀਂ ਪੰਜਾਬ ਦੀ ਜਵਾਨੀ ਨੂੰ ਬਾਹਰਲੇ ਮੁਲਕਾਂ 'ਚੋਂ ਵਾਪਸ ਲੈ ਕੇ ਆਵਾਂਗੇ, ਅਸੀਂ ਨਹੀਂ ਬਾਹਰ ਜਾਣ ਦੇਵਾਂਗੇ, ਉਹ ਰਾਜਨੀਤਿਕ ਲੋਕ ਪੰਜਾਬ ਦੀ ਜਵਾਨੀ ਨੂੰ ਜੇਲ੍ਹਾਂ 'ਚ ਧੱਕ ਰਹੇ ਆ। ਕੀ ਸਭ ਕੁਝ ਸਿਖਾਉਣ ਦੀ ਕੋਸ਼ਿਸ਼ ਕਰ ਰਹੇ ਹੋ ਸਾਨੂੰ? ਕੀ ਕਹਿਣਾ ਚਾਹੁੰਦੇ ਹੋ ਤੁਸੀਂ ਕਿ ਅਸੀਂ ਆਵਾਜ਼ ਨਹੀਂ ਬੁਲੰਦ ਕਰ ਸਕਦੇ, ਸੱਚ ਨਹੀਂ ਬੋਲ ਸਕਦੇ? ਕੀ ਗੁਨਾਹ ਹੈ ਸਾਡੇ ਨੌਜਵਾਨਾਂ ਦਾ? ਕਿਸੇ ਨੂੰ ਅੰਮ੍ਰਿਤ ਛਕਾ ਦੇਣਾ ਇਹ ਗੁਨਾਹ ਹੈ? ਇਸ ਗੁਨਾਹ ਦੀ ਸਜ਼ਾ ਦਿੱਤੀ ਜਾ ਰਹੀ ਹੈ। ਜਿਹੜੀ ਕਾਰਵਾਈ ਕਰਨੀ ਬਣਦੀ ਆ, ਜਿਹੜੇ ਪਰਚੇ ਹੋਏ ਆ, 307 ਹੋਈ ਹੈ, ਚਲੋ 307 ਲੱਗੀ ਹੈ। ਵੈਸੇ ਤਾਂ 307 ਦਾ ਮਤਲਬ ਇਰਾਦਾ ਕਤਲ ਹੁੰਦਾ ਹੈ। ਕਿਹਦੇ ਕਤਲ ਕਰਨ ਦਾ ਇਰਾਦਾ ਸੀਗਾ ਇਹਨਾਂ ਦਾ? ਕਿਸੇ ਨੂੰ ਕਤਲ ਕੀਤਾ ਗਿਆ, ਕਿਸੇ ਨੂੰ ਧਮਕੀ ਦਿੱਤੀ ਗਈ, ਕਿਸੇ ਨੂੰ ਡਰਾਇਆ ਗਿਆ। ਜੇ ਤੁਸੀਂ ਕਿਸੇ ਹੱਕ ਮੰਗਦੇ ਨੂੰ ਵੀ ਇੱਕ ਅਪਰਾਧੀ ਬਣਾ ਕੇ ਪੇਸ਼ ਕਰਦੇ ਹੋ, ਕਿਰਦਾਰਕੁਸ਼ੀ, ਸਿੱਖਾਂ ਦੀ ਕਿਰਦਾਰਕੁਸ਼ੀ ਨਹੀਂ ਕਰ ਸਕਦੇ ਤੁਸੀਂ, ਜਿੰਨੀਆਂ ਮਰਜ਼ੀ ਕੋਸ਼ਿਸ਼ਾਂ ਕਰ ਲਓ। ਬਾਬਾ ਬੰਦਾ ਸਿੰਘ ਬਹਾਦਰ ਦੇ ਪੁੱਤਰਾਂ ਸੀ, ਬਾਬਾ ਦੀਪ ਸਿੰਘ ਦੇ ਪੁੱਤਰਾਂ ਸੀ, ਜਰਨੈਲ ਹਰੀ ਸਿੰਘ ਨਲੂਏ ਦੇ ਵਾਰਸਾਂ ਸੀ। ਸਾਡੀ ਕਿਰਦਾਰਕੁਸ਼ੀ ਕਿਵੇਂ ਕਰ ਲਓਗੇ? ਸਾਡੇ ਤਾਂ ਪੁਰਖਿਆਂ ਦਾ ਕਿਰਦਾਰ ਹੀ ਬਹੁਤ ਉੱਚਾ ਤੇ ਸੁੱਚਾ ਹੈ। ਹੁਣ ਤੁਸੀਂ ਦਿਖਾਈ ਜਾਂਦੇ ਹੋ ਕਿ ਇੱਕ ਸਿੱਖ ਨੌਜਵਾਨ ਭਗੌੜਾ ਹੋ ਗਿਆ। ਹਾਂ, ਇੱਕ ਧਰਮ ਦਾ ਪ੍ਰਚਾਰ ਕਰਨ ਵਾਲਾ ਭਗੌੜਾ ਤੁਹਾਡੀਆਂ ਨਜ਼ਰਾਂ 'ਚ, ਜੇਲ੍ਹ 'ਚ ਬੈਠਾ ਕਤਲ ਕਰਨ ਵਾਲਾ ਉਹ ਤੁਹਾਡੀਆਂ ਨਜ਼ਰਾਂ 'ਚ ਰਾਸ਼ਟਰਵਾਦੀ ਆ। ਦੋਹਰੇ ਮਾਪਦੰਡ ਕਾਹਤੋਂ ਆ? ਸਾਰਿਆਂ ਲਈ ਕਾਨੂੰਨ ਸਾਰਿਆਂ ਲਈ ਬਰਾਬਰ ਹੋਣਾ ਚਾਹੀਦਾ। ਅਸੀਂ ਤਾਂ ਬੰਦੀ ਸਿੰਘਾਂ ਦੀ ਰਿਹਾਈ ਲਈ ਲੜ ਰਹੇ ਹਾਂ, ਤੁਸੀਂ ਸਾਡੇ ਹੋਰ ਹੀ ਨੌਜਵਾਨ ਬੰਦੀ ਬਣਾ ਲਏ। ਇਹਦਾ ਮਤਲਬ ਸਾਡੀ ਕੌਮ ਨੂੰ ਇਸੇ ਕੰਮ ਲਈ ਬਿਠਾਇਆ ਹੋਇਆ। ਜੇ ਸਾਡੀ ਕੌਮ ਦੇ ਹਿੱਸੇ ਕੀ ਆਇਆ ਹੈ? ਲੰਗਰ ਲਾਉਣਾ,
ਕੁਰਬਾਨੀਆਂ ਦੇਣੀਆਂ, ਮੁਲਕ ਲਈ ਲੜਨਾ, ਕਿ ਸਾਰਾ ਕੁਝ ਅਸੀਂ ਉਹ ਕਰਨਾ ਇਹ? ਫਿਰ ਜੇ ਅਸੀਂ ਮੁਲਕ ਲਈ ਲੜਦੇ ਹਾਂ ਤੇ ਆਪਦੇ ਵੱਖਰੇ ਮੁਲਕ ਦੀ ਮੰਗ ਕਰਨ ਵਾਲਿਆਂ ਨੂੰ ਤੁਸੀਂ ਜੇਲ੍ਹਾਂ 'ਚ ਸਿੱਟੀ ਜਾਂਦੇ ਹੋ। ਕੀ NSA ਦਾ ਮਤਲਬ ਬਣਿਆ? ਨੈਸ਼ਨਲ ਸਿਕਿਉਰਿਟੀ ਐਕਟ ਨੂੰ ਕਿੱਥੇ ਖਤਰਾ ਹੋਇਆ? ਨੈਸ਼ਨਲ ਸਿਕਿਉਰਿਟੀ ਐਕਟ ਲੱਗਣਾ ਚਾਹੀਦਾ ਉਸ ਪੱਤਰਕਾਰ ਤੇ ਜਿਹੜਾ ਜੇਲ੍ਹ 'ਚ ਬੈਠੇ ਗੈਂਗਸਟਰ ਦੀ ਇੰਟਰਵਿਊ ਕਰ ਰਿਹਾ। ਕੋਈ ਕਾਰਵਾਈ, ਕੋਈ ਪੁੱਛ ਪੜਤਾਲ ਹੋਈ ਆ? ਉਹਨਾਂ ਨੂੰ ਪੁੱਛਿਆ ਵੀ ਨਹੀਂ ਗਿਆ। ਤੇ ਉਸ ਗੈਂਗਸਟਰ ਤੇ ਹੋਣਾ ਚਾਹੀਦਾ ਵੀ ਕਾਕਾ ਤੇਰੇ ਕੋਲ ਫੋਨ ਕਿੱਥੋਂ ਆਇਆ, ਤੇਰੇ ਫੋਨ ਦਾ ਇੰਟਰਨੈਟ ਕਿਵੇਂ ਚੱਲ ਰਿਹਾ, ਐਸੀ ਕੁਆਲਿਟੀ ਕਿਵੇਂ ਹੈ ਤੇਰੇ ਫੋਨ ਦੇ ਨੈਟ ਦੀ, ਇੰਨੀ ਵਧੀਆ ਹਾਈ ਕੁਆਲਿਟੀ ਕਿਵੇਂ ਹੈ ਜਿਹੜੀ ਤੇਰੀ ਤਸਵੀਰ ਸਾਫ਼ ਆ ਰਹੀ ਹੈ। ਤੇ DGP ਪੰਜਾਬ ਸਾਹਿਬ ਨੇ ਇੱਕ ਦਿਨ ਤਸਵੀਰਾਂ ਸਾਂਝੀਆਂ ਕੀਤੀਆਂ ਜਦੋਂ ਇਹ ਸਵਾਲ ਉੱਠਿਆ, ਮੁੱਦਾ ਉੱਠਿਆ ਕਿ ਤੁਸੀਂ ਸਾਡੇ ਤੇ ਇਲਜ਼ਾਮ ਲਾ ਰਹੇ ਹੋ ਪੰਜਾਬ ਵਾਲਿਆਂ ਤੇ, ਇਹ ਤਾਂ ਰਾਜਸਥਾਨ ਦੀ ਇੰਟਰਵਿਊ ਆ, ਤਾਂ ਉਹ ਤਸਵੀਰਾਂ ਆ ਗਈਆਂ। ਤੇ ਜਿਹੜੀਆਂ ਟੀ-ਸ਼ਰਟ ਨਾਲ, ਜਿਹੜੇ ਕੱਪੜਿਆਂ ਨਾਲ ਉਹ ਤਸਵੀਰਾਂ ਸੀ, ਉਹਨਾਂ ਤਸਵੀਰਾਂ ਦੇ ਵਿੱਚ ਦੂਜਾ ਐਪੀਸੋਡ ਆ ਗਿਆ ਉਹਦੀ ਇੰਟਰਵਿਊ ਦਾ। ਫਿਰ ਜਵਾਬ ਨਹੀਂ। ਇਹਦਾ ਕੀ ਮੰਨਦੇ ਹੋ? ਪੰਜਾਬ ਪੁਲਿਸ ਜਿੱਥੇ ਵੱਡੇ ਵੱਡੇ ਦਾਅਵੇ ਕਰ ਰਹੀ ਆ, ਜਿਵੇਂ ਪਿਛਲੇ ਦਿਨ IG ਗਿੱਲ ਸਾਹਿਬ ਦੇ ਵੱਲੋਂ ਕਿਹਾ ਗਿਆ ਕਿ ਅਸੀਂ ਪੂਰੀ ਕੋਸ਼ਿਸ਼ ਕਰ ਰਹੇ ਹਾਂ ਕਿ ਪੰਜਾਬ ਦਾ ਮਾਹੌਲ ਆ ਜਿਹੜਾ ਸ਼ਾਂਤ ਰਹੇ, ਤੇ ਭਗਵੰਤ ਮਾਨ ਦੇ ਵੱਲੋਂ ਵੀ, ਪੰਜਾਬ ਦੇ ਮੁੱਖ ਮੰਤਰੀ ਦੇ ਵੱਲੋਂ ਵੀ ਭਾਸ਼ਣ ਦਿੰਦੇ ਹੋਏ ਕਿਹਾ ਗਿਆ ਕਿ ਮੈਂ ਪੰਜਾਬੀਆਂ ਦਾ ਧੰਨਵਾਦ ਕਰਦਾ, ਹਾਲਾਂਕਿ ਉਹ ਭਾਸ਼ਣ ਹਿੰਦੀ ਦੇ ਵਿੱਚ ਸੀਗਾ। ਦੇਖੋ, ਭਗਵੰਤ ਮਾਨ ਕਹਿ ਰਿਹਾ ਕਿ ਅਸੀਂ ਸ਼ਾਂਤੀ ਨਹੀਂ ਭੰਗ ਹੋਣ ਦਿਆਂਗੇ। ਸ਼ਾਂਤੀ ਭੰਗ ਕਰ ਕੌਣ ਰਿਹਾ ਹੈ? ਘੁੱਗ ਵਸਦਾ ਪੰਜਾਬ ਨੂੰ ਵਸਣ ਦਿਓ। ਸ਼ਾਂਤੀ ਭੰਗ ਕਰਨ ਵਾਲਿਆਂ ਦੀਆਂ ਤੁਸੀਂ ਇੰਟਰਵਿਊ ਕਰਾ ਰਹੇ, ਜਿਨ੍ਹਾਂ ਨੇ ਜਵਾਨ ਪੁੱਤ ਮਾਰਤੇ ਸਾਡੇ, ਜਿਨ੍ਹਾਂ ਨੇ 6-6 ਫੁੱਟੇ ਗੱਭਰੂ, ਜਿਨ੍ਹਾਂ ਨੇ ਲਾਸ਼ ਬਣਾਤੇ, ਉਹਨਾਂ ਦੇ ਮਾਪੇ ਜਿਉਂਦੇ ਲਾਸ਼ ਬਣੇ ਬੈਠੇ ਆ। ਉਹ ਇਨਸਾਫ ਮੰਗ ਰਹੇ ਆ, 9 ਮਹੀਨੇ 11 ਮਹੀਨੇ ਹੋ ਗਏ ਆ, ਤਾਂ ਉਹਨਾਂ ਨੂੰ ਹਜੇ ਤੱਕ ਇਨਸਾਫ ਨਹੀਂ ਦਿੱਤਾ ਤੁਸੀਂ। ਤੇ ਸ਼ਰੇਆਮ ਉਹੀ ਬੰਦੇ ਜਿਨ੍ਹਾਂ ਨੇ ਜ਼ਿੰਮੇਵਾਰੀ ਲਈ ਹੈ ਕਤਲ ਦੀ, ਉਹ ਬੰਦੇ ਸ਼ਰੇਆਮ ਫਿਰ ਗਾਂ ਹੋਰ ਧਮਕੀਆਂ ਦੇ ਰਹੇ ਆ ਕਿ ਅਸੀਂ ਫਲਾਣੇ ਨੂੰ ਵੀ ਕਤਲ ਕਰਾਂਗੇ। ਸ਼ਾਂਤੀ ਭੰਗ ਇਹ ਲੋਕ ਕਰ ਰਹੇ ਆ ਜਾਂ ਸ਼ਾਂਤੀ ਭੰਗ ਅੰਮ੍ਰਿਤ ਛਕਾਉਣ ਨਾਲ ਹੁੰਦੀ ਹੈ? ਮੈਂ ਇੱਕ ਇੰਟਰਵਿਊ ਦੇਖੀ ਸੀ, ਇੱਕ ਨੌਜਵਾਨ, ਉਹ ਵਿਚਾਰਾ ਭੋਲਾ ਜਿਹਾ ਨੌਜਵਾਨ ਜਿਹਨੂੰ ਪ੍ਰਧਾਨ ਮੰਤਰੀ ਕਹਿੰਦੇ ਆ, ਹਾਸਾ ਮਜ਼ਾਕ ਕਰਕੇ ਵਿਚਾਰਾ ਲੋਕਾਂ ਦਾ ਮਨੋਰੰਜਨ ਕਰਕੇ ਉਹ ਆਪਦਾ ਰੋਜੀ ਰੋਟੀ ਚਲਾ ਰਿਹਾ ਸੀ। ਉਹਦੀ ਮਾਤਾ ਦੀ ਇੱਕ ਇੰਟਰਵਿਊ ਗੌਰ ਮੰਗਦੀ ਆ, ਧਿਆਨ ਮੰਗਦੀ ਆ ਕਿ ਉਹਦੀ ਮਾਂ ਦੀ ਇੱਕ ਇੰਟਰਵਿਊ ਆ ਰਹੀ ਆ। ਉਹ ਮਾਂ ਕਹਿ ਰਹੀ ਆ ਕਿ ਮੇਰੇ 2 ਪੁੱਤ ਨੇ, ਦੂਜਾ ਪੁੱਤ ਮੇਰਾ ਨਸ਼ੇ 'ਚ ਗਲਤਾਨ ਰਹਿੰਦਾ, ਬਹੁਤ ਨਸ਼ਾ ਕਰਦਾ ਹੈ, ਫੁੱਲ ਰੱਜ ਕੇ ਨਸ਼ਾ ਕਰਦਾ। ਉਹਦੀ ਮਾਂ ਦੀ ਵਰਡਿੰਗ ਹੈ ਇਹ ਕਿ ਉਹ ਇਹਦੇ ਪ੍ਰਧਾਨ ਮੰਤਰੀ ਦਾ ਘਰ ਵੀ ਭੰਨ ਤੋੜ ਵੀ ਕਰ ਗਿਆ, ਉਹਦੀ ਵੀਡੀਓ ਵੀ ਆਈ ਸੀ, ਕੁੱਟਮਾਰ ਵੀ ਕਰਦਾ, ਅੱਜ ਵੀ ਇਹਦੇ ਨਾਲ ਲੜਦਾ ਝਗੜਦਾ ਹੈ। ਉਹਦੇ ਘਰੇ ਅੱਜ ਤੱਕ ਪੁਲਿਸ ਨਹੀਂ ਆਈ, ਪੁਲਿਸ ਨਹੀਂ ਆਉਂਦੀ ਉਹਦੇ, ਕਿਉਂਕਿ ਉਹ ਨਸ਼ਾ ਕਰਦਾ, ਹੋ ਸਕਦਾ ਵੇਚਦਾ ਵੀ ਹੋਵੇ। ਪਰ ਜਿਹੜਾ ਉਹਦਾ ਭਰਾ ਹੈ, ਜਿਸ ਦਿਨ ਦਾ ਉਹ ਕਹਿੰਦੀ ਮੇਰੇ ਪੁੱਤ ਨੇ ਅੰਮ੍ਰਿਤ ਛਕ ਲਿਆ, ਉਹਨੇ ਆਪਦੀ ਪਤਨੀ ਨੂੰ ਅੰਮ੍ਰਿਤ ਛਕਾਤਾ, ਉਹਨੇ ਆਪਦੇ ਬੱਚਿਆਂ ਨੂੰ ਅੰਮ੍ਰਿਤ ਛਕਾਤਾ, ਉਸ ਦਿਨ ਤੋਂ ਬਾਅਦ ਪੁਲਿਸ ਦੇ ਗੇੜੇ ਨਿਰੰਤਰ ਸਾਡੇ ਘਰੇ ਜਾਰੀ ਆ। ਕਿੱਧਰ ਨੂੰ ਜਾਂਦੀ ਗੱਲ ਇਹ? ਫਿਰ ਸਰਕਾਰ ਕਿਹਦੀ ਆ ਪੰਜਾਬ 'ਚ? RSS ਦੀ ਸਰਕਾਰ ਕੰਮ ਕਰ ਰਹੀ ਹੈ ਪੰਜਾਬ 'ਚ। ਇਹਦਾ ਮਤਲਬ ਤਾਂ ਇਹੀ ਸਮਝੀਏ ਅਸੀਂ। ਸੋ ਸਿੱਖ ਕਦੇ ਵੀ ਸ਼ਾਂਤੀ ਭੰਗ ਹੋਣ ਦਾ ਸੁਨੇਹਾ ਨਹੀਂ ਦਿੰਦਾ, ਕਿਉਂਕਿ ਸਾਡੇ ਗੁਰੂ ਨੇ ਸਾਨੂੰ ਸਰਬੱਤ ਦੇ ਭਲੇ ਤੇ ਚੱਲਣ ਦਾ ਉਦੇਸ਼ ਦਿੱਤਾ। ਅਸੀਂ ਮਨੁੱਖੀ ਅਧਿਕਾਰਾਂ ਦੇ, ਸਿੱਖ ਸਭ ਤੋਂ ਵੱਧ ਹਾਮੀ ਆ ਮਨੁੱਖੀ ਅਧਿਕਾਰਾਂ ਦੇ, ਕਿਉਂਕਿ ਸਿੱਖਾਂ ਨੇ ਜ਼ੁਲਮ ਦੇ ਸਤਾਏ ਹੋਏ, ਡਰੇ ਹੋਏ, ਸਹਿਮੇ ਹੋਏ ਲੋਕਾਂ ਦੀ ਖਾਤਰ ਸਾਡੇ ਗੁਰੂ ਨੇ ਆਪਦੇ ਸੀਸ ਦਾ ਬਲੀਦਾਨ ਦਿੱਤਾ ਹੈ। ਤੇ ਸਾਡੇ ਗੁਰੂ ਸਾਹਿਬ ਨੇ ਆਪਦੇ 4 ਪੁੱਤ ਵਾਰ ਕੇ, ਸਾਡੇ ਤੋਂ ਕੌਮ ਦੇ ਉੱਤੋਂ, ਦੇਸ਼ ਦੇ ਉੱਤੋਂ 4 ਪੁੱਤ ਵਾਰ ਕੇ ਵੀ ਸਾਨੂੰ ਅਰਦਾਸ ਵਿੱਚ ਵਿਸਾਹ ਦਾਨ ਦਾ, ਭਰੋਸਾ ਦਾਨ ਦਾ, ਧੋਖੇ ਖਾ ਕੇ ਛਲ ਫਰੇਬ ਕੀਤਾ ਸਾਡੇ ਗੁਰੂ ਸਾਹਿਬਾਨਾਂ ਨਾਲ ਵੀ, ਜਿਹਨਾਂ ਲੋਕਾਂ ਨੇ, ਪਹਾੜੀ ਰਾਜਿਆਂ ਨੇ, ਡੋਗਰਿਆਂ ਨੇ। ਤਾਂ ਅਸੀਂ ਉਹਦੇ ਬਾਵਜੂਦ ਵੀ ਵਿਸਾਹ ਦਾਨ ਦਾ, ਭਰੋਸਾ ਦਾਨ ਦੀ ਰੋਜ਼ ਅਰਦਾਸ ਕਰਦੇ ਹਾਂ। ਤੇ ਸਾਨੂੰ ਕੀ ਸਿਖਾਉਣ ਦੀ, ਸਮਝਾਉਣ ਦੀ ਕੋਸ਼ਿਸ਼ ਕਰ ਰਹੀ ਹੈ ਸਰਕਾਰ? ਅਜਿਹਾ ਕਿਉਂ ਹੋਇਆ? NSA ਜੋ ਆਪਾਂ ਵਰਗੇ ਕਾਨੂੰਨ ਲਾਗੂ ਹੋ ਗਏ, ਜੇਕਰ ਖਹਿਰਾ ਸਾਹਿਬ ਨੇ ਆਵਾਜ਼ ਚੁੱਕੀ ਤਾਂ ਉਹਦੀ ਹਾਈ ਕਮਿਸ਼ਨ ਦੇ ਵਿੱਚ ਸ਼ਿਕਾਇਤ ਹੋ ਗਈ। ਮਾਨਸਿਕਤਾ ਦੇਖੋ ਕਿਹੋ ਜਿਹੀ ਆ ਕਿ ਆਪ ਤਾਂ ਕੋਈ ਬੋਲ ਨਹੀਂ ਰਿਹਾ ਉਹਨਾਂ ਮਜ਼ਲੂਮਾਂ ਦੀ ਖਾਤਰ ਜਿਨ੍ਹਾਂ ਨੂੰ ਜੇਲ੍ਹਾਂ 'ਚ ਡੱਕਿਆ ਜਾ ਰਿਹਾ, ਤੇ ਜੇ ਕੋਈ ਬੋਲਦਾ ਹੈ ਤਾਂ ਉਹਦੇ ਖਿਲਾਫ ਇਹ ਨਫ਼ਰਤ ਜੱਗ ਜ਼ਾਹਰ ਹੁੰਦੀ ਹੈ। ਰਾਜੇ ਵੜਿੰਗ ਹੋਰਾਂ ਦੀ, ਰਾਜੇ ਵੜਿੰਗ ਦੀ ਨਫ਼ਰਤ ਆ ਕਿ ਪਹਿਲਾਂ ਮੇਰੇ ਨਾਲ ਉਹਨੇ ਮੇਰੇ 'ਤੇ ਕਾਰਵਾਈ ਕੀਤੀ। ਮਨ ਚਲੋ ਇਹਨਾਂ ਚੀਜ਼ਾਂ ਦੀ ਆਪਾਂ ਨੂੰ ਕੋਈ ਪਰਵਾਹ ਨਹੀਂ, ਆਪਾਂ ਇਹਨਾਂ ਨੂੰ ਕੀ ਸਮਝਦੇ ਹਾਂ? ਜਿਨ੍ਹਾਂ ਦੀ ਪ੍ਰਵਿਰਤੀ ਮਾੜੀ, ਜਿਨ੍ਹਾਂ ਦੀ ਸੋਚ ਹੀ ਮਾੜੀ ਹੈ, ਉਹ ਬੰਦਾ ਕਿੱਥੇ ਅੱਗੇ ਵਧੂਗਾ? ਜੇ ਸੁਖਪਾਲ ਸਿੰਘ ਖਹਿਰਾ ਪਹਿਲਾਂ ਵੀ ਉਹਨੇ ਜਵਾਪਾ ਵਰਗੇ ਕੇਸਾਂ ਦੀ ਪੈਰਵਾਈ ਕੀਤੀ ਹੈ ਸਾਡੇ ਨੌਜਵਾਨਾਂ ਦੀ, ਜੇ ਅੱਜ ਉਹ ਸਿੱਖ ਨੌਜਵਾਨੀ ਦੇ ਹੱਕਾਂ ਦੀ ਖਾਤਰ ਬੋਲ ਰਿਹਾ 4 ਸ਼ਬਦ, ਤੁਹਾਡੇ ਕੋਲ ਤਾਂ ਸਰਦੇ ਨਹੀਂ, ਤੇ ਤੁਸੀਂ ਕਿਸੇ ਇੱਕ ਕਮਿਊਨਿਟੀ ਨੂੰ ਖੁਸ਼ ਕਰਨਾ ਚਾਹੁੰਦੇ ਹੋ। ਇੱਥੇ ਨਹੀਂ ਹੋਣਾ, ਪੰਜਾਬ 'ਚ ਇਸ ਤਰ੍ਹਾਂ ਨਹੀਂ ਹੋਣਾ। ਪੰਜਾਬ ਦੇ ਵਿੱਚ ਜਿਹੜਾ ਕੁਛ ਅੰਮ੍ਰਿਤਪਾਲ ਸਿੰਘ ਤੇ ਉਹਦੇ ਸਾਥੀਆਂ ਨਾਲ ਹੋਇਆ, ਇਹ ਸੋਚਦੇ ਹੋਣਗੇ ਕਿ ਖੌਰੇ ਪੰਜਾਬ ਦੇ ਹਿੰਦੂ ਇਸ ਗੱਲ ਤੋਂ ਖੁਸ਼ ਹੋਣਗੇ। ਨਹੀਂ, ਇਹ ਹਿੰਦੂ ਸਿੱਖ ਭਾਈਚਾਰਾ ਜਿਹੜਾ ਪੰਜਾਬ ਦਾ ਹੈ ਨਾ, ਇਹਨੂੰ ਤੋੜ ਨਹੀਂ ਸਕਦੇ ਤੁਸੀਂ। ਪੰਜਾਬ ਦੇ ਹਿੰਦੂ ਵੀ ਉਨੇ ਦੁਖੀ ਇਸ ਗੱਲ ਤੋਂ ਕਿ ਕਿਉਂ ਇੱਕ ਬੱਚੇ ਨੂੰ, ਇੱਕ ਨੌਜਵਾਨ ਨੂੰ ਜਿਹੜਾ ਅੰਮ੍ਰਿਤ ਛਕਾਉਣ ਲੱਗਿਆ ਹੋਇਆ ਸੀ, ਨਸ਼ੇ ਤੋਂ ਜਵਾਨੀ ਨੂੰ ਕੱਢ ਰਿਹਾ ਸੀ ਬਾਹਰ, ਕਿਉਂ ਉਹਦੀ ਕਿਰਦਾਰਕੁਸ਼ੀ ਕੀਤੀ ਜਾ ਰਹੀ ਹੈ? ਕਿਉਂ ਉਹਦੇ 'ਤੇ ਕਾਰਵਾਈ ਕੀਤੀ ਜਾ ਰਹੀ ਹੈ? ਕਿੰਨੇ ਨੌਜਵਾਨ ਸਾਡੇ ਜੇਲ੍ਹਾਂ ਸਿੱਟ ਤੇ, ਕੀ ਕਸੂਰ ਸੀ ਉਹਨਾਂ ਦਾ? ਕੋਈ ਅੱਜ ਤੱਕ ਇਹੋ ਜਿਹੀ ਗੱਲ ਸਾਹਮਣੇ ਆਈ ਆ? ਕਸੂਰਵਾਰ ਲੋਕ ਤਾਂ ਦੰਦ ਲਾਉਂਦੇ ਫਿਰਦੇ ਆ, ਚਿੱਟਾ ਜਿਹੜਾ ਪਹਿਲਾਂ ਨਾਲੋਂ ਵੱਧ ਗਿਆ, ਪੁੱਤ ਮਾਰਨ ਵਾਲੇ ਲੋਕ ਤਾਂ ਸ਼ਰੇਆਮ ਘੁੰਮ ਰਹੇ ਆ, ਉਹਨਾਂ ਨੂੰ ਕਿਉਂ ਨਹੀਂ ਫੜਿਆ ਜਾਂਦਾ? ਕੀ ਤੁਸੀਂ ਸਾਬਤ ਕਰਨਾ ਚਾਹੁੰਦੇ ਹੋ 40-50 ਹਜ਼ਾਰ ਦੀ ਮਿਲਟਰੀ ਕਾਹਦੇ ਲਈ ਬੁਲਾਈ ਆ?
ਭਗਵੰਤ ਮਾਨ ਦਿੱਲੀ ਗਿਆ, ਅਮਿਤ ਸ਼ਾਹ ਨੂੰ ਕਿਹਾ ਵੀ ਲਿਆਓ G20 ਦੇ ਬਹਾਨੇ ਮਿਲਟਰੀ। ਜੇ ਉਹਦੇ ਤੇ 307 ਦਾ ਪਰਚਾ ਯਾਰ, ਉਹ ਘਰੇ ਰਹਿੰਦਾ ਹੈ, ਜਾਓ ਘਰੇ ਉਹਨੂੰ ਫੜ ਲਓ, ਕੌਣ ਰੋਕਦਾ? 2 ਗੱਡੀਆਂ ਲੈ ਜਾਓ, 4 ਲੈ ਜਾਓ, 10 ਲੈ ਜਾਓ, ਲੈ ਜਾਓ। ਪੁਲਿਸ ਉਹਦਾ ਬਾਪ ਕਹਿ ਰਿਹਾ ਖੁਦ ਭਾਈ ਅਮਰਪਾਲ ਸਿੰਘ ਦਾ ਕਿ ਜੇ ਮੇਰੇ ਬੱਚੇ ਤੇ ਕੋਈ ਕਾਰਵਾਈ ਕਰਨੀ ਸੀ ਸਵੇਰੇ 8 8:30 ਘਰੋਂ ਨਿਕਲਦਾ, ਜਦੋਂ ਮਰਜ਼ੀ ਫੜ ਸਕਦੇ ਆ। ਕਿਉਂ ਖਾਸ ਦਿਨ ਚੁਣਿਆ ਗਿਆ? ਕਿਉਂ ਇਸ ਤਰ੍ਹਾਂ ਦਾ ਆਪਰੇਸ਼ਨ ਦਿਖਾਉਣ ਦੀ ਕੋਸ਼ਿਸ਼ ਕੀਤੀ ਗਈ ਜਿਵੇਂ ਬਹੁਤ ਵੱਡਾ ਅਸੀਂ ਇੱਕ ਅੱਤਵਾਦੀ ਫੜਨਾ ਹੈ, ਬਹੁਤ ਵੱਡਾ ਦੇਸ਼ ਧਰੋਹੀ ਫੜਨਾ ਹੈ? ਸੋ ਇਹ ਸਮਝਣ ਦੀ ਲੋੜ ਹੈ ਕਿ ਇਹ ਸਿਰਫ ਸਿਆਸੀ ਲੋਕ ਸਿਰਫ ਵੋਟਾਂ ਵਾਸਤੇ ਸਿੱਖਾਂ ਦੀ ਕਰਤਾਰਕੁਸ਼ੀ ਔਰ ਸਿੱਖਾਂ ਦੇ ਘਰੇ ਜੰਮ ਕੇ, ਤੁਸੀਂ ਇੱਕ ਗੱਲ ਸਮਝੋ, ਐਡੇ ਸਰਾਪੇ ਹੋਏ ਲੋਕ ਨੇ ਇਹ। ਭਗਵੰਤ ਮਾਨ ਸਿੰਘ ਨਹੀਂ ਲੱਗਦਾ, ਰਾਜਾ ਵੜਿੰਗ ਸਿੰਘ ਨਹੀਂ ਲੱਗਦਾ, ਰਵਨੀਤ ਬਿੱਟੂ ਸਿੰਘ ਨਹੀਂ ਲੱਗਦਾ, ਵਿਕਰਮ ਮਜੀਠੀਆ ਸਿੰਘ ਨਹੀਂ ਲੱਗਦਾ, ਸਿੱਖਾਂ ਦੇ ਘਰੇ ਪੈਦਾ ਹੋ ਕੇ ਇਹਨਾਂ ਦੇ ਨਾਂ ਨਾਲ ਸਿੰਘ ਨਹੀਂ ਲੱਗਦਾ। ਇਹ ਕਿੱਡੇ ਸਰਾਪੇ ਹੋਏ ਲੋਕ ਨੇ। ਤੇ ਇਹਨਾਂ ਨੂੰ ਕਿਉਂਕਿ ਸਿੰਘ ਲਫ਼ਜ਼ ਦੀ, ਸਿੰਘ ਸ਼ਬਦ ਦੀ ਪਰਿਭਾਸ਼ਾ ਹੀ ਬੜੀ ਵੱਡੀ ਹੈ, ਬੜੀ ਵੱਡੀ ਮਹਾਨਤਾ ਹੈ, ਤੇ ਇਹ ਵਾਂਝੇ ਨੇ ਉਸ ਚੀਜ਼ ਤੋਂ ਲੋਕ। ਇਹ ਆਪਣੇ ਨਾਮ ਨਾਲ ਸਿੰਘ ਨਹੀਂ ਲਾਉਂਦੇ। ਕੁਦਰਤ ਦਾ ਵਰਤਾਰਾ ਦੇਖੋ ਕਿ ਇਹ ਸਰਾਪੇ ਹੋਏ ਲੋਕ ਨੇ ਕੁਦਰਤ ਵੱਲੋਂ। ਔਰ ਦੇਖੋ ਰਾਜਨੀਤਿਕ ਲੋਕਾਂ ਨੂੰ ਜਿਹੜੇ ਅੱਜ ਪੰਜਾਬ ਦੇ ਉੱਤੇ, ਪੰਜਾਬ ਦੀ ਜਵਾਨੀ ਦੇ ਉੱਤੇ ਇਹ ਜ਼ੁਲਮ ਕਰ ਰਹੇ ਆ, ਮੈਂ ਉਹਨਾਂ ਨੂੰ ਕਹਿਣਾ ਕਿ ਆਟਾ, ਦਾਲ, ਬਿਜਲੀ ਅਸੀਂ ਖਰੀਦ ਲਾਂਗੇ। ਉਹ ਹੱਥ ਬੰਨੇ ਤੁਹਾਡੇ ਮੂਹਰੇ, ਇਹ ਮਾਵਾਂ ਦੇ ਹੀਰੇ ਪੁੱਤ ਨਹੀਂ ਲੱਭਣੇ, ਇਹਨਾਂ ਨੂੰ ਨਹੀਂ ਲੱਭ ਸਕਦੇ ਅਸੀਂ। ਤੇ ਪਰ ਮੈਂ ਲੋਕਾਂ ਨੂੰ ਬੇਨਤੀ ਕਰਦਾ ਕਿ ਲੋਕ, ਰਾਜਨੀਤਿਕ ਲੋਕਾਂ ਨੂੰ ਸਜ਼ਾ ਦੇਣੀ ਸਿੱਖਣ, ਕਿਵੇਂ ਦੇਣੀ ਆ। ਸਮਾਂ ਆਊਗਾ ਮੂਹਰੇ, ਇਹ ਗੱਲਾਂ ਦੀਆਂ ਗੰਢਾਂ ਬੰਨ੍ਹ ਲਓ ਆਪਦੇ ਮਨ ਦੇ ਵਿੱਚ ਕਿ ਸਾਡੇ ਪੁੱਤਰਾਂ ਨਾਲ, ਸਾਡੇ ਬੱਚਿਆਂ ਨਾਲ ਆ ਕੁਛ ਹੋਇਆ ਸੀ। ਤੇ ਅਸੀਂ ਆਉਣ ਵਾਲੇ ਸਮੇਂ ਦੇ ਵਿੱਚ ਜਦੋਂ ਵੋਟਾਂ ਆਉਣੀਆਂ, ਚਾਹੇ ਉਹ ਜਲੰਧਰ ਦੀ ਚੋਣ ਹੋਵੇ, ਚਾਹੇ ਉਸ ਤੋਂ ਬਾਅਦ 2024 ਦੀ ਚੋਣ ਆ ਤੇ 2027 ਦੀ ਚੋਣ ਆ, ਇਹ ਪੱਲੇ ਬੰਨ੍ਹ ਲਓ ਕੌਣ ਤੁਹਾਡੇ ਹੱਕ 'ਚ ਖੜਾ ਸੀ ਤੇ ਕੌਣ ਤੁਹਾਡੇ ਵਿਰੋਧ 'ਚ ਖੜਾ ਸੀ, ਕਿਹੜਾ ਤੁਹਾਡੇ ਹੱਕ 'ਚ ਭੁਗਤਿਆ ਤੇ ਕਿਹੜਾ ਸੈਂਟਰ ਦੇ ਸਟੇਟ ਦੇ ਹੱਕ 'ਚ ਭੁਗਤਿਆ। ਇਹ ਰਾਜਨੀਤਿਕ ਲੋਕਾਂ ਨੂੰ ਸਬਕ ਸਿਖਾਉਣਾ ਬਹੁਤ ਜ਼ਰੂਰੀ ਆ। ਇੱਕ ਚੀਜ਼ ਨੋਟ ਕਰੋ, ਕਦੇ ਵੀ ਨਹੀਂ ਆਏ ਹੋਇਆ ਕਿ ਕੋਈ ਸਿਆਸੀ ਜਮਾਤ ਸੱਤਾ 'ਚ ਆਈ ਹੋਵੇ ਤੇ ਉਹਨੂੰ ਵੋਟਾਂ ਪਾਉਣ ਵਾਲੇ ਲੋਕ ਵੀਡੀਓ ਬਣਾ ਕੇ ਚੈਨਲਾਂ ਤੇ ਸੋਸ਼ਲ ਮੀਡੀਆ ਤੇ ਪੋਸਟ ਕਰਨ ਕਿ ਅਸੀਂ ਬਹੁਤ ਪਛਤਾ ਰਹੇ ਹਾਂ ਜੀ ਆਮ ਆਦਮੀ ਪਾਰਟੀ ਨੂੰ ਵੋਟਾਂ ਪਾ ਕੇ। ਪਹਿਲੀ ਵਾਰ ਹੋਇਆ ਹੈ। ਵੋਟਾਂ ਪਾਉਣ ਵਾਲੇ ਲੋਕ, ਬਾਹਰਲੇ ਮੁਲਕਾਂ 'ਚ ਬੈਠੇ ਲੋਕ, ਨੌਜਵਾਨਾਂ ਦੀਆਂ ਮੈਨੂੰ ਵੀਡੀਓ ਆਉਂਦੀਆਂ ਕਿ ਯਾਰ ਅਸੀਂ ਤਾਂ ਆਪਣੇ ਮਾਪਿਆਂ ਨੂੰ, ਆਪਣੇ ਭੈਣ ਭਾਈਆਂ ਨੂੰ, ਆਪਣੇ ਦੋਸਤਾਂ ਮਿੱਤਰਾਂ ਨੂੰ, ਆਪਦੇ ਪਿੰਡ ਵਾਲਿਆਂ ਨੂੰ ਬਹੁਤ ਬੇਨਤੀਆਂ ਕੀਤੀਆਂ ਕਿ ਵੋਟ ਆਮ ਆਦਮੀ ਪਾਰਟੀ ਨੂੰ ਪਾਉਣੀ ਹੈ, ਪਰ ਅਸੀਂ ਅੱਜ ਬਹੁਤ ਵੱਡੀ ਭੁੱਲ ਕਰ ਰਹੇ ਹਾਂ, ਕਰ ਚੁੱਕੇ ਹਾਂ। ਅਸੀਂ ਬਹੁਤ ਪਛਤਾਵਾ ਸਾਨੂੰ ਇਸ ਗੱਲ ਦਾ। ਸਾਨੂੰ ਪੰਜਾਬੀਓ ਮਾफ़ ਕਰਿਓ ਵੀ ਅਸੀਂ ਤੁਹਾਡੇ ਪੈਰਾਂ ਦੇ ਵਿੱਚ ਕੁਹਾੜਾ ਮਾਰਿਆ, ਅਸੀਂ ਦੋਸ਼ੀ ਹਾਂ। ਕਦੇ ਹੋਇਆ ਇਸ ਤਰ੍ਹਾਂ ਦਾ ਮਾਹੌਲ? ਇਹਨੂੰ ਬਦਲਾਅ ਕਹਿੰਦੇ ਆ। ਇਹ ਬਦਲਾਅ ਆਇਆ ਹੈ ਕਿ ਲੋਕਾਂ ਨੇ 11 ਮਹੀਨਿਆਂ ਦੇ ਵਿੱਚ, 12 ਮਹੀਨਿਆਂ ਦੇ ਵਿੱਚ ਲੋਕ ਅੱਕ ਚੁੱਕੇ, ਲੋਕ ਇਹਨਾਂ ਦਾ ਚਿਹਰਾ ਸਾਹਮਣੇ ਆ ਚੁੱਕਿਆ। ਇਹਨਾਂ ਦਾ ਨਫ਼ਰਤ ਵੰਡੀ ਜਾ ਰਹੀ ਹੈ ਪੰਜਾਬ ਦੇ ਵਿੱਚ। ਨਾ ਨਫ਼ਰਤ ਵੰਡੋ ਭਗਵੰਤ ਮਾਨ ਜੀ, ਤੁਸੀਂ ਪੰਜਾਬੀਆਂ ਨੂੰ ਸੁਨੇਹਾ ਦੇਣਾ ਸੀ, ਨੈੱਟ ਬੰਦ ਕਰਕੇ ਤੁਸੀਂ ਕੀ ਸੁਨੇਹਾ ਦੇ ਰਹੇ ਹੋ ਹਿੰਦੀ 'ਚ ਸਾਨੂੰ? ਤੁਸੀਂ ਮਾਸੀ ਨਾਲ ਮੋਹ ਕਰ ਰਹੇ ਹੋ, ਮਾਂ ਨੂੰ ਛੱਡ ਕੇ। ਤੁਸੀਂ ਸੁਨੇਹਾ ਦੇ ਰਹੇ ਹੋ ਹਿੰਦੀ ਦੇ ਵਿੱਚ, ਉਪਦੇਸ਼ ਦੇ ਰਹੇ ਹੋ, ਤਾਂ ਜਦ ਕਿ ਤੁਸੀਂ ਸਰਕੂਲਰ ਕੱਢਿਆ ਤੁਸੀਂ ਰੌਲਾ ਪਾਉਂਦੇ ਹੋ ਕਿ ਦੁਕਾਨਾਂ ਦੇ ਨਾਂ, ਸੜਕਾਂ ਦੇ ਉੱਤੇ ਜਿਹੜੀ ਪੰਜਾਬੀ ਲਿਖੀ ਜਾਵੇ, ਤੇ ਤੁਸੀਂ ਹਿੰਦੀ ਦੇ ਵਿੱਚ ਕਿਹਨੂੰ ਭਾਸ਼ਣ ਸੁਣਾਉਣਾ ਚਾਹੁੰਦੇ ਸੀ? ਦੂਜੇ ਸੂਬਿਆਂ ਦੇ ਵਿੱਚ ਲਾਹਾ ਖੱਟਣ ਦੀ ਕੋਸ਼ਿਸ਼ ਕਰ ਰਹੇ ਹੋ ਆਉਣ ਵਾਲੇ ਸਮੇਂ 'ਚ ਚੋਣਾਂ ਦਾ, ਰਾਸ਼ਟਰਵਾਦ ਦਾ ਸੁਨੇਹਾ ਦੇ ਕੇ। ਤੁਸੀਂ ਕਿਹੜੇ ਪਾਸਿਓਂ ਰਾਸ਼ਟਰਵਾਦੀ ਹੋ? ਤੁਸੀਂ ਭਰਾ ਮਾਰੀ ਜੰਗ ਕਰਵਾਉਣੀ ਚਾਹੁੰਦੇ ਹੋ ਪੰਜਾਬ 'ਚ। ਪਰ ਪੰਜਾਬ ਦੇ ਲੋਕ ਚੰਗੇ ਆ, ਗੁਰਾਂ ਦੇ ਨਾਂ 'ਤੇ ਵਸਦਾ ਪੰਜਾਬ ਆ, ਇਸ ਕਰਕੇ ਪੰਜਾਬ 'ਚ ਭਾਈਚਾਰਕ ਸਾਂਝ ਨੂੰ ਬਿਲਕੁਲ ਵੀ ਖਤਰਾ ਨਹੀਂ। ਹਾਂ, ਖਤਰਾ ਹੋ ਸਕਦਾ ਲੀਡਰਾਂ ਦੀਆਂ ਕੁਰਸੀਆਂ ਨੂੰ ਹੋ ਸਕਦਾ, ਜਿਨ੍ਹਾਂ ਕੁਰਸੀਆਂ ਨੂੰ ਬਚਾਉਣ ਦੀ ਖਾਤਰ ਇਹੋ ਜਿਹੇ ਵਰਤਾਂਤ ਸਿਰਜੇ ਜਾ ਰਹੇ। ਪਿਛਲੇ ਦਿਨੀ ਜਿਵੇਂ ਆਪਾਂ ਗੱਲ ਕਰੀਏ ਭਗਤ ਸਿੰਘ ਦਾ ਸ਼ਹੀਦੀ ਦਿਹਾੜਾ ਲੰਘਦਾ, ਤਾਂ ਭਗਵੰਤ ਮਾਨ ਦਾ ਇੱਕ ਟਵੀਟ ਵੀ ਆਉਂਦਾ, ਖਬਰਾਂ ਦੇ ਵਿੱਚ ਵੀ ਕਾਫੀ ਦੇਖਣ ਨੂੰ ਮਿਲਦੇ ਨੇ ਕਿ ਭਗਵੰਤ ਮਾਨ ਉੱਥੇ ਜਾਂਦੇ ਨੇ ਤੇ ਉੱਥੇ ਬੋਲਦੇ ਨਜ਼ਰ ਆਉਂਦੇ ਨੇ ਕਿ 22-23 ਸਾਲ ਦੀ ਉਮਰ ਦੇ ਜਿਹੜੇ ਸੀਗੇ ਰਾਜਗੁਰੂ ਸੁਖਦੇਵ ਤੇ ਭਗਤ ਸਿੰਘ ਹੋਰਿਆਂ ਨੂੰ ਫਾਂਸੀ ਦੇ ਦਿੱਤਾ ਗਿਆ ਸੀ ਸਮੇਂ ਦੀ ਹਕੂਮਤ ਨੇ। ਉਸ ਬਾਰੇ ਕੀ ਕਹੋਗੇ? ਤੇ ਤੁਸੀਂ ਕੀ ਕਰ ਰਹੇ ਹੋ? ਤੁਸੀਂ ਦੂਜੀਆਂ ਹਕੂਮਤਾਂ ਤਾਂ ਲਾਹਣਤਾਂ ਪਾ ਰਹੇ ਹੋ, ਤੇ ਤੁਸੀਂ ਕੀ ਕਰ ਰਹੇ ਹੋ ਪੰਜਾਬ ਦੀ ਜਵਾਨੀ ਨਾਲ? ਜੇ ਤੁਹਾਨੂੰ ਇਸ ਗੱਲ ਦੀ ਚਿੰਤਾ ਹੈ ਕਿ ਪੰਜਾਬ ਦੀ ਜਵਾਨੀ ਨਾਲ ਇਹ ਕਿਉਂ ਹੋਇਆ, ਤੇ ਫਿਰ ਤੁਸੀਂ ਹੁਣ ਪੰਜਾਬ ਦੀ ਜਵਾਨੀ ਲਈ ਕਿਹੋ ਜਿਹਾ ਮਾਹੌਲ ਸਿਰਜ ਰਹੇ ਹੋ? ਤੁਸੀਂ ਲੋਕ ਕਹਿੰਦੇ ਸੀ ਨਾ ਕਿ ਅਸੀਂ ਨੌਕਰੀਆਂ ਦੇਵਾਂਗੇ, ਤੁਸੀਂ ਝੂਠੇ ਪਰਚੇ ਲੱਡੂਆਂ ਵਾਂਗੂ ਵੰਡ ਰਹੇ ਹੋ। NSA ਦਾ ਮਤਲਬ ਕੀ ਹੋਇਆ? ਉਹ ਜਿਹੜਾ ਵਿਚਾਰਾ ਭੋਲਾ ਭਾਲਾ ਜਿਹਾ ਹੈਗਾ ਪ੍ਰਧਾਨ ਮੰਤਰੀ, ਸ਼ਰੀਫ ਆਦਮੀ ਆ ਵਿਚਾਰਾ, ਹਾਸੇ ਮਜ਼ਾਕ ਦਾ ਪਾਤਰ ਆ, ਕਿਹੜੀ ਉਹਨੇ ਨੈਸ਼ਨਲ ਸਿਕਿਉਰਿਟੀ ਐਕਟ ਭੰਗ ਕਰਤਾ ਬਈ? ਕੀ ਗੁਨਾਹ ਕਰਤਾ ਉਹਨੇ? ਸਰਕਾਰ ਦੀਆਂ ਮਨਸ਼ਾਵਾਂ ਜਗਜ਼ਾਰ ਨਹੀਂ ਹੁੰਦੀਆਂ। ਔਰ ਸਰਕਾਰ ਦਾ ਹੱਥ ਠੇਕਾ ਬਣਿਆ ਹੋਇਆ ਮੀਡੀਆ, ਵਿਕਾਊ ਮੀਡੀਆ। ਉਹ ਪੰਜਾਬ ਦੇ ਵੀ ਮੀਡੀਆ ਵਾਲੇ ਹੈਗੇ ਆ, ਪੰਜਾਬ ਦੇ ਹੀ ਪੁੱਤ ਕਹਾਉਂਦੇ ਆ, ਸਾਡੇ ਹੀ ਪੰਜਾਬੀ ਭਰਾ ਏ। ਉਹ ਦਸਤੇ ਬਣੇ ਹੋਏ ਆ ਉਸ ਕੁਹਾੜੇ ਦੇ, ਜਿਹੜਾ ਕੁਹਾੜਾ ਪੰਜਾਬੀਆਂ ਦੇ ਗਿੱਟੇ ਵੱਢ ਰਿਹਾ ਹੈ। ਸੋ ਪੰਜਾਬ ਦੀ ਜਵਾਨੀ ਨੂੰ ਬਚਾਉਣ ਦਾ ਸੰਕਲਪ ਲੈ ਕੇ ਸੱਤਾ ਚਾਉਣ ਵਾਲੇ ਪੰਜਾਬ ਦੀ ਜਵਾਨੀ ਦੇ ਕਾਤਲ ਬਣਨ ਦੇ ਰਾਹ ਤੁਰੇ ਪਏ ਆ ਜੀ। ਜੇਕਰ ਗੱਲ ਕਰੀਏ, ਪਿਛਲੇ ਦਿਨੀ ਫਰੀਦਕੋਟ ਦੇ ਵਿੱਚ ਕਾਫੀ ਇਕੱਠ ਹੁੰਦਾ ਨਜ਼ਰ ਆਉਂਦਾ ਹੈਗਾ ਕਿ ਬਹਿਮਲ ਕੋਟਕਪੂਰਾ ਗੋਲੀकांड ਦੇ ਜਿਹੜੇ
ਦੋਸ਼ੀ ਨਾਮਜ਼ਦ ਹੋਏ ਨੇ ਪ੍ਰਕਾਸ਼ ਸਿੰਘ ਬਾਦਲ ਤੇ ਸੁਖਬੀਰ ਸਿੰਘ ਬਾਦਲ, ਉਸ ਤੋਂ ਬਾਅਦ ਉਮਰਾ ਨੰਗਲ, ਜਿਹੜੇ ਉਸ ਵਕਤ ਦੇ ਆਫੀਸਰ ਸੀ ਉਹਨਾਂ ਨੂੰ ਵੀ ਉਸ ਦੇ ਵਿੱਚ ਨਾਮਜ਼ਦ ਕੀਤਾ ਗਿਆ ਸੀ, ਪਰ ਉਹਨਾਂ ਨੂੰ ਅਗਾਊਂ ਜ਼ਮਾਨਤ ਮਿਲ ਜਾਂਦੀ ਹੈ। ਇੱਕ ਵੱਡਾ ਇਕੱਠ ਨਜ਼ਰ ਆਉਂਦਾ, ਉਸ ਬਾਰੇ ਕੀ? ਕਿੰਨੀ ਮੰਦਭਾਗੀ ਗੱਲ ਹੈ ਕਿ ਪੰਜਾਬ ਨੂੰ ਲਾਂਬੂ ਲਾਉਣ ਦੀਆਂ ਕੋਸ਼ਿਸ਼ਾਂ ਹੋਈ ਜਾਂਦੀਆਂ ਸਰਕਾਰਾਂ ਵੱਲੋਂ, ਤੇ ਉਹ ਪੰਥਕ ਧਿਰ ਕਹਾਉਂਦੀ ਹੋਈ ਜਮਾਤ ਜਿਹਨੇ ਹੁਣ ਤੱਕ ਵੋਟਾਂ ਹੀ ਪੰਥ ਦੇ ਨਾਂ 'ਤੇ ਮੰਗੀਆਂ ਨੇ ਤੇ ਆਪੂ ਬਣਿਆ ਹੋਇਆ ਫਖਰੇ ਕੌਮ, ਉਹ ਭਾਈ ਤੁਸੀਂ ਕੋਈ ਜੰਗ ਨਹੀਂ ਜਿੱਤੀ, ਜਿਹੜਾ ਤੁਸੀਂ ਆਏ ਹੱਥ ਖੜੇ ਕਰ ਰਹੇ ਹੋ, ਜਿਹੜਾ ਤੁਸੀਂ ਲੋਕਾਂ ਨੂੰ ਨਾਅਰੇ ਲਾ ਰਹੇ ਹੋ, ਤੁਸੀਂ ਕੋਈ ਜੰਗ ਥੋੜ੍ਹੀ ਜਿੱਤੀ ਆ। ਤੁਹਾਨੂੰ ਜ਼ਮਾਨਤ ਹੀ ਮਿਲੀ ਆ ਅਦਾਲਤਾਂ ਦੇ ਵਿੱਚੋਂ, ਤੁਸੀਂ ਬਰੀ ਤਾਂ ਨਹੀਂ ਹੋਏ। ਤੁਹਾਡੇ ਤੇ ਦੋਸ਼ ਕਾਹਦੇ ਆ? ਤੁਸੀਂ ਸਿੱਖ ਨੌਜਵਾਨਾਂ ਦੇ ਕਾਤਲ ਹੋ, ਤੁਸੀਂ ਬਾਈਬਲ ਕੋਲ ਗੋਲੀਕਾਂਡ ਦੇ ਦੋਸ਼ੀ ਹੋ, ਤੁਸੀਂ ਗੁਰੂ ਸਾਹਿਬ ਦੀ ਬੇਅਦਬੀ ਦੇ ਦੋਸ਼ੀਆਂ ਦੀ ਪੁਸ਼ਤ ਪਨਾਹੀ ਕਰਨ ਵਾਲੇ ਹੋ, ਬੇਅਦਬੀ ਕਰਵਾਉਣ ਵਾਲੇ ਹੋ। ਤੁਹਾਨੂੰ ਸ਼ਰਮ ਨਹੀਂ ਆਉਂਦੀ? ਤੁਸੀਂ ਸੜਕਾਂ ਦੇ ਉੱਤੇ ਕਿਵੇਂ ਬੰਦ ਲਾਉਂਦੇ ਫਿਰਦੇ ਹੋ? ਔਰ ਜਿਨ੍ਹਾਂ ਦੀ ਖਾਤਰ ਜਿਹੜੇ ਪੰਜਾਬ ਦੇ ਪੁੱਤ, ਪੰਜਾਬ ਦੀ ਸਿੱਖ ਜਵਾਨੀ ਜਿਹੜੀ ਜੇਲ੍ਹਾਂ 'ਚ ਧੱਕੀ ਜਾ ਰਹੀ ਹੈ, ਉਹਨਾਂ ਦੀ ਖਾਤਰ ਤੁਸੀਂ 2 ਲੱਖ 'ਚ ਬੋਲਣ ਦੀ ਬਜਾਏ ਤੁਸੀਂ ਆਪ ਦਾ ਇਕੱਠ ਕਰਕੇ ਆਪਦੀ ਸ਼ਕਤੀ ਪ੍ਰਦਰਸ਼ਨ ਕਰ ਰਹੇ ਹੋ। ਔਰ ਦੇਸ਼ ਤੁਹਾਡੇ ਦੇ ਕਾਹਦੇ ਲੱਗੇ ਹੋਏ ਆ? ਗੁਰੂ ਸਾਹਿਬ ਦੀ ਬੇਅਦਬੀ ਕਰਵਾਉਣ ਦੇ, ਦੋਸ਼ੀਆਂ ਦੀ ਪੁਸ਼ਤ ਪਨਾਹੀ ਕਰਨ ਦੇ, ਨਸ਼ਾ ਵੇਚਣ ਦੇ। ਕੀ ਸਿੱਖਾਂ ਦਾ ਇਖਲਾਕ ਇਹੋ ਜਿਹਾ ਸੀ? ਔਰ ਸਿੱਖਾਂ ਦਾ ਕਿਰਦਾਰ ਕਿਸੇ ਜਿੰਨੀ ਬਾਦਲਾਂ ਨੇ ਕੀਤੀ ਹੈ ਨਾ, ਜਿੰਨਾ ਸਿੱਖਾਂ ਦਾ ਕਿਰਦਾਰ ਥੱਲੇ ਸਿੱਟਿਆ ਹੈ ਇਹਨਾਂ ਨੇ ਤੇ ਇਹਦੇ ਰਿਸ਼ਤੇਦਾਰਾਂ ਨੇ, ਮੈਨੂੰ ਨਹੀਂ ਲੱਗਦਾ ਕਿਸੇ ਹੋਰ ਨੇ ਸਿੱਟਿਆ ਹੋਊਗਾ। ਸੋ ਇਹ ਬਹੁਤ ਮੰਦਭਾਗਾ ਹੈ, ਇਹ ਵੀ ਮੰਦਭਾਗਾ ਹੈ। ਸ਼੍ਰੋਮਣੀ ਕਮੇਟੀ ਦੀ ਚੁੱਪ ਮੰਦਭਾਗੀ ਆ, ਅਕਾਲ ਤਖਤ ਸਾਹਿਬ ਦੇ ਜਥੇਦਾਰ ਦੀ ਚੁੱਪ ਮੰਦਭਾਗੀ ਹੈ, ਜਿਨ੍ਹਾਂ ਦੀ ਜ਼ਿੰਮੇਵਾਰੀ ਬਣਦੀ ਹੈ ਪੰਜਾਬ ਦੀ ਜਵਾਨੀ ਦਾ ਜਿੰਮਾ ਚੱਕਣ ਦੀ। ਇੱਕ ਸਲਾਹਾਯੋਗ ਫੈਸਲਾ ਹੈ ਹਜ਼ੂਰੀ ਰਾਗੀ ਸਾਹਿਬਾਨਾਂ ਦਾ, ਉਹਨਾਂ ਨੇ ਇਕੱਠੇ ਹੋ ਕੇ ਕਿਹਾ ਕਿ ਅਸੀਂ ਆਉਣ ਵਾਲਾ ਫੈਸਲਾ ਤੁਹਾਨੂੰ ਸੁਣਾਵਾਂਗੇ, ਅਸੀਂ ਪ੍ਰੋਗਰਾਮ ਉਲੀਕਾਂਗੇ। ਜੋ ਜਿਹੜੇ ਗੁਰੂ ਸਾਹਿਬ ਦੀ ਹਜ਼ੂਰੀ ਦੇ ਵਿੱਚ ਤਾਬਿਆ ਦੇ ਵਿੱਚ ਗੁਰੂ ਘਰ ਦੇ ਕੀਰਤਨੀਏ ਨੇ, ਉਹਨਾਂ ਸਾਰਿਆਂ ਨੇ ਰਲ ਕੇ ਕਿਹਾ ਕਿ ਅਸੀਂ ਇਸ ਸਰਕਾਰ ਦੇ ਵਰਤਾਰੇ ਦੇ ਖਿਲਾਫ ਹਾਂ ਤੇ ਅਸੀਂ ਅੰਮ੍ਰਿਤਪਾਲ ਸਿੰਘ ਤੇ ਉਹਦੇ ਸਾਥੀਆਂ ਨੂੰ ਛੁਡਾਉਣ ਲਈ ਅਸੀਂ ਸੰਘਰਸ਼ ਵਿੱਢਾਂਗੇ। ਉਹ ਵੀ ਉਸ ਦਰਬਾਰ ਦੇ ਵਿੱਚ ਬੈਠਦੇ ਆ ਤੇ ਜਥੇਦਾਰ ਸਾਹਿਬ ਵੀ ਉੱਥੇ ਬੈਠਦੇ ਆ ਤੇ ਸ਼੍ਰੋਮਣੀ ਕਮੇਟੀ ਦੇ ਕਿੰਨੇ ਮੈਂਬਰ ਨੇ, ਸੈਂਕੜੇ, ਉਹ ਤਨਖਾਹਾਂ ਭੱਤੇ ਸਰਕਾਰ ਤੋਂ ਲੈ ਰਿਹਾ ਕਿ ਅਸੀਂ ਸਿੱਖਾਂ ਦੇ ਨੁਮਾਇੰਦੇ ਹਾਂ। ਪਰ ਸਿੱਖਾਂ ਦੀ ਗੱਲ ਕਰਨੀ ਹੁੰਦੀ ਹੈ, ਸਿੱਖਾਂ ਲਈ ਬੋਲਣਾ ਹੁੰਦਾ, ਅੱਜ ਕੋਈ ਨਜ਼ਰ ਨਹੀਂ ਆ ਰਿਹਾ। ਅੱਜ ਮਨਜਿੰਦਰ ਸਿੰਘ ਸਿਰਸਾ ਨਹੀਂ ਬੋਲਦਾ ਨਜ਼ਰ ਆ ਰਿਹਾ। ਅੱਜ ਕੋਈ ਹੋਰ ਸਿੱਖਾਂ ਦਾ ਵੱਡਾ ਆਗੂ ਜਿਹੜਾ ਭਾਜਪਾ 'ਚ ਗਏ ਨੇ, 4-5 ਹੁਣ ਮੰਤਰੀ ਰਲੇ ਸੀ ਕਾਂਗਰਸ ਦੇ, ਕੋਈ ਨਹੀਂ। ਸਭ ਆਪੋ ਆਪਣਾ ਮਾਸ ਬਚਾਉਣ ਲੱਗੇ ਹੋਏ ਆ। ਕਿਤੇ ਨਹੀਂ ਯਾਰ ਮੌਤ ਪੈਂਦੀ ਤੁਹਾਨੂੰ, ਜੀਵਨ ਇੱਕ ਵਾਰ ਮਿਲਿਆ, ਦਾਅ 'ਤੇ ਲੱਗਦਾ ਤਾਂ ਲੱਗ ਜਾਣ ਦਿਓ, ਕੋਈ ਫਰਕ ਨਹੀਂ ਪੈਂਦਾ। ਪਰ ਅਸੀਂ ਆਪਦੇ ਪੰਜਾਬ ਦੇ ਪੁੱਤਾਂ ਨੂੰ ਐਂ ਮਰਨ ਲਈ ਕਿਵੇਂ ਛੱਡ ਦਈਏ? ਅਕਾਲੀ ਦਲ ਦੇ ਵਿੱਚ ਵੱਲੋਂ ਪ੍ਰੈਸ ਕਾਨਫਰੰਸ ਕੀਤੀ ਜਾਂਦੀ ਹੈ, ਉਸ ਦੇ ਵਿੱਚ ਬਕਾਇਦਾ ਕਿਹਾ ਜਾਂਦਾ ਕਿ ਸਾਡੇ ਜਿਹੜੇ ਲੀਗਲ ਤੌਰ ਤੇ ਅਸੀਂ ਅਗਵਾਈ ਕਰਾਂਗੇ, ਫ੍ਰੀ ਦੇ ਵਿੱਚ ਜਿਹੜਾ ਕਿ ਕੰਮ ਕਰਾਂਗੇ, ਸਾਡੇ ਵਕੀਲ ਨੇ ਜਿਹੜੇ ਉਹ ਇਸ ਦੀ ਅਗਵਾਈ ਕਰਨ ਲਈ ਤਿਆਰ ਨੇ। ਚਲੋ ਇਹ ਵੀ ਸਮਝੋ ਗੱਲ ਨੂੰ। ਜਸਪਾਲ ਸਿੰਘ ਮੰਝਪੁਰ ਨੇ ਇੱਕ ਲਿਸਟ ਜਾਰੀ ਕੀਤੀ ਆ ਕਿ ਆਹ ਪੰਜਾਬ ਦੇ ਜਿਹੜੇ ਪੁੱਤ ਆ ਜਿਨ੍ਹਾਂ ਨੂੰ ਜੇਲ੍ਹਾਂ 'ਚ ਧੱਕਿਆ ਗਿਆ, ਜਿਨ੍ਹਾਂ ਦੀ ਗ੍ਰਿਫਤਾਰੀ ਹੋਈ ਆ। ਜਸਪਾਲ ਸਿੰਘ ਮੰਝਪੁਰ ਨੂੰ ਫੜ ਕੇ ਜੇਲ੍ਹ ਲੈ ਗਏ, ਤੁਹਾਨੂੰ ਪਤਾ ਹੋਣਾ। ਉਹਨੂੰ ਫੜ ਕੇ ਉਹਨੂੰ ਥਾਣੇ ਲੈ ਕੇ ਗਏ, ਪੁਲਿਸ ਉਹਦੇ 'ਤੇ ਪਰਚਾ ਦਰਜ ਹੋਇਆ। ਜਿਹੜੇ ਇਹਨਾਂ ਨੇ ਲੀਗਲ ਐਡਵਾਈਜ਼ਰ ਸ਼ੋਅ ਕੀਤੇ ਆ, ਉਹਨਾਂ ਨੂੰ ਕਿਉਂ ਨਹੀਂ ਕਿਸੇ ਨੇ ਪੁੱਛਿਆ? ਉਹਨਾਂ 'ਤੇ ਕਿਉਂ ਨਹੀਂ ਕਾਰਵਾਈ? ਉਹਨਾਂ ਨੂੰ ਕਿਉਂ ਨਹੀਂ ਪੁੱਛ ਕੇ ਚੋਰੀ? ਉਹ ਪਤਾ ਇਹਨਾਂ ਨੂੰ ਕਿਹਨੇ ਆਉਣਾ, ਇਹਨਾਂ ਕੋਲੇ ਹਾਰੇ ਹੰਬੇ ਹੋਏ ਲੋਕ ਆ, ਇਹਨਾਂ ਨੂੰ ਕਿਹਨੇ ਪੁੱਛਣਾ ਹੈ? ਉਹ ਜਿਹੜਾ ਬੰਦਾ ਪੈਰਵਾਈ ਕਰ ਰਿਹਾ, ਸਿਰਫ ਲਿਸਟ ਜਾਰੀ ਕਰਨਾ ਗੁਨਾਹ ਹੋ ਗਿਆ? ਸਿੱਖ ਨੌਜਵਾਨਾਂ ਦੀ ਜਾਣਕਾਰੀ ਦੇਣਾ ਗੁਨਾਹ ਹੋ ਗਿਆ? ਇਹ ਕਿਹੜਾ ਗੁਨਾਹ ਬਈ? ਅਸੀਂ ਇਹ ਵੀ ਨਹੀਂ ਕਰ ਸਕਦੇ? ਪੰਜਾਬ ਦੀਆਂ ਧੀਆਂ ਜਿਹੜੀਆਂ ਪ੍ਰਚਾਰ ਕਰਦੀਆਂ, ਜਿਹੜੇ ਪੱਤਰਕਾਰਤਾ ਦੇ ਖੇਤਰ 'ਚ ਨੇ, ਉਹਨਾਂ ਦੇ ਘਰਾਂ 'ਚ ਰੇਡਾਂ ਪੈ ਰਹੀਆਂ ਨੇ, ਲੇਡੀਜ਼ ਪੁਲਿਸ ਜਾ ਰਹੀ ਹੈ। ਕਿੱਧਰ ਨੂੰ ਗਈ ਹੈ ਇਹ ਪੰਜਾਬ ਦੀ ਗੱਲਬਾਤ? ਕਿੱਥੇ ਚਲਾ ਗਿਆ ਭਗਵੰਤ ਮਾਨ? ਤੇਰੇ ਉਹ ਸ਼ਬਦ ਜਿਹੜੇ ਪੰਜਾਬ ਨੂੰ ਬਚਾਉਣ ਲਈ ਕਹਿੰਦਾ ਹੁੰਦਾ ਸੀ, ਐਡੀ ਬੁਰੀ ਤਰ੍ਹਾਂ ਤੂੰ ਗੋਡੇ ਟੇਕ ਜਾਏਗਾ ਕੇਂਦਰ ਦੇ ਮੂਹਰੇ ਤੇ RSS ਦੇ ਮੂਹਰੇ, ਸੋਚਿਆ ਨਹੀਂ ਸੀ। ਜੀ ਬਿਲਕੁਲ। ਪੰਜਾਬ ਦੇ ਲੋਕਾਂ ਨੂੰ ਖਾਸ ਤੌਰ ਤੇ ਪੰਜਾਬੀਆਂ ਨੂੰ ਆਪਣੇ ਸਿਆਸੀ ਵਾਰਸ ਲੱਭਣੇ ਪੈਣੇ ਆ, ਚੁਣਨੇ ਪੈਣੇ ਆ, ਜਿਹੜੇ ਕੇਂਦਰ ਨਾਲ ਹਿੱਕ ਡਾਹ ਕੇ ਲੜਨ, ਜਿਹੜੇ ਅੱਖਾਂ 'ਚ ਅੱਖਾਂ ਪਾ ਕੇ ਗੱਲ ਕਰਨ ਕੇਂਦਰ ਦੀਆਂ 'ਚ, ਨਾ ਕਿ ਉਹ ਲੋਕ ਅੱਗੇ ਲਿਆਉਣੇ ਚਾਹੀਦੇ ਕਰਪਟ ਤੇ ਚੋਰ ਆ। ਜਿਹੜੇ ਚੋਰ ਤੇ ਕਰਪਸ਼ਨ ਕਰਨ ਵਾਲੇ ਲੋਕ ਹੋਣਗੇ, ਉਹ ਕਿੱਥੋਂ ਕੇਂਦਰ ਮੂਹਰੇ ਅੱਖ ਚੱਕ ਸਕਣਗੇ? ਬਰਾੜ ਸਾਹਿਬ, ਜਿਹੜੇ ਪੰਜਾਬ ਦੀ ਗੱਲ ਕਰਨ ਵਾਲੇ ਲੀਡਰ ਨੇ, ਉਹਨਾਂ ਨੇ ਆਪਦੀਆਂ ਪਾਰਟੀਆਂ ਬਣਾ ਕੇ ਦੇਖਣੀਆਂ। ਖਾਸ ਕਰਕੇ ਅਸੀਂ ਸੁਖਪਾਲ ਸਿੰਘ ਖਹਿਰਾ ਦੀ ਗੱਲ ਕਰਦੇ ਹਾਂ, ਉਹਨਾਂ ਨੇ ਆਪਦੀ ਪਾਰਟੀ ਬਣਾਈ ਪਰ ਉਹਦਾ ਸਾਥ ਨਹੀਂ ਦਿੱਤਾ ਕਿਸੇ ਨੇ। ਸਮਾਂ ਬਦਲ ਗਿਆ ਕਿਉਂਕਿ ਲੋਕਾਂ ਨੂੰ ਉਮੀਦ ਸੀ ਕਿ ਤੀਜੀ ਧਿਰ ਆ ਗਈ ਆ ਤੇ ਖਰੇ ਇਹ ਸਾਡੇ ਕੋਲ ਸਵਾਰੂਗੀ। ਕਿਉਂਕਿ ਦਿੱਲੀ ਦੇ ਵਿੱਚ ਜਿਹੜਾ ਇਹਨਾਂ ਨੇ ਸਰਕਾਰ ਬਣਾਉਣ ਤੋਂ ਬਾਅਦ ਹੁਣ ਪੰਜਾਬ ਦੇ ਲੋਕਾਂ ਨੂੰ ਅਸਲ ਹੁਣ ਸਮਝ ਆਈ। ਅਸੀਂ ਤਾਂ ਸ਼ੁਰੂ ਤੋਂ ਕਹਿੰਦੇ ਸੀ ਕਿ ਇਸ਼ਤਿਹਾਰਾਂ ਦੀ ਸਰਕਾਰ ਹੈ, ਕਰਦੇ ਕੁਛ ਨਹੀਂ, ਸਿਰਫ ਤੇ ਸਿਰਫ ਇਸ਼ਤਿਹਾਰ ਦਿੰਦੇ ਆ। ਹੁਣ ਆਪਾਂ ਨੂੰ ਪਤਾ ਲੱਗ ਗਿਆ ਪੰਜਾਬੀਆਂ ਨੂੰ ਕਿ ਪੰਜਾਬ 'ਚ ਕਿਹੜਾ ਵਿਕਾਸ ਹੋਇਆ ਹੈ, ਇਸ਼ਤਿਹਾਰਬਾਜ਼ੀ ਰਾਹੀਂ ਜਿਹੜਾ ਦੂਜੀਆਂ ਸੂਬਿਆਂ 'ਚ ਦਿਖਾਉਣ ਦਾ ਯਤਨ ਕੀਤਾ ਜਾ ਰਿਹਾ। ਸੋ ਆਊਗੀ ਸਿਆਸੀ ਧਿਰ, ਚੰਗੇ ਲੋਕਾਂ ਦੀ ਇੱਕ ਧਿਰ ਬਣੂਗੀ, ਖੇਤਰੀ ਪਾਰਟੀ ਬਣੂਗੀ, ਜਿਹੜੇ ਲਾਈਕ ਮਾਈਂਡਡ ਲੋਕ ਨੇ, ਹਮ ਖਿਆਲ ਲੋਕ ਨੇ, ਜਿਨ੍ਹਾਂ ਦੇ ਪੰਜਾਬ ਨੂੰ ਬਚਾਉਣ ਵਾਲੇ ਪੁੱਤ ਨੇ, ਉਹ ਕੋਈ ਵੀ ਹੋ ਸਕਦੇ ਨੇ, ਹੋਣਗੇ ਇਕੱਠੇ। ਲੋਕਾਂ ਨੇ ਹੁਣ ਸਿਆਸੀ ਜਮਾਤਾਂ ਤੋਂ ਕਿਨਾਰਾ ਕਰ ਲੈਣਾ ਹੈ, ਕਿਰਦਾਰਾਂ ਨੂੰ ਵੋਟਾਂ ਪਾਉਣਗੇ ਲੋਕ।
ਕਿਰਦਾਰਾਂ ਵੱਲ ਵੇਖਣਾ ਚਾਹੀਦਾ ਸਾਨੂੰ। ਜ਼ਰੂਰੀ ਨਹੀਂ ਹੈ ਕਿ ਕੋਈ ਕਿਸੇ ਸਿਆਸੀ ਜਮਾਤ ਨਾਲ ਜੁੜ ਕੇ ਹੀ ਤੁਹਾਡਾ ਫਾਇਦਾ ਜਾਂ ਤੁਹਾਡੀ ਰਾਖੀ ਕਰ ਸਕਦਾ। ਇੱਕ ਇਕੱਲਾ ਹੋਵੇ ਕੋਈ ਚੁਣਿਆ ਹੋਇਆ, ਆ ਹੁਣ 117 ਦੇ ਵਿੱਚ ਇੱਕ ਬੰਦਾ ਬੋਲਿਆ, ਇੱਕ ਮੈਂ ਵਿਰੋਧੀ ਪਾਰਟੀ ਆ ਬੇਸ਼ੱਕ ਮਨਪ੍ਰੀਤ ਸਿੰਘ ਯਾਲੀ ਸਾਹਿਬ, ਜੇ ਉਹਦੀ ਸ਼ਲਾਘਾ ਕਰਦੇ ਹਾਂ। ਜ਼ਰੂਰੀ ਨਹੀਂ ਕਿ ਅਸੀਂ ਸਿਆਸੀ ਵਿਰੋਧੀ ਹਾਂ ਤੇ ਅਸੀਂ ਹਮੇਸ਼ਾ ਵਿਰੋਧ ਹੀ ਕਰਨਾ। ਉਸ ਆਪਦੇ ਵੱਡੇ ਭਰਾ ਦੀ ਮੈਂ ਸ਼ਲਾਘਾ ਕਰਦਾ ਕਿ ਉਹਨੇ ਵੀ ਸਿਆਸਤ ਦੇ ਸੌੜੇ ਹਿੱਤਾਂ ਤੋਂ ਉੱਪਰ ਉੱਠ ਕੇ ਇਹ ਨੌਜਵਾਨਾਂ ਦੀ ਹਮਾਇਤ ਕੀਤੀ। ਸੋ ਇਹ ਇਸ ਤਰ੍ਹਾਂ ਹੋਣਾ ਚਾਹੀਦਾ ਕਿ ਸਿਆਸੀ ਜਮਾਤਾਂ ਦੇ ਜਿਹੜੇ ਭਾਸ਼ਣ ਦਿੱਤੇ ਹੋਏ ਆ, ਸਕ੍ਰਿਪਟਾਂ ਦਿੱਤੀਆਂ ਹੋਈਆਂ, ਜਿਵੇਂ ਰਾਜੇ ਵੜਿੰਗ, ਰਵਨੀਤ ਬਿੱਟੂ ਹੁਣੀ ਪੜ੍ਹਦੇ RSS ਦੀਆਂ ਸਕ੍ਰਿਪਟਾਂ BJP ਦੀਆਂ, ਸੋ ਇਸ ਤਰ੍ਹਾਂ ਨਹੀਂ ਹੋਣਾ ਚਾਹੀਦਾ। ਇਹਦੇ 'ਤੇ ਵੀ ਤਾਂ ਦਬਾਅ ਪਾਇਆ ਸੀ ਬਾਦਲਾਂ ਨੇ ਕਿ ਵੀ ਤੂੰ ਅਲੱਗ ਥਲੱਗ ਹੋ ਕੇ ਕਿਉਂ ਚੱਲਦਾ, ਪਰ ਉਹਦੇ ਸਟੈਂਡ ਦੀ ਕਦਰ ਕਰਨੀ ਚਾਹੀਦੀ ਹੈ। ਚਾਹੇ ਕਿਸੇ ਜਮਾਤ 'ਚ ਹੋਵੇ, ਕੋਈ ਜਿਹੜਾ ਚੰਗਾ ਕੰਮ ਕਰਦਾ ਸਿਆਸੀ ਆਗੂ ਉਹ ਕਿਸੇ ਵੀ ਜਮਾਤ 'ਚ ਹੋ ਸਕਦਾ, ਉਹਦੀ ਸ਼ਲਾਘਾ ਕਰਨੀ ਬਣਦੀ ਹੈ। ਸੋ ਇਸ ਤਰ੍ਹਾਂ 117 ਦੇ 2 ਉੱਪਰ 115 ਦੇ ਮੂੰਹ ਤੋਂ ਸੱਪ ਹੀ ਸੁੰਘ ਗਿਆ, ਕਿਉਂ ਨਹੀਂ ਬੋਲਦੇ? ਉਹ ਬੋਲਣਾ ਚਾਹੀਦਾ, ਉਹਨਾਂ ਨੂੰ ਗੱਲ ਕਰਨੀ ਚਾਹੀਦੀ ਹੈ। ਆਉਣ ਵਾਲੇ ਸਮੇਂ ਦੇ ਵਿੱਚ ਉਹ ਗੱਲ ਹੋਊਗੀ ਜਿਹੜਾ ਸ਼ੇਰ ਭਗਵੰਤ ਮਾਨ ਬੋਲਦੇ ਹੁੰਦੇ ਸੀ ਕਿ ਪਿੱਪਲ ਦੇ ਪੱਤੇ ਵੇ ਕਾਹਦੀ ਖੜ ਲਾਈ ਹੈ, ਝੜ ਗਏ ਪੁਰਾਣੇ ਰੁੱਤ ਨਵੇਂ ਦੇ ਨਵੇਂ ਆਉਣਗੇ। ਪੁਰਾਣੇ ਤਾਂ ਝੜਦੇ ਹੀ ਰਹਿੰਦੇ ਆ ਨਾ। ਜੇ ਪੱਤੇ ਝੜਨ ਦੀ ਗੱਲ ਹੋਈ ਹੈ, ਚਲੇ ਤਾਂ ਸਭ ਨੇ ਜਾਣਾ। ਸਮਝਣ ਵਾਲੀ ਗੱਲ ਤਾਂ ਰਜਿੰਦਰ ਸਿੰਘ ਇਹੀ ਆ ਕਿ ਚਲੇ ਸਭ ਨੇ ਜਾਣਾ ਹੈ, ਜੀਵਨ ਇੱਕ ਵਾਰ ਮਿਲਿਆ ਹੈ। ਉਸ ਜੀਵਨ ਦੇ ਵਿੱਚ ਤੁਸੀਂ ਕਰਕੇ ਕੀ ਜਾਂਦੇ ਹੋ, ਜਿਉਂ ਕੇ ਕਿਵੇਂ ਜਾਂਦੇ ਹੋ ਉਸ ਜੀਵਨ ਨੂੰ, ਉਹ ਮਾਇਨੇ ਰੱਖਦਾ ਹੈ। ਤੁਸੀਂ ਕਿਹੜੇ ਕਿਹੜੇ ਅਹੁਦਿਆਂ 'ਤੇ ਬੈਠ ਕੇ ਜਾਂਦੇ ਹੋ, ਇਹ ਚੀਜ਼ਾਂ ਮਾਇਨੇ ਨਹੀਂ ਰੱਖਦੀਆਂ। 5 ਵਾਰ ਦਾ ਬਣਿਆ ਹੋਇਆ ਮੁੱਖ ਮੰਤਰੀ ਲੋਕਾਂ ਦੇ ਨੱਕੋ ਮੂੰਹੋਂ ਲੈ ਗਿਆ ਨਾ, ਅਦਾਲਤਾਂ ਦੇ ਵਿੱਚ ਤਰੀਕਾਂ ਭੁਗਤਦਾ ਫਿਰਦਾ, ਅਹੁਦੇ ਤਾਂ ਮਾਇਨੇ ਨਹੀਂ ਰੱਖਦੇ। ਫਿਰ ਉਹ ਰੌਲਾ ਤਾਂ ਕਿਰਦਾਰ ਦਾ ਆ ਗਿਆ ਨਾ। ਤੁਸੀਂ ਜੀਵਨ ਨੂੰ ਜਿਉਂ ਕੇ ਕਿਸ ਢੰਗ ਨਾਲ ਜਾਂਦੇ ਹੋ, ਉਹ ਚੀਜ਼ ਮਾਇਨੇ ਰੱਖਦਾ ਹੈ, ਉਹ ਚੀਜ਼ ਮਾਇਨੇ ਰੱਖਦੀ ਹੈ। ਸੋ ਇੱਕ ਮਿੱਤਤਾ, ਸਭ ਨੂੰ ਇਕੱਠੇ ਹੋਣ ਦੀ ਲੋੜ, ਇੱਕ ਪਲੇਟਫਾਰਮ 'ਤੇ ਸਭ ਨੂੰ ਪੰਜਾਬੀਆਂ ਨੂੰ, ਮੈਂ ਇਕੱਲੇ ਸਿੱਖਾਂ ਦੀ ਗੱਲ ਨਾ ਕਰਾਂ, ਇਕੱਲੇ ਸਿੱਖਾਂ ਦੀ ਗੱਲ ਨਹੀਂ ਹੈਗੀ, ਇਹ ਸਮੁੱਚੇ ਪੰਜਾਬ ਦੀ ਗੱਲ ਹੈ, ਸਮੁੱਚੇ ਪੰਜਾਬੀ ਭਾਈਚਾਰੇ ਦੀ ਗੱਲ ਹੈ। ਹਮਲਾ ਜੇ ਸਿੱਖਾਂ 'ਤੇ ਹੋ ਰਿਹਾ, ਟਾਰਗੇਟ ਜੇ ਸਿੱਖਾਂ ਨੂੰ ਕੀਤਾ ਜਾ ਰਿਹਾ, ਤਾਂ ਪੰਜਾਬ ਦੇ ਹਿੰਦੂ ਵੀ ਨਾਲ ਖੜੇ ਆ, ਕੋਈ ਵੱਖ ਨਹੀਂ ਹੈਗੇ ਹਿੰਦੂ, ਜੇ ਤੁਸੀਂ ਸੋਚੋ। ਪਰ ਇਹ ਸਿਆਸਤਦਾਨ ਇਹ ਦਿਖਾ ਕੇ ਕਿ ਹਿੰਦੂਆਂ ਨੂੰ ਖਤਰਾ ਹੈ ਪੰਜਾਬ 'ਚ ਜਾਂ ਮੁਲਕ ਦੇ ਵਿੱਚ, ਇਹ ਵੋਟਾਂ ਫੁੰਡਣੀਆਂ ਚਾਹੁੰਦੇ ਆ। ਹੋਰ ਥਾਵਾਂ 'ਤੇ ਤੁਹਾਡਾ ਇਹ ਦਾਅ ਤੇ ਹਥਿਆਰ ਚੱਲ ਜੂ, ਪੰਜਾਬ 'ਚ ਨਹੀਂ ਚੱਲਣਾ। ਪੰਜਾਬ ਦੇ ਲੋਕ ਅਵੇਅਰ ਨੇ। ਬਿਲਕੁਲ। ਤਾਂ ਪੰਜਾਬ ਦੀ ਹੀ ਗੱਲ ਹੋ ਰਹੀ ਆ, ਤਾਂ ਇਸ ਦੇ ਨਾਲ ਹੀ ਇੱਕ ਖਬਰ ਬੜੀ ਵੱਡੀ ਸੁਰਖੀਆਂ ਬਣੀ ਨਜ਼ਰ ਆਈ ਕਿ ਰਾਹੁਲ ਗਾਂਧੀ ਨੂੰ 2 ਸਾਲ ਦੀ ਸਜ਼ਾ ਸੁਣਾ ਦਿੱਤੀ ਗਈ ਤੇ 30 ਦਿਨ ਦੀ ਜ਼ਮਾਨਤ ਮਿਲ ਗਈ, ਕਿਉਂਕਿ ਸਾਬਕਾ ਕਾਂਗਰਸੀ ਕਹਾਂਗੇ ਅਸੀਂ, ਕਾਂਗਰਸ ਦੇ ਨਾਲ ਜੁੜੇ ਹੋਏ ਰਹੇ ਨੇ ਕਮਲਜੀਤ ਬਰਾੜ। ਤਾਂ ਇਹਦੇ 'ਤੇ ਵੀ ਥੋੜ੍ਹਾ ਜਿਹਾ ਸਪਸ਼ਟੀਕਰਨ ਲੈ ਲਈਏ। ਭਾਰਤ ਜੋੜੋ ਯਾਤਰਾ ਪੰਜਾਬ ਵਿੱਚੋਂ ਦੀ ਹੋ ਕੇ ਵੀ ਗੁਜ਼ਰੀ ਆ। ਰਾਹੁਲ ਗਾਂਧੀ ਹੋਰਾਂ ਨੂੰ ਵੀ ਕਾਫੀ ਜਿਹੜੀ ਕਿ ਇੱਕ ਸਾਹਮਣਾ ਕਰਨਾ ਪੈ ਰਿਹਾ। 2 ਸਾਲ ਦੀ ਸਜ਼ਾ ਸੁਣਾ ਦਿੱਤੀ ਗਈ, ਪਰ ਰਾਹੁਲ ਗਾਂਧੀ ਜੀ ਹੋਰੇ ਕਹਿੰਦੇ ਕਿ ਅਸੀਂ ਸੱਚ ਬੋਲਿਆ ਤੇ ਸੱਚ ਹੀ ਬੋਲਾਂਗੇ। ਚਲੋ ਵੈਸੇ ਮੈਂ ਉਸ ਜਮਾਤ ਦਾ ਹਿੱਸਾ ਨਹੀਂ ਅੱਜ ਕੱਲ੍ਹ, ਪਰ ਇੱਕ ਇਹ ਗੱਲ ਮੈਨੂੰ ਉਹਦੀ ਚੰਗੀ ਲੱਗੀ ਕਿ ਇਹ ਕਹਿੰਦੇ ਸੀ ਮਾफ़ੀ ਮੰਗ ਲਵੇ। ਉਹ ਕਹਿੰਦਾ ਮੈਂ ਮਾफ़ੀ ਮੰਗ ਜਾਵਾਂ, ਮੈਂ ਸਾਵਰਕਰ ਨਹੀਂ, ਜਿਹਦੀਆਂ ਇਹ ਉਦਾਹਰਨਾਂ ਦਿੰਦੇ ਆ ਨਾ ਕਿ ਵੀਰ ਸਾਵਰਕਰ ਆ, ਬਹੁਤ ਮਹਾਨ ਸੀ, ਜਿਹਨੇ ਅੰਗਰੇਜ਼ਾਂ ਤੋਂ ਮਾਫੀਆਂ ਮੰਗੀਆਂ ਸੀ, ਜਿਹੜਾ ਅੰਗਰੇਜ਼ਾਂ ਦਾ ਵਾਅਦਾ ਮੁਆਫ ਗਵਾਹ ਬਣਿਆ ਸੀ। ਸਾਡੇ ਵਾਸਤੇ ਤਾਂ ਕਾਲੇ ਪਾਣੀ ਦੀਆਂ ਜੇਲ੍ਹਾਂ ਸੀ ਸਿੱਖਾਂ ਵਾਸਤੇ, ਤੇ ਉੱਥੋਂ ਬੈਠਾ ਚਿੱਠੀਆਂ ਕੌਣ ਲਿਖ ਰਿਹਾ ਸੀ, ਜਿਹਨੂੰ ਇਹ RSS ਵਾਲੇ ਆਪ ਦਾ ਸਭ ਤੋਂ ਵੱਡਾ ਆਗੂ ਮੰਨਦੇ ਆ, ਸਾਵਰਕਰ। ਅੱਛਾ, ਹੁਣ ਮੋਹਨ ਭਾਗਵਤ ਵਰਗਿਆਂ ਨੇ ਗੱਲ ਕੀਤੀ ਆ ਭਗਵੇਂ ਕਰਨ ਦੀ, ਉਹਨਾਂ ਨੇ ਹਿੰਦੂ ਰਾਸ਼ਟਰ ਦੀ ਗੱਲ ਕੀਤੀ ਆ, ਹੋਈ ਕੋਈ ਕਾਰਵਾਈ? ਲੱਗਿਆ ਜੋ ਆਪਾਂ ਕਿਸੇ 'ਤੇ? ਅਮਿਤ ਸ਼ਾਹ ਗੱਲ ਕਰਦਾ ਹੈ, ਉਹਦੇ 'ਤੇ ਲੱਗਿਆ ਜੋ ਆਪਾਂ? ਹੋਈ ਕੋਈ ਕਾਰਵਾਈ? ਇਹ ਜੋ ਆਪਾਂ ਜਾਂ NSA, ਇਹ ਪੰਜਾਬ ਦੇ ਲੋਕਾਂ ਵਾਸਤੇ ਬਣਿਆ ਹੋਇਆ, ਪੰਜਾਬੀ ਪੁੱਤਾਂ ਵਾਸਤੇ ਬਣਿਆ ਹੋਇਆ ਨਾ। ਸੋ ਉਹ ਚੰਗੀ ਗੱਲ ਆ ਜੇ ਰਾਹੁਲ ਗਾਂਧੀ ਨੇ ਇਹਦਾ ਸਾਹਮਣਾ ਕਰਨ ਦੀ ਕੋਸ਼ਿਸ਼ ਕੀਤੀ। ਔਰ ਉਹਨੇ ਝੂਠ ਵੀ ਕੀ ਕਿਹਾ, ਜੇ ਤੁਸੀਂ 10-10, 20-20 ਹਜ਼ਾਰ ਕਰੋੜ ਰੁਪਈਆ ਬਾਨੀਆਂ ਅਡਾਨੀਆਂ ਦਾ ਮਾਫ ਕਰਤਾ, ਤੇ ਉਹ ਹੁਣ ਮੁਲਕ ਨੂੰ ਸਾਰਾ ਕੁਝ ਉਹਨਾਂ ਦੇ ਹੱਥ ਵਿੱਚ ਤੁਸੀਂ ਵੇਚ ਰਹੇ ਹੋ, ਤਾਂ ਉਹਨੇ ਇਹੀ ਕਿਹਾ ਸੀ ਕਿ ਚੌਕੀਦਾਰ ਚੋਰ ਆ। ਕਹਿੰਦੇ ਤਾਂ ਹੈਗੇ ਨੇ ਵੀ ਚੋਰਾਂ ਦਾ ਤੇ ਕੰਮ ਹੀ ਲੁੱਟਣਾ ਖੋਹਣਾ ਹੈ, ਲੁੱਟ ਲੈਣ ਪਹਿਰੇਦਾਰ, ਤੇ ਜਿਉਂ ਕਿ ਕੀ ਕਰਨਾ, ਫਿਰ ਕਿਵੇਂ ਬਚਾਂਗੇ ਜਦੋਂ ਪਹਿਰੇਦਾਰ ਦੇਸ਼ ਨੂੰ ਲੁੱਟਣ ਲੱਗ ਗਏ। ਸੋ ਉਹਨਾਂ ਨੇ ਨਾਅਰਾ ਦਿੱਤਾ ਸੀ ਰਾਹੁਲ ਗਾਂਧੀ ਨੇ ਕਿ ਵੀ ਚੌਕੀਦਾਰ ਚੋਰ ਆ, ਤੇ ਉਹ ਨਾਅਰੇ ਦਾ ਕਰਕੇ ਵੀ ਚੋਰ ਕਿਉਂ ਕਿਹਾ ਗਿਆ ਚੌਕੀਦਾਰ ਨੂੰ, ਉਹਦੇ ਕਰਕੇ ਇਹ ਉਹਨਾਂ ਦੇ ਡੈਫਾਮੇਸ਼ਨ ਦਾ ਕੇਸ ਸੀ। ਕਿੰਨੀ ਜਲਦੀ ਉਹ 'ਤੇ ਕਾਰਵਾਈ ਹੋ ਗਈ। ਸਾਡੇ ਬੰਦੀ ਸਿੰਘ ਜੇਲ੍ਹਾਂ 'ਚ ਬੈਠੇ ਆ ਜਿਹੜੇ, ਉਹਨਾਂ ਦੇ ਕੇਸਾਂ ਦੀ ਸੁਣਵਾਈ ਨਹੀਂ। ਆਹ ਨਵੇਂ ਬੰਦੀ ਸਿੰਘ ਬਣਾਉਣ ਦੀ ਕੋਸ਼ਿਸ਼ ਆ, ਉਹਨਾਂ ਦੀਆਂ ਮਾਵਾਂ ਦੀਆਂ ਤਾਂ ਅੱਖਾਂ ਦੀ ਰੌਸ਼ਨੀ ਵੀ ਚਲੀ ਗਈ, ਜਿਹੜੇ ਪਹਿਲਾਂ ਅੰਦਰ ਜੇਲ੍ਹਾਂ 'ਚ ਬੈਠੇ ਤੇ ਹੁਣ ਨਵਿਆਂ ਨੂੰ ਉੱਥੇ ਬੰਦੀ ਸਿੰਘ ਬਣਾਉਣ ਦੀ ਕੋਸ਼ਿਸ਼ ਹੋ ਰਹੀ ਹੈ। ਇਹ ਸਬਕ ਸਿਖਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਤੁਸੀਂ ਮੁਲਕ ਲਈ ਕਿਉਂ ਲੜੇ ਜੀ, ਕਿਉਂ ਮੂਹਰੇ ਹੋ ਕੇ ਕੁਰਬਾਨੀਆਂ ਦਿੱਤੀਆਂ, ਤੁਹਾਡੇ ਨਾਲ ਤਾਂ ਐਂ ਹੋਣਾ ਚਾਹੀਦਾ ਸੀ। ਇਹ ਸਾਡੇ ਸਿਆਸੀ ਲੋਕਾਂ ਦੀ ਅਗਿਆਨਤਾ ਹੈ,
ਸਿੱਖੋ ਸਿਆਸੀ ਵਾਰਸ ਚੁਣੋ, ਪੰਜਾਬੀਓ ਆਪਦੇ ਸਿਆਸੀ ਵਾਰਸ ਚੁਣੋ, ਆਪਦੇ ਸਿਆਸੀ ਵਾਰਸ ਲੱਭੋ ਪੰਜਾਬ ਦੀ ਮਿੱਟੀ 'ਚ। ਪੰਜਾਬ ਦੀ ਮਿੱਟੀ 'ਚ ਬਹੁਤ ਤੁਹਾਡੇ ਵਾਸਤੇ ਲੜਨ ਵਾਲੇ ਹਿੱਕ ਹੰਢਾ ਕੇ ਬੜੇ ਬੈਠੇ ਨੇ। ਸੋ ਸਿਆਸੀ ਵਾਰਸ ਲੱਭਣੇ ਚਾਹੀਦੇ ਆ। ਬੱਚਿਆਂ ਨੂੰ ਐਜੂਕੇਟ ਕਰਨਾ ਚਾਹੀਦਾ, ਬੱਚਿਆਂ ਨੂੰ ਐਜੂਕੇਸ਼ਨ ਦੇਣੀ ਚਾਹੀਦੀ ਆ। ਯਹੂਦੀਆਂ ਦਾ ਪੜ੍ਹੋ ਤੁਸੀਂ ਇਤਿਹਾਸ, ਯਹੂਦੀਆਂ ਤੋਂ ਸਬਕ ਸਿੱਖੋ। ਕਿਵੇਂ 43 ਲੱਖ ਯਹੂਦੀ ਮਾਰ ਕੇ ਉਹਨੇ ਸਾਡੇ ਨਾਲ ਹੋਇਆ। ਅਬਦਾਲੀ ਨੇ 35,000 ਜਦੋਂ ਸਿੱਖ ਮਾਰੇ ਤਾਂ ਉਹਨਾਂ ਨੂੰ ਇਹ ਕਹਿਤਾ ਸੀ ਕਿ ਹੋ ਸਕਦਾ ਵੀ ਸਿੱਖ ਖਤਮ ਹੀ ਕਰਤੇ ਆ ਮੈਂ। ਤੇ ਪਰ ਦੇਖੋ ਇੱਕ ਚੀਜ਼ ਸਮਝਣ ਵਾਲੀ ਆ, ਬਾਬਾ ਬੰਦਾ ਸਿੰਘ ਬਹਾਦਰ ਦਾ ਜਿਹੜਾ ਰਾਜ ਸੀਗਾ, ਸਿੱਖ ਰਾਜ ਦਾ ਜਿਹੜਾ ਮੁੱਢ ਬੰਨਿਆ ਉਹਨਾਂ ਨੇ, ਉਹ ਸਿਰਫ 6 ਸਾਲ ਦਾ ਰਾਜ ਸੀ, ਬਹੁਤ ਛੋਟਾ ਰਾਜ ਸੀ, 6 ਸਾਲ ਦਾ। ਉਹ ਰਾਜ ਹਾਸਲ ਕਰਨ ਦੇ ਵਿੱਚੋਂ ਇੱਕ ਗੱਲ ਸਾਹਮਣੇ ਆ ਗਈ ਸੀ ਕਿ ਅਸੀਂ ਜਦੋਂ ਮਰਜ਼ੀ ਲੜ ਕੇ ਆਪਦਾ ਰਾਜ ਲੈ ਸਕਦੇ ਹਾਂ, ਸਾਡੇ 'ਚ ਇੰਨੀ ਸਮਰੱਥਾ ਹੈ, ਗੁਰੂ ਸਾਡੇ 'ਤੇ ਇੰਨਾ ਦਿਆਲ ਆ। ਉਸ 6 ਸਾਲ ਦੇ ਛੋਟੇ ਜਿਹੇ ਰਾਜ 'ਚੋਂ 40 ਸਾਲ ਦਾ ਮਹਾਰਾਜਾ ਰਣਜੀਤ ਸਿੰਘ ਦਾ ਰਾਜ ਨਿਕਲਿਆ। ਔਰ ਉਸ ਮਹਾਰਾਜਾ ਰਣਜੀਤ ਸਿੰਘ ਦੇ ਰਾਜ ਦੇ ਵਿੱਚ ਯੂਰਪ ਦੇ 80 ਜਨਰਲ ਵੈਨਪੁਰਾ ਵਰਗੇ ਕਰਿੰਦੇ ਸੀ, ਵਿਦੇਸ਼ੀ ਰਾਜ ਦੇ ਸਿੱਖ ਰਾਜ ਦੇ ਜਿਹੜੇ ਵਿਦੇਸ਼ੀ ਕਰਿੰਦੇ ਸੀ 80 ਸੀ। ਉਹਨਾਂ ਦੇ ਪਰਿਵਾਰ ਦੇਖੋ, ਉਹਨਾਂ ਦੇ ਬੱਚੇ ਦੇਖੋ ਕਿੰਨੇ, ਕਿਹੜੇ ਵੇਲਿਆਂ ਦੀ ਗੱਲ ਹੈ। ਅੱਜ ਗੱਲਾਂ ਕਰਦੇ ਆ ਨਾ ਭਗਵੰਤ ਮਾਨ ਹੋਣੀ ਵੀ ਗੋਰੇ ਅੰਗਰੇਜ਼ ਸਾਡੇ ਕੰਮ ਕਰਨ ਆਉਣਗੇ, ਉਹ ਤਾਂ ਆ ਚੁੱਕੇ ਆ 18ਵੀਂ ਸਦੀ ਦੇ ਵਿੱਚ, 19ਵੀਂ ਸਦੀ ਦੇ ਵਿੱਚ ਸਾਡੇ ਇੱਥੇ ਕਿੰਨੇ ਆ ਚੁੱਕੇ ਆ ਉਹ। ਸੋ ਉਸ ਰਾਜ ਦੀ ਸੰਕਲਪ, ਉਸ ਰਾਜ ਦੀ ਕਾਮਨਾ ਇੱਥੇ 40 ਵਰੇ ਦਾ ਮਹਾਰਾਜਾ ਰਣਜੀਤ ਸਿੰਘ ਰਾਜ ਕਰ ਗਿਆ। ਤੇ ਉਸ ਤੋਂ ਬਾਅਦ 10 ਵਰੇ ਅੰਗਰੇਜ਼ਾਂ ਨੇ ਜ਼ਰੂਰਤ ਨਹੀਂ ਕੀਤੀ, ਅੰਗਰੇਜ਼ਾਂ ਦੀ ਹਿੰਮਤ ਨਹੀਂ ਪਈ ਵੀ ਲਾਹੌਰ ਦਰਬਾਰ ਤੇ ਆ ਸਕਣ। ਬਾਹਰੋਂ ਬੈਠ ਕੇ ਰਾਜ ਚਲਾਉਂਦੇ ਰਹੇ, ਕਲਕੱਤੇ ਬੈਠ ਕੇ, ਇੰਗਲੈਂਡ ਬੈਠ ਕੇ ਰਾਜ ਕਰਦੇ ਰਹੇ, ਉੱਥੇ ਆਉਣ ਦੀ ਹਿੰਮਤ ਨਹੀਂ ਪਈ। ਇਹ ਕਹਾਵਤ ਬਣ ਗਈ ਸੀ ਕਿ 40 ਸਾਲ ਮਹਾਰਾਜੇ ਨੇ ਰਾਜ ਕੀਤਾ ਤੇ 10 ਸਾਲ ਦੀ ਮੜੀ ਰਾਜ ਕਰਦੀ ਰਹੀ। ਸੋ 50 ਸਾਲਾ ਰਾਜ ਲੋਚਦੇ ਹਾਂ ਅਸੀਂ। ਅੱਜ ਵੀ ਤਾਂ ਰਾਜੇ ਪੰਜਾਬ ਦੇ ਸਿੱਖ ਹੀ ਬਣਦੇ ਆ। ਇਹ ਵੱਖਰੀ ਗੱਲ ਹੈ ਕਿ ਉਹਨਾਂ ਦੇ ਅੰਦਰ ਉਹ ਭਾਵਨਾ ਨਹੀਂ ਹੈਗੀ ਕਿ ਸਾਰਿਆਂ ਨੂੰ ਨਾਲ ਲੈ ਕੇ ਚੱਲਣ। ਅੱਜ ਉਹ ਸਿੱਖਾਂ ਤੋਂ ਹੀ ਸਿੱਖਾਂ ਨੂੰ ਖਤਰਾ ਹੋਇਆ ਖੜਾ ਹੈ। ਸਿੱਖਾਂ ਦੇ ਘਰੇ ਜਿਹੜੇ ਮੈਂ 4-5 ਡੋਗਰਿਆਂ ਦੀ ਗੱਲ ਕੀਤੀ ਨਾ, ਗਦਾਰਾਂ ਦੀ, ਆਹ ਚੌਂ ਦਾ ਨਾਂ ਲਿਆ ਮੈਂ, ਉਹ ਚਾਰੇ ਸਿੱਖਾਂ ਦੇ ਘਰੇ ਜੰਮ ਕੇ ਸਿੱਖਾਂ ਦੇ ਵੈਰੀ ਬਣੇ ਬੈਠੇ ਆ। ਔਰ ਉਹ ਮਹਾਰਾਜਾ ਰਣਜੀਤ ਸਿੰਘ ਦੇ ਰਾਜ ਦੇ ਵਿੱਚ ਦੀਵਾਨ ਚੰਦ ਜੀ ਪੰਡਤ ਜੀ ਸੀਗੇ, ਸਾਡੇ ਵਜ਼ੀਰ ਸੀਗੇ। ਫਕੀਰ ਅਜੀਜ਼ੁਦੀਨ ਮੁਸਲਮਾਨ ਸੀ, ਉਹ ਵਜ਼ੀਰ ਸੀ। ਅੱਜ ਵੀ ਤਾਂ ਹਿੰਦੂ ਤੇ ਮੁਸਲਮਾਨ ਵਜ਼ੀਰ ਬਣਦੇ ਆ ਇਸ ਰਾਜ ਦੇ ਵਿੱਚ, ਪੰਜਾਬ ਦੇ ਵਿੱਚ। ਪਰ ਗੱਲ ਸਿਰਫ ਇੰਨੀ ਆ ਕਿ ਅੰਦਰ ਭਾਵਨਾ ਨਹੀਂ ਹੈਗੀ ਕਿ ਅਸੀਂ ਰਲ ਕੇ ਚੱਲਣਾ, ਅਸੀਂ ਇਹਨੂੰ ਖੁਸ਼ਹਾਲ ਬਣਾਉਣਾ। ਸਿਰਫ ਲੁੱਟਣ ਦੀ ਭਾਵਨਾ ਹੈ। ਸੋ ਜਦੋਂ ਲੁੱਟਣ ਦੀ ਭਾਵਨਾ ਖਤਮ ਹੋ ਜੂਗੀ ਉਦੋਂ ਪੰਜਾਬ ਤਰੱਕੀ ਵੀ ਕਰੂਗਾ। ਆਖਰ ਦੇ ਵਿੱਚ ਪੁੱਛਾਂਗੇ ਕਿ ਕਮਲਜੀਤ ਸਿੰਘ ਬਰਾੜ ਨੇ ਇੰਨੀ ਬੇਬਾਕੀ ਦੇ ਨਾਲ ਬੋਲਿਆ, ਜੇਕਰ ਇਹ ਇੰਟਰਵਿਊ ਸੁਣ ਕੇ ਕਿਸੇ ਨੇ ਆ ਕੇ ਕਾਰਵਾਈ ਕਰਨ ਦੀ ਕੋਸ਼ਿਸ਼ ਕਰੀ, ਫਿਰ ਕਮਲਜੀਤ ਬਰਾੜ ਕੀ ਕਰੂ? ਪਰਵਾਹ ਨਹੀਂ ਕਿਸੇ ਕੇਰੀ ਬਾਜ਼ ਸੱਚੇ ਨਾ, ਉਸ ਪ੍ਰਮਾਤਮਾ ਤੋਂ ਬਿਨਾਂ ਕਿਸੇ ਦੀ ਪਰਵਾਹ ਨਾ ਕਦੇ ਕੀਤੀ ਹੈ ਤੇ ਨਾ ਕਰਨੀ ਹੈ। ਸੱਚ ਬੋਲਿਆ ਤੇ ਸੱਚ ਬੋਲਦੇ ਰਹਾਂਗੇ, ਬੇਸ਼ੱਕ ਕਿਸੇ ਨੂੰ ਚੁੱਭਦਾ ਰਹੇ। ਇਹ ਗੱਲਾਂ ਮੈਂ ਕੋਈ ਝੂਠੀਆਂ ਗੱਲਾਂ ਨਹੀਂ ਕੀਤੀਆਂ। ਜੋ ਸੱਚ ਆ, ਜੋ ਅਸਲ ਤਸਵੀਰ ਆ ਪੰਜਾਬ ਦੀ, ਮੈਂ ਉਹ ਲਿਆਂਦੀ ਆ ਸਾਹਮਣੇ। ਕੋਈ ਗੱਲ ਨਹੀਂ, ਜੇ ਕੋਈ ਕਾਰਵਾਈ ਵੀ ਹੋਊਗੀ ਤਾਂ ਵੀ ਖਿੜੇ ਮੱਥੇ ਪ੍ਰਵਾਨ ਕਰਾਂਗੇ, ਫਿਰ ਦਿਖਾਵਾਂਗੇ ਸਰਕਾਰ ਨੂੰ। ਜਿਹੜਾ ਕਾਰਵਾਈ ਕਰੂਗਾ ਉਹਨੂੰ ਵੀ ਦੱਸਾਂਗੇ। ਜੇ ਅਸੀਂ ਚੁੱਪ ਬਹਿਣਾ ਜਾਣਦੇ ਹਾਂ, ਅਸੀਂ ਭਿੜਨਾ ਵੀ ਜਾਣਦੇ ਹਾਂ। ਅਸੀਂ ਵੇਖ ਰਹੇ ਹਾਂ ਸਰਕਾਰ ਦੇ ਵਰਤਾਰੇ ਨੂੰ, ਸਰਕਾਰ ਹੋਰ ਕਿੰਨਾ ਕੁ ਗਿਰਦੀ ਆ, ਕਿੱਥੋਂ ਤੱਕ ਡਿੱਗਦੀ ਆ, ਲੈਵਲ ਕਿੰਨਾ ਕੁ ਜਾਂਦਾ ਇਹਨਾਂ ਦਾ ਥੱਲੇ ਤੱਕ। ਸੋ ਦੇਖੋ, ਜਿਹੜਾ ਜਦੋਂ ਕਹਿੰਦੇ ਆ ਵੀ ਸ਼ੇਰ ਦਾ ਜਿਹੜਾ ਇਤਿਹਾਸ ਹੈ ਨਾ, ਉਹ ਬਹੁਤਾਤ ਗਿਣਤੀ ਵਿੱਚ ਸ਼ਿਕਾਰੀ ਲਿਖਦੇ ਆ ਜੀ। ਤੇ ਪਰ ਜਦੋਂ ਸ਼ੇਰ ਆਪਦਾ ਇਤਿਹਾਸ ਲਿਖਦਾ ਹੈ ਨਾ, ਉਹ ਕਈ ਪੀੜ੍ਹੀਆਂ ਤੱਕ ਯਾਦ ਰਹਿੰਦਾ ਹੈ। ਸੋ ਇਹੋ ਜਿਹਾ ਇਤਿਹਾਸ ਲਿਖਣਗੇ ਸਿੱਖ ਪੰਜਾਬ ਦਾ, ਲਿਖਦੇ ਆਏ ਆ। ਸਾਡੇ ਕੋਲ ਬੜੀ ਵੱਡੀ ਵਿਰਾਸਤ ਆ ਸਾਡੇ ਪੁਰਖਿਆਂ ਦੀ, ਡਰ ਹੈ ਨਹੀਂ ਕਿਸੇ ਗੱਲ ਦਾ। ਅਸੀਂ ਪੰਜਾਬ ਨੂੰ ਘੁੱਗ ਵਸਦਾ, ਖੁਸ਼ਹਾਲ ਵਸਦਾ ਵੇਖਣਾ ਚਾਹੁੰਦੇ ਹਾਂ। ਉਹਦੇ ਲਈ ਕੋਈ ਕੀਮਤ ਤਾਰਨੀ ਪਵੇ, ਸਾਡੇ ਪੁਰਖੇ ਤਾਰਦੇ ਆਏ ਆ। ਜੇ ਸਾਨੂੰ ਵੀ ਤਾਰਨੀ ਪਈ ਤਾਂ ਖਿੜੇ ਮੱਥੇ ਕਬੂਲ ਕਰਾਂਗੇ, ਕੋਈ ਸ਼ਿਕਵਾ ਨਹੀਂ ਕਰਾਂਗੇ ਕਿਸੇ ਨਾਲ, ਲੜਾਂਗੇ ਭਿੜਾਂਗੇ, ਕੋਈ ਗੱਲ ਨਹੀਂ ਅਸੀਂ ਜੀ। ਬਿਲਕੁਲ, ਤਾਂ ਅਸੀਂ ਬਹੁਤ ਬਹੁਤ ਧੰਨਵਾਦ ਕਰਾਂਗੇ। ਸਾਡੇ ਨਾਲ ਕਮਲਜੀਤ ਸਿੰਘ ਬਰਾੜ ਮੌਜੂਦ ਸਨ। ਤਾਂ ਜਿਹੜੀ ਕਿ ਇੰਟਰਵਿਊ ਹੋਈ ਆ, ਇੱਕ ਵਿਸ਼ੇਸ਼ ਤੇ ਬੇਹੱਦ ਖਾਸ ਆ, ਕਿਉਂਕਿ ਇਸ ਦੇ ਵਿੱਚ ਮੌਜੂਦਾ ਹਾਲਾਤਾਂ ਦੀ ਗੱਲ ਕਰੀ ਗਈ ਆ। ਉਹ ਬੇਸ਼ੱਕ ਸੁਖਪਾਲ ਸਿੰਘ ਖਹਿਰਾ ਦੀ ਸ਼ਿਕਾਇਤ ਦੀ ਗੱਲ ਹੋਵੇ, ਬੇਸ਼ੱਕ ਰਾਹੁਲ ਗਾਂਧੀ ਨੂੰ 2 ਸਾਲ ਸਜ਼ਾ ਕਰਨ ਦੀ ਗੱਲ ਹੋਵੇ, ਤੇ ਬੇਸ਼ੱਕ ਪੰਜਾਬ ਦੇ ਹੋਰ ਜਿਹੜੇ ਬਣ ਰਹੇ ਹਾਲਾਤਾਂ ਦੀ ਗੱਲ ਹੋਵੇ। ਤਾਂ ਤੁਸੀਂ ਜੁੜੇ ਰਹਿਣਾ ਇੰਡੋਜ਼ ਟੀਵੀ ਦੇ ਨਾਲ। ਮੇਰੇ ਸਹਿਯੋਗੀ ਸਾਥੀ ਕੁਲਦੀਪ ਦੇ ਨਾਲ, ਮੈਨੂੰ ਹਰਜਿੰਦਰ ਸਿੰਘ ਢਿੱਲੋਂ ਨੂੰ ਦਿਓ ਜੀ ਇਜਾਜ਼ਤ। ਧੰਨਵਾਦ। ਇਹ ਮੰਦਭਾਗੀ ਗੱਲ ਹੈ ਵੀ ਪੰਜਾਬ ਦੀ ਜਵਾਨੀ ਨੂੰ ਜਿੱਥੇ ਰੁਜ਼ਗਾਰ ਦੇਣ ਦੀ ਗੱਲ ਹੋ ਰਹੀ ਸੀ, ਉੱਥੇ ਅੱਜ ਜੇ ਕੋਈ ਮਾਪੇ 20-30 ਲੱਖ ਰੁਪਈਆ ਵਿਆਜ ਤੇ ਫੜ ਕੇ ਜੀ ਆਪਣੇ ਬੱਚਿਆਂ ਨੂੰ ਬਾਹਰ ਭੇਜਣਾ ਚਾਹੁੰਦੇ ਆ, ਤਾਂ ਉਹਨਾਂ ਨੂੰ ਵੀ ਵੀਜ਼ੇ ਰਿਜੈਕਟ ਹੋਣ ਲੱਗ ਗਏ ਆ, ਕਿਉਂਕਿ ਇਸ ਤਰੀਕੇ ਦੇ ਨਾਲ ਪੰਜਾਬੀਆਂ ਦਾ ਅਕਸ ਖਰਾਬ ਹੋ ਰਿਹਾ ਹੈ। ਸੋ ਇਹ ਬਹੁਤ ਜ਼ਿਆਦਾ ਮੰਦਭਾਗੀ ਗੱਲ ਹੈ। ਸਭ ਕੁਝ ਸਿੱਖਣ ਦੀ ਲੋੜ ਹੈ ਇਸ ਗੱਲ ਤੋਂ। ਤੇ ਮੇਰੀ ਇਹ ਬੇਨਤੀ ਆ, ਜਿਹੜੇ ਬਾਹਰਲੇ ਮੁਲਕ 'ਚ ਵੀ ਸਾਡੇ ਭਰਾ, ਸਿੱਖ ਭਰਾ ਪ੍ਰਦਰਸ਼ਨ ਕਰ ਰਹੇ ਆ ਨਾ, ਸਿੱਖੋ ਤੁਸੀਂ ਪੀੜਤ ਤੋਂ ਯਾਰ, ਤੁਸੀਂ ਪੀੜਤ ਤੋਂ, ਤੁਸੀਂ ਦਿਖਾਓ ਅਸੀਂ ਪੀੜਤ ਹਾਂ।
ਪੀੜਤ ਹੋ ਕੇ ਇਸ ਤਰੀਕੇ ਨਾਲ ਪ੍ਰਦਰਸ਼ਨ ਕਰੋ ਕਿ ਲੋਕ ਤੁਹਾਡੀ ਪੀੜਾ ਨੂੰ ਸਮਝਣ, ਤੁਹਾਡੇ ਦਰਦ ਨੂੰ ਸਮਝਣ। ਤੁਹਾਡੇ ਦਰਦ ਨੂੰ ਜੇ ਸਮਝਣਗੇ ਤਾਂ ਫਿਰ ਉਹਦੀ ਦਵਾਈ ਮਿਲੂਗੀ। ਭਗਤ ਸਿੰਘ ਬੰਬ ਸੁੱਟਣ ਦਾ ਨਾਂ ਭਗਤ ਸਿੰਘ ਨਹੀਂ, ਬੰਬ ਸੁੱਟ ਕੇ ਉੱਥੇ ਖੜੇ ਰਹਿਣ ਦਾ ਨਾਂ ਭਗਤ ਸਿੰਘ ਹੈ। ਬਸੰਤੀ ਪੱਗ ਬੰਨ੍ਹ ਲੈਣਾ ਭਗਤ ਸਿੰਘ ਨਹੀਂ, ਦਿਲ ਦਾ ਬਸੰਤੀ ਹੋ ਜਾਣਾ ਭਗਤ ਸਿੰਘ ਹੈ। ਸੋ ਜੇ ਜਿਨ੍ਹਾਂ ਲੋਕਾਂ ਨੇ ਇਹ ਸਰਕਾਰ ਭਗਤ ਸਿੰਘ ਦਾ ਨਾਮ ਲੈ ਕੇ ਬਣਾਈ ਹੈ ਤਾਂ ਮਤਲਬ ਇਹ ਥੋੜ੍ਹੀ ਆ ਵੀ ਉਹ ਭਗਤ ਸਿੰਘ ਹੋ ਗਏ ਜਾਂ ਉਹਦੇ ਦਿਖਾਏ ਰਸਤੇ 'ਤੇ ਚੱਲਣਗੇ। ਇਹ ਸਰਕਾਰ ਨੇ ਜਵਾਨੀ ਨੂੰ ਭਰਮਾਉਣ ਵਾਸਤੇ ਕਹਿ ਸਕਦੇ ਹਾਂ ਨਾਅਰਾ ਵਰਤਿਆ, ਭਗਤ ਸਿੰਘ ਦਾ ਨਾਮ ਲਿਆ ਜੀ। ਤੇ ਸ਼ਹੀਦ ਭਗਤ ਸਿੰਘ ਦੇ ਪਿੰਡ ਤੋਂ ਸਹੁੰ ਚੁੱਕ ਸਮਾਗਮ ਕੀਤਾ। ਤੇ ਕੱਲ ਸ਼ਹੀਦ ਭਗਤ ਸਿੰਘ ਦਾ ਸ਼ਹੀਦੀ ਦਿਹਾੜਾ ਲੰਘ ਕੇ ਗਿਆ। ਸ਼ਹੀਦ ਭਗਤ ਸਿੰਘ, ਸ਼ਹੀਦ ਰਾਜਗੁਰੂ, ਸ਼ਹੀਦ ਸੁਖਦੇਵ ਦਾ। ਤੇ ਕਿੱਥੇ ਕਿਉਂ ਨਹੀਂ ਗਈ ਉੱਥੇ ਸਰਕਾਰ? ਭਗਵੰਤ ਮਾਨ ਕਿਉਂ ਨਹੀਂ ਉੱਥੇ ਗਿਆ? ਕਿਉਂਕਿ ਮਕਸਦ ਪੂਰਾ ਹੋ ਗਿਆ। ਉਹਦਾ ਨਾਂ ਲੈ ਕੇ ਪੰਜਾਬ ਦੀ ਜਵਾਨੀ ਨੂੰ ਪਿੱਛੇ ਲਾਉਣਾ ਸੀ ਤੇ ਪੰਜਾਬ ਦੀ ਜਵਾਨੀ ਦਾ ਘਾਣ ਕਰਨਾ ਸ਼ੁਰੂ ਕਰਤਾ। ਕਿੱਥੇ ਪੰਜਾਬ ਦੀ ਜਵਾਨੀ ਨੂੰ ਬਚਾਉਣਾ ਸੀ। ਔਰ ਬੰਬ ਨਾਲ ਕਿਸੇ ਨੂੰ ਮਾਰ ਦੇਣਾ ਭਗਤ ਸਿੰਘ ਥੋੜ੍ਹੀ ਹੁੰਦਾ, ਵਿਚਾਰਾਂ ਨਾਲ ਵਾਰ ਕਰਨਾ ਭਗਤ ਸਿੰਘ ਹੁੰਦਾ ਜੀ। ਬਿਲਕੁਲ। ਸੋ ਇਹ ਤਾਂ ਸਾਡੇ ਨੌਜਵਾਨਾਂ ਦੇ ਉੱਤੇ ਐਸੇ ਬੰਬ ਸਿੱਟ ਰਹੇ ਆ, ਇਹੋ ਜਿਹਾ ਉਹਨਾਂ ਦੀ ਕਿਰਦਾਰ ਖੁਸ਼ੀ ਹੋ ਰਹੀ ਹੈ ਕਿ ਦੂਜਿਆਂ ਮੁਲਕਾਂ ਦੇ ਵਿੱਚ ਵੀ ਦੇਖੋ। ਖਾਸ ਤੌਰ 'ਤੇ ਗੱਲ ਕਿ ਸਾਡੇ ਜਿਹੜੇ ਪੁੱਤ ਮੀਡੀਆ ਵਾਲੇ ਆ, ਜਿਹਨਾਂ ਨੂੰ ਅਸੀਂ ਆਪਦੇ ਪੰਜਾਬ ਦੇ ਪੁੱਤ ਕਹਿੰਦੇ ਸੀ, ਜਿੱਥੇ ਪੰਜਾਬ ਦਾ ਮੀਡੀਆ ਗਿਣਤੀ ਦੇ ਬੰਦਿਆਂ ਨੂੰ ਛੱਡ ਕੇ ਹੁਣ ਤੁਸੀਂ ਆਪ ਹੀ ਹਿਸਾਬ ਲਾ ਲਓ ਕਿ ਕਿੰਨਾਂ ਦੇ ਅਕਾਊਂਟ ਚੱਲਦੇ ਆ, ਕਿੰਨਾਂ ਦੇ ਘਰਾਂ 'ਚ ਰੇਡਾਂ ਪੈ ਰਹੀਆਂ। ਕਿਉਂ ਪੈ ਰਹੀਆਂ? ਕਿਉਂਕਿ ਉਹ ਗੱਲ ਵੀ ਨਹੀਂ ਕਰ ਸਕਦੇ। ਬਿਲਕੁਲ। ਰਾਈਟ, ਜਿਹੜਾ ਸਾਡਾ ਰਾਈਟ ਆਫ ਸਪੀਕ ਜਿਹਨੂੰ ਕਹਿੰਦੇ ਆ ਅਸੀਂ ਬੋਲਣ ਦਾ ਅਧਿਕਾਰ ਆ ਸਾਡਾ, ਉਹਦੇ 'ਤੇ ਡਾਕਾ ਪੈ ਰਿਹਾ ਹੈ। ਸਾਡੇ ਅਧਿਕਾਰਾਂ ਨੂੰ ਹਰ ਇੱਕ ਤਰ੍ਹਾਂ ਦੇ ਅਧਿਕਾਰ, ਜੇ ਅਸੀਂ ਪਹਿਲਾਂ ਗੱਲ ਕੀਤੀ ਕੁਦਰਤੀ ਸਾਧਨਾਂ ਦੇ ਉੱਤੇ, ਕੁਦਰਤੀ ਸਰੋਤਾਂ ਦੇ ਡਾਕੇ ਵੱਜ ਰਹੇ ਆ, ਚਾਹੇ ਪਾਣੀ ਆ, ਆਬੋ ਹਵਾ ਹੈ, ਤੇ ਜਿਹੜੇ ਸਾਡੇ ਆਹ ਬੋਲਣ ਦੇ ਅਧਿਕਾਰ ਉਹ ਵੀ ਤਾਂ ਖੋਹੇ ਜਾ ਰਹੇ ਆ ਨਾ। ਇੱਕ ਕਿਹਦਾ ਸੰਕਲਪ ਆ, ਕਿਹਦੀ ਸਰਕਾਰ ਆ ਇਹ? ਕਿਹੋ ਜਿਹੇ ਲੋਕ ਸੀ ਜਿਹੜੇ ਬੋਲਣ ਨਹੀਂ ਦਿੰਦੇ ਸੀਗੇ? ਅੰਗਰੇਜ਼ ਸੀ ਨਾ। ਤਾਂ ਉਹਨਾਂ ਨੇ ਉਸ ਵੇਲੇ ਉਹ ਆਪਦਾ ਹਥਿਆਰ ਚਲਾਇਆ ਤੇ ਹੁਣ ਇਹ RSS ਦੀ ਪੰਜਾਬ ਵਾਲੀ ਸਰਕਾਰ, B ਟੀਮ RSS ਦੀ, ਉਹ ਸਾਨੂੰ ਬੋਲਣ ਤੋਂ ਰੋਕ ਰਹੀ ਹੈ। ਸੋ ਇਹ ਵੀ ਸਮਝਣਾ ਪਊਗਾ ਇਹਨਾਂ ਸਰਕਾਰਾਂ ਨੂੰ ਕਿ ਅਬਦਾਲੀਆਂ ਨੂੰ ਭਜਾਉਣ ਵਾਲੇ ਅਸੀਂ ਹਾਂ, ਬਿਲਕੁਲ, ਅੰਗਰੇਜ਼ਾਂ ਨੂੰ ਭਜਾਉਣ ਵਾਲੇ ਅਸੀਂ ਹਾਂ। ਸਾਡੇ ਨਾਲ ਇਹੋ ਜਿਹਾ ਵਤੀਰਾ ਠੀਕ ਨਹੀਂ। ਤੁਸੀਂ ਤਾਂ ਅੰਗਰੇਜ਼ਾਂ ਤੋਂ ਤੇ ਅਬਦਾਲੀਆਂ ਤੋਂ ਬਹੁਤ ਕਮਜ਼ੋਰ ਹੋ। ਤੁਹਾਡੀਆਂ ਤਾਂ ਜੜ੍ਹਾਂ ਧਰਤੀ ਦੇ ਉੱਪਰ ਹੀ ਪਈਆਂ ਨੇ। ਤੁਹਾਨੂੰ ਭਜਾਉਣ ਨੂੰ ਤਾਂ ਬਹੁਤਾ ਟਾਈਮ ਨਹੀਂ ਲੱਗਣਾ ਪੰਜਾਬੀਆਂ ਨੂੰ। ਬਸ ਗੱਲ ਇੱਕ ਮੁੱਠਤਾ ਦੀ ਹੈ, ਪੰਜਾਬੀ ਸਮੇਂ ਦਾ ਇੰਤਜ਼ਾਰ ਕਰ ਰਹੇ ਆ। ਬਹੁਤ ਸਮਝਦਾਰ ਨੇ ਸਾਡੇ ਪੰਜਾਬ ਦੇ ਲੋਕ, ਸ਼ਾਂਤਮਈ ਤਰੀਕੇ ਦੇ ਨਾਲ, ਸ਼ਾਂਤਮਈ ਢੰਗ ਦੇ ਨਾਲ। ਹੁਣ ਤੁਸੀਂ ਇੱਕ ਚੀਜ਼ ਨੋਟ ਕੀਤੀ ਹੈ ਕਿ 2015 'ਚ ਜੋ ਬਾਈਬਲ ਕਲਾਂ ਦੇ ਵਿੱਚ ਵਾਪਰਿਆ ਸੀ, ਉਹਦਾ ਰਾਗ ਅਲਾਪਦਾ ਸੀ ਭਗਵੰਤ ਮਾਨ, ਹਮੇਸ਼ਾ ਉਹਦਾ ਰਾਗ ਅਲਾਪਦਾ ਸੀ। ਤੇ ਹੁਣ ਹਰੀਕੇ ਹੈੱਡ 'ਤੇ ਕੀ ਹੋਇਆ ਹੈ? ਪੁਲ ਦੇ ਉੱਤੇ ਵੀ ਤਾਂ ਸ਼ਾਂਤਮਈ ਨਾਮ ਜਪਦੀਆਂ ਸੰਗਤਾਂ ਧਰਨਾ ਦੇ ਰਹੀਆਂ ਸੀ, ਉਹ ਕਿਵੇਂ ਚੁਕਾਇਆ ਗਿਆ? ਉੱਥੇ ਦੀ ਗੱਲ ਹੁੰਦੀ ਹੈ, ਜੇ ਕੋਟਕਪੂਰਾ ਚੌਂਕ ਦੀ ਗੱਲ ਹੁੰਦੀ ਆ ਵੀ ਸ਼ਾਂਤਮਈ ਧਰਨਾ ਦੇ ਰਹੀਆਂ, ਗੁਰਬਾਣੀ ਪੜ੍ਹ ਰਹੀਆਂ, ਨਾਮ ਜਪ ਰਹੀਆਂ ਸੰਗਤਾਂ, ਤੇ ਬਾਦਲਾਂ ਨੇ ਹਮਲਾ ਕਰਵਾਇਆ, ਤੇ ਹੁਣ ਕਿਉਂ ਨਹੀਂ ਕਾਰਵਾਈ ਹੋ ਰਹੀ? ਇਹਦੀ ਗੱਲ ਭਗਵੰਤ ਮਾਨ ਉੱਚੀ ਉੱਚੀ ਬੋਲਦਾ ਸੀ, ਜਾਂ ਉਹਦੇ ਕਰਿੰਦੇ ਜਿਹੜੇ ਨਾਲ ਦੇ MLA ਮੰਤਰੀ ਬੋਲਦੇ ਸੀ ਕਿ ਕਾਰਵਾਈ ਹੋਣੀ ਚਾਹੀਦੀ ਹੈ ਬਾਦਲਾਂ 'ਤੇ। ਚਲੋ ਚੰਗੀ ਗੱਲ ਸੀ, ਅਸੀਂ ਤਾਂ ਆਪ ਮੰਗਦੇ ਸਾਰੇ, ਪਰ ਹੁਣ ਕਿਉਂ ਨਹੀਂ ਕਾਰਵਾਈ ਹੋ ਰਹੀ? ਉਹਦੇ ਵਿੱਚ ਨਾਮ ਜਪਦੀਆਂ ਸੰਗਤਾਂ ਦੇ ਉੱਤੇ ਹੀ ਗੋਲੀ ਚੱਲੀ ਸੀ ਨਾ, ਨਾਮ ਜਪਦੀਆਂ ਸੰਗਤਾਂ ਦੇ ਉੱਤੇ ਹੀ ਅਥਰੂ ਗੈਸ ਦੇ ਗੋਲੇ ਚਲਾਏ ਸੀ ਨਾ। ਤੇ ਇੱਥੇ ਦੀ ਤਾਂ ਵੀਡੀਓ ਹੁਣ ਆਪਣੇ ਜਨਤਕ ਹੋਈਆਂ ਕਿੰਨੀਆਂ, ਸੰਗਤਾਂ ਨਾਮ ਜਪ ਰਹੀਆਂ, ਉਹਨਾਂ ਦੇ ਉੱਤੇ ਅਥਰੂ ਗੈਸ ਦੇ ਗੋਲੇ, ਉਹਨਾਂ ਦੇ ਉੱਤੇ ਡਾਂਗਾਂ ਸੁੱਟੀਆਂ, ਉਹਨਾਂ ਦੀਆਂ ਗੱਡੀਆਂ ਭੰਨੀਆਂ ਗਈਆਂ। ਤੇ ਹੁਣ ਕਿ ਉਹ ਜਿਹੜੇ ਹੁਣ ਉਦੋਂ ਵਾਲਾ ਫੈਸਲਾ ਆਇਆ ਏ, 4-5 ਅਫਸਰਾਂ 'ਤੇ ਗਾਜ਼ ਡਿੱਗੀ ਆ, ਤੇ ਹੁਣ ਵਾਲੇ ਅਫਸਰਾਂ 'ਤੇ ਕਿਉਂ ਨਹੀਂ ਕਾਰਵਾਈ ਹੋ ਰਹੀ ਬਈ? ਹੁਣ ਵੀ ਤਾਂ ਨਾਲ ਦੀ ਨਾਲ ਕਾਰਵਾਈ ਹੋਣੀ ਚਾਹੀਦੀ ਹੈ। ਜੇ ਅਸੀਂ ਦੂਜਿਆਂ 'ਤੇ ਕਾਰਵਾਈ ਦੀ ਮੰਗ ਕਰਦੇ ਹਾਂ ਤੇ ਕੀ ਅਸੀਂ ਵੀ ਉਸੇ ਰਸਤੇ ਤੁਰਨਾ ਹੈ? ਜੀ। ਤੇ ਇਹ ਸਰਕਾਰ ਉਹੀ ਬਾਦਲਾਂ ਦੇ ਰਾਹ 'ਤੇ ਚੱਲਣ ਵਾਲੀ ਸਰਕਾਰ ਆ, ਕਿਉਂਕਿ ਉਹੀ ਲੋਕ ਚਲਾ ਰਹੇ ਨੇ। RSS ਬਾਦਲਾਂ ਨੂੰ ਆਪਰੇਟ ਕਰਦੀ ਸੀ, RSS ਭਗਵੰਤ ਮਾਨ ਨੂੰ ਆਪਰੇਟ ਕਰ ਰਹੀ ਹੈ, ਕੇਜਰੀਵਾਲ ਨੂੰ ਆਪਰੇਟ ਕਰ ਰਹੀ ਹੈ। ਸੋ ਇਹ ਲੋਕਾਂ ਨੂੰ ਹੁਣ ਲੋਕਾਂ ਦੇ ਸਾਹਮਣੇ ਤਾਂ ਸਬੂਤ ਹੀ ਆ ਗਿਆ ਨਾ। ਜੇ ਅਸੀਂ ਰਾਜਸੀ ਲੋਕ ਕਹਿੰਦੇ ਸੀ, ਮੈਂ ਸਿਆਸੀ ਜਮਾਤ ਦਾ ਹਿੱਸਾ ਸੀ, ਜੇ ਅਸੀਂ ਕਹਿੰਦੇ ਸੀ ਕਿ RSS ਦੀ B ਟੀਮ ਆ, ਤਾਂ ਇਹ ਸੋਚਿਆ ਜਾਂਦਾ ਸੀ ਕਿ ਯਾਰ ਖੌਰੇ ਵਿਰੋਧੀ ਆ, ਤੇ ਪਰ ਅੱਜ ਤਾਂ ਸਾਬਤ ਹੀ ਹੋ ਗਿਆ। ਸੋ ਪੰਜਾਬ ਦੀ ਜਵਾਨੀ ਨੂੰ ਰਲ ਮਿਲ ਕੇ ਸਾਰੇ ਸਿਆਸੀ ਲੋਕ ਇਕੱਠੇ ਹੋਵੋ, ਰਲ ਮਿਲ ਕੇ ਬਚਾਈਏ ਜੀ। ਪੰਜਾਬ ਦੇ ਹਾਲਾਤ ਆ ਜਿਹੜੇ ਉਹ ਇਹ ਦਿਖਾਏ ਜਾ ਰਹੇ ਨੇ ਕਿ ਕਿਤੇ ਵਿਗੜ ਗਏ ਨੇ, ਜਾਂ 84 ਦਾ ਮਾਹੌਲ ਆ ਜਿਹੜਾ ਉਹ ਸਿਰਜਿਆ ਜਾ ਰਿਹਾ। ਅਜਿਹੀਆਂ ਗੱਲਾਂ ਕਿ ਜਿਹੜੀਆਂ ਸਾਹਮਣੇ ਆ ਰਹੀਆਂ ਨੇ, ਇਹਦਾ ਜਿਉਂਦਾ ਜਾਗਦਾ ਸਬੂਤ ਇਹ ਗੱਲ ਆ ਕਿ 1984 ਵਿੱਚ ਜੋ ਕੁਝ ਸਿੱਖਾਂ ਨਾਲ ਦਿੱਲੀ ਦੇ ਵਿੱਚ ਹੋਇਆ, ਸਿੱਖਾਂ ਦਾ ਵਹਿਸ਼ੀਆਂ ਤਰੀਕੇ ਨਾਲ ਕਤਲੇਆਮ ਹੋਇਆ, ਇੱਕ ਫਿਰਕੇ ਦਾ ਕਤਲੇਆਮ ਹੋਇਆ, ਇੱਕ ਧਰਮ ਨੂੰ ਟਾਰਗੇਟ ਬਣਾ ਕੇ ਕਤਲ ਕੀਤਾ ਗਿਆ। ਜੇਲ੍ਹ ਦੇ ਵਿੱਚੋਂ ਇੱਕ ਗੈਂਗਸਟਰ ਦੀ ਇੰਟਰਵਿਊ ਹੋਈ ਹੈ, ਕੋਈ ਕਿੰਤੂ ਪਰੰਤੂ ਨਹੀਂ, ਕੋਈ ਜਾਂਚ ਨਹੀਂ, ਕੋਈ ਉਸ ਪੱਤਰਕਾਰ ਨੂੰ ਨਹੀਂ ਪੁੱਛ ਰਿਹਾ। ਦੂਜੇ ਪਾਸੇ ਪੰਜਾਬ ਦੇ ਉਹ ਪੁੱਤ ਜਿਹੜੇ ਪੰਜਾਬ ਲਈ ਫਿਕਰਮੰਦ ਨੇ, ਜਾਂ ਪੰਜਾਬ ਦੀ ਸਹੀ ਤਸਵੀਰ ਸਾਹਮਣੇ ਲੈ ਕੇ ਆਉਂਦੇ ਨੇ,
ਤਾਂ ਸਰਕਾਰਾਂ ਉਹਨਾਂ ਤੇ ਕਾਰਵਾਈ ਕਰਦੀਆਂ, ਚਾਹੇ ਉਹ ਸਾਡੀਆਂ ਧੀਆਂ ਹੀ ਹੋਣ ਪੰਜਾਬ ਦੀਆਂ। ਤੁਸੀਂ ਬਈ ਇੰਟਰਵਿਊ ਦੀ ਗੱਲ ਕਰੀ, ਜੇਲ੍ਹ ਦੇ ਵਿੱਚੋਂ ਇੰਟਰਵਿਊ ਹੋ ਜਾਣਾ, ਲਾਰੈਂਸ ਬਿਸ਼ਨੋਈ ਦੇ ਵੱਲੋਂ ਇੱਕ ਵੱਡੇ ਬਿਆਨ ਦੇ ਦਿੱਤੇ ਜਾਣੀ ਕਿ ਸਲਮਾਨ ਖਾਨ ਸਾਡੇ ਨਿਸ਼ਾਨੇ 'ਤੇ, ਜੇਕਰ ਉਹ ਮਾਫੀ ਨਹੀਂ ਮੰਗਦਾ ਤਾਂ ਸਿੱਧੂ ਮੂਸੇਵਾਲੇ ਦੀ ਉਸ ਦੇ ਵੱਲੋਂ ਜ਼ਿੰਮੇਵਾਰੀ ਹੋਏਗੀ। ਇਸ ਨੂੰ ਕਿਵੇਂ ਦੇਖਦੇ ਹੋ ਕਿ ਇੱਕ ਬੰਦਾ ਕਤਲ ਕਰਨ ਦੇ ਬਾਵਜੂਦ ਵੀ ਰਾਸ਼ਟਰਵਾਦੀ ਬਣਿਆ ਬੈਠਾ ਹੈ, ਤੇ ਜਿਨ੍ਹਾਂ ਨੇ ਰਾਸ਼ਟਰ ਨੂੰ ਬਚਾਇਆ ਹੈ, ਜਿਨ੍ਹਾਂ ਨੇ ਕੁਰਬਾਨੀਆਂ ਸਭ ਤੋਂ ਵੱਧ ਦਿੱਤੀਆਂ ਇਸ ਰਾਸ਼ਟਰ ਨੂੰ ਬਚਾਉਣ ਲਈ, ਤੇ ਉਹਨਾਂ ਨੂੰ ਬੇਗਾਨਗੀ ਦਾ ਅਹਿਸਾਸ ਕਰਾਇਆ ਜਾ ਰਿਹਾ ਇਸ ਮੁਲਕ 'ਚ। ਜਿਹੜੇ ਕਹਿੰਦੇ ਸੀ ਅਸੀਂ ਪੰਜਾਬ ਦੀ ਜਵਾਨੀ ਨੂੰ ਬਾਹਰਲੇ ਮੁਲਕਾਂ 'ਚੋਂ ਵਾਪਸ ਲੈ ਕੇ ਆਵਾਂਗੇ, ਅਸੀਂ ਨਹੀਂ ਬਾਹਰ ਜਾਣ ਦੇਵਾਂਗੇ, ਉਹ ਰਾਜਨੀਤਿਕ ਲੋਕ ਪੰਜਾਬ ਦੀ ਜਵਾਨੀ ਨੂੰ ਜੇਲ੍ਹਾਂ 'ਚ ਧੱਕ ਰਹੇ। ਹੁਣ ਤੁਸੀਂ ਦਿਖਾਈ ਜਾਂਦੇ ਹੋ ਕਿ ਇੱਕ ਸਿੱਖ ਨੌਜਵਾਨ ਭਗੌੜਾ ਹੋ ਗਿਆ। ਹਾਂ, ਇੱਕ ਧਰਮ ਦਾ ਪ੍ਰਚਾਰ ਕਰਨ ਵਾਲਾ ਭਗੌੜਾ ਤੁਹਾਡੀਆਂ ਨਜ਼ਰਾਂ 'ਚ, ਜੇਲ੍ਹ 'ਚ ਬੈਠਾ ਕਤਲ ਕਰਨ ਵਾਲਾ ਉਹ ਤੁਹਾਡੀਆਂ ਨਜ਼ਰਾਂ 'ਚ ਰਾਸ਼ਟਰਵਾਦੀ। ਨੈਸ਼ਨਲ ਸਿਕਿਉਰਿਟੀ ਐਕਟ ਨੂੰ ਕਿੱਥੇ ਖਤਰਾ ਹੋਇਆ? ਨੈਸ਼ਨਲ ਸਿਕਿਉਰਿਟੀ ਐਕਟ ਲੱਗਣਾ ਚਾਹੀਦਾ ਉਸ ਪੱਤਰਕਾਰ ਦੇ ਜਿਹੜਾ ਜੇਲ੍ਹ 'ਚ ਬੈਠੇ ਗੈਂਗਸਟਰ ਦੀ ਇੰਟਰਵਿਊ ਕਰ ਰਿਹਾ। ਕੋਈ ਕਾਰਵਾਈ, ਕੋਈ ਪੁੱਛ ਪੜਤਾਲ ਹੋਈ ਆ? ਉਹਨਾਂ ਨੂੰ ਪੁੱਛਿਆ ਵੀ ਨਹੀਂ ਗਿਆ। ਤੇ ਡੀਜੀਪੀ ਪੰਜਾਬ ਸਾਹਿਬ ਨੇ ਇੱਕ ਦਿਨ ਤਸਵੀਰਾਂ ਸਾਂਝੀਆਂ ਕੀਤੀਆਂ, ਜਦੋਂ ਇਹ ਸਵਾਲ ਉੱਠਿਆ, ਮੁੱਦਾ ਉੱਠਿਆ ਕਿ ਤਾਂ ਉਹ ਤਸਵੀਰਾਂ ਆ ਗਈਆਂ, ਤੇ ਜਿਹੜੀਆਂ ਟੀ-ਸ਼ਰਟ ਨਾਲ, ਜਿਹੜੇ ਕੱਪੜਿਆਂ ਨਾਲ ਉਹ ਤਸਵੀਰਾਂ ਸੀ, ਉਹਨਾਂ ਤਸਵੀਰਾਂ ਦੇ ਵਿੱਚ ਦੂਜਾ ਐਪੀਸੋਡ ਆ ਗਿਆ ਉਹਦੀ ਇੰਟਰਵਿਊ ਦਾ। ਪੰਜਾਬ ਪੁਲਿਸ ਜਿੱਥੇ ਵੱਡੇ ਵੱਡੇ ਦਾਅਵੇ ਕਰ ਰਹੀ ਆ, ਜਿਵੇਂ ਪਿਛਲੇ ਦਿਨੀ ਆਈਜੀ ਗਿੱਲ ਸਾਹਿਬ ਦੇ ਵੱਲੋਂ ਕਿਹਾ ਗਿਆ ਕਿ ਅਸੀਂ ਪੂਰੀ ਕੋਸ਼ਿਸ਼ ਕਰ ਰਹੇ ਹਾਂ ਕਿ ਪੰਜਾਬ ਦਾ ਮਾਹੌਲ ਆ ਜਿਹੜਾ ਸ਼ਾਂਤ ਰਹੇ, ਤੇ ਭਗਵੰਤ ਮਾਨ ਦੇ ਵੱਲੋਂ ਵੀ, ਪੰਜਾਬ ਦੇ ਮੁੱਖ ਮੰਤਰੀ ਦੇ ਵੱਲੋਂ ਵੀ ਭਾਸ਼ਣ ਦਿੰਦੇ ਹੋਏ ਕਿਹਾ ਗਿਆ ਕਿ ਮੈਂ ਪੰਜਾਬੀਆਂ ਦਾ ਧੰਨਵਾਦ ਕਰਦਾ, ਹਾਲਾਂਕਿ ਉਹ ਭਾਸ਼ਣ ਹਿੰਦੀ ਦੇ ਵਿੱਚ ਸੀਗਾ। ਸ਼ਾਂਤੀ ਭੰਗ ਕਰ ਕੌਣ ਰਿਹਾ ਹੈ? ਘੁੱਗ ਵਸਦਾ ਪੰਜਾਬ ਨੂੰ ਵਸਣ ਦਿਓ। ਸ਼ਾਂਤੀ ਭੰਗ ਕਰਨ ਵਾਲਿਆਂ ਦੀਆਂ ਤੁਸੀਂ ਇੰਟਰਵਿਊ ਕਰਾ ਰਹੇ, ਜਿਨ੍ਹਾਂ ਨੇ ਜਵਾਨ ਪੁੱਤ ਮਾਰਤੇ ਸਾਡੇ, ਉਹ ਇਨਸਾਫ ਮੰਗ ਰਹੇ। 9 ਮਹੀਨੇ 11 ਮਹੀਨੇ ਹੋ ਗਏ ਆ, ਤਾਂ ਉਹਨਾਂ ਨੂੰ ਹਜੇ ਤੱਕ ਇਨਸਾਫ ਨਹੀਂ ਦਿੱਤਾ ਤੁਸੀਂ। ਤੇ ਸ਼ਰੇਆਮ ਉਹੀ ਬੰਦੇ ਜਿਨ੍ਹਾਂ ਨੇ ਜ਼ਿੰਮੇਵਾਰੀ ਲਈ ਹੈ ਕਤਲ ਦੀ, ਉਹ ਬੰਦੇ ਸ਼ਰੇਆਮ ਗਾਂ ਹੋਰ ਧਮਕੀਆਂ ਦੇ ਰਹੇ ਆ। ਸੋ ਪੰਜਾਬੀਅਤ ਨੂੰ ਪਿਆਰ ਕਰਨ ਵਾਲੇ ਸਾਰੇ ਦਰਸ਼ਕਾਂ ਦਾ ਮੈਂ ਹਰਜਿੰਦਰ ਸਿੰਘ ਢਿੱਲੋਂ ਨਿੱਗਾ ਸਵਾਗਤ ਕਰਦਾ। ਜੇਕਰ ਅਸੀਂ ਗੱਲ ਕਰੀਏ ਪੰਜਾਬ ਦੀ, ਤਾਂ ਪੰਜਾਬ ਦੇ ਹਾਲਾਤ ਪਿਛਲੇ ਦਿਨਾਂ ਤੋਂ ਮੀਡੀਆ ਦੇ ਵੱਡੇ ਅਦਾਰੇ, ਸਿਆਸੀ ਰਾਜਨੀਤਿਕ ਲੀਡਰ ਤੇ ਮੌਜੂਦਾ ਸਰਕਾਰ ਬੜਾ ਕੁਛ ਦਿਖਾਉਂਦੀ ਨਜ਼ਰ ਆ ਰਹੀ ਆ ਪੰਜਾਬ ਦੇ ਹਾਲਾਤਾਂ ਦੇ ਬਾਰੇ। ਹਰ ਇੱਕ ਪਾਸੇ ਚਰਚਾ ਇੱਕੋ ਆ ਕਿ ਅੰਮ੍ਰਿਤਪਾਲ ਸਿੰਘ ਫਰਾਰ ਆ, ਅੰਮ੍ਰਿਤਪਾਲ ਸਿੰਘ ਨਜ਼ਰ ਨਹੀਂ ਆ ਰਿਹਾ। ਪਰ ਉੱਥੇ ਹੀ ਚੱਲਦਿਆਂ ਜੇਕਰ ਅਸੀਂ ਗੱਲ ਕਰੀਏ 2015 ਦੇ ਵਿੱਚ ਸ਼੍ਰੀ ਗੁਰੂ ਗ੍ਰੰਥ ਸਾਹਿਬ ਦੀ ਹੋਈ ਬੇਅਦਬੀ ਤੇ ਕੋਟਕਪੂਰਾ ਦੇ ਵਿੱਚ ਚੱਲੀਆਂ ਗੋਲੀਆਂ ਨੂੰ ਲੈ ਕੇ ਕੱਲ ਫਰੀਦਕੋਟ ਅਦਾਲਤ ਦੇ ਮੂਹਰੇ ਇੱਕ ਵੱਡਾ ਇਕੱਠ ਨਜ਼ਰ ਆਇਆ। ਉਹ ਇਕੱਠ ਆਖਰ ਸਾਬਤ ਕੀ ਕਰਨਾ ਚਾਹੁੰਦਾ ਸੀ, ਉਸ ਨੂੰ ਲੈ ਕੇ ਵੀ ਅਸੀਂ ਵਿਚਾਰ ਚਰਚਾ ਕਰਾਂਗੇ। ਤੇ ਇਸ ਦੇ ਨਾਲ ਹੀ ਰਾਹੁਲ ਗਾਂਧੀ ਨੂੰ 2 ਸਾਲ ਦੀ ਸਜ਼ਾ ਹੋ ਜਾਂਦੀ ਆ ਤੇ 30 ਦਿਨ ਦੀ ਜ਼ਮਾਨਤ ਮਿਲ ਜਾਂਦੀ ਹੈ, ਇਸ ਤੇ ਵੀ ਵਿਚਾਰ ਚਰਚਾ ਕਰਾਂਗੇ। ਤੇ ਇਸ ਦੇ ਨਾਲ ਹੀ ਜੇਕਰ ਅਸੀਂ ਗੱਲ ਕਰੀਏ ਤਾਂ ਸੁਖਪਾਲ ਸਿੰਘ ਖਹਿਰਾ ਦੀ ਵੀ ਜਿਹੜੀ ਕਿ ਸ਼ਿਕਾਇਤ ਕਰ ਦਿੱਤੀ ਜਾਂਦੀ ਹੈ। ਤਾਂ ਸਾਡੇ ਨਾਲ ਇਹਨਾਂ ਤਮਾਮ ਮੁੱਦਿਆਂ ਤੇ ਗੱਲ ਕਰਨ ਦੇ ਲਈ ਬਾਈ ਕਮਲਜੀਤ ਸਿੰਘ ਬਰਾੜ ਮੌਜੂਦ ਨੇ, ਤਾਂ ਅਸੀਂ ਇਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ। ਬਾਈ ਬਹੁਤ ਬਹੁਤ ਸਵਾਗਤ ਆ। ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਈ ਜਿਵੇਂ ਚਰਚਾ ਆਪਾਂ ਸ਼ੁਰੂ ਕਿੱਥੋਂ ਕਰੀਏ, ਇਹੀ ਨਹੀਂ ਪਤਾ ਲੱਗ ਰਿਹਾ ਕਿ ਪੰਜਾਬ ਦੇ ਹਾਲਾਤ ਆ ਜਿਹੜੇ ਉਹ ਇਹ ਦਿਖਾਏ ਜਾ ਰਹੇ ਨੇ ਕਿ ਕਿਤੇ ਵਿਗੜ ਗਏ ਨੇ, ਜਾਂ 84 ਦਾ ਮਾਹੌਲ ਆ ਜਿਹੜਾ ਉਹ ਸਿਰਜਿਆ ਜਾ ਰਿਹਾ। ਅਜਿਹੀਆਂ ਗੱਲਾਂ ਕਿ ਜਿਹੜੀਆਂ ਸਾਹਮਣੇ ਆ ਰਹੀਆਂ ਨੇ। ਰਾਜਨੀਤਿਕ ਗੰਧਲੇਪਣ ਦੀ ਨਿਸ਼ਾਨੀ ਆ। ਗੰਦੀ ਮਾਨਸਿਕਤਾ ਵਾਲੇ ਲੋਕ ਸਾਡੀ ਮੁਲਕ ਦੀ ਸੱਤਾ ਤੇ, ਸਾਡੇ ਸੂਬੇ ਦੀ ਸੱਤਾ ਤੇ ਕਾਬਜ ਨੇ ਜੀ, ਤੇ ਉਹ ਸਾਡੀ ਭਾਈਚਾਰਕ ਸਾਂਝ ਤੋੜ ਰਹੇ ਆ। ਦਿਖਾਇਆ ਇਹ ਜਾ ਰਿਹਾ ਕਿ ਖੌਰੇ ਕੁਛ ਵਿਅਕਤੀ ਤੋੜ ਰਹੇ ਆ। ਭਾਈਚਾਰਕ ਸਾਂਝ ਸਾਡੀ ਟੁੱਟਣੀ ਨਹੀਂ, ਕਦੇ ਨਾ ਟੁੱਟੀ ਆ। ਕਿਉਂਕਿ ਇਹਦਾ ਜਿਉਂਦਾ ਜਾਗਦਾ ਸਬੂਤ ਇਹ ਗੱਲ ਆ ਕਿ 1984 ਵਿੱਚ ਜੋ ਕੁਛ ਸਿੱਖਾਂ ਨਾਲ ਦਿੱਲੀ ਦੇ ਵਿੱਚ ਹੋਇਆ, ਸਿੱਖਾਂ ਦਾ ਵਹਿਸ਼ੀਆਂ ਤਰੀਕੇ ਨਾਲ ਕਤਲੇਆਮ ਹੋਇਆ, ਇੱਕ ਫਿਰਕੇ ਦਾ ਕਤਲੇਆਮ ਹੋਇਆ, ਇੱਕ ਧਰਮ ਨੂੰ ਟਾਰਗੇਟ ਬਣਾ ਕੇ ਕਤਲ ਕੀਤਾ ਗਿਆ ਜੀ। ਉਹਦੇ ਬਾਵਜੂਦ ਵੀ ਪੰਜਾਬ ਦੇ ਵਿੱਚ, ਮੈਂ ਵੀ ਇੱਕ ਪਿੰਡ 'ਚ ਰਹਿਣਾ ਹੈ, ਮੇਰੇ ਪਿੰਡ ਦੇ ਵਿੱਚ 25-30 ਪਰਿਵਾਰ ਸਾਡੇ ਹਿੰਦੂ ਭਰਾ ਰਹਿੰਦੇ ਆ। ਕਿਸੇ ਪਿੰਡ ਦੇ ਵਿੱਚ ਜਾਂ ਕਿਸੇ ਪੰਜਾਬ ਦੇ ਕਿਸੇ ਕੋਨੇ ਦੇ ਵਿੱਚ ਵੀ ਕਿਸੇ ਹਿੰਦੂ ਭਰਾ ਨੂੰ ਖਤਰਾ ਮਹਿਸੂਸ ਨਹੀਂ ਹੋਇਆ ਜੀ, ਕਿਉਂਕਿ ਸਾਨੂੰ ਸਾਡੇ ਗੁਰੂ ਨੇ, ਅਸੀਂ ਰੋਜ਼ ਅਰਦਾਸ ਕਰਦੇ ਹਾਂ, ਸਰਬੱਤ ਦੇ ਭਲੇ ਦਾ ਸੰਕਲਪ ਦਿੱਤਾ ਹੋਇਆ। ਉਹ ਰਾਜਨੀਤਿਕ ਗੰਧਲੇਪਣ ਦੀ ਨਿਸ਼ਾਨੀ ਆ ਕਿ ਅੱਜ ਮੇਰੇ ਖਿਆਲ 'ਚ 10 ਦਿਨ ਹੋ ਗਏ ਆ, ਜੇਲ੍ਹ ਦੇ ਵਿੱਚੋਂ ਇੱਕ ਗੈਂਗਸਟਰ ਦੀ ਇੰਟਰਵਿਊ ਹੋਈ ਆ ਜੀ। ਕੋਈ ਕਿੰਤੂ ਪਰੰਤੂ ਨਹੀਂ, ਕੋਈ ਜਾਂਚ ਨਹੀਂ, ਕੋਈ ਉਸ ਪੱਤਰਕਾਰ ਨੂੰ ਨਹੀਂ ਪੁੱਛ ਰਿਹਾ। ਦੂਜੇ ਪਾਸੇ ਪੰਜਾਬ ਦੇ ਉਹ ਪੁੱਤ ਜਿਹੜੇ ਪੰਜਾਬ ਲਈ ਫਿਕਰਮੰਦ ਨੇ ਜਾਂ ਪੰਜਾਬ ਦੀ ਸਹੀ ਤਸਵੀਰ ਸਾਹਮਣੇ ਲੈ ਕੇ ਆਉਂਦੇ ਨੇ, ਤਾਂ ਸਰਕਾਰਾਂ ਉਹਨਾਂ 'ਤੇ ਕਾਰਵਾਈ ਕਰਦੀਆਂ, ਚਾਹੇ ਉਹ ਸਾਡੀਆਂ ਧੀਆਂ ਹੀ ਹੋਣ ਪੰਜਾਬ ਦੀਆਂ, ਤੇ ਚਾਹੇ ਸਾਡੇ ਪੰਜਾਬ ਦੇ ਪੁੱਤ ਹੋਣ। ਉਹਨਾਂ ਨੂੰ ਡਰਾਇਆ ਧਮਕਾਇਆ ਜਾ ਰਿਹਾ, ਉਹਨਾਂ ਦੇ ਪੇਜ ਬੰਦ ਕੀਤੇ ਜਾ ਰਹੇ ਆ ਜਿਹੜੇ ਗੈਰਤਮੰਦ ਨੇ, ਤੇ ਜਿਹੜੇ ਬੇਗੈਰਤ ਨੇ
ਉਹ ਸ਼ਰੇਆਮ ਉਹਨਾਂ ਦੇ ਕੰਟੈਂਟ ਚੱਲ ਰਹੇ ਆ। ਉਹ ਸਾਡੇ ਉਹਨਾਂ ਨੌਜਵਾਨਾਂ ਦੀ ਕਿਰਦਾਰਕੁਸ਼ੀ ਕਰਨ ਲੱਗੇ ਹੋਏ, ਸਾਡੇ ਹੀ ਪੰਜਾਬ ਦੇ ਪੁੱਤ ਹੋ ਕੇ, ਕਿਉਂਕਿ ਸ਼ੁਰੂ ਤੋਂ ਹੁੰਦਾ ਹੀ ਆਇਆ ਹੈ। ਤੁਸੀਂ ਬਈ ਇੰਟਰਵਿਊ ਦੀ ਗੱਲ ਕਰੀ, ਜੇਲ੍ਹ ਦੇ ਵਿੱਚੋਂ ਇੰਟਰਵਿਊ ਹੋ ਜਾਣਾ, ਲਾਰੈਂਸ ਬਿਸ਼ਨੋਈ ਦੇ ਵੱਲੋਂ ਇੱਕ ਵੱਡੇ ਬਿਆਨ ਦੇ ਦਿੱਤੇ ਜਾਣੇ ਕਿ ਸਲਮਾਨ ਖਾਨ ਸਾਡੇ ਨਿਸ਼ਾਨੇ 'ਤੇ, ਜੇਕਰ ਉਹ ਮਾਫੀ ਨਹੀਂ ਮੰਗਦਾ ਤਾਂ ਸਿੱਧੂ ਮੂਸੇਵਾਲੇ ਦੀ ਵੀ ਉਸ ਦੇ ਵੱਲੋਂ ਜ਼ਿੰਮੇਵਾਰੀ ਲਈ ਗਈ ਆ। ਇਸ ਨੂੰ ਕਿਵੇਂ ਦੇਖਦੇ ਹੋ? ਹੁਣ ਸਮਝਣ ਵਾਲੀ ਗੱਲ ਤਾਂ ਇਹੀ ਹੈ ਨਾ ਕਿ ਇੱਕ ਬੰਦਾ ਕਤਲ ਕਰਨ ਦੇ ਬਾਵਜੂਦ ਵੀ ਰਾਸ਼ਟਰਵਾਦੀ ਬਣਿਆ ਬੈਠਾ ਹੈ। ਉਹ ਕਹਿ ਰਿਹਾ ਕਿ ਮੈਂ ਰਾਸ਼ਟਰਵਾਦੀ, ਰਾਸ਼ਟਰ ਦਾ ਪ੍ਰੇਮੀ ਆ ਅਤੇ ਮੈਂ ਰਾਸ਼ਟਰਵਾਦੀ ਹਾਂ ਸੱਚਾ, ਅਤੇ ਜਿਨ੍ਹਾਂ ਨੇ ਰਾਸ਼ਟਰ ਨੂੰ ਬਚਾਇਆ ਹੈ, ਜਿਨ੍ਹਾਂ ਨੇ ਕੁਰਬਾਨੀਆਂ ਸਭ ਤੋਂ ਵੱਧ ਦਿੱਤੀਆਂ ਇਸ ਰਾਸ਼ਟਰ ਨੂੰ ਬਚਾਉਣ ਲਈ, ਅਤੇ ਉਹਨਾਂ ਨੂੰ ਬੇਗਾਨਗੀ ਦਾ ਅਹਿਸਾਸ ਕਰਾਇਆ ਜਾ ਰਿਹਾ ਇਸ ਮੁਲਕ 'ਚ। ਸੋ ਮੁਲਕ ਨੂੰ ਆਜ਼ਾਦ ਕਰਵਾਉਣ ਵਾਲੇ ਲੋਕਾਂ ਨੂੰ ਗੁਲਾਮੀ ਦਾ ਅਹਿਸਾਸ ਕਰਾਇਆ ਜਾ ਰਿਹਾ। ਇਹ ਸਮਝਣ ਵਾਲੀ ਗੱਲ ਹੈ, ਨਹੀਂ ਸੀ ਹੋਣਾ ਚਾਹੀਦਾ। ਪਹਿਲਾਂ ਵੀ ਕਈ ਮੁੱਖ ਮੰਤਰੀ ਆਏ ਆ, ਬਣੇ ਆ ਇਸ ਤਰ੍ਹਾਂ, ਅਤੇ ਭਗਵੰਤ ਮਾਨ ਵੀ ਉਸੇ ਰਸਤੇ 'ਤੇ ਤੁਰ ਪਿਆ। ਦੁੱਖ ਉਦੋਂ ਹੁੰਦਾ ਹੈ ਦਰਖਤ ਵੱਢੇ ਜਾਣ ਨੂੰ, ਦਰਖਤ ਨੂੰ ਦੁੱਖ ਨਹੀਂ ਹੁੰਦਾ ਕਿ ਵੱਢਿਆ ਤਾਂ ਜਾਣਾ ਹੀ ਆ, ਪਰ ਦੁੱਖ ਉਦੋਂ ਹੁੰਦਾ ਹੈ ਜਦੋਂ ਉਹ ਕੁਹਾੜੇ ਦੇ ਵਿੱਚ ਦਸਤਾ ਆਪਦੀ ਲੱਕੜ ਦਾ ਬਣਿਆ ਹੋਇਆ ਦੇਖਦਾ ਨਾ, ਤਾਂ ਤਕਲੀਫ ਉਦੋਂ ਹੁੰਦੀ ਹੈ। ਤਕਲੀਫ ਦੇ ਆ ਜਿਹੜੇ ਕਹਿੰਦੇ ਸੀ ਅਸੀਂ ਪੰਜਾਬ ਦੀ ਜਵਾਨੀ ਨੂੰ ਬਾਹਰਲੇ ਮੁਲਕਾਂ 'ਚੋਂ ਵਾਪਸ ਲੈ ਕੇ ਆਵਾਂਗੇ, ਅਸੀਂ ਨਹੀਂ ਬਾਹਰ ਜਾਣ ਦੇਵਾਂਗੇ, ਉਹ ਰਾਜਨੀਤਿਕ ਲੋਕ ਪੰਜਾਬ ਦੀ ਜਵਾਨੀ ਨੂੰ ਜੇਲ੍ਹਾਂ 'ਚ ਧੱਕ ਰਹੇ ਆ। ਕੀ ਸਬਕ ਸਿਖਾਉਣ ਦੀ ਕੋਸ਼ਿਸ਼ ਕਰ ਰਹੇ ਹੋ ਸਾਨੂੰ? ਕੀ ਕਹਿਣਾ ਚਾਹੁੰਦੇ ਹੋ ਤੁਸੀਂ ਕਿ ਅਸੀਂ ਆਵਾਜ਼ ਨਹੀਂ ਬੁਲੰਦ ਕਰ ਸਕਦੇ, ਸੱਚ ਨਹੀਂ ਬੋਲ ਸਕਦੇ? ਕੀ ਗੁਨਾਹ ਹੈ ਸਾਡੇ ਨੌਜਵਾਨਾਂ ਦਾ? ਕਿਸੇ ਨੂੰ ਅੰਮ੍ਰਿਤ ਛਕਾ ਦੇਣਾ ਇਹ ਗੁਨਾਹ ਹੈ? ਇਸ ਗੁਨਾਹ ਦੀ ਸਜ਼ਾ ਦਿੱਤੀ ਜਾ ਰਹੀ ਹੈ। ਜਿਹੜੀ ਕਾਰਵਾਈ ਕਰਨੀ ਬਣਦੀ ਆ, ਜਿਹੜੇ ਪਰਚੇ ਹੋਏ ਆ, 307 ਹੋਈ ਹੈ, ਚਲੋ 307 ਲੱਗੀ ਹੈ। ਵੈਸੇ ਤਾਂ 307 ਦਾ ਮਤਲਬ ਇਰਾਦਾ ਕਤਲ ਹੁੰਦਾ ਹੈ। ਕਿਹਦੇ ਕਤਲ ਕਰਨ ਦਾ ਇਰਾਦਾ ਸੀਗਾ ਇਹਨਾਂ ਦਾ? ਕਿਸੇ ਨੂੰ ਕਤਲ ਕੀਤਾ ਗਿਆ, ਕਿਸੇ ਨੂੰ ਧਮਕੀ ਦਿੱਤੀ ਗਈ, ਕਿਸੇ ਨੂੰ ਡਰਾਇਆ ਗਿਆ। ਜੇ ਤੁਸੀਂ ਕਿਸੇ ਹੱਕ ਮੰਗਦੇ ਨੂੰ ਵੀ ਇੱਕ ਅਪਰਾਧੀ ਬਣਾ ਕੇ ਪੇਸ਼ ਕਰਦੇ ਹੋ, ਕਿਰਦਾਰਕੁਸ਼ੀ, ਸਿੱਖਾਂ ਦੀ ਕਿਰਦਾਰਕੁਸ਼ੀ ਨਹੀਂ ਕਰ ਸਕਦੇ ਤੁਸੀਂ, ਜਿੰਨੀਆਂ ਮਰਜ਼ੀ ਕੋਸ਼ਿਸ਼ਾਂ ਕਰ ਲਓ। ਬਾਬਾ ਬੰਦਾ ਸਿੰਘ ਬਹਾਦਰ ਦੇ ਪੁੱਤਰਾਂ ਸੀ, ਬਾਬਾ ਦੀਪ ਸਿੰਘ ਦੇ ਪੁੱਤਰਾਂ ਸੀ, ਜਰਨੈਲ ਹਰੀ ਸਿੰਘ ਨਲੂਏ ਦੇ ਵਾਰਸਾਂ ਸੀ। ਸਾਡੀ ਕਿਰਦਾਰਕੁਸ਼ੀ ਕਿਵੇਂ ਕਰ ਲਓਗੇ? ਸਾਡੇ ਤਾਂ ਪੁਰਖਿਆਂ ਦਾ ਕਿਰਦਾਰ ਹੀ ਬਹੁਤ ਉੱਚਾ ਅਤੇ ਸੁੱਚਾ ਹੈ। ਹੁਣ ਤੁਸੀਂ ਦਿਖਾਈ ਜਾਂਦੇ ਹੋ ਕਿ ਇੱਕ ਸਿੱਖ ਨੌਜਵਾਨ ਭਗੌੜਾ ਹੋ ਗਿਆ। ਹਾਂ, ਇੱਕ ਧਰਮ ਦਾ ਪ੍ਰਚਾਰ ਕਰਨ ਵਾਲਾ ਭਗੌੜਾ ਤੁਹਾਡੀਆਂ ਨਜ਼ਰਾਂ 'ਚ, ਜੇਲ੍ਹ 'ਚ ਬੈਠਾ ਕਤਲ ਕਰਨ ਵਾਲਾ ਉਹ ਤੁਹਾਡੀਆਂ ਨਜ਼ਰਾਂ 'ਚ ਰਾਸ਼ਟਰਵਾਦੀ ਆ। ਦੋਹਰੇ ਮਾਪਦੰਡ ਕਾਹਤੋਂ ਆ? ਸਾਰਿਆਂ ਲਈ ਕਾਨੂੰਨ ਸਾਰਿਆਂ ਲਈ ਬਰਾਬਰ ਹੋਣਾ ਚਾਹੀਦਾ। ਅਸੀਂ ਤਾਂ ਬੰਦੀ ਸਿੰਘਾਂ ਦੀ ਰਿਹਾਈ ਲਈ ਲੜ ਰਹੇ ਹਾਂ, ਤੁਸੀਂ ਸਾਡੇ ਹੋਰ ਹੀ ਨੌਜਵਾਨ ਬੰਦੀ ਬਣਾ ਲਏ। ਇਹਦਾ ਮਤਲਬ ਸਾਡੀ ਕੌਮ ਨੂੰ ਇਸੇ ਕੰਮ ਲਈ ਬਿਠਾਇਆ ਹੋਇਆ। ਜੇ ਸਾਡੀ ਕੌਮ ਦੇ ਹਿੱਸੇ ਕੀ ਆਇਆ ਹੈ? ਲੰਗਰ ਲਾਉਣਾ, ਕੁਰਬਾਨੀਆਂ ਦੇਣੀਆਂ, ਮੁਲਕ ਲਈ ਲੜਨਾ। ਕੀ ਸਾਰਾ ਕੁਝ ਅਸੀਂ ਉਹ ਕਰਨਾ ਇਹ? ਫਿਰ ਜੇ ਅਸੀਂ ਮੁਲਕ ਲਈ ਲੜਦੇ ਹਾਂ ਅਤੇ ਆਪਦੇ ਵੱਖਰੇ ਮੁਲਕ ਦੀ ਮੰਗ ਕਰਨ ਵਾਲਿਆਂ ਨੂੰ ਤੁਸੀਂ ਜੇਲ੍ਹਾਂ 'ਚ ਸਿੱਟੀ ਜਾਂਦੇ ਹੋ। ਕੀ NSA ਦਾ ਮਤਲਬ ਬਣਿਆ? ਨੈਸ਼ਨਲ ਸਿਕਿਉਰਿਟੀ ਐਕਟ ਨੂੰ ਕਿੱਥੇ ਖਤਰਾ ਹੋਇਆ? ਨੈਸ਼ਨਲ ਸਿਕਿਉਰਿਟੀ ਐਕਟ ਲੱਗਣਾ ਚਾਹੀਦਾ ਉਸ ਪੱਤਰਕਾਰ 'ਤੇ ਜਿਹੜਾ ਜੇਲ੍ਹ 'ਚ ਬੈਠੇ ਗੈਂਗਸਟਰ ਦੀ ਇੰਟਰਵਿਊ ਕਰ ਰਿਹਾ। ਕੋਈ ਕਾਰਵਾਈ, ਕੋਈ ਪੁੱਛ ਪੜਤਾਲ ਹੋਈ ਆ? ਉਹਨਾਂ ਨੂੰ ਪੁੱਛਿਆ ਵੀ ਨਹੀਂ ਗਿਆ। ਅਤੇ ਉਸ ਗੈਂਗਸਟਰ 'ਤੇ ਹੋਣਾ ਚਾਹੀਦਾ ਵੀ ਕਾਕਾ ਤੇਰੇ ਕੋਲ ਫੋਨ ਕਿੱਥੋਂ ਆਇਆ, ਤੇਰੇ ਫੋਨ ਦਾ ਇੰਟਰਨੈਟ ਕਿਵੇਂ ਚੱਲ ਰਿਹਾ, ਐਸੀ ਕੁਆਲਿਟੀ ਕਿਵੇਂ ਹੈ ਤੇਰੇ ਫੋਨ ਦੇ ਨੈੱਟ ਦੀ, ਇੰਨੀ ਵਧੀਆ ਹਾਈ ਕੁਆਲਿਟੀ ਕਿਵੇਂ ਹੈ ਜਿਹੜੀ ਤੇਰੀ ਤਸਵੀਰ ਸਾਫ਼ ਆ ਰਹੀ ਹੈ। ਅਤੇ DGP ਪੰਜਾਬ ਸਾਹਿਬ ਨੇ ਇੱਕ ਦਿਨ ਤਸਵੀਰਾਂ ਸਾਂਝੀਆਂ ਕੀਤੀਆਂ ਜਦੋਂ ਇਹ ਸਵਾਲ ਉੱਠਿਆ, ਮੁੱਦਾ ਉੱਠਿਆ ਕਿ ਤੁਸੀਂ ਸਾਡੇ 'ਤੇ ਇਲਜ਼ਾਮ ਲਾ ਰਹੇ ਹੋ ਪੰਜਾਬ ਵਾਲਿਆਂ 'ਤੇ, ਇਹ ਤਾਂ ਰਾਜਸਥਾਨ ਦੀ ਇੰਟਰਵਿਊ ਆ, ਤਾਂ ਉਹ ਤਸਵੀਰਾਂ ਆ ਗਈਆਂ। ਅਤੇ ਜਿਹੜੀਆਂ ਟੀ-ਸ਼ਰਟ ਨਾਲ, ਜਿਹੜੇ ਕੱਪੜਿਆਂ ਨਾਲ ਉਹ ਤਸਵੀਰਾਂ ਸੀ, ਉਹਨਾਂ ਤਸਵੀਰਾਂ ਦੇ ਵਿੱਚ ਦੂਜਾ ਐਪੀਸੋਡ ਆ ਗਿਆ ਉਹਦੀ ਇੰਟਰਵਿਊ ਦਾ। ਫਿਰ ਜਵਾਬ ਨਹੀਂ। ਇਹਦਾ ਕੀ ਮੰਨਦੇ ਹੋ? ਪੰਜਾਬ ਪੁਲਿਸ ਜਿੱਥੇ ਵੱਡੇ ਵੱਡੇ ਦਾਅਵੇ ਕਰ ਰਹੀ ਆ, ਜਿਵੇਂ ਪਿਛਲੇ ਦਿਨ IG ਗਿੱਲ ਸਾਹਿਬ ਦੇ ਵੱਲੋਂ ਕਿਹਾ ਗਿਆ ਕਿ ਅਸੀਂ ਪੂਰੀ ਕੋਸ਼ਿਸ਼ ਕਰ ਰਹੇ ਹਾਂ ਕਿ ਪੰਜਾਬ ਦਾ ਮਾਹੌਲ ਆ ਜਿਹੜਾ ਸ਼ਾਂਤ ਰਹੇ, ਅਤੇ ਭਗਵੰਤ ਮਾਨ ਦੇ ਵੱਲੋਂ ਵੀ, ਪੰਜਾਬ ਦੇ ਮੁੱਖ ਮੰਤਰੀ ਦੇ ਵੱਲੋਂ ਵੀ ਭਾਸ਼ਣ ਦਿੰਦੇ ਹੋਏ ਕਿਹਾ ਗਿਆ ਕਿ ਮੈਂ ਪੰਜਾਬੀਆਂ ਦਾ ਧੰਨਵਾਦ ਕਰਦਾ, ਹਾਲਾਂਕਿ ਉਹ ਭਾਸ਼ਣ ਹਿੰਦੀ ਦੇ ਵਿੱਚ ਸੀਗਾ। ਦੇਖੋ, ਭਗਵੰਤ ਮਾਨ ਕਹਿ ਰਿਹਾ ਕਿ ਅਸੀਂ ਸ਼ਾਂਤੀ ਨਹੀਂ ਭੰਗ ਹੋਣ ਦਿਆਂਗੇ। ਸ਼ਾਂਤੀ ਭੰਗ ਕਰ ਕੌਣ ਰਿਹਾ ਹੈ? ਘੁੱਗ ਵਸਦਾ ਪੰਜਾਬ ਉਹਨੂੰ ਵਸਣ ਦਿਓ। ਸ਼ਾਂਤੀ ਭੰਗ ਕਰਨ ਵਾਲਿਆਂ ਦੀਆਂ ਤੁਸੀਂ ਇੰਟਰਵਿਊ ਕਰਾ ਰਹੇ, ਜਿਨ੍ਹਾਂ ਨੇ ਜਵਾਨ ਪੁੱਤ ਮਾਰਤੇ ਸਾਡੇ, ਜਿਨ੍ਹਾਂ ਨੇ 6-6 ਫੁੱਟੇ ਗੱਭਰੂ, ਜਿਨ੍ਹਾਂ ਨੇ ਲਾਸ਼ ਬਣਾਤੇ, ਉਹਨਾਂ ਦੇ ਮਾਪੇ ਜਿਉਂਦੇ ਲਾਸ਼ ਬਣੇ ਬੈਠੇ ਆ। ਉਹ ਇਨਸਾਫ ਮੰਗ ਰਹੇ ਆ, 9 ਮਹੀਨੇ 11 ਮਹੀਨੇ ਹੋ ਗਏ ਆ, ਤਾਂ ਉਹਨਾਂ ਨੂੰ ਹਜੇ ਤੱਕ ਇਨਸਾਫ ਨਹੀਂ ਦਿੱਤਾ ਤੁਸੀਂ। ਅਤੇ ਸ਼ਰੇਆਮ ਉਹੀ ਬੰਦੇ ਜਿਨ੍ਹਾਂ ਨੇ ਜ਼ਿੰਮੇਵਾਰੀ ਲਈ ਹੈ ਕਤਲ ਦੀ, ਉਹ ਬੰਦੇ ਸ਼ਰੇਆਮ ਫਿਰ ਗਾਂਹ ਹੋਰ ਧਮਕੀਆਂ ਦੇ ਰਹੇ ਆ ਕਿ ਅਸੀਂ ਫਲਾਣੇ ਨੂੰ ਵੀ ਕਤਲ ਕਰਾਂਗੇ। ਸ਼ਾਂਤੀ ਭੰਗ ਇਹ ਲੋਕ ਕਰ ਰਹੇ ਆ ਜਾਂ ਸ਼ਾਂਤੀ ਭੰਗ ਅੰਮ੍ਰਿਤ ਛਕਾਉਣ ਨਾਲ ਹੁੰਦੀ ਹੈ? ਇੱਕ ਮੈਂ ਇੱਕ ਇੰਟਰਵਿਊ ਦੇਖੀ ਸੀ, ਇੱਕ ਨੌਜਵਾਨ, ਉਹ ਵਿਚਾਰਾ ਭੋਲਾ ਜਿਹਾ ਨੌਜਵਾਨ ਜਿਹਨੂੰ ਪ੍ਰਧਾਨ ਮੰਤਰੀ ਕਹਿੰਦੇ ਆ, ਹਾਸਾ ਮਜ਼ਾਕ ਕਰਕੇ ਵਿਚਾਰਾ ਲੋਕਾਂ ਦਾ ਮਨੋਰੰਜਨ ਕਰਕੇ ਉਹ ਆਪਦਾ ਰੋਜੀ ਰੋਟੀ ਚਲਾ ਰਿਹਾ ਸੀ। ਉਹਦੀ ਮਾਤਾ ਦੀ ਇੱਕ ਇੰਟਰਵਿਊ ਗੌਰ ਮੰਗਦੀ ਆ, ਧਿਆਨ ਮੰਗਦੀ ਆ ਕਿ ਉਹਦੀ ਮਾਂ ਦੀ ਇੱਕ ਇੰਟਰਵਿਊ ਆ ਰਹੀ ਆ। ਉਹ ਮਾਂ ਕਹਿ ਰਹੀ ਆ ਕਿ ਮੇਰੇ 2 ਪੁੱਤ ਨੇ, ਦੂਜਾ ਪੁੱਤ ਮੇਰਾ ਨਸ਼ੇ 'ਚ ਗਲਤਾਨ ਰਹਿੰਦਾ, ਬਹੁਤ ਨਸ਼ਾ ਕਰਦਾ ਹੈ, ਫੁੱਲ ਰੱਜ ਕੇ ਨਸ਼ਾ ਕਰਦਾ। ਉਹਦੀ ਮਾਂ ਦੀ ਵਰਡਿੰਗ ਹੈ ਇਹ ਕਿ ਉਹ ਇਹਦੇ ਪ੍ਰਧਾਨ ਮੰਤਰੀ ਦਾ ਘਰ ਵੀ ਭੰਨ ਤੋੜ ਵੀ ਕਰ ਗਿਆ, ਉਹਦੀ ਵੀਡੀਓ ਵੀ ਆਈ ਸੀ, ਕੁੱਟਮਾਰ ਵੀ ਕਰਦਾ, ਅੱਜ ਵੀ ਇਹਦੇ ਨਾਲ ਲੜਦਾ ਝਗੜਦਾ ਹੈ। ਉਹਦੇ ਘਰੇ ਅੱਜ ਤੱਕ ਪੁਲਿਸ ਨਹੀਂ ਆਈ,
ਪੁਲਿਸ ਨਹੀਂ ਆਉਂਦੀ ਉਹਦੇ, ਕਿਉਂਕਿ ਉਹ ਨਸ਼ਾ ਕਰਦਾ, ਹੋ ਸਕਦਾ ਵੇਚਦਾ ਵੀ ਹੋਵੇ। ਪਰ ਜਿਹੜਾ ਉਹਦਾ ਭਰਾ ਹੈ, ਜਿਸ ਦਿਨ ਦਾ ਉਹ ਕਹਿੰਦੀ ਮੇਰੇ ਪੁੱਤ ਨੇ ਅੰਮ੍ਰਿਤ ਛਕ ਲਿਆ, ਉਹਨੇ ਆਪਦੀ ਪਤਨੀ ਨੂੰ ਅੰਮ੍ਰਿਤ ਛਕਾਤਾ, ਉਹਨੇ ਆਪਦੇ ਬੱਚਿਆਂ ਨੂੰ ਅੰਮ੍ਰਿਤ ਛਕਾਤਾ, ਉਸ ਦਿਨ ਤੋਂ ਬਾਅਦ ਪੁਲਿਸ ਦੇ ਗੇੜੇ ਨਿਰੰਤਰ ਸਾਡੇ ਘਰੇ ਜਾਰੀ ਆ। ਕਿੱਧਰ ਨੂੰ ਜਾਂਦੀ ਗੱਲ ਇਹ? ਫਿਰ ਸਰਕਾਰ ਕਿਹਦੀ ਆ ਪੰਜਾਬ 'ਚ? RSS ਦੀ ਸਰਕਾਰ ਕੰਮ ਕਰ ਰਹੀ ਹੈ ਪੰਜਾਬ 'ਚ। ਇਹਦਾ ਮਤਲਬ ਤਾਂ ਇਹੀ ਸਮਝੀਏ ਅਸੀਂ। ਸੋ ਸਿੱਖ ਕਦੇ ਵੀ ਸ਼ਾਂਤੀ ਭੰਗ ਹੋਣ ਦਾ ਸੁਨੇਹਾ ਨਹੀਂ ਦਿੰਦਾ, ਕਿਉਂਕਿ ਸਾਡੇ ਗੁਰੂ ਨੇ ਸਾਨੂੰ ਸਰਬੱਤ ਦੇ ਭਲੇ 'ਤੇ ਚੱਲਣ ਦਾ ਉਦੇਸ਼ ਦਿੱਤਾ। ਅਸੀਂ ਮਨੁੱਖੀ ਅਧਿਕਾਰਾਂ ਦੇ, ਸਿੱਖ ਸਭ ਤੋਂ ਵੱਧ ਹਾਮੀ ਆ ਮਨੁੱਖੀ ਅਧਿਕਾਰਾਂ ਦੇ, ਕਿਉਂਕਿ ਸਿੱਖਾਂ ਨੇ ਜ਼ੁਲਮ ਦੇ ਸਤਾਏ ਹੋਏ, ਡਰੇ ਹੋਏ, ਸਹਿਮੇ ਹੋਏ ਲੋਕਾਂ ਦੀ ਖਾਤਰ ਸਾਡੇ ਗੁਰੂ ਨੇ ਆਪਦੇ ਸੀਸ ਦਾ ਬਲੀਦਾਨ ਦਿੱਤਾ ਹੈ ਜੀ। ਤੇ ਸਾਡੇ ਗੁਰੂ ਸਾਹਿਬ ਨੇ ਆਪਦੇ 4 ਪੁੱਤ ਵਾਰ ਕੇ ਸਾਡੇ ਤੋਂ, ਕੌਮ ਦੇ ਉੱਤੋਂ, ਦੇਸ਼ ਦੇ ਉੱਤੋਂ 4 ਪੁੱਤ ਵਾਰ ਕੇ ਵੀ ਸਾਨੂੰ ਅਰਦਾਸ ਵਿੱਚ ਵਿਸਾਹ ਦਾਨ ਦਾ, ਭਰੋਸਾ ਦਾਨ ਦਾ, ਧੋਖੇ ਖਾ ਕੇ ਛਲ ਫਰੇਬ ਕੀਤਾ ਸਾਡੇ ਗੁਰੂ ਸਾਹਿਬਾਨਾਂ ਨਾਲ ਵੀ, ਜਿਹਨਾਂ ਲੋਕਾਂ ਨੇ, ਪਹਾੜੀ ਰਾਜਿਆਂ ਨੇ, ਡੋਗਰਿਆਂ ਨੇ। ਤਾਂ ਅਸੀਂ ਉਹਦੇ ਬਾਵਜੂਦ ਵੀ ਵਿਸਾਹ ਦਾਨ ਦਾ, ਭਰੋਸਾ ਦਾਨ ਦੀ ਰੋਜ਼ ਅਰਦਾਸ ਕਰਦੇ ਹਾਂ। ਤੇ ਸਾਨੂੰ ਕੀ ਸਿਖਾਉਣ ਦੀ, ਸਮਝਾਉਣ ਦੀ ਕੋਸ਼ਿਸ਼ ਕਰ ਰਹੀ ਹੈ ਸਰਕਾਰ। ਅਜਿਹਾ ਕਿਉਂ ਹੋਇਆ? NSA ਜੋ ਆਪਾਂ ਵਰਗੇ ਕਾਨੂੰਨ ਲਾਗੂ ਹੋ ਗਏ, ਜੇਕਰ ਖਹਿਰਾ ਸਾਹਿਬ ਨੇ ਆਵਾਜ਼ ਚੁੱਕੀ ਤਾਂ ਉਹਦੀ ਹਾਈ ਕਮਿਸ਼ਨ ਦੇ ਵਿੱਚ ਸ਼ਿਕਾਇਤ ਹੋ ਗਈ। ਮਾਨਸਿਕਤਾ ਦੇਖੋ ਕਿਹੋ ਜਿਹੀ ਆ ਕਿ ਆਪ ਤਾਂ ਕੋਈ ਬੋਲ ਨਹੀਂ ਰਿਹਾ ਉਹਨਾਂ ਮਜ਼ਲੂਮਾਂ ਦੀ ਖਾਤਰ ਜਿਨ੍ਹਾਂ ਨੂੰ ਜੇਲ੍ਹਾਂ 'ਚ ਡੱਕਿਆ ਜਾ ਰਿਹਾ, ਤੇ ਜੇ ਕੋਈ ਬੋਲਦਾ ਹੈ ਤਾਂ ਉਹਦੇ ਖਿਲਾਫ ਇਹ ਨਫ਼ਰਤ ਜਗ ਜ਼ਾਹਰ ਹੁੰਦੀ ਹੈ ਰਾਜੇ ਵੜਿੰਗ ਹੋਰਾਂ ਦੀ। ਰਾਜੇ ਵੜਿੰਗ ਦੀ ਨਫ਼ਰਤ ਆ ਕਿ ਪਹਿਲਾਂ ਮੇਰੇ ਨਾਲ ਉਹਨੇ ਮੇਰੇ 'ਤੇ ਕਾਰਵਾਈ ਕੀਤੀ। ਮਨ ਚਲੋ ਇਹਨਾਂ ਚੀਜ਼ਾਂ ਦੀ ਆਪਾਂ ਨੂੰ ਕੋਈ ਪਰਵਾਹ ਨਹੀਂ, ਆਪਾਂ ਇਹਨਾਂ ਨੂੰ ਕੀ ਸਮਝਦੇ ਹਾਂ। ਜਿਨ੍ਹਾਂ ਦੀ ਪ੍ਰਵਿਰਤੀ ਮਾੜੀ, ਜਿਨ੍ਹਾਂ ਦੀ ਸੋਚ ਹੀ ਮਾੜੀ ਹੈ, ਉਹ ਬੰਦਾ ਕਿੱਥੇ ਅੱਗੇ ਵਧੂਗਾ। ਜੇ ਸੁਖਪਾਲ ਸਿੰਘ ਖਹਿਰਾ ਪਹਿਲਾਂ ਵੀ ਉਹਨੇ ਜੋ ਆਪਾਂ ਵਰਗੇ ਕੇਸਾਂ ਦੀ ਪੈਰਵਾਈ ਕੀਤੀ ਹੈ ਸਾਡੇ ਨੌਜਵਾਨਾਂ ਦੀ, ਜੇ ਅੱਜ ਉਹ ਸਿੱਖ ਨੌਜਵਾਨੀ ਦੇ ਹੱਕਾਂ ਦੀ ਖਾਤਰ ਬੋਲ ਰਿਹਾ 4 ਸ਼ਬਦ, ਤੁਹਾਡੇ ਕੋਲ ਤਾਂ ਸਰਦੇ ਨਹੀਂ, ਤੇ ਤੁਸੀਂ ਕਿਸੇ ਇੱਕ ਕਮਿਊਨਿਟੀ ਨੂੰ ਖੁਸ਼ ਕਰਨਾ ਚਾਹੁੰਦੇ ਹੋ। ਇੱਥੇ ਨਹੀਂ ਹੋਣਾ, ਪੰਜਾਬ 'ਚ ਇਸ ਤਰ੍ਹਾਂ ਨਹੀਂ ਹੋਣਾ। ਪੰਜਾਬ ਦੇ ਵਿੱਚ ਜਿਹੜਾ ਕੁਛ ਅੰਮ੍ਰਿਤਪਾਲ ਸਿੰਘ ਤੇ ਉਹਦੇ ਸਾਥੀਆਂ ਨਾਲ ਹੋਇਆ, ਇਹ ਸੋਚਦੇ ਹੋਣਗੇ ਕਿ ਖੌਰੇ ਪੰਜਾਬ ਦੇ ਹਿੰਦੂ ਇਸ ਗੱਲ ਤੋਂ ਖੁਸ਼ ਹੋਣਗੇ। ਨਹੀਂ, ਇਹ ਹਿੰਦੂ ਸਿੱਖ ਭਾਈਚਾਰਾ ਜਿਹੜਾ ਪੰਜਾਬ ਦਾ ਹੈ ਨਾ, ਇਹਨੂੰ ਤੋੜ ਨਹੀਂ ਸਕਦੇ ਤੁਸੀਂ। ਪੰਜਾਬ ਦੇ ਹਿੰਦੂ ਵੀ ਉਨੇ ਦੁਖੀ ਇਸ ਗੱਲ ਤੋਂ ਕਿ ਕਿਉਂ ਇੱਕ ਬੱਚੇ ਨੂੰ, ਇੱਕ ਨੌਜਵਾਨ ਨੂੰ ਜਿਹੜਾ ਅੰਮ੍ਰਿਤ ਛਕਾਉਣ ਲੱਗਿਆ ਹੋਇਆ ਸੀ, ਨਸ਼ੇ ਤੋਂ ਜਵਾਨੀ ਨੂੰ ਕੱਢ ਰਿਹਾ ਸੀ ਬਾਹਰ, ਕਿਉਂ ਉਹਦੀ ਕਿਰਦਾਰਕੁਸ਼ੀ ਕੀਤੀ ਜਾ ਰਹੀ ਹੈ, ਕਿਉਂ ਉਹਦੇ 'ਤੇ ਕਾਰਵਾਈ ਕੀਤੀ ਜਾ ਰਹੀ ਹੈ। ਕਿੰਨੇ ਨੌਜਵਾਨ ਸਾਡੇ ਜੇਲ੍ਹਾਂ ਸਿੱਟ ਤੇ, ਕੀ ਕਸੂਰ ਸੀ ਉਹਨਾਂ ਦਾ? ਕੋਈ ਅੱਜ ਤੱਕ ਇਹੋ ਜਿਹੀ ਗੱਲ ਸਾਹਮਣੇ ਆਈ ਆ? ਕਸੂਰਵਾਰ ਲੋਕ ਤਾਂ ਦੰਦ ਲਾਉਂਦੇ ਫਿਰਦੇ ਆ, ਚਿੱਟਾ ਜਿਹੜਾ ਪਹਿਲਾਂ ਨਾਲੋਂ ਵੱਧ ਗਿਆ, ਪੁੱਤ ਮਾਰਨ ਵਾਲੇ ਲੋਕ ਤਾਂ ਸ਼ਰੇਆਮ ਘੁੰਮ ਰਹੇ ਆ, ਉਹਨਾਂ ਨੂੰ ਕਿਉਂ ਨਹੀਂ ਫੜਿਆ ਜਾਂਦਾ? ਕੀ ਤੁਸੀਂ ਸਾਬਤ ਕਰਨਾ ਚਾਹੁੰਦੇ ਹੋ 40-50 ਹਜ਼ਾਰ ਦੀ ਮਿਲਟਰੀ ਕਾਹਦੇ ਲਈ ਬੁਲਾਈ ਆ? ਭਗਵੰਤ ਮਾਨ ਦਿੱਲੀ ਗਿਆ, ਅਮਿਤ ਸ਼ਾਹ ਨੂੰ ਕਿਹਾ ਵੀ ਲਿਆਓ G20 ਦੇ ਬਹਾਨੇ ਮਿਲਟਰੀ। ਜੇ ਉਹਦੇ 'ਤੇ 307 ਦਾ ਪਰਚਾ ਯਾਰ, ਉਹ ਘਰੇ ਰਹਿੰਦਾ ਹੈ, ਜਾਓ ਘਰੇ ਉਹਨੂੰ ਫੜ ਲਓ, ਕੌਣ ਰੋਕਦਾ? 2 ਗੱਡੀਆਂ ਲੈ ਜਾਓ, 4 ਲੈ ਜਾਓ, 10 ਲੈ ਜਾਓ, ਲੈ ਜਾਓ। ਪੁਲਿਸ ਉਹਦਾ ਬਾਪ ਕਹਿ ਰਿਹਾ ਖੁਦ ਭਾਈ ਅੰਮ੍ਰਿਤਪਾਲ ਸਿੰਘ ਦਾ ਕਿ ਜੇ ਮੇਰੇ ਬੱਚੇ 'ਤੇ ਕੋਈ ਕਾਰਵਾਈ ਕਰਨੀ ਸੀ, ਸਵੇਰੇ 8-8:30 ਘਰੋਂ ਨਿਕਲਦਾ, ਜਦੋਂ ਮਰਜ਼ੀ ਫੜ ਸਕਦੇ ਆ। ਕਿਉਂ ਖਾਸ ਦਿਨ ਚੁਣਿਆ ਗਿਆ? ਕਿਉਂ ਇਸ ਤਰ੍ਹਾਂ ਦਾ ਆਪਰੇਸ਼ਨ ਦਿਖਾਉਣ ਦੀ ਕੋਸ਼ਿਸ਼ ਕੀਤੀ ਗਈ ਜਿਵੇਂ ਬਹੁਤ ਵੱਡਾ ਅਸੀਂ ਇੱਕ ਅੱਤਵਾਦੀ ਫੜਨਾ ਹੈ, ਬਹੁਤ ਵੱਡਾ ਦੇਸ਼ ਧਰੋਹੀ ਫੜਨਾ ਹੈ? ਸੋ ਇਹ ਸਮਝਣ ਦੀ ਲੋੜ ਹੈ ਕਿ ਇਹ ਸਿਰਫ ਸਿਆਸੀ ਲੋਕ ਸਿਰਫ ਵੋਟਾਂ ਵਾਸਤੇ ਸਿੱਖਾਂ ਦੀ ਕਿਰਦਾਰਕੁਸ਼ੀ ਔਰ ਸਿੱਖਾਂ ਦੇ ਘਰੇ ਜੰਮ ਕੇ, ਤੁਸੀਂ ਇੱਕ ਗੱਲ ਸਮਝੋ, ਐਡੇ ਸਰਾਪੇ ਹੋਏ ਲੋਕ ਨੇ ਇਹ। ਭਗਵੰਤ ਮਾਨ ਸਿੰਘ ਨਹੀਂ ਲੱਗਦਾ, ਰਾਜਾ ਵੜਿੰਗ ਸਿੰਘ ਨਹੀਂ ਲੱਗਦਾ, ਰਵਨੀਤ ਬਿੱਟੂ ਸਿੰਘ ਨਹੀਂ ਲੱਗਦਾ, ਬਿਕਰਮ ਮਜੀਠੀਆ ਸਿੰਘ ਨਹੀਂ ਲੱਗਦਾ, ਸਿੱਖਾਂ ਦੇ ਘਰੇ ਪੈਦਾ ਹੋ ਕੇ ਇਹਨਾਂ ਦੇ ਨਾਂ ਨਾਲ ਸਿੰਘ ਨਹੀਂ ਲੱਗਦਾ। ਇਹ ਕਿੱਡੇ ਸਰਾਪੇ ਹੋਏ ਲੋਕ ਨੇ। ਤੇ ਇਹਨਾਂ ਨੂੰ ਕਿਉਂਕਿ ਸਿੰਘ ਲਫ਼ਜ਼ ਦੀ, ਸਿੰਘ ਸ਼ਬਦ ਦੀ ਪਰਿਭਾਸ਼ਾ ਹੀ ਬੜੀ ਵੱਡੀ ਹੈ, ਬੜੀ ਵੱਡੀ ਮਹਾਨਤਾ ਹੈ, ਤੇ ਇਹ ਵਾਂਝੇ ਨੇ ਉਸ ਚੀਜ਼ ਤੋਂ ਲੋਕ ਜੀ। ਇਹ ਆਪਣੇ ਨਾਮ ਨਾਲ ਸਿੰਘ ਨਹੀਂ ਲਾਉਂਦੇ। ਕੁਦਰਤ ਦਾ ਵਰਤਾਰਾ ਦੇਖੋ ਕਿ ਇਹ ਸਰਾਪੇ ਹੋਏ ਲੋਕ ਨੇ ਕੁਦਰਤ ਵੱਲੋਂ। ਔਰ ਦੇਖੋ ਰਾਜਨੀਤਿਕ ਲੋਕਾਂ ਨੂੰ ਜਿਹੜੇ ਅੱਜ ਪੰਜਾਬ ਦੇ ਉੱਤੇ, ਪੰਜਾਬ ਦੀ ਜਵਾਨੀ ਦੇ ਉੱਤੇ ਇਹ ਜ਼ੁਲਮ ਕਰ ਰਹੇ ਆ, ਮੈਂ ਉਹਨਾਂ ਨੂੰ ਕਹਿਣਾ ਕਿ ਆਟਾ, ਦਾਲ, ਬਿਜਲੀ ਅਸੀਂ ਖਰੀਦ ਲਾਂਗੇ। ਉਹ ਹੱਥ ਬੰਨੇ ਤੁਹਾਡੇ ਮੂਹਰੇ, ਇਹ ਮਾਵਾਂ ਦੇ ਹੀਰੇ ਪੁੱਤ ਨਹੀਂ ਲੱਭਣੇ, ਇਹਨਾਂ ਨੂੰ ਨਹੀਂ ਲੱਭ ਸਕਦੇ ਅਸੀਂ। ਤੇ ਪਰ ਮੈਂ ਲੋਕਾਂ ਨੂੰ ਬੇਨਤੀ ਕਰਦਾ ਕਿ ਲੋਕ, ਰਾਜਨੀਤਿਕ ਲੋਕਾਂ ਨੂੰ ਸਜ਼ਾ ਦੇਣੀ ਸਿੱਖਣ, ਕਿਵੇਂ ਦੇਣੀ ਆ। ਸਮਾਂ ਆਊਗਾ ਮੂਹਰੇ, ਇਹ ਗੱਲਾਂ ਦੀਆਂ ਗੰਢਾਂ ਬੰਨ੍ਹ ਲਓ ਆਪਦੇ ਮਨ ਦੇ ਵਿੱਚ ਕਿ ਸਾਡੇ ਪੁੱਤਰਾਂ ਨਾਲ, ਸਾਡੇ ਬੱਚਿਆਂ ਨਾਲ ਆ ਕੁਛ ਹੋਇਆ ਸੀ। ਤੇ ਅਸੀਂ ਆਉਣ ਵਾਲੇ ਸਮੇਂ ਦੇ ਵਿੱਚ ਜਦੋਂ ਵੋਟਾਂ ਆਉਣੀਆਂ, ਚਾਹੇ ਉਹ ਜਲੰਧਰ ਦੀ ਚੋਣ ਹੋਵੇ, ਚਾਹੇ ਉਸ ਤੋਂ ਬਾਅਦ 2024 ਦੀ ਚੋਣ ਆ ਤੇ 2027 ਦੀ ਚੋਣ ਆ, ਇਹ ਪੱਲੇ ਬੰਨ੍ਹ ਲਓ ਕੌਣ ਤੁਹਾਡੇ ਹੱਕ 'ਚ ਖੜਾ ਸੀ ਤੇ ਕੌਣ ਤੁਹਾਡੇ ਵਿਰੋਧ 'ਚ ਖੜਾ ਸੀ, ਕਿਹੜਾ ਤੁਹਾਡੇ ਹੱਕ 'ਚ ਭੁਗਤਿਆ ਤੇ ਕਿਹੜਾ ਸੈਂਟਰ ਦੇ ਸਟੇਟ ਦੇ ਹੱਕ 'ਚ ਭੁਗਤਿਆ। ਇਹ ਰਾਜਨੀਤਿਕ ਲੋਕਾਂ ਨੂੰ ਸਬਕ ਸਿਖਾਉਣਾ ਬਹੁਤ ਜ਼ਰੂਰੀ ਆ। ਇੱਕ ਚੀਜ਼ ਨੋਟ ਕਰੋ, ਕਦੇ ਵੀ ਨਹੀਂ ਐਂ ਹੋਇਆ ਕਿ ਕੋਈ ਸਿਆਸੀ ਜਮਾਤ ਸੱਤਾ 'ਚ ਆਈ ਹੋਵੇ ਤੇ ਉਹਨੂੰ ਵੋਟਾਂ ਪਾਉਣ ਵਾਲੇ ਲੋਕ ਵੀਡੀਓ ਬਣਾ ਕੇ ਚੈਨਲਾਂ 'ਤੇ ਸੋਸ਼ਲ ਮੀਡੀਆ 'ਤੇ ਪੋਸਟ ਕਰਨ ਕਿ ਅਸੀਂ ਬਹੁਤ ਪਛਤਾ ਰਹੇ ਹਾਂ ਜੀ ਆਮ ਆਦਮੀ ਪਾਰਟੀ ਨੂੰ ਵੋਟਾਂ ਪਾ ਕੇ। ਪਹਿਲੀ ਵਾਰ ਹੋਇਆ ਹੈ। ਵੋਟਾਂ ਪਾਉਣ ਵਾਲੇ ਲੋਕ, ਬਾਹਰਲੇ ਮੁਲਕਾਂ 'ਚ ਬੈਠੇ ਲੋਕ, ਨੌਜਵਾਨਾਂ ਦੀਆਂ ਮੈਨੂੰ ਵੀਡੀਓ ਆਉਂਦੀਆਂ ਕਿ ਯਾਰ ਅਸੀਂ ਤਾਂ
ਆਪਣੇ ਮਾਪਿਆਂ ਨੂੰ, ਆਪਣੇ ਭੈਣ ਭਾਈਆਂ ਨੂੰ, ਆਪਣੇ ਦੋਸਤਾਂ ਮਿੱਤਰਾਂ ਨੂੰ, ਆਪਦੇ ਪਿੰਡ ਵਾਲਿਆਂ ਨੂੰ ਬਹੁਤ ਬੇਨਤੀਆਂ ਕੀਤੀਆਂ ਕਿ ਵੋਟ ਆਮ ਆਦਮੀ ਪਾਰਟੀ ਨੂੰ ਪਾਉਣੀ ਹੈ, ਪਰ ਅਸੀਂ ਅੱਜ ਬਹੁਤ ਵੱਡੀ ਭੁੱਲ ਕਰ ਚੁੱਕੇ ਹਾਂ। ਅਸੀਂ ਬਹੁਤ ਪਛਤਾਵਾ ਸਾਨੂੰ ਇਸ ਗੱਲ ਦਾ। ਸਾਨੂੰ ਪੰਜਾਬੀਓ ਮਾਫ ਕਰਿਓ ਵੀ ਅਸੀਂ ਤੁਹਾਡੇ ਪੈਰਾਂ ਦੇ ਵਿੱਚ ਕੁਹਾੜਾ ਮਾਰਿਆ, ਅਸੀਂ ਦੋਸ਼ੀ ਹਾਂ। ਕਦੇ ਹੋਇਆ ਇਸ ਤਰ੍ਹਾਂ ਦਾ ਮਾਹੌਲ? ਇਹਨੂੰ ਬਦਲਾਅ ਕਹਿੰਦੇ ਆ। ਇਹ ਬਦਲਾਅ ਆਇਆ ਏ ਕਿ ਲੋਕਾਂ ਨੇ 11 ਮਹੀਨਿਆਂ ਦੇ ਵਿੱਚ, 12 ਮਹੀਨਿਆਂ ਦੇ ਵਿੱਚ ਲੋਕ ਅੱਕ ਚੁੱਕੇ ਆ। ਲੋਕ ਇਹਨਾਂ ਦਾ ਚਿਹਰਾ ਸਾਹਮਣੇ ਆ ਚੁੱਕਿਆ। ਇਹਨਾਂ ਦਾ ਨਫ਼ਰਤ ਵੰਡੀ ਜਾ ਰਹੀ ਆ ਪੰਜਾਬ ਦੇ ਵਿੱਚ। ਨਾ ਨਫ਼ਰਤ ਵੰਡੋ ਭਗਵੰਤ ਮਾਨ ਜੀ। ਤੁਸੀਂ ਪੰਜਾਬੀਆਂ ਨੂੰ ਸੁਨੇਹਾ ਦੇਣਾ ਸੀ, ਨੈੱਟ ਬੰਦ ਕਰਕੇ ਤੁਸੀਂ ਕੀ ਸੁਨੇਹਾ ਦੇ ਰਹੇ ਹੋ ਹਿੰਦੀ 'ਚ ਸਾਨੂੰ? ਤੁਸੀਂ ਮਾਸੀ ਨਾਲ ਮੋਹ ਕਰ ਰਹੇ ਹੋ, ਮਾਂ ਨੂੰ ਛੱਡ ਕੇ। ਤੁਸੀਂ ਸੁਨੇਹਾ ਦੇ ਰਹੇ ਹੋ ਹਿੰਦੀ ਦੇ ਵਿੱਚ, ਉਪਦੇਸ਼ ਦੇ ਰਹੇ ਹੋ, ਜਦ ਕਿ ਤੁਸੀਂ ਸਰਕੂਲਰ ਕੱਢਿਆ ਤੁਸੀਂ ਰੌਲਾ ਪਾਉਂਦੇ ਹੋ ਕਿ ਦੁਕਾਨਾਂ ਦੇ ਨਾਂ, ਸੜਕਾਂ ਦੇ ਉੱਤੇ ਜਿਹੜੀ ਪੰਜਾਬੀ ਲਿਖੀ ਜਾਵੇ, ਤੇ ਤੁਸੀਂ ਹਿੰਦੀ ਦੇ ਵਿੱਚ ਕਿਹਨੂੰ ਭਾਸ਼ਣ ਸੁਣਾਉਣਾ ਚਾਹੁੰਦੇ ਸੀ? ਦੂਜੇ ਸੂਬਿਆਂ ਦੇ ਵਿੱਚ ਲਾਹਾ ਖੱਟਣ ਦੀ ਕੋਸ਼ਿਸ਼ ਕਰ ਰਹੇ ਹੋ ਆਉਣ ਵਾਲੇ ਸਮੇਂ 'ਚ ਚੋਣਾਂ ਦਾ, ਰਾਸ਼ਟਰਵਾਦ ਦਾ ਸੁਨੇਹਾ ਦੇ ਕੇ। ਤੁਸੀਂ ਕਿਹੜੇ ਪਾਸਿਓਂ ਰਾਸ਼ਟਰਵਾਦੀ ਹੋ? ਤੁਸੀਂ ਭਰਾ ਮਾਰੀ ਜੰਗ ਕਰਵਾਉਣੀ ਚਾਹੁੰਦੇ ਹੋ ਪੰਜਾਬ 'ਚ। ਪਰ ਪੰਜਾਬ ਦੇ ਲੋਕ ਚੰਗੇ ਆ, ਗੁਰਾਂ ਦੇ ਨਾਂ ਤੇ ਵਸਦਾ ਪੰਜਾਬ ਆ। ਇਸ ਕਰਕੇ ਪੰਜਾਬ 'ਚ ਭਾਈਚਾਰਕ ਸਾਂਝ ਨੂੰ ਬਿਲਕੁਲ ਵੀ ਖਤਰਾ ਨਹੀਂ। ਹਾਂ, ਖਤਰਾ ਹੋ ਸਕਦਾ ਲੀਡਰਾਂ ਦੀਆਂ ਕੁਰਸੀਆਂ ਨੂੰ ਹੋ ਸਕਦਾ, ਜਿਨ੍ਹਾਂ ਕੁਰਸੀਆਂ ਨੂੰ ਬਚਾਉਣ ਦੀ ਖਾਤਰ ਇਹੋ ਜਿਹੇ ਵਰਤਾਂਤ ਸਿਰਜੇ ਜਾ ਰਹੇ। ਪਿਛਲੇ ਦਿਨੀ ਜਿਵੇਂ ਆਪਾਂ ਗੱਲ ਕਰੀਏ ਭਗਤ ਸਿੰਘ ਦਾ ਸ਼ਹੀਦੀ ਦਿਹਾੜਾ ਲੰਘਦਾ ਤਾਂ ਭਗਵੰਤ ਮਾਨ ਦਾ ਇੱਕ ਟਵੀਟ ਵੀ ਆਉਂਦਾ, ਖਬਰਾਂ ਦੇ ਵਿੱਚ ਵੀ ਕਾਫੀ ਦੇਖਣ ਨੂੰ ਮਿਲਦੇ ਨੇ ਕਿ ਭਗਵੰਤ ਮਾਨ ਉੱਥੇ ਜਾਂਦੇ ਨੇ ਤੇ ਉੱਥੇ ਬੋਲਦੇ ਨਜ਼ਰ ਆਉਂਦੇ ਨੇ ਕਿ 22-23 ਸਾਲ ਦੀ ਉਮਰ ਦੇ ਜਿਹੜੇ ਸੀਗੇ ਰਾਜਗੁਰੂ ਸੁਖਦੇਵ ਤੇ ਭਗਤ ਸਿੰਘ ਹੋਰਿਆਂ ਨੂੰ ਫਾਂਸੀ ਦੇ ਦਿੱਤਾ ਗਿਆ ਸੀ ਸਮੇਂ ਦੀ ਹੁਕੂਮਤ ਨੇ। ਉਸ ਬਾਰੇ ਕੀ ਕਹੋਗੇ? ਤੇ ਤੁਸੀਂ ਕੀ ਕਰ ਰਹੇ ਹੋ? ਤੁਸੀਂ ਦੂਜੀਆਂ ਹੁਕੂਮਤਾਂ ਤਾਂ ਲਾਹਣਤਾਂ ਪਾ ਰਹੇ ਹੋ, ਤੇ ਤੁਸੀਂ ਕੀ ਕਰ ਰਹੇ ਹੋ ਪੰਜਾਬ ਦੀ ਜਵਾਨੀ ਨਾਲ? ਜੇ ਤੁਹਾਨੂੰ ਇਸ ਗੱਲ ਦੀ ਚਿੰਤਾ ਹੈ ਕਿ ਪੰਜਾਬ ਦੀ ਜਵਾਨੀ ਨਾਲ ਇਹ ਕਿਉਂ ਹੋਇਆ, ਤੇ ਫਿਰ ਤੁਸੀਂ ਹੁਣ ਪੰਜਾਬ ਦੀ ਜਵਾਨੀ ਲਈ ਕਿਹੋ ਜਿਹਾ ਮਾਹੌਲ ਸਿਰਜ ਰਹੇ ਹੋ? ਤੁਸੀਂ ਲੋਕ ਕਹਿੰਦੇ ਸੀ ਨਾ ਕਿ ਅਸੀਂ ਨੌਕਰੀਆਂ ਦੇਵਾਂਗੇ, ਤੁਸੀਂ ਝੂਠੇ ਪਰਚੇ ਲੱਡੂਆਂ ਵਾਂਗੂ ਵੰਡ ਰਹੇ ਹੋ। NSA ਦਾ ਮਤਲਬ ਕੀ ਹੋਇਆ? ਉਹ ਜਿਹੜਾ ਵਿਚਾਰਾ ਭੋਲਾ ਭਾਲਾ ਜਿਹਾ ਹੈਗਾ ਪ੍ਰਧਾਨ ਮੰਤਰੀ, ਸ਼ਰੀਫ ਆਦਮੀ ਆ ਵਿਚਾਰਾ, ਹਾਸੇ ਮਜ਼ਾਕ ਦਾ ਪਾਤਰ ਆ, ਕਿਹੜੀ ਉਹਨੇ ਨੈਸ਼ਨਲ ਸਿਕਿਉਰਿਟੀ ਐਕਟ ਭੰਗ ਕਰਤਾ ਬਈ? ਕੀ ਗੁਨਾਹ ਕਰਤਾ ਉਹਨੇ? ਸਰਕਾਰ ਦੀਆਂ ਮਨਸ਼ਾਵਾਂ ਜਗਜ਼ਾਰ ਨਹੀਂ ਹੁੰਦੀਆਂ। ਔਰ ਸਰਕਾਰ ਦਾ ਹੱਥ ਠੇਕਾ ਬਣਿਆ ਹੈ ਮੀਡੀਆ, ਵਿਕਾਊ ਮੀਡੀਆ। ਉਹ ਪੰਜਾਬ ਦੇ ਵੀ ਮੀਡੀਆ ਵਾਲੇ ਹੈਗੇ ਆ, ਪੰਜਾਬ ਦੇ ਹੀ ਪੁੱਤ ਕਹਾਉਂਦੇ ਆ, ਸਾਡੇ ਪੰਜਾਬੀ ਭਰਾ ਏ। ਉਹ ਦਸਤੇ ਬਣੇ ਹੋਏ ਆ ਉਸ ਕੁਹਾੜੇ ਦੇ, ਜਿਹੜਾ ਕੁਹਾੜਾ ਪੰਜਾਬੀਆਂ ਦੇ ਗਿੱਟੇ ਵੱਢ ਰਿਹਾ ਹੈ। ਸੋ ਪੰਜਾਬ ਦੀ ਜਵਾਨੀ ਨੂੰ ਬਚਾਉਣ ਦਾ ਸੰਕਲਪ ਲੈ ਕੇ ਸੱਤਾ ਚਾਉਣ ਵਾਲੇ ਪੰਜਾਬ ਦੀ ਜਵਾਨੀ ਦੇ ਕਾਤਲ ਬਣਨ ਦੇ ਰਾਹ ਤੁਰੇ ਪਏ ਆ ਜੀ। ਜੇਕਰ ਗੱਲ ਕਰੀਏ, ਪਿਛਲੇ ਦਿਨੀ ਫਰੀਦਕੋਟ ਦੇ ਵਿੱਚ ਕਾਫੀ ਇਕੱਠ ਹੁੰਦਾ ਨਜ਼ਰ ਆਉਂਦਾ ਹੈਗਾ ਕਿ ਬਹਿਮਲ ਕੋਟਕਪੂਰਾ ਗੋਲੀ ਕਾਂਡ ਦੇ ਜਿਹੜੇ ਦੋਸ਼ੀ ਨਾਮਜ਼ਦ ਹੋਏ ਨੇ ਪ੍ਰਕਾਸ਼ ਸਿੰਘ ਬਾਦਲ ਤੇ ਸੁਖਬੀਰ ਸਿੰਘ ਬਾਦਲ, ਉਸ ਤੋਂ ਬਾਅਦ ਉਮਰਾ ਨੰਗਲ, ਜਿਹੜੇ ਉਸ ਵਕਤ ਦੇ ਆਫੀਸਰ ਸੀ, ਉਹਨਾਂ ਨੂੰ ਵੀ ਉਸ ਦੇ ਵਿੱਚ ਨਾਮਜ਼ਦ ਕੀਤਾ ਗਿਆ ਸੀ, ਪਰ ਉਹਨਾਂ ਨੂੰ ਉਗਾਊਂ ਜ਼ਮਾਨਤ ਮਿਲ ਜਾਂਦੀ ਹੈ। ਇੱਕ ਵੱਡਾ ਇਕੱਠ ਨਜ਼ਰ ਆਉਂਦਾ, ਉਸ ਬਾਰੇ ਕੀ? ਕਿੰਨੀ ਮੰਦਭਾਗੀ ਗੱਲ ਹੈ ਕਿ ਪੰਜਾਬ ਨੂੰ ਲਾਂਬੂ ਲਾਉਣ ਦੀਆਂ ਕੋਸ਼ਿਸ਼ਾਂ ਹੋਈ ਜਾਂਦੀਆਂ ਸਰਕਾਰਾਂ ਵੱਲੋਂ, ਤੇ ਉਹ ਪੰਥਕ ਧਿਰ ਕਹਾਉਂਦੀ ਹੋਈ ਜਮਾਤ ਜਿਹਨੇ ਹੁਣ ਤੱਕ ਵੋਟਾਂ ਹੀ ਪੰਥ ਦੇ ਨਾਂ 'ਤੇ ਮੰਗੀਆਂ ਨੇ, ਤੇ ਆਪੂ ਬਣਿਆ ਹੋਇਆ ਫਖਰੇ ਕੌਮ। ਉਹ ਭਾਈ ਤੁਸੀਂ ਕੋਈ ਜੰਗ ਨਹੀਂ ਜਿੱਤੀ, ਜਿਹੜਾ ਤੁਸੀਂ ਆਏ ਹੱਥ ਖੜੇ ਕਰ ਰਹੇ ਹੋ, ਜਿਹੜਾ ਤੁਸੀਂ ਲੋਕਾਂ ਨੂੰ ਨਾਅਰੇ ਲਾ ਰਹੇ ਹੋ, ਤੁਸੀਂ ਕੋਈ ਜੰਗ ਥੋੜ੍ਹੀ ਜਿੱਤੀ ਆ। ਤੁਹਾਨੂੰ ਜ਼ਮਾਨਤ ਹੀ ਮਿਲੀ ਆ ਅਦਾਲਤਾਂ ਦੇ ਵਿੱਚੋਂ, ਤੁਸੀਂ ਬਰੀ ਤਾਂ ਨਹੀਂ ਹੋਏ। ਤੁਹਾਡੇ 'ਤੇ ਦੋਸ਼ ਕਾਹਦੇ ਆ? ਤੁਸੀਂ ਸਿੱਖ ਨੌਜਵਾਨਾਂ ਦੇ ਕਾਤਲ ਹੋ, ਤੁਸੀਂ ਬਾਈਬਲ ਕੋਲ ਗੋਲੀਕਾਂਡ ਦੇ ਦੋਸ਼ੀ ਹੋ, ਤੁਸੀਂ ਗੁਰੂ ਸਾਹਿਬ ਦੀ ਬੇਅਦਬੀ ਦੇ ਦੋਸ਼ੀਆਂ ਦੀ ਪੁਸ਼ਤ ਪਨਾਹੀ ਕਰਨ ਵਾਲੇ ਹੋ, ਬੇਅਦਬੀ ਕਰਵਾਉਣ ਵਾਲੇ ਹੋ। ਤੁਹਾਨੂੰ ਸ਼ਰਮ ਨਹੀਂ ਆਉਂਦੀ? ਤੁਸੀਂ ਸੜਕਾਂ ਦੇ ਉੱਤੇ ਕਿਵੇਂ ਗੰਦ ਲਾਉਂਦੇ ਫਿਰਦੇ ਹੋ? ਔਰ ਜਿਨ੍ਹਾਂ ਦੀ ਖਾਤਰ ਜਿਹੜੇ ਪੰਜਾਬ ਦੇ ਪੁੱਤ, ਪੰਜਾਬ ਦੀ ਸਿੱਖ ਜਵਾਨੀ ਜਿਹੜੀ ਜੇਲ੍ਹਾਂ 'ਚ ਧੱਕੀ ਜਾ ਰਹੀ ਹੈ, ਉਹਨਾਂ ਦੀ ਖਾਤਰ ਤੁਸੀਂ 2 ਲੱਖ 'ਚ ਬੋਲਣ ਦੀ ਬਜਾਏ ਤੁਸੀਂ ਆਪ ਦਾ ਇਕੱਠ ਕਰਕੇ ਆਪਦੀ ਸ਼ਕਤੀ ਪ੍ਰਦਰਸ਼ਨ ਕਰ ਰਹੇ ਹੋ। ਔਰ ਦੇਸ਼ ਤੁਹਾਡੇ ਦੇ ਕਾਹਦੇ ਲੱਗੇ ਹੋਏ ਆ? ਗੁਰੂ ਸਾਹਿਬ ਦੀ ਬੇਅਦਬੀ ਕਰਵਾਉਣ ਦੇ, ਦੋਸ਼ੀਆਂ ਦੀ ਪੁਸ਼ਤ ਪਨਾਹੀ ਕਰਨ ਦੇ, ਨਸ਼ਾ ਵੇਚਣ ਦੇ। ਕੀ ਸਿੱਖਾਂ ਦਾ ਇਖਲਾਕ ਇਹੋ ਜਿਹਾ ਸੀ? ਔਰ ਸਿੱਖਾਂ ਦਾ ਕਿਰਦਾਰ ਕਿਸੇ ਜਿੰਨੀ ਬਾਦਲਾਂ ਨੇ ਕੀਤੀ ਹੈ ਨਾ, ਜਿੰਨਾ ਸਿੱਖਾਂ ਦਾ ਕਿਰਦਾਰ ਥੱਲੇ ਸਿੱਟਿਆ ਹੈ ਇਹਨਾਂ ਨੇ ਤੇ ਇਹਦੇ ਰਿਸ਼ਤੇਦਾਰਾਂ ਨੇ, ਮੈਨੂੰ ਨਹੀਂ ਲੱਗਦਾ ਕਿਸੇ ਹੋਰ ਨੇ ਸਿੱਟਿਆ ਹੋਊਗਾ। ਸੋ ਇਹ ਬਹੁਤ ਮੰਦਭਾਗਾ ਹੈ, ਇਹ ਵੀ ਮੰਦਭਾਗਾ ਹੈ। ਸ਼੍ਰੋਮਣੀ ਕਮੇਟੀ ਦੀ ਚੁੱਪ ਮੰਦਭਾਗੀ ਆ, ਅਕਾਲ ਤਖਤ ਸਾਹਿਬ ਦੇ ਜਥੇਦਾਰ ਦੀ ਚੁੱਪ ਮੰਦਭਾਗੀ ਹੈ, ਜਿਨ੍ਹਾਂ ਦੀ ਜ਼ਿੰਮੇਵਾਰੀ ਬਣਦੀ ਹੈ ਪੰਜਾਬ ਦੀ ਜਵਾਨੀ ਦਾ ਜਿੰਮਾ ਚੱਕਣ ਦੀ। ਇੱਕ ਸਲਾਹਕਾਰ ਫੈਸਲਾ ਹੈ ਹਜ਼ੂਰੀ ਰਾਗੀ ਸਾਹਿਬਾਨਾਂ ਦਾ, ਉਹਨਾਂ ਨੇ ਇਕੱਠੇ ਹੋ ਕੇ ਕਿਹਾ ਕਿ ਅਸੀਂ ਆਉਣ ਵਾਲਾ ਫੈਸਲਾ ਤੁਹਾਨੂੰ ਸੁਣਾਵਾਂਗੇ, ਅਸੀਂ ਪ੍ਰੋਗਰਾਮ ਉਲੀਕਾਂਗੇ। ਜੋ ਜਿਹੜੇ ਗੁਰੂ ਸਾਹਿਬ ਦੀ ਹਜ਼ੂਰੀ ਦੇ ਵਿੱਚ ਤਾਬਿਆ ਦੇ ਵਿੱਚ ਗੁਰੂ ਘਰ ਦੇ ਕੀਰਤਨੀਏ ਨੇ, ਉਹਨਾਂ ਸਾਰਿਆਂ ਨੇ ਰਲ ਕੇ ਕਿਹਾ ਕਿ ਅਸੀਂ ਇਸ ਸਰਕਾਰ ਦੇ ਵਰਤਾਰੇ ਦੇ ਖਿਲਾਫ ਹਾਂ, ਤੇ ਅਸੀਂ ਅੰਮ੍ਰਿਤਪਾਲ ਸਿੰਘ ਤੇ ਉਹਦੇ ਸਾਥੀਆਂ ਨੂੰ ਛੁਡਾਉਣ ਲਈ ਅਸੀਂ ਸੰਘਰਸ਼ ਵਿੱਢਾਂਗੇ। ਉਹ ਵੀ ਉਸ ਦਰਬਾਰ ਦੇ ਵਿੱਚ ਬੈਠਦੇ ਆ, ਤੇ ਜਥੇਦਾਰ ਸਾਹਿਬ ਵੀ ਉੱਥੇ ਬੈਠਦੇ ਆ, ਤੇ ਸ਼੍ਰੋਮਣੀ ਕਮੇਟੀ ਦੇ ਕਿੰਨੇ ਮੈਂਬਰ ਨੇ, ਸੈਂਕੜੇ,
ਉਹ ਤਨਖਾਹਾਂ ਭੱਤੇ ਸਰਕਾਰ ਤੋਂ ਲੈ ਰਿਹਾ ਕਿ ਅਸੀਂ ਸਿੱਖਾਂ ਦੇ ਨੁਮਾਇੰਦੇ ਆ, ਪਰ ਸਿੱਖਾਂ ਦੀ ਗੱਲ ਕਰਨੀ ਹੁੰਦੀ ਹੈ, ਸਿੱਖਾਂ ਲਈ ਬੋਲਣਾ ਹੁੰਦਾ, ਅੱਜ ਕੋਈ ਨਜ਼ਰ ਨਹੀਂ ਆ ਰਿਹਾ। ਅੱਜ ਮਨਜਿੰਦਰ ਸਿੰਘ ਸਿਰਸਾ ਨਹੀਂ ਬੋਲਦਾ ਨਜ਼ਰ ਆ ਰਿਹਾ। ਅੱਜ ਕੋਈ ਹੋਰ ਸਿੱਖਾਂ ਦਾ ਵੱਡਾ ਆਗੂ ਜਿਹੜਾ ਭਾਜਪਾ 'ਚ ਗਏ ਨੇ, 4-5 ਹੁਣ ਮੰਤਰੀ ਰਲੇ ਸੀ ਕਾਂਗਰਸ ਦੇ, ਕੋਈ ਨਹੀਂ, ਸਭ ਆਪੋ ਆਪਣਾ ਮਾਸ ਬਚਾਉਣ ਲੱਗੇ ਹੋਏ ਆ। ਕਿਤੇ ਨਹੀਂ ਯਾਰ ਮੌਤ ਪੈਂਦੀ ਤੁਹਾਨੂੰ, ਜੀਵਨ ਇੱਕ ਵਾਰ ਮਿਲਿਆ, ਇਹ ਦਾਅ 'ਤੇ ਲੱਗਦਾ ਤਾਂ ਲੱਗ ਜਾਣ ਦਿਓ, ਕੋਈ ਫਰਕ ਨਹੀਂ ਪੈਂਦਾ। ਪਰ ਅਸੀਂ ਆਪਦੇ ਪੰਜਾਬ ਦੇ ਪੁੱਤਾਂ ਨੂੰ ਐਂ ਮਰਨ ਲਈ ਕਿਵੇਂ ਛੱਡ ਦਈਏ? ਅਕਾਲੀ ਦਲ ਦੇ ਵਿੱਚ ਵੱਲੋਂ ਪ੍ਰੈਸ ਕਾਨਫਰੰਸ ਕੀਤੀ ਜਾਂਦੀ ਹੈ, ਉਸ ਦੇ ਵਿੱਚ ਬਕਾਇਦਾ ਕਿਹਾ ਜਾਂਦਾ ਕਿ ਸਾਡੇ ਜਿਹੜੇ ਲੀਗਲ ਤੌਰ ਤੇ ਅਸੀਂ ਅਗਵਾਈ ਕਰਾਂਗੇ, ਫ੍ਰੀ ਦੇ ਵਿੱਚ ਜਿਹੜਾ ਕਿ ਕੰਮ ਕਰਾਂਗੇ, ਸਾਡੇ ਵਕੀਲ ਨੇ ਜਿਹੜੇ ਉਹ ਇਸ ਦੀ ਅਗਵਾਈ ਕਰਨ ਦੇ ਲਈ ਤਿਆਰ ਨੇ। ਚਲੋ ਇਹ ਵੀ ਸਮਝੋ ਗੱਲ ਨੂੰ। ਜਸਪਾਲ ਸਿੰਘ ਮੰਝਪੁਰ ਨੇ ਇੱਕ ਲਿਸਟ ਜਾਰੀ ਕੀਤੀ ਆ ਕਿ ਆਹ ਪੰਜਾਬ ਦੇ ਜਿਹੜੇ ਪੁੱਤ ਆ ਜਿਨ੍ਹਾਂ ਨੂੰ ਜੇਲ੍ਹਾਂ 'ਚ ਧੱਕਿਆ ਗਿਆ, ਜਿਨ੍ਹਾਂ ਦੀ ਗ੍ਰਿਫਤਾਰੀ ਹੋਈ ਆ। ਜਸਪਾਲ ਸਿੰਘ ਮੰਝਪੁਰ ਨੂੰ ਫੜ ਕੇ ਜੇਲ੍ਹ ਲੈ ਗਏ, ਤੁਹਾਨੂੰ ਪਤਾ ਹੋਣਾ। ਉਹਨੂੰ ਫੜ ਕੇ ਉਹਨੂੰ ਥਾਣੇ ਲੈ ਕੇ ਗਏ, ਪੁਲਿਸ ਉਹਦੇ 'ਤੇ ਪਰਚਾ ਦਰਜ ਹੋਇਆ। ਜਿਹੜੇ ਇਹਨਾਂ ਨੇ ਲੀਗਲ ਐਡਵਾਈਜ਼ਰ ਸ਼ੋਅ ਕੀਤੇ ਆ, ਉਹਨਾਂ ਨੂੰ ਕਿਉਂ ਨਹੀਂ ਕਿਸੇ ਨੇ ਪੁੱਛਿਆ? ਉਹਨਾਂ 'ਤੇ ਕਿਉਂ ਨਹੀਂ ਕਾਰਵਾਈ? ਉਹਨਾਂ ਨੂੰ ਕਿਉਂ ਨਹੀਂ ਪੁੱਛ ਕੇ ਛੋਰੀ? ਉਹ ਪਤਾ ਇਹਨਾਂ ਨੂੰ ਕਿਹਨੇ ਆਉਣਾ, ਇਹਨਾਂ ਕੋਲੇ ਹਾਰੇ ਹੰਬੇ ਹੋਏ ਲੋਕ ਆ, ਇਹਨਾਂ ਨੂੰ ਕਿਹਨੇ ਪੁੱਛਣਾ ਹੈ? ਉਹ ਜਿਹੜਾ ਬੰਦਾ ਪੈਰਵਾਈ ਕਰ ਰਿਹਾ, ਸਿਰਫ ਲਿਸਟ ਜਾਰੀ ਕਰਨਾ ਗੁਨਾਹ ਹੋ ਗਿਆ? ਸਿੱਖ ਨੌਜਵਾਨਾਂ ਦੀ ਜਾਣਕਾਰੀ ਦੇਣਾ ਗੁਨਾਹ ਹੋ ਗਿਆ? ਇਹ ਕਿਹੜਾ ਗੁਨਾਹ ਬਈ? ਅਸੀਂ ਇਹ ਵੀ ਨਹੀਂ ਕਰ ਸਕਦੇ? ਪੰਜਾਬ ਦੀਆਂ ਧੀਆਂ ਜਿਹੜੀਆਂ ਪ੍ਰਚਾਰ ਕਰਦੀਆਂ, ਜਿਹੜੀ ਪੱਤਰਕਾਰਤਾ ਦੇ ਖੇਤਰ 'ਚ ਨੇ, ਉਹਨਾਂ ਦੇ ਘਰਾਂ 'ਚ ਰੇਡਾਂ ਪੈ ਰਹੀਆਂ ਨੇ, ਲੇਡੀਜ਼ ਪੁਲਿਸ ਜਾ ਰਹੀ ਹੈ। ਕਿੱਧਰ ਨੂੰ ਗਈ ਹੈ ਇਹ ਪੰਜਾਬ ਦੀ ਗੱਲਬਾਤ? ਕਿੱਥੇ ਚਲਾ ਗਿਆ ਭਗਵੰਤ ਮਾਨ? ਤੇਰੇ ਉਹ ਸ਼ਬਦ ਜਿਹੜੇ ਪੰਜਾਬ ਨੂੰ ਬਚਾਉਣ ਲਈ ਕਹਿੰਦਾ ਹੁੰਦਾ ਸੀ, ਐਡੀ ਬੁਰੀ ਤਰ੍ਹਾਂ ਤੂੰ ਗੋਡੇ ਟੇਕ ਜਾਏਗਾ ਕੇਂਦਰ ਦੇ ਮੂਹਰੇ ਤੇ RSS ਦੇ ਮੂਹਰੇ, ਸੋਚਿਆ ਨਹੀਂ ਸੀ। ਜੀ ਬਿਲਕੁਲ। ਪੰਜਾਬ ਦੇ ਲੋਕਾਂ ਨੂੰ ਖਾਸ ਤੌਰ ਤੇ ਪੰਜਾਬੀਆਂ ਨੂੰ ਆਪਣੇ ਸਿਆਸੀ ਵਾਰਸ ਲੱਭਣੇ ਪੈਣੇ ਆ, ਚੁਣਨੇ ਪੈਣੇ ਆ, ਜਿਹੜੇ ਕੇਂਦਰ ਨਾਲ ਹਿੱਕ ਡਾਹ ਕੇ ਲੜਨ, ਜਿਹੜੇ ਅੱਖਾਂ 'ਚ ਅੱਖਾਂ ਪਾ ਕੇ ਗੱਲ ਕਰਨ ਕੇਂਦਰ ਦੀਆਂ 'ਚ, ਨਾ ਕਿ ਉਹ ਲੋਕ ਅੱਗੇ ਲਿਆਉਣੇ ਚਾਹੀਦੇ ਕਰਪਟ ਤੇ ਚੋਰ ਆ। ਜਿਹੜੇ ਚੋਰ ਤੇ ਕਰਪਸ਼ਨ ਕਰਨ ਵਾਲੇ ਲੋਕ ਹੋਣਗੇ, ਉਹ ਕਿੱਥੋਂ ਕੇਂਦਰ ਮੂਹਰੇ ਅੱਖ ਚੱਕ ਸਕਣਗੇ? ਬਰਾੜ ਸਾਹਿਬ, ਜਿਹੜੇ ਪੰਜਾਬ ਦੀ ਗੱਲ ਕਰਨ ਵਾਲੇ ਲੀਡਰ ਨੇ, ਉਹਨਾਂ ਨੇ ਆਪਦੀਆਂ ਪਾਰਟੀਆਂ ਬਣਾ ਕੇ ਦੇਖ ਲਈਆਂ। ਖਾਸ ਕਰਕੇ ਅਸੀਂ ਸੁਖਪਾਲ ਸਿੰਘ ਖਹਿਰਾ ਦੀ ਗੱਲ ਕਰਦੇ ਹਾਂ, ਉਹਨਾਂ ਨੇ ਆਪਦੀ ਪਾਰਟੀ ਬਣਾਈ, ਪਰ ਉਹਦਾ ਸਾਥ ਨਹੀਂ ਦਿੱਤਾ ਕਿਸੇ ਨੇ। ਸਮਾਂ ਬਦਲ ਗਿਆ, ਕਿਉਂਕਿ ਲੋਕਾਂ ਨੂੰ ਉਮੀਦ ਸੀ ਕਿ ਤੀਜੀ ਧਿਰ ਆ ਗਈ ਆ ਤੇ ਖਰੇ ਇਹ ਸਾਡਾ ਕੁਝ ਸਵਾਰੂਗੀ। ਕਿਉਂਕਿ ਦਿੱਲੀ ਦੇ ਵਿੱਚ ਜਿਹੜਾ ਇਹਨਾਂ ਨੇ ਸਰਕਾਰ ਬਣਾਉਣ ਤੋਂ ਬਾਅਦ ਹੁਣ ਪੰਜਾਬ ਦੇ ਲੋਕਾਂ ਨੂੰ ਅਸਲ ਹੁਣ ਸਮਝ ਆਈ। ਅਸੀਂ ਤਾਂ ਸ਼ੁਰੂ ਤੋਂ ਕਹਿੰਦੇ ਸੀ ਕਿ ਇਸ਼ਤਿਹਾਰਾਂ ਦੀ ਸਰਕਾਰ ਹੈ, ਕਰਦੇ ਕੁਝ ਨਹੀਂ, ਸਿਰਫ ਤੇ ਸਿਰਫ ਇਸ਼ਤਿਹਾਰ ਦਿੰਦੇ ਆ। ਹੁਣ ਆਪਾਂ ਨੂੰ ਪਤਾ ਲੱਗ ਗਿਆ ਪੰਜਾਬੀਆਂ ਨੂੰ ਕਿ ਪੰਜਾਬ 'ਚ ਕਿਹੜਾ ਵਿਕਾਸ ਹੋਇਆ ਹੈ, ਇਸ਼ਤਿਹਾਰਬਾਜ਼ੀ ਰਾਹੀਂ ਜਿਹੜਾ ਦੂਜਿਆਂ ਸੂਬਿਆਂ 'ਚ ਦਿਖਾਉਣ ਦਾ ਯਤਨ ਕੀਤਾ ਜਾ ਰਿਹਾ। ਸੋ ਆਊਗੀ ਸਿਆਸੀ ਧਿਰ, ਚੰਗੇ ਲੋਕਾਂ ਦੀ ਇੱਕ ਧਿਰ ਬਣੂਗੀ, ਖੇਤਰੀ ਪਾਰਟੀ ਬਣੂਗੀ, ਜਿਹੜੇ ਲਾਈਕ ਮਾਈਂਡਡ ਲੋਕ ਨੇ, ਹਮ ਖਿਆਲ ਲੋਕ ਨੇ, ਜਿਨ੍ਹਾਂ ਦੇ ਪੰਜਾਬ ਨੂੰ ਬਚਾਉਣ ਵਾਲੇ ਪੁੱਤ ਨੇ, ਉਹ ਕੋਈ ਵੀ ਹੋ ਸਕਦੇ ਨੇ, ਹੋਣਗੇ ਇਕੱਠੇ। ਲੋਕਾਂ ਨੇ ਹੁਣ ਸਿਆਸੀ ਜਮਾਤਾਂ ਤੋਂ ਕਿਨਾਰਾ ਕਰ ਲੈਣਾ ਹੈ, ਕਿਰਦਾਰਾਂ ਨੂੰ ਵੋਟਾਂ ਪਾਉਣਗੇ ਲੋਕ, ਕਿਰਦਾਰਾਂ ਵੱਲ ਵੇਖਣਾ ਚਾਹੀਦਾ ਸਾਨੂੰ। ਜ਼ਰੂਰੀ ਨਹੀਂ ਹੋਵੇ ਕਿ ਕੋਈ ਕਿਸੇ ਸਿਆਸੀ ਜਮਾਤ ਨਾਲ ਜੁੜ ਕੇ ਹੀ ਤੁਹਾਡਾ ਫਾਇਦਾ ਜਾਂ ਤੁਹਾਡੀ ਰਾਖੀ ਕਰ ਸਕਦਾ। ਇੱਕ ਇਕੱਲਾ ਹੋਵੇ ਕੋਈ ਚੁਣਿਆ ਹੋਇਆ। ਆ ਹੁਣ 117 ਦੇ ਵਿੱਚ ਇੱਕ ਬੰਦਾ ਬੋਲਿਆ, ਇੱਕ ਮੈਂ ਵਿਰੋਧੀ ਪਾਰਟੀ ਆ ਬੇਸ਼ੱਕ ਮਨਪ੍ਰੀਤ ਸਿੰਘ ਯਾਲੀ ਸਾਹਿਬ, ਜੇ ਉਹਦੀ ਸ਼ਲਾਘਾ ਕਰਦੇ ਹਾਂ। ਜ਼ਰੂਰੀ ਨਹੀਂ ਕਿ ਅਸੀਂ ਸਿਆਸੀ ਵਿਰੋਧੀ ਹਾਂ ਤੇ ਅਸੀਂ ਹਮੇਸ਼ਾ ਵਿਰੋਧ ਹੀ ਕਰਨਾ। ਉਸ ਆਪਦੇ ਵੱਡੇ ਭਰਾ ਦੀ ਮੈਂ ਸ਼ਲਾਘਾ ਕਰਦਾ ਕਿ ਉਹਨੇ ਵੀ ਸਿਆਸਤ ਦੇ ਸੌੜੇ ਹਿੱਤਾਂ ਤੋਂ ਉੱਪਰ ਉੱਠ ਕੇ ਇਹ ਨੌਜਵਾਨਾਂ ਦੀ ਹਮਾਇਤ ਕੀਤੀ। ਸੋ ਇਹ ਇਸ ਤਰ੍ਹਾਂ ਹੋਣਾ ਚਾਹੀਦਾ ਕਿ ਸਿਆਸੀ ਜਮਾਤਾਂ ਦੇ ਜਿਹੜੇ ਭਾਸ਼ਣ ਦਿੱਤੇ ਹੋਏ ਆ, ਸਕ੍ਰਿਪਟਾਂ ਦਿੱਤੀਆਂ ਹੋਈਆਂ, ਜਿਵੇਂ ਰਾਜੇ ਵੜਿੰਗ, ਰਵਨੀਤ ਬਿੱਟੂ ਹੋਣੀ ਪੜ੍ਹਦੇ RSS ਦੀਆਂ ਸਕ੍ਰਿਪਟਾਂ, BJP ਦੀਆਂ, ਸੋ ਉਸ ਤਰ੍ਹਾਂ ਨਹੀਂ ਹੋਣਾ ਚਾਹੀਦਾ। ਇਹਦੇ 'ਤੇ ਵੀ ਤਾਂ ਦਬਾਅ ਪਾਇਆ ਸੀ ਬਾਦਲਾਂ ਨੇ ਕਿ ਵੀ ਤੂੰ ਅਲੱਗ ਥਲੱਗ ਹੋ ਕੇ ਕਿਉਂ ਚੱਲਦਾ, ਪਰ ਉਹਦੇ ਸਟੈਂਡ ਦੀ ਕਦਰ ਕਰਨੀ ਚਾਹੀਦੀ ਹੈ, ਚਾਹੇ ਕਿਸੇ ਜਮਾਤ 'ਚ ਹੋਵੇ। ਕੋਈ ਜਿਹੜਾ ਚੰਗਾ ਕੰਮ ਕਰਦਾ ਸਿਆਸੀ ਆਗੂ, ਉਹ ਕਿਸੇ ਵੀ ਜਮਾਤ 'ਚ ਹੋ ਸਕਦਾ, ਉਹਦੀ ਸ਼ਲਾਘਾ ਕਰਨੀ ਬਣਦੀ ਹੈ। ਸੋ ਇਸ ਤਰ੍ਹਾਂ 117 ਦੇ ਦੋ ਉੱਪਰ 115 ਦੇ ਮੂੰਹ ਤੋਂ ਸੱਪ ਹੀ ਸੁੰਘ ਗਿਆ। ਕਿਉਂ ਨਹੀਂ ਬੋਲਦੇ? ਉਹ ਬੋਲਣਾ ਚਾਹੀਦਾ, ਉਹਨਾਂ ਨੂੰ ਗੱਲ ਕਰਨੀ ਚਾਹੀਦੀ ਹੈ। ਆਉਣ ਵਾਲੇ ਸਮੇਂ ਦੇ ਵਿੱਚ ਉਹ ਗੱਲ ਹੋਊਗੀ ਜਿਹੜਾ ਸ਼ੇਰ ਭਗਵੰਤ ਮਾਨ ਬੋਲਦੇ ਹੁੰਦੇ ਸੀ ਕਿ ਪਿੱਪਲ ਦੇ ਪੱਤਿਆਂ ਵੇ ਕਾਹਦੀ ਖੜ ਲਾਈਏ, ਝੜ ਗਏ ਪੁਰਾਣੇ ਰੁੱਤ ਨਵਿਆਂ ਦੇ, ਨਵੇਂ ਆਉਣਗੇ। ਪੁਰਾਣੇ ਤਾਂ ਝੜਦੇ ਹੀ ਰਹਿੰਦੇ ਆ ਨਾ। ਜੇ ਪੱਤੇ ਝੜਨ ਦੀ ਗੱਲ ਹੋਈ ਆ, ਚਲੇ ਤਾਂ ਸਭ ਨੇ ਜਾਣਾ। ਸਮਝਣ ਵਾਲੀ ਗੱਲ ਤਾਂ ਰਜਿੰਦਰ ਸਿੰਘ ਇਹੀ ਆ ਕਿ ਚਲੇ ਸਭ ਨੇ ਜਾਣਾ ਹੈ, ਜੀਵਨ ਇੱਕ ਵਾਰ ਮਿਲਿਆ ਹੈ। ਉਸ ਜੀਵਨ ਦੇ ਵਿੱਚ ਤੁਸੀਂ ਕਰਕੇ ਕੀ ਜਾਂਦੇ ਹੋ, ਜਿਉਂ ਕੇ ਕਿਵੇਂ ਜਾਂਦੇ ਹੋ ਉਸ ਜੀਵਨ ਨੂੰ, ਉਹ ਮਾਇਨੇ ਰੱਖਦਾ ਹੈ। ਤੁਸੀਂ ਕਿਹੜੇ ਅਹੁਦਿਆਂ 'ਤੇ ਬੈਠ ਕੇ ਜਾਂਦੇ ਹੋ, ਇਹ ਚੀਜ਼ਾਂ ਮਾਇਨੇ ਨਹੀਂ ਰੱਖਦੀਆਂ। 5 ਵਾਰ ਦਾ ਬਣਿਆ ਹੋਇਆ ਮੁੱਖ ਮੰਤਰੀ ਲੋਕਾਂ ਦੇ ਨੱਕੋ ਮੂੰਹੋਂ ਲੈ ਗਿਆ ਨਾ, ਅਦਾਲਤਾਂ ਦੇ ਵਿੱਚ ਤਰੀਕਾਂ ਭੁਗਤਦਾ ਫਿਰਦਾ, ਉਹਦੇ ਤਾਂ ਮਾਇਨੇ ਨਹੀਂ ਰੱਖਦੇ। ਫਿਰ ਉਹ ਰੌਲਾ ਤਾਂ ਕਿਰਦਾਰ ਦਾ ਆ ਗਿਆ ਨਾ। ਤੁਸੀਂ ਜੀਵਨ ਨੂੰ ਜਿਉਂ ਕੇ ਕਿਸ ਢੰਗ ਨਾਲ ਜਾਂਦੇ ਹੋ, ਉਹ ਚੀਜ਼ ਮਾਇਨੇ ਰੱਖਦਾ ਹੈ, ਉਹ ਚੀਜ਼ ਮਾਇਨੇ ਰੱਖਦੀ ਹੈ। ਸੋ ਇੱਕ ਮੁਕਤਾ ਸਭ ਨੂੰ ਇਕੱਠੇ ਹੋਣ ਦੀ ਲੋੜ, ਇੱਕ ਪਲੇਟਫਾਰਮ 'ਤੇ ਸਭ ਨੂੰ, ਪੰਜਾਬੀਆਂ ਨੂੰ। ਮੈਂ ਇਕੱਲੇ ਸਿੱਖਾਂ ਦੀ ਗੱਲ ਨਾ ਕਰਾਂ, ਇਕੱਲੇ ਸਿੱਖਾਂ ਦੀ ਗੱਲ ਨਹੀਂ ਹੈਗੀ, ਇਹ ਸਮੁੱਚੇ ਪੰਜਾਬ ਦੀ ਗੱਲ ਹੈ, ਸਮੁੱਚੇ ਪੰਜਾਬੀ ਭਾਈਚਾਰੇ ਦੀ ਗੱਲ ਹੈ। ਹਮਲਾ ਜੇ ਸਿੱਖਾਂ 'ਤੇ ਹੋ ਰਿਹਾ, ਟਾਰਗੇਟ ਜੇ ਸਿੱਖਾਂ ਨੂੰ ਕੀਤਾ ਜਾ ਰਿਹਾ, ਤਾਂ ਪੰਜਾਬ ਦੇ ਹਿੰਦੂ ਵੀ ਨਾਲ ਖੜੇ ਆ, ਕੋਈ ਵੱਖ ਨਹੀਂ ਹੈਗੇ ਹਿੰਦੂ, ਜੇ ਤੁਸੀਂ ਸੋਚੋ। ਪਰ ਇਹ
ਸਿਆਸਤਦਾਨ ਇਹ ਦਿਖਾ ਕੇ ਕਿ ਹਿੰਦੂਆਂ ਨੂੰ ਖਤਰਾ ਹੈ ਪੰਜਾਬ 'ਚ ਜਾਂ ਮੁਲਕ ਦੇ ਵਿੱਚ, ਇਹ ਵੋਟਾਂ ਫੁੰਡਣੀਆਂ ਚਾਹੁੰਦੇ ਆ। ਹੋਰ ਥਾਵਾਂ ਤੇ ਤੁਹਾਡਾ ਇਹ ਦਾਅ ਤੇ ਹਥਿਆਰ ਚੱਲ ਜੂ, ਪੰਜਾਬ 'ਚ ਨਹੀਂ ਚੱਲਣਾ। ਪੰਜਾਬ ਦੇ ਲੋਕ ਅਵੇਅਰ ਨੇ। ਬਿਲਕੁਲ। ਤਾਂ ਪੰਜਾਬ ਦੀ ਹੀ ਗੱਲ ਹੋ ਰਹੀ ਆ ਤਾਂ ਇਸ ਦੇ ਨਾਲ ਹੀ ਇੱਕ ਖਬਰ ਬੜੀ ਵੱਡੀ ਸੁਰਖੀਆਂ ਬਣੀ ਨਜ਼ਰ ਆਈ ਕਿ ਰਾਹੁਲ ਗਾਂਧੀ ਨੂੰ 2 ਸਾਲ ਦੀ ਸਜ਼ਾ ਸੁਣਾ ਦਿੱਤੀ ਗਈ ਤੇ 30 ਦਿਨ ਦੀ ਜ਼ਮਾਨਤ ਮਿਲ ਗਈ, ਕਿਉਂਕਿ ਸਾਬਕਾ ਕਾਂਗਰਸੀ ਕਹਾਂਗੇ ਅਸੀਂ ਕਾਂਗਰਸ ਦੇ ਨਾਲ ਜੁੜੇ ਹੋਏ ਰਹੇ ਨੇ ਕਮਲਜੀਤ ਬਰਾੜ, ਤਾਂ ਇਹਦੇ ਤੇ ਵੀ ਥੋੜ੍ਹਾ ਜਿਹਾ ਸਪਸ਼ਟੀਕਰਨ ਲੈ ਲਈਏ। ਭਾਰਤ ਜੋੜੋ ਯਾਤਰਾ ਪੰਜਾਬ ਵਿੱਚੋਂ ਦੀ ਹੋ ਕੇ ਵੀ ਗੁਜ਼ਰੀ ਆ। ਰਾਹੁਲ ਗਾਂਧੀ ਹੋਰਾਂ ਨੂੰ ਵੀ ਕਾਫੀ ਜਿਹੜੀ ਕਿ ਇੱਕ ਸਾਹਮਣਾ ਕਰਨਾ ਪੈ ਰਿਹਾ। 2 ਸਾਲ ਦੀ ਸਜ਼ਾ ਸੁਣਾ ਦਿੱਤੀ ਗਈ, ਪਰ ਰਾਹੁਲ ਗਾਂਧੀ ਜੀ ਹੋਰੇ ਕਹਿੰਦੇ ਕਿ ਅਸੀਂ ਸੱਚ ਬੋਲਿਆ ਤੇ ਸੱਚ ਹੀ ਬੋਲਾਂਗੇ। ਚਲੋ ਵੈਸੇ ਮੈਂ ਉਸ ਜਮਾਤ ਦਾ ਹਿੱਸਾ ਨਹੀਂ ਅੱਜ ਕੱਲ੍ਹ, ਪਰ ਇੱਕ ਇਹ ਗੱਲ ਮੈਨੂੰ ਉਹਦੀ ਚੰਗੀ ਲੱਗੀ ਕਿ ਇਹ ਕਹਿੰਦੇ ਸੀ ਮਾफ़ੀ ਮੰਗ ਲਵੇ। ਉਹ ਕਹਿੰਦਾ ਮੈਂ ਮਾफ़ੀ ਮੰਗ ਜਾਵਾਂ, ਮੈਂ ਸਾਵਰਕਰ ਨਹੀਂ। ਜਿਹਦੀਆਂ ਇਹ ਉਦਾਹਰਨਾਂ ਦਿੰਦੇ ਆ ਨਾ ਕਿ ਵੀਰ ਸਾਵਰਕਰ ਆ ਬਹੁਤ ਮਹਾਨ ਸੀ, ਜਿਹਨੇ ਅੰਗਰੇਜ਼ਾਂ ਤੋਂ ਮਾਫੀਆਂ ਮੰਗੀਆਂ ਸੀ, ਜਿਹੜਾ ਅੰਗਰੇਜ਼ਾਂ ਦਾ ਵਾਅਦਾ ਮੁਆਫ ਗਵਾਹ ਬਣਿਆ ਸੀ। ਸਾਡੇ ਵਾਸਤੇ ਤਾਂ ਕਾਲੇ ਪਾਣੀ ਦੀਆਂ ਜੇਲ੍ਹਾਂ ਸੀ ਸਿੱਖਾਂ ਵਾਸਤੇ, ਤੇ ਉੱਥੋਂ ਬੈਠਾ ਚਿੱਠੀਆਂ ਕੌਣ ਲਿਖ ਰਿਹਾ ਸੀ? ਜਿਹਨੂੰ ਇਹ RSS ਵਾਲੇ ਆਪ ਦਾ ਸਭ ਤੋਂ ਵੱਡਾ ਆਗੂ ਮੰਨਦੇ ਆ, ਸਾਵਰਕਰ। ਅੱਛਾ, ਹੁਣ ਮੋਹਨ ਭਾਗਵਤ ਵਰਗਿਆਂ ਨੇ ਗੱਲ ਕੀਤੀ ਆ ਭਗਵੇਂ ਕਰਨ ਦੀ, ਉਹਨਾਂ ਨੇ ਹਿੰਦੂ ਰਾਸ਼ਟਰ ਦੀ ਗੱਲ ਕੀਤੀ ਆ, ਹੋਈ ਕੋਈ ਕਾਰਵਾਈ? ਲੱਗਿਆ ਜੋ ਆਪਾਂ ਕਿਸੇ ਤੇ? ਅਮਿਤ ਸ਼ਾਹ ਗੱਲ ਕਰਦਾ ਹੈ, ਉਹਦੇ ਤੇ ਲੱਗਿਆ ਜੋ ਆਪਾਂ? ਹੋਈ ਕੋਈ ਕਾਰਵਾਈ? ਇਹ ਜੋ ਆਪਾਂ ਜਾਂ NSA ਇਹ ਪੰਜਾਬ ਦੇ ਲੋਕਾਂ ਵਾਸਤੇ ਬਣਿਆ ਹੋਇਆ, ਪੰਜਾਬੀ ਪੁੱਤਾਂ ਵਾਸਤੇ ਬਣਿਆ ਹੋਇਆ ਨਾ। ਸੋ ਉਹ ਚੰਗੀ ਗੱਲ ਆ ਜੇ ਰਾਹੁਲ ਗਾਂਧੀ ਨੇ ਇਹਦਾ ਸਾਹਮਣਾ ਕਰਨ ਦੀ ਕੋਸ਼ਿਸ਼ ਕੀਤੀ। ਔਰ ਉਹਨੇ ਝੂਠ ਵੀ ਕੀ ਕਿਹਾ, ਜੇ ਤੁਸੀਂ 10-10 20-20 ਹਜ਼ਾਰ ਕਰੋੜ ਰੁਪਈਆ ਬਾਨੀਆਂ ਅਡਾਨੀਆਂ ਦਾ ਮਾਫ ਕਰਤਾ ਤੇ ਉਹ ਹੁਣ ਮੁਲਕ ਨੂੰ ਸਾਰਾ ਕੁਝ ਉਹਨਾਂ ਦੇ ਹੱਥ ਵਿੱਚ ਤੁਸੀਂ ਵੇਚ ਰਹੇ ਹੋ, ਤਾਂ ਉਹਨੇ ਇਹੀ ਕਿਹਾ ਸੀ ਕਿ ਚੌਕੀਦਾਰ ਚੋਰ ਆ। ਕਹਿੰਦੇ ਤਾਂ ਹੈਗੇ ਨੇ ਵੀ ਚੋਰਾਂ ਦਾ ਤੇ ਕੰਮ ਹੀ ਲੁੱਟਣਾ ਖੋਹਣਾ ਹੈ, ਲੁੱਟ ਲੈਣ ਪਹਿਰੇਦਾਰ ਤੇ ਜਿਉਂ ਕਿ ਕੀ ਕਰਨਾ। ਫਿਰ ਕਿਵੇਂ ਬਚਾਂਗੇ ਜਦੋਂ ਪਹਿਰੇਦਾਰ ਦੇਸ਼ ਨੂੰ ਲੁੱਟਣ ਲੱਗ ਗਏ? ਸੋ ਉਹਨਾਂ ਨੇ ਨਾਅਰਾ ਦਿੱਤਾ ਸੀ ਰਾਹੁਲ ਗਾਂਧੀ ਨੇ ਕਿ ਵੀ ਚੌਕੀਦਾਰ ਚੋਰ ਆ, ਤੇ ਉਹ ਨਾਅਰੇ ਦਾ ਕਰਕੇ ਵੀ ਚੋਰ ਕਿਉਂ ਕਿਹਾ ਗਿਆ ਚੌਕੀਦਾਰ ਨੂੰ, ਉਹਦੇ ਕਰਕੇ ਇਹ ਉਹਨਾਂ ਦੇ ਡੈਫਾਮੇਸ਼ਨ ਦਾ ਕੇਸ ਸੀ। ਕਿੰਨੀ ਜਲਦੀ ਉਹ 'ਤੇ ਕਾਰਵਾਈ ਹੋ ਗਈ। ਸਾਡੇ ਬੰਦੀ ਸਿੰਘ ਜੇਲ੍ਹਾਂ 'ਚ ਬੈਠੇ ਆ ਜਿਹੜੇ, ਉਹਨਾਂ ਦੇ ਕੇਸਾਂ ਦੀ ਸੁਣਵਾਈ ਨਹੀਂ। ਆ ਨਵੇਂ ਬੰਦੀ ਸਿੰਘ ਬਣਾਉਣ ਦੀ ਕੋਸ਼ਿਸ਼ ਆ, ਉਹਨਾਂ ਦੀਆਂ ਮਾਵਾਂ ਦੀਆਂ ਤਾਂ ਅੱਖਾਂ ਦੀ ਰੌਸ਼ਨੀ ਵੀ ਚਲੀ ਗਈ, ਜਿਹੜੇ ਪਹਿਲਾਂ ਅੰਦਰ ਜੇਲ੍ਹਾਂ 'ਚ ਬੈਠੇ ਤੇ ਹੁਣ ਨਵੇਂ ਨੂੰ ਇੱਥੇ ਬੰਦੀ ਸਿੰਘ ਬਣਾਉਣ ਦੀ ਕੋਸ਼ਿਸ਼ ਹੋ ਰਹੀ ਹੈ। ਇਹ ਸਬਕ ਸਿਖਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਤੁਸੀਂ ਮੁਲਕ ਲਈ ਕਿਉਂ ਲੜੇ ਜੀ, ਕਿਉਂ ਮੂਹਰੇ ਹੋ ਕੇ ਕੁਰਬਾਨੀਆਂ ਦਿੱਤੀਆਂ, ਤੁਹਾਡੇ ਨਾਲ ਤਾਂ ਐਂ ਹੋਣਾ ਚਾਹੀਦਾ ਸੀ। ਇਹ ਸਾਡੇ ਸਿਆਸੀ ਲੋਕਾਂ ਦੀ ਅਗਿਆਨਤਾ ਹੈ। ਸਿੱਖੋ ਸਿਆਸੀ ਵਾਰਸ ਚੁਣੋ, ਪੰਜਾਬੀ ਆਪਦੇ ਸਿਆਸੀ ਵਾਰਸ ਚੁਣੋ, ਆਪਦੇ ਸਿਆਸੀ ਵਾਰਸ ਲੱਭੋ ਪੰਜਾਬ ਦੀ ਮਿੱਟੀ 'ਚ। ਪੰਜਾਬ ਦੀ ਮਿੱਟੀ 'ਚ ਬਹੁਤ ਤੁਹਾਡੇ ਵਾਸਤੇ ਲੜਨ ਵਾਲੇ ਹਿੱਕ ਹੰਢਾ ਕੇ ਬੜੇ ਬੈਠੇ ਨੇ। ਸੋ ਸਿਆਸੀ ਵਾਰਸ ਲੱਭਣੇ ਚਾਹੀਦੇ ਆ। ਬੱਚਿਆਂ ਨੂੰ ਐਜੂਕੇਟ ਕਰਨਾ ਚਾਹੀਦਾ, ਬੱਚਿਆਂ ਨੂੰ ਐਜੂਕੇਸ਼ਨ ਦੇਣੀ ਚਾਹੀਦੀ ਆ। ਯਹੂਦੀਆਂ ਦਾ ਪੜ੍ਹੋ ਤੁਸੀਂ ਇਤਿਹਾਸ, ਯਹੂਦੀਆਂ ਤੋਂ ਸਬਕ ਸਿੱਖੋ। ਕਿਵੇਂ 43 ਲੱਖ ਯਹੂਦੀ ਮਾਰ ਕੇ ਉਹਨੇ ਸਾਡੇ ਨਾਲ ਹੋਇਆ। ਅਬਦਾਲੀ ਨੇ 35,000 ਜਦੋਂ ਸਿੱਖ ਮਾਰੇ ਤਾਂ ਉਹਨਾਂ ਨੂੰ ਇਹ ਕਹਿਤਾ ਸੀ ਕਿ ਹੋ ਸਕਦਾ ਵੀ ਸਿੱਖ ਖਤਮ ਹੀ ਕਰਤੇ ਆ ਮੈਂ। ਤੇ ਪਰ ਦੇਖੋ ਇੱਕ ਚੀਜ਼ ਸਮਝਣ ਵਾਲੀ ਆ, ਬਾਬਾ ਬੰਦਾ ਸਿੰਘ ਬਹਾਦਰ ਦਾ ਜਿਹੜਾ ਰਾਜ ਸੀਗਾ, ਸਿੱਖ ਰਾਜ ਦਾ ਜਿਹੜਾ ਮੁੱਢ ਬੰਨਿਆ ਉਹਨਾਂ ਨੇ, ਉਹ ਸਿਰਫ 6 ਸਾਲ ਦਾ ਰਾਜ ਸੀ, ਬਹੁਤ ਛੋਟਾ ਰਾਜ ਸੀ, 6 ਸਾਲ ਦਾ। ਉਹ ਰਾਜ ਹਾਸਲ ਕਰਨ ਦੇ ਵਿੱਚੋਂ ਇੱਕ ਗੱਲ ਸਾਹਮਣੇ ਆ ਗਈ ਸੀ ਕਿ ਅਸੀਂ ਜਦੋਂ ਮਰਜ਼ੀ ਲੜ ਕੇ ਆਪਦਾ ਰਾਜ ਲੈ ਸਕਦੇ ਹਾਂ, ਸਾਡੇ 'ਚ ਇੰਨੀ ਸਮਰੱਥਾ ਹੈ, ਗੁਰੂ ਸਾਡੇ 'ਤੇ ਇੰਨਾ ਦਿਆਲ ਆ। ਉਸ 6 ਸਾਲ ਦੇ ਛੋਟੇ ਜਿਹੇ ਰਾਜ 'ਚੋਂ 40 ਸਾਲ ਦਾ ਮਹਾਰਾਜਾ ਰਣਜੀਤ ਸਿੰਘ ਦਾ ਰਾਜ ਨਿਕਲਿਆ। ਔਰ ਉਸ ਮਹਾਰਾਜਾ ਰਣਜੀਤ ਸਿੰਘ ਦੇ ਰਾਜ ਦੇ ਵਿੱਚ ਯੂਰਪ ਦੇ 80 ਜਨਰਲ ਵੈਨਤਰਾ ਵਰਗੇ ਕਰਿੰਦੇ ਸੀ, ਵਿਦੇਸ਼ੀ ਰਾਜ ਦੇ ਸਿੱਖ ਰਾਜ ਦੇ ਜਿਹੜੇ ਵਿਦੇਸ਼ੀ ਕਰਿੰਦੇ ਸੀ 80 ਸੀ। ਉਹਨਾਂ ਦੇ ਪਰਿਵਾਰ ਦੇਖੋ, ਉਹਨਾਂ ਦੇ ਬੱਚੇ ਦੇਖੋ, ਕਿਹੜੇ ਵੇਲਿਆਂ ਦੀ ਗੱਲ ਹੈ। ਅੱਜ ਗੱਲਾਂ ਕਰਦੇ ਆ ਨਾ ਭਗਵੰਤ ਮਾਨ ਹੁਣੀ ਵੀ ਗੋਰੇ ਅੰਗਰੇਜ਼ ਸਾਡੇ ਕੰਮ ਕਰਨ ਆਉਣਗੇ, ਉਹ ਤਾਂ ਆ ਚੁੱਕੇ ਆ 18ਵੀਂ ਸਦੀ ਦੇ ਵਿੱਚ, 19ਵੀਂ ਸਦੀ ਦੇ ਵਿੱਚ ਸਾਡੇ ਇੱਥੇ ਕਿੰਨੇ ਆ ਚੁੱਕੇ ਆ ਉਹ। ਸੋ ਉਸ ਰਾਜ ਦੀ ਸੰਕਲਪ, ਉਸ ਰਾਜ ਦੀ ਕਾਮਨਾ ਤੇ 40 ਵਰੇ ਦਾ ਮਹਾਰਾਜਾ ਰਣਜੀਤ ਸਿੰਘ ਰਾਜ ਕਰ ਗਿਆ। ਤੇ ਉਸ ਤੋਂ ਬਾਅਦ 10 ਵਰੇ ਅੰਗਰੇਜ਼ਾਂ ਨੇ ਜ਼ਰੂਰਤ ਨਹੀਂ ਕੀਤੀ, ਅੰਗਰੇਜ਼ਾਂ ਦੀ ਹਿੰਮਤ ਨਹੀਂ ਪਈ ਵੀ ਲਾਹੌਰ ਦਰਬਾਰ ਤੇ ਆ ਸਕਣ। ਬਾਹਰੋਂ ਬੈਠ ਕੇ ਰਾਜ ਚਲਾਉਂਦੇ ਰਹੇ, ਕਲਕੱਤੇ ਬੈਠ ਕੇ, ਇੰਗਲੈਂਡ ਬੈਠ ਕੇ ਰਾਜ ਕਰਦੇ ਰਹੇ, ਉੱਥੇ ਆਉਣ ਦੀ ਹਿੰਮਤ ਨਹੀਂ ਪਈ। ਇਹ ਕਹਾਵਤ ਬਣ ਗਈ ਸੀ ਕਿ 40 ਸਾਲ ਮਹਾਰਾਜੇ ਨੇ ਰਾਜ ਕੀਤਾ ਤੇ 10 ਸਾਲ ਉਹਦੀ ਮੜੀ ਰਾਜ ਕਰਦੀ ਰਹੀ। ਸੋ 50 ਸਾਲਾ ਰਾਜ ਲੋਚਦੇ ਹਾਂ ਅਸੀਂ। ਅੱਜ ਵੀ ਤਾਂ ਰਾਜੇ ਪੰਜਾਬ ਦੇ ਸਿੱਖ ਹੀ ਬਣਦੇ ਆ। ਇਹ ਵੱਖਰੀ ਗੱਲ ਹੈ ਕਿ ਉਹਨਾਂ ਦੇ ਅੰਦਰ ਉਹ ਭਾਵਨਾ ਨਹੀਂ ਹੈਗੀ ਕਿ ਸਾਰਿਆਂ ਨੂੰ ਨਾਲ ਲੈ ਕੇ ਚੱਲਣ। ਅੱਜ ਉਹ ਸਿੱਖਾਂ ਤੋਂ ਹੀ ਸਿੱਖਾਂ ਨੂੰ ਖਤਰਾ ਹੋਇਆ ਖੜਾ ਹੈ। ਸਿੱਖਾਂ ਦੇ ਘਰੇ ਜਿਹੜੇ ਮੈਂ 4-5 ਡੋਗਰਿਆਂ ਦੀ ਗੱਲ ਕੀਤੀ ਨਾ, ਗਦਾਰਾਂ ਦੀ, ਆਹ 4 ਦਾ ਨਾਂ ਲਿਆ ਮੈਂ, ਉਹ ਚਾਰੇ ਸਿੱਖਾਂ ਦੇ ਘਰੇ ਜੰਮ ਕੇ ਸਿੱਖਾਂ ਦੇ ਵੈਰੀ ਬਣੇ ਬੈਠੇ ਆ। ਔਰ ਉਹ ਮਹਾਰਾਜਾ ਰਣਜੀਤ ਸਿੰਘ ਦੇ ਰਾਜ ਦੇ ਵਿੱਚ ਦੀਵਾਨ ਚੰਦ ਜੀ ਪੰਡਤ ਜੀ ਸੀਗੇ, ਸਾਡੇ ਵਜ਼ੀਰ ਸੀਗੇ। ਫਕੀਰ ਅਜੀਜ਼ੁਦੀਨ ਮੁਸਲਮਾਨ ਸੀ, ਉਹ ਵਜ਼ੀਰ ਸੀ। ਅੱਜ ਵੀ ਤਾਂ ਹਿੰਦੂ ਤੇ ਮੁਸਲਮਾਨ ਵਜ਼ੀਰ ਬਣਦੇ ਆ ਇਸ ਰਾਜ ਦੇ ਵਿੱਚ, ਪੰਜਾਬ ਦੇ ਵਿੱਚ। ਪਰ ਗੱਲ ਸਿਰਫ ਇੰਨੀ ਆ ਕਿ ਅੰਦਰ ਭਾਵਨਾ ਨਹੀਂ ਹੈਗੀ
ਕਿ ਅਸੀਂ ਰਲ ਕੇ ਚੱਲਣਾ, ਅਸੀਂ ਇਹਨੂੰ ਖੁਸ਼ਹਾਲ ਬਣਾਉਣਾ, ਸਿਰਫ ਲੁੱਟਣ ਦੀ ਭਾਵਨਾ ਹੈ। ਸੋ ਜਦੋਂ ਲੁੱਟਣ ਦੀ ਭਾਵਨਾ ਖਤਮ ਹੋ ਜਾਊਗੀ ਉਦੋਂ ਪੰਜਾਬ ਤਰੱਕੀ ਵੀ ਕਰੂਗਾ। ਆਖਰ ਦੇ ਵਿੱਚ ਪੁੱਛਾਂਗੇ ਕਿ ਕਮਲਜੀਤ ਸਿੰਘ ਬਰਾੜ ਨੇ ਇੰਨੀ ਬੇਬਾਕੀ ਦੇ ਨਾਲ ਬੋਲਿਆ, ਜੇਕਰ ਇਹ ਇੰਟਰਵਿਊ ਸੁਣ ਕੇ ਕਿਸੇ ਨੇ ਆ ਕੇ ਕਾਰਵਾਈ ਕਰਨ ਦੀ ਕੋਸ਼ਿਸ਼ ਕਰੀ ਫਿਰ ਕਮਲਜੀਤ ਬਰਾੜ ਕੀ ਕਰੂ? ਪਰਵਾਹ ਨਹੀਂ ਕਿਸੇ ਕੇਰੀ ਬਾਤ ਸੱਚੇ ਨਾ, ਉਸ ਪ੍ਰਮਾਤਮਾ ਤੋਂ ਬਿਨਾਂ ਕਿਸੇ ਦੀ ਪਰਵਾਹ ਨਾ ਕਦੇ ਕੀਤੀ ਹੈ ਤੇ ਨਾ ਕਰਨੀ ਹੈ। ਸੱਚ ਬੋਲਿਆ ਤੇ ਸੱਚ ਬੋਲਦੇ ਰਹਾਂਗੇ, ਬੇਸ਼ੱਕ ਕਿਸੇ ਨੂੰ ਚੁੱਭਦਾ ਰਹੇ। ਇਹ ਗੱਲਾਂ ਮੈਂ ਕੋਈ ਝੂਠੀਆਂ ਗੱਲਾਂ ਨਹੀਂ ਕੀਤੀਆਂ। ਜੋ ਸੱਚ ਆ, ਜੋ ਅਸਲ ਤਸਵੀਰ ਆ ਪੰਜਾਬ ਦੀ, ਮੈਂ ਉਹ ਲਿਆਂਦੀ ਆ ਸਾਹਮਣੇ। ਕੋਈ ਗੱਲ ਨਹੀਂ, ਜੇ ਕੋਈ ਕਾਰਵਾਈ ਵੀ ਹੋਊਗੀ ਤਾਂ ਵੀ ਖਿੜੇ ਮੱਥੇ ਪ੍ਰਵਾਨ ਕਰਾਂਗੇ, ਫਿਰ ਦਿਖਾਵਾਂਗੇ ਸਰਕਾਰ ਨੂੰ। ਜਿਹੜਾ ਕਾਰਵਾਈ ਕਰੂਗਾ ਉਹਨੂੰ ਵੀ ਦੱਸਾਂਗੇ। ਜੇ ਅਸੀਂ ਚੁੱਪ ਬਹਿਣਾ ਜਾਣਦੇ ਹਾਂ, ਅਸੀਂ ਭਿੜਨਾ ਵੀ ਜਾਣਦੇ ਹਾਂ। ਅਸੀਂ ਵੇਖ ਰਹੇ ਹਾਂ ਸਰਕਾਰ ਦੇ ਵਰਤਾਰੇ ਨੂੰ, ਸਰਕਾਰ ਹੋਰ ਕਿੰਨਾ ਕੁ ਗਿਰਦੀ ਆ, ਕਿੱਥੋਂ ਤੱਕ ਡਿੱਗਦੀ ਆ, ਲੈਵਲ ਕਿੰਨਾ ਕੁ ਜਾਂਦਾ ਇਹਨਾਂ ਦਾ ਥੱਲੇ ਤੱਕ। ਸੋ ਦੇਖੋ, ਜਿਹੜਾ ਜਦੋਂ ਕਹਿੰਦੇ ਆ ਵੀ ਸ਼ੇਰ ਦਾ ਜਿਹੜਾ ਇਤਿਹਾਸ ਹੈ ਨਾ, ਉਹ ਬਹੁਤਾਤ ਗਿਣਤੀ ਵਿੱਚ ਸ਼ਿਕਾਰੀ ਲਿਖਦੇ ਆ ਜੀ, ਤੇ ਪਰ ਜਦੋਂ ਸ਼ੇਰ ਆਪ ਦਾ ਇਤਿਹਾਸ ਲਿਖਦਾ ਹੈ ਨਾ, ਉਹ ਕਈ ਪੀੜ੍ਹੀਆਂ ਤੱਕ ਯਾਦ ਰਹਿੰਦਾ ਹੈ। ਸੋ ਇਹੋ ਜਿਹਾ ਇਤਿਹਾਸ ਲਿਖਣਗੇ ਸਿੱਖ ਪੰਜਾਬ ਦਾ, ਲਿਖਦੇ ਆਏ ਆ। ਸਾਡੇ ਕੋਲ ਬੜੀ ਵੱਡੀ ਵਿਰਾਸਤ ਆ ਸਾਡੇ ਪੁਰਖਿਆਂ ਦੀ, ਡਰ ਹੈ ਨਹੀਂ ਕਿਸੇ ਗੱਲ ਦਾ। ਅਸੀਂ ਪੰਜਾਬ ਨੂੰ ਘੁੱਗ ਵਸਦਾ, ਖੁਸ਼ਹਾਲ ਵਸਦਾ ਵੇਖਣਾ ਚਾਹੁੰਦੇ ਹਾਂ। ਉਹਦੇ ਲਈ ਕੋਈ ਕੀਮਤ ਤਾਰਨੀ ਪਵੇ, ਸਾਡੇ ਪੁਰਖੇ ਤਾਰਦੇ ਆਏ ਆ। ਜੇ ਸਾਨੂੰ ਵੀ ਤਾਰਨੀ ਪਈ ਤਾਂ ਖਿੜੇ ਮੱਥੇ ਕਬੂਲ ਕਰਾਂਗੇ, ਕੋਈ ਸ਼ਿਕਵਾ ਨਹੀਂ ਕਰਾਂਗੇ ਕਿਸੇ ਨਾਲ, ਲੜਾਂਗੇ ਭਿੜਾਂਗੇ, ਕੋਈ ਗੱਲ ਨਹੀਂ। ਅਸੀਂ ਜੀ ਬਿਲਕੁਲ, ਤਾਂ ਅਸੀਂ ਬਹੁਤ ਬਹੁਤ ਧੰਨਵਾਦ ਕਰਾਂਗੇ। ਸਾਡੇ ਨਾਲ ਕਮਲਜੀਤ ਸਿੰਘ ਬਰਾੜ ਮੌਜੂਦ ਸਨ। ਤਾਂ ਜਿਹੜੀ ਕਿ ਇੰਟਰਵਿਊ ਹੋਈ ਆ, ਇੱਕ ਵਿਸ਼ੇਸ਼ ਤੇ ਬੇਹੱਦ ਖਾਸ ਆ, ਕਿਉਂਕਿ ਇਸ ਦੇ ਵਿੱਚ ਮੌਜੂਦਾ ਹਾਲਾਤਾਂ ਦੀ ਗੱਲ ਕਰੀ ਗਈ ਆ। ਉਹ ਬੇਸ਼ੱਕ ਸੁਖਪਾਲ ਸਿੰਘ ਖਹਿਰਾ ਦੀ ਸ਼ਿਕਾਇਤ ਦੀ ਗੱਲ ਹੋਵੇ, ਬੇਸ਼ੱਕ ਰਾਹੁਲ ਗਾਂਧੀ ਨੂੰ 2 ਸਾਲ ਸਜ਼ਾ ਕਰਨ ਦੀ ਗੱਲ ਹੋਵੇ, ਤੇ ਬੇਸ਼ੱਕ ਪੰਜਾਬ ਦੇ ਹੋਰ ਜਿਹੜੇ ਬਣ ਰਹੇ ਹਾਲਾਤਾਂ ਦੀ ਗੱਲ ਹੋਵੇ। ਤਾਂ ਤੁਸੀਂ ਜੁੜੇ ਰਹਿਣਾ ਇੰਡੋਜ਼ ਟੀਵੀ ਦੇ ਨਾਲ। ਮੇਰੇ ਸਹਿਯੋਗੀ ਸਾਥੀ ਕੁਲਦੀਪ ਦੇ ਨਾਲ ਮੈਨੂੰ ਹਰਜਿੰਦਰ ਸਿੰਘ ਢਿੱਲੋਂ ਨੂੰ ਦਿਓ ਜੀ ਇਜਾਜ਼ਤ। ਧੰਨਵਾਦ। ਇਹ ਮੰਦਭਾਗੀ ਗੱਲ ਹੈ ਵੀ ਪੰਜਾਬ ਦੀ ਜਵਾਨੀ ਨੂੰ ਜਿੱਥੇ ਰੁਜ਼ਗਾਰ ਦੇਣ ਦੀ ਗੱਲ ਹੋ ਰਹੀ ਸੀ, ਉੱਥੇ ਅੱਜ ਜੇ ਕੋਈ ਮਾਪੇ 20-30 ਲੱਖ ਰੁਪਈਆ ਵਿਆਜ ਤੇ ਫੜ ਕੇ ਜੀ ਆਪਣੇ ਬੱਚਿਆਂ ਨੂੰ ਬਾਹਰ ਭੇਜਣਾ ਚਾਹੁੰਦੇ ਆ, ਤਾਂ ਉਹਨਾਂ ਨੂੰ ਵੀ ਵੀਜ਼ੇ ਰਿਜੈਕਟ ਹੋਣ ਲੱਗ ਗਏ ਆ, ਕਿਉਂਕਿ ਇਸ ਤਰੀਕੇ ਦੇ ਨਾਲ ਪੰਜਾਬੀਆਂ ਦਾ ਅਕਸ ਖਰਾਬ ਹੋ ਰਿਹਾ ਹੈ। ਸੋ ਇਹ ਬਹੁਤ ਜ਼ਿਆਦਾ ਮੰਦਭਾਗੀ ਗੱਲ ਹੈ। ਸਭ ਕੁਝ ਸਿੱਖਣ ਦੀ ਲੋੜ ਹੈ ਇਸ ਗੱਲ ਤੋਂ। ਤੇ ਮੇਰੀ ਇਹ ਬੇਨਤੀ ਆ, ਜਿਹੜੇ ਬਾਹਰਲੇ ਮੁਲਕ 'ਚ ਵੀ ਸਾਡੇ ਭਰਾ, ਸਿੱਖ ਭਰਾ ਪ੍ਰਦਰਸ਼ਨ ਕਰ ਰਹੇ ਆ ਨਾ, ਸਿੱਖੋ ਤੁਸੀਂ ਪੀੜਤ ਤੋਂ ਯਾਰ, ਤੁਸੀਂ ਪੀੜਤ ਤੋਂ, ਤੁਸੀਂ ਦਿਖਾਓ ਅਸੀਂ ਪੀੜਤ ਹਾਂ। ਪੀੜਤ ਹੋ ਕੇ ਇਸ ਤਰੀਕੇ ਨਾਲ ਪ੍ਰਦਰਸ਼ਨ ਕਰੋ ਕਿ ਲੋਕ ਤੁਹਾਡੀ ਪੀੜਾ ਨੂੰ ਸਮਝਣ, ਤੁਹਾਡੇ ਦਰਦ ਨੂੰ ਸਮਝਣ। ਤੁਹਾਡੇ ਦਰਦ ਨੂੰ ਜੇ ਸਮਝਣਗੇ ਤਾਂ ਫਿਰ ਉਹਦੀ ਦਵਾਈ ਮਿਲੂਗੀ। ਭਗਤ ਸਿੰਘ ਬੰਬ ਸੁੱਟਣ ਦਾ ਨਾਂ ਭਗਤ ਸਿੰਘ ਨਹੀਂ, ਬੰਬ ਸੁੱਟ ਕੇ ਉੱਥੇ ਖੜੇ ਰਹਿਣ ਦਾ ਨਾਂ ਭਗਤ ਸਿੰਘ ਹੈ। ਬਸੰਤੀ ਪੱਗ ਬੰਨ੍ਹ ਲੈਣਾ ਭਗਤ ਸਿੰਘ ਨਹੀਂ, ਦਿਲ ਦਾ ਬਸੰਤੀ ਹੋ ਜਾਣਾ ਭਗਤ ਸਿੰਘ ਆ। ਸੋ ਜੇ ਜਿਨ੍ਹਾਂ ਲੋਕਾਂ ਨੇ ਇਹ ਸਰਕਾਰ ਭਗਤ ਸਿੰਘ ਦਾ ਨਾਮ ਲੈ ਕੇ ਬਣਾਈ ਹੈ, ਤਾਂ ਮਤਲਬ ਇਹ ਥੋੜ੍ਹੀ ਆ ਵੀ ਉਹ ਭਗਤ ਸਿੰਘ ਹੋ ਗਏ ਜਾਂ ਉਹਦੇ ਦਿਖਾਏ ਰਸਤੇ 'ਤੇ ਚੱਲਣਗੇ। ਇਹ ਸਰਕਾਰ ਨੇ ਜਵਾਨੀ ਨੂੰ ਭਰਮਾਉਣ ਵਾਸਤੇ ਕਹਿ ਸਕਦੇ ਹਾਂ ਨਾਅਰਾ ਵਰਤਿਆ, ਭਗਤ ਸਿੰਘ ਦਾ ਨਾਮ ਲਿਆ ਜੀ, ਤੇ ਸ਼ਹੀਦ ਭਗਤ ਸਿੰਘ ਦੇ ਪਿੰਡ ਤੋਂ ਸਹੁੰ ਚੁੱਕ ਸਮਾਗਮ ਕੀਤਾ। ਤੇ ਕੱਲ ਸ਼ਹੀਦ ਭਗਤ ਸਿੰਘ ਦਾ ਸ਼ਹੀਦੀ ਦਿਹਾੜਾ ਲੰਘ ਗਿਆ। ਸ਼ਹੀਦ ਭਗਤ ਸਿੰਘ, ਸ਼ਹੀਦ ਰਾਜਗੁਰੂ, ਸ਼ਹੀਦ ਸੁਖਦੇਵ ਦਾ, ਤੇ ਕਿੱਥੇ ਕਿਉਂ ਨਹੀਂ ਗਈ ਉੱਥੇ ਸਰਕਾਰ? ਭਗਵੰਤ ਮਾਨ ਕਿਉਂ ਨਹੀਂ ਉੱਥੇ ਗਿਆ? ਕਿਉਂਕਿ ਮਕਸਦ ਪੂਰਾ ਹੋ ਗਿਆ। ਉਹਦਾ ਨਾਂ ਲੈ ਕੇ ਪੰਜਾਬ ਦੀ ਜਵਾਨੀ ਨੂੰ ਪਿੱਛੇ ਲਾਉਣਾ ਸੀ ਤੇ ਪੰਜਾਬ ਦੀ ਜਵਾਨੀ ਦਾ ਘਾਣ ਕਰਨਾ ਸ਼ੁਰੂ ਕਰਤਾ। ਕਿੱਥੇ ਪੰਜਾਬ ਦੀ ਜਵਾਨੀ ਨੂੰ ਬਚਾਉਣਾ ਸੀ। ਔਰ ਬੰਬ ਨਾਲ ਕਿਸੇ ਨੂੰ ਮਾਰ ਦੇਣਾ ਭਗਤ ਸਿੰਘ ਥੋੜ੍ਹੀ ਹੁੰਦਾ, ਵਿਚਾਰਾਂ ਨਾਲ ਵਾਰ ਕਰਨਾ ਭਗਤ ਸਿੰਘ ਹੁੰਦਾ ਜੀ ਬਿਲਕੁਲ। ਸੋ ਇਹ ਤਾਂ ਸਾਡੇ ਨੌਜਵਾਨਾਂ ਦੇ ਉੱਤੇ ਐਸੇ ਬੰਬ ਸਿੱਟ ਰਹੇ ਆ, ਇਹੋ ਜਿਹਾ ਉਹਨਾਂ ਦੀ ਕਿਰਦਾਰ ਖੁਸ਼ੀ ਹੋ ਰਹੀ ਹੈ ਕਿ ਦੂਜਿਆਂ ਮੁਲਕਾਂ ਦੇ ਵਿੱਚ ਵੀ ਦੇਖੋ। ਖਾਸ ਤੌਰ 'ਤੇ ਗੱਲ ਕਿ ਸਾਡੇ ਜਿਹੜੇ ਪੁੱਤ ਮੀਡੀਆ ਵਾਲੇ ਆ, ਜਿਹਨੂੰ ਅਸੀਂ ਆਪਦੇ ਪੰਜਾਬ ਦੇ ਪੁੱਤ ਕਹਿੰਦੇ ਸੀ, ਜਿੱਥੇ ਪੰਜਾਬ ਦਾ ਮੀਡੀਆ ਗਿਣਤੀ ਦੇ ਬੰਦਿਆਂ ਨੂੰ ਛੱਡ ਕੇ, ਹੁਣ ਤੁਸੀਂ ਆਪ ਹੀ ਹਿਸਾਬ ਲਾ ਲਓ ਕਿ ਕਿੰਨਾਂ ਦੇ ਅਕਾਊਂਟ ਚੱਲਦੇ ਆ, ਕਿੰਨਾਂ ਦੇ ਘਰਾਂ 'ਚ ਰੇਡਾਂ ਪੈ ਰਹੀਆਂ। ਕਿਉਂ ਪੈ ਰਹੀਆਂ? ਕਿਉਂਕਿ ਉਹ ਗੱਲ ਵੀ ਨਹੀਂ ਕਰ ਸਕਦੇ। ਬਿਲਕੁਲ ਰਾਈਟ, ਜਿਹੜਾ ਸਾਡਾ ਰਾਈਟ ਆਫ ਸਪੀਕ ਜਿਹਨੂੰ ਕਹਿੰਦੇ ਆ ਅਸੀਂ ਬੋਲਣ ਦਾ ਅਧਿਕਾਰ ਆ ਸਾਡਾ, ਉਹਦੇ 'ਤੇ ਡਾਕਾ ਪੈ ਰਿਹਾ ਹੈ। ਸਾਡੇ ਅਧਿਕਾਰਾਂ ਨੂੰ ਹਰ ਇੱਕ ਤਰ੍ਹਾਂ ਦੇ ਅਧਿਕਾਰ, ਜੇ ਅਸੀਂ ਪਹਿਲਾਂ ਗੱਲ ਕੀਤੀ ਕੁਦਰਤੀ ਸਾਧਨਾਂ ਦੇ ਉੱਤੇ, ਕੁਦਰਤੀ ਸਰੋਤਾਂ ਦੇ ਡਾਕੇ ਵੱਜ ਰਹੇ ਆ, ਚਾਹੇ ਪਾਣੀ ਆ, ਆਬੋ ਹਵਾ ਹੈ, ਤੇ ਜਿਹੜੇ ਸਾਡੇ ਆ ਬੋਲਣ ਦੇ ਅਧਿਕਾਰ ਉਹ ਵੀ ਤਾਂ ਖੋਹੇ ਜਾ ਰਹੇ ਆ ਨਾ। ਬਿਲਕੁਲ। ਇੱਕ ਕਿਹਦਾ ਸੰਕਲਪ ਆ, ਕਿਹਦੀ ਸਰਕਾਰ ਆ ਇਹ? ਕਿਹੋ ਜਿਹੇ ਲੋਕ ਸੀ ਜਿਹੜੇ ਬੋਲਣ ਨਹੀਂ ਦਿੰਦੇ ਸੀਗੇ? ਅੰਗਰੇਜ਼ ਸੀ ਨਾ। ਤਾਂ ਉਹਨਾਂ ਨੇ ਉਸ ਵੇਲੇ ਉਹ ਆਪਦਾ ਹਥਿਆਰ ਚਲਾਇਆ, ਤੇ ਹੁਣ ਇਹ RSS ਦੀ ਪੰਜਾਬ ਵਾਲੀ ਸਰਕਾਰ, B ਟੀਮ RSS ਦੀ, ਉਹ ਸਾਨੂੰ ਬੋਲਣ ਤੋਂ ਰੋਕ ਰਹੀ ਹੈ। ਸੋ ਇਹ ਵੀ ਸਮਝਣਾ ਪਊਗਾ ਇਹਨਾਂ ਸਰਕਾਰਾਂ ਨੂੰ ਕਿ ਅਬਦਾਲੀਆਂ ਨੂੰ ਭਜਾਉਣ ਵਾਲੇ ਅਸੀਂ ਹਾਂ, ਬਿਲਕੁਲ, ਅੰਗਰੇਜ਼ਾਂ ਨੂੰ ਭਜਾਉਣ ਵਾਲੇ ਅਸੀਂ ਹਾਂ। ਸਾਡੇ ਨਾਲ ਇਹੋ ਜਿਹਾ ਵਤੀਰਾ ਠੀਕ ਨਹੀਂ। ਤੁਸੀਂ ਤਾਂ ਅੰਗਰੇਜ਼ਾਂ ਤੋਂ ਤੇ ਅਬਦਾਲੀਆਂ ਤੋਂ ਬਹੁਤ ਕਮਜ਼ੋਰ ਹੋ,
ਤੁਹਾਡੀਆਂ ਤਾਂ ਜੜ੍ਹਾਂ ਧਰਤੀ ਦੇ ਉੱਪਰ ਹੀ ਪਈਆਂ ਨੇ ਜੀ। ਤੁਹਾਨੂੰ ਭਜਾਉਣ ਨੂੰ ਤਾਂ ਬਹੁਤਾ ਟਾਈਮ ਨਹੀਂ ਲੱਗਣਾ ਪੰਜਾਬੀਆਂ ਨੂੰ। ਬਸ ਗੱਲ ਇੱਕ ਮੁੱਠਤਾ ਦੀ ਹੈ, ਪੰਜਾਬੀ ਸਮੇਂ ਦਾ ਇੰਤਜ਼ਾਰ ਕਰ ਰਹੇ ਆ। ਬਹੁਤ ਸਮਝਦਾਰ ਨੇ ਸਾਡੇ ਪੰਜਾਬ ਦੇ ਲੋਕ, ਸ਼ਾਂਤਮਈ ਤਰੀਕੇ ਦੇ ਨਾਲ, ਸ਼ਾਂਤਮਈ ਢੰਗ ਦੇ ਨਾਲ। ਹੁਣ ਤੁਸੀਂ ਇੱਕ ਚੀਜ਼ ਨੋਟ ਕੀਤੀ ਹੈ ਕਿ 2015 'ਚ ਜੋ ਬਾਈਬਲ ਕਲਾਂ ਦੇ ਵਿੱਚ ਵਾਪਰਿਆ ਸੀ, ਉਹਦਾ ਰਾਗ ਅਲਾਪਦਾ ਸੀ ਭਗਵੰਤ ਮਾਨ, ਹਮੇਸ਼ਾ ਉਹਦਾ ਰਾਗ ਅਲਾਪਦਾ ਸੀ। ਤੇ ਹੁਣ ਹਰੀਕੇ ਹੈੱਡ ਤੇ ਕੀ ਹੋਇਆ ਹੈ? ਪੁਲ ਦੇ ਉੱਤੇ ਵੀ ਤਾਂ ਸ਼ਾਂਤਮਈ ਨਾਮ ਜਪਦੀਆਂ ਸੰਗਤਾਂ ਧਰਨਾ ਦੇ ਰਹੀਆਂ ਸੀ, ਉਹ ਕਿਵੇਂ ਚੁਕਾਇਆ ਗਿਆ? ਉੱਥੇ ਦੀ ਗੱਲ ਹੁੰਦੀ ਹੈ, ਜੇ ਕੋਟਕਪੂਰਾ ਚੌਂਕ ਦੀ ਗੱਲ ਹੁੰਦੀ ਆ ਵੀ ਸ਼ਾਂਤਮਈ ਧਰਨਾ ਦੇ ਰਹੀਆਂ, ਗੁਰਬਾਣੀ ਪੜ੍ਹ ਰਹੀਆਂ, ਨਾਮ ਜਪ ਰਹੀਆਂ ਸੰਗਤਾਂ ਤੇ ਬਾਦਲਾਂ ਨੇ ਹਮਲਾ ਕਰਵਾਇਆ, ਤੇ ਹੁਣ ਕਿਉਂ ਨਹੀਂ ਕਾਰਵਾਈ ਹੋ ਰਹੀ? ਇਹਦੀ ਗੱਲ ਭਗਵੰਤ ਮਾਨ ਉੱਚੀ ਉੱਚੀ ਬੋਲਦਾ ਸੀ, ਜਾਂ ਉਹਦੇ ਕਰਿੰਦੇ ਜਿਹੜੇ ਨਾਲ ਦੇ ਐਮਐਲਏ ਮੰਤਰੀ ਬੋਲਦੇ ਸੀ ਕਿ ਕਾਰਵਾਈ ਹੋਣੀ ਚਾਹੀਦੀ ਹੈ ਬਾਦਲਾਂ ਤੇ। ਚਲੋ ਚੰਗੀ ਗੱਲ ਸੀ, ਅਸੀਂ ਤਾਂ ਆਪ ਮੰਗਦੇ ਸੀ ਸਾਰੇ, ਪਰ ਹੁਣ ਕਿਉਂ ਨਹੀਂ ਕਾਰਵਾਈ ਹੋ ਰਹੀ? ਉਹਦੇ ਵਿੱਚ ਨਾਮ ਜਪਦੀਆਂ ਸੰਗਤਾਂ ਦੇ ਉੱਤੇ ਹੀ ਗੋਲੀ ਚੱਲੀ ਸੀ ਨਾ, ਨਾਮ ਜਪਦੀਆਂ ਸੰਗਤਾਂ ਦੇ ਉੱਤੇ ਹੀ ਅਥਰੂ ਗੈਸ ਦੇ ਗੋਲੇ ਚਲਾਏ ਸੀ ਨਾ। ਤੇ ਇੱਥੇ ਦੀ ਤਾਂ ਵੀਡੀਓ ਹੁਣ ਆਪਣੇ ਜਨਤਕ ਹੋਈਆਂ ਕਿੰਨੀਆਂ, ਸੰਗਤਾਂ ਨਾਮ ਜਪ ਰਹੀਆਂ, ਉਹਨਾਂ ਦੇ ਉੱਤੇ ਅਥਰੂ ਗੈਸ ਦੇ ਗੋਲੇ, ਉਹਨਾਂ ਦੇ ਉੱਤੇ ਡਾਂਗਾਂ ਸੁੱਟੀਆਂ, ਉਹਨਾਂ ਦੀਆਂ ਗੱਡੀਆਂ ਭੰਨੀਆਂ ਗਈਆਂ। ਤੇ ਹੁਣ ਕਿ ਉਹ ਜਿਹੜੇ ਹੁਣ ਉਦੋਂ ਵਾਲਾ ਫੈਸਲਾ ਆਇਆ ਏ, 4-5 ਅਫਸਰਾਂ ਤੇ ਗਾਜ ਡਿੱਗੀ ਆ, ਤੇ ਹੁਣ ਵਾਲੇ ਅਫਸਰਾਂ ਤੇ ਕਿਉਂ ਨਹੀਂ ਕਾਰਵਾਈ ਹੋ ਰਹੀ ਬਈ? ਹੁਣ ਵੀ ਤਾਂ ਨਾਲ ਦੀ ਨਾਲ ਕਾਰਵਾਈ ਹੋਣੀ ਚਾਹੀਦੀ ਹੈ। ਜੇ ਅਸੀਂ ਦੂਜਿਆਂ ਤੇ ਕਾਰਵਾਈ ਦੀ ਮੰਗ ਕਰਦੇ ਹਾਂ ਤੇ ਕੀ ਅਸੀਂ ਵੀ ਉਸੇ ਰਸਤੇ ਤੁਰਨਾ ਹੈ ਜੀ? ਤੇ ਇਹ ਸਰਕਾਰ ਉਹੀ ਬਾਦਲਾਂ ਦੇ ਰਾਹ ਤੇ ਚੱਲਣ ਵਾਲੀ ਸਰਕਾਰ ਹੈ, ਕਿਉਂਕਿ ਉਹੀ ਲੋਕ ਚਲਾ ਰਹੇ ਨੇ। ਆਰਐਸਐਸ ਬਾਦਲਾਂ ਨੂੰ ਆਪਰੇਟ ਕਰਦੀ ਸੀ, ਆਰਐਸਐਸ ਭਗਵੰਤ ਮਾਨ ਨੂੰ ਆਪਰੇਟ ਕਰ ਰਹੀ ਹੈ, ਕੇਜਰੀਵਾਲ ਨੂੰ ਆਪਰੇਟ ਕਰ ਰਹੀ ਹੈ। ਸੋ ਇਹ ਲੋਕਾਂ ਨੂੰ ਹੁਣ ਲੋਕਾਂ ਦੇ ਸਾਹਮਣੇ ਤਾਂ ਸਬੂਤ ਹੀ ਆ ਗਿਆ ਨਾ। ਜੇ ਅਸੀਂ ਰਾਜਸੀ ਲੋਕ ਕਹਿੰਦੇ ਸੀ, ਮੈਂ ਸਿਆਸੀ ਜਮਾਤ ਦਾ ਹਿੱਸਾ ਸੀ, ਜੇ ਅਸੀਂ ਕਹਿੰਦੇ ਸੀ ਕਿ ਆਰਐਸਐਸ ਦੀ ਬੀ ਟੀਮ ਆ, ਤਾਂ ਇਹ ਸੋਚਿਆ ਜਾਂਦਾ ਸੀ ਕਿ ਯਾਰ ਖੌਰੇ ਵਿਰੋਧੀ ਆ, ਤੇ ਪਰ ਅੱਜ ਤਾਂ ਸਾਬਤ ਹੀ ਹੋ ਗਿਆ। ਸੋ ਪੰਜਾਬ ਦੀ ਜਵਾਨੀ ਨੂੰ ਰਲ ਮਿਲ ਕੇ ਸਾਰੇ ਸਿਆਸੀ ਲੋਕ ਇਕੱਠੇ ਹੋਵੋ, ਰਲ ਮਿਲ ਕੇ ਬਚਾਈਏ ਜੀ। ਪੰਜਾਬ ਦੇ ਹਾਲਾਤ ਆ ਜਿਹੜੇ ਉਹ ਇਹ ਦਿਖਾਏ ਜਾ ਰਹੇ ਨੇ ਕਿ ਕਿਤੇ ਵਿਗੜ ਗਏ ਨੇ, ਜਾਂ 84 ਦਾ ਮਾਹੌਲ ਆ ਜਿਹੜਾ ਉਹ ਸਿਰਜਿਆ ਜਾ ਰਿਹਾ। ਅਜਿਹੀਆਂ ਗੱਲਾਂ ਕਿ ਜਿਹੜੀਆਂ ਸਾਹਮਣੇ ਆ ਰਹੀਆਂ ਨੇ, ਇਹਦਾ ਜਿਉਂਦਾ ਜਾਗਦਾ ਸਬੂਤ ਇਹ ਗੱਲ ਆ ਕਿ 1984 ਵਿੱਚ ਜੋ ਕੁਝ ਸਿੱਖਾਂ ਨਾਲ ਦਿੱਲੀ ਦੇ ਵਿੱਚ ਹੋਇਆ, ਸਿੱਖਾਂ ਦਾ ਵਹਿਸ਼ੀਆਂ ਤਰੀਕੇ ਨਾਲ ਕਤਲੇਆਮ ਹੋਇਆ, ਇੱਕ ਫਿਰਕੇ ਦਾ ਕਤਲੇਆਮ ਹੋਇਆ, ਇੱਕ ਧਰਮ ਨੂੰ ਟਾਰਗੇਟ ਬਣਾ ਕੇ ਕਤਲ ਕੀਤਾ ਗਿਆ। ਜੇਲ੍ਹ ਦੇ ਵਿੱਚੋਂ ਇੱਕ ਗੈਂਗਸਟਰ ਦੀ ਇੰਟਰਵਿਊ ਹੋਈ ਹੈ, ਕੋਈ ਕਿੰਤੂ ਪਰੰਤੂ ਨਹੀਂ, ਕੋਈ ਜਾਂਚ ਨਹੀਂ, ਕੋਈ ਉਸ ਪੱਤਰਕਾਰ ਨੂੰ ਨਹੀਂ ਪੁੱਛ ਰਿਹਾ। ਦੂਜੇ ਪਾਸੇ ਪੰਜਾਬ ਦੇ ਉਹ ਪੁੱਤ ਜਿਹੜੇ ਪੰਜਾਬ ਲਈ ਫਿਕਰਮੰਦ ਨੇ, ਜਾਂ ਪੰਜਾਬ ਦੀ ਸਹੀ ਤਸਵੀਰ ਸਾਹਮਣੇ ਲੈ ਕੇ ਆਉਂਦੇ ਨੇ, ਤਾਂ ਸਰਕਾਰਾਂ ਉਹਨਾਂ ਤੇ ਕਾਰਵਾਈ ਕਰਦੀਆਂ, ਚਾਹੇ ਉਹ ਸਾਡੀਆਂ ਧੀਆਂ ਹੀ ਹੋਣ ਪੰਜਾਬ ਦੀਆਂ। ਤੁਸੀਂ ਬਈ ਇੰਟਰਵਿਊ ਦੀ ਗੱਲ ਕਰੀ, ਜੇਲ੍ਹ ਦੇ ਵਿੱਚੋਂ ਇੰਟਰਵਿਊ ਹੋ ਜਾਣਾ, ਲਾਰੈਂਸ ਬਿਸ਼ਨੋਈ ਦੇ ਵੱਲੋਂ ਇੱਕ ਵੱਡੇ ਬਿਆਨ ਦੇ ਦਿੱਤੇ ਜਾਣੀ ਕਿ ਸਲਮਾਨ ਖਾਨ ਸਾਡੇ ਨਿਸ਼ਾਨੇ ਤੇ, ਜੇਕਰ ਉਹ ਮਾਫੀ ਨਹੀਂ ਮੰਗਦਾ ਤਾਂ ਸਿੱਧੂ ਮੂਸੇਵਾਲੇ ਦੀ ਵੀ ਉਸ ਦੇ ਵੱਲੋਂ ਜ਼ਿੰਮੇਵਾਰੀ ਲਈ ਗਈ ਹੈ। ਇਸ ਨੂੰ ਕਿਵੇਂ ਦੇਖਦੇ ਹੋ ਕਿ ਇੱਕ ਬੰਦਾ ਕਤਲ ਕਰਨ ਦੇ ਬਾਵਜੂਦ ਵੀ ਰਾਸ਼ਟਰਵਾਦੀ ਬਣਿਆ ਬੈਠਾ ਹੈ, ਤੇ ਜਿਨ੍ਹਾਂ ਨੇ ਰਾਸ਼ਟਰ ਨੂੰ ਬਚਾਇਆ ਹੈ, ਜਿਨ੍ਹਾਂ ਨੇ ਕੁਰਬਾਨੀਆਂ ਸਭ ਤੋਂ ਵੱਧ ਦਿੱਤੀਆਂ ਇਸ ਰਾਸ਼ਟਰ ਨੂੰ ਬਚਾਉਣ ਲਈ, ਤੇ ਉਹਨਾਂ ਨੂੰ ਬੇਗਾਨਗੀ ਦਾ ਅਹਿਸਾਸ ਕਰਾਇਆ ਜਾ ਰਿਹਾ ਇਸ ਮੁਲਕ 'ਚ। ਜਿਹੜੇ ਕਹਿੰਦੇ ਸੀ ਅਸੀਂ ਪੰਜਾਬ ਦੀ ਜਵਾਨੀ ਨੂੰ ਬਾਹਰਲੇ ਮੁਲਕਾਂ 'ਚੋਂ ਵਾਪਸ ਲੈ ਕੇ ਆਵਾਂਗੇ, ਅਸੀਂ ਨਹੀਂ ਬਾਹਰ ਜਾਣ ਦੇਵਾਂਗੇ, ਉਹ ਰਾਜਨੀਤਿਕ ਲੋਕ ਪੰਜਾਬ ਦੀ ਜਵਾਨੀ ਨੂੰ ਜੇਲ੍ਹਾਂ 'ਚ ਧੱਕ ਰਹੇ। ਹੁਣ ਤੁਸੀਂ ਦਿਖਾਈ ਜਾਂਦੇ ਹੋ ਕਿ ਇੱਕ ਸਿੱਖ ਨੌਜਵਾਨ ਭਗੌੜਾ ਹੋ ਗਿਆ, ਹਾਂ, ਇੱਕ ਧਰਮ ਦਾ ਪ੍ਰਚਾਰ ਕਰਨ ਵਾਲਾ ਭਗੌੜਾ ਤੁਹਾਡੀਆਂ ਨਜ਼ਰਾਂ 'ਚ, ਜੇਲ੍ਹ 'ਚ ਬੈਠਾ ਕਤਲ ਕਰਨ ਵਾਲਾ ਉਹ ਤੁਹਾਡੀਆਂ ਨਜ਼ਰਾਂ 'ਚ ਰਾਸ਼ਟਰਵਾਦੀ। ਨੈਸ਼ਨਲ ਸਿਕਿਉਰਿਟੀ ਐਕਟ ਨੂੰ ਕਿੱਥੇ ਖਤਰਾ ਹੋਇਆ? ਨੈਸ਼ਨਲ ਸਿਕਿਉਰਿਟੀ ਐਕਟ ਲੱਗਣਾ ਚਾਹੀਦਾ ਉਸ ਪੱਤਰਕਾਰ ਦੇ ਜਿਹੜਾ ਜੇਲ੍ਹ 'ਚ ਬੈਠੇ ਗੈਂਗਸਟਰ ਦੀ ਇੰਟਰਵਿਊ ਕਰ ਰਿਹਾ। ਕੋਈ ਕਾਰਵਾਈ, ਕੋਈ ਪੁੱਛ ਪੜਤਾਲ ਹੋਈ ਆ? ਉਹਨਾਂ ਨੂੰ ਪੁੱਛਿਆ ਵੀ ਨਹੀਂ ਗਿਆ। ਤੇ ਡੀਜੀਪੀ ਪੰਜਾਬ ਸਾਹਿਬ ਨੇ ਇੱਕ ਦਿਨ ਤਸਵੀਰਾਂ ਸਾਂਝੀਆਂ ਕੀਤੀਆਂ, ਜਦੋਂ ਇਹ ਸਵਾਲ ਉੱਠਿਆ, ਮੁੱਦਾ ਉੱਠਿਆ ਕਿ ਤਾਂ ਉਹ ਤਸਵੀਰਾਂ ਆ ਗਈਆਂ, ਤੇ ਜਿਹੜੀਆਂ ਟੀ-ਸ਼ਰਟ ਨਾਲ, ਜਿਹੜੇ ਕੱਪੜਿਆਂ ਨਾਲ ਉਹ ਤਸਵੀਰਾਂ ਸੀ, ਉਹਨਾਂ ਤਸਵੀਰਾਂ ਦੇ ਵਿੱਚ ਦੂਜਾ ਐਪੀਸੋਡ ਆ ਗਿਆ ਉਹਦੀ ਇੰਟਰਵਿਊ ਦਾ। ਪੰਜਾਬ ਪੁਲਿਸ ਜਿੱਥੇ ਵੱਡੇ ਵੱਡੇ ਦਾਅਵੇ ਕਰ ਰਹੀ ਆ, ਜਿਵੇਂ ਪਿਛਲੇ ਦਿਨ ਆਈਜੀ ਗਿੱਲ ਸਾਹਿਬ ਦੇ ਵੱਲੋਂ ਕਿਹਾ ਗਿਆ ਕਿ ਅਸੀਂ ਪੂਰੀ ਕੋਸ਼ਿਸ਼ ਕਰ ਰਹੇ ਹਾਂ ਕਿ ਪੰਜਾਬ ਦਾ ਮਾਹੌਲ ਆ ਜਿਹੜਾ ਸ਼ਾਂਤ ਰਹੇ, ਤੇ ਭਗਵੰਤ ਮਾਨ ਦੇ ਵੱਲੋਂ ਵੀ, ਪੰਜਾਬ ਦੇ ਮੁੱਖ ਮੰਤਰੀ ਦੇ ਵੱਲੋਂ ਵੀ ਭਾਸ਼ਣ ਦਿੰਦੇ ਹੋਏ ਕਿਹਾ ਗਿਆ ਕਿ ਮੈਂ ਪੰਜਾਬੀਆਂ ਦਾ ਧੰਨਵਾਦ ਕਰਦਾ, ਹਾਲਾਂਕਿ ਉਹ ਭਾਸ਼ਣ ਹਿੰਦੀ ਦੇ ਵਿੱਚ ਸੀਗਾ। ਸ਼ਾਂਤੀ ਭੰਗ ਕਰ ਕੌਣ ਰਿਹਾ ਹੈ? ਘੁੱਗ ਵਸਦਾ ਪੰਜਾਬ ਨੂੰ ਵਸਣ ਦਿਓ। ਸ਼ਾਂਤੀ ਭੰਗ ਕਰਨ ਵਾਲਿਆਂ ਦੀਆਂ ਤੁਸੀਂ ਇੰਟਰਵਿਊ ਕਰਾ ਰਹੇ, ਜਿਨ੍ਹਾਂ ਨੇ ਜਵਾਨ ਪੁੱਤ ਮਾਰਤੇ ਸਾਡੇ, ਉਹ ਇਨਸਾਫ ਮੰਗ ਰਹੇ ਆ। 9 ਮਹੀਨੇ 11 ਮਹੀਨੇ ਹੋ ਗਏ ਆ, ਤਾਂ ਉਹਨਾਂ ਨੂੰ ਹਜੇ ਤੱਕ ਇਨਸਾਫ ਨਹੀਂ ਦਿੱਤਾ ਤੁਸੀਂ। ਤੇ ਸ਼ਰੇਆਮ ਉਹੀ ਬੰਦੇ ਜਿਨ੍ਹਾਂ ਨੇ ਜ਼ਿੰਮੇਵਾਰੀ ਲਈ ਹੈ ਕਤਲ ਦੀ, ਉਹ ਬੰਦੇ ਸ਼ਰੇਆਮ ਗਾਂ ਹੋਰ ਧਮਕੀਆਂ ਦੇ ਰਹੇ ਆ। ਸੋ ਪੰਜਾਬੀਅਤ ਨੂੰ ਪਿਆਰ ਕਰਨ ਵਾਲੇ ਸਾਰੇ ਦਰਸ਼ਕਾਂ ਦਾ ਮੈਂ ਹਰਜਿੰਦਰ ਸਿੰਘ ਢਿੱਲੋਂ ਨਿੱਘਾ ਸਵਾਗਤ ਕਰਦਾ। ਜੇਕਰ ਅਸੀਂ ਗੱਲ ਕਰੀਏ ਪੰਜਾਬ ਦੀ, ਤਾਂ ਪੰਜਾਬ ਦੇ ਹਾਲਾਤ ਪਿਛਲੇ ਦਿਨਾਂ ਤੋਂ ਮੀਡੀਆ ਦੇ ਵੱਡੇ ਅਦਾਰੇ, ਸਿਆਸੀ ਰਾਜਨੀਤਿਕ ਲੀਡਰ ਤੇ ਮੌਜੂਦਾ ਸਰਕਾਰ ਬੜਾ ਕੁਛ ਦਿਖਾਉਂਦੀ ਨਜ਼ਰ ਆ ਰਹੀ ਆ ਪੰਜਾਬ ਦੇ ਹਾਲਾਤਾਂ ਦੇ ਬਾਰੇ। ਹਰ ਇੱਕ ਪਾਸੇ ਚਰਚਾ ਇੱਕੋ ਆ ਕਿ ਅੰਮ੍ਰਿਤਪਾਲ ਸਿੰਘ ਫਰਾਰ ਆ, ਅੰਮ੍ਰਿਤਪਾਲ ਸਿੰਘ ਨਜ਼ਰ ਨਹੀਂ ਆ ਰਿਹਾ। ਪਰ ਉੱਥੇ ਹੀ ਚੱਲਦਿਆਂ
ਜੇਕਰ ਅਸੀਂ ਗੱਲ ਕਰੀਏ 2015 ਦੇ ਵਿੱਚ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਹੋਈ ਬੇਅਦਬੀ ਤੇ ਕੋਟਕਪੂਰਾ ਦੇ ਵਿੱਚ ਚੱਲੀਆਂ ਗੋਲੀਆਂ ਨੂੰ ਲੈ ਕੇ ਕੱਲ ਫਰੀਦਕੋਟ ਅਦਾਲਤ ਦੇ ਮੂਹਰੇ ਇੱਕ ਵੱਡਾ ਇਕੱਠ ਨਜ਼ਰ ਆਇਆ। ਉਹ ਇਕੱਠ ਆਖਰ ਸਾਬਤ ਕੀ ਕਰਨਾ ਚਾਹੁੰਦਾ ਸੀ, ਉਸ ਨੂੰ ਲੈ ਕੇ ਵੀ ਅਸੀਂ ਵਿਚਾਰ ਚਰਚਾ ਕਰਾਂਗੇ। ਤੇ ਇਸ ਦੇ ਨਾਲ ਹੀ ਰਾਹੁਲ ਗਾਂਧੀ ਨੂੰ 2 ਸਾਲ ਦੀ ਸਜ਼ਾ ਹੋ ਜਾਂਦੀ ਆ ਤੇ 30 ਦਿਨ ਦੀ ਜ਼ਮਾਨਤ ਮਿਲ ਜਾਂਦੀ ਹੈ, ਇਸ ਤੇ ਵੀ ਵਿਚਾਰ ਚਰਚਾ ਕਰਾਂਗੇ। ਤੇ ਇਸ ਦੇ ਨਾਲ ਹੀ ਜੇਕਰ ਅਸੀਂ ਗੱਲ ਕਰੀਏ ਤਾਂ ਸੁਖਪਾਲ ਸਿੰਘ ਖਹਿਰਾ ਦੀ ਵੀ ਜਿਹੜੀ ਕਿ ਸ਼ਿਕਾਇਤ ਕਰ ਦਿੱਤੀ ਜਾਂਦੀ ਹੈ। ਤਾਂ ਸਾਡੇ ਨਾਲ ਇਹਨਾਂ ਤਮਾਮ ਮੁੱਦਿਆਂ ਤੇ ਗੱਲ ਕਰਨ ਦੇ ਲਈ ਬਾਈ ਕਮਲਜੀਤ ਸਿੰਘ ਬਰਾੜ ਮੌਜੂਦ ਨੇ, ਤਾਂ ਅਸੀਂ ਇਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ। ਬਾਈ ਬਹੁਤ ਬਹੁਤ ਸਵਾਗਤ ਆ। ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਈ ਜਿਵੇਂ ਚਰਚਾ ਆਪਾਂ ਸ਼ੁਰੂ ਕਿੱਥੋਂ ਕਰੀਏ ਇਹੀ ਨਹੀਂ ਪਤਾ ਲੱਗ ਰਿਹਾ ਕਿ ਪੰਜਾਬ ਦੇ ਹਾਲਾਤ ਆ ਜਿਹੜੇ ਉਹ ਇਹ ਦਿਖਾਏ ਜਾ ਰਹੇ ਨੇ ਕਿ ਕਿਤੇ ਵਿਗੜ ਗਏ ਨੇ ਜਾਂ 84 ਦਾ ਮਾਹੌਲ ਆ ਜਿਹੜਾ ਉਹ ਸਿਰਜਿਆ ਜਾ ਰਿਹਾ। ਅਜਿਹੀਆਂ ਗੱਲਾਂ ਕਿ ਜਿਹੜੀਆਂ ਸਾਹਮਣੇ ਆ ਰਹੀਆਂ ਨੇ। ਰਾਜਨੀਤਿਕ ਗੰਧਲੇਪਣ ਦੀ ਨਿਸ਼ਾਨੀ ਆ। ਗੰਦੀ ਮਾਨਸਿਕਤਾ ਵਾਲੇ ਲੋਕ ਸਾਡੀ ਮੁਲਕ ਦੀ ਸੱਤਾ ਤੇ ਸਾਡੇ ਸੂਬੇ ਦੀ ਸੱਤਾ ਤੇ ਕਾਬਜ ਨੇ ਜੀ, ਤੇ ਉਹ ਸਾਡੀ ਭਾਈਚਾਰਕ ਸਾਂਝ ਤੋੜ ਰਹੇ ਆ। ਦਿਖਾਇਆ ਇਹ ਜਾ ਰਿਹਾ ਕਿ ਖੌਰੇ ਕੁਝ ਵਿਅਕਤੀ ਤੋੜ ਰਹੇ ਆ। ਭਾਈਚਾਰਕ ਸਾਂਝ ਸਾਡੀ ਟੁੱਟਣੀ ਨਹੀਂ, ਕਦੇ ਨਾ ਟੁੱਟੀ ਆ। ਕਿਉਂਕਿ ਇਹਦਾ ਜਿਉਂਦਾ ਜਾਗਦਾ ਸਬੂਤ ਇਹ ਗੱਲ ਆ ਕਿ 1984 ਵਿੱਚ ਜੋ ਕੁਝ ਸਿੱਖਾਂ ਨਾਲ ਦਿੱਲੀ ਦੇ ਵਿੱਚ ਹੋਇਆ, ਸਿੱਖਾਂ ਦਾ ਵਹਿਸ਼ੀਆਨ ਤਰੀਕੇ ਨਾਲ ਕਤਲੇਆਮ ਹੋਇਆ, ਇੱਕ ਫਿਰਕੇ ਦਾ ਕਤਲੇਆਮ ਹੋਇਆ, ਇੱਕ ਧਰਮ ਨੂੰ ਟਾਰਗੇਟ ਬਣਾ ਕੇ ਕਤਲ ਕੀਤਾ ਗਿਆ ਜੀ। ਉਹਦੇ ਬਾਵਜੂਦ ਵੀ ਪੰਜਾਬ ਦੇ ਵਿੱਚ, ਮੈਂ ਵੀ ਇੱਕ ਪਿੰਡ 'ਚ ਰਹਿਣਾ ਹੈ, ਮੇਰੇ ਪਿੰਡ ਦੇ ਵਿੱਚ 25-30 ਪਰਿਵਾਰ ਸਾਡੇ ਹਿੰਦੂ ਭਰਾ ਰਹਿੰਦੇ ਆ। ਕਿਸੇ ਪਿੰਡ ਦੇ ਵਿੱਚ ਜਾਂ ਕਿਸੇ ਪੰਜਾਬ ਦੇ ਕਿਸੇ ਕੋਨੇ ਦੇ ਵਿੱਚ ਵੀ ਕਿਸੇ ਹਿੰਦੂ ਭਰਾ ਨੂੰ ਖਤਰਾ ਮਹਿਸੂਸ ਨਹੀਂ ਹੋਇਆ ਜੀ, ਕਿਉਂਕਿ ਸਾਨੂੰ ਸਾਡੇ ਗੁਰੂ ਨੇ, ਅਸੀਂ ਰੋਜ਼ ਅਰਦਾਸ ਕਰਦੇ ਹਾਂ, ਸਰਬੱਤ ਦੇ ਭਲੇ ਦਾ ਸੰਕਲਪ ਦਿੱਤਾ ਹੋਇਆ। ਉਹ ਰਾਜਨੀਤਿਕ ਗੰਧਲੇਪਣ ਦੀ ਨਿਸ਼ਾਨੀ ਆ ਕਿ ਅੱਜ ਮੇਰੇ ਖਿਆਲ 'ਚ 10 ਦਿਨ ਹੋ ਗਏ ਆ, ਜੇਲ੍ਹ ਦੇ ਵਿੱਚੋਂ ਇੱਕ ਗੈਂਗਸਟਰ ਦੀ ਇੰਟਰਵਿਊ ਹੋਈ ਆ ਜੀ। ਕੋਈ ਕਿੰਤੂ ਪਰੰਤੂ ਨਹੀਂ, ਕੋਈ ਜਾਂਚ ਨਹੀਂ, ਕੋਈ ਉਸ ਪੱਤਰਕਾਰ ਨੂੰ ਨਹੀਂ ਪੁੱਛ ਰਿਹਾ। ਦੂਜੇ ਪਾਸੇ ਪੰਜਾਬ ਦੇ ਉਹ ਪੁੱਤ ਜਿਹੜੇ ਪੰਜਾਬ ਲਈ ਫਿਕਰਮੰਦ ਨੇ ਜਾਂ ਪੰਜਾਬ ਦੀ ਸਹੀ ਤਸਵੀਰ ਸਾਹਮਣੇ ਲੈ ਕੇ ਆਉਂਦੇ ਨੇ, ਤਾਂ ਸਰਕਾਰਾਂ ਉਹਨਾਂ 'ਤੇ ਕਾਰਵਾਈ ਕਰਦੀਆਂ, ਚਾਹੇ ਉਹ ਸਾਡੀਆਂ ਧੀਆਂ ਹੀ ਹੋਣ ਪੰਜਾਬ ਦੀਆਂ ਤੇ ਚਾਹੇ ਸਾਡੇ ਪੰਜਾਬ ਦੇ ਪੁੱਤ ਹੋਣ। ਉਹਨਾਂ ਨੂੰ ਡਰਾਇਆ ਧਮਕਾਇਆ ਜਾ ਰਿਹਾ, ਉਹਨਾਂ ਦੇ ਪੇਜ ਬੰਦ ਕੀਤੇ ਜਾ ਰਹੇ ਆ ਜਿਹੜੇ ਗੈਰਤਮੰਦ ਨੇ, ਤੇ ਜਿਹੜੇ ਬੇਗੈਰਤ ਨੇ ਉਹ ਸ਼ਰੇਆਮ ਉਹਨਾਂ ਦੇ ਕੰਟੈਂਟ ਚੱਲ ਰਹੇ ਆ। ਉਹ ਸਾਡੇ ਉਹਨਾਂ ਨੌਜਵਾਨਾਂ ਦੀ ਕਿਰਦਾਰਕੁਸ਼ੀ ਕਰਨ ਲੱਗੇ ਹੋਏ, ਸਾਡੇ ਹੀ ਪੰਜਾਬ ਦੇ ਪੁੱਤ ਹੋ ਕੇ, ਕਿਉਂਕਿ ਸ਼ੁਰੂ ਤੋਂ ਹੁੰਦਾ ਹੀ ਆਇਆ ਹੈ। ਤੁਸੀਂ ਬਈ ਇੰਟਰਵਿਊ ਦੀ ਗੱਲ ਕਰੀ, ਜੇਲ੍ਹ ਦੇ ਵਿੱਚੋਂ ਇੰਟਰਵਿਊ ਹੋ ਜਾਣਾ, ਲਾਰੈਂਸ ਬਿਸ਼ਨੋਈ ਦੇ ਵੱਲੋਂ ਇੱਕ ਵੱਡੇ ਬਿਆਨ ਦੇ ਦਿੱਤੇ ਜਾਣੇ ਕਿ ਸਲਮਾਨ ਖਾਨ ਸਾਡੇ ਨਿਸ਼ਾਨੇ 'ਤੇ, ਜੇਕਰ ਉਹ ਮਾਫੀ ਨਹੀਂ ਮੰਗਦਾ ਤਾਂ ਸਿੱਧੂ ਮੂਸੇਵਾਲੇ ਦੀ ਵੀ ਉਸ ਦੇ ਵੱਲੋਂ ਜ਼ਿੰਮੇਵਾਰੀ ਲਈ ਆ। ਇਸ ਨੂੰ ਕਿਵੇਂ ਦੇਖਦੇ ਹੋ? ਹੁਣ ਸਮਝਣ ਵਾਲੀ ਗੱਲ ਤਾਂ ਇਹੀ ਹੈ ਨਾ ਕਿ ਇੱਕ ਬੰਦਾ ਕਤਲ ਕਰਨ ਦੇ ਬਾਵਜੂਦ ਵੀ ਰਾਸ਼ਟਰਵਾਦੀ ਬਣਿਆ ਬੈਠਾ ਹੈ। ਉਹ ਕਹਿ ਰਿਹਾ ਕਿ ਮੈਂ ਰਾਸ਼ਟਰਵਾਦੀ, ਰਾਸ਼ਟਰ ਦਾ ਪ੍ਰੇਮੀ ਆ ਤੇ ਮੈਂ ਰਾਸ਼ਟਰਵਾਦੀ ਹਾਂ ਸੱਚਾ, ਤੇ ਜਿਨ੍ਹਾਂ ਨੇ ਰਾਸ਼ਟਰ ਨੂੰ ਬਚਾਇਆ ਹੈ, ਜਿਨ੍ਹਾਂ ਨੇ ਕੁਰਬਾਨੀਆਂ ਸਭ ਤੋਂ ਵੱਧ ਦਿੱਤੀਆਂ ਇਸ ਰਾਸ਼ਟਰ ਨੂੰ ਬਚਾਉਣ ਲਈ, ਤੇ ਉਹਨਾਂ ਨੂੰ ਬੇਗਾਨਗੀ ਦਾ ਅਹਿਸਾਸ ਕਰਾਇਆ ਜਾ ਰਿਹਾ ਇਸ ਮੁਲਕ 'ਚ। ਸੋ ਮੁਲਕ ਨੂੰ ਆਜ਼ਾਦ ਕਰਾਉਣ ਵਾਲੇ ਲੋਕਾਂ ਨੂੰ ਗੁਲਾਮੀ ਦਾ ਅਹਿਸਾਸ ਕਰਾਇਆ ਜਾ ਰਿਹਾ। ਇਹ ਸਮਝਣ ਵਾਲੀ ਗੱਲ ਹੈ, ਨਹੀਂ ਸੀ ਹੋਣਾ ਚਾਹੀਦਾ। ਪਹਿਲਾਂ ਵੀ ਕਈ ਮੁੱਖ ਮੰਤਰੀ ਆਏ ਆ, ਬਣੇ ਆ ਇਸ ਤਰ੍ਹਾਂ, ਤੇ ਭਗਵੰਤ ਮਾਨ ਵੀ ਉਸੇ ਰਸਤੇ 'ਤੇ ਤੁਰ ਪਿਆ। ਦੁੱਖ ਉਦੋਂ ਹੁੰਦਾ ਹੈ ਦਰਖਤ ਵੱਢੇ ਜਾਣ ਨੂੰ, ਦਰਖਤ ਨੂੰ ਦੁੱਖ ਨਹੀਂ ਹੁੰਦਾ ਕਿ ਵੱਢਿਆ ਤਾਂ ਜਾਣਾ ਹੀ ਆ, ਪਰ ਦੁੱਖ ਉਦੋਂ ਹੁੰਦਾ ਹੈ ਜਦੋਂ ਉਹ ਕੁਹਾੜੇ ਦੇ ਵਿੱਚ ਦਸਤਾ ਆਪਦੀ ਲੱਕੜ ਦਾ ਬਣਿਆ ਹੋਇਆ ਦੇਖਦਾ ਨਾ, ਤਾਂ ਤਕਲੀਫ ਉਦੋਂ ਹੁੰਦੀ ਹੈ। ਤਕਲੀਫ ਦੇ ਆ ਜਿਹੜੇ ਕਹਿੰਦੇ ਸੀ ਅਸੀਂ ਪੰਜਾਬ ਦੀ ਜਵਾਨੀ ਨੂੰ ਬਾਹਰਲੇ ਮੁਲਕਾਂ 'ਚੋਂ ਵਾਪਸ ਲੈ ਕੇ ਆਵਾਂਗੇ, ਅਸੀਂ ਨਹੀਂ ਬਾਹਰ ਜਾਣ ਦੇਵਾਂਗੇ, ਉਹ ਰਾਜਨੀਤਿਕ ਲੋਕ ਪੰਜਾਬ ਦੀ ਜਵਾਨੀ ਨੂੰ ਜੇਲ੍ਹਾਂ 'ਚ ਧੱਕ ਰਹੇ ਆ। ਕੀ ਸਬਕ ਸਿਖਾਉਣ ਦੀ ਕੋਸ਼ਿਸ਼ ਕਰ ਰਹੇ ਹੋ ਸਾਨੂੰ? ਕੀ ਕਹਿਣਾ ਚਾਹੁੰਦੇ ਹੋ ਤੁਸੀਂ ਕਿ ਅਸੀਂ ਆਵਾਜ਼ ਨਹੀਂ ਬੁਲੰਦ ਕਰ ਸਕਦੇ, ਸੱਚ ਨਹੀਂ ਬੋਲ ਸਕਦੇ? ਕੀ ਗੁਨਾਹ ਹੈ ਸਾਡੇ ਨੌਜਵਾਨਾਂ ਦਾ? ਕਿਸੇ ਨੂੰ ਅੰਮ੍ਰਿਤ ਛਕਾ ਦੇਣਾ ਇਹ ਗੁਨਾਹ ਹੈ? ਇਸ ਗੁਨਾਹ ਦੀ ਸਜ਼ਾ ਦਿੱਤੀ ਜਾ ਰਹੀ ਹੈ। ਜਿਹੜੀ ਕਾਰਵਾਈ ਕਰਨੀ ਬਣਦੀ ਆ, ਜਿਹੜੇ ਪਰਚੇ ਹੋਏ ਆ, 307 ਹੋਈ ਹੈ, ਚਲੋ 307 ਲੱਗੀ ਹੈ। ਵੈਸੇ ਤਾਂ 307 ਦਾ ਮਤਲਬ ਇਰਾਦਾ ਕਤਲ ਹੁੰਦਾ ਹੈ। ਕਿਹਦੇ ਕਤਲ ਕਰਨ ਦਾ ਇਰਾਦਾ ਸੀਗਾ ਇਹਨਾਂ ਦਾ? ਕਿਸੇ ਨੂੰ ਕਤਲ ਕੀਤਾ ਗਿਆ, ਕਿਸੇ ਨੂੰ ਧਮਕੀ ਦਿੱਤੀ ਗਈ, ਕਿਸੇ ਨੂੰ ਡਰਾਇਆ ਗਿਆ। ਜੇ ਤੁਸੀਂ ਕਿਸੇ ਹੱਕ ਮੰਗਦੇ ਨੂੰ ਵੀ ਇੱਕ ਅਪਰਾਧੀ ਬਣਾ ਕੇ ਪੇਸ਼ ਕਰਦੇ ਹੋ, ਕਿਰਦਾਰਕੁਸ਼ੀ, ਸਿੱਖਾਂ ਦੀ ਕਿਰਦਾਰਕੁਸ਼ੀ ਨਹੀਂ ਕਰ ਸਕਦੇ ਤੁਸੀਂ, ਜਿੰਨੀਆਂ ਮਰਜ਼ੀ ਕੋਸ਼ਿਸ਼ਾਂ ਕਰ ਲਓ। ਬਾਬਾ ਬੰਦਾ ਸਿੰਘ ਬਹਾਦਰ ਦੇ ਪੁੱਤਰਾਂ ਸੀ, ਬਾਬਾ ਦੀਪ ਸਿੰਘ ਦੇ ਪੁੱਤਰਾਂ ਸੀ, ਜਰਨੈਲ ਹਰੀ ਸਿੰਘ ਨਲੂਏ ਦੇ ਵਾਰਸਾਂ ਸੀ। ਸਾਡੀ ਕਿਰਦਾਰਕੁਸ਼ੀ ਕਿਵੇਂ ਕਰ ਲਓਗੇ? ਸਾਡੇ ਤਾਂ ਪੁਰਖਿਆਂ ਦਾ ਕਿਰਦਾਰ ਹੀ ਬਹੁਤ ਉੱਚਾ ਤੇ ਸੁੱਚਾ ਹੈ। ਹੁਣ ਤੁਸੀਂ ਦਿਖਾਈ ਜਾਂਦੇ ਹੋ ਕਿ ਇੱਕ ਸਿੱਖ ਨੌਜਵਾਨ ਭਗੌੜਾ ਹੋ ਗਿਆ। ਹਾਂ, ਇੱਕ ਧਰਮ ਦਾ ਪ੍ਰਚਾਰ ਕਰਨ ਵਾਲਾ ਭਗੌੜਾ ਤੁਹਾਡੀਆਂ ਨਜ਼ਰਾਂ 'ਚ, ਜੇਲ੍ਹ 'ਚ ਬੈਠਾ ਕਤਲ ਕਰਨ ਵਾਲਾ ਉਹ ਤੁਹਾਡੀਆਂ ਨਜ਼ਰਾਂ 'ਚ ਰਾਸ਼ਟਰਵਾਦੀ ਆ। ਦੋਹਰੇ ਮਾਪਦੰਡ ਕਾਹਤੋਂ ਆ? ਸਾਰਿਆਂ ਲਈ ਕਾਨੂੰਨ ਸਾਰਿਆਂ ਲਈ ਬਰਾਬਰ ਹੋਣਾ ਚਾਹੀਦਾ। ਅਸੀਂ ਤਾਂ ਬੰਦੀ ਸਿੰਘਾਂ ਦੀ ਰਿਹਾਈ ਲਈ ਲੜ ਰਹੇ ਹਾਂ, ਤੁਸੀਂ ਸਾਡੇ ਹੋਰ ਹੀ ਨੌਜਵਾਨ ਬੰਦੀ ਬਣਾ ਲਏ। ਇਹਦਾ ਮਤਲਬ ਸਾਡੀ ਕੌਮ ਨੂੰ ਇਸੇ ਕੰਮ ਲਈ ਬਿਠਾਇਆ ਹੋਇਆ। ਜੇ ਸਾਡੀ ਕੌਮ ਦੇ ਹਿੱਸੇ ਕੀ ਆਇਆ ਹੈ? ਲੰਗਰ ਲਾਉਣਾ,
ਕੁਰਬਾਨੀਆਂ ਦੇਣੀਆਂ, ਮੁਲਕ ਲਈ ਲੜਨਾ, ਕਿ ਸਾਰਾ ਕੁਝ ਅਸੀਂ ਉਹ ਕਰਨਾ ਇਹ? ਫਿਰ ਜੇ ਅਸੀਂ ਮੁਲਕ ਲਈ ਲੜਦੇ ਹਾਂ ਤੇ ਆਪਦੇ ਵੱਖਰੇ ਮੁਲਕ ਦੀ ਮੰਗ ਕਰਨ ਵਾਲਿਆਂ ਨੂੰ ਤੁਸੀਂ ਜੇਲ੍ਹਾਂ 'ਚ ਸਿੱਟੀ ਜਾਂਦੇ ਹੋ। ਕੀ NSA ਦਾ ਮਤਲਬ ਬਣਿਆ? ਨੈਸ਼ਨਲ ਸਿਕਿਉਰਿਟੀ ਐਕਟ ਨੂੰ ਕਿੱਥੇ ਖਤਰਾ ਹੋਇਆ? ਨੈਸ਼ਨਲ ਸਿਕਿਉਰਿਟੀ ਐਕਟ ਲੱਗਣਾ ਚਾਹੀਦਾ ਉਸ ਪੱਤਰਕਾਰ ਤੇ ਜਿਹੜਾ ਜੇਲ੍ਹ 'ਚ ਬੈਠੇ ਗੈਂਗਸਟਰ ਦੀ ਇੰਟਰਵਿਊ ਕਰ ਰਿਹਾ। ਕੋਈ ਕਾਰਵਾਈ, ਕੋਈ ਪੁੱਛ ਪੜਤਾਲ ਹੋਈ ਆ? ਉਹਨਾਂ ਨੂੰ ਪੁੱਛਿਆ ਵੀ ਨਹੀਂ ਗਿਆ। ਤੇ ਉਸ ਗੈਂਗਸਟਰ ਤੇ ਹੋਣਾ ਚਾਹੀਦਾ ਵੀ ਕਾਕਾ ਤੇਰੇ ਕੋਲ ਫੋਨ ਕਿੱਥੋਂ ਆਇਆ, ਤੇਰੇ ਫੋਨ ਦਾ ਇੰਟਰਨੈਟ ਕਿਵੇਂ ਚੱਲ ਰਿਹਾ, ਐਸੀ ਕੁਆਲਿਟੀ ਕਿਵੇਂ ਹੈ ਤੇਰੇ ਫੋਨ ਦੇ ਨੈਟ ਦੀ, ਇੰਨੀ ਵਧੀਆ ਹਾਈ ਕੁਆਲਿਟੀ ਕਿਵੇਂ ਹੈ ਜਿਹੜੀ ਤੇਰੀ ਤਸਵੀਰ ਸਾਫ਼ ਆ ਰਹੀ ਹੈ। ਤੇ DGP ਪੰਜਾਬ ਸਾਹਿਬ ਨੇ ਇੱਕ ਦਿਨ ਤਸਵੀਰਾਂ ਸਾਂਝੀਆਂ ਕੀਤੀਆਂ ਜਦੋਂ ਇਹ ਸਵਾਲ ਉੱਠਿਆ, ਮੁੱਦਾ ਉੱਠਿਆ ਕਿ ਤੁਸੀਂ ਸਾਡੇ ਤੇ ਇਲਜ਼ਾਮ ਲਾ ਰਹੇ ਹੋ ਪੰਜਾਬ ਵਾਲਿਆਂ ਤੇ, ਇਹ ਤਾਂ ਰਾਜਸਥਾਨ ਦੀ ਇੰਟਰਵਿਊ ਆ, ਤਾਂ ਉਹ ਤਸਵੀਰਾਂ ਆ ਗਈਆਂ। ਤੇ ਜਿਹੜੀਆਂ ਟੀ-ਸ਼ਰਟ ਨਾਲ, ਜਿਹੜੇ ਕੱਪੜਿਆਂ ਨਾਲ ਉਹ ਤਸਵੀਰਾਂ ਸੀ, ਉਹਨਾਂ ਤਸਵੀਰਾਂ ਦੇ ਵਿੱਚ ਦੂਜਾ ਐਪੀਸੋਡ ਆ ਗਿਆ ਉਹਦੀ ਇੰਟਰਵਿਊ ਦਾ। ਫਿਰ ਜਵਾਬ ਨਹੀਂ। ਇਹਦਾ ਕੀ ਮੰਨਦੇ ਹੋ? ਪੰਜਾਬ ਪੁਲਿਸ ਜਿੱਥੇ ਵੱਡੇ ਵੱਡੇ ਦਾਅਵੇ ਕਰ ਰਹੀ ਆ, ਜਿਵੇਂ ਪਿਛਲੇ ਦਿਨ IG ਗਿੱਲ ਸਾਹਿਬ ਦੇ ਵੱਲੋਂ ਕਿਹਾ ਗਿਆ ਕਿ ਅਸੀਂ ਪੂਰੀ ਕੋਸ਼ਿਸ਼ ਕਰ ਰਹੇ ਹਾਂ ਕਿ ਪੰਜਾਬ ਦਾ ਮਾਹੌਲ ਆ ਜਿਹੜਾ ਸ਼ਾਂਤ ਰਹੇ, ਤੇ ਭਗਵੰਤ ਮਾਨ ਦੇ ਵੱਲੋਂ ਵੀ, ਪੰਜਾਬ ਦੇ ਮੁੱਖ ਮੰਤਰੀ ਦੇ ਵੱਲੋਂ ਵੀ ਭਾਸ਼ਣ ਦਿੰਦੇ ਹੋਏ ਕਿਹਾ ਗਿਆ ਕਿ ਮੈਂ ਪੰਜਾਬੀਆਂ ਦਾ ਧੰਨਵਾਦ ਕਰਦਾ, ਹਾਲਾਂਕਿ ਉਹ ਭਾਸ਼ਣ ਹਿੰਦੀ ਦੇ ਵਿੱਚ ਸੀਗਾ। ਦੇਖੋ, ਭਗਵੰਤ ਮਾਨ ਕਹਿ ਰਿਹਾ ਕਿ ਅਸੀਂ ਸ਼ਾਂਤੀ ਨਹੀਂ ਭੰਗ ਹੋਣ ਦਿਆਂਗੇ। ਸ਼ਾਂਤੀ ਭੰਗ ਕਰ ਕੌਣ ਰਿਹਾ ਹੈ? ਘੁੱਗ ਵਸਦਾ ਪੰਜਾਬ ਨੂੰ ਵਸਣ ਦਿਓ। ਸ਼ਾਂਤੀ ਭੰਗ ਕਰਨ ਵਾਲਿਆਂ ਦੀਆਂ ਤੁਸੀਂ ਇੰਟਰਵਿਊ ਕਰਾ ਰਹੇ, ਜਿਨ੍ਹਾਂ ਨੇ ਜਵਾਨ ਪੁੱਤ ਮਾਰਤੇ ਸਾਡੇ, ਜਿਨ੍ਹਾਂ ਨੇ 6-6 ਫੁੱਟੇ ਗੱਭਰੂ, ਜਿਨ੍ਹਾਂ ਨੇ ਲਾਸ਼ ਬਣਾਤੇ, ਉਹਨਾਂ ਦੇ ਮਾਪੇ ਜਿਉਂਦੇ ਲਾਸ਼ ਬਣੇ ਬੈਠੇ ਆ। ਉਹ ਇਨਸਾਫ ਮੰਗ ਰਹੇ ਆ। 9 ਮਹੀਨੇ 11 ਮਹੀਨੇ ਹੋ ਗਏ ਆ, ਤਾਂ ਉਹਨਾਂ ਨੂੰ ਹਜੇ ਤੱਕ ਇਨਸਾਫ ਨਹੀਂ ਦਿੱਤਾ ਤੁਸੀਂ। ਤੇ ਸ਼ਰੇਆਮ ਉਹੀ ਬੰਦੇ ਜਿਨ੍ਹਾਂ ਨੇ ਜ਼ਿੰਮੇਵਾਰੀ ਲਈ ਹੈ ਕਤਲ ਦੀ, ਉਹ ਬੰਦੇ ਸ਼ਰੇਆਮ ਫਿਰ ਗਾਂਹ ਹੋਰ ਧਮਕੀਆਂ ਦੇ ਰਹੇ ਆ ਕਿ ਅਸੀਂ ਫਲਾਣੇ ਨੂੰ ਵੀ ਕਤਲ ਕਰਾਂਗੇ। ਸ਼ਾਂਤੀ ਭੰਗ ਇਹ ਲੋਕ ਕਰ ਰਹੇ ਆ ਜਾਂ ਸ਼ਾਂਤੀ ਭੰਗ ਅੰਮ੍ਰਿਤ ਛਕਾਉਣ ਨਾਲ ਹੁੰਦੀ ਹੈ? ਇੱਕ ਮੈਂ ਇੱਕ ਇੰਟਰਵਿਊ ਦੇਖੀ ਸੀ, ਇੱਕ ਨੌਜਵਾਨ, ਉਹ ਵਿਚਾਰਾ ਭੋਲਾ ਜਿਹਾ ਨੌਜਵਾਨ ਜਿਹਨੂੰ ਪ੍ਰਧਾਨ ਮੰਤਰੀ ਕਹਿੰਦੇ ਆ, ਹਾਸਾ ਮਜ਼ਾਕ ਕਰਕੇ ਵਿਚਾਰਾ ਲੋਕਾਂ ਦਾ ਮਨੋਰੰਜਨ ਕਰਕੇ ਉਹ ਆਪਦਾ ਰੋਜੀ ਰੋਟੀ ਚਲਾ ਰਿਹਾ ਸੀ। ਉਹਦੀ ਮਾਤਾ ਦੀ ਇੱਕ ਇੰਟਰਵਿਊ ਗੌਰ ਮੰਗਦੀ ਆ, ਧਿਆਨ ਮੰਗਦੀ ਆ ਕਿ ਉਹਦੀ ਮਾਂ ਦੀ ਇੱਕ ਇੰਟਰਵਿਊ ਆ ਰਹੀ ਆ। ਉਹ ਮਾਂ ਕਹਿ ਰਹੀ ਆ ਕਿ ਮੇਰੇ 2 ਪੁੱਤ ਨੇ, ਦੂਜਾ ਪੁੱਤ ਮੇਰਾ ਨਸ਼ੇ 'ਚ ਗਲਤਾਨ ਰਹਿੰਦਾ, ਬਹੁਤ ਨਸ਼ਾ ਕਰਦਾ ਹੈ, ਫੁੱਲ ਰੱਜ ਕੇ ਨਸ਼ਾ ਕਰਦਾ। ਉਹਦੀ ਮਾਂ ਦੀ ਵਰਡਿੰਗ ਹੈ ਇਹ ਕਿ ਉਹ ਇਹਦੇ ਪ੍ਰਧਾਨ ਮੰਤਰੀ ਦਾ ਘਰ ਵੀ ਭੰਨ ਤੋੜ ਵੀ ਕਰ ਗਿਆ, ਉਹਦੀ ਵੀਡੀਓ ਵੀ ਆਈ ਸੀ, ਕੁੱਟਮਾਰ ਵੀ ਕਰਦਾ, ਅੱਜ ਵੀ ਇਹਦੇ ਨਾਲ ਲੜਦਾ ਝਗੜਦਾ ਹੈ। ਉਹਦੇ ਘਰੇ ਅੱਜ ਤੱਕ ਪੁਲਿਸ ਨਹੀਂ ਆਈ, ਪੁਲਿਸ ਨਹੀਂ ਆਉਂਦੀ ਉਹਦੇ, ਕਿਉਂਕਿ ਉਹ ਨਸ਼ਾ ਕਰਦਾ, ਹੋ ਸਕਦਾ ਵੇਚਦਾ ਵੀ ਹੋਵੇ। ਪਰ ਜਿਹੜਾ ਉਹਦਾ ਭਰਾ ਹੈ, ਜਿਸ ਦਿਨ ਦਾ ਉਹ ਕਹਿੰਦੀ ਮੇਰੇ ਪੁੱਤ ਨੇ ਅੰਮ੍ਰਿਤ ਛਕ ਲਿਆ, ਉਹਨੇ ਆਪਦੀ ਪਤਨੀ ਨੂੰ ਅੰਮ੍ਰਿਤ ਛਕਾਤਾ, ਉਹਨੇ ਆਪਦੇ ਬੱਚਿਆਂ ਨੂੰ ਅੰਮ੍ਰਿਤ ਛਕਾਤਾ, ਉਸ ਦਿਨ ਤੋਂ ਬਾਅਦ ਪੁਲਿਸ ਦੇ ਗੇੜੇ ਨਿਰੰਤਰ ਸਾਡੇ ਘਰੇ ਜਾਰੀ ਆ। ਕਿੱਧਰ ਨੂੰ ਜਾਂਦੀ ਗੱਲ ਇਹ? ਫਿਰ ਸਰਕਾਰ ਕਿਹਦੀ ਆ ਪੰਜਾਬ 'ਚ? RSS ਦੀ ਸਰਕਾਰ ਕੰਮ ਕਰ ਰਹੀ ਹੈ ਪੰਜਾਬ 'ਚ। ਇਹਦਾ ਮਤਲਬ ਤਾਂ ਇਹੀ ਸਮਝੀਏ ਅਸੀਂ। ਸੋ ਸਿੱਖ ਕਦੇ ਵੀ ਸ਼ਾਂਤੀ ਭੰਗ ਹੋਣ ਦਾ ਸੁਨੇਹਾ ਨਹੀਂ ਦਿੰਦਾ। ਸਾਡੇ ਗੁਰੂ ਨੇ ਸਾਨੂੰ ਸਰਬੱਤ ਦੇ ਭਲੇ 'ਤੇ ਚੱਲਣ ਦਾ ਉਦੇਸ਼ ਦਿੱਤਾ। ਅਸੀਂ ਮਨੁੱਖੀ ਅਧਿਕਾਰਾਂ ਦੇ, ਸਿੱਖ ਸਭ ਤੋਂ ਵੱਧ ਹਾਮੀ ਆ ਮਨੁੱਖੀ ਅਧਿਕਾਰਾਂ ਦੇ, ਕਿਉਂਕਿ ਸਿੱਖਾਂ ਨੇ ਜ਼ੁਲਮ ਦੇ ਸਤਾਏ ਹੋਏ, ਡਰੇ ਹੋਏ, ਸਹਿਮੇ ਹੋਏ ਲੋਕਾਂ ਦੀ ਖਾਤਰ ਸਾਡੇ ਗੁਰੂ ਨੇ ਆਪਦੇ ਸੀਸ ਦਾ ਬਲੀਦਾਨ ਦਿੱਤਾ ਹੈ। ਤੇ ਸਾਡੇ ਗੁਰੂ ਸਾਹਿਬ ਨੇ ਆਪਦੇ 4 ਪੁੱਤ ਵਾਰ ਕੇ, ਸਾਡੇ ਤੋਂ ਕੌਮ ਦੇ ਉੱਤੋਂ, ਦੇਸ਼ ਦੇ ਉੱਤੋਂ 4 ਪੁੱਤ ਵਾਰ ਕੇ ਵੀ ਸਾਨੂੰ ਅਰਦਾਸ ਵਿੱਚ ਵਿਸਾਹ ਦਾਨ ਦਾ, ਭਰੋਸਾ ਦਾਨ ਦਾ, ਧੋਖੇ ਖਾ ਕੇ ਛਲ ਫਰੇਬ ਕੀਤਾ ਸਾਡੇ ਗੁਰੂ ਸਾਹਿਬਾਨਾਂ ਨਾਲ ਵੀ, ਜਿਹਨਾਂ ਲੋਕਾਂ ਨੇ, ਪਹਾੜੀ ਰਾਜਿਆਂ ਨੇ, ਡੋਗਰਿਆਂ ਨੇ। ਤਾਂ ਅਸੀਂ ਉਹਦੇ ਬਾਵਜੂਦ ਵੀ ਵਿਸਾਹ ਦਾਨ ਦਾ, ਭਰੋਸਾ ਦਾਨ ਦੀ ਰੋਜ਼ ਅਰਦਾਸ ਕਰਦੇ ਹਾਂ। ਤੇ ਸਾਨੂੰ ਕੀ ਸਿਖਾਉਣ ਦੀ, ਸਮਝਾਉਣ ਦੀ ਕੋਸ਼ਿਸ਼ ਕਰ ਰਹੀ ਹੈ ਸਰਕਾਰ? ਅਜਿਹਾ ਕਿਉਂ ਹੋਇਆ? NSA ਜੋ ਆਪਾਂ ਵਰਗੇ ਕਾਨੂੰਨ ਲਾਗੂ ਹੋ ਗਏ, ਜੇਕਰ ਖਹਿਰਾ ਸਾਹਿਬ ਨੇ ਆਵਾਜ਼ ਚੁੱਕੀ ਤਾਂ ਉਹਦੀ ਹਾਈ ਕਮਿਸ਼ਨ ਦੇ ਵਿੱਚ ਸ਼ਿਕਾਇਤ ਹੋ ਗਈ। ਮਾਨਸਿਕਤਾ ਦੇਖੋ ਕਿਹੋ ਜਿਹੀ ਆ ਕਿ ਆਪ ਤਾਂ ਕੋਈ ਬੋਲ ਨਹੀਂ ਰਿਹਾ ਉਹਨਾਂ ਮਜ਼ਲੂਮਾਂ ਦੀ ਖਾਤਰ ਜਿਨ੍ਹਾਂ ਨੂੰ ਜੇਲ੍ਹਾਂ 'ਚ ਡੱਕਿਆ ਜਾ ਰਿਹਾ, ਤੇ ਜੇ ਕੋਈ ਬੋਲਦਾ ਹੈ ਤਾਂ ਉਹਦੇ ਖਿਲਾਫ ਇਹ ਨਫ਼ਰਤ ਜੱਗ ਜ਼ਾਹਰ ਹੁੰਦੀ ਹੈ ਰਾਜੇ ਵੜਿੰਗ ਹੋਰਾਂ ਦੀ। ਰਾਜੇ ਵੜਿੰਗ ਦੀ ਨਫ਼ਰਤ ਆ ਕਿ ਪਹਿਲਾਂ ਮੇਰੇ ਨਾਲ ਉਹਨੇ ਮੇਰੇ 'ਤੇ ਕਾਰਵਾਈ ਕੀਤੀ। ਮੈਨੂੰ ਚਲੋ ਇਹਨਾਂ ਚੀਜ਼ਾਂ ਦੀ ਆਪਾਂ ਨੂੰ ਕੋਈ ਪਰਵਾਹ ਨਹੀਂ, ਆਪਾਂ ਇਹਨਾਂ ਨੂੰ ਕੀ ਸਮਝਦੇ ਹਾਂ। ਜਿਨ੍ਹਾਂ ਦੀ ਪ੍ਰਵਿਰਤੀ ਮਾੜੀ, ਜਿਨ੍ਹਾਂ ਦੀ ਸੋਚ ਹੀ ਮਾੜੀ ਹੈ, ਉਹ ਬੰਦਾ ਕਿੱਥੇ ਅੱਗੇ ਵਧੂਗਾ। ਜੇ ਸੁਖਪਾਲ ਸਿੰਘ ਖਹਿਰਾ ਪਹਿਲਾਂ ਵੀ ਉਹਨੇ ਜੋ ਆਪਾਂ ਵਰਗੇ ਕੇਸਾਂ ਦੀ ਪੈਰਵਾਈ ਕੀਤੀ ਹੈ ਸਾਡੇ ਨੌਜਵਾਨਾਂ ਦੀ, ਜੇ ਅੱਜ ਉਹ ਸਿੱਖ ਨੌਜਵਾਨੀ ਦੇ ਹੱਕਾਂ ਦੀ ਖਾਤਰ ਬੋਲ ਰਿਹਾ 4 ਸ਼ਬਦ, ਤੁਹਾਡੇ ਕੋਲ ਤਾਂ ਸਰਦੇ ਨਹੀਂ, ਤੇ ਤੁਸੀਂ ਕਿਸੇ ਇੱਕ ਕਮਿਊਨਿਟੀ ਨੂੰ ਖੁਸ਼ ਕਰਨਾ ਚਾਹੁੰਦੇ ਹੋ। ਇੱਥੇ ਨਹੀਂ ਹੋਣਾ, ਪੰਜਾਬ 'ਚ ਇਸ ਤਰ੍ਹਾਂ ਨਹੀਂ ਹੋਣਾ। ਪੰਜਾਬ ਦੇ ਵਿੱਚ ਜਿਹੜਾ ਕੁਛ ਅੰਮ੍ਰਿਤਪਾਲ ਸਿੰਘ ਤੇ ਉਹਦੇ ਸਾਥੀਆਂ ਨਾਲ ਹੋਇਆ, ਇਹ ਸੋਚਦੇ ਹੋਣਗੇ ਕਿ ਖੌਰੇ ਪੰਜਾਬ ਦੇ ਹਿੰਦੂ ਇਸ ਗੱਲ ਤੋਂ ਖੁਸ਼ ਹੋਣਗੇ। ਨਹੀਂ, ਇਹ ਹਿੰਦੂ ਸਿੱਖ ਭਾਈਚਾਰਾ ਜਿਹੜਾ ਪੰਜਾਬ ਦਾ ਹੈ ਨਾ, ਇਹਨੂੰ ਤੋੜ ਨਹੀਂ ਸਕਦੇ ਤੁਸੀਂ। ਪੰਜਾਬ ਦੇ ਹਿੰਦੂ ਵੀ ਉਹਨੇ ਦੁਖੀ ਇਸ ਗੱਲ ਤੋਂ ਕਿ ਕਿਉਂ ਇੱਕ ਬੱਚੇ ਨੂੰ, ਇੱਕ ਨੌਜਵਾਨ ਨੂੰ ਜਿਹੜਾ ਅੰਮ੍ਰਿਤ ਛਕਾਉਣ ਲੱਗਿਆ ਹੋਇਆ ਸੀ, ਨਸ਼ੇ ਤੋਂ ਜਵਾਨੀ ਨੂੰ ਕੱਢ ਰਿਹਾ ਸੀ ਬਾਹਰ, ਕਿਉਂ ਉਹਦੀ ਕਿਰਦਾਰਕੁਸ਼ੀ ਕੀਤੀ ਜਾ ਰਹੀ ਹੈ, ਕਿਉਂ ਉਹਦੇ 'ਤੇ ਕਾਰਵਾਈ ਕੀਤੀ ਜਾ ਰਹੀ ਹੈ। ਕਿੰਨੇ ਨੌਜਵਾਨ ਸਾਡੇ ਜੇਲ੍ਹਾਂ ਸਿੱਟ 'ਤੇ, ਕੀ ਕਸੂਰ ਸੀ ਉਹਨਾਂ ਦਾ? ਕੋਈ ਅੱਜ ਤੱਕ ਇਹੋ ਜਿਹੀ ਗੱਲ ਸਾਹਮਣੇ ਆਈ ਆ? ਕਸੂਰਵਾਰ ਲੋਕ ਤਾਂ ਦੰਦ ਲਾਉਂਦੇ ਫਿਰਦੇ ਆ, ਚਿੱਟਾ ਜਿਹੜਾ ਪਹਿਲਾਂ ਨਾਲੋਂ ਵੱਧ ਗਿਆ, ਪੁੱਤ ਮਾਰਨ ਵਾਲੇ ਲੋਕ ਤਾਂ ਸ਼ਰੇਆਮ ਘੁੰਮ ਰਹੇ ਆ, ਉਹਨਾਂ ਨੂੰ ਕਿਉਂ ਨਹੀਂ ਫੜਿਆ ਜਾਂਦਾ? ਕੀ ਤੁਸੀਂ ਸਾਬਤ ਕਰਨਾ ਚਾਹੁੰਦੇ ਹੋ 40-50 ਹਜ਼ਾਰ ਦੀ ਮਿਲਟਰੀ ਕਾਹਦੇ ਲਈ ਬੁਲਾਈ ਆ?
ਭਗਵੰਤ ਮਾਨ ਦਿੱਲੀ ਗਿਆ, ਅਮਿਤ ਸ਼ਾਹ ਨੂੰ ਕਿਹਾ ਵੀ ਲਿਆਓ G20 ਦੇ ਬਹਾਨੇ ਮਿਲਟਰੀ। ਜੇ ਉਹਦੇ ਤੇ 307 ਦਾ ਪਰਚਾ ਯਾਰ, ਉਹ ਘਰੇ ਰਹਿੰਦਾ ਹੈ, ਜਾਓ ਘਰੇ ਉਹਨੂੰ ਫੜ ਲਓ, ਕੌਣ ਰੋਕਦਾ? 2 ਗੱਡੀਆਂ ਲੈ ਜਾਓ, 4 ਲੈ ਜਾਓ, 10 ਲੈ ਜਾਓ, ਲੈ ਜਾਓ। ਪੁਲਿਸ ਉਹਦਾ ਬਾਪ ਕਹਿ ਰਿਹਾ ਖੁਦ ਭਾਈ ਅਮਰਪਾਲ ਸਿੰਘ ਦਾ ਕਿ ਜੇ ਮੇਰੇ ਬੱਚੇ ਤੇ ਕੋਈ ਕਾਰਵਾਈ ਕਰਨੀ ਸੀ ਸਵੇਰੇ 8 8:30 ਘਰੋਂ ਨਿਕਲਦਾ, ਜਦੋਂ ਮਰਜ਼ੀ ਫੜ ਸਕਦੇ ਆ। ਕਿਉਂ ਖਾਸ ਦਿਨ ਚੁਣਿਆ ਗਿਆ? ਕਿਉਂ ਇਸ ਤਰ੍ਹਾਂ ਦਾ ਆਪਰੇਸ਼ਨ ਦਿਖਾਉਣ ਦੀ ਕੋਸ਼ਿਸ਼ ਕੀਤੀ ਗਈ ਜਿਵੇਂ ਬਹੁਤ ਵੱਡਾ ਅਸੀਂ ਇੱਕ ਅੱਤਵਾਦੀ ਫੜਨਾ ਹੈ, ਬਹੁਤ ਵੱਡਾ ਦੇਸ਼ ਧਰੋਹੀ ਫੜਨਾ ਹੈ? ਸੋ ਇਹ ਸਮਝਣ ਦੀ ਲੋੜ ਹੈ ਕਿ ਇਹ ਸਿਰਫ ਸਿਆਸੀ ਲੋਕ ਸਿਰਫ ਵੋਟਾਂ ਵਾਸਤੇ ਸਿੱਖਾਂ ਦੀ ਕਰਤਾਰਕੁਸ਼ੀ ਔਰ ਸਿੱਖਾਂ ਦੇ ਘਰੇ ਜੰਮ ਕੇ, ਤੁਸੀਂ ਇੱਕ ਗੱਲ ਸਮਝੋ, ਐਡੇ ਸਰਾਪੇ ਹੋਏ ਲੋਕ ਨੇ ਇਹ। ਭਗਵੰਤ ਮਾਨ ਸਿੰਘ ਨਹੀਂ ਲੱਗਦਾ, ਰਾਜਾ ਵੜਿੰਗ ਸਿੰਘ ਨਹੀਂ ਲੱਗਦਾ, ਰਵਨੀਤ ਬਿੱਟੂ ਸਿੰਘ ਨਹੀਂ ਲੱਗਦਾ, ਵਿਕਰਮ ਮਜੀਠੀਆ ਸਿੰਘ ਨਹੀਂ ਲੱਗਦਾ। ਸਿੱਖਾਂ ਦੇ ਘਰੇ ਪੈਦਾ ਹੋ ਕੇ ਇਹਨਾਂ ਦੇ ਨਾਂ ਨਾਲ ਸਿੰਘ ਨਹੀਂ ਲੱਗਦਾ। ਇਹ ਕਿੱਡੇ ਸਰਾਪੇ ਹੋਏ ਲੋਕ ਨੇ। ਤੇ ਇਹਨਾਂ ਨੂੰ ਕਿਉਂਕਿ ਸਿੰਘ ਲਫ਼ਜ਼ ਦੀ, ਸਿੰਘ ਸ਼ਬਦ ਦੀ ਪਰਿਭਾਸ਼ਾ ਹੀ ਬੜੀ ਵੱਡੀ ਹੈ, ਬੜੀ ਵੱਡੀ ਮਹਾਨਤਾ ਹੈ। ਤੇ ਇਹ ਵਾਂਝੇ ਨੇ ਉਸ ਚੀਜ਼ ਤੋਂ ਲੋਕ। ਇਹ ਆਪਣੇ ਨਾਮ ਨਾਲ ਸਿੰਘ ਨਹੀਂ ਲਾਉਂਦੇ। ਕੁਦਰਤ ਦਾ ਵਰਤਾਰਾ ਦੇਖੋ ਕਿ ਇਹ ਸਰਾਪੇ ਹੋਏ ਲੋਕ ਨੇ ਕੁਦਰਤ ਵੱਲੋਂ। ਔਰ ਦੇਖੋ ਰਾਜਨੀਤਿਕ ਲੋਕਾਂ ਨੂੰ ਜਿਹੜੇ ਅੱਜ ਪੰਜਾਬ ਦੇ ਉੱਤੇ, ਪੰਜਾਬ ਦੀ ਜਵਾਨੀ ਦੇ ਉੱਤੇ ਇਹ ਜ਼ੁਲਮ ਕਰ ਰਹੇ ਆ, ਮੈਂ ਉਹਨਾਂ ਨੂੰ ਕਹਿਣਾ ਕਿ ਆਟਾ, ਦਾਲ, ਬਿਜਲੀ ਅਸੀਂ ਖਰੀਦ ਲਾਂਗੇ। ਉਹ ਹੱਥ ਬੰਨੇ ਤੁਹਾਡੇ ਮੂਹਰੇ, ਇਹ ਮਾਵਾਂ ਦੇ ਹੀਰੇ ਪੁੱਤ ਨਹੀਂ ਲੱਭਣੇ, ਇਹਨਾਂ ਨੂੰ ਨਹੀਂ ਲੱਭ ਸਕਦੇ ਅਸੀਂ। ਤੇ ਪਰ ਮੈਂ ਲੋਕਾਂ ਨੂੰ ਬੇਨਤੀ ਕਰਦਾ ਕਿ ਲੋਕ, ਰਾਜਨੀਤਿਕ ਲੋਕਾਂ ਨੂੰ ਸਜ਼ਾ ਦੇਣੀ ਸਿੱਖਣ, ਕਿਵੇਂ ਦੇਣੀ ਆ। ਸਮਾਂ ਆਊਗਾ ਮੂਹਰੇ, ਇਹ ਗੱਲਾਂ ਦੀਆਂ ਗੰਢਾਂ ਬੰਨ੍ਹ ਲਓ ਆਪਦੇ ਮਨ ਦੇ ਵਿੱਚ ਕਿ ਸਾਡੇ ਪੁੱਤਰਾਂ ਨਾਲ, ਸਾਡੇ ਬੱਚਿਆਂ ਨਾਲ ਆ ਕੁਛ ਹੋਇਆ ਸੀ। ਤੇ ਅਸੀਂ ਆਉਣ ਵਾਲੇ ਸਮੇਂ ਦੇ ਵਿੱਚ ਜਦੋਂ ਵੋਟਾਂ ਆਉਣੀਆਂ, ਚਾਹੇ ਉਹ ਜਲੰਧਰ ਦੀ ਚੋਣ ਹੋਵੇ, ਚਾਹੇ ਉਸ ਤੋਂ ਬਾਅਦ 2024 ਦੀ ਚੋਣ ਆ ਤੇ 2027 ਦੀ ਚੋਣ ਆ, ਇਹ ਪੱਲੇ ਬੰਨ੍ਹ ਲਓ ਕੌਣ ਤੁਹਾਡੇ ਹੱਕ 'ਚ ਖੜਾ ਸੀ ਤੇ ਕੌਣ ਤੁਹਾਡੇ ਵਿਰੋਧ 'ਚ ਖੜਾ ਸੀ, ਕਿਹੜਾ ਤੁਹਾਡੇ ਹੱਕ 'ਚ ਭੁਗਤਿਆ ਤੇ ਕਿਹੜਾ ਸੈਂਟਰ ਦੇ ਸਟੇਟ ਦੇ ਹੱਕ 'ਚ ਭੁਗਤਿਆ। ਇਹ ਰਾਜਨੀਤਿਕ ਲੋਕਾਂ ਨੂੰ ਸਬਕ ਸਿਖਾਉਣਾ ਬਹੁਤ ਜ਼ਰੂਰੀ ਆ। ਇੱਕ ਚੀਜ਼ ਨੋਟ ਕਰੋ, ਕਦੇ ਵੀ ਨਹੀਂ ਆਏ ਹੋਇਆ ਕਿ ਕੋਈ ਸਿਆਸੀ ਜਮਾਤ ਸੱਤਾ 'ਚ ਆਈ ਹੋਵੇ ਤੇ ਉਹਨੂੰ ਵੋਟਾਂ ਪਾਉਣ ਵਾਲੇ ਲੋਕ ਵੀਡੀਓ ਬਣਾ ਕੇ ਚੈਨਲਾਂ ਤੇ ਸੋਸ਼ਲ ਮੀਡੀਆ ਤੇ ਪੋਸਟ ਕਰਨ ਕਿ ਅਸੀਂ ਬਹੁਤ ਪਛਤਾ ਰਹੇ ਹਾਂ ਜੀ ਆਮ ਆਦਮੀ ਪਾਰਟੀ ਨੂੰ ਵੋਟਾਂ ਪਾ ਕੇ। ਪਹਿਲੀ ਵਾਰ ਹੋਇਆ ਹੈ। ਵੋਟਾਂ ਪਾਉਣ ਵਾਲੇ ਲੋਕ, ਬਾਹਰਲੇ ਮੁਲਕਾਂ 'ਚ ਬੈਠੇ ਲੋਕ, ਨੌਜਵਾਨਾਂ ਦੀਆਂ ਮੈਨੂੰ ਵੀਡੀਓ ਆਉਂਦੀਆਂ ਕਿ ਯਾਰ ਅਸੀਂ ਤਾਂ ਆਪਣੇ ਮਾਪਿਆਂ ਨੂੰ, ਆਪਣੇ ਭੈਣ ਭਾਈਆਂ ਨੂੰ, ਆਪਣੇ ਦੋਸਤਾਂ ਮਿੱਤਰਾਂ ਨੂੰ, ਆਪਦੇ ਪਿੰਡ ਵਾਲਿਆਂ ਨੂੰ ਬਹੁਤ ਬੇਨਤੀਆਂ ਕੀਤੀਆਂ ਕਿ ਵੋਟ ਆਮ ਆਦਮੀ ਪਾਰਟੀ ਨੂੰ ਪਾਉਣੀ ਹੈ, ਪਰ ਅਸੀਂ ਅੱਜ ਬਹੁਤ ਵੱਡੀ ਭੁੱਲ ਕਰ ਰਹੇ ਹਾਂ, ਕਰ ਚੁੱਕੇ ਹਾਂ। ਅਸੀਂ ਬਹੁਤ ਪਛਤਾਵਾ ਸਾਨੂੰ ਇਸ ਗੱਲ ਦਾ। ਸਾਨੂੰ ਪੰਜਾਬੀਓ ਮਾफ़ ਕਰਿਓ ਵੀ ਅਸੀਂ ਤੁਹਾਡੇ ਪੈਰਾਂ ਦੇ ਵਿੱਚ ਕੁਹਾੜਾ ਮਾਰਿਆ, ਅਸੀਂ ਦੋਸ਼ੀ ਹਾਂ। ਕਦੇ ਹੋਇਆ ਇਸ ਤਰ੍ਹਾਂ ਦਾ ਮਾਹੌਲ? ਇਹ ਵੀ ਬਦਲਾਅ ਕਹਿੰਦੇ ਆ, ਇਹ ਬਦਲਾਅ ਆਇਆ ਹੈ ਕਿ ਲੋਕਾਂ ਨੇ 11 ਮਹੀਨਿਆਂ ਦੇ ਵਿੱਚ, 12 ਮਹੀਨਿਆਂ ਦੇ ਵਿੱਚ ਲੋਕ ਅੱਕ ਚੁੱਕਿਆ। ਲੋਕ ਇਹਨਾਂ ਦਾ ਚਿਹਰਾ ਸਾਹਮਣੇ ਆ ਚੁੱਕਿਆ। ਇਹਨਾਂ ਦਾ ਨਫ਼ਰਤ ਵੰਡੀ ਜਾ ਰਹੀ ਹੈ ਪੰਜਾਬ ਦੇ ਵਿੱਚ। ਨਾ ਨਫ਼ਰਤ ਵੰਡੋ ਭਗਵੰਤ ਮਾਨ ਜੀ। ਤੁਸੀਂ ਪੰਜਾਬੀਆਂ ਨੂੰ ਸੁਨੇਹਾ ਦੇਣਾ ਸੀ, ਨੈੱਟ ਬੰਦ ਕਰਕੇ ਤੁਸੀਂ ਕੀ ਸੁਨੇਹਾ ਦੇ ਰਹੇ ਹੋ ਹਿੰਦੀ 'ਚ ਸਾਨੂੰ? ਤੁਸੀਂ ਮਾਸੀ ਨਾਲ ਮੋਹ ਕਰ ਰਹੇ ਹੋ, ਮਾਂ ਨੂੰ ਛੱਡ ਕੇ। ਤੁਸੀਂ ਸੁਨੇਹਾ ਦੇ ਰਹੇ ਹੋ ਹਿੰਦੀ ਦੇ ਵਿੱਚ, ਉਪਦੇਸ਼ ਦੇ ਰਹੇ ਹੋ, ਜਦ ਕਿ ਤੁਸੀਂ ਸਰਕੂਲਰ ਕੱਢਿਆ, ਤੁਸੀਂ ਰੌਲਾ ਪਾਉਂਦੇ ਹੋ ਕਿ ਦੁਕਾਨਾਂ ਦੇ ਨਾਂ, ਸੜਕਾਂ ਦੇ ਉੱਤੇ ਜਿਹੜੀ ਪੰਜਾਬੀ ਲਿਖੀ ਜਾਵੇ। ਤੇ ਤੁਸੀਂ ਹਿੰਦੀ ਦੇ ਵਿੱਚ ਕਿਹਨੂੰ ਭਾਸ਼ਣ ਸੁਣਾਉਣਾ ਚਾਹੁੰਦੇ ਸੀ? ਦੂਜੇ ਸੂਬਿਆਂ ਦੇ ਵਿੱਚ ਲਾਹਾ ਖੱਟਣ ਦੀ ਕੋਸ਼ਿਸ਼ ਕਰ ਰਹੇ ਹੋ ਆਉਣ ਵਾਲੇ ਸਮੇਂ 'ਚ ਚੋਣਾਂ ਦਾ, ਰਾਸ਼ਟਰਵਾਦ ਦਾ ਸੁਨੇਹਾ ਦੇ ਕੇ। ਤੁਸੀਂ ਕਿਹੜੇ ਪਾਸਿਓਂ ਰਾਸ਼ਟਰਵਾਦੀ ਹੋ? ਤੁਸੀਂ ਭਰਾ ਮਾਰੀ ਜੰਗ ਕਰਵਾਉਣੀ ਚਾਹੁੰਦੇ ਹੋ ਪੰਜਾਬ 'ਚ। ਪਰ ਪੰਜਾਬ ਦੇ ਲੋਕ ਚੰਗੇ ਆ, ਗੁਰਾਂ ਦੇ ਨਾਂ ਤੇ ਵਸਦਾ ਪੰਜਾਬ ਆ। ਇਸ ਕਰਕੇ ਪੰਜਾਬ 'ਚ ਭਾਈਚਾਰਕ ਸਾਂਝ ਨੂੰ ਬਿਲਕੁਲ ਵੀ ਖਤਰਾ ਨਹੀਂ। ਹਾਂ, ਖਤਰਾ ਹੋ ਸਕਦਾ ਲੀਡਰਾਂ ਦੀਆਂ ਕੁਰਸੀਆਂ ਨੂੰ ਹੋ ਸਕਦਾ, ਜਿਨ੍ਹਾਂ ਕੁਰਸੀਆਂ ਨੂੰ ਬਚਾਉਣ ਦੀ ਖਾਤਰ ਇਹੋ ਜਿਹੇ ਵਰਤਾਂਤ ਸਿਰਜੇ ਜਾ ਰਹੇ। ਪਿਛਲੇ ਦਿਨੀ ਜਿਵੇਂ ਆਪਾਂ ਗੱਲ ਕਰੀਏ ਭਗਤ ਸਿੰਘ ਦਾ ਸ਼ਹੀਦੀ ਦਿਹਾੜਾ ਲੰਘਦਾ ਤਾਂ ਭਗਵੰਤ ਮਾਨ ਦਾ ਇੱਕ ਟਵੀਟ ਵੀ ਆਉਂਦਾ, ਖਬਰਾਂ ਦੇ ਵਿੱਚ ਵੀ ਕਾਫੀ ਦੇਖਣ ਨੂੰ ਮਿਲਦੇ ਨੇ ਕਿ ਭਗਵੰਤ ਮਾਨ ਉੱਥੇ ਜਾਂਦੇ ਨੇ ਤੇ ਉੱਥੇ ਬੋਲਦੇ ਨਜ਼ਰ ਆਉਂਦੇ ਨੇ ਕਿ 22-23 ਸਾਲ ਦੀ ਉਮਰ ਦੇ ਜਿਹੜੇ ਸੀਗੇ ਰਾਜਗੁਰੂ ਸੁਖਦੇਵ ਤੇ ਭਗਤ ਸਿੰਘ ਹੋਰਿਆਂ ਨੂੰ ਫਾਂਸੀ ਦੇ ਦਿੱਤਾ ਗਿਆ ਸੀ ਸਮੇਂ ਦੀ ਹਕੂਮਤ ਨੇ। ਉਸ ਬਾਰੇ ਕੀ ਕਹੋਗੇ? ਦੇਖ ਤੁਸੀਂ ਕੀ ਕਰ ਰਹੇ ਹੋ? ਤੁਸੀਂ ਦੂਜੀਆਂ ਹਕੂਮਤਾਂ ਤਾਂ ਲਾਹਣਤਾਂ ਪਾ ਰਹੇ ਹੋ ਤੇ ਤੁਸੀਂ ਕੀ ਕਰ ਰਹੇ ਹੋ ਪੰਜਾਬ ਦੀ ਜਵਾਨੀ ਨਾਲ? ਜੇ ਤੁਹਾਨੂੰ ਇਸ ਗੱਲ ਦੀ ਚਿੰਤਾ ਹੈ ਕਿ ਪੰਜਾਬ ਦੀ ਜਵਾਨੀ ਨਾਲ ਇਹ ਕਿਉਂ ਹੋਇਆ, ਤੇ ਫਿਰ ਤੁਸੀਂ ਹੁਣ ਪੰਜਾਬ ਦੀ ਜਵਾਨੀ ਲਈ ਕਿਹੋ ਜਿਹਾ ਮਾਹੌਲ ਸਿਰਜ ਰਹੇ ਹੋ? ਤੁਸੀਂ ਲੋਕ ਕਹਿੰਦੇ ਸੀ ਨਾ ਕਿ ਅਸੀਂ ਨੌਕਰੀਆਂ ਦੇਵਾਂਗੇ, ਤੁਸੀਂ ਝੂਠੇ ਪਰਚੇ ਲੱਡੂਆਂ ਵਾਂਗੂ ਵੰਡ ਰਹੇ ਹੋ। NSA ਦਾ ਮਤਲਬ ਕੀ ਹੋਇਆ? ਉਹ ਜਿਹੜਾ ਵਿਚਾਰਾ ਭੋਲਾ ਭਾਲਾ ਜਿਹਾ ਹੈਗਾ ਪ੍ਰਧਾਨ ਮੰਤਰੀ, ਸ਼ਰੀਫ ਆਦਮੀ ਆ ਵਿਚਾਰਾ, ਹਾਸੇ ਮਜ਼ਾਕ ਦਾ ਪਾਤਰ ਆ, ਕਿਹੜੀ ਉਹਨੇ ਨੈਸ਼ਨਲ ਸਿਕਿਉਰਿਟੀ ਐਕਟ ਭੰਗ ਕਰਤਾ ਬਈ? ਕੀ ਗੁਨਾਹ ਕਰਤਾ ਉਹਨੇ? ਸਰਕਾਰ ਦੀਆਂ ਮਨਸ਼ਾਵਾਂ ਜਗਜ਼ਾਰ ਨਹੀਂ ਹੁੰਦੀਆਂ। ਔਰ ਸਰਕਾਰ ਦਾ ਹੱਥ ਫੋਕਾ ਬਣਿਆ ਹੋਇਆ ਮੀਡੀਆ, ਵਿਕਾਊ ਮੀਡੀਆ। ਉਹ ਪੰਜਾਬ ਦੇ ਵੀ ਮੀਡੀਆ ਵਾਲੇ ਹੈਗੇ ਆ, ਪੰਜਾਬ ਦੇ ਹੀ ਪੁੱਤ ਕਹਾਉਂਦੇ ਆ, ਸਾਡੇ ਹੀ ਪੰਜਾਬੀ ਭਰਾ ਏ। ਉਹ ਦਸਤੇ ਬਣੇ ਹੋਏ ਆ ਉਸ ਕੁਹਾੜੇ ਦੇ, ਜਿਹੜਾ ਕੁਹਾੜਾ ਪੰਜਾਬੀਆਂ ਦੇ ਗਿੱਟੇ ਵੱਢ ਰਿਹਾ ਹੈ। ਸੋ ਪੰਜਾਬ ਦੀ ਜਵਾਨੀ ਨੂੰ ਬਚਾਉਣ ਦਾ ਸੰਕਲਪ ਲੈ ਕੇ ਸੱਤਾ ਚਾਉਣ ਵਾਲੇ ਪੰਜਾਬ ਦੀ ਜਵਾਨੀ ਦੇ ਕਾਤਲ ਬਣਨ ਦੇ ਰਾਹ ਤੁਰੇ ਪਏ ਆ ਜੀ। ਜੇਕਰ ਗੱਲ ਕਰੀਏ, ਪਿਛਲੇ ਦਿਨੀ ਫਰੀਦਕੋਟ ਦੇ ਵਿੱਚ ਕਾਫੀ ਇਕੱਠ ਹੁੰਦਾ ਨਜ਼ਰ ਆਉਂਦਾ ਹੈਗਾ ਕਿ ਬਹਿਮਲ ਕੋਟਕਪੂਰਾ ਗੋਲੀकांड ਦੇ ਜਿਹੜੇ
ਦੋਸ਼ੀ ਨਾਮਜ਼ਦ ਹੋਏ ਨੇ ਪ੍ਰਕਾਸ਼ ਸਿੰਘ ਬਾਦਲ ਤੇ ਸੁਖਬੀਰ ਸਿੰਘ ਬਾਦਲ, ਉਸ ਤੋਂ ਬਾਅਦ ਉਮਰਾ ਨੰਗਲ, ਜਿਹੜੇ ਉਸ ਵਕਤ ਦੇ ਆਫੀਸਰ ਸੀ ਉਹਨਾਂ ਨੂੰ ਵੀ ਉਸ ਦੇ ਵਿੱਚ ਨਾਮਜ਼ਦ ਕੀਤਾ ਗਿਆ ਸੀ, ਪਰ ਉਹਨਾਂ ਨੂੰ ਅਗਾਊਂ ਜ਼ਮਾਨਤ ਮਿਲ ਜਾਂਦੀ ਹੈ। ਇੱਕ ਵੱਡਾ ਇਕੱਠ ਨਜ਼ਰ ਆਉਂਦਾ, ਉਸ ਬਾਰੇ ਕੀ? ਕਿੰਨੀ ਮੰਦਭਾਗੀ ਗੱਲ ਹੈ ਕਿ ਪੰਜਾਬ ਨੂੰ ਲਾਂਬੂ ਲਾਉਣ ਦੀਆਂ ਕੋਸ਼ਿਸ਼ਾਂ ਹੋਈ ਜਾਂਦੀਆਂ ਸਰਕਾਰਾਂ ਵੱਲੋਂ, ਤੇ ਉਹ ਪੰਥਕ ਧਿਰ ਕਹਾਉਂਦੀ ਹੋਈ ਜਮਾਤ ਜਿਹਨੇ ਹੁਣ ਤੱਕ ਵੋਟਾਂ ਹੀ ਪੰਥ ਦੇ ਨਾਂ ਤੇ ਮੰਗੀਆਂ ਨੇ ਤੇ ਆਪੂ ਬਣਿਆ ਹੋਇਆ ਫਖਰੇ ਕੌਮ, ਉਹ ਭਾਈ ਤੁਸੀਂ ਕੋਈ ਜੰਗ ਨਹੀਂ ਜਿੱਤੀ, ਜਿਹੜਾ ਤੁਸੀਂ ਆਏ ਹੱਥ ਖੜੇ ਕਰ ਰਹੇ ਹੋ, ਜਿਹੜਾ ਤੁਸੀਂ ਲੋਕਾਂ ਨੂੰ ਨਾਅਰੇ ਲਾ ਰਹੇ ਹੋ, ਤੁਸੀਂ ਕੋਈ ਜੰਗ ਥੋੜੀ ਜਿੱਤੀ ਆ। ਤੁਹਾਨੂੰ ਜ਼ਮਾਨਤ ਹੀ ਮਿਲੀ ਆ ਅਦਾਲਤਾਂ ਦੇ ਵਿੱਚੋਂ, ਤੁਸੀਂ ਬਰੀ ਤਾਂ ਨਹੀਂ ਹੋਏ। ਤੁਹਾਡੇ ਤੇ ਦੋਸ਼ ਕਾਹਦੇ ਆ? ਤੁਸੀਂ ਸਿੱਖ ਨੌਜਵਾਨਾਂ ਦੇ ਕਾਤਲ ਹੋ, ਤੁਸੀਂ ਬਾਈਬਲ ਕੋਲ ਗੋਲੀਕਾਂਡ ਦੇ ਦੋਸ਼ੀ ਹੋ, ਤੁਸੀਂ ਗੁਰੂ ਸਾਹਿਬ ਦੀ ਬੇਅਦਬੀ ਦੇ ਦੋਸ਼ੀਆਂ ਦੀ ਪੁਸ਼ਤ ਪਨਾਹੀ ਕਰਨ ਵਾਲੇ ਹੋ, ਬੇਅਦਬੀ ਕਰਵਾਉਣ ਵਾਲੇ ਹੋ। ਤੁਹਾਨੂੰ ਸ਼ਰਮ ਨਹੀਂ ਆਉਂਦੀ? ਤੁਸੀਂ ਸੜਕਾਂ ਦੇ ਉੱਤੇ ਕਿਵੇਂ ਦੰਦ ਲਾਉਂਦੇ ਫਿਰਦੇ ਹੋ? ਔਰ ਜਿਨ੍ਹਾਂ ਦੀ ਖਾਤਰ ਜਿਹੜੇ ਪੰਜਾਬ ਦੇ ਪੁੱਤ, ਪੰਜਾਬ ਦੀ ਸਿੱਖ ਜਵਾਨੀ ਜਿਹੜੀ ਜੇਲ੍ਹਾਂ 'ਚ ਧੱਕੀ ਜਾ ਰਹੀ ਹੈ, ਉਹਨਾਂ ਦੀ ਖਾਤਰ ਤੁਸੀਂ 2 ਲਫ਼ਜ਼ ਬੋਲਣ ਦੀ ਬਜਾਏ ਤੁਸੀਂ ਆਪ ਦਾ ਇਕੱਠ ਕਰਕੇ ਆਪਦੀ ਸ਼ਕਤੀ ਪ੍ਰਦਰਸ਼ਨ ਕਰ ਰਹੇ ਹੋ। ਔਰ ਦੇਸ਼ ਤੁਹਾਡੇ ਦੇ ਕਾਹਦੇ ਲੱਗੇ ਹੋਏ ਆ? ਗੁਰੂ ਸਾਹਿਬ ਦੀ ਬੇਅਦਬੀ ਕਰਵਾਉਣ ਦੇ, ਦੋਸ਼ੀਆਂ ਦੀ ਪੁਸ਼ਤ ਪਨਾਹੀ ਕਰਨ ਦੇ, ਨਸ਼ਾ ਵੇਚਣ ਦੇ। ਕੀ ਸਿੱਖਾਂ ਦਾ ਇਖਲਾਕ ਇਹੋ ਜਿਹਾ ਸੀ? ਔਰ ਸਿੱਖਾਂ ਦਾ ਕਿਰਦਾਰ ਤੁਸੀਂ ਜਿੰਨੀ ਬਾਦਲਾਂ ਨੇ ਕੀਤੀ ਹੈ ਨਾ, ਜਿੰਨਾ ਸਿੱਖਾਂ ਦਾ ਕਿਰਦਾਰ ਥੱਲੇ ਸਿੱਟਿਆ ਹੈ ਇਹਨਾਂ ਨੇ ਤੇ ਇਹਦੇ ਰਿਸ਼ਤੇਦਾਰਾਂ ਨੇ, ਮੈਨੂੰ ਨਹੀਂ ਲੱਗਦਾ ਕਿਸੇ ਹੋਰ ਨੇ ਸਿੱਟਿਆ ਹੋਊਗਾ। ਸੋ ਇਹ ਬਹੁਤ ਮੰਦਭਾਗਾ ਹੈ, ਇਹ ਵੀ ਮੰਦਭਾਗਾ ਹੈ। ਸ਼੍ਰੋਮਣੀ ਕਮੇਟੀ ਦੀ ਚੁੱਪ ਮੰਦਭਾਗੀ ਆ, ਅਕਾਲ ਤਖਤ ਸਾਹਿਬ ਦੇ ਜਥੇਦਾਰ ਦੀ ਚੁੱਪ ਮੰਦਭਾਗੀ ਹੈ, ਜਿਨ੍ਹਾਂ ਦੀ ਜ਼ਿੰਮੇਵਾਰੀ ਬਣਦੀ ਹੈ ਪੰਜਾਬ ਦੀ ਜਵਾਨੀ ਦਾ ਜਿੰਮਾ ਚੱਕਣ ਦੀ। ਇੱਕ ਸਲਾਹਾਯੋਗ ਫੈਸਲਾ ਹੈ ਹਜ਼ੂਰੀ ਰਾਗੀ ਸਾਹਿਬਾਨਾਂ ਦਾ, ਉਹਨਾਂ ਨੇ ਇਕੱਠੇ ਹੋ ਕੇ ਕਿਹਾ ਕਿ ਅਸੀਂ ਆਉਣ ਵਾਲਾ ਫੈਸਲਾ ਤੁਹਾਨੂੰ ਸੁਣਾਵਾਂਗੇ, ਅਸੀਂ ਪ੍ਰੋਗਰਾਮ ਉਲੀਕਾਂਗੇ। ਜੋ ਜਿਹੜੇ ਗੁਰੂ ਸਾਹਿਬ ਦੀ ਹਜ਼ੂਰੀ ਦੇ ਵਿੱਚ ਤਾਬੇ ਦੇ ਵਿੱਚ ਗੁਰੂ ਘਰ ਦੇ ਕੀਰਤਨੀਏ ਨੇ, ਉਹਨਾਂ ਸਾਰਿਆਂ ਨੇ ਰਲ ਕੇ ਕਿਹਾ ਕਿ ਅਸੀਂ ਇਸ ਸਰਕਾਰ ਦੇ ਵਰਤਾਰੇ ਦੇ ਖਿਲਾਫ ਹਾਂ ਤੇ ਅਸੀਂ ਅੰਮ੍ਰਿਤਪਾਲ ਸਿੰਘ ਤੇ ਉਹਦੇ ਸਾਥੀਆਂ ਨੂੰ ਛੁਡਾਉਣ ਲਈ ਅਸੀਂ ਸੰਘਰਸ਼ ਵਿੱਢਾਂਗੇ। ਉਹ ਵੀ ਉਸ ਦਰਬਾਰ ਦੇ ਵਿੱਚ ਬੈਠਦੇ ਆ ਤੇ ਜਥੇਦਾਰ ਸਾਹਿਬ ਵੀ ਉੱਥੇ ਬੈਠਦੇ ਆ, ਤੇ ਸ਼੍ਰੋਮਣੀ ਕਮੇਟੀ ਦੇ ਕਿੰਨੇ ਮੈਂਬਰ ਨੇ, ਸੈਂਕੜੇ, ਉਹ ਤਨਖਾਹਾਂ ਭੱਤੇ ਸਰਕਾਰ ਤੋਂ ਲੈ ਰਿਹਾ ਕਿ ਅਸੀਂ ਸਿੱਖਾਂ ਦੇ ਨੁਮਾਇੰਦੇ ਹਾਂ। ਪਰ ਸਿੱਖਾਂ ਦੀ ਗੱਲ ਕਰਨੀ ਹੁੰਦੀ, ਸਿੱਖਾਂ ਲਈ ਬੋਲਣਾ ਹੁੰਦਾ, ਅੱਜ ਕੋਈ ਨਜ਼ਰ ਨਹੀਂ ਆ ਰਿਹਾ। ਅੱਜ ਮਨਜਿੰਦਰ ਸਿੰਘ ਸਿਰਸਾ ਨਹੀਂ ਬੋਲਦਾ ਨਜ਼ਰ ਆ ਰਿਹਾ। ਅੱਜ ਕੋਈ ਹੋਰ ਸਿੱਖਾਂ ਦਾ ਵੱਡਾ ਆਗੂ ਜਿਹੜਾ ਭਾਜਪਾ 'ਚ ਗਏ ਨੇ, 4-5 ਹੁਣ ਮੰਤਰੀ ਰਲੇ ਸੀ ਕਾਂਗਰਸ ਦੇ, ਕੋਈ ਨਹੀਂ। ਸਭ ਆਪੋ ਆਪਣਾ ਮਾਸ ਬਚਾਉਣ ਲੱਗੇ ਹੋਏ ਆ। ਕਿਤੇ ਨਹੀਂ ਯਾਰ ਮੌਤ ਪੈਂਦੀ ਤੁਹਾਨੂੰ, ਜੀਵਨ ਇੱਕ ਵਾਰ ਮਿਲਿਆ, ਦਾਅ 'ਤੇ ਲੱਗਦਾ ਤਾਂ ਲੱਗ ਜਾਣ ਦਿਓ, ਕੋਈ ਫਰਕ ਨਹੀਂ ਪੈਂਦਾ। ਪਰ ਅਸੀਂ ਆਪਦੇ ਪੰਜਾਬ ਦੇ ਪੁੱਤਾਂ ਨੂੰ ਐਂ ਮਰਨ ਲਈ ਕਿਵੇਂ ਛੱਡ ਦਈਏ? ਅਕਾਲੀ ਦਲ ਦੇ ਵਿੱਚ ਵੱਲੋਂ ਪ੍ਰੈਸ ਕਾਨਫਰੰਸ ਕੀਤੀ ਜਾਂਦੀ ਹੈ, ਉਸ ਦੇ ਵਿੱਚ ਬਕਾਇਦਾ ਕਿਹਾ ਜਾਂਦਾ ਕਿ ਸਾਡੇ ਜਿਹੜੇ ਲੀਗਲ ਤੌਰ ਤੇ ਅਸੀਂ ਅਗਵਾਈ ਕਰਾਂਗੇ, ਫ੍ਰੀ ਦੇ ਵਿੱਚ ਜਿਹੜਾ ਕਿ ਕੰਮ ਕਰਾਂਗੇ, ਸਾਡੇ ਵਕੀਲ ਨੇ ਜਿਹੜੇ ਉਹ ਇਸ ਦੀ ਅਗਵਾਈ ਕਰਨ ਦੇ ਲਈ ਤਿਆਰ ਨੇ। ਚਲੋ ਇਹ ਵੀ ਸਮਝੋ ਗੱਲ ਨੂੰ। ਜਸਪਾਲ ਸਿੰਘ ਮੰਝਪੁਰ ਨੇ ਇੱਕ ਲਿਸਟ ਜਾਰੀ ਕੀਤੀ ਆ ਕਿ ਆਹ ਪੰਜਾਬ ਦੇ ਜਿਹੜੇ ਪੁੱਤ ਆ ਜਿਨ੍ਹਾਂ ਨੂੰ ਜੇਲ੍ਹਾਂ 'ਚ ਧੱਕਿਆ ਗਿਆ, ਜਿਨ੍ਹਾਂ ਦੀ ਗ੍ਰਿਫਤਾਰੀ ਹੋਈ ਆ। ਜਸਪਾਲ ਸਿੰਘ ਮੰਝਪੁਰ ਨੂੰ ਫੜ ਕੇ ਜੇਲ੍ਹ ਲੈ ਗਏ, ਤੁਹਾਨੂੰ ਪਤਾ ਹੋਣਾ। ਉਹਨੂੰ ਫੜ ਕੇ ਉਹਨੂੰ ਥਾਣੇ ਲੈ ਕੇ ਗਏ, ਪੁਲਿਸ ਉਹਦੇ 'ਤੇ ਪਰਚਾ ਦਰਜ ਹੋਇਆ। ਜਿਹੜੇ ਇਹਨਾਂ ਨੇ ਲੀਗਲ ਐਡਵਾਈਜ਼ਰ ਸ਼ੋਅ ਕੀਤੇ ਆ, ਉਹਨਾਂ ਨੂੰ ਕਿਉਂ ਨਹੀਂ ਕਿਸੇ ਨੇ ਪੁੱਛਿਆ? ਉਹਨਾਂ 'ਤੇ ਕਿਉਂ ਨਹੀਂ ਕਾਰਵਾਈ? ਉਹਨਾਂ ਨੂੰ ਕਿਉਂ ਨਹੀਂ ਪੁੱਛ ਕੇ ਚੋਰੀ? ਉਹ ਪਤਾ ਇਹਨਾਂ ਨੂੰ ਕਿਹਨੇ ਆਉਣਾ, ਇਹਨਾਂ ਕੋਲੇ ਹਾਰੇ ਹੰਭੇ ਹੋਏ ਲੋਕ ਆ, ਇਹਨਾਂ ਨੂੰ ਕਿਹਨੇ ਪੁੱਛਣਾ ਹੈ? ਉਹ ਜਿਹੜਾ ਬੰਦਾ ਪੈਰਵਾਈ ਕਰ ਰਿਹਾ, ਸਿਰਫ ਲਿਸਟ ਜਾਰੀ ਕਰਨਾ ਗੁਨਾਹ ਹੋ ਗਿਆ? ਸਿੱਖ ਨੌਜਵਾਨਾਂ ਦੀ ਜਾਣਕਾਰੀ ਦੇਣਾ ਗੁਨਾਹ ਹੋ ਗਿਆ? ਇਹ ਕਿਹੜਾ ਗੁਨਾਹ ਬਈ? ਅਸੀਂ ਇਹ ਵੀ ਨਹੀਂ ਕਰ ਸਕਦੇ? ਪੰਜਾਬ ਦੀਆਂ ਧੀਆਂ ਜਿਹੜੀਆਂ ਪ੍ਰਚਾਰ ਕਰਦੀਆਂ ਨੇ, ਜਿਹੜੀ ਪੱਤਰਕਾਰਤਾ ਦੇ ਖੇਤਰ 'ਚ ਨੇ, ਉਹਨਾਂ ਦੇ ਘਰਾਂ 'ਚ ਰੇਡਾਂ ਪੈ ਰਹੀਆਂ ਨੇ, ਲੇਡੀਜ਼ ਪੁਲਿਸ ਜਾ ਰਹੀ ਹੈ। ਕਿੱਧਰ ਨੂੰ ਗਈ ਹੈ ਇਹ ਪੰਜਾਬ ਦੀ ਗੱਲਬਾਤ? ਕਿੱਥੇ ਚਲਾ ਗਿਆ ਭਗਵੰਤ ਮਾਨ? ਤੇਰੇ ਉਹ ਸ਼ਬਦ ਜਿਹੜੇ ਪੰਜਾਬ ਨੂੰ ਬਚਾਉਣ ਲਈ ਕਹਿੰਦਾ ਹੁੰਦਾ ਸੀ, ਐਡੀ ਬੁਰੀ ਤਰ੍ਹਾਂ ਤੂੰ ਗੋਡੇ ਟੇਕ ਜਾਏਗਾ ਕੇਂਦਰ ਦੇ ਮੂਹਰੇ ਤੇ RSS ਦੇ ਮੂਹਰੇ, ਸੋਚਿਆ ਨਹੀਂ ਸੀ। ਜੀ ਬਿਲਕੁਲ। ਪੰਜਾਬ ਦੇ ਲੋਕਾਂ ਨੂੰ ਖਾਸ ਤੌਰ ਤੇ ਪੰਜਾਬੀਆਂ ਨੂੰ ਆਪਣੇ ਸਿਆਸੀ ਵਾਰਸ ਲੱਭਣੇ ਪੈਣੇ ਆ, ਚੁਣਨੇ ਪੈਣੇ ਆ, ਜਿਹੜੇ ਕੇਂਦਰ ਨਾਲ ਹਿੱਕ ਡਾਹ ਕੇ ਲੜਨ, ਜਿਹੜੇ ਅੱਖਾਂ 'ਚ ਅੱਖਾਂ ਪਾ ਕੇ ਗੱਲ ਕਰਨ ਕੇਂਦਰ ਦੀਆਂ 'ਚ, ਨਾ ਕਿ ਉਹ ਲੋਕ ਅੱਗੇ ਲਿਆਉਣੇ ਚਾਹੀਦੇ ਕਰਪਟ ਤੇ ਚੋਰ ਆ। ਜਿਹੜੇ ਚੋਰ ਤੇ ਕਰਪਸ਼ਨ ਕਰਨ ਵਾਲੇ ਲੋਕ ਹੋਣਗੇ, ਉਹ ਕਿੱਥੋਂ ਕੇਂਦਰ ਮੂਹਰੇ ਅੱਖ ਚੱਕ ਸਕਣਗੇ? ਬਰਾੜ ਸਾਹਿਬ, ਜਿਹੜੇ ਪੰਜਾਬ ਦੀ ਗੱਲ ਕਰਨ ਵਾਲੇ ਲੀਡਰ ਨੇ, ਉਹਨਾਂ ਨੇ ਆਪਦੀਆਂ ਪਾਰਟੀਆਂ ਬਣਾ ਕੇ ਦੇਖ ਲਈਆਂ। ਖਾਸ ਕਰਕੇ ਅਸੀਂ ਸੁਖਪਾਲ ਸਿੰਘ ਖਹਿਰਾ ਦੀ ਗੱਲ ਕਰਦੇ ਹਾਂ, ਉਹਨਾਂ ਨੇ ਆਪਦੀ ਪਾਰਟੀ ਬਣਾਈ ਪਰ ਉਹਦਾ ਸਾਥ ਨਹੀਂ ਦਿੱਤਾ ਕਿਸੇ ਨੇ। ਸਮਾਂ ਬਦਲ ਗਿਆ, ਕਿਉਂਕਿ ਲੋਕਾਂ ਨੂੰ ਉਮੀਦ ਸੀ ਕਿ ਤੀਜੀ ਧਿਰ ਆ ਗਈ ਆ ਤੇ ਖਰੇ ਇਹ ਸਾਡੇ ਕੋਲ ਸਵਾਰੂਗੀ। ਕਿਉਂਕਿ ਦਿੱਲੀ ਦੇ ਵਿੱਚ ਜਿਹੜਾ ਇਹਨਾਂ ਨੇ ਸਰਕਾਰ ਬਣਾਉਣ ਤੋਂ ਬਾਅਦ ਹੁਣ ਪੰਜਾਬ ਦੇ ਲੋਕਾਂ ਨੂੰ ਅਸਲ ਹੁਣ ਸਮਝ ਆਈ। ਅਸੀਂ ਤਾਂ ਸ਼ੁਰੂ ਤੋਂ ਕਹਿੰਦੇ ਸੀ ਕਿ ਇਸ਼ਤਿਹਾਰਾਂ ਦੀ ਸਰਕਾਰ ਹੈ, ਕਰਦੇ ਕੁਛ ਨਹੀਂ, ਸਿਰਫ ਤੇ ਸਿਰਫ ਇਸ਼ਤਿਹਾਰ ਦਿੰਦੇ ਆ। ਹੁਣ ਆਪਾਂ ਨੂੰ ਪਤਾ ਲੱਗ ਗਿਆ ਪੰਜਾਬੀਆਂ ਨੂੰ ਕਿ ਪੰਜਾਬ 'ਚ ਕਿਹੜਾ ਵਿਕਾਸ ਹੋਇਆ ਹੈ, ਇਸ਼ਤਿਹਾਰਬਾਜ਼ੀ ਰਾਹੀਂ ਜਿਹੜਾ ਦੂਜਿਆਂ ਸੂਬਿਆਂ 'ਚ ਦਿਖਾਉਣ ਦਾ ਯਤਨ ਕੀਤਾ ਜਾ ਰਿਹਾ। ਸੋ ਆਊਗੀ ਸਿਆਸੀ ਧਿਰ, ਚੰਗੇ ਲੋਕਾਂ ਦੀ ਇੱਕ ਧਿਰ ਬਣੂਗੀ, ਖੇਤਰੀ ਪਾਰਟੀ ਬਣੂਗੀ, ਜਿਹੜੇ ਲਾਈਕ ਮਾਈਂਡਡ ਲੋਕ ਨੇ, ਹਮ ਖਿਆਲ ਲੋਕ ਨੇ, ਜਿਨ੍ਹਾਂ ਦੇ ਪੰਜਾਬ ਨੂੰ ਬਚਾਉਣ ਵਾਲੇ ਪੁੱਤ ਨੇ। ਉਹ ਕੋਈ ਵੀ ਹੋ ਸਕਦੇ ਨੇ, ਹੋਣਗੇ ਇਕੱਠੇ। ਲੋਕਾਂ ਨੇ ਹੁਣ ਸਿਆਸੀ ਜਮਾਤਾਂ ਤੋਂ ਕਿਨਾਰਾ ਕਰ ਲੈਣਾ ਹੈ, ਕਿਰਦਾਰਾਂ ਨੂੰ ਵੋਟਾਂ ਪਾਉਣਗੇ ਲੋਕ।
ਕਿਰਦਾਰਾਂ ਵੱਲ ਵੇਖਣਾ ਚਾਹੀਦਾ ਸਾਨੂੰ। ਜ਼ਰੂਰੀ ਨਹੀਂ ਹੋਵੇ ਕਿ ਕੋਈ ਕਿਸੇ ਸਿਆਸੀ ਜਮਾਤ ਨਾਲ ਜੁੜ ਕੇ ਹੀ ਤੁਹਾਡਾ ਫਾਇਦਾ ਜਾਂ ਤੁਹਾਡੀ ਰਾਖੀ ਕਰ ਸਕਦਾ। ਇੱਕ ਇਕੱਲਾ ਹੋਵੇ ਕੋਈ ਚੁਣਿਆ ਹੋਇਆ, ਆ ਹੁਣ 117 ਦੇ ਵਿੱਚ ਇੱਕ ਬੰਦਾ ਬੋਲਿਆ, ਇੱਕ ਮੈਂ ਵਿਰੋਧੀ ਪਾਰਟੀ ਆ ਬੇਸ਼ੱਕ ਮਨਪ੍ਰੀਤ ਸਿੰਘ ਯਾਲੀ ਸਾਹਿਬ, ਜੇ ਉਹਦੀ ਸ਼ਲਾਘਾ ਕਰਦੇ ਹਾਂ। ਜ਼ਰੂਰੀ ਨਹੀਂ ਕਿ ਅਸੀਂ ਸਿਆਸੀ ਵਿਰੋਧੀ ਹਾਂ ਤੇ ਅਸੀਂ ਹਮੇਸ਼ਾ ਵਿਰੋਧ ਹੀ ਕਰਨਾ। ਉਸ ਆਪਦੇ ਵੱਡੇ ਭਰਾ ਦੀ ਮੈਂ ਸ਼ਲਾਘਾ ਕਰਦਾ ਕਿ ਉਹਨੇ ਵੀ ਸਿਆਸਤ ਦੇ ਸੌੜੇ ਹਿੱਤਾਂ ਤੋਂ ਉੱਪਰ ਉੱਠ ਕੇ ਇਹ ਨੌਜਵਾਨਾਂ ਦੀ ਹਮਾਇਤ ਕੀਤੀ। ਸੋ ਇਹ ਇਸ ਤਰ੍ਹਾਂ ਹੋਣਾ ਚਾਹੀਦਾ ਕਿ ਸਿਆਸੀ ਜਮਾਤਾਂ ਦੇ ਜਿਹੜੇ ਭਾਸ਼ਣ ਦਿੱਤੇ ਹੋਏ ਆ, ਸਕ੍ਰਿਪਟਾਂ ਦਿੱਤੀਆਂ ਹੋਈਆਂ, ਜਿਵੇਂ ਰਾਜੇ ਵੜਿੰਗ ਰਵਨੀਤ ਬਿੱਟੂ ਹੁਣੀ ਪੜ੍ਹਦੇ RSS ਦੀਆਂ ਸਕ੍ਰਿਪਟਾਂ BJP ਦੀਆਂ, ਸੋ ਇਸ ਤਰ੍ਹਾਂ ਨਹੀਂ ਹੋਣਾ ਚਾਹੀਦਾ। ਇਹਦੇ 'ਤੇ ਵੀ ਤਾਂ ਦਬਾਅ ਪਾਇਆ ਸੀ ਬਾਦਲਾਂ ਨੇ ਕਿ ਵੀ ਤੂੰ ਅਲੱਗ ਥਲੱਗ ਹੋ ਕੇ ਕਿਉਂ ਚੱਲਦਾ, ਪਰ ਉਹਦੇ ਸਟੈਂਡ ਦੀ ਕਦਰ ਕਰਨੀ ਚਾਹੀਦੀ ਹੈ, ਚਾਹੇ ਕਿਸੇ ਜਮਾਤ 'ਚ ਹੋਵੇ। ਕੋਈ ਜਿਹੜਾ ਚੰਗਾ ਕੰਮ ਕਰਦਾ ਸਿਆਸੀ ਆਗੂ ਉਹ ਕਿਸੇ ਵੀ ਜਮਾਤ 'ਚ ਹੋ ਸਕਦਾ, ਉਹਦੀ ਸ਼ਲਾਘਾ ਕਰਨੀ ਬਣਦੀ ਹੈ। ਸੋ ਇਸ ਤਰ੍ਹਾਂ 117 ਦੇ ਦੋ ਉੱਪਰ 115 ਦੇ ਮੂੰਹ ਤੋਂ ਸੱਪ ਹੀ ਸੁੰਘ ਗਿਆ, ਕਿਉਂ ਨਹੀਂ ਬੋਲਦੇ? ਉਹ ਬੋਲਣਾ ਚਾਹੀਦਾ, ਉਹਨਾਂ ਨੂੰ ਗੱਲ ਕਰਨੀ ਚਾਹੀਦੀ ਹੈ। ਆਉਣ ਵਾਲੇ ਸਮੇਂ ਦੇ ਵਿੱਚ ਉਹ ਗੱਲ ਹੋਊਗੀ ਜਿਹੜਾ ਸ਼ੇਰ ਭਗਵੰਤ ਮਾਨ ਬੋਲਦੇ ਹੁੰਦੇ ਸੀ ਕਿ ਪਿੱਪਲ ਦੇ ਪੱਤਿਆਂ ਵੇ ਕਾਹਦੀ ਖੜ ਲਾਈਏ, ਝੜ ਗਏ ਪੁਰਾਣੇ ਰੁੱਤ ਨਵਿਆਂ ਦੇ, ਨਵੇਂ ਆਉਣਗੇ। ਪੁਰਾਣੇ ਤਾਂ ਝੜਦੇ ਹੀ ਰਹਿੰਦੇ ਆ ਨਾ। ਜੇ ਪੱਤੇ ਝੜਨ ਦੀ ਗੱਲ ਹੋਈ ਆ, ਚਲੇ ਤਾਂ ਸਭ ਨੇ ਜਾਣਾ। ਸਮਝਣ ਵਾਲੀ ਗੱਲ ਤਾਂ ਰਜਿੰਦਰ ਸਿੰਘ ਇਹੀ ਆ ਕਿ ਚਲੇ ਸਭ ਨੇ ਜਾਣਾ ਹੈ। ਜੀਵਨ ਇੱਕ ਵਾਰ ਮਿਲਿਆ ਹੈ, ਉਸ ਜੀਵਨ ਦੇ ਵਿੱਚ ਤੁਸੀਂ ਕਰਕੇ ਕੀ ਜਾਂਦੇ ਹੋ, ਜਿਉਂ ਕੇ ਕਿਵੇਂ ਜਾਂਦੇ ਹੋ ਉਸ ਜੀਵਨ ਨੂੰ, ਉਹ ਮਾਇਨੇ ਰੱਖਦਾ ਹੈ। ਤੁਸੀਂ ਕਿਹੜੇ ਅਹੁਦਿਆਂ 'ਤੇ ਬੈਠ ਕੇ ਜਾਂਦੇ ਹੋ, ਇਹ ਚੀਜ਼ਾਂ ਮਾਇਨੇ ਨਹੀਂ ਰੱਖਦੀਆਂ। 5 ਵਾਰ ਦਾ ਬਣਿਆ ਹੋਇਆ ਮੁੱਖ ਮੰਤਰੀ ਲੋਕਾਂ ਦੇ ਨੱਕੋਂ ਮੂੰਹੋਂ ਲੈ ਗਿਆ ਨਾ, ਅਦਾਲਤਾਂ ਦੇ ਵਿੱਚ ਤਰੀਕਾਂ ਭੁਗਤਦਾ ਫਿਰਦਾ, ਉਹਦੇ ਤਾਂ ਮਾਇਨੇ ਨਹੀਂ ਰੱਖਦੇ। ਫਿਰ ਉਹ ਰੌਲਾ ਤਾਂ ਕਿਰਦਾਰ ਦਾ ਆ ਗਿਆ ਨਾ। ਤੁਸੀਂ ਜੀਵਨ ਨੂੰ ਜਿਉਂ ਕੇ ਕਿਸ ਢੰਗ ਨਾਲ ਜਾਂਦੇ ਹੋ, ਉਹ ਚੀਜ਼ ਮਾਇਨੇ ਰੱਖਦਾ ਹੈ, ਉਹ ਚੀਜ਼ ਮਾਇਨੇ ਰੱਖਦੀ ਹੈ। ਸੋ ਇੱਕ ਮੁਕਤਾ ਸਭ ਨੂੰ ਇਕੱਠੇ ਹੋਣ ਦੀ ਲੋੜ, ਇੱਕ ਪਲੇਟਫਾਰਮ 'ਤੇ ਸਭ ਨੂੰ ਪੰਜਾਬੀਆਂ ਨੂੰ, ਮੈਂ ਇਕੱਲੇ ਸਿੱਖਾਂ ਦੀ ਗੱਲ ਨਾ ਕਰਾਂ, ਇਕੱਲੇ ਸਿੱਖਾਂ ਦੀ ਗੱਲ ਨਹੀਂ ਹੈਗੀ, ਇਹ ਸਮੁੱਚੇ ਪੰਜਾਬ ਦੀ ਗੱਲ ਹੈ, ਸਮੁੱਚੇ ਪੰਜਾਬੀ ਭਾਈਚਾਰੇ ਦੀ ਗੱਲ ਹੈ। ਹਮਲਾ ਜੇ ਸਿੱਖਾਂ ਤੇ ਹੋ ਰਿਹਾ, ਟਾਰਗੇਟ ਜੇ ਸਿੱਖਾਂ ਨੂੰ ਕੀਤਾ ਜਾ ਰਿਹਾ, ਤਾਂ ਪੰਜਾਬ ਦੇ ਹਿੰਦੂ ਵੀ ਨਾਲ ਖੜੇ ਆ, ਕੋਈ ਵੱਖ ਨਹੀਂ ਹੈਗੇ ਹਿੰਦੂ, ਜੇ ਤੁਸੀਂ ਸੋਚੋ। ਪਰ ਇਹ ਸਿਆਸਤਦਾਨ ਇਹ ਦਿਖਾ ਕੇ ਕਿ ਹਿੰਦੂਆਂ ਨੂੰ ਖਤਰਾ ਹੈ ਪੰਜਾਬ 'ਚ ਜਾਂ ਮੁਲਕ ਦੇ ਵਿੱਚ, ਇਹ ਵੋਟਾਂ ਫੁੰਡਣੀਆਂ ਚਾਹੁੰਦੇ ਆ। ਹੋਰ ਥਾਵਾਂ 'ਤੇ ਤੁਹਾਡਾ ਇਹ ਦਾਅ ਤੇ ਹਥਿਆਰ ਚੱਲ ਜੂ, ਪੰਜਾਬ 'ਚ ਨਹੀਂ ਚੱਲਣਾ। ਪੰਜਾਬ ਦੇ ਲੋਕ ਅਵੇਅਰ ਨੇ। ਬਿਲਕੁਲ। ਤਾਂ ਪੰਜਾਬ ਦੀ ਹੀ ਗੱਲ ਹੋ ਰਹੀ ਆ, ਤਾਂ ਇਸ ਦੇ ਨਾਲ ਹੀ ਇੱਕ ਖਬਰ ਬੜੀ ਵੱਡੀ ਸੁਰਖੀਆਂ ਬਣੀ ਨਜ਼ਰ ਆਈ ਕਿ ਰਾਹੁਲ ਗਾਂਧੀ ਨੂੰ 2 ਸਾਲ ਦੀ ਸਜ਼ਾ ਸੁਣਾ ਦਿੱਤੀ ਗਈ ਤੇ 30 ਦਿਨ ਦੀ ਜ਼ਮਾਨਤ ਮਿਲ ਗਈ, ਕਿਉਂਕਿ ਸਾਬਕਾ ਕਾਂਗਰਸੀ ਕਹਾਂਗੇ ਅਸੀਂ, ਕਾਂਗਰਸ ਦੇ ਨਾਲ ਜੁੜੇ ਹੋਏ ਰਹੇ ਨੇ ਕਮਲਜੀਤ ਬਰਾੜ। ਤਾਂ ਇਹਦੇ 'ਤੇ ਵੀ ਥੋੜ੍ਹਾ ਜਿਹਾ ਸਪਸ਼ਟੀਕਰਨ ਲੈ ਲਈਏ। ਭਾਰਤ ਜੋੜੋ ਯਾਤਰਾ ਪੰਜਾਬ ਵਿੱਚੋਂ ਦੀ ਹੋ ਕੇ ਵੀ ਗੁਜ਼ਰੀ ਆ। ਰਾਹੁਲ ਗਾਂਧੀ ਹੋਰਾਂ ਨੂੰ ਵੀ ਕਾਫੀ ਜਿਹੜੀ ਕਿ ਇੱਕ ਸਾਹਮਣਾ ਕਰਨਾ ਪੈ ਰਿਹਾ। 2 ਸਾਲ ਦੀ ਸਜ਼ਾ ਸੁਣਾ ਦਿੱਤੀ ਗਈ, ਪਰ ਰਾਹੁਲ ਗਾਂਧੀ ਜੀ ਹੋਰੇ ਕਹਿੰਦੇ ਕਿ ਅਸੀਂ ਸੱਚ ਬੋਲਿਆ ਤੇ ਸੱਚ ਹੀ ਬੋਲਾਂਗੇ। ਚਲੋ ਵੈਸੇ ਮੈਂ ਉਸ ਜਮਾਤ ਦਾ ਹਿੱਸਾ ਨਹੀਂ ਅੱਜ ਕੱਲ੍ਹ, ਪਰ ਇੱਕ ਇਹ ਗੱਲ ਮੈਨੂੰ ਉਹਦੀ ਚੰਗੀ ਲੱਗੀ ਕਿ ਇਹ ਕਹਿੰਦੇ ਸੀ ਮਾफ़ੀ ਮੰਗ ਲਵੇ। ਉਹ ਕਹਿੰਦਾ ਮੈਂ ਮਾफ़ੀ ਮੰਗ ਜਾਵਾਂ, ਮੈਂ ਸਾਵਰਕਰ ਨਹੀਂ, ਜਿਹਦੀਆਂ ਇਹ ਉਦਾਹਰਨਾਂ ਦਿੰਦੇ ਆ ਨਾ ਕਿ ਵੀਰ ਸਾਵਰਕਰ ਆ, ਬਹੁਤ ਮਹਾਨ ਸੀ, ਜਿਹਨੇ ਅੰਗਰੇਜ਼ਾਂ ਤੋਂ ਮਾਫੀਆਂ ਮੰਗੀਆਂ ਸੀ, ਜਿਹੜਾ ਅੰਗਰੇਜ਼ਾਂ ਦਾ ਵਾਅਦਾ ਮੁਆਫ ਗਵਾਹ ਬਣਿਆ ਸੀ। ਸਾਡੇ ਵਾਸਤੇ ਤਾਂ ਕਾਲੇ ਪਾਣੀ ਦੀਆਂ ਜੇਲ੍ਹਾਂ ਸੀ ਸਿੱਖਾਂ ਵਾਸਤੇ, ਤੇ ਉੱਥੋਂ ਬੈਠਾ ਚਿੱਠੀਆਂ ਕੌਣ ਲਿਖ ਰਿਹਾ ਸੀ, ਜਿਹਨੂੰ ਇਹ RSS ਵਾਲੇ ਆਪ ਦਾ ਸਭ ਤੋਂ ਵੱਡਾ ਆਗੂ ਮੰਨਦੇ ਆ, ਸਾਵਰਕਰ। ਅੱਛਾ, ਹੁਣ ਮੋਹਨ ਭਾਗਵਤ ਵਰਗਿਆਂ ਨੇ ਗੱਲ ਕੀਤੀ ਆ ਭਗਵੇਂ ਕਰਨ ਦੀ, ਉਹਨਾਂ ਨੇ ਹਿੰਦੂ ਰਾਸ਼ਟਰ ਦੀ ਗੱਲ ਕੀਤੀ ਆ, ਹੋਈ ਕੋਈ ਕਾਰਵਾਈ? ਲੱਗਿਆ ਜੋ ਆਪਾਂ ਕਿਸੇ ਤੇ? ਅਮਿਤ ਸ਼ਾਹ ਗੱਲ ਕਰਦਾ ਹੈ, ਉਹਦੇ 'ਤੇ ਲੱਗਿਆ ਜੋ ਆਪਾਂ? ਹੋਈ ਕੋਈ ਕਾਰਵਾਈ? ਇਹ ਜੋ ਆਪਾਂ ਜਾਂ NSA, ਇਹ ਪੰਜਾਬ ਦੇ ਲੋਕਾਂ ਵਾਸਤੇ ਬਣਿਆ ਹੋਇਆ, ਪੰਜਾਬੀ ਪੁੱਤਾਂ ਵਾਸਤੇ ਬਣਿਆ ਹੋਇਆ ਨਾ। ਸੋ ਉਹ ਚੰਗੀ ਗੱਲ ਆ ਜੇ ਰਾਹੁਲ ਗਾਂਧੀ ਨੇ ਇਹਦਾ ਸਾਹਮਣਾ ਕਰਨ ਦੀ ਕੋਸ਼ਿਸ਼ ਕੀਤੀ, ਔਰ ਉਹਨੇ ਝੂਠ ਵੀ ਕੀ ਕਿਹਾ। ਜੇ ਤੁਸੀਂ 10-10, 20-20 ਹਜ਼ਾਰ ਕਰੋੜ ਰੁਪਈਆ ਅੰਬਾਨੀਆਂ ਅਡਾਨੀਆਂ ਦਾ ਮਾਫ ਕਰਤਾ, ਤੇ ਉਹ ਹੁਣ ਮੁਲਕ ਨੂੰ ਸਾਰਾ ਕੁਝ ਉਹਨਾਂ ਦੇ ਹੱਥ ਵਿੱਚ ਤੁਸੀਂ ਵੇਚ ਰਹੇ ਹੋ, ਤਾਂ ਉਹਨੇ ਇਹੀ ਕਿਹਾ ਸੀ ਕਿ ਚੌਕੀਦਾਰ ਚੋਰ ਆ। ਕਹਿੰਦੇ ਤਾਂ ਹੈਗੇ ਨੇ ਵੀ ਚੋਰਾਂ ਦਾ ਤੇ ਕੰਮ ਹੀ ਲੁੱਟਣਾ ਖੋਹਣਾ ਹੈ, ਲੁੱਟ ਲੈਣ ਪਹਿਰੇਦਾਰ, ਤੇ ਜਿਉਂ ਕਿ ਕੀ ਕਰਨਾ। ਫਿਰ ਕਿਵੇਂ ਬਚਾਂਗੇ ਜਦੋਂ ਪਹਿਰੇਦਾਰ ਦੇਸ਼ ਨੂੰ ਲੁੱਟਣ ਲੱਗ ਗਏ? ਸੋ ਉਹਨਾਂ ਨੇ ਨਾਅਰਾ ਦਿੱਤਾ ਸੀ ਰਾਹੁਲ ਗਾਂਧੀ ਨੇ ਕਿ ਵੀ ਚੌਕੀਦਾਰ ਚੋਰ ਆ, ਤੇ ਉਹ ਨਾਅਰੇ ਦਾ ਕਰਕੇ ਵੀ ਚੋਰ ਕਿਉਂ ਕਿਹਾ ਗਿਆ ਚੌਕੀਦਾਰ ਨੂੰ, ਉਹਦੇ ਕਰਕੇ ਇਹ ਉਹਨਾਂ ਦੇ ਡੈਫਾਮੇਸ਼ਨ ਦਾ ਕੇਸ ਸੀ। ਕਿੰਨੀ ਜਲਦੀ ਉਹ 'ਤੇ ਕਾਰਵਾਈ ਹੋ ਗਈ। ਸਾਡੇ ਬੰਦੀ ਸਿੰਘ ਜੇਲ੍ਹਾਂ 'ਚ ਬੈਠੇ ਆ ਜਿਹੜੇ, ਉਹਨਾਂ ਦੇ ਕੇਸਾਂ ਦੀ ਸੁਣਵਾਈ ਨਹੀਂ। ਆਹ ਨਵੇਂ ਬੰਦੀ ਸਿੰਘ ਬਣਾਉਣ ਦੀ ਕੋਸ਼ਿਸ਼ ਆ, ਉਹਨਾਂ ਦੀਆਂ ਮਾਵਾਂ ਦੀਆਂ ਤਾਂ ਅੱਖਾਂ ਦੀ ਰੌਸ਼ਨੀ ਵੀ ਚਲੀ ਗਈ, ਜਿਹੜੇ ਪਹਿਲਾਂ ਅੰਦਰ ਜੇਲ੍ਹਾਂ 'ਚ ਬੈਠੇ, ਤੇ ਹੁਣ ਨਵਿਆਂ ਨੂੰ ਉੱਥੇ ਬੰਦੀ ਸਿੰਘ ਬਣਾਉਣ ਦੀ ਕੋਸ਼ਿਸ਼ ਹੋ ਰਹੀ ਹੈ। ਇਹ ਸਬਕ ਸਿਖਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਤੁਸੀਂ ਮੁਲਕ ਲਈ ਕਿਉਂ ਲੜੇ ਜੀ, ਕਿਉਂ ਮੂਹਰੇ ਹੋ ਕੇ ਕੁਰਬਾਨੀਆਂ ਦਿੱਤੀਆਂ, ਤੁਹਾਡੇ ਨਾਲ ਤਾਂ ਐਂ ਹੋਣਾ ਚਾਹੀਦਾ ਸੀ। ਇਹ ਸਾਡੇ ਸਿਆਸੀ ਲੋਕਾਂ ਦੀ ਅਗਿਆਨਤਾ ਹੈ,
ਸਿੱਖੋ ਸਿਆਸੀ ਵਾਰਸ ਚੁਣੋ, ਪੰਜਾਬੀਓ ਆਪਦੇ ਸਿਆਸੀ ਵਾਰਸ ਚੁਣੋ, ਆਪਦੇ ਸਿਆਸੀ ਵਾਰਸ ਲੱਭੋ ਪੰਜਾਬ ਦੀ ਮਿੱਟੀ 'ਚ। ਪੰਜਾਬ ਦੀ ਮਿੱਟੀ 'ਚ ਬਹੁਤ ਤੁਹਾਡੇ ਵਾਸਤੇ ਲੜਨ ਵਾਲੇ ਹਿੱਕਾਂ ਢਾਹ ਕੇ ਬੜੇ ਬੈਠੇ ਨੇ। ਸੋ ਸਿਆਸੀ ਵਾਰਸ ਲੱਭਣੇ ਚਾਹੀਦੇ ਆ। ਬੱਚਿਆਂ ਨੂੰ ਐਜੂਕੇਟ ਕਰਨਾ ਚਾਹੀਦਾ, ਬੱਚਿਆਂ ਨੂੰ ਐਜੂਕੇਸ਼ਨ ਦੇਣੀ ਚਾਹੀਦੀ ਆ। ਯਹੂਦੀਆਂ ਦਾ ਪੜ੍ਹੋ ਤੁਸੀਂ ਇਤਿਹਾਸ, ਯਹੂਦੀਆਂ ਤੋਂ ਸਬਕ ਸਿੱਖੋ। ਕਿਵੇਂ 43 ਲੱਖ ਯਹੂਦੀ ਮਾਰ ਕੇ ਉਹਨੇ ਸਾਡੇ ਨਾਲ ਹੋਇਆ। ਅਬਦਾਲੀ ਨੇ 35,000 ਜਦੋਂ ਸਿੱਖ ਮਾਰੇ ਤਾਂ ਉਹਨਾਂ ਨੂੰ ਇਹ ਕਹਿਤਾ ਸੀ ਕਿ ਹੋ ਸਕਦਾ ਵੀ ਸਿੱਖ ਖਤਮ ਹੀ ਕਰਤੇ ਆ ਮੈਂ। ਤੇ ਪਰ ਦੇਖੋ ਇੱਕ ਚੀਜ਼ ਸਮਝਣ ਵਾਲੀ ਆ, ਬਾਬਾ ਬੰਦਾ ਸਿੰਘ ਬਹਾਦਰ ਦਾ ਜਿਹੜਾ ਰਾਜ ਸੀਗਾ, ਸਿੱਖ ਰਾਜ ਦਾ ਜਿਹੜਾ ਮੁੱਢ ਬੰਨਿਆ ਉਹਨਾਂ ਨੇ, ਉਹ ਸਿਰਫ 6 ਸਾਲ ਦਾ ਰਾਜ ਸੀ, ਬਹੁਤ ਛੋਟਾ ਰਾਜ ਸੀ 6 ਸਾਲ ਦਾ। ਉਹ ਰਾਜ ਹਾਸਲ ਕਰਨ ਦੇ ਵਿੱਚੋਂ ਇੱਕ ਗੱਲ ਸਾਹਮਣੇ ਆ ਗਈ ਸੀ ਕਿ ਅਸੀਂ ਜਦੋਂ ਮਰਜ਼ੀ ਲੜ ਕੇ ਆਪਦਾ ਰਾਜ ਲੈ ਸਕਦੇ ਹਾਂ, ਸਾਡੇ 'ਚ ਇੰਨੀ ਸਮਰੱਥਾ ਹੈ, ਗੁਰੂ ਸਾਡੇ 'ਤੇ ਇੰਨਾ ਦਿਆਲ ਆ। ਉਸ 6 ਸਾਲ ਦੇ ਛੋਟੇ ਜਿਹੇ ਰਾਜ 'ਚੋਂ 40 ਸਾਲ ਦਾ ਮਹਾਰਾਜਾ ਰਣਜੀਤ ਸਿੰਘ ਦਾ ਰਾਜ ਨਿਕਲਿਆ। ਔਰ ਉਸ ਮਹਾਰਾਜਾ ਰਣਜੀਤ ਸਿੰਘ ਦੇ ਰਾਜ ਦੇ ਵਿੱਚ ਯੂਰਪ ਦੇ 80 ਜਨਰਲ ਵੈਨਤਰਾ ਵਰਗੇ ਕਰਿੰਦੇ ਸੀ, ਵਿਦੇਸ਼ੀ ਰਾਜ ਦੇ ਸਿੱਖ ਰਾਜ ਦੇ ਜਿਹੜੇ ਵਿਦੇਸ਼ੀ ਕਰਿੰਦੇ ਸੀ 80 ਸੀ। ਉਹਨਾਂ ਦੇ ਪਰਿਵਾਰ ਦੇਖੋ, ਉਹਨਾਂ ਦੇ ਬੱਚੇ ਦੇਖੋ ਕਿਹੜੇ ਵੇਲਿਆਂ ਦੀ ਗੱਲ ਹੈ। ਅੱਜ ਗੱਲਾਂ ਕਰਦੇ ਆ ਨਾ ਭਗਵੰਤ ਮਾਨ ਹੋਣੀ ਵੀ ਗੋਰੇ ਅੰਗਰੇਜ਼ ਸਾਡੇ ਕੰਮ ਕਰਨ ਆਉਣਗੇ, ਉਹ ਤਾਂ ਆ ਚੁੱਕੇ ਆ 18ਵੀਂ ਸਦੀ ਦੇ ਵਿੱਚ, 19ਵੀਂ ਸਦੀ ਦੇ ਵਿੱਚ ਸਾਡੇ ਇੱਥੇ ਕਿੰਨੇ ਆ ਚੁੱਕੇ ਆ ਉਹ। ਸੋ ਉਸ ਰਾਜ ਦੀ ਸੰਕਲਪ, ਉਸ ਰਾਜ ਦੀ ਕਾਮਨਾ ਤੇ 40 ਵਰ੍ਹੇ ਦਾ ਮਹਾਰਾਜਾ ਰਣਜੀਤ ਸਿੰਘ ਰਾਜ ਕਰ ਗਿਆ। ਤੇ ਉਸ ਤੋਂ ਬਾਅਦ 10 ਵਰ੍ਹੇ ਅੰਗਰੇਜ਼ਾਂ ਨੇ ਜ਼ਰੂਰਤ ਨਹੀਂ ਕੀਤੀ, ਅੰਗਰੇਜ਼ਾਂ ਦੀ ਹਿੰਮਤ ਨਹੀਂ ਪਈ ਵੀ ਲਾਹੌਰ ਦਰਬਾਰ ਤੇ ਆ ਸਕਣ। ਬਾਹਰੋਂ ਬੈਠ ਕੇ ਰਾਜ ਚਲਾਉਂਦੇ ਰਹੇ, ਕਲਕੱਤੇ ਬੈਠ ਕੇ, ਇੰਗਲੈਂਡ ਬੈਠ ਕੇ ਰਾਜ ਕਰਦੇ ਰਹੇ, ਉੱਥੇ ਆਉਣ ਦੀ ਹਿੰਮਤ ਨਹੀਂ ਪਈ। ਇਹ ਕਹਾਵਤ ਬਣ ਗਈ ਸੀ ਕਿ 40 ਸਾਲ ਮਹਾਰਾਜੇ ਨੇ ਰਾਜ ਕੀਤਾ ਤੇ 10 ਸਾਲ ਉਹਦੀ ਮੜੀ ਰਾਜ ਕਰਦੀ ਰਹੀ। ਸੋ 50 ਸਾਲਾ ਰਾਜ ਲੋਚਦੇ ਹਾਂ ਅਸੀਂ। ਅੱਜ ਵੀ ਤਾਂ ਰਾਜੇ ਪੰਜਾਬ ਦੇ ਸਿੱਖ ਹੀ ਬਣਦੇ ਆ। ਇਹ ਵੱਖਰੀ ਗੱਲ ਹੈ ਕਿ ਉਹਨਾਂ ਦੇ ਅੰਦਰ ਉਹ ਭਾਵਨਾ ਨਹੀਂ ਹੈਗੀ ਕਿ ਸਾਰਿਆਂ ਨੂੰ ਨਾਲ ਲੈ ਕੇ ਚੱਲਣ। ਅੱਜ ਉਹ ਸਿੱਖਾਂ ਤੋਂ ਹੀ ਸਿੱਖਾਂ ਨੂੰ ਖਤਰਾ ਹੋਇਆ ਖੜਾ ਹੈ। ਸਿੱਖਾਂ ਦੇ ਘਰੇ ਜਿਹੜੇ ਮੈਂ 4-5 ਡੋਗਰਿਆਂ ਦੀ ਗੱਲ ਕੀਤੀ ਨਾ, ਗਦਾਰਾਂ ਦੀ, ਆਹ ਚੌਂ ਦਾ ਨਾਂ ਲਿਆ ਮੈਂ, ਉਹ ਚਾਰੇ ਸਿੱਖਾਂ ਦੇ ਘਰੇ ਜੰਮ ਕੇ ਸਿੱਖਾਂ ਦੇ ਵੈਰੀ ਬਣੇ ਬੈਠੇ ਆ। ਔਰ ਉਹ ਮਹਾਰਾਜਾ ਰਣਜੀਤ ਸਿੰਘ ਦੇ ਰਾਜ ਦੇ ਵਿੱਚ ਦੀਵਾਨ ਚੰਦ ਜੀ ਪੰਡਤ ਜੀ ਸੀਗੇ, ਸਾਡੇ ਵਜ਼ੀਰ ਸੀਗੇ। ਫਕੀਰ ਅਜੀਜ਼ੁਦੀਨ ਮੁਸਲਮਾਨ ਸੀ, ਉਹ ਵਜ਼ੀਰ ਸੀ। ਅੱਜ ਵੀ ਤਾਂ ਹਿੰਦੂ ਤੇ ਮੁਸਲਮਾਨ ਵਜ਼ੀਰ ਬਣਦੇ ਆ ਇਸ ਰਾਜ ਦੇ ਵਿੱਚ, ਪੰਜਾਬ ਦੇ ਵਿੱਚ। ਪਰ ਗੱਲ ਸਿਰਫ ਇੰਨੀ ਆ ਕਿ ਅੰਦਰ ਭਾਵਨਾ ਨਹੀਂ ਹੈਗੀ ਕਿ ਅਸੀਂ ਰਲ ਕੇ ਚੱਲਣਾ, ਅਸੀਂ ਇਹਨੂੰ ਖੁਸ਼ਹਾਲ ਬਣਾਉਣਾ। ਸਿਰਫ ਲੁੱਟਣ ਦੀ ਭਾਵਨਾ ਹੈ। ਸੋ ਜਦੋਂ ਲੁੱਟਣ ਦੀ ਭਾਵਨਾ ਖਤਮ ਹੋ ਜੂਗੀ ਉਦੋਂ ਪੰਜਾਬ ਤਰੱਕੀ ਵੀ ਕਰੂਗਾ। ਆਖਰ ਦੇ ਵਿੱਚ ਪੁੱਛਾਂਗੇ ਕਿ ਕਮਲਜੀਤ ਸਿੰਘ ਬਰਾੜ ਨੇ ਇੰਨੀ ਬੇਬਾਕੀ ਦੇ ਨਾਲ ਬੋਲਿਆ, ਜੇਕਰ ਇਹ ਇੰਟਰਵਿਊ ਸੁਣ ਕੇ ਕਿਸੇ ਨੇ ਆ ਕੇ ਕਾਰਵਾਈ ਕਰਨ ਦੀ ਕੋਸ਼ਿਸ਼ ਕਰੀ, ਫਿਰ ਕਮਲਜੀਤ ਬਰਾੜ ਕੀ ਕਰੂ? ਪਰਵਾਹ ਨਹੀਂ ਕਿਸੇ ਕੇਰੀ ਬਾਤ ਸੱਚੇ ਨਾ, ਉਸ ਪ੍ਰਮਾਤਮਾ ਤੋਂ ਬਿਨਾਂ ਕਿਸੇ ਦੀ ਪਰਵਾਹ ਨਾ ਕਦੇ ਕੀਤੀ ਹੈ ਤੇ ਨਾ ਕਰਨੀ ਹੈ। ਸੱਚ ਬੋਲਿਆ ਤੇ ਸੱਚ ਬੋਲਦੇ ਰਹਾਂਗੇ, ਬੇਸ਼ੱਕ ਕਿਸੇ ਨੂੰ ਚੁੱਭਦਾ ਰਹੇ। ਇਹ ਗੱਲਾਂ ਮੈਂ ਕੋਈ ਝੂਠੀਆਂ ਗੱਲਾਂ ਨਹੀਂ ਕੀਤੀਆਂ। ਜੋ ਸੱਚ ਆ, ਜੋ ਅਸਲ ਤਸਵੀਰ ਆ ਪੰਜਾਬ ਦੀ, ਮੈਂ ਉਹ ਲਿਆਂਦੀ ਆ ਸਾਹਮਣੇ। ਕੋਈ ਗੱਲ ਨਹੀਂ, ਜੇ ਕੋਈ ਕਾਰਵਾਈ ਵੀ ਹੋਊਗੀ ਤਾਂ ਵੀ ਖਿੜੇ ਮੱਥੇ ਪ੍ਰਵਾਨ ਕਰਾਂਗੇ, ਫਿਰ ਦਿਖਾਵਾਂਗੇ ਸਰਕਾਰ ਨੂੰ। ਜਿਹੜਾ ਕਾਰਵਾਈ ਕਰੂਗਾ ਉਹਨੂੰ ਵੀ ਦੱਸਾਂਗੇ। ਜੇ ਅਸੀਂ ਚੁੱਪ ਬਹਿਣਾ ਜਾਣਦੇ ਹਾਂ, ਅਸੀਂ ਭਿੜਨਾ ਵੀ ਜਾਣਦੇ ਹਾਂ। ਅਸੀਂ ਵੇਖ ਰਹੇ ਹਾਂ ਸਰਕਾਰ ਦੇ ਵਰਤਾਰੇ ਨੂੰ, ਸਰਕਾਰ ਹੋਰ ਕਿੰਨਾ ਕੁ ਗਿਰਦੀ ਆ, ਕਿੱਥੋਂ ਤੱਕ ਡਿੱਗਦੀ ਆ, ਲੈਵਲ ਕਿੰਨਾ ਕੁ ਜਾਂਦਾ ਇਹਨਾਂ ਦਾ ਥੱਲੇ ਤੱਕ। ਸੋ ਦੇਖੋ, ਜਦੋਂ ਕਹਿੰਦੇ ਆ ਵੀ ਸ਼ੇਰ ਦਾ ਜਿਹੜਾ ਇਤਿਹਾਸ ਹੈ ਨਾ, ਉਹ ਬਹੁਤਾਤ ਗਿਣਤੀ ਵਿੱਚ ਸ਼ਿਕਾਰੀ ਲਿਖਦੇ ਆ ਜੀ। ਤੇ ਪਰ ਜਦੋਂ ਸ਼ੇਰ ਆਪਦਾ ਇਤਿਹਾਸ ਲਿਖਦਾ ਹੈ ਨਾ, ਉਹ ਕਈ ਪੀੜ੍ਹੀਆਂ ਤੱਕ ਯਾਦ ਰਹਿੰਦਾ ਹੈ। ਸੋ ਇਹੋ ਜਿਹਾ ਇਤਿਹਾਸ ਲਿਖਣਗੇ ਸਿੱਖ ਪੰਜਾਬ ਦਾ, ਲਿਖਦੇ ਆਏ ਆ। ਸਾਡੇ ਕੋਲ ਬੜੀ ਵੱਡੀ ਵਿਰਾਸਤ ਆ ਸਾਡੇ ਪੁਰਖਿਆਂ ਦੀ, ਡਰ ਹੈ ਨਹੀਂ ਕਿਸੇ ਗੱਲ ਦਾ। ਅਸੀਂ ਪੰਜਾਬ ਨੂੰ ਘੁੱਗ ਵਸਦਾ, ਖੁਸ਼ਹਾਲ ਵਸਦਾ ਵੇਖਣਾ ਚਾਹੁੰਦੇ ਹਾਂ। ਉਹਦੇ ਲਈ ਕੋਈ ਕੀਮਤ ਤਾਰਨੀ ਪਵੇ, ਸਾਡੇ ਪੁਰਖੇ ਤਾਰਦੇ ਆਏ ਆ। ਜੇ ਸਾਨੂੰ ਵੀ ਤਾਰਨੀ ਪਈ ਤਾਂ ਖਿੜੇ ਮੱਥੇ ਕਬੂਲ ਕਰਾਂਗੇ, ਕੋਈ ਸ਼ਿਕਵਾ ਨਹੀਂ ਕਰਾਂਗੇ ਕਿਸੇ ਨਾਲ, ਲੜਾਂਗੇ ਭਿੜਾਂਗੇ, ਕੋਈ ਗੱਲ ਨਹੀਂ ਅਸੀਂ ਜੀ। ਬਿਲਕੁਲ, ਤਾਂ ਅਸੀਂ ਬਹੁਤ ਬਹੁਤ ਧੰਨਵਾਦ ਕਰਾਂਗੇ। ਸਾਡੇ ਨਾਲ ਕਮਲਜੀਤ ਸਿੰਘ ਬਰਾੜ ਮੌਜੂਦ ਸਨ। ਤਾਂ ਜਿਹੜੀ ਕਿ ਇੰਟਰਵਿਊ ਹੋਈ ਆ, ਇੱਕ ਵਿਸ਼ੇਸ਼ ਤੇ ਬੇਹੱਦ ਖਾਸ ਆ, ਕਿਉਂਕਿ ਇਸ ਦੇ ਵਿੱਚ ਮੌਜੂਦਾ ਹਾਲਾਤਾਂ ਦੀ ਗੱਲ ਕਰੀ ਗਈ ਆ। ਉਹ ਬੇਸ਼ੱਕ ਸੁਖਪਾਲ ਸਿੰਘ ਖਹਿਰਾ ਦੀ ਸ਼ਿਕਾਇਤ ਦੀ ਗੱਲ ਹੋਵੇ, ਬੇਸ਼ੱਕ ਰਾਹੁਲ ਗਾਂਧੀ ਨੂੰ 2 ਸਾਲ ਸਜ਼ਾ ਕਰਨ ਦੀ ਗੱਲ ਹੋਵੇ, ਤੇ ਬੇਸ਼ੱਕ ਪੰਜਾਬ ਦੇ ਹੋਰ ਜਿਹੜੇ ਬਣ ਰਹੇ ਹਾਲਾਤਾਂ ਦੀ ਗੱਲ ਹੋਵੇ। ਤਾਂ ਤੁਸੀਂ ਜੁੜੇ ਰਹਿਣਾ ਇੰਡੋਜ਼ ਟੀਵੀ ਦੇ ਨਾਲ। ਮੇਰੇ ਸਹਿਯੋਗੀ ਸਾਥੀ ਕੁਲਦੀਪ ਦੇ ਨਾਲ, ਮੈਨੂੰ ਹਰਜਿੰਦਰ ਸਿੰਘ ਢਿੱਲੋਂ ਨੂੰ ਦਿਓ ਜੀ ਇਜਾਜ਼ਤ। ਧੰਨਵਾਦ। ਇਹ ਮੰਦਭਾਗੀ ਗੱਲ ਹੈ ਵੀ ਪੰਜਾਬ ਦੀ ਜਵਾਨੀ ਨੂੰ ਜਿੱਥੇ ਰੁਜ਼ਗਾਰ ਦੇਣ ਦੀ ਗੱਲ ਹੋ ਰਹੀ ਸੀ, ਉੱਥੇ ਅੱਜ ਜੇ ਕੋਈ ਮਾਪੇ 20-30 ਲੱਖ ਰੁਪਈਆ ਵਿਆਜ ਤੇ ਫੜ ਕੇ ਜੀ ਆਪਣੇ ਬੱਚਿਆਂ ਨੂੰ ਬਾਹਰ ਭੇਜਣਾ ਚਾਹੁੰਦੇ ਆ, ਤਾਂ ਉਹਨਾਂ ਨੂੰ ਵੀ ਵੀਜ਼ੇ ਰਿਜੈਕਟ ਹੋਣ ਲੱਗ ਗਏ ਆ, ਕਿਉਂਕਿ ਇਸ ਤਰੀਕੇ ਦੇ ਨਾਲ ਪੰਜਾਬੀਆਂ ਦਾ ਅਕਸ ਖਰਾਬ ਹੋ ਰਿਹਾ ਹੈ। ਸੋ ਇਹ ਬਹੁਤ ਜ਼ਿਆਦਾ ਮੰਦਭਾਗੀ ਗੱਲ ਹੈ। ਸਭ ਕੁਝ ਸਿੱਖਣ ਦੀ ਲੋੜ ਹੈ ਇਸ ਗੱਲ ਤੋਂ। ਤੇ ਮੇਰੀ ਇਹ ਬੇਨਤੀ ਆ, ਜਿਹੜੇ ਬਾਹਰਲੇ ਮੁਲਕ 'ਚ ਵੀ ਸਾਡੇ ਭਰਾ, ਸਿੱਖ ਭਰਾ ਪ੍ਰਦਰਸ਼ਨ ਕਰ ਰਹੇ ਆ ਨਾ, ਸਿੱਖੋ ਤੁਸੀਂ ਪੀੜਤ ਤੋਂ ਯਾਰ, ਤੁਸੀਂ ਪੀੜਤ ਤੋਂ, ਤੁਸੀਂ ਦਿਖਾਓ ਅਸੀਂ ਪੀੜਤ ਹਾਂ।
ਪੀੜਤ ਹੋ ਕੇ ਇਸ ਤਰੀਕੇ ਨਾਲ ਪ੍ਰਦਰਸ਼ਨ ਕਰੋ ਕਿ ਲੋਕ ਤੁਹਾਡੀ ਪੀੜਾ ਨੂੰ ਸਮਝਣ, ਤੁਹਾਡੇ ਦਰਦ ਨੂੰ ਸਮਝਣ। ਤੁਹਾਡੇ ਦਰਦ ਨੂੰ ਜੇ ਸਮਝਣਗੇ ਤਾਂ ਫਿਰ ਉਹਦੀ ਦਵਾਈ ਮਿਲੂਗੀ। ਭਗਤ ਸਿੰਘ ਬੰਬ ਸੁੱਟਣ ਦਾ ਨਾਂ ਭਗਤ ਸਿੰਘ ਨਹੀਂ, ਬੰਬ ਸੁੱਟ ਕੇ ਉੱਥੇ ਖੜੇ ਰਹਿਣ ਦਾ ਨਾਂ ਭਗਤ ਸਿੰਘ ਹੈ। ਬਸੰਤੀ ਪੱਗ ਬੰਨ੍ਹ ਲੈਣਾ ਭਗਤ ਸਿੰਘ ਨਹੀਂ, ਦਿਲ ਦਾ ਬਸੰਤੀ ਹੋ ਜਾਣਾ ਭਗਤ ਸਿੰਘ ਹੈ। ਸੋ ਜੇ ਜਿਨ੍ਹਾਂ ਲੋਕਾਂ ਨੇ ਇਹ ਸਰਕਾਰ ਭਗਤ ਸਿੰਘ ਦਾ ਨਾਮ ਲੈ ਕੇ ਬਣਾਈ ਹੈ ਤਾਂ ਮਤਲਬ ਇਹ ਥੋੜ੍ਹੀ ਆ ਵੀ ਉਹ ਭਗਤ ਸਿੰਘ ਹੋ ਗਏ ਜਾਂ ਉਹਦੇ ਦਿਖਾਏ ਰਸਤੇ 'ਤੇ ਚੱਲਣਗੇ। ਇਹ ਸਰਕਾਰ ਨੇ ਜਵਾਨੀ ਨੂੰ ਭਰਮਾਉਣ ਵਾਸਤੇ ਕਹਿ ਸਕਦੇ ਹਾਂ ਨਾਅਰਾ ਵਰਤਿਆ, ਭਗਤ ਸਿੰਘ ਦਾ ਨਾਮ ਲਿਆ ਜੀ। ਤੇ ਸ਼ਹੀਦ ਭਗਤ ਸਿੰਘ ਦੇ ਪਿੰਡ ਤੋਂ ਸਹੁੰ ਚੁੱਕ ਸਮਾਗਮ ਕੀਤਾ। ਤੇ ਕੱਲ ਸ਼ਹੀਦ ਭਗਤ ਸਿੰਘ ਦਾ ਸ਼ਹੀਦੀ ਦਿਹਾੜਾ ਲੰਘ ਕੇ ਗਿਆ। ਸ਼ਹੀਦ ਭਗਤ ਸਿੰਘ, ਸ਼ਹੀਦ ਰਾਜਗੁਰੂ, ਸ਼ਹੀਦ ਸੁਖਦੇਵ ਦਾ। ਤੇ ਕਿੱਥੇ ਕਿਉਂ ਨਹੀਂ ਗਈ ਉੱਥੇ ਸਰਕਾਰ? ਭਗਵੰਤ ਮਾਨ ਕਿਉਂ ਨਹੀਂ ਉੱਥੇ ਗਿਆ? ਕਿਉਂਕਿ ਮਕਸਦ ਪੂਰਾ ਹੋ ਗਿਆ। ਉਹਦਾ ਨਾਂ ਲੈ ਕੇ ਪੰਜਾਬ ਦੀ ਜਵਾਨੀ ਨੂੰ ਪਿੱਛੇ ਲਾਉਣਾ ਸੀ ਤੇ ਪੰਜਾਬ ਦੀ ਜਵਾਨੀ ਦਾ ਘਾਣ ਕਰਨਾ ਸ਼ੁਰੂ ਕਰਤਾ। ਕਿੱਥੇ ਪੰਜਾਬ ਦੀ ਜਵਾਨੀ ਨੂੰ ਬਚਾਉਣਾ ਸੀ। ਔਰ ਬੰਬ ਨਾਲ ਕਿਸੇ ਨੂੰ ਮਾਰ ਦੇਣਾ ਭਗਤ ਸਿੰਘ ਥੋੜ੍ਹੀ ਹੁੰਦਾ, ਵਿਚਾਰਾਂ ਨਾਲ ਵਾਰ ਕਰਨਾ ਭਗਤ ਸਿੰਘ ਹੁੰਦਾ ਜੀ। ਬਿਲਕੁਲ। ਸੋ ਇਹ ਤਾਂ ਸਾਡੇ ਨੌਜਵਾਨਾਂ ਦੇ ਉੱਤੇ ਐਸੇ ਬੰਬ ਸਿੱਟ ਰਹੇ ਆ, ਇਹੋ ਜਿਹਾ ਉਹਨਾਂ ਦੀ ਕਿਰਦਾਰ ਕੁਸ਼ੀ ਹੋ ਰਹੀ ਹੈ ਕਿ ਦੂਜਿਆਂ ਮੁਲਕਾਂ ਦੇ ਵਿੱਚ ਵੀ ਦੇਖੋ। ਖਾਸ ਤੌਰ 'ਤੇ ਗੱਲ ਕਿ ਸਾਡੇ ਜਿਹੜੇ ਪੁੱਤ ਮੀਡੀਆ ਵਾਲੇ ਆ, ਜਿਹਨੂੰ ਅਸੀਂ ਆਪਦੇ ਪੰਜਾਬ ਦੇ ਪੁੱਤ ਕਹਿੰਦੇ ਸੀ, ਜਿੱਥੇ ਪੰਜਾਬ ਦਾ ਮੀਡੀਆ ਗਿਣਤੀ ਦੇ ਬੰਦਿਆਂ ਨੂੰ ਛੱਡ ਕੇ ਹੁਣ ਤੁਸੀਂ ਆਪ ਹੀ ਹਿਸਾਬ ਲਾ ਲਓ ਕਿ ਕਿੰਨਾਂ ਦੇ ਅਕਾਊਂਟ ਚੱਲਦੇ ਆ, ਕਿੰਨਾਂ ਦੇ ਘਰਾਂ 'ਚ ਰੇਡਾਂ ਪੈ ਰਹੀਆਂ। ਕਿਉਂ ਪੈ ਰਹੀਆਂ? ਕਿਉਂਕਿ ਉਹ ਗੱਲ ਵੀ ਨਹੀਂ ਕਰ ਸਕਦੇ। ਬਿਲਕੁਲ। ਰਾਈਟ, ਜਿਹੜਾ ਸਾਡਾ ਰਾਈਟ ਆਫ ਸਪੀਕ ਜਿਹਨੂੰ ਕਹਿੰਦੇ ਆ, ਅਸੀਂ ਬੋਲਣ ਦਾ ਅਧਿਕਾਰ ਆ ਸਾਡਾ, ਉਹਦੇ 'ਤੇ ਡਾਕਾ ਪੈ ਰਿਹਾ ਹੈ। ਸਾਡੇ ਅਧਿਕਾਰਾਂ ਨੂੰ ਹਰ ਇੱਕ ਤਰ੍ਹਾਂ ਦੇ ਅਧਿਕਾਰ, ਜੇ ਅਸੀਂ ਪਹਿਲਾਂ ਗੱਲ ਕੀਤੀ ਕੁਦਰਤੀ ਸਾਧਨਾਂ ਦੇ ਉੱਤੇ, ਕੁਦਰਤੀ ਸਰੋਤਾਂ ਦੇ ਡਾਕੇ ਵੱਜ ਰਹੇ ਆ, ਚਾਹੇ ਪਾਣੀ ਆ, ਆਬੋ ਹਵਾ ਹੈ, ਤੇ ਜਿਹੜੇ ਸਾਡੇ ਆਹ ਬੋਲਣ ਦੇ ਅਧਿਕਾਰ ਉਹ ਵੀ ਤਾਂ ਖੋਹੇ ਜਾ ਰਹੇ ਆ ਨਾ। ਬਿਲਕੁਲ। ਇੱਕ ਕਿਹਦਾ ਸੰਕਲਪ ਆ, ਕਿਹਦੀ ਸਰਕਾਰ ਆ ਇਹ? ਕਿਹੋ ਜਿਹੇ ਲੋਕ ਸੀ ਜਿਹੜੇ ਬੋਲਣ ਨਹੀਂ ਦਿੰਦੇ ਸੀਗੇ? ਅੰਗਰੇਜ਼ ਸੀ ਨਾ। ਤਾਂ ਉਹਨਾਂ ਨੇ ਉਸ ਵੇਲੇ ਉਹ ਆਪਦਾ ਹਥਿਆਰ ਚਲਾਇਆ ਤੇ ਹੁਣ ਇਹ RSS ਦੀ ਪੰਜਾਬ ਵਾਲੀ ਸਰਕਾਰ, B ਟੀਮ RSS ਦੀ, ਉਹ ਸਾਨੂੰ ਬੋਲਣ ਤੋਂ ਰੋਕ ਰਹੀ ਹੈ। ਸੋ ਇਹ ਵੀ ਸਮਝਣਾ ਪਊਗਾ ਇਹਨਾਂ ਸਰਕਾਰਾਂ ਨੂੰ ਕਿ ਅਬਦਾਲੀਆਂ ਨੂੰ ਭਜਾਉਣ ਵਾਲੇ ਅਸੀਂ ਹਾਂ। ਬਿਲਕੁਲ। ਅੰਗਰੇਜ਼ਾਂ ਨੂੰ ਭਜਾਉਣ ਵਾਲੇ ਅਸੀਂ ਹਾਂ। ਸਾਡੇ ਨਾਲ ਇਹੋ ਜਿਹਾ ਵਤੀਰਾ ਠੀਕ ਨਹੀਂ। ਤੁਸੀਂ ਤਾਂ ਅੰਗਰੇਜ਼ਾਂ ਤੋਂ ਤੇ ਅਬਦਾਲੀਆਂ ਤੋਂ ਬਹੁਤ ਕਮਜ਼ੋਰ ਹੋ। ਤੁਹਾਡੀਆਂ ਤਾਂ ਜੜ੍ਹਾਂ ਧਰਤੀ ਦੇ ਉੱਪਰ ਹੀ ਪਈਆਂ ਨੇ ਜੀ। ਤੁਹਾਨੂੰ ਭਜਾਉਣ ਨੂੰ ਤਾਂ ਬਹੁਤਾ ਟਾਈਮ ਨਹੀਂ ਲੱਗਣਾ ਪੰਜਾਬੀਆਂ ਨੂੰ। ਬਸ ਗੱਲ ਇੱਕ ਮੁੱਠਤਾ ਦੀ ਹੈ, ਪੰਜਾਬੀ ਸਮੇਂ ਦਾ ਇੰਤਜ਼ਾਰ ਕਰ ਰਹੇ ਆ। ਬਹੁਤ ਸਮਝਦਾਰ ਨੇ ਸਾਡੇ ਪੰਜਾਬ ਦੇ ਲੋਕ, ਸ਼ਾਂਤਮਈ ਤਰੀਕੇ ਦੇ ਨਾਲ, ਸ਼ਾਂਤਮਈ ਢੰਗ ਦੇ ਨਾਲ। ਹੁਣ ਤੁਸੀਂ ਇੱਕ ਚੀਜ਼ ਨੋਟ ਕੀਤੀ ਹੈ ਕਿ 2015 'ਚ ਜੋ ਬਾਈਬਲ ਕਲਾਂ ਦੇ ਵਿੱਚ ਵਾਪਰਿਆ ਸੀ, ਉਹਦਾ ਰਾਗ ਅਲਾਪਦਾ ਸੀ ਭਗਵੰਤ ਮਾਨ, ਹਮੇਸ਼ਾ ਉਹਦਾ ਰਾਗ ਅਲਾਪਦਾ ਸੀ। ਤੇ ਹੁਣ ਹਰੀਕੇ ਹੈੱਡ 'ਤੇ ਕੀ ਹੋਇਆ ਹੈ? ਪੁਲ ਦੇ ਉੱਤੇ ਵੀ ਤਾਂ ਸ਼ਾਂਤਮਈ ਨਾਮ ਜਪਦੀਆਂ ਸੰਗਤਾਂ ਧਰਨਾ ਦੇ ਰਹੀਆਂ ਸੀ, ਉਹ ਕਿਵੇਂ ਚੁਕਾਇਆ ਗਿਆ? ਉੱਥੇ ਦੀ ਗੱਲ ਹੁੰਦੀ ਹੈ, ਜੇ ਕੋਟਕਪੂਰਾ ਚੌਂਕ ਦੀ ਗੱਲ ਹੁੰਦੀ ਆ ਵੀ ਸ਼ਾਂਤਮਈ ਧਰਨਾ ਦੇ ਰਹੀਆਂ, ਗੁਰਬਾਣੀ ਪੜ੍ਹ ਰਹੀਆਂ, ਨਾਮ ਜਪ ਰਹੀਆਂ ਸੰਗਤਾਂ, ਤੇ ਬਾਦਲਾਂ ਨੇ ਹਮਲਾ ਕਰਵਾਇਆ, ਤੇ ਹੁਣ ਕਿਉਂ ਨਹੀਂ ਕਾਰਵਾਈ ਹੋ ਰਹੀ? ਇਹਦੀ ਗੱਲ ਭਗਵੰਤ ਮਾਨ ਉੱਚੀ ਉੱਚੀ ਬੋਲਦਾ ਸੀ, ਜਾਂ ਉਹਦੇ ਕਰਿੰਦੇ ਜਿਹੜੇ ਨਾਲ ਦੇ MLA ਮੰਤਰੀ ਬੋਲਦੇ ਸੀ ਕਿ ਕਾਰਵਾਈ ਹੋਣੀ ਚਾਹੀਦੀ ਹੈ ਬਾਦਲਾਂ 'ਤੇ। ਚਲੋ ਚੰਗੀ ਗੱਲ ਸੀ, ਅਸੀਂ ਤਾਂ ਆਪ ਮੰਗਦੇ ਸਾਰੇ, ਪਰ ਹੁਣ ਕਿਉਂ ਨਹੀਂ ਕਾਰਵਾਈ ਹੋ ਰਹੀ? ਉਹਦੇ ਵਿੱਚ ਨਾਮ ਜਪਦੀਆਂ ਸੰਗਤਾਂ ਦੇ ਉੱਤੇ ਹੀ ਗੋਲੀ ਚੱਲੀ ਸੀ ਨਾ, ਨਾਮ ਜਪਦੀਆਂ ਸੰਗਤਾਂ ਦੇ ਉੱਤੇ ਹੀ ਅਥਰੂ ਗੈਸ ਦੇ ਗੋਲੇ ਚਲਾਏ ਸੀ ਨਾ। ਤੇ ਇੱਥੇ ਦੀ ਤਾਂ ਵੀਡੀਓ ਹੁਣ ਆਪਣੇ ਜਨਤਕ ਹੋਈਆਂ ਕਿੰਨੀਆਂ, ਸੰਗਤਾਂ ਨਾਮ ਜਪ ਰਹੀਆਂ, ਉਹਨਾਂ ਦੇ ਉੱਤੇ ਅਥਰੂ ਗੈਸ ਦੇ ਗੋਲੇ, ਉਹਨਾਂ ਦੇ ਉੱਤੇ ਡਾਂਗਾਂ ਸੁੱਟੀਆਂ, ਉਹਨਾਂ ਦੀਆਂ ਗੱਡੀਆਂ ਭੰਨੀਆਂ ਗਈਆਂ। ਤੇ ਹੁਣ ਕਿ ਉਹ ਜਿਹੜੇ ਹੁਣ ਉਦੋਂ ਵਾਲਾ ਫੈਸਲਾ ਆਇਆ ਹੈ, 4-5 ਅਫਸਰਾਂ 'ਤੇ ਗਾਜ਼ ਡਿੱਗੀ ਆ, ਤੇ ਹੁਣ ਵਾਲੇ ਅਫਸਰਾਂ 'ਤੇ ਕਿਉਂ ਨਹੀਂ ਕਾਰਵਾਈ ਹੋ ਰਹੀ ਬਈ? ਹੁਣ ਵੀ ਤਾਂ ਨਾਲ ਦੀ ਨਾਲ ਕਾਰਵਾਈ ਹੋਣੀ ਚਾਹੀਦੀ ਹੈ। ਜੇ ਅਸੀਂ ਦੂਜਿਆਂ 'ਤੇ ਕਾਰਵਾਈ ਦੀ ਮੰਗ ਕਰਦੇ ਹਾਂ ਤੇ ਕੀ ਅਸੀਂ ਵੀ ਉਸੇ ਰਸਤੇ ਤੁਰਨਾ ਹੈ ਜੀ? ਤੇ ਇਹ ਸਰਕਾਰ ਉਹੀ ਬਾਦਲਾਂ ਦੇ ਰਾਹ 'ਤੇ ਚੱਲਣ ਵਾਲੀ ਸਰਕਾਰ ਆ, ਕਿਉਂਕਿ ਉਹੀ ਲੋਕ ਚਲਾ ਰਹੇ ਨੇ। RSS ਬਾਦਲਾਂ ਨੂੰ ਆਪਰੇਟ ਕਰਦੀ ਸੀ, RSS ਭਗਵੰਤ ਮਾਨ ਨੂੰ ਆਪਰੇਟ ਕਰ ਰਹੀ ਹੈ, ਕੇਜਰੀਵਾਲ ਨੂੰ ਆਪਰੇਟ ਕਰ ਰਹੀ ਹੈ। ਸੋ ਇਹ ਲੋਕਾਂ ਨੂੰ ਹੁਣ ਲੋਕਾਂ ਦੇ ਸਾਹਮਣੇ ਤਾਂ ਸਬੂਤ ਹੀ ਆ ਗਿਆ ਨਾ। ਜੇ ਅਸੀਂ ਰਾਜਸੀ ਲੋਕ ਕਹਿੰਦੇ ਸੀ, ਮੈਂ ਸਿਆਸੀ ਜਮਾਤ ਦਾ ਹਿੱਸਾ ਸੀ, ਜੇ ਅਸੀਂ ਕਹਿੰਦੇ ਸੀ ਕਿ RSS ਦੀ B ਟੀਮ ਆ, ਤਾਂ ਇਹ ਸੋਚਿਆ ਜਾਂਦਾ ਸੀ ਕਿ ਯਾਰ ਖੌਰੇ ਵਿਰੋਧੀ ਆ, ਤੇ ਪਰ ਅੱਜ ਤਾਂ ਸਾਬਤ ਹੀ ਹੋ ਗਿਆ। ਸੋ ਪੰਜਾਬ ਦੀ ਜਵਾਨੀ ਨੂੰ ਰਲ ਮਿਲ ਕੇ ਸਾਰੇ ਸਿਆਸੀ ਲੋਕ ਇਕੱਠੇ ਹੋਵੋ।